दिन ਸੀਗਾ ਭਾਨਾ ਸਿੱਧੂ ਦੀ ਰਾਈ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈਗੀ ਆ ਕੀ ਕਹਿਣਾ ਚਾਹੁੰਦੇ ਲੰਮੀ ਚੌੜੀ ਗੱਲਬਾਤ ਹੋਈ ਹੈ। ਸਾਰੇ ਆਗੂ ਸਾਹਿਬਾਨ ਖੜੇ ਆ। ਅਸੀਂ ਆਥਣ ਤੱਕ ਉਡੀਕ ਰਹੇ ਹਾਂ ਕਿਉਂਕਿ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ ਰਿਹਾਈ ਵਾਲਾ, ਬਿਨਾਂ ਸ਼ਰਤ ਰਿਹਾਈ ਵਾਲੀ ਗੱਲ ਆ। ਸੋ ਇਹ ਆਥਣ ਤੱਕ ਕੀ ਕਰਦੇ ਨੇ ਇਹ ਪ੍ਰਸ਼ਾਸਨ ਨੇ ਦੇਖਣਾ। ਆਥਣ ਤੱਕ ਸਾਡਾ ਉਡੀਕਣਾ, ਉਦੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਅਸੀਂ ਮੁਨਾਸਬ ਨਹੀਂ ਸਮਝਦੇ ਕਿਉਂਕਿ 10 ਤਰੀਕ ਹਾਲੇ ਲੰਘੀ ਨਹੀਂ, ਹਾਲੇ 12 ਵਜੇ ਤੱਕ ਦਾ ਸਮਾਂ ਹੈਗਾ। ਉਡੀਕਦੇ ਆ, ਨਹੀਂ ਅਗਲਾ ਪ੍ਰੋਗਰਾਮ ਅਸੀਂ ਦੁਬਾਰਾ ਫਿਰ ਦੱਸਦੇ ਹਾਂ। ਹੁਣ ਕੋਈ ਫੈਸਲਾ ਹੋਇਆ ਜੀ ਇੱਥੇ? ਨਹੀਂ ਹਲੇ ਫਿਲਹਾਲ ਇੱਥੇ ਰੱਖਣ ਦਾ ਕੋਈ ਖਾਸ ਵਜ੍ਹਾ ਸੀ ਕਿ ਜਿਵੇਂ ਕਈ ਕਹਿ ਰਹੇ ਵੀ ਉੱਥੇ ਰੱਖਣੀ ਜਾਂ ਬਰਨਾਲੇ ਸਾਈਡ? ਚਲੋ ਇਹ ਤਾਂ ਪ੍ਰਸ਼ਾਸਨ ਦਾ ਹੁੰਦਾ ਹੀ ਆ ਨਾ, ਇੱਥੇ ਆ ਜਾਓ ਜੀ, ਉੱਥੇ ਆ ਜਾਓ ਜੀ, ਮੀਟਿੰਗਾਂ ਕਰਨੀਆਂ ਜੀ, ਕਈ ਮੀਟਿੰਗਾਂ ਹੋ ਗਈਆਂ। ਇਹ ਤਾਂ ਉਹਦੇ ਵਿੱਚ ਸਾਡਾ ਸੀਗਾ ਪ੍ਰੋਗਰਾਮ ਜਿਹੜਾ ਅਸੀਂ ਇੱਥੇ ਫੂਲ ਦਾ ਕੀਤਾ। ਸਾਨੂੰ ਜਿਹੜੇ ਜਿਵੇਂ ਤੁਹਾਨੂੰ ਪਤਾ ਹੈ ਕਿ 13 ਫਰਵਰੀ ਵਾਲੇ 'ਚ ਅਸੀਂ ਸਾਰੇ ਰੁੱਝੇ ਹੋਏ ਹਾਂ। ਸਰਜੀਤ ਫੂਲ ਜੀ ਦਾ ਇਹ ਪਿੰਡ ਸੀਗਾ, ਮੈਂ ਵੀ ਇੱਧਰ ਅਸੀਂ ਨੇੜੇ ਤੇੜੇ ਸੀਗੇ। ਰੁਲਦੂ ਸਿੰਘ ਨੂੰ ਵੀ ਅਸੀਂ ਬੇਨਤੀ ਕੀਤੀ, ਇੱਧਰੋਂ ਮਾਨਸਾ ਤੋਂ ਇੱਧਰ ਆਏ ਨੇ। ਅਸੀਂ ਕੀਤਾ ਸੈੱਟ ਇੱਥੇ ਕਿ ਬਰਨਾਲੇ ਸਾਨੂੰ ਜਾਣਾ ਜਿਹੜਾ ਸਮਾਂ ਜ਼ਿਆਦਾ ਲੱਗਣਾ, ਇੱਥੇ ਫੂਲ ਅਸੀਂ ਕੀਤਾ। ਕਿਹੜੇ ਅਧਿਕਾਰੀ ਇੱਥੇ ਪਹੁੰਚੇ? ਮੰਗ ਤਾਂ ਕੋਈ ਹੈ ਹੀ ਨਹੀਂ, ਮੰਗ ਉਹੀ ਆ ਵੀ ਰਿਹਾ ਕਰਨ ਦੀ ਇਕੱਲੀ ਨਹੀਂ ਜੀ, 3 ਮੰਗਾਂ ਜੀ। ਪਹਿਲੀ ਰਿਹਾ ਕਰਨ ਵਾਲੀ, ਦੂਜੀ ਜਿਹੜੀ ਹੈਗੀ ਹੈ ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਦੀ ਗ੍ਰਿਫਤਾਰੀ ਕੀਤੀ ਉਹ ਸਾਰੇ ਦੇ ਸਾਰੇ ਰਿਲੀਜ਼ ਕਰਨ ਵਾਲੀ 3 ਤਰੀਕ ਨੂੰ। ਤੀਜੀ ਜੋ ਉੱਥੇ ਨੁਕਸਾਨ ਕੀਤਾ, ਕੋਈ ਵਹੀਕਲ ਭੰਨਿਆ, ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੀ, ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨ ਦੀ। ਇਹ 3 ਮੰਗਾਂ ਤੇ ਲਿਖਤੀ ਸਮਝੌਤਾ ਹੋਇਆ, ਸਾਈਨ ਹੋਇਆ ਦੋਨੇ ਤਰ੍ਹਾਂ ਦੇ। ਤਿੰਨੇ ਹੀ ਮੰਗਾਂ ਹੁਣ ਹੈਗੀ ਵੀ ਜੇ 3 ਮੰਗਾਂ ਦਾ ਨਿਪਟਾਰਾ ਆਥਣ ਤੱਕ ਹੋ ਜਾਂਦਾ, ਅਸੀਂ ਆਥਣ ਤੱਕ ਵੇਟ ਕਰਾਂਗੇ ਸ਼ਾਮ ਤੱਕ, ਫਿਰ ਓਕੇ ਆ। ਜੇ ਨਿਪਟਾਰਾ 3 ਦਾ ਨਹੀਂ ਹੁੰਦਾ ਕੋਈ, ਫਿਰ ਗਾਹਾਂ ਜਿਹੜਾ ਅਸੀਂ ਦੁਬਾਰੇ ਬੈਠ ਕੇ ਫਿਰ ਗਾਹਾਂ ਕਰਾਂਗੇ। ਤਿੰਨੇ ਜ਼ਰੂਰੀ ਹੈ ਵੀ ਇੱਕ ਅੱਧੀ ਮੰਗਣ ਲਈ ਤਾਂ ਵੀ ਕੋਈ ਨਹੀਂ ਚੱਲਦਾ। ਨਹੀਂ ਜੀ, ਕੋਈ ਤਿੰਨੇ ਜ਼ਰੂਰੀ। ਕਿਹੜੇ ਜੀ ਇੰਨਾ ਟਾਈਮ ਤਿੰਨੇ ਜੀ ਇੰਨਾ ਟਾਈਮ ਕਿਉਂ ਲੈ ਰਿਹਾ ਪ੍ਰਸ਼ਾਸਨ ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ? ਤਿੰਨਾਂ 'ਚ ਪੁੱਛਦੇ ਹੋ ਤੁਸੀਂ? ਤਿੰਨਾਂ ਦਾ ਮੈਂ ਦੱਸਦਾ। ਪਹਿਲਾਂ ਤਾਂ ਹੈਗਾ ਵੀ ਅੱਜ 10 ਤਰੀਕ ਨੂੰ ਉਹਦੀ ਰਿਹਾਈ ਹੋਵੇ। ਦੂਜੀ ਸੈਕੰਡ ਹੈਗੀ ਹੈ ਵੀ ਜਿਹੜੇ ਉਸ ਦਿਨ 3 ਤਰੀਕ ਨੂੰ ਕੋਈ ਜੇ ਨਵਾਂ ਪਰਚਾ ਪਾਇਆ ਕੋਈ ਜਾਂ ਕੋਈ ਬੰਦੇ ਅਰੈਸਟ ਕੀਤੇ ਆ, ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ। ਤੇ ਤੀਜਾ ਜਿਹੜਾ ਹੈਗਾ ਜਿਹੜਾ ਨੁਕਸਾਨ ਕਿ ਉਹ ਹੋਇਆ ਕਿਸੇ ਦਾ ਵੀ, ਕਿਸੇ ਵਹੀਕਲ ਦਾ ਨੁਕਸਾਨ ਹੋਇਆ, ਕਿਸੇ ਕੈਮਰੇ ਦਾ ਨੁਕਸਾਨ ਹੋਇਆ, ਉਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ। ਇਹ 3 ਮੰਗਾਂ ਸਰ ਜੀ ਤੁਸੀਂ ਪ੍ਰਸ਼ਨ ਕਰਿਆ ਪ੍ਰਸ਼ਾਸਨ ਨੂੰ ਵੀ ਜਦੋਂ ਲਿਖਤੀ ਹੋ ਗਿਆ ਸੀ ਫਿਰ ਅੱਜ ਵਾਲੀ ਮੀਟਿੰਗ ਦਾ ਟੋਕਨ ਬੰਦਾ ਸੀ? ਮੈਂ ਕਰਦਾ। ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਸਾਡੀ ਚੌਥੀ ਮੀਟਿੰਗ ਹੈ। 2 ਤਾਂ ਉਦੋਂ ਪਹਿਲਾਂ ਹੀ ਹੋ ਗਈ ਸੀ, ਬਰਨਾਲੇ 1 ਦਿਨ ਪਹਿਲਾਂ ਹੋ ਗਈ, ਦੂਜੇ ਦਿਨ ਮੀਟਿੰਗ ਹੋਈ। ਫਿਰ ਲੱਖਾ ਜੀ ਨਾਲ ਉੱਥੇ ਦੇਖਿਆ 3 ਤਰੀਕ ਨੂੰ ਉੱਥੇ ਮੀਟਿੰਗ, ਵੱਡੀ ਮੀਟਿੰਗ ਹੋਈ ਹੈ ਜੀ ਲੋਕਾਂ ਦੇ ਇਕੱਠ 'ਚ। ਅੱਜ ਚੌਥੀ ਮੀਟਿੰਗ ਹੈ। ਮੈਂ ਆਸ ਰੱਖਦਾ ਵੀ ਇਹਦੇ ਚੰਗੇ ਨਤੀਜੇ ਨਿਕਲਣਗੇ। ਮੈਂ ਆਪਦੇ ਵੱਲੋਂ ਪ੍ਰਸ਼ਾਸਨ ਨੇ ਅੱਜ ਭਰੋਸਾ ਚੰਗੇ ਮੇਰੀ ਗੱਲ, ਮੈਂ ਕੁਛ ਨਹੀਂ ਕਹਿਣਾ, ਚੰਗੇ ਨਤੀਜੇ ਨਿਕਲਣਗੇ, ਚੰਗੇ ਸੋਚਿਆ ਜਾਊਗਾ, ਚੰਗਾ ਹੀ ਹੋਊਗਾ। ਨਹੀਂ, ਪ੍ਰਸ਼ਾਸਨ ਨੂੰ ਤੁਸੀਂ ਇਹ ਸਵਾਲ ਤਾਂ ਕੀਤਾ ਹੋਊਗਾ ਜਦੋਂ ਉੱਥੇ ਲਿਖਤੀ ਨਿਬੜ ਗਿਆ ਸੀ, ਤਾਂ ਅੱਜ ਵਾਲੀ ਮੀਟਿੰਗ ਦਾ ਕੀ ਤੁਕ ਹੈ? ਦੇਖੋ ਜੋ ਅੰਦਰ ਤਾਂ ਲਾਂਬੋ ਲਾਂਬੀ ਹੁੰਦੇ ਹੀ ਹੁੰਦੇ ਆ, ਸਾਰਾ ਕੁਝ ਹੀ ਹੁੰਦਾ ਹੈਗਾ। ਉਹ ਗਿਲਾ ਵੀ ਰੱਖਦੇ ਹੁੰਦੇ ਆ, ਸਾਰਾ ਕੁਝ ਰੱਖਿਆ ਕਰਦੇ ਆ। ਮੇਰਾ ਕਹਿਣ ਦਾ ਮਤਲਬ ਚੰਗੇ ਨਤੀਜੇ ਨਿਕਲਣਗੇ। ਜੇ ਨਾ ਮੰਨੇ ਜੀ ਫਿਰ ਅਸੀਂ ਕਿਹੜਾ ਮੱਕੀ ਗੁੱਡਣੀ ਹੈ? ਇਸੇ ਕੰਮ ਤੇ ਆ ਅਸੀਂ, ਕਿਤੇ ਨਾ ਸਾਰੇ ਖੜੇ ਆ ਇਸੇ ਕੰਮ ਤੇ। ਅਸੀਂ ਵੀ ਜੇ ਪ੍ਰਸ਼ਾਸਨ ਨੇ 13 ਨੂੰ ਉਧਰ ਵੀ ਸੰਘਰਸ਼ ਚੱਲਣਾ ਦਿੱਲੀ, ਕੋਈ ਗੱਲ ਨਹੀਂ, ਅਸੀਂ 16 ਨੂੰ ਬੰਦ ਵੀ ਕਰ ਰਹੇ ਹਾਂ। ਮੇਰੀ ਗੱਲ ਸੁਣ ਕੇ 18 ਨੂੰ ਸਾਡੀ ਫੇਰ ਮੀਟਿੰਗ ਹੈ ਸਾਡੇ ਮੋਰਚੇ ਦੀ। ਅਸੀਂ ਕਿਹੜਾ ਘਰੇ ਬੈਠੇ ਇਸੇ ਕੰਮ ਤੇ ਕੋਈ ਫਰਕ ਨਾ। ਲੋਕ ਸਾਡੇ ਨਾਲ ਨੇ, ਨੌਜਵਾਨ ਸਾਡੇ ਨਾਲ ਨੇ, ਨੌਜਵਾਨੀ ਹੈਗੀ ਹੈ। ਤੁਹਾਨੂੰ ਬੇਨਤੀ ਆ ਏਜੰਡੇ ਨਾ ਚਲਾਓ, ਸ਼ਾਸ਼ਾਂ ਤਹਿਤ ਇਹ ਪੱਤਰਕਾਰੀ ਨਹੀਂ ਹੁੰਦੀ, ਠੀਕ ਹੈ ਨਾ। ਬਹੁਤ ਬੰਦਿਆਂ ਨੇ ਏਜੰਡੇ ਚ ਲਾਏ ਮਿੱਥ ਕੇ, ਉਹ ਤਾਂ ਜੀ ਐਂ ਹੋ ਜਾਊਗਾ ਜੀ, ਸ਼ੱਕੀ ਆ ਜੀ। ਅਸੀਂ ਬੋਲੇ ਕੁਛ 10 ਤਾਂ ਇੱਕੋ ਯਾਰ, ਅਸੀਂ ਭੱਜ ਗਏ, ਅਸੀਂ ਵੀ ਖੜੇ ਆ, ਲੜਾਂਗੇ, ਠੀਕ ਆ ਨਾ। ਬਾਕੀ ਕੱਲਾ ਭਾਨੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ, ਭਾਨੇ ਨੂੰ ਪਰਚੇ ਰੱਦ ਕਰਾਉਣ ਦਾ ਵੀ ਹੈ। ਤਲਵਾਰੋਂ ਵੀ ਲਮਕੀ ਗਈ, ਫਿਰ ਗੱਲ ਤਾਂ ਉੱਥੇ ਖੜੀ ਹੈ ਨਾ। ਕਹਾਂ ਪਰਚੇ ਰੱਦ ਕਰਾ ਕੇ ਉਹਦੀ ਕੈਂਸਲੇਸ਼ਨ ਭਰ ਕੇ ਉਹ ਕੋਰਟ 'ਚ ਕਿਵੇਂ ਲਿਜਾਣੇ ਆ, ਉੱਥੋਂ ਰੱਦ ਕਰਾਉਣੇ ਆ, ਗੱਲ ਉੱਥੋਂ ਤੱਕ ਖੜੀ ਆ। ਅਸੀਂ ਉੱਥੋਂ ਤੱਕ ਖੜੇ ਆ। ਕਿਹੜੇ ਅਧਿਕਾਰੀਆਂ ਨਾਲ ਗੱਲ ਹੋਈ? ਕਿਹੜੇ ਅਧਿਕਾਰੀ, ਪੁਲਿਸ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਮੀਟਿੰਗ? ਇੱਥੇ ਤਾਂ SSP ਬਠਿੰਡਾ, SP ਬਠਿੰਡਾ। ਬਈ ਜੀ ਇੱਕ ਜਿਹੜਾ ਬੜਵਾਰ ਟੋਲ ਪਲਾਜ਼ੇ ਵਾਲੇ ਮਾਮਲੇ ਨੂੰ ਲੈ ਕੇ ਧਨੌਲੇ ਪਰਚਾ ਹੋਇਆ ਸੀਗਾ, ਉਸ ਤੋਂ ਬਾਅਦ ਤੁਹਾਡੀ ਪ੍ਰੈਸ ਕਾਨਫਰੰਸ ਵੀ ਹੁੰਦੀ ਆ, ਉਹਦੇ ਤੇ ਕੋਈ ਗੱਲਬਾਤ ਹੋਈ? ਉਹੀ ਆ ਗੱਲ, ਖਾਰਜ ਹੋਊਗਾ ਉਹ। ਖਾਰਜ ਜਿੰਨਾ ਚਿਰ ਨਹੀਂ ਹੁੰਦਾ ਉਹਨਾਂ ਚਿਰ ਕੋਈ ਨਿਬੇੜਾ ਨਹੀਂ ਹੋਊਗਾ ਜੀ। ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ 3 ਤਰੀਕ ਨੂੰ ਕੋਈ ਪਰਚਾ ਹੋਇਆ ਉਹ ਵੀ ਵਿੱਚੇ ਹੀ ਆ ਇਹਦੇ, ਉਹ ਐ ਨਹੀਂ ਵੀ ਪਾਸੇ ਆ ਉਹ। ਬਾਕੀ ਜਿਹੜਾ ਜਿਵੇਂ ਏਜੰਡਾ ਚਲਾਉਣ ਵਾਲੀ ਲੱਖੇ ਨੇ ਗੱਲ ਕੀਤੀ ਹੈ ਵੀ ਜਿਹੜਾ ਇਹ ਜਾਂ ਵੀ ਜੀ ਇਹ ਫਲਾਨਾ ਬੰਦਾ ਕਿਵੇਂ ਪਹੁੰਚ ਗਿਆ, ਸਰਜੀਤ ਕਿਵੇਂ ਪਹੁੰਚ ਗਿਆ, ਲੱਖਾ ਕਿਵੇਂ ਪਹੁੰਚ ਗਿਆ, ਬਾਕੀ ਨਹੀਂ ਪਹੁੰਚ ਸਕੇ, ਇਹ ਕੋਈ ਮੈਨੂੰ ਲੱਗਦਾ ਵੀ ਸ਼ੱਕ ਖੜਾ ਕਰਨਾ ਵੀ ਦਾ ਭਾਵ ਫਿਰ ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਗਏ ਅਸੀਂ ਤਾਂ ਭਾਵ। ਮੈਂ ਗਿਆ, ਕਾਕਾ ਕੋਰੜਾ ਗਿਆ, ਲੱਖਾ ਗਿਆ, ਉੱਧਰ ਆਪਣਾ ਜਸਵਿੰਦਰ ਲੌਂਗੋਵਾਲ ਗਿਆ,
ਮਤਲਬ ਜੇ ਕੋਈ ਜਾਵੜੇ ਆਪਣੀ ਹਿੰਮਤ ਨਾਲ ਆਪਣੀ ਚੌਕਸੀ ਨਾਲ ਜਾਵੜਿਆ, ਪਾਸੇ ਆਸੇ ਦੀ ਹੋ ਕੇ ਜਾਵੜਿਆ, ਫਿਰ ਉਹਨੂੰ ਐ ਨਾ ਤਾਂ ਬਣਾਓ ਨਾ ਵੀ ਉਹ ਸਰਕਾਰ ਨਾਲ ਮਿਲਿਆ ਹੋਇਆ ਉਹ। ਸੋ ਇਹੋ ਜਿਹਾ ਮੈਨੂੰ ਲੱਗਦਾ ਵੀ ਜੇ ਮੀਡੀਆ 'ਚ ਚੱਲਦਾ ਹੈ ਉਹਦਾ ਨੁਕਸਾਨ ਹੁੰਦਾ, ਉਹਦਾ ਪਬਲਿਕ ਨੂੰ ਨੁਕਸਾਨ ਹੁੰਦਾ ਉਹਦਾ। ਸਾਡੀ ਬੇਨਤੀ ਹੈ ਵੀ ਕਿੰਨੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਅੱਜ ਸ਼ਾਮ 12 ਵਜੇ ਤੱਕ ਨੂੰ ਦੇਖੋ ਜੀ 10 ਤਰੀਕ ਜਿਹੜੀ ਖਤਮ ਹੋਊਗੀ, ਰਾਤ ਦੇ 12 ਵਜੇ ਖਤਮ ਹੁੰਦੀ ਹੈ। ਜੇ 12 ਵਜੇ ਨੂੰ ਰਿਹਾਈ ਹੋਊਗੀ ਤਾਂ ਸਮਝੌਤਾ ਲਾਗੂ ਹੋ ਗਿਆ, ਜੇ ਰਾਤ ਦੇ 12 ਵਜੇ ਤੱਕ ਰਿਹਾਈ ਨਹੀਂ ਹੁੰਦੀ ਫਿਰ ਸਮਝੌਤੇ ਤੋਂ ਭੱਜ ਗਏ। ਠੀਕ ਹੈ, ਥੈਂਕ ਯੂ। ਪੰਜਾਬ ਦਾ ਅੱਜ ਅਹਿਮ ਮੁੱਦਾ ਬਣਿਆ ਹੋਇਆ ਭਾਨਾ ਸਿੱਧੂ। ਪੰਜਾਬ ਦੇ ਵਿੱਚੋਂ ਭਾਨਾ ਸਿੱਧੂ ਨੂੰ ਚੁੱਕਿਆ ਜਾਂਦਾ ਤੇ ਵੱਡਾ ਇਕੱਠ ਹੁੰਦਾ, ਕਲੈਸ਼ ਹੁੰਦਾ ਤੇ ਉਸ ਤੋਂ ਬਾਅਦ 18 ਬੰਦਿਆਂ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ ਤੇ ਅੱਜ ਜਾਣੀ ਕਿ 10 ਤਰੀਕ ਨੂੰ ਭਾਨਾ ਸਿੰਘ ਸਿੱਧੂ ਨੂੰ ਛੱਡਣ ਦੀ ਜਿਹੜੀ ਕਿ ਲਿਖਤੀ ਰੂਪ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਨਾਲ ਪ੍ਰਸ਼ਾਸਨ ਨੇ ਗੱਲਬਾਤ ਕੀਤੀ ਸੀ। ਸਾਡੇ ਨਾਲ ਕਾਕਾ ਸਿੰਘ ਕੋਰੜਾ ਸਿੱਧੂਪੁਰ ਤੋਂ ਮੌਜੂਦ ਨੇ, ਉਸ ਦਿਨ ਵੀ ਵਿੱਚ ਸ਼ਾਮਲ ਸੀ ਤੇ ਅੱਜ ਵਾਲੀ ਮੀਟਿੰਗ ਦੇ ਵਿੱਚ ਵੀ ਸ਼ਾਮਲ ਨੇ। ਕੋਰੜਾ ਸਾਹਿਬ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਤੁਹਾਡੇ ਵੀ ਚੈਨਲ ਦਾ ਕਿ ਲਗਾਤਾਰ ਤੁਹਾਨੂੰ ਸਾਰੀ ਗੱਲ ਦਾ ਪਤਾ ਹੈ। ਤੁਸੀਂ ਮੈਨੂੰ ਲੱਗਦਾ ਵੀ ਪਿੰਡ ਕੋਟਦੋਨਾ ਦੇ ਵਿੱਚੋਂ ਹੀ ਜਿੰਨੇ ਆਪਾਂ ਪ੍ਰੋਗਰਾਮ ਦਿੱਤੇ ਆ, 2 ਪ੍ਰੋਗਰਾਮ ਹੋ ਚੁੱਕੇ ਆ ਭਾਨਾ ਸਿੱਧੂ ਦੇ ਹੱਕ ਦੇ ਵਿੱਚ। ਜਿਹੜੇ ਪੰਜਾਬ ਦੇ ਲੋਕ ਗਏ ਨੇ ਉਹ ਸਾਰਾ ਤੁਹਾਨੂੰ ਪਤਾ ਹੈ। ਆਪਣਾ ਕੋਟਦੋਨਾ ਦੇ ਵਿੱਚ ਇੱਕ ਮੀਟਿੰਗ ਹੋ ਗਈ ਸੀ, ਸਾਰੀਆਂ ਫੋਰਮਾਂ ਦੇ ਜਿਹੜੇ ਉੱਥੇ ਪਹੁੰਚੇ ਸੀ, ਪਿੰਡ ਦੀ ਪੰਚਾਇਤ ਦੀ, ਉਹਦੇ ਪਰਿਵਾਰ ਦੀ। ਉੱਥੇ ਇੱਕ ਐਲਾਨ ਕੀਤਾ ਸੀ ਕਿ ਅਸੀਂ 5 ਤਰੀਕ ਨੂੰ ਸੰਗਰੂਰ ਦੇ ਵਿੱਚ ਉਹਦੀ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ। ਪਰ ਉਹਦੇ ਜਿਹੜੇ ਭਾਨਾ ਸਿੱਧੂ ਦੇ ਪਰਚੇ ਸੀ ਉਹ 3 ਸੀਗੇ, ਚੌਥੇ ਬਾਰੇ ਸਾਨੂੰ ਨਹੀਂ ਸੀ ਜਾਣਕਾਰੀ। ਜਦੋਂ ਅੱਜ ਸ਼ਾਮ ਨੂੰ ਸਾਰੇ ਲੀਡਰ ਘਰੇ ਆਏ ਆ, ਵਰਕਰ ਲੋਕ ਗਏ ਨੇ, ਲੋਕਾਂ ਦੇ ਵਿੱਚ ਇਹ ਰੋਸ ਹੋਇਆ ਕਿ ਇਹ ਬੜਾ ਇਕੱਠ ਦਾ ਅਸਰ ਦੂਜੇ ਲੁੱਟ ਹੋਇਆ। ਛੱਡਣਾ ਤਾਂ ਭਾਨਾ ਸਿੱਧੂ ਨੂੰ ਰਿਹਾ ਕਰਨਾ ਚਾਹੀਦਾ ਸੀ, ਉਲਟਾ ਉਹ 'ਤੇ ਪਰਚਾ ਹੋ ਗਿਆ। ਤਾਂ ਉਹਦੀ ਅਸੀਂ ਦੁਬਾਰਾ ਫਿਰ ਮੀਟਿੰਗ ਕਰਕੇ ਫੈਸਲਾ ਕੀਤਾ ਕਿ ਇਹਨੂੰ ਫੌਰੀ ਇਹਨੂੰ ਜਿਹੜੀ 5 ਵਾਲੀ ਆ ਉਹਨੂੰ 3 ਕੀਤਾ ਜਾਵੇ। ਉਹ ਅਸੀਂ 3 ਦੀ ਡੇਟ ਦਾ ਐਲਾਨ ਕੀਤਾ। 3 ਦੀ ਤੁਹਾਨੂੰ ਸਾਰਾ ਹੀ ਪਤਾ ਵੀ ਜਿਹੜੇ ਸਰਕਾਰ ਨੇ ਪੂਰਾ ਜ਼ੋਰ ਲਾਇਆ ਰੋਕਣ ਦਾ। ਸ਼ਾਮ ਤੱਕ ਵੀ ਕੋਈ ਕਿਸਾਨ ਜਾਂ ਕੋਈ ਵਰਕਰ ਜਾਂ ਕੋਈ ਨੌਜਵਾਨ ਜਿਹੜਾ ਉਹਦੀ ਹਮਾਇਤ 'ਤੇ ਜਾਂਦਾ ਭਾਨਾ ਸਿੱਧੂ ਸੰਗਰੂਰ ਨਾ ਪਹੁੰਚ ਸਕੇ। ਪਰ ਲੋਕ ਰੋਕਾਂ ਜਿੰਨੀਆਂ ਵੀ ਇਹਨਾਂ ਨੇ ਲਾਈਆਂ ਤੋੜ ਕੇ, ਲੋਕ ਕਣਕਾਂ ਵਿੱਚ ਦੀ, ਸੋਇਆਂ ਕੱਸੀਆਂ ਦੇ ਵਿੱਚ ਦੀ ਹੁੰਦੇ ਹੋਏ ਆਪਦੇ ਵਹੀਕਲ ਭੰਨ ਤੋੜ ਕਰਵਾ ਕੇ ਜਾਣੇ ਸੰਗਰੂਰ ਦੇ ਮੁੱਖ ਮੰਤਰੀ ਦੀ ਕੋਠੇ 'ਤੇ ਜਿਹੜਾ ਘਿਰਾਓ ਦੇ ਪ੍ਰੋਗਰਾਮ 'ਚ ਸਫਲ ਹੋਏ, ਪ੍ਰੋਗਰਾਮ ਕਰਨ 'ਚ ਕਾਮਯਾਬ ਰਹੇ। ਉਹਦੇ ਇੱਕ ਸ਼ਾਮ ਨੂੰ ਸਾਡੇ ਕੋਲ ਜਿਹੜਾ ਸਮਝੌਤੇ ਦੀ ਗੱਲ ਕੀਤੀ ਤੁਸੀਂ, ਉਹਦੇ ਇੱਕ ਸਮਝੌਤਾ ਹੋਇਆ ਸੀਗਾ ਕਿ ਜਿੰਨੇ ਉਹਤੇ ਪਰਚੇ ਆ ਜਾਣੇ ਬਿਨਾਂ ਸ਼ਰਤ ਰਿਹਾ ਵਾਲੀ ਗੱਲ। ਅਸੀਂ ਉਹਨੂੰ ਕਿਹਾ ਸੀ ਵੀ ਅਸੀਂ ਕੋਈ ਉਹ ਨਹੀਂ ਕਰਨਾ, ਸਾਨੂੰ ਬੰਦੇ 10 ਤਰੀਕ ਨੂੰ ਆਉਣਾ ਚਾਹੀਦਾ ਬਾਹਰ। ਇਹ ਅੱਜ ਉਹੀ ਜਿਹੜੀ ਸਾਡੀ ਮੁੜ ਕੇ ਅੱਜ ਫੂਲ ਦੇ ਰਾਮਪੁਰਾ ਫੂਲ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ, SSP ਜਿਹੜਾ ਗਿੱਲ ਆਪਣਾ ਬਠਿੰਡੇ ਦਾ, ਉਹਨੇ ਜ਼ਿੰਮੇਵਾਰੀ ਲੈਤੀ ਆ ਕਿ ਹੁਣ ਤੁਹਾਨੂੰ ਤਾਹਾਂ ਕਿਸੇ ਹੋਰ ਉੱਚ ਅਧਿਕਾਰੀ ਨਾਲ ਗੱਲ ਲੋੜ ਨਹੀਂ ਕਰਨੀ, ਮੈਂ ਜ਼ਿੰਮੇਵਾਰੀ ਲੈਣਾ। ਅਸੀਂ ਆਖਿਆ ਵੀ ਜ਼ਿੰਮੇਵਾਰੀ ਤਾਂ ਲੈਣੀ, ਕੋਈ ਲੋੜ ਹੀ ਨਹੀਂ। ਤੁਹਾਡੇ ਸਾਈਨ ਹੋਇਆ, ਸਾਡੇ ਸਾਈਨ ਹੋਇਆ। ਮੈਂ ਤਾਂ ਇੱਥੋਂ ਤੱਕ ਸ਼ਬਦ ਕਹੇ ਅੰਦਰ ਕਿ ਸਾਡੇ ਤੁਸੀਂ ਕੋਰੇ 'ਤੇ ਕਰਵਾ ਲਏ ਯਾਰ, ਉਹਨੂੰ ਅਮਲ ਦੇ ਵਿੱਚ ਲਿਆਓ। ਤਾਂ 10 ਤਰੀਕ ਤੱਕ ਦਾ ਉਹਨਾਂ ਨੇ ਸਾਨੂੰ ਹੁਣ 12 ਵਜੇ ਤੱਕ ਦਾ 11 ਵਜੇ ਤੱਕ ਦਾ ਸਮਾਂ ਦਿੱਤਾ ਹੈ ਕਿ ਕੱਲ੍ਹ ਨੂੰ ਐਤਵਾਰ ਹੈ, ਛੁੱਟੀਆਂ ਹੈ। ਇਹ ਉਹਨਾਂ ਨੇ ਆਪਦਾ ਜਿਹੜਾ ਸਮਾਂ ਲੱਗਿਆ 2-2.5 ਘੰਟੇ ਲੱਗਿਆ। ਇਸ ਕਰਕੇ ਅਸੀਂ ਆਖਿਆ ਵੀ ਦੇਖੋ ਜਦੋਂ ਸਰਕਾਰ ਛੱਡਣ 'ਤੇ ਆ ਜਾਏ, ਉਹ ਐਤਵਾਰ ਨੂੰ ਵੀ ਛੱਡ ਦਿੰਦੀ ਹੁੰਦੀ ਹੈ, ਕੋਈ ਰੌਲਾ ਨਹੀਂ ਗਾ। ਤੁਸੀਂ ਇਹਨੇ ਸਾਰੇ ਜੱਜਾਂ ਤੋਂ ਜਿਹੜੇ ਸਾਈਨ ਕਰਵਾਉਣੇ, ਸਾਰਾ ਕੁਛ ਇਹਨਾਂ ਦੇ ਘਰ ਤੁਹਾਡੇ ਕੋਲੇ ਆ। ਉਹ ਹੁਣ ਗਏ ਨੇ ਸਾਡੇ ਨਾਲ ਗੱਲਬਾਤ ਕਰਕੇ। ਮੈਨੂੰ ਇਹ ਲੱਗਦਾ ਵੀ ਵਧੀਆ ਮਾਹੌਲ ਦੇ ਵਿੱਚ ਜਿਹੜੀ ਉਹ ਗੱਲ ਹੋਈ ਹੈ। ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਸ਼ਾਮ ਤੱਕ ਉਹ ਜਿਹੜਾ ਰਿਜ਼ਲਟ ਹੈ ਆ ਜਾਊਗਾ। ਜਿਹੜੇ 2-3 ਕੇਸਾਂ ਦੇ ਜਿਹੜੇ ਅਸੀਂ ਕਿਹਾ ਵੀ ਜਿਹੜੇ 5 ਕੇਸ ਹੋਤੇ ਉਹ ਕੈਂਸਲ ਕਰੋ, ਕਿਵੇਂ ਕਰੋ, ਸਾਨੂੰ ਨਹੀਂ, ਲੋਕਾਂ ਦੇ ਵਿੱਚ ਇਹ ਆ ਜਾਣਾ ਚਾਹੀਦਾ ਕਿ ਆ ਜਿਹੜੇ ਪਰਚੇ ਆ ਕੈਂਸਲ ਹੋ ਗਏ। ਖਾਸ ਕਰਕੇ ਜਿਹੜਾ ਉਹ ਆਪਣਾ 3 ਤਰੀਕ ਨੂੰ ਜਿਹੜਾ ਪਰਚਾ ਦਰਜ ਹੋ ਜਾਂਦਾ, 3 ਤਰੀਕ ਨੂੰ ਇੱਕ ਕਲੈਸ਼ ਹੁੰਦਾ। ਉਸ ਤੋਂ ਬਾਅਦ ਇੱਕ ਇਹ ਸਾਹਮਣੇ ਆਉਂਦਾ ਰਿਪੋਰਟ ਦੇ ਵਿੱਚ, FIR ਦੇ ਵਿੱਚ, ਕਿ ਇੱਕ ਪੁਲਿਸ ਦੇ ਨੌਜਵਾਨ ਦੇ ਉੱਪਰ ਹਮਲਾ ਕੀਤਾ ਗਿਆ ਤੇਜ਼ਧਾਰ ਹਥਿਆਰ ਦੇ ਨਾਲ। ਹਾਲਾਂਕਿ ਉਹ ਸਾਰਾ ਬਿਆਨ ਆ ਰਿਪੋਰਟ ਸਾਹਮਣੇ ਆ ਜਾਂਦੀ ਹੈ। 18 ਬੰਦਿਆਂ ਤੋਂ ਬਾਅਦ 150 ਤੋਂ 200 ਬੰਦੇ ਦੇ ਉੱਪਰ ਅਣਪਛਾਤੇ ਦੇ ਉੱਪਰ ਜਿਹੜਾ ਪਰਚਾ ਦਰਜ ਕਰ ਦਿੱਤਾ ਇਹਨਾਂ। ਉਸ ਨੂੰ ਲੈ ਕੇ ਵੀ ਕੋਈ ਚਰਚਾ ਹੋਈ? ਹਾਂ, ਉਹ ਤਾਂ ਜ਼ਰੂਰੀ ਸੀ ਉਹ ਚਰਚਾ ਹੋਣੀ ਕਿ ਜਿਹੜਾ 3 ਤਰੀਕ ਨੂੰ ਹੋਇਆ, ਚਾਹੇ ਉਹ ਇੱਧਰੋਂ ਪੁਲਿਸ ਵੱਲੋਂ ਹੋਇਆ, ਚਾਹੇ ਇੱਧਰੋਂ ਸਾਡੇ ਨੌਜਵਾਨਾਂ ਵੱਲੋਂ ਹੋਇਆ, ਕਿਸੇ ਜਾਂ ਸਾਡੇ ਕਿਸਾਨ ਆਗੂ ਜਾਂ ਸਾਡੇ ਵਰਕਰਾਂ ਵੱਲੋਂ, ਉਹ ਜਦੋਂ ਹੱਥੋਂ ਪਾਈ ਜਦੋਂ ਰੋਕਦੇ ਸੀ ਗਾਹਾਂ ਵਧਣ 'ਚ ਹੋਇਆ। ਪਰ ਅਸੀਂ ਇਹ ਕੀਤਾ ਕਿ ਤੁਸੀਂ ਭਾਨਾ ਸਿੱਧੂ 'ਤੇ ਜਿਹੜੀ ਅਸੀਂ ਕੇਸ ਦੀ ਕਰਦੇ ਹੋ, ਤੁਸੀਂ ਉਹਦੇ ਪਰਿਵਾਰ 'ਤੇ ਵੀ ਪਰਚਾ ਕਰਤਾ, ਉਹਦੀਆਂ ਭੈਣਾਂ 'ਤੇ ਵੀ ਪਰਚਾ ਕਰਤਾ, ਉੱਥੋਂ ਦੇ ਸਰਪੰਚ 'ਤੇ ਵੀ ਕਰਤਾ, ਜਾਂ ਉਸ ਮੋਰਚੇ ਦੀ ਜਿਹੜੀ ਹਮਾਇਤ ਦੇ ਵਿੱਚ ਗਏ ਨੇ ਲੋਕ ਉਹਨਾਂ 'ਤੇ ਵੀ ਕਰਤਾ, ਅਣਪਛਾਤਿਆਂ 'ਤੇ ਵੀ ਕਰਤਾ। ਅੱਜ ਇਸ ਜ਼ਿਆਦਾ ਸਾਡੀ ਇਹ ਸੀਗੀ ਕਿ ਪਹਿਲਾਂ ਉਹ ਵੀ ਰੱਦ ਕਰੋ। ਉਹ ਸਾਨੂੰ ਇਹ ਕੀਤੀ ਹੈ ਕਿ ਆਥਣ ਤੱਕ ਤੁਹਾਨੂੰ ਇਹ ਜਿਹੜੇ ਉਹ ਕੈਸਲਿੰਗ ਭਰ ਕੇ ਆ ਜੂਗੀ ਕਿ ਉਹ ਰੱਦ ਹੋ ਜਾਊਗਾ। ਬੜਬੜ ਵਾਲਾ ਜਿਹੜੇ ਮੋਰਚੇ ਦੇ ਵਿੱਚ ਸਾਡੇ 'ਤੇ ਪਰਚੇ ਹੋਏ ਆ, ਚਾਹੇ ਉਹ ਅਣਪਛਾਤਿਆਂ 'ਤੇ ਹੋਇਆ,
ਚਾਹੇ ਬਾਈ ਨੇਮ ਹੋਇਆ, ਉਹ ਖਾਸ ਕਰਕੇ ਅਸੀਂ ਉਹ ਪਰਿਵਾਰ ਵਾਲਾ ਜ਼ਿਕਰ ਪੂਰਾ ਕੀਤਾ ਐਸਐਸਪੀ ਨਾਲ ਵੀ ਇਹਨੂੰ ਕਿਸ ਲਿੰਕ ਪਰ। ਤੁਸੀਂ 13 ਤਰੀਕ ਨੂੰ ਐਲਾਨ ਕਰੀ ਬੈਠੇ ਹੋ ਕਿ ਦਿੱਲੀ ਜਾਣਾ, ਜੇਕਰ 13 ਤਰੀਕ ਇਸ ਕੇਸ ਦੇ ਵਿੱਚ ਆਉਂਦੀ ਹੈ ਤਾਂ ਫਿਰ ਇੱਧਰਲੀ ਕੀ ਲੜਾਈ ਲੜੋਗੇ ਜਾਂ ਉੱਧਰਲੀ ਲੜਾਈ ਲੜੋਗੇ? ਨਹੀਂ, ਲੜਾਈ ਦੇਖੋ ਸਾਰੀ ਸਾਂਝੀ ਹੈ। ਜੇ ਸਾਡੇ ਨੌਜਵਾਨ ਹੀ ਨਿਰਾਸ਼ ਹੁੰਦੇ ਨੇ, ਨੌਜਵਾਨ ਜੇਲ੍ਹ 'ਚ ਬੈਠੇ ਨੇ, ਤਾਂ ਸਾਡਾ ਉਹ ਥੋੜ੍ਹਾ ਪ੍ਰੋਗਰਾਮ ਫਿੱਕਾ ਪੈ ਸਕਦਾ। ਅਸੀਂ ਜ਼ੋਰ ਇਸੇ ਕਰਕੇ ਦਿੱਤਾ ਕਿ ਉਹ ਜਿਹੜੇ ਨੌਜਵਾਨ 'ਤੇ ਪਰਚੇ ਪਾਏ ਆ, ਜਦੋਂ ਮੰਨ ਹੀ ਗਈ ਸਰਕਾਰ ਕਿ ਬਦਲਾਖੋਰੀ ਜੋ ਸਿਆਸੀ ਤੌਰ 'ਤੇ ਪਾਏ ਨੇ ਤਾਂ ਉਹਨੂੰ ਛੱਡ ਦੇਣਾ ਚਾਹੀਦਾ, ਪਰਚੇ ਵਾਪਸ ਰੱਦ ਲੈਣੇ ਚਾਹੀਦੇ ਆ। ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ ਦਿੱਲੀ ਨੂੰ 13 ਤਰੀਕ ਨੂੰ। ਸਾਨੂੰ ਉਮੀਦ ਹੈ ਕਿ ਵੱਡੇ ਪੱਧਰ ਤੇ ਨੌਜਵਾਨ 13 ਤਰੀਕ ਨੂੰ ਸਾਡੇ ਨਾਲ ਜਾਣਗੇ, ਹਰ ਹਾਲਤ ਜਾਣਗੇ। ਤੁਸੀਂ ਕਿਹਾ ਕਿ ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ, ਪਹਿਲਾਂ ਦੀ ਤਰ੍ਹਾਂ ਤਾਂ ਨਹੀਂ ਹੋਊਗਾ ਕਿ ਨੌਜਵਾਨ ਤੁਹਾਡੇ ਨਾਲ ਚਲੇ ਜਾਣ? ਤੁਸੀਂ ਕਹਿੰਦੇ ਹੋ ਖਨੌਰੀ ਬਾਰਡਰ ਤੇ ਬਹਿ ਜਾਓ, ਸ਼ੰਭੂ ਬਾਰਡਰ ਤੇ ਬਹਿ ਜਾਓ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਹੈ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਹੈ। ਮੈਨੂੰ ਲੱਗਦਾ ਵੀ ਅੱਜ ਜਿਹੜੇ ਉਹ ਹਾਲਾਤ ਆਪਾਂ ਉਸ ਮੋਰਚੇ ਦੀ ਗੱਲ ਕਰਦੇ ਹਾਂ, 13 ਮਹੀਨੇ ਵਾਲੀ ਗੱਲ ਕਰਦੇ ਹਾਂ, ਮੈਨੂੰ ਲੱਗਦਾ ਵੀ ਜਿਹੜੇ ਬਿਆਨਬਾਜ਼ੀ ਹੋਈ ਹੈ, ਹੋ ਸਕਦਾ ਹੁਣ ਤਾਂ ਉਹ ਮੋਰਚੇ ਦੇ ਵਿੱਚੋਂ ਆਟੋਮੈਟਿਕ ਹੀ ਬਾਹਰ ਹੋ ਗਏ ਜਿਹੜਿਆਂ ਦੀ ਬਿਆਨਬਾਜ਼ੀਆਂ ਕੀਤੀਆਂ। ਇਹ ਸਾਫ਼ ਹੋ ਗਿਆ ਕਿ ਕਿਸਾਨੀ ਮੁੱਦਿਆਂ ਤੇ ਉਹ ਸੀਰੀਅਸ ਨਹੀਂ, ਸਿਰਫ ਨੌਜਵਾਨਾਂ ਨੂੰ ਦੇਖਣਾ ਨਹੀਂ ਚਾਹੁੰਦੇ ਜਾਂ ਕਿਉਂ ਬਿਆਨਬਾਜ਼ੀ ਹੋਈ ਹੈ। ਇਹ ਐਤਕੀ ਜਿਹੜੇ ਦੋਨੇ ਫੋਰਮਾਂ ਵੱਲੋਂ ਸਾਡਾ ਪ੍ਰੋਗਰਾਮ ਦਿੱਤਾ ਹੋਇਆ, ਨੌਜਵਾਨਾਂ ਨੂੰ ਅਸੀਂ ਉਹਨਾਂ ਦੀ ਰਾਏ ਦੇ ਨਾਲ ਲੈ ਕੇ ਚੱਲਾਂਗੇ, ਉਹਨਾਂ ਦੇ ਜਿਹੜੀ ਗੱਲਬਾਤ ਡਿਸਕਸ ਕੀਤੀ, ਉਹਨਾਂ ਨੂੰ ਜਿੰਨਾ ਮਾਨ ਸਤਿਕਾਰ ਬਣਦਾ ਹੱਕ ਹੈ ਉਹ ਮਿਲੂਗਾ। ਮੈਨੂੰ ਨਹੀਂ ਲੱਗਦਾ ਕਿ ਪਿਛਲੇ ਮੋਰਚੇ ਵਾਲੇ ਸਵਾਲ ਉੱਠਣਗੇ, ਐਤਕੀ ਨਹੀਂ ਉੱਠਦੇ। ਤਾਂ ਬਹੁਤ ਬਿਆਨਬਾਜ਼ੀ ਹੋ ਰਹੀ ਨੇ, ਐਤਕੀ ਖਾਸ ਹੋ ਰਹੀ ਹੈ ਵੀ ਉਹ ਜਾ ਹੀ ਨਹੀਂ ਰਹੇ। ਇਹ ਤਾਂ ਮੈਂ ਪਹਿਲੀ ਵਾਰ ਵੇਖਿਆ ਪੰਜਾਬ ਸਰਕਾਰ ਰੋਕ ਸਕੇ, ਹਰਿਆਣਾ ਰੋਕੇ, ਕੇਂਦਰ ਰੋਕੇ, ਸਾਨੂੰ ਕੁੱਟੇ, ਸਾਨੂੰ ਮਾਰੇ। ਤੇ ਪਹਿਲੀ ਵਾਰ ਇਹ ਹੋ ਰਿਹਾ ਵੀ ਦੂਜੇ ਖੁਸ਼ ਹੋ ਰਹੇ ਨੇ ਵੀ ਇਹ ਮਰਨਗੇ, ਇਹ ਕੁੱਟੇ ਜਾਣ। ਕੌਣ ਖੁਸ਼ ਹੋ ਰਿਹਾ? ਇਹ ਜਿਹੜਿਆਂ ਦੇ ਬਿਆਨਬਾਜ਼ੀ ਆ ਰਹੀ ਹੈ ਦੂਜੇ ਮੋਰਚੇ ਵਾਲੇ, ਜਿਹੜੇ ਇਸ ਮੋਰਚੇ ਦੇ ਵਿੱਚ ਸੀ, ਜਿਹੜੇ ਅਸੀਂ ਉਦੋਂ ਇਹ ਕਹਿੰਦੇ ਹੁੰਦੇ ਸੀ ਬੱਤੀਆਂ ਦੇ ਵਿੱਚੋਂ ਭਾਵੇਂ ਅੱਜ 60-70 ਦੇ ਵਿੱਚ ਗਏ ਆ। ਅੱਜ ਮੈਂ ਇਹ ਲੱਗਦਾ ਵੀ ਬਿਆਨ ਆਉਣੇ ਚਾਹੀਦੇ ਆ ਲੋਕਾਂ ਨੂੰ ਪੜ੍ਹਨ ਵਾਸਤੇ, ਮੁੱਖ ਮੰਤਰੀ ਦੇ, ਚਾਹੇ ਉਹ ਪੰਜਾਬ ਦਾ ਹੋਵੇ, ਚਾਹੇ ਉਹ ਹਰਿਆਣੇ ਦਾ ਹੋਵੇ, ਚਾਹੇ ਕੇਂਦਰ ਦਾ ਹੋਵੇ। ਬਿਆਨ ਕਿਹਦੇ ਆ ਰਹੇ ਨੇ? ਸਾਡੇ ਆਗੂਆਂ ਦੇ ਆ ਰਹੇ ਨੇ। ਤਾਂ ਇਹ ਤੇ ਮੈਨੂੰ ਨਹੀਂ ਲੱਗਦਾ ਕਿਉਂ ਨਹੀਂ ਵਿਚਾਰਦੇ, ਕਿਉਂ ਨਹੀਂ ਇਸ ਗੱਲ ਤੇ ਸੋਚਦੇ ਕਿ ਤੁਸੀਂ ਸਰਕਾਰ ਨਾਲ ਲੜਦੇ ਨਹੀਂ। ਅਸੀਂ ਜਦੋਂ ਦੀ ਮੁੱਖ ਮੰਤਰੀ ਬਣਿਆ, ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਸਾਡੀ ਲੜਾਈ, ਸਾਡੇ ਬਿਆਨਬਾਜ਼ੀ ਰਿਕਾਰਡ 'ਚ ਨੇ, ਦੇਖ ਸਕਦੇ ਨੇ। ਪਰ ਜਿਹੜੇ ਇਹਦੇ ਹੁਣ ਤੱਕ ਲੜੇ ਹੀ ਨਹੀਂ, ਕੀ ਉਹਨਾਂ ਦੀ ਸਹਿਮਤੀ ਲੋਕਾਂ ਤੋਂ ਉੱਲੇ ਆ? ਕੀ ਅਣਜਾਣ ਨੇ ਲੋਕਾਂ ਦੇ? ਲੋਕ ਅਖਬਾਰ ਨਹੀਂ ਪੜ੍ਹਦੇ, ਲੋਕ ਪ੍ਰਾਪਤੀ ਨਹੀਂ ਦੇਖਦੇ। ਤਾਂ ਇਹ ਜੇ ਬਿਆਨ ਦੇਣੇ ਮੈਨੂੰ ਲੱਗਦਾ ਉਹਨਾਂ ਆਗੂਆਂ ਨੂੰ ਸ਼ੋਭਾ ਨਹੀਂ ਦਿੰਦੇ। ਜਿਹੜੇ ਨੌਜਵਾਨ ਜਾ ਰਹੇ ਨੇ, ਜੇ ਉਹਨਾਂ ਦੇ ਵੱਖਰੇ ਆ ਪ੍ਰੋਗਰਾਮ ਕਰਨ, ਬੜੀ ਖੁਸ਼ੀ ਨਾਲ ਕਰਨ, ਪਰ ਇਹ ਠੋਸ ਦੇਣਾ, ਲੋਕਾਂ ਨੂੰ ਇਹ ਕਹਿਣਾ ਕਿ ਇਹ ਕੁੱਟ ਖਾਣਗੇ, ਇਹ ਹੁਣ ਉਸ ਮੋਰਚੇ ਨੂੰ ਬਦਨਾਮ ਕਰਨਗੇ, ਤੇ ਮੈਨੂੰ ਲੱਗਦਾ ਵੀ ਬਦਨਾਮ ਤਾਂ ਉਦੋਂ ਹੀ ਹੋ ਗਿਆ ਸੀ ਜਿੱਦੇ 22 ਇਲੈਕਸ਼ਨਾਂ 'ਚ ਭੱਜ ਗਏ ਸੀ। ਉਦੋਂ ਨਹੀਂ ਵਿਚਾਰ ਕੀਤਾ, ਉਦੋਂ ਉਹਨਾਂ ਨੂੰ ਸੋਚਣਾ ਚਾਹੀਦਾ ਸੀ। ਅੱਜ ਲੋਕ ਲੜਨ ਨੂੰ ਜਾ ਰਹੇ ਨੇ, 3 ਮਹੀਨੇ ਸਰਕਾਰ ਦੇ ਰਹਿ ਗਏ, ਅੱਜ ਸਮਾਂ ਲੋਕਾਂ ਦੇ ਸਾਹਮਣੇ ਆ। ਇਹ ਮੰਗਾਂ ਹਰ ਹਾਲਤ ਲੋਕ ਮਨਾਉਣਗੇ। ਅੱਜ ਇਕੱਲੇ ਪੰਜਾਬ ਨਹੀਂ, ਹਰਿਆਣੇ ਦੇ ਵਿੱਚ ਤੁਸੀਂ ਇਕੱਲੀਆਂ ਬਾਰਡਰਾਂ ਦੀਆਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਗਰਾਊਂਡ ਲੈਵਲ ਤੇ ਲੋਕਾਂ ਦੀ ਤਿਆਰੀ ਦੇਖੋ ਕਿ ਗੁਰੂ ਘਰਾਂ ਦੇ ਵਿੱਚ ਲੰਗਰ ਬਣਨੇ ਸ਼ੁਰੂ ਹੋ ਗਏ, ਲੋਕ ਇਕੱਠੇ ਹੋਣ ਲੱਗ ਗਏ, ਟਰਾਲੀਆਂ ਤਿਆਰ ਕਰਨ ਲੱਗ ਗਏ। ਉਹ ਤਾਂ ਉਡੀਕ ਰਹੇ ਨੇ ਕਿ ਪੰਜਾਬ ਦਾ ਵੱਡਾ ਭਾਈ ਆਊਗਾ ਤੇ ਛੋਟੇ ਅਸੀਂ ਨਾਲ ਜਾਵਾਂਗੇ। ਅੱਗੇ ਨਾਲੋਂ ਗਿਣਤੀ ਲੱਖਾਂ ਦੀ ਗਿਣਤੀ 'ਚ ਦਿੱਲੀ ਤੁਹਾਨੂੰ ਦੇਖਣ ਨੂੰ ਮਿਲੂ। ਤੁਸੀਂ 13 ਤਰੀਕ ਦਾ ਪ੍ਰੋਗਰਾਮ ਦਿੱਤਾ, 16 ਤਰੀਕ ਦਾ ਦੂਜੀਆਂ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤਾ ਕਿ ਭਾਰਤ ਬੰਦ ਕਰਾਂਗੇ, 18 ਤਰੀਕ ਨੂੰ ਵੱਡਾ ਮੋਰਚਾ ਪਾਣੀਆਂ ਦੇ ਲਾਵਾਂਗੇ, ਅਸੀਂ ਵੀ ਪੰਜਾਬ ਦੀ ਲੜਾਈ ਲੜਾਂਗੇ। ਇਹਦੇ ਵਿੱਚ ਜਿਹੜੀ ਕਿੰਨਾ ਕੁ ਫਰਕ ਲੱਗਦਾ? ਇੱਕ ਮੋਹਾਲੀ ਬੈਠਣ ਨੂੰ ਤਿਆਰ ਆ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਿੱਲੀ ਬੈਠਣ ਨੂੰ ਤਿਆਰ ਆ। ਵੇਖੋ, ਗੈਰ ਰਾਜਨੀਤਿਕ ਮੋਰਚਾ ਤੇ ਉੱਤਰੀ ਭਾਰਤ ਵਾਲੇ ਜਿਹੜੇ 18 ਜਥੇਬੰਦੀਆਂ, ਹੁਣ ਉਹਨਾਂ ਨੇ ਮਜ਼ਦੂਰ ਕਿਸਾਨ ਮੋਰਚਾ ਬਣਾਇਆ। ਅਸੀਂ ਤਾਂ ਉਹ ਰਹਿੰਦੀਆਂ ਮੰਗਾਂ ਮਨਾਉਣ ਚੱਲੇ ਹਾਂ। ਹੁਣ ਜਾਂ ਤਾਂ ਜਿਹੜੇ ਆਗੂਆਂ ਨੇ ਕੋਈ ਪੈਨਲ ਪ੍ਰੋਗਰਾਮ ਦਿੱਤਾ ਹੈ, ਇਹ ਵਿਚਾਰ ਕਰਨ ਕਿ ਉਹ ਮੰਗਾਂ ਉਦੋਂ ਕੁਦਰਤੀ ਲੋਕਾਂ ਦੇ ਛਿੱਤਰਾਂ ਤੋਂ ਡਰਦੇ ਹੀ ਬੈਠੇ ਰਹੇ, ਫਿਰ ਇਹ ਉਹਨਾਂ ਦੀ ਮੰਗਾਂ ਨਹੀਂ ਸੀ, ਛੱਡ ਕੇ ਤਾਂ ਉਹ ਆਏ ਨੇ। ਅੱਜ ਉਹਨਾਂ ਨੂੰ ਇਹ ਬਣਦਾ ਕਿ ਸਾਡੇ ਲੱਖ ਮਤਭੇਦ ਰਹਿਣ, ਦਿੱਲੀ ਨੂੰ ਲੱਖਾਂ ਸੜਕਾਂ ਜਾਂਦੀਆਂ ਨੇ, ਸਾਡੇ ਨਾਲ ਸਟੇਜ ਸਾਂਝੀ ਕਰਨੀਆਂ ਨਾ ਕਰਨ, ਸੜਕਾਂ ਖਾਲੀ ਪਈਆਂ ਨੇ, ਲੋਕਾਂ ਦੀ ਲੜਾਈ, ਇਕੱਠੇ ਹੋ ਕੇ ਸੜਕ ਤੇ ਆਉਣਾ ਚਾਹੀਦਾ। ਇਹ ਨਹੀਂ ਮੈਸੇਜ ਦੇਣਾ ਚਾਹੀਦਾ ਕਿ ਅਸੀਂ ਤਾਂ ਜਾ ਨਹੀਂ ਰਹੇ ਤੇ ਸਰਕਾਰ ਹੋਰ ਕੀ ਚਾਹੁੰਦੀ ਹੁੰਦੀ ਹੈ।
ਸਰਕਾਰ ਇਹੀ ਚਾਹੁੰਦੀ ਹੁੰਦੀ ਹੈ ਕਿ ਫਲਾਣੇ ਨੇ ਇਹ ਕਹਿਤਾ ਜੀ ਤੇਰੇ ਖਿਲਾਫ ਇਹ ਆ ਗਿਆ ਜੀ, ਨਿਬੇੜ ਤਾਂ ਲੈਂਦੇ। ਇਹ ਜਾਣੇ ਮੈਨੂੰ ਇਹ ਲੱਗਦਾ ਵੀ ਰੋਲ ਜਿਹੜਾ ਟੇਢੇ ਢੰਗ ਦੇ ਨਾਲ ਨਿਭਾ ਰਹੇ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਸੰਗਠਨਾਂ ਨੂੰ ਵੀ, ਉਸ ਆਗੂ ਨੂੰ ਵੀ ਨੁਕਸਾਨਦਾਰ ਦੇ ਹੋਊਗਾ ਕਿ ਜਿਹੜੇ ਬਿਆਨ ਵਿੱਚ ਚੱਲਦੇ ਮੋਰਚੇ ਦੇ ਵਿੱਚ, ਚੱਲਦੀ ਮੂਵਮੈਂਟ ਦੇ ਵਿੱਚ, ਚੱਲਦੇ ਲੋਕਾਂ ਨੂੰ ਜੋਸ਼ ਨੂੰ ਠੰਡਾ ਕਰਨਾ ਜਿਹੜਾ, ਇਹ ਤੇ ਉਹਨਾਂ ਨੂੰ ਵਿਚਾਰਨਾ ਚਾਹੀਦਾ। ਮੈਂ ਤਾਂ ਅੱਜ ਵੀ ਕਹੂੰਗਾ ਹਜੇ ਸਮਾਂ 2 ਦਿਨ ਬਚਦੇ ਆ, ਅੱਜ 10 'ਚ ਖੜੇ ਆ, 11-12 ਹੈ ਯਾਰ। ਜਿਹੜੇ ਕਿਸਾਨੀ ਨਾਲ ਸੰਬੰਧਿਤ ਬੰਦੇ ਨੇ, ਜਿਹੜੇ ਕਿਸਾਨ ਆਗੂ ਕਹਾਉਂਦੇ ਆ ਕਿ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਉਹਨਾਂ ਦੀ ਨਹੀਂ, ਕੀ MSP ਕਾਨੂੰਨ ਬਣਾਉਣ ਦੀ ਗੱਲ ਉਹਨਾਂ ਦੀ ਨਹੀਂ, ਕੀ ਜਿਹੜੇ ਚਿੱਪ ਵਾਲੇ ਮੀਟਰ ਲੱਗ ਰਹੇ ਇਹ ਉਹਨਾਂ ਦੇ ਨਹੀਂ, ਇਹ ਸਾਰੇ ਤੇ ਵਿਚਾਰ ਕਰਕੇ 13 ਵਾਲੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ। ਅਸੀਂ ਉਮੀਦ ਇਹ ਰੱਖਦੇ ਹਾਂ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਸਰਜੀਤ ਸਿੰਘ ਫੂਲ ਸਾਹਿਬ, ਅਗਲੀ ਤਿਆਰੀ ਨੂੰ ਗਿਲਾ ਹੈ ਕਿਸੇ ਨਾਲ? ਹੈ ਜੀ, ਗਿਲਾ ਹੈ ਕਿਸੇ ਨਾਲ? ਗਿਲਾ ਸ਼ਿਕਵਾ ਹੈ ਪੱਤਰਕਾਰਾਂ ਦੇ ਖਿਲਾਫ? ਕਹਾਂਗੇ ਅਸੀਂ ਤਾਂ ਏਜੰਡਾ ਕਿਹੜਿਆਂ ਨੇ ਸਿਰਜਿਆ, ਕਿਹੜਿਆਂ ਨੇ ਨਹੀਂ ਸਿਰਜਿਆ। ਜਿਹੜੇ ਤੁਹਾਨੂੰ ਕਵਰ ਕਰਨ ਆਇਆ ਉਹਨਾਂ ਦੇ ਸਾਹਮਣੇ ਕਹਿ ਰਹੇ ਹੋ ਏਜੰਡੇ ਸਿਰਜ ਰਹੇ ਹੋ? ਨਹੀਂ ਜੀ, ਦੇਖੋ ਮੈਂ ਤਾਂ ਗੱਲ ਇਹ ਕਹੀ ਨਹੀਂ, ਲੱਖੇ ਨੇ ਕਹੀ ਹੈ ਗੱਲ। ਸ਼ਾਇਦ ਮੈਨੂੰ ਲੱਗਦਾ ਉਹਦਾ ਇੰਡੀਕੇਸ਼ਨ ਕਿਸੇ ਇੱਕ ਤੇ ਪੱਤਰਕਾਰ ਨਾਲ ਹੋਵੇ, ਸਾਰਿਆਂ ਬਾਰੇ ਤਾਂ ਨਹੀਂ ਸੀਗਾ। ਉਹਨੇ ਇਹੀ ਕਿਹਾ ਵੀ ਯਾਰ ਜਿਹੜਾ ਪੱਤਰਕਾਰ ਏਜੰਡਾ ਸਿਰਜ ਰਿਹਾ ਵੀ ਯਾਰ ਉਹ ਨਾ ਲਵੇ ਇੰਟਰਵਿਊ। ਫਿਰ ਜੇ ਏਜੰਡੇ ਚਲੋ ਉਹਦਾ ਕਿਹਦੇ ਨਾਲ ਹੈਗਾ ਉਹ ਤਾਂ ਵੱਧ ਉਹੀ ਦੱਸ ਸਕਦਾ। ਮੈਂ ਐਵੇਂ ਮੈਂ ਲੱਖੇ ਦਾ ਵਕੀਲ ਬਣੀ ਜਾਵਾਂ ਜਾਂ ਲੱਖੇ ਦੀ ਮੈਂ ਵਿਆਖਿਆ ਕਰੀ ਜਾਵਾਂ? ਸਾਨੂੰ ਕੋਈ ਨਹੀਂ, ਜਿਹੜੇ ਬੰਦੇ ਸਾਨੂੰ, ਅਸੀਂ ਤਾਂ ਪੱਤਰਕਾਰਾਂ ਨੂੰ ਕਿਹਾ ਵੀ ਯਾਰ 3 ਤਰ੍ਹਾਂ ਦੇ ਚੈਨਲ ਵਾਲੇ ਹੈਗੇ ਪੰਜਾਬ 'ਚ। ਇੱਕ ਸਰਕਾਰ ਦੇ ਨਾਲ ਸਲਾਹ ਨਾਲ ਚੱਲਣ ਵਾਲੇ, ਇੱਕ ਬਿਨਾਂ ਸਲਾਹ ਤੋਂ ਚੱਲਣ ਵਾਲੇ ਵੀ ਅਸੀਂ ਯਾਰ ਕੋਈ ਸਰਕਾਰ ਦੀ ਸਲਾਹ ਨਹੀਂ ਲੈਣੀ, ਅਸੀਂ ਆਪਦਾ, ਸਾਡਾ ਹੱਕ ਹੈ, ਸਾਡਾ ਫਰਜ਼ ਹੈ ਲੋਕਾਂ ਦੀ ਆਵਾਜ਼ ਬਣਨਾ, ਮੀਡੀਆ ਨੇ ਅਸੀਂ ਆਪਦਾ ਫਰਜ਼ ਪੂਰਾ ਕਰ ਰਹੇ। ਇੱਕ ਉਹ ਹੈ। ਇੱਕ ਵਿੱਚ ਵਿਚਾਲੇ ਵਾਲੇ ਹੈਗੇ ਆ, ਉਹ ਵੀ ਜੇ ਤਾਂ ਸਰਕਾਰ ਨੇ ਬਾਹਲਾ ਦਬਾਅ ਪਾਤਾ, ਡਰਾਤਾ, ਫਿਰ ਨਾ ਜਾਵਾਂਗੇ, ਜੇ ਨਾ ਦਬਾਅ ਪਾਇਆ ਫਿਰ ਇੱਧਰ ਆ ਜਾਾਂਗੇ, ਇੱਧਰ ਕਵਰੇਜ ਕਰਨ। ਸੋ ਜਿਹੜੇ ਕਹਿਣ ਦਾ ਭਾਵ ਉਹ ਵਿੱਚ ਵਿਚਾਲੇ ਵਾਲੇ ਹੈਗੇ ਨੇ। ਕੁਛ ਸਾਨੂੰ ਪਤਾ ਲੱਗਿਆ ਉੱਤੇ 3 ਤਰੀਕ ਵਾਲੇ ਦਿਨ ਇਹਨੇ ਡਰਾਇਆ ਵੀ ਹੈ ਕੁਛ ਚੈਨਲ ਵਾਲਿਆਂ ਨੂੰ ਵੀ ਜੇ ਤੁਸੀਂ ਗਏ ਆ ਤਾਂ ਖਬਰਦਾਰ। ਸੋ ਇਸ ਕਰਕੇ ਜਿਹੜੇ ਅਸੀਂ ਤਾਂ ਕਹਿੰਦੇ ਵੀ ਸਾਡੇ ਨਾਲ ਉਹ ਹੈ ਵੀ ਨਾ ਤਾਂ ਉਹ ਧਮਕੀ ਤੋਂ ਡਰਨ ਜਿਹੜੇ ਚੈਨਲ, ਨਾ ਕੋਈ ਸਰਕਾਰ ਨਾਲ ਸੈਟਲਮੈਂਟਲ ਕਰਕੇ ਪਿੱਛੇ ਹਟਣ। ਉਹ ਸਾਡੇ ਲੋਕਾਂ ਦੇ, ਨੌਜਵਾਨਾਂ ਦੇ, ਪੰਜਾਬ ਦੇ ਉਹ ਪੱਖੀ ਪੱਤਰਕਾਰ ਹੈ। ਸੋ ਜਿਨ੍ਹਾਂ ਨੇ ਉਦੋਂ, ਸਾਨੂੰ ਪਤਾ ਹੈ ਜਿਨ੍ਹਾਂ ਨੇ ਉਦੋਂ ਰੋਲ ਕੀਤਾ 3 ਤਰੀਕ ਨੂੰ, ਜਿਹੜੇ ਬਾਅਦ 'ਚ ਕਰ ਰਹੇ ਆ ਉਹ ਸਾਨੂੰ ਕਿਹੜਾ ਲੋਕਾਂ ਨੂੰ ਕੋਈ ਭੁਲੇਖਾ ਕੋਈ। ਸੋ ਇਸ ਕਰਕੇ ਸਾਡੀ ਤਾਂ ਉਮੀਦ ਹੈਗੀ ਸਾਰਿਆਂ ਨੂੰ ਬਈ ਤੁਸੀਂ ਜਿਹੜਾ ਹੈਗਾ ਸੋਥੋਂ ਅਸੀਂ ਮਤਲਬ ਜਦੋਂ ਵੇਖ ਆਪਣਾ ਦਿੱਲੀ ਅੰਦੋਲਨ ਵੀ ਚੱਲਦਾ ਸੀਗਾ, ਗੋਦੀ ਮੀਡੀਆ ਦੇ ਕਿੰਨਾ ਚੱਲਿਆ ਵੀ ਪੰਜਾਬ 'ਚ ਕੋਈ, ਇਸ ਤਾਂ ਸਾਰਿਆਂ ਤੋਂ ਉਮੀਦ ਕਰਦੇ ਵੀ ਕੋਈ ਗੋਦੀ ਮੀਡੀਆ ਨਾ ਬਣੇ। ਸਰਕਾਰ ਦੀਆਂ ਜਿਹੜੀਆਂ ਪੱਖ 'ਚ ਜਾਂਦੀਆਂ ਨੇ ਗੱਲਾਂ, ਜਿਵੇਂ ਹੁਣ ਚੱਲ ਜੇ ਆਗੂਆਂ ਬਾਰੇ, ਜਿਹੜੇ ਹੁਣ ਆਗੂ ਲੜ ਰਹੇ ਆ, ਦਿੱਲੀ ਜਾ ਰਹੇ ਆ, ਜਾਂ ਜਿਨ੍ਹਾਂ ਨੇ ਭਾਨੇ ਦੀ ਰਿਹਾਈ ਦੀ ਖਾਤਰ ਆਪਣਾ ਜ਼ੋਰ ਲਾਇਆ ਉੱਦੇ ਦਾ, ਉਹਨਾਂ ਦੇ ਖਿਲਾਫ ਹੀ ਜੇ ਤੁਸੀਂ ਸ਼ੱਕ ਖੜਾ ਕਰੀ ਜਾਓਗੇ, ਮਤਲਬ ਇੱਕ ਹਿਸਾਬ ਨਾਲ ਟੇਢੇ ਢੰਗ ਨਾਲ ਉਹ ਸਰਕਾਰ ਦੀ ਮਦਦ ਹੀ ਹੋ ਜਾਂਦੀ ਹੈ। ਸੋ ਇਸ ਕਰਕੇ ਅਸੀਂ ਇਹੀ ਉਮੀਦ ਕਰਾਂਗੇ ਵੀ ਤੁਸੀਂ ਜਿਹੜਾ ਨਰੇਟਿਵ ਹੈ, ਜਿਹੜਾ ਅੱਜ ਕੱਲ੍ਹ ਵਰਤਾਂਤ ਹੈ ਜਿਹੜਾ ਸਿਰਜਣਾ, ਉਹ ਵਰਤਾਂਤ ਤੁਸੀਂ ਇਹੋ ਜਿਹਾ ਨਾ ਸਿਰਜੋ ਜਿਹੜਾ ਕਿ ਸਰਕਾਰ ਦੇ ਪੱਖ 'ਚ ਜਾਂਦਾ ਹੋਵੇ। ਸਰਕਾਰ ਦੇ ਪੱਖ 'ਚ ਤਾਂ ਫਿਰ 27 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਨੌਜਵਾਨਾਂ ਨੂੰ ਗਦਾਰ ਕਿਹਾ ਗਿਆ ਸੀ। ਸਰਕਾਰ ਦੇ ਪੱਖ 'ਚ ਤਾਂ ਫਿਰ 29 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਰਣਜੀਤ ਸਿੰਘ ਲੜ ਰਿਹਾ ਸੀ, ਆਪਦੀਆਂ ਧੀਆਂ ਭੈਣਾਂ ਨੂੰ ਬਚਾ ਰਿਹਾ ਸੀ ਉੱਥੇ ਖੜ ਕੇ, ਤੇ ਉਹਦੇ ਕੇਸ ਖਿੱਚੇ ਗਏ ਸੀ, ਉਸਦੀ ਦਸਤਾਰ ਲੱਥੀ ਸੀਗੀ। ਸਰਕਾਰ ਦੇ ਪੱਖ 'ਚ ਤਾਂ ਫਿਰ ਉਹ ਗੱਲਾਂ ਵੀ ਗਈਆਂ ਹੋਣੀਆਂ ਨੇ, ਸਰਕਾਰ ਦੇ ਪੱਖ 'ਚ ਤਾਂ ਉਹ ਵੀ ਗਈਆਂ ਹੋਣੀਆਂ ਨੇ ਜਦੋਂ ਕਹਿੰਦੇ ਸੀ ਕਿ 7 ਦਿਨ ਖਨੌਰੀ ਬਾਰਡਰ ਤੇ ਬੈਠ ਜਾਓ, 7 ਦਿਨ ਸ਼ੰਭੂ ਬਾਰਡਰ ਤੇ ਬੈਠ ਜਾਓ, 7 ਦਿਨ ਡੱਬ ਵਾਲੀ ਬਾਰਡਰ ਤੇ ਬੈਠ ਜਾਓ। ਨਹੀਂ ਵੇਖ ਆਪਣਾ ਮਿੱਤਰ ਬਈ ਜਿਹੜਾ ਪੜਚੋਲ ਕਰਨੀ ਹੈ, ਅਸੀਂ ਕਹਿੰਦੇ ਜੇ ਸਾਥੋਂ ਕੋਈ ਫਰਕ ਰਿਹਾ, ਪੜਚੋਲ ਕਰਨਾ ਨਹੀਂ ਕੋਈ ਇਹ ਸਰਕਾਰ ਦੇ ਪੱਖ 'ਚ ਨਰੇਟਿਵ ਸਿਰਜਣਾ ਹੁੰਦਾ। ਮੰਨ ਲਓ ਜਿਵੇਂ ਉੱਥੇ ਤੁਸੀਂ ਮਿਸਾਲ ਦਿੱਤੀ ਹੈ 27 ਜਨਵਰੀ ਦੀ, ਉਹ ਤੁਸੀਂ ਠੀਕ ਪੜਚੋਲ ਕੀਤੀ ਹੈ ਵੀ ਯਾਰ ਨਹੀਂ, ਜਿਹੜੇ ਇੱਥੇ ਆਏ ਆ ਜਿਹੜੇ ਨੌਜਵਾਨ, ਉਹਨਾਂ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ। ਜੇ ਕੋਈ ਲੀਡਰ, ਅਸੀਂ ਤਾਂ ਬੋਲੇ ਨਹੀਂ ਵੈਸੇ, ਅਸੀਂ ਤਾਂ ਨਾਲ ਗਏ ਆ ਕਿਲੇ ਤੱਕਰ, ਸਾਨੂੰ ਤਾਂ ਉਹ ਸਾਡੇ ਖਿਲਾਫ ਕਾਰਵਾਈ ਵੀ ਕੀਤੀ ਹੈ ਇਹਨਾਂ ਨੇ, ਅਸੀਂ ਤਾਂ ਨੌਜਵਾਨਾਂ ਦੇ ਨਾਲ ਗਏ ਆ ਉਹ। ਪਰ ਵੀ ਜਿਹੜਿਆਂ ਨੇ ਵੀ ਤੁਸੀਂ ਕਿਹਾ ਵੀ ਜਿਹੜੇ ਵੀ ਲੀਡਰ ਬੋਲਿਆ ਤੁਸੀਂ ਉਹਦੀ ਪੜਚੋਲ ਹੋਈ ਆ, ਉਹਨੂੰ ਅਸੀਂ ਕੋਈ ਗਲਤ ਨਹੀਂ ਕਹਿੰਦੇ ਕੋਈ ਹੈ। ਉਹ ਕੋਈ ਕਿਸੇ ਸਾਥੋਂ ਜਰਾ ਗਲਤੀ ਹੁੰਦੀ ਹੈ ਉਹਦੀ ਪੜਚੋਲ ਕਰੋ ਤੁਸੀਂ, ਸਾਥੋਂ ਕੋਈ ਕਿਸਾਨਾਂ ਦੇ ਉਲਟ ਗੱਲ ਹੁੰਦੀ ਹੈ, ਅਸੀਂ ਕਦੋਂ ਕਹਿੰਦੇ ਵੀ ਸਾਡੀ ਪੜਚੋਲ ਨਾ ਕਰੋ। ਅਸੀਂ ਤਾਂ ਕਹਿੰਦੇ ਵੀ ਬਿਨਾਂ ਤੱਥ ਤੋਂ, ਬਿਨਾਂ ਹਜੇ ਕੋਈ ਆਈ ਨਹੀਂ ਚੀਜ਼ ਸਾਹਮਣੇ ਪਹਿਲੇ ਪੜਚੋਲ ਕਰਨ ਲੱਗ ਜਾਓ। ਜਿਵੇਂ ਹੁਣ ਆਹ ਕਰਨ ਲੱਗ ਗਏ ਵੀ ਜੋ ਵੇਖੋ ਹਜੇ ਜੇ ਤਾਂ 10 ਤਰੀਕ ਲੰਘ ਗਈ ਵੀ ਭਾਈ 10 ਤਰੀਕ ਨੂੰ ਤੁਸੀਂ ਕਿਹਾ ਸੀਗਾ ਵੀ ਰਿਹਾਈ ਹੋ ਜੂਗੀ ਤੇ ਤੁਸੀਂ ਸਾਨੂੰ ਉਠਾਇਆ ਸੀਗਾ ਉੱਦੇ 3 ਤਰੀਕ ਨੂੰ, ਉਦੋਂ ਬਾਅਦ ਕਰ ਲਓ ਵੀ ਇਹਨਾਂ ਨੇ ਗਲਤ ਕੀਤਾ, ਅਸੀਂ ਵੀ ਮੰਨ ਲਾਂਗੇ ਵੀ ਭਾਈ ਠੀਕ ਹੈ ਮੁੱਕਰ ਗਏ ਇਹ, ਅਸੀਂ ਹੁਣ ਲੋਕਾਂ ਨਾਲ ਖੜੇ ਆ, ਅਸੀਂ ਤਾਂ ਕੋਈ ਭੱਜੇ ਨਹੀਂ ਇਹ। ਪਰ ਜਦੋਂ ਹਜੇ 10 ਆਈ ਨਹੀਂ ਉਦੋਂ ਪਹਿਲੇ ਹੀ ਸ਼ੁਰੂ ਕਰ ਦਿਓ ਵੀ ਇਹ ਲੀਡਰਾਂ ਨੇ
ਇਹ ਤਾਂ ਗਿੱਟਮਿੱਟ ਹੋ ਗਈ ਸਰਕਾਰ ਨਾਲ, ਇਹ ਤਾਂ ਤੁਹਾਡਾ ਅੰਦੋਲਨ ਨੂੰ ਵੇਚਤਾ, ਮਤਲਬ ਉਹਦੀ ਗੱਲ ਕਰਦੇ ਆ ਵੀ ਹਜੇ ਕੋਈ ਚੀਜ਼ ਸਾਹਮਣੇ ਨਹੀਂ ਆਈ, ਪਹਿਲੇ ਉਹਦੀ ਜਿਹੜਾ ਨੈਗੇਟਿਵ ਪ੍ਰੋਪੇਗੈਂਡਾ ਹੋ ਜੇ, ਮਤਲਬ ਉਹ ਅਸੀਂ ਚਾਹੁੰਦੇ ਹਾਂ। ਭਾਨਾ ਸਿੱਧੂ ਨੂੰ ਛੱਡ ਰਹੀ ਆ ਪ੍ਰਸ਼ਾਸਨ ਜਾਂ ਨਹੀਂ ਛੱਡ ਰਿਹਾ, ਕਿੱਥੇ ਇਹ ਗੱਲ ਖੜੀ ਹੈਗੀ? ਜਿਹੜੀ ਮੀਟਿੰਗ ਹੋਈ ਆ ਤੁਹਾਡੇ ਨਾਲ, ਕੇਂਦਰ ਦੀ ਮੀਟਿੰਗ ਵੀ ਹੋ ਗਈ ਆ ਇਸ ਤੋਂ ਪਹਿਲਾਂ, ਕੇਂਦਰ ਇਹ ਵੀ ਸੁਣਨ ਦੇ ਵਿੱਚ ਆਇਆ ਕਿ MSP ਤੱਕ ਜਾਂ ਜਿਹੜੇ ਲਖੀਮਪੁਰ ਖੀਰੀ ਵਾਲੇ ਨੇ ਉਹਨਾਂ ਤੇ ਚਰਚਾ ਕਰ ਰਹੀ ਹੈਗੀ, ਜਿਹੜਾ ਤੁਸੀਂ ਮੁੱਦਾ ਲੈ ਕੇ ਚੱਲੇ ਹੋ। ਭਾਨਾ ਸਿੱਧੂ ਵਾਲਾ ਜਿਹੜਾ ਮਾਮਲਾ ਉਹ ਕਿੱਥੇ ਜੇ ਖੜਾ ਵਾ? ਦੇਖੋ ਜੀ, ਦੋਨੇ ਚੀਜ਼ਾਂ ਨੂੰ ਰਲ ਗੱਡ ਨਹੀਂ ਆਪਾਂ ਕਰਨਾ ਚਾਹੀਦੇ। ਉਹ ਜਿਹੜਾ ਹੈਗਾ ਦਿੱਲੀ ਅੰਦੋਲਨ ਵਾਲਾ, ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਤੇ, ਜਿਹਦੇ ਨਾਲ ਮੰਤਰੀਆਂ ਦੀ, ਦਿੱਲੀ ਦੇ ਮੰਤਰੀਆਂ ਦੇ ਵਾਪਸ ਨਾਲ ਮੀਟਿੰਗ ਹੋਈ ਹੈ ਭਗਵੰਤ ਦੇ ਦਿਨ ਸੀਗਾ, ਭਾਨਾ ਸਿੱਧੂ ਦੀ ਰਾਏ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈਗੀ ਆ, ਕੀ ਕਹਿਣਾ ਚਾਹੁੰਦੇ? ਲੰਮੀ ਚੌੜੀ ਗੱਲਬਾਤ ਹੋਈ ਆ, ਸਾਰੇ ਆਗੂ ਸਾਹਿਬਾਨ ਖੜੇ ਆ, ਅਸੀਂ ਆਥਣ ਤੱਕ ਉਡੀਕ ਰਹੇ ਹਾਂ ਕਿਉਂਕਿ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ ਰਿਹਾਈ ਵਾਲਾ, ਬਿਨਾਂ ਸ਼ਰਤ ਰਿਹਾਈ ਵਾਲੀ ਗੱਲ ਆ। ਸੋ ਇਹ ਆਥਣ ਤੱਕ ਕੀ ਕਰਦੇ ਨੇ ਇਹ ਪ੍ਰਸ਼ਾਸਨ ਨੇ ਦੇਖਣਾ, ਆਥਣ ਤੱਕ ਸਾਡਾ ਉਡੀਕਣਾ। ਉਦੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਅਸੀਂ ਮੁਨਾਸਬ ਨਹੀਂ ਸਮਝਦੇ ਕਿਉਂਕਿ 10 ਤਰੀਕ ਹਾਲੇ ਲੰਘੀ ਨਹੀਂ, ਹਾਲੇ 12 ਵਜੇ ਤੱਕ ਦਾ ਸਮਾਂ ਹੈਗਾ, ਉਡੀਕਦੇ ਆ, ਨਹੀਂ ਅਗਲਾ ਪ੍ਰੋਗਰਾਮ ਅਸੀਂ ਦੁਬਾਰਾ ਫਿਰ ਦੱਸਦੇ ਹਾਂ। ਇੱਥੇ ਕੋਈ ਫੈਸਲਾ ਹੋਇਆ ਜੀ ਇੱਥੇ? ਨਹੀਂ ਹਲੇ ਫਿਲਹਾਲ ਇੱਥੇ ਰੱਖਣ ਦਾ ਕੋਈ ਖਾਸ ਵਜ੍ਹਾ ਸੀ ਜਿਵੇਂ ਕਈ ਕਹਿ ਰਹੇ ਵੀ ਉੱਥੇ ਰੱਖਣੀ ਜਾਂ ਬਰਨਾਲੇ ਦੀ ਸਾਈਡ? ਚਲੋ ਇਹ ਤਾਂ ਪ੍ਰਸ਼ਾਸਨ ਦਾ ਹੁੰਦਾ ਹੀ ਆ ਨਾ, ਇੱਥੇ ਆ ਜਾਓ ਜੀ, ਉੱਥੇ ਆ ਜਾਓ ਜੀ, ਮੀਟਿੰਗਾਂ ਕਰ ਰਹੀਆਂ ਜੀ, ਕਈ ਮੀਟਿੰਗਾਂ ਹੋ ਗਈਆਂ। ਇਹ ਤਾਂ ਉਹਦੇ ਵਿੱਚ ਸਾਡਾ ਸੀਗਾ ਪ੍ਰੋਗਰਾਮ ਜਿਹੜਾ ਅਸੀਂ ਇੱਥੇ ਫੂਲ ਦਾ ਕੀਤਾ। ਸਾਨੂੰ ਜਿਹੜੇ ਜਿਵੇਂ ਤੁਹਾਨੂੰ ਪਤਾ ਹੈ ਕਿ 13 ਫਰਵਰੀ ਵਾਲੇ 'ਚ ਅਸੀਂ ਸਾਰੇ ਰੁੱਝੇ ਹੋਏ ਹਾਂ। ਸਰਜੀਤ ਫੂਲ ਜੀ ਦਾ ਇਹ ਪਿੰਡ ਸੀਗਾ, ਮੈਂ ਵੀ ਇੱਧਰ, ਅਸੀਂ ਨੇੜੇ ਤੇੜੇ ਸੀਗੇ। ਰੁਲਦੂ ਸਿੰਘ ਨੂੰ ਵੀ ਅਸੀਂ ਬੇਨਤੀ ਕੀਤੀ, ਇੱਧਰੋਂ ਮਾਨਸਾ ਤੋਂ ਇੱਧਰ ਆਏ ਨੇ, ਅਸੀਂ ਕੀਤਾ ਸੈੱਟ ਇੱਥੇ ਕਿ ਬਰਨਾਲੇ ਸਾਨੂੰ ਜਾਣਾ ਜਿਹੜਾ ਸਮਾਂ ਜ਼ਿਆਦਾ ਲੱਗਣਾ, ਇੱਥੇ ਫੂਲ ਅਸੀਂ ਕੀਤਾ। ਮੰਗਾਂ ਕਿਹੜੇ ਅਧਿਕਾਰੀ ਇੱਥੇ ਪਹੁੰਚੇ? ਮੰਗ ਤਾਂ ਕੋਈ ਹੈ ਹੀ ਨਹੀਂ, ਮੰਗ ਉਹੀ ਆ ਵੀ ਰਿਹਾ ਕਰਨ ਦੀ ਇਕੱਲੀ? ਨਹੀਂ ਜੀ, 3 ਮੰਗਾਂ ਜੀ। ਪਹਿਲੀ ਰਿਹਾ ਕਰਨ ਵਾਲੀ, ਦੂਜੀ ਜਿਹੜੀ ਹੈਗੀ ਹੈ, ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਦੀ ਗ੍ਰਿਫਤਾਰੀ ਕੀਤੀ ਉਹ ਸਾਰੇ ਦੇ ਸਾਰੇ ਰਿਲੀਜ਼ ਕਰਨ ਵਾਲੀ 3 ਤਰੀਕ ਨੂੰ। ਤੀਜੀ ਜੋ ਉੱਥੇ ਨੁਕਸਾਨ ਕੀਤਾ, ਕੋਈ ਵਹੀਕਲ ਭੰਨਿਆ, ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੀ, ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨ ਦੀ। ਇਹ 3 ਮੰਗਾਂ ਤੇ ਲਿਖਤੀ ਸਮਝੌਤਾ ਹੋਇਆ, ਸਾਈਨ ਹੋਇਆ ਦੋਨੇ ਤਰ੍ਹਾਂ ਦੇ। ਤਿੰਨੇ ਹੀ ਮੰਗਾਂ ਹੁਣ ਹੈਗੀ ਵੀ ਜੇ 3 ਮੰਗਾਂ ਦਾ ਨਿਪਟਾਰਾ ਆਥਣ ਤੱਕ ਹੋ ਜਾਂਦਾ, ਅਸੀਂ ਆਥਣ ਤੱਕ ਵੇਟ ਕਰਾਂਗੇ ਸ਼ਾਮ ਤੱਕ, ਫਿਰ ਓਕੇ ਹੈ। ਜੇ ਨਿਪਟਾਰਾ 3 ਦਾ ਨਹੀਂ ਹੁੰਦਾ ਕੋਈ, ਫਿਰ ਗਾਹਾਂ ਜਿਹੜਾ ਅਸੀਂ ਦੁਬਾਰੇ ਬੈਠ ਕੇ ਫਿਰ ਗਾਹਾਂ ਕਰਾਂਗੇ। ਤਿੰਨੇ ਜ਼ਰੂਰੀ ਹੈ ਵੀ ਇੱਕ ਅੱਧੀ ਮੰਗਣ ਲਈ ਤਾਂ ਵੀ ਕੋਈ ਨਹੀਂ ਚੱਲਦਾ? ਨਹੀਂ ਜੀ, ਕੋਈ ਤਿੰਨੇ ਜ਼ਰੂਰੀ ਹੈ। ਕਿਹੜੇ ਜੀ ਇੰਨਾ ਟਾਈਮ ਤਿੰਨੇ ਜੀ ਇੰਨਾ ਟਾਈਮ ਕਿਉਂ ਲੈ ਰਿਹਾ ਪ੍ਰਸ਼ਾਸਨ ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ? ਤਿੰਨਾਂ 'ਚ ਪੁੱਛਦੇ ਹੋ ਤੁਸੀਂ? ਤਿੰਨਾਂ ਦਾ ਮੈਂ ਦੱਸਦਾ, ਪਹਿਲਾਂ ਤਾਂ ਹੈਗਾ ਵੀ ਅੱਜ 10 ਤਰੀਕ ਨੂੰ ਉਹਦੀ ਰਿਹਾਈ ਹੋਵੇ। ਦੂਜੀ ਸੈਕੰਡ ਹੈਗੀ ਹੈ ਵੀ ਜਿਹੜੇ ਉਸ ਦਿਨ 3 ਤਰੀਕ ਨੂੰ ਕੋਈ ਜੇ ਨਵਾਂ ਪਰਚਾ ਪਾਇਆ ਕੋਈ ਜਾਂ ਕੋਈ ਬੰਦੇ ਅਰੈਸਟ ਕੀਤੇ ਆ, ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ। ਤੇ ਤੀਜਾ ਜਿਹੜਾ ਹੈਗਾ, ਜਿਹੜਾ ਨੁਕਸਾਨ ਕਿ ਉਹ ਹੋਇਆ ਕਿਸੇ ਦਾ ਵੀ, ਕਿਸੇ ਵਹੀਕਲ ਦਾ ਨੁਕਸਾਨ ਹੋਇਆ, ਕਿਸੇ ਕੈਮਰੇ ਦਾ ਨੁਕਸਾਨ ਹੋਇਆ, ਉਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ। ਇਹ 3 ਮੰਗਾਂ ਸਰ ਜੀ, ਤੁਸੀਂ ਪ੍ਰਸ਼ਨ ਕਰਿਆ ਪ੍ਰਸ਼ਾਸਨ ਨੂੰ ਵੀ ਜਦੋਂ ਲਿਖਤੀ ਹੋ ਗਿਆ ਸੀ ਫਿਰ ਅੱਜ ਵਾਲੀ ਮੀਟਿੰਗ ਦਾ ਕਰਦੇ ਜੀ ਟੌਪਿਕ ਗੱਲ ਬਣਦਾ ਸੀ? ਮੈਂ ਕਰਦਾ। ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਸਾਡੀ ਚੌਥੀ ਮੀਟਿੰਗ ਹੈ। 2 ਤਾਂ ਉਦੋਂ ਪਹਿਲਾਂ ਹੀ ਹੋ ਗਈ ਕਿ ਬਰਨਾਲੇ ਇੱਕ ਦਿਨ ਪਹਿਲਾਂ ਹੋ ਗਈ, ਦੂਜੇ ਦਿਨ ਮੀਟਿੰਗ ਹੋਈ, ਫਿਰ ਲੱਖਾ ਜੀ ਨਾਲ ਉੱਥੇ ਦੇਖਿਆ 3 ਤਰੀਕ ਨੂੰ ਉੱਥੇ ਮੀਟਿੰਗ, ਵੱਡੀ ਮੀਟਿੰਗ ਹੋਈ ਹੈ ਜੀ ਲੋਕਾਂ ਦੇ ਇਕੱਠ 'ਚ। ਅੱਜ ਚੌਥੀ ਮੀਟਿੰਗ ਹੈ। ਮੈਂ ਆਸ ਰੱਖਦਾ ਵੀ ਇਹਦੇ ਚੰਗੇ ਨਤੀਜੇ ਨਿਕਲਣਗੇ। ਮੈਂ ਆਪਦੇ ਵੱਲੋਂ ਪ੍ਰਸ਼ਾਸਨ ਨੇ ਅੱਜ ਭਰੋਸਾ ਚੰਗੇ ਮੇਰੀ ਗੱਲ, ਮੈਂ ਕੁਝ ਨਹੀਂ ਕਹਿਣਾ, ਚੰਗੇ ਨਤੀਜੇ ਨਿਕਲਣਗੇ, ਚੰਗੇ ਸੋਚਿਆ ਜਾਊਗਾ, ਚੰਗਾ ਹੀ ਹੋਊਗਾ। ਨਹੀਂ, ਪ੍ਰਸ਼ਾਸਨ ਨੂੰ ਤੁਸੀਂ ਇਹ ਸਵਾਲ ਤਾਂ ਕੀਤਾ ਹੋਊਗਾ ਜਦੋਂ ਉੱਥੇ ਲਿਖਤੀ ਨਿਬੜ ਗਿਆ ਸੀ, ਤਾਂ ਅੱਜ ਵਾਲੀ ਮੀਟਿੰਗ ਦਾ ਕੀ ਤੁੱਕ ਹੈ? ਦੇਖੋ, ਜੋ ਅੰਦਰ ਦਾ ਲਾਂਬੋ ਲਾਂਬੀ ਹੁੰਦੇ ਹੀ ਹੁੰਦੇ ਆ, ਸਾਰਾ ਕੁਝ ਹੀ ਹੁੰਦਾ ਹੈਗਾ, ਉਹ ਗਿਲਾ ਵੀ ਰੱਖਦੇ ਹੁੰਦੇ ਆ, ਸਾਰਾ ਕੁਝ ਰੱਖਿਆ ਕਰਦੇ ਆ। ਮੇਰਾ ਕਹਿਣ ਦਾ ਮਤਲਬ ਚੰਗੇ ਨਤੀਜੇ ਨਿਕਲਣਗੇ। ਜੇ ਨਾ ਮੰਨੇ ਜੀ ਫਿਰ ਅਸੀਂ ਕਿਹੜਾ ਮੱਕੀ ਗੁੱਡਣੀ ਹੈ, ਇਸੇ ਕੰਮ ਤੇ ਆ ਅਸੀਂ। ਕਿਤੇ ਨਾ ਆ ਸਾਰੇ ਖੜਿਆ ਇਸੇ ਕੰਮ ਤੇ ਅਸੀਂ ਵੀ। ਜੇ ਪ੍ਰਸ਼ਾਸਨ ਨੇ 13 ਨੂੰ ਉਧਰ ਵੀ ਸੰਘਰਸ਼ ਚੱਲਣਾ ਦਿੱਲੀ ਕੋਈ ਗੱਲ ਨਹੀਂ, ਅਸੀਂ 16 ਨੂੰ ਬੰਦ ਵੀ ਕਰ ਰਹੇ ਹਾਂ। ਮੇਰੀ ਗੱਲ ਸੁਣ ਕੇ 18 ਨੂੰ ਸਾਡੀ ਫੇਰ ਮੀਟਿੰਗ ਹੈ ਸਾਡੇ ਮੋਰਚੇ ਦੀ, ਤੇ ਅਸੀਂ ਕਿਹੜਾ ਘਰੇ ਬੈਠੇ ਇਸੇ ਕੰਮ ਤੇ ਕੋਈ ਫਰਕ ਨਾ। ਲੋਕ ਸਾਡੇ ਨਾਲ ਨੇ, ਨੌਜਵਾਨ ਸਾਡੇ ਨਾਲ ਨੇ, ਨੌਜਵਾਨੀ ਹੈਗੀ ਤੁਹਾਨੂੰ ਹੈ। ਬੇਨਤੀ ਆ, ਏਜੰਡੇ ਨਾ ਚਲਾਓ, ਸ਼ਾਸ਼ਾਂ ਤਹਿਤ ਇਹ ਪੱਤਰਕਾਰੀ ਨਹੀਂ ਹੁੰਦੀ, ਠੀਕ ਆ ਨਾ। ਬਹੁਤ ਬੰਦਿਆਂ ਨੇ ਏਜੰਡੇ ਚ ਲਾਏ ਮਿੱਥ ਕੇ, ਉਹ ਤਾਂ ਜੀ ਐਂ ਹੋ ਜਾਊਗਾ ਜੀ, ਸ਼ੱਕੀ ਆ ਜੀ, ਅਸੀਂ ਬੋਲੇ ਕੁਛ 10 ਤਾਂ ਇੱਕੋ ਯਾਰ, ਅਸੀਂ ਭੱਜ ਗਏ, ਅਸੀਂ ਵੀ ਖੜੇ ਆ, ਲੜਾਂਗੇ, ਠੀਕ ਆ ਨਾ। ਬਾਕੀ ਕੱਲਾ ਭਾਨੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ, ਭਾਨੇ ਨੂੰ ਪਰਚੇ ਰੱਦ ਕਰਾਉਣ ਦਾ ਵੀ ਹੈ। ਤਲਵਾਰੋਂ ਵੀ ਲਮਕੀ ਗਈ, ਫਿਰ ਗੱਲ ਤਾਂ ਉੱਥੇ ਖੜੀ ਹੈ ਨਾ। ਕਹਾਂ ਪਰਚੇ ਰੱਦ ਕਰਾ ਕੇ ਉਹਦੀ ਕੈਂਸਲੇਸ਼ਨ ਭਰ ਕੇ ਉਹ ਕੋਰਟ 'ਚ ਕਿਵੇਂ ਲਿਜਾਣੇ ਆ, ਉੱਥੋਂ ਰੱਦ ਕਰਾਉਣੇ ਆ, ਗੱਲ ਉੱਥੋਂ ਤੱਕ ਖੜੀ ਆ, ਅਸੀਂ ਉੱਥੋਂ ਤੱਕ ਖੜੇ ਆ। ਕਿਹੜੇ ਅਧਿਕਾਰੀਆਂ ਨਾਲ ਗੱਲ ਹੋਈ? ਕਿਹੜੇ ਅਧਿਕਾਰੀ ਪੁਲਿਸ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਮੀਟਿੰਗ? ਇੱਥੇ ਤਾਂ SSP ਬਠਿੰਡਾ, SP ਬਠਿੰਡਾ,
ਬਈ ਜੀ ਇੱਕ ਜਿਹੜਾ ਬੜਵਾਰ ਟੋਲ ਪਲਾਜ਼ੇ ਵਾਲੇ ਮਾਮਲੇ ਨੂੰ ਲੈ ਕੇ ਧਨੌਲੇ ਪਰਚਾ ਹੋਇਆ ਸੀਗਾ, ਉਸ ਤੋਂ ਬਾਅਦ ਤੁਹਾਡੀ ਪ੍ਰੈਸ ਕਾਨਫਰੰਸ ਵੀ ਹੁੰਦੀ ਆ, ਉਹਦੇ ਤੇ ਕੋਈ ਗੱਲਬਾਤ ਹੋਈ? ਉਹੀ ਆ ਗੱਲ, ਖਾਰਜ ਹੋਊਗਾ ਉਹ। ਖਾਰਜ ਜਿੰਨਾ ਚਿਰ ਨਹੀਂ ਹੁੰਦਾ ਉਹਨਾਂ ਚਿਰ ਕੋਈ ਨਿਬੇੜਾ ਨਹੀਂ ਹੋਊਗਾ ਜੀ। ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ 3 ਤਰੀਕ ਨੂੰ ਵੀ ਪਰਚਾ ਹੋਇਆ ਉਹ ਵੀ ਵਿੱਚੇ ਹੀ ਆ ਇਹਦੇ, ਉਹ ਐ ਨਹੀਂ ਵੀ ਪਾਸੇ ਆ ਉਹ। ਬਾਕੀ ਜਿਹੜਾ ਜਿਵੇਂ ਏਜੰਡਾ ਚਲਾਉਣ ਵਾਲੀ ਲੱਖੇ ਨੇ ਗੱਲ ਕੀਤੀ ਹੈ ਵੀ ਜਿਹੜਾ ਇਹ ਜਾਂ ਵੀ ਜੀ ਇਹ ਫਲਾਨਾ ਬੰਦਾ ਕਿਵੇਂ ਪਹੁੰਚ ਗਿਆ, ਸਰਜੀਤ ਕਿਵੇਂ ਪਹੁੰਚ ਗਿਆ, ਲੱਖਾ ਕਿਵੇਂ ਪਹੁੰਚ ਗਿਆ, ਬਾਕੀ ਨਹੀਂ ਪਹੁੰਚ ਸਕੇ, ਇਹ ਕੋਈ ਮੈਨੂੰ ਲੱਗਦਾ ਵੀ ਸ਼ੱਕ ਖੜਾ ਕਰਨਾ ਵੀ ਦਾ ਭਾਵ ਫਿਰ ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਗਏ ਅਸੀਂ ਤਾਂ ਭਾਵ ਮੈਂ ਗਿਆ, ਕਾਕਾ ਕੋਰੜਾ ਗਿਆ, ਲੱਖਾ ਗਿਆ, ਉਧਰ ਆਪਣਾ ਜਸਵਿੰਦਰ ਲੌਂਗੋਵਾਲ ਗਿਆ, ਮਤਲਬ ਜੇ ਕੋਈ ਜਾਵੜਿਆ ਆਪਣੀ ਹਿੰਮਤ ਨਾਲ ਆਪਣੀ ਚੌਕਸੀ ਨਾਲ ਜਾਵੜਿਆ, ਪਾਸੇ ਆਸੇ ਦੀ ਹੋ ਕੇ ਜਾਵੜਿਆ, ਫਿਰ ਉਹਨੂੰ ਐ ਨਾ ਤਾਂ ਬਣਾਓ ਨਾ ਵੀ ਉਹ ਸਰਕਾਰ ਨਾਲ ਮਿਲਿਆ ਹੋਇਆ ਉਹ। ਸੋ ਇਹੋ ਜਿਹਾ ਮੈਨੂੰ ਲੱਗਦਾ ਵੀ ਜੇ ਮੀਡੀਆ 'ਚ ਚੱਲਦਾ ਹੈ ਉਹਦਾ ਨੁਕਸਾਨ ਹੁੰਦਾ, ਉਹਦਾ ਪਬਲਿਕ ਨੂੰ ਨੁਕਸਾਨ ਹੁੰਦਾ ਉਹਦਾ। ਸਾਡੀ ਬੇਨਤੀ ਹੈ ਵੀ ਕਿੰਨੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਅੱਜ ਸ਼ਾਮ 12 ਵਜੇ ਤੱਕ ਨੂੰ ਵੇਖੋ ਜੀ 10 ਤਰੀਕ ਜਿਹੜੀ ਖਤਮ ਹੋਊਗੀ ਰਾਤ ਦੇ 12 ਵਜੇ ਖਤਮ ਹੁੰਦੀ ਹੈ। ਜੇ 12 ਵਜੇ ਨੂੰ ਰਿਹਾਈ ਹੋਊਗੀ ਤਾਂ ਸਮਝੌਤਾ ਲਾਗੂ ਹੋ ਗਿਆ, ਜੇ ਰਾਤ ਦੇ 12 ਵਜੇ ਤੱਕ ਰਿਹਾਈ ਨਹੀਂ ਹੁੰਦੀ ਫਿਰ ਸਮਝੌਤੇ ਤੋਂ ਭੱਜ ਗਈ। ਠੀਕ ਹੈ, ਥੈਂਕ ਯੂ। ਪੰਜਾਬ ਦਾ ਅੱਜ ਅਹਿਮ ਮੁੱਦਾ ਬਣਿਆ ਹੋਇਆ ਭਾਨਾ ਸਿੱਧੂ। ਪੰਜਾਬ ਦੇ ਵਿੱਚੋਂ ਭਾਨਾ ਸਿੱਧੂ ਨੂੰ ਚੁੱਕਿਆ ਜਾਂਦਾ ਤੇ ਵੱਡਾ ਇਕੱਠ ਹੁੰਦਾ, ਕਲੈਸ਼ ਹੁੰਦਾ ਤੇ ਉਸ ਤੋਂ ਬਾਅਦ 18 ਬੰਦਿਆਂ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ ਤੇ ਅੱਜ ਜਾਣੀ ਕਿ 10 ਤਰੀਕ ਨੂੰ ਭਾਨਾ ਸਿੰਘ ਸਿੱਧੂ ਨੂੰ ਛੱਡਣ ਦੀ ਜਿਹੜੀ ਕਿ ਲਿਖਤੀ ਰੂਪ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਨਾਲ ਪ੍ਰਸ਼ਾਸਨ ਨੇ ਗੱਲਬਾਤ ਕੀਤੀ ਸੀ। ਸਾਡੇ ਨਾਲ ਕਾਕਾ ਸਿੰਘ ਕੋਰੜਾ ਸਿੱਧੂਪੁਰ ਤੋਂ ਮੌਜੂਦ ਨੇ, ਉਸ ਦਿਨ ਵੀ ਵਿੱਚ ਸ਼ਾਮਲ ਸੀ ਤੇ ਅੱਜ ਵਾਲੀ ਮੀਟਿੰਗ ਦੇ ਵਿੱਚ ਵੀ ਸ਼ਾਮਲ ਨੇ। ਕੋਰੜਾ ਸਾਹਿਬ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਤੁਹਾਡੇ ਵੀ ਚੈਨਲ ਦਾ ਕਿ ਲਗਾਤਾਰ ਤੁਹਾਨੂੰ ਸਾਰੀ ਗੱਲ ਦਾ ਪਤਾ ਹੈ। ਤੁਸੀਂ ਮੈਨੂੰ ਲੱਗਦਾ ਵੀ ਪਿੰਡ ਕੋਟਦੋਨਾ ਦੇ ਵਿੱਚੋਂ ਹੀ ਜਿੰਨੇ ਆਪਾਂ ਪ੍ਰੋਗਰਾਮ ਦਿੱਤੇ ਆ, 2 ਪ੍ਰੋਗਰਾਮ ਹੋ ਚੁੱਕੇ ਆ ਭਾਨਾ ਸਿੱਧੂ ਦੇ ਹੱਕ ਦੇ ਵਿੱਚ, ਜਿਹੜੇ ਪੰਜਾਬ ਦੇ ਲੋਕ ਗਏ ਨੇ ਉਹ ਸਾਰਾ ਤੁਹਾਨੂੰ ਪਤਾ ਹੈ। ਆਪਣਾ ਕੋਟਦੋਨਾ ਦੇ ਵਿੱਚ ਇੱਕ ਮੀਟਿੰਗ ਹੋ ਗਈ ਸੀ, ਸਾਰੀਆਂ ਫੋਰਮਾਂ ਦੇ ਜਿਹੜੇ ਉੱਥੇ ਪਹੁੰਚੇ ਸੀ, ਪਿੰਡ ਦੀ ਪੰਚਾਇਤ ਦੀ, ਉਹਦੇ ਪਰਿਵਾਰ ਦੀ। ਉੱਥੇ ਇੱਕ ਐਲਾਨ ਕੀਤਾ ਸੀ ਕਿ ਅਸੀਂ 5 ਤਰੀਕ ਨੂੰ ਸੰਗਰੂਰ ਦੇ ਵਿੱਚ ਉਹਦੀ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ, ਪਰ ਉਹਦੇ ਜਿਹੜੇ ਭਾਨਾ ਸਿੱਧੂ ਦੇ ਪਰਚੇ ਸੀ ਉਹ 3 ਸੀਗੇ, ਚੌਥੇ ਬਾਰੇ ਸਾਨੂੰ ਨਹੀਂ ਸੀ ਜਾਣਕਾਰੀ। ਜਦੋਂ ਅੱਜ ਸ਼ਾਮ ਨੂੰ ਸਾਰੇ ਲੀਡਰ ਘਰੇ ਆਏ ਆ, ਵਰਕਰ ਲੋਕ ਗਏ ਨੇ, ਲੋਕਾਂ ਦੇ ਵਿੱਚ ਇਹ ਰੋਸ ਹੋਇਆ ਕਿ ਇਹ ਬੜਾ ਇਕੱਠ ਦਾ ਅਸਰ ਦੂਜੇ ਲੁੱਟ ਹੋਇਆ, ਛੱਡਣਾ ਤਾਂ ਭਾਨਾ ਸਿੱਧੂ ਨੂੰ ਰਿਹਾ ਕਰਨਾ ਚਾਹੀਦਾ ਸੀ, ਉਲਟਾ ਉਹ 'ਤੇ ਪਰਚਾ ਹੋ ਗਿਆ। ਤਾਂ ਉਹਦੀ ਅਸੀਂ ਦੁਬਾਰਾ ਫਿਰ ਮੀਟਿੰਗ ਕਰਕੇ ਫੈਸਲਾ ਕੀਤਾ ਕਿ ਇਹਨੂੰ ਫੌਰੀ ਇਹਨੂੰ ਜਿਹੜੀ 5 ਵਾਲੀ ਆ ਉਹਨੂੰ 3 ਕੀਤਾ ਜਾਵੇ। ਉਹ ਅਸੀਂ 3 ਦੀ ਡੇਟ ਦਾ ਐਲਾਨ ਕੀਤਾ। 3 ਦੀ ਤੁਹਾਨੂੰ ਸਾਰਾ ਹੀ ਪਤਾ ਵੀ ਜਿਹੜੇ ਸਰਕਾਰ ਨੇ ਪੂਰਾ ਜ਼ੋਰ ਲਾਇਆ ਰੋਕਣ ਦਾ, ਸ਼ਾਮ ਤੱਕ ਵੀ ਕੋਈ ਕਿਸਾਨ ਜਾਂ ਕੋਈ ਵਰਕਰ ਜਾਂ ਕੋਈ ਨੌਜਵਾਨ ਜਿਹੜਾ ਉਹਦੀ ਹਮਾਇਤ 'ਤੇ ਜਾਂਦਾ ਭਾਨਾ ਸਿੱਧੂ ਸੰਗਰੂਰ ਨਾ ਪਹੁੰਚ ਸਕੇ। ਪਰ ਲੋਕ ਰੋਕਾਂ ਜਿੰਨੀਆਂ ਵੀ ਇਹਨਾਂ ਨੇ ਲਾਈਆਂ ਤੋੜ ਕੇ, ਲੋਕ ਕਣਕਾਂ ਵਿੱਚ ਦੀ, ਸੋਇਆਂ ਕੱਸੀਆਂ ਦੇ ਵਿੱਚ ਦੀ ਹੁੰਦੇ ਹੋਏ ਆਪਦੇ ਵਹੀਕਲ ਭੰਨ ਤੋੜ ਕਰਵਾ ਕੇ ਜਾਣੇ ਸੰਗਰੂਰ ਦੇ ਮੁੱਖ ਮੰਤਰੀ ਦੀ ਕੋਠੇ 'ਤੇ ਜਿਹੜਾ ਘਿਰਾਓ ਦੇ ਪ੍ਰੋਗਰਾਮ 'ਚ ਸਫਲ ਹੋਏ, ਪ੍ਰੋਗਰਾਮ ਕਰਨ 'ਚ ਕਾਮਯਾਬ ਰਹੇ। ਉਹਦੇ ਇੱਕ ਸ਼ਾਮ ਨੂੰ ਸਾਡੇ ਕੋਲ ਜਿਹੜਾ ਸਮਝੌਤੇ ਦੀ ਗੱਲ ਕੀਤੀ ਤੁਸੀਂ, ਉਹਦੇ ਇੱਕ ਸਮਝੌਤਾ ਹੋਇਆ ਸੀਗਾ ਕਿ ਜਿੰਨੇ ਉਹਤੇ ਪਰਚੇ ਆ ਜਾਣੇ ਬਿਨਾਂ ਸ਼ਰਤ ਰਿਹਾ ਵਾਲੀ ਗੱਲ, ਅਸੀਂ ਉਹਨੂੰ ਕਿਹਾ ਸੀ ਵੀ ਅਸੀਂ ਕੋਈ ਉਹ ਨਹੀਂ ਕਰਨਾ, ਸਾਨੂੰ ਬੰਦੇ 10 ਤਰੀਕ ਨੂੰ ਆਉਣਾ ਚਾਹੀਦਾ ਬਾਹਰ। ਇਹ ਅੱਜ ਉਹੀ ਜਿਹੜੀ ਸਾਡੀ ਮੁੜ ਕੇ ਅੱਜ ਫੂਲ ਦੇ ਰਾਮਪੁਰਾ ਫੂਲ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ, SSP ਜਿਹੜਾ ਗਿੱਲ ਆਪਣਾ ਬਠਿੰਡੇ ਦਾ, ਉਹਨੇ ਜ਼ਿੰਮੇਵਾਰੀ ਲੈਤੀ ਆ ਕਿ ਹੁਣ ਤੁਹਾਨੂੰ ਤਾਹਾਂ ਕਿਸੇ ਹੋਰ ਉੱਚ ਅਧਿਕਾਰੀ ਨਾਲ ਗੱਲ ਲੋੜ ਨਹੀਂ ਕਰਨੀ, ਮੈਂ ਜ਼ਿੰਮੇਵਾਰੀ ਲੈਣਾ। ਅਸੀਂ ਆ ਕਿ ਵੀ ਜ਼ਿੰਮੇਵਾਰੀ ਤਾਂ ਲੈਣੀ, ਕੋਈ ਲੋੜ ਹੀ ਨਹੀਂ, ਤੁਹਾਡੇ ਸਾਈਨ ਹੋਇਆ, ਸਾਡੇ ਸਾਈਨ ਹੋਇਆ। ਮੈਂ ਤਾਂ ਇੱਥੋਂ ਤੱਕ ਸ਼ਬਦ ਕਹੇ ਅੰਦਰ ਕਿ ਸਾਡੇ ਤੁਸੀਂ ਕੋਰੇ ਤੇ ਕਰਵਾ ਲਏ ਯਾਰ, ਉਹਨੂੰ ਅਮਲ ਦੇ ਵਿੱਚ ਲਿਆਓ। ਤਾਂ 10 ਤਰੀਕ ਤੱਕ ਦਾ ਉਹਨਾਂ ਨੇ ਸਾਨੂੰ ਹੁਣ 12 ਵਜੇ ਤੱਕ ਦਾ 11 ਵਜੇ ਤੱਕ ਦਾ ਸਮਾਂ ਦਿੱਤਾ ਹੈ ਕਿ ਕੱਲ੍ਹ ਨੂੰ ਐਤਵਾਰ ਹੈ, ਛੁੱਟੀਆਂ ਹੈ, ਇਹ ਉਹਨਾਂ ਨੇ ਆਪਦਾ ਜਿਹੜਾ ਸਮਾਂ ਲੱਗਿਆ 2-2.5 ਘੰਟੇ ਲੱਗਿਆ। ਇਸ ਕਰਕੇ ਅਸੀਂ ਆਖਿਆ ਵੀ ਦੇਖੋ ਜਦੋਂ ਸਰਕਾਰ ਛੱਡਣ 'ਤੇ ਆ ਜਾਏ ਉਹ ਐਤਵਾਰ ਨੂੰ ਵੀ ਛੱਡ ਦਿੰਦੇ ਹੁੰਦੇ ਆ, ਕੋਈ ਰੌਲਾ ਨਹੀਂ ਗਾ। ਤੁਸੀਂ ਇਹਨੇ ਸਾਰੇ ਜੱਜਾਂ ਤੋਂ ਜਿਹੜੇ ਸਾਈਨ ਕਰਵਾਉਣੇ ਸਾਰਾ ਕੁਛ ਇਹਨਾਂ ਦੇ ਘਰ ਤੁਹਾਡੇ ਕੋਲੇ ਆ। ਉਹ ਹੁਣ ਗਏ ਨੇ ਸਾਡੇ ਨਾਲ ਗੱਲਬਾਤ ਕਰਕੇ, ਮੈਨੂੰ ਇਹ ਲੱਗਦਾ ਵੀ ਵਧੀਆ ਮਾਹੌਲ ਦੇ ਵਿੱਚ ਜਿਹੜੀ ਉਹ ਗੱਲ ਹੋਈ ਹੈ। ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਸ਼ਾਮ ਤੱਕ ਉਹ ਜਿਹੜਾ ਰਿਜ਼ਲਟ ਹੈ ਆ ਜਾਊਗਾ। ਜਿਹੜੇ 2-3 ਕੇਸਾਂ ਦੇ ਜਿਹੜੇ ਅਸੀਂ ਕਿਹਾ ਵੀ ਜਿਹੜੇ 5 ਕੇਸ ਹੋਤੇ ਉਹ ਕੈਂਸਲ ਕਰੋ, ਕਿਵੇਂ ਕਰੋ, ਸਾਨੂੰ ਨਹੀਂ ਲੋਕਾਂ ਦੇ ਵਿੱਚ ਇਹ ਆ ਜਾਣਾ ਚਾਹੀਦਾ ਕਿ ਆ ਜਿਹੜੇ ਪਰਚੇ ਆ ਕੈਂਸਲ ਹੋ ਗਏ। ਖਾਸ ਕਰਕੇ ਜਿਹੜਾ ਉਹ ਆਪਣਾ 3 ਤਰੀਕ ਨੂੰ ਜਿਹੜਾ ਪਰਚਾ ਦਰਜ ਹੋ ਜਾਂਦਾ, 3 ਤਰੀਕ ਨੂੰ ਇੱਕ ਕਲੈਸ਼ ਹੁੰਦਾ, ਉਸ ਤੋਂ ਬਾਅਦ ਇੱਕ ਇਹ ਸਾਹਮਣੇ ਆਉਂਦਾ ਰਿਪੋਰਟ ਦੇ ਵਿੱਚ FIR ਦੇ ਵਿੱਚ ਕਿ ਇੱਕ ਪੁਲਿਸ ਦੇ ਨੌਜਵਾਨ ਦੇ ਉੱਪਰ ਹਮਲਾ ਕੀਤਾ ਗਿਆ ਤੇਜ਼ਧਾਰ ਹਥਿਆਰ ਦੇ ਨਾਲ।
ਹਾਲਾਂਕਿ ਉਹ ਸਾਰਾ ਬਿਆਨ ਆ ਰਿਪੋਰਟ ਸਾਹਮਣੇ ਆ ਜਾਂਦੀ ਆ। 18 ਬੰਦਿਆਂ ਤੋਂ ਬਾਅਦ 150 ਤੋਂ 200 ਬੰਦੇ ਦੇ ਉੱਪਰ ਅਣਪਛਾਤੇ ਦੇ ਉੱਪਰ ਜਿਹੜਾ ਪਰਚਾ ਦਰਜ ਕਰ ਦਿੱਤਾ ਇਹਨਾਂ। ਉਸ ਨੂੰ ਲੈ ਕੇ ਵੀ ਕੋਈ ਚਰਚਾ ਹੋਈ? ਹਾਂ, ਉਹ ਤਾਂ ਜ਼ਰੂਰੀ ਸੀ ਉਹ ਚਰਚਾ ਹੋਣੀ ਕਿ ਜਿਹੜਾ 3 ਤਰੀਕ ਨੂੰ ਹੋਇਆ, ਚਾਹੇ ਉਹ ਇਧਰੋਂ ਪੁਲਿਸ ਵੱਲੋਂ ਹੋਇਆ, ਚਾਹੇ ਇਧਰੋਂ ਸਾਡੇ ਨੌਜਵਾਨਾਂ ਵੱਲੋਂ ਹੋਇਆ, ਕਿਸੇ ਜਾਂ ਸਾਡੇ ਕਿਸਾਨ ਆਗੂ ਜਾਂ ਸਾਡੇ ਵਰਕਰਾਂ ਵੱਲੋਂ, ਉਹ ਜਦੋਂ ਹੱਥੋਂ ਪਾਈ ਜਦੋਂ ਰੋਕਦੇ ਸੀ ਗਾਹਾਂ ਬਦਨ ਬੁਦਨ 'ਚ ਹੋਇਆ। ਪਰ ਅਸੀਂ ਇਹ ਕੀਤਾ ਕਿ ਤੁਸੀਂ ਭਾਨਾ ਸਿੱਧੂ ਤੇ ਜਿਹੜੀ ਅਸੀਂ ਕੇਸ ਦੀ ਕਰਦੇ ਹੋ, ਤੁਸੀਂ ਉਹਦੇ ਪਰਿਵਾਰ ਤੇ ਵੀ ਪਰਚਾ ਕਰਤਾ, ਉਹਦੀਆਂ ਭੈਣਾਂ ਤੇ ਵੀ ਪਰਚਾ ਕਰਤਾ, ਉੱਥੋਂ ਦੇ ਸਰਪੰਚ ਤੇ ਵੀ ਕਰਤਾ, ਜਾਂ ਉਸ ਮੋਰਚੇ ਦੀ ਜਿਹੜੀ ਹਮਾਇਤ ਦੇ ਵਿੱਚ ਗਏ ਨੇ ਲੋਕ ਉਹਨਾਂ ਤੇ ਵੀ ਕਰਤਾ, ਅਣਪਛਾਤਿਆਂ ਤੇ ਵੀ ਕਰਤਾ। ਅੱਜ ਇਸ ਜ਼ਿਆਦਾ ਸਾਡੀ ਇਹ ਸੀਗੀ ਕਿ ਪਹਿਲਾਂ ਉਹ ਵੀ ਰੱਦ ਕਰੋ। ਉਹ ਸਾਨੂੰ ਇਹ ਕੀਤੀ ਹੈ ਕਿ ਆਥਣ ਤੱਕ ਤੁਹਾਨੂੰ ਇਹ ਜਿਹੜੇ ਉਹ ਕੈਸਲਿੰਗ ਭਰ ਕੇ ਆ ਜੂਗੀ ਕਿ ਉਹ ਰੱਦ ਹੋ ਜਾਊਗਾ। ਬੜਬੜ ਵਾਲਾ ਜਿਹੜੇ ਮੋਰਚੇ ਦੇ ਵਿੱਚ ਸਾਡੇ ਤੇ ਪਰਚੇ ਹੋਏ ਆ, ਚਾਹੇ ਉਹ ਅਣਪਛਾਤਿਆਂ ਤੇ ਹੋਇਆ, ਚਾਹੇ ਬਾਈ ਨੇਮ ਹੋਇਆ, ਉਹ ਖਾਸ ਕਰਕੇ ਅਸੀਂ ਉਹ ਪਰਿਵਾਰ ਵਾਲਾ ਜ਼ਿਕਰ ਪੂਰਾ ਕੀਤਾ ਐਸਐਸਪੀ ਨਾਲ ਵੀ ਇਹਨੂੰ ਕੈਸਲਿੰਗ ਭਰੋ। ਤੁਸੀਂ 13 ਤਰੀਕ ਨੂੰ ਐਲਾਨ ਕਰੀ ਬੈਠੇ ਹੋ ਕਿ ਦਿੱਲੀ ਜਾਣਾ। ਜੇਕਰ 13 ਤਰੀਕ ਇਸ ਕੇਸ ਦੇ ਵਿੱਚ ਆਉਂਦੀ ਹੈ ਤਾਂ ਫਿਰ ਇੱਧਰਲੀ ਕੀ ਲੜਾਈ ਲੜੋਗੇ ਜਾਂ ਉੱਧਰਲੀ ਲੜਾਈ ਲੜੋਗੇ? ਨਹੀਂ, ਲੜਾਈ ਦੇਖੋ ਸਾਰੀ ਸਾਂਝੀ ਹੈ। ਜੇ ਸਾਡੇ ਨੌਜਵਾਨ ਹੀ ਨਿਰਾਸ਼ ਹੁੰਦੇ ਨੇ, ਨੌਜਵਾਨ ਜੇਲ੍ਹ 'ਚ ਬੈਠੇ ਨੇ, ਤਾਂ ਸਾਡਾ ਉਹ ਥੋੜ੍ਹਾ ਪ੍ਰੋਗਰਾਮ ਫਿੱਕਾ ਪੈ ਸਕਦਾ। ਅਸੀਂ ਜ਼ੋਰ ਇਸੇ ਕਰਕੇ ਦਿੱਤਾ ਕਿ ਉਹ ਜਿਹੜੇ ਨੌਜਵਾਨ ਤੇ ਪਰਚੇ ਪਾਏ ਆ, ਜਦੋਂ ਮੰਨ ਹੀ ਗਈ ਸਰਕਾਰ ਕਿ ਬਦਲਾਖੋਰੀ ਜੋ ਸਿਆਸੀ ਤੌਰ ਤੇ ਪਾਏ ਨੇ ਤਾਂ ਉਹਨੂੰ ਛੱਡ ਦੇਣਾ ਚਾਹੀਦਾ, ਪਰਚੇ ਵਾਪਸ ਰੱਦ ਲੈਣੇ ਚਾਹੀਦੇ। ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ ਦਿੱਲੀ ਨੂੰ 13 ਤਰੀਕ ਨੂੰ। ਸਾਨੂੰ ਉਮੀਦ ਹੈ ਕਿ ਵੱਡੇ ਪੱਧਰ ਤੇ ਨੌਜਵਾਨ 13 ਤਰੀਕ ਨੂੰ ਸਾਡੇ ਨਾਲ ਜਾਣਗੇ, ਹਰ ਹਾਲਤ ਜਾਣਗੇ। ਤੁਸੀਂ ਕਿਹਾ ਕਿ ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ। ਪਹਿਲਾਂ ਦੀ ਤਰ੍ਹਾਂ ਤਾਂ ਨਹੀਂ ਹੋਊਗਾ ਕਿ ਨੌਜਵਾਨ ਤੁਹਾਡੇ ਨਾਲ ਚਲੇ ਜਾਣ? ਤੁਸੀਂ ਕਹਿੰਦੇ ਹੋ ਖਨੌਰੀ ਬਾਰਡਰ ਤੇ ਬਹਿ ਜਾਓ, ਸ਼ੰਭੂ ਬਾਰਡਰ ਤੇ ਬਹਿ ਜਾਓ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਹੈ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਹੈ। ਮੈਨੂੰ ਲੱਗਦਾ ਵੀ ਅੱਜ ਜਿਹੜੇ ਉਹ ਹਾਲਾਤ ਆਪਾਂ ਉਸ ਮੋਰਚੇ ਦੀ ਗੱਲ ਕਰਦੇ ਹਾਂ, 13 ਮਹੀਨੇ ਵਾਲੀ ਗੱਲ ਕਰਦੇ ਹਾਂ, ਮੈਨੂੰ ਲੱਗਦਾ ਵੀ ਜਿਹੜੇ ਬਿਆਨਬਾਜ਼ੀ ਹੋਈ ਹੈ, ਹੋ ਸਕਦਾ ਹੁਣ ਤਾਂ ਉਹ ਮੋਰਚੇ ਦੇ ਵਿੱਚੋਂ ਆਟੋਮੈਟਿਕ ਹੀ ਬਾਹਰ ਹੋ ਗਏ ਜਿਹੜਿਆਂ ਦੀ ਬਿਆਨਬਾਜ਼ੀਆਂ ਕੀਤੀਆਂ। ਇਹ ਸਾਫ਼ ਹੋ ਗਿਆ ਕਿ ਕਿਸਾਨੀ ਮੁੱਦਿਆਂ ਤੇ ਉਹ ਸੀਰੀਅਸ ਨਹੀਂ, ਸਿਰਫ ਨੌਜਵਾਨਾਂ ਨੂੰ ਦੇਖਣਾ ਨਹੀਂ ਚਾਹੁੰਦੇ ਜਾਂ ਕਿਉਂ ਬਿਆਨਬਾਜ਼ੀ ਹੋਈ ਹੈ। ਇਹ ਐਤਕੀ ਜਿਹੜੇ ਦੋਨੇ ਫੋਰਮਾਂ ਵੱਲੋਂ ਸਾਡਾ ਪ੍ਰੋਗਰਾਮ ਦਿੱਤਾ ਹੋਇਆ, ਨੌਜਵਾਨਾਂ ਨੂੰ ਅਸੀਂ ਉਹਨਾਂ ਦੀ ਰਾਏ ਦੇ ਨਾਲ ਲੈ ਕੇ ਚੱਲਾਂਗੇ। ਉਹਨਾਂ ਦੇ ਜਿਹੜੀ ਗੱਲਬਾਤ ਡਿਸਕਸ ਕੀਤੀ, ਉਹਨਾਂ ਨੂੰ ਜਿੰਨਾ ਮਾਨ ਸਤਿਕਾਰ ਬਣਦਾ ਹੱਕ ਹੈ ਉਹ ਮਿਲੂਗਾ। ਮੈਨੂੰ ਨਹੀਂ ਲੱਗਦਾ ਕਿ ਪਿਛਲੇ ਮੋਰਚੇ ਵਾਲੇ ਸਵਾਲ ਉੱਠਣਗੇ, ਐਤਕੀ ਨਹੀਂ ਉੱਠਦੇ। ਤਾਂ ਬਹੁਤ ਬਿਆਨਬਾਜ਼ੀ ਹੋ ਰਹੀ ਨੇ, ਐਤਕੀ ਖਾਸ ਹੋ ਰਹੀ ਹੈ ਵੀ ਉਹ ਜਾ ਹੀ ਨਹੀਂ ਰਹੇ। ਇਹ ਤਾਂ ਮੈਂ ਪਹਿਲੀ ਵਾਰ ਵੇਖਿਆ ਪੰਜਾਬ ਸਰਕਾਰ ਰੋਕ ਸਕੇ, ਹਰਿਆਣਾ ਰੋਕੇ, ਕੇਂਦਰ ਰੋਕੇ, ਸਾਨੂੰ ਕੁੱਟੇ, ਸਾਨੂੰ ਮਾਰੇ। ਤੇ ਪਹਿਲੀ ਵਾਰ ਇਹ ਹੋ ਰਿਹਾ ਵੀ ਦੂਜੇ ਖੁਸ਼ ਹੋ ਰਹੇ ਨੇ ਵੀ ਇਹ ਮਰਨਗੇ, ਇਹ ਕੁੱਟੇ ਜਾਣ। ਕੌਣ ਖੁਸ਼ ਹੋ ਰਿਹਾ? ਇਹ ਜਿਹੜਿਆਂ ਦੇ ਬਿਆਨਬਾਜ਼ੀ ਆ ਰਹੀ ਹੈ ਦੂਜੇ ਮੋਰਚੇ ਵਾਲੇ, ਜਿਹੜੇ ਇਸ ਮੋਰਚੇ ਦੇ ਵਿੱਚ ਸੀ, ਜਿਹੜੇ ਅਸੀਂ ਉਦੋਂ ਇਹ ਕਹਿੰਦੇ ਹੁੰਦੇ ਸੀ ਬੱਤੀਆਂ ਦੇ ਵਿੱਚੋਂ ਭਾਵੇਂ ਅੱਜ 60-70 ਦੇ ਵਿੱਚ ਗਏ ਆ। ਅੱਜ ਮੈਂ ਇਹ ਲੱਗਦਾ ਵੀ ਬਿਆਨ ਆਉਣੇ ਚਾਹੀਦੇ ਆ ਲੋਕਾਂ ਨੂੰ ਪੜ੍ਹਨ ਵਾਸਤੇ, ਮੁੱਖ ਮੰਤਰੀ ਦੇ, ਚਾਹੇ ਉਹ ਪੰਜਾਬ ਦਾ ਹੋਵੇ, ਚਾਹੇ ਉਹ ਹਰਿਆਣੇ ਦਾ ਹੋਵੇ, ਚਾਹੇ ਕੇਂਦਰ ਦਾ ਹੋਵੇ। ਬਿਆਨ ਕਿਹਦੇ ਆ ਰਹੇ ਨੇ? ਸਾਡੇ ਆਗੂਆਂ ਦੇ ਆ ਰਹੇ ਨੇ। ਤਾਂ ਇਹ ਤੇ ਮੈਨੂੰ ਨਹੀਂ ਲੱਗਦਾ ਕਿਉਂ ਨਹੀਂ ਵਿਚਾਰਦੇ, ਕਿਉਂ ਨਹੀਂ ਇਸ ਗੱਲ ਤੇ ਸੋਚਦੇ ਕਿ ਤੁਸੀਂ ਸਰਕਾਰ ਨਾਲ ਲੜਦੇ ਨਹੀਂ। ਅਸੀਂ ਜਦੋਂ ਦੀ ਮੁੱਖ ਮੰਤਰੀ ਬਣਿਆ, ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਸਾਡੀ ਲੜਾਈ, ਸਾਡੇ ਬਿਆਨਬਾਜ਼ੀ ਰਿਕਾਰਡ 'ਚ ਨੇ, ਦੇਖ ਸਕਦੇ ਨੇ। ਪਰ ਜਿਹੜੇ ਇਹਦੇ ਹੁਣ ਤੱਕ ਲੜੇ ਹੀ ਨਹੀਂ, ਕੀ ਉਹਨਾਂ ਦੀ ਸਹਿਮਤੀ ਲੋਕਾਂ ਤੋਂ ਉੱਲੇ ਆ? ਕੀ ਅਣਜਾਣ ਨੇ ਲੋਕਾਂ ਦੇ? ਲੋਕ ਅਖਬਾਰ ਨਹੀਂ ਪੜ੍ਹਦੇ, ਲੋਕ ਪ੍ਰਾਪਤੀ ਨਹੀਂ ਦੇਖਦੇ। ਤਾਂ ਇਹ ਜੇ ਬਿਆਨ ਦੇਣੇ ਮੈਨੂੰ ਲੱਗਦਾ ਉਹਨਾਂ ਆਗੂਆਂ ਨੂੰ ਸ਼ੋਭਾ ਨਹੀਂ ਦਿੰਦੇ। ਜਿਹੜੇ ਨੌਜਵਾਨ ਜਾ ਰਹੇ ਨੇ, ਜੇ ਉਹਨਾਂ ਦੇ ਵੱਖਰੇ ਆ ਪ੍ਰੋਗਰਾਮ ਕਰਨ, ਬੜੀ ਖੁਸ਼ੀ ਨਾਲ ਕਰਨ, ਪਰ ਇਹ ਠੋਸ ਦੇਣਾ, ਲੋਕਾਂ ਨੂੰ ਇਹ ਕਹਿਣਾ ਕਿ ਇਹ ਕੁੱਟ ਖਾਣਗੇ, ਇਹ ਹੁਣ ਉਸ ਮੋਰਚੇ ਨੂੰ ਬਦਨਾਮ ਕਰਨਗੇ, ਤੇ ਮੈਨੂੰ ਲੱਗਦਾ ਵੀ ਬਦਨਾਮ ਤਾਂ ਉਦੋਂ ਹੀ ਹੋ ਗਿਆ ਸੀ ਜਿੱਦੇ 22 ਇਲੈਕਸ਼ਨਾਂ 'ਚ ਭੱਜ ਗਏ ਸੀ। ਉਦੋਂ ਨਹੀਂ ਵਿਚਾਰ ਕੀਤਾ, ਉਦੋਂ ਉਹਨਾਂ ਨੂੰ ਸੋਚਣਾ ਚਾਹੀਦਾ ਸੀ। ਅੱਜ ਲੋਕ ਲੜਨ ਨੂੰ ਜਾ ਰਹੇ ਨੇ, 3 ਮਹੀਨੇ ਸਰਕਾਰ ਦੇ ਰਹਿ ਗਏ। ਅੱਜ ਸਮਾਂ ਲੋਕਾਂ ਦੇ ਸਾਹਮਣੇ ਆ, ਇਹ ਮੰਗਾਂ ਹਰ ਹਾਲਤ ਲੋਕ ਮਨਾਉਣਗੇ। ਅੱਜ ਇਕੱਲੇ ਪੰਜਾਬ ਨਹੀਂ, ਹਰਿਆਣੇ ਦੇ ਵਿੱਚ ਤੁਸੀਂ ਇਕੱਲੀਆਂ ਬਾਰਡਰਾਂ ਦੀਆਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਗਰਾਊਂਡ ਲੈਵਲ ਤੇ ਲੋਕਾਂ ਦੀ ਤਿਆਰੀ ਦੇਖੋ ਕਿ ਗੁਰੂ ਘਰਾਂ ਦੇ ਵਿੱਚ ਲੰਗਰ ਬਣਨੇ ਸ਼ੁਰੂ ਹੋ ਗਏ, ਲੋਕ ਇਕੱਠੇ ਹੋਣ ਲੱਗ ਗਏ, ਟਰਾਲੀਆਂ ਤਿਆਰ ਕਰਨ ਲੱਗ ਗਏ। ਉਹ ਤਾਂ ਉਡੀਕ ਰਹੇ ਨੇ ਕਿ ਪੰਜਾਬ ਦਾ ਵੱਡਾ ਭਾਈ ਆਊਗਾ ਤੇ ਛੋਟੇ ਅਸੀਂ ਨਾਲ ਜਾਵਾਂਗੇ। ਅੱਗੇ ਨਾਲੋਂ ਗਿਣਤੀ, ਲੱਖਾਂ ਦੀ ਗਿਣਤੀ 'ਚ ਦਿੱਲੀ ਤੁਹਾਨੂੰ ਦੇਖਣ ਨੂੰ ਮਿਲੂ। ਤੁਸੀਂ 13 ਤਰੀਕ ਦਾ ਪ੍ਰੋਗਰਾਮ ਦਿੱਤਾ, 16 ਤਰੀਕ ਦਾ ਦੂਜੀਆਂ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤਾ ਕਿ ਭਾਰਤ ਬੰਦ ਕਰਾਂਗੇ, 18 ਤਰੀਕ ਨੂੰ ਵੱਡਾ ਮੋਰਚਾ ਪਾਣੀਆਂ ਦੇ ਲਾਵਾਂਗੇ, ਅਸੀਂ ਵੀ ਪੰਜਾਬ ਦੀ ਲੜਾਈ ਲੜਾਂਗੇ। ਇਹਦੇ ਵਿੱਚ ਜਿਹੜੀ ਕਿੰਨਾ ਕੁ ਫਰਕ ਲੱਗਦਾ? ਇੱਕ ਮੋਹਾਲੀ ਬੈਠਣ ਨੂੰ ਤਿਆਰ ਆ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਿੱਲੀ ਬੈਠਣ ਨੂੰ ਤਿਆਰ ਆ।
ਵੇਖੋ ਗੈਰ ਰਾਜਨੀਤਿਕ ਮੋਰਚਾ ਤੇ ਉੱਤਰੀ ਭਾਰਤ ਵਾਲੇ ਜਿਹੜੇ 18 ਜਥੇਬੰਦੀਆਂ ਹੁਣ ਉਹਨਾਂ ਨੇ ਮਜ਼ਦੂਰ ਕਿਸਾਨ ਮੋਰਚਾ ਬਣਾਇਆ, ਅਸੀਂ ਤਾਂ ਉਹ ਰਹਿੰਦੀਆਂ ਮੰਗਾਂ ਮਨਾਉਣ ਚੱਲੇ ਹਾਂ। ਹੁਣ ਜਾਂ ਤਾਂ ਜਿਹੜੇ ਆਗੂਆਂ ਨੇ ਕੋਈ ਪੈਨਲ ਪ੍ਰੋਗਰਾਮ ਦਿੱਤਾ ਹੈ ਇਹ ਵਿਚਾਰ ਕਰਨ ਕਿ ਉਹ ਮੰਗਾਂ ਉਦੋਂ ਕੁਦਰਤੀ ਲੋਕਾਂ ਦੇ ਛਿੱਤਰਾਂ ਤੋਂ ਡਰਦੀ ਹੀ ਬੈਠੇ ਰਹੇ, ਫਿਰ ਇਹ ਉਹਨਾਂ ਦੀ ਮੰਗਾਂ ਨਹੀਂ ਸੀ, ਛੱਡ ਕੇ ਤਾਂ ਉਹ ਆਏ ਨੇ। ਅੱਜ ਉਹਨਾਂ ਨੂੰ ਇਹ ਬਣਦਾ ਕਿ ਸਾਡੇ ਲੱਖ ਮਤਭੇਦ ਰਹਿਣ, ਦਿੱਲੀ ਨੂੰ ਲੱਖਾਂ ਸੜਕਾਂ ਜਾਂਦੀਆਂ ਨੇ, ਸਾਡੇ ਨਾਲ ਸਟੇਜ ਸਾਂਝੀ ਕਰਨੀਆਂ ਨਾ ਕਰਨ, ਸੜਕਾਂ ਖਾਲੀ ਪਈਆਂ ਨੇ, ਲੋਕਾਂ ਦੀ ਲੜਾਈ ਇਕੱਠੇ ਹੋ ਕੇ ਸੜਕ ਤੇ ਆਉਣਾ ਚਾਹੀਦਾ। ਇਹ ਨਹੀਂ ਮੈਸੇਜ ਦੇਣਾ ਚਾਹੀਦਾ ਕਿ ਅਸੀਂ ਤਾਂ ਜਾ ਨਹੀਂ ਰਹੇ ਤੇ ਸਰਕਾਰ ਹੋਰ ਕੀ ਚਾਹੁੰਦੀ ਹੁੰਦੀ ਹੈ। ਸਰਕਾਰ ਇਹੀ ਚਾਹੁੰਦੀ ਹੁੰਦੀ ਹੈ ਕਿ ਫਲਾਣੇ ਨੇ ਇਹ ਕਹਿਤਾ ਜੀ, ਤੇਰੇ ਖਿਲਾਫ ਇਹ ਆ ਗਿਆ ਜੀ, ਨਿਬੇੜ ਤਾਂ ਲੈਂਦੇ। ਇਹ ਜਾਣੇ ਮੈਨੂੰ ਇਹ ਲੱਗਦਾ ਵੀ ਰੋਲ ਜਿਹੜਾ ਟੇਢੇ ਢੰਗ ਦੇ ਨਾਲ ਨਿਭਾ ਰਹੇ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਸੰਗਠਨਾਂ ਨੂੰ ਵੀ ਉਸ ਆਗੂ ਨੂੰ ਵੀ ਨੁਕਸਾਨਦਾਰ ਦੇ ਹੋਊਗਾ ਕਿ ਜਿਹੜੇ ਬਿਆਨ ਵਿੱਚ ਚੱਲਦੇ ਮੋਰਚੇ ਦੇ ਵਿੱਚ, ਚੱਲਦੀ ਮੂਵਮੈਂਟ ਦੇ ਵਿੱਚ, ਚੱਲਦੇ ਲੋਕਾਂ ਨੂੰ ਜੋਸ਼ ਨੂੰ ਠੰਡਾ ਕਰਨਾ ਜਿਹੜਾ, ਇਹ ਤੇ ਉਹਨਾਂ ਨੂੰ ਵਿਚਾਰਨਾ ਚਾਹੀਦਾ। ਮੈਂ ਤਾਂ ਅੱਜ ਵੀ ਕਹੂੰਗਾ ਹਜੇ ਸਮਾਂ 2 ਦਿਨ ਬਚਦੇ ਆ, ਅੱਜ 10 'ਚ ਖੜੇ ਆ, 11-12 ਯਾਰ ਜਿਹੜੇ ਕਿਸਾਨੀ ਨਾਲ ਸੰਬੰਧਿਤ ਬੰਦੇ ਨੇ, ਜਿਹੜੇ ਕਿਸਾਨ ਆਗੂ ਕਹਾਉਂਦੇ ਆ ਕਿ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਉਹਨਾਂ ਦੀ ਨਹੀਂ, ਕੀ MSP ਕਾਨੂੰਨ ਬਣਾਉਣ ਦੀ ਗੱਲ ਉਹਨਾਂ ਦੀ ਨਹੀਂ, ਕੀ ਜਿਹੜੇ ਚਿੱਪ ਵਾਲੇ ਮੀਟਰ ਲੱਗ ਰਹੇ ਇਹ ਉਹਨਾਂ ਦੇ ਨਹੀਂ, ਇਹ ਸਾਰੇ ਤੇ ਵਿਚਾਰ ਕਰਕੇ 13 ਵਾਲੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ। ਅਸੀਂ ਉਮੀਦ ਇਹ ਰੱਖਦੇ ਹਾਂ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਸਰਜੀਤ ਸਿੰਘ ਫੂਲ ਸਾਹਿਬ, ਅਗਲੀ ਤਿਆਰੀ ਨੂੰ ਗਿਲਾ ਹੈ ਕਿਸੇ ਨਾਲ? ਹੈ ਜੀ, ਗਿਲਾ ਹੈ ਕਿਸੇ ਨਾਲ? ਗਿਲਾ ਸ਼ਿਕਵਾ ਹੈ ਪੱਤਰਕਾਰਾਂ ਦੇ ਖਿਲਾਫ? ਕਹਾਂਗੇ ਅਸੀਂ ਤਾਂ ਏਜੰਡਾ ਕਿਹੜਿਆਂ ਨੇ ਸਿਰਜਿਆ, ਕਿਹੜਿਆਂ ਨੇ ਨਹੀਂ ਸਿਰਜਿਆ। ਜਿਹੜੇ ਤੁਹਾਨੂੰ ਕਵਰ ਕਰਨ ਆਇਆ ਉਹਨਾਂ ਦੇ ਸਾਹਮਣੇ ਕਹਿ ਰਹੇ ਹੋ ਏਜੰਡੇ ਸਿਰਜ ਰਹੇ ਹੋ? ਨਹੀਂ ਜੀ, ਦੇਖੋ ਮੈਂ ਤਾਂ ਗੱਲ ਇਹ ਕਹੀ ਨਹੀਂ, ਲੱਖੇ ਨੇ ਕਹੀ ਹੈ ਗੱਲ। ਸ਼ਾਇਦ ਮੈਨੂੰ ਲੱਗਦਾ ਉਹਦਾ ਇੰਡੀਕੇਸ਼ਨ ਕਿਸੇ ਇੱਕ ਅੱਧੇ ਪੱਤਰਕਾਰ ਨਾਲ ਹੋਵੇ, ਸਾਰਿਆਂ ਬਾਰੇ ਤਾਂ ਨਹੀਂ ਸੀਗਾ। ਉਹਨੇ ਇਹੀ ਕਿਹਾ ਵੀ ਯਾਰ ਜਿਹੜਾ ਪੱਤਰਕਾਰ ਏਜੰਡਾ ਸਿਰਜ ਰਿਹਾ ਵੀ ਯਾਰ ਉਹ ਨਾ ਲਵੇ ਇੰਟਰਵਿਊ, ਫਿਰ ਜੇ ਏਜੰਡੇ ਚਲੋ ਉਹਦਾ ਕਿਹਦੇ ਨਾਲ ਹੈਗਾ ਉਹ ਤਾਂ ਵੱਧ ਉਹੀ ਦੱਸ ਸਕਦਾ। ਮੈਂ ਐਵੇਂ ਮੈਂ ਲੱਖੇ ਦਾ ਵਕੀਲ ਬਣੀ ਜਾਵਾਂ ਜਾਂ ਲੱਖੇ ਦੀ ਮੈਂ ਵਿਆਖਿਆ ਕਰੀ ਜਾਵਾਂ? ਸਾਨੂੰ ਕੋਈ ਨਹੀਂ, ਜਿਹੜੇ ਬੰਦੇ ਸਾਨੂੰ, ਅਸੀਂ ਤਾਂ ਪੱਤਰਕਾਰਾਂ ਨੂੰ ਕਿਹਾ ਵੀ ਯਾਰ 3 ਤਰ੍ਹਾਂ ਦੇ ਚੈਨਲ ਵਾਲੇ ਹੈਗੇ ਪੰਜਾਬ 'ਚ। ਇੱਕ ਸਰਕਾਰ ਦੇ ਨਾਲ ਸਲਾਹ ਨਾਲ ਚੱਲਣ ਵਾਲੇ, ਇੱਕ ਬਿਨਾਂ ਸਲਾਹ ਤੋਂ ਚੱਲਣ ਵਾਲੇ ਵੀ ਅਸੀਂ ਯਾਰ ਕੋਈ ਸਰਕਾਰ ਦੀ ਸਲਾਹ ਨਹੀਂ ਲੈਣੀ, ਅਸੀਂ ਆਪਦਾ, ਸਾਡਾ ਹੱਕ ਹੈ, ਸਾਡਾ ਫਰਜ਼ ਹੈ ਲੋਕਾਂ ਦੀ ਆਵਾਜ਼ ਬਣਨਾ, ਮੀਡੀਆ ਨੇ, ਅਸੀਂ ਆਪਦਾ ਫਰਜ਼ ਪੂਰਾ ਕਰ ਰਹੇ। ਇੱਕ ਉਹ ਹੈ। ਇੱਕ ਵਿੱਚ ਵਿਚਾਲੇ ਵਾਲੇ ਹੈਗੇ ਆ, ਉਹ ਵੀ ਜੇ ਤਾਂ ਸਰਕਾਰ ਨੇ ਬਾਹਲਾ ਦਬਾਅ ਪਾਤਾ, ਡਰਾਤਾ, ਫਿਰ ਨਾ ਜਾਵਾਂਗੇ, ਜੇ ਨਾ ਦਬਾਅ ਪਾਇਆ ਫਿਰ ਇੱਧਰ ਆ ਜਾਵਾਂਗੇ, ਇੱਧਰ ਕਵਰੇਜ ਕਰਨ। ਸੋ ਜਿਹੜੇ ਕਹਿਣ ਦਾ ਭਾਵ ਉਹ ਵਿੱਚ ਵਿਚਾਲੇ ਵਾਲੇ ਹੈਗੇ ਨੇ। ਕੁਛ ਸਾਨੂੰ ਪਤਾ ਲੱਗਿਆ ਉਹਦੇ 3 ਤਰੀਕ ਵਾਲੇ ਨੇ ਇਹਨੇ ਡਰਾਇਆ ਵੀ ਹੈ ਕੁਛ ਚੈਨਲ ਵਾਲਿਆਂ ਨੂੰ ਵੀ ਜੇ ਤੁਸੀਂ ਗਏ ਆ ਤਾਂ ਖਬਰਦਾਰ। ਸੋ ਇਸ ਕਰਕੇ ਜਿਹੜੇ ਅਸੀਂ ਤਾਂ ਕਹਿੰਦੇ ਵੀ ਸਾਡੇ ਨਾਲ ਉਹ ਹੈ ਵੀ ਨਾ ਤਾਂ ਉਹ ਧਮਕੀ ਤੋਂ ਡਰਨ ਜਿਹੜੇ ਚੈਨਲ, ਨਾ ਕੋਈ ਸਰਕਾਰ ਨਾਲ ਸੈਟਲਮੈਂਟਲ ਕਰਕੇ ਪਿੱਛੇ ਹਟਣ। ਉਹ ਸਾਡੇ ਲੋਕਾਂ ਦੇ, ਨੌਜਵਾਨਾਂ ਦੇ, ਪੰਜਾਬ ਦੇ ਉਹ ਪੱਖੀ ਪੱਤਰਕਾਰ ਹੈ। ਸੋ ਜਿਨ੍ਹਾਂ ਨੇ ਉਦੋਂ, ਸਾਨੂੰ ਪਤਾ ਹੈ ਜਿਨ੍ਹਾਂ ਨੇ ਉਦੋਂ ਰੋਲ ਕੀਤਾ 3 ਤਰੀਕ ਨੂੰ, ਜਿਹੜੇ ਬਾਅਦ 'ਚ ਕਰ ਰਹੇ ਆ ਉਹ ਸਾਨੂੰ ਕਿਹੜਾ ਲੋਕਾਂ ਨੂੰ ਕੋਈ ਭੁਲੇਖਾ ਕੋਈ। ਸੋ ਇਸ ਕਰਕੇ ਸਾਡੀ ਤਾਂ ਉਮੀਦ ਹੈਗੀ ਸਾਰਿਆਂ ਨੂੰ ਬਈ ਤੁਸੀਂ ਜਿਹੜਾ ਹੈਗਾ ਸੋਥੋਂ ਅਸੀਂ ਮਤਲਬ ਜਦੋਂ ਵੇਖ ਆਪਣਾ ਦਿੱਲੀ ਅੰਦੋਲਨ ਵੀ ਚੱਲਦਾ ਸੀਗਾ, ਗੋਦੀ ਮੀਡੀਆ ਦੇ ਕਿੰਨਾ ਚੱਲਿਆ ਵੀ ਪੰਜਾਬ 'ਚ ਕੋਈ, ਇਸ ਤਾਂ ਸਾਰਿਆਂ ਤੋਂ ਉਮੀਦ ਕਰਦੇ ਵੀ ਕੋਈ ਗੋਦੀ ਮੀਡੀਆ ਨਾ ਬਣੇ। ਸਰਕਾਰ ਦੀਆਂ ਜਿਹੜੀਆਂ ਪੱਖ 'ਚ ਜਾਂਦੀਆਂ ਨੇ ਗੱਲਾਂ, ਜਿਵੇਂ ਹੁਣ ਚੱਲ ਜੇ ਆਗੂਆਂ ਬਾਰੇ, ਜਿਹੜੇ ਹੁਣ ਆਗੂ ਲੜ ਰਹੇ ਆ, ਦਿੱਲੀ ਜਾ ਰਹੇ ਆ, ਜਾਂ ਜਿਨ੍ਹਾਂ ਨੇ ਭਾਨੇ ਦੀ ਰਿਹਾਈ ਦੀ ਖਾਤਰ ਆਪਣਾ ਜ਼ੋਰ ਲਾਇਆ ਉੱਦੇ ਦਾ, ਉਹਨਾਂ ਦੇ ਖਿਲਾਫ ਹੀ ਜੇ ਤੁਸੀਂ ਸ਼ੱਕ ਖੜਾ ਕਰੀ ਜਾਓਗੇ, ਮਤਲਬ ਇੱਕ ਹਿਸਾਬ ਨਾਲ ਟੇਢੇ ਢੰਗ ਨਾਲ ਉਹ ਸਰਕਾਰ ਦੀ ਮਦਦ ਹੀ ਹੋ ਜਾਂਦੀ ਹੈ। ਸੋ ਇਸ ਕਰਕੇ ਅਸੀਂ ਇਹੀ ਉਮੀਦ ਕਰਾਂਗੇ ਵੀ ਤੁਸੀਂ ਜਿਹੜਾ ਨਰੇਟਿਵ ਹੈ, ਜਿਹੜਾ ਅੱਜ ਕੱਲ੍ਹ ਵਰਤਾਂਤ ਹੈ ਜਿਹੜਾ ਸਿਰਜਣਾ, ਉਹ ਵਰਤਾਂਤ ਤੁਸੀਂ ਇਹੋ ਜਿਹਾ ਨਾ ਸਿਰਜੋ ਜਿਹੜਾ ਕਿ ਸਰਕਾਰ ਦੇ ਪੱਖ 'ਚ ਜਾਂਦਾ ਹੋਵੇ। ਸਰਕਾਰ ਦੇ ਪੱਖ 'ਚ ਤਾਂ ਫਿਰ 27 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਨੌਜਵਾਨਾਂ ਨੂੰ ਗਦਾਰ ਕਿਹਾ ਗਿਆ ਸੀ। ਸਰਕਾਰ ਦੇ ਪੱਖ 'ਚ ਤਾਂ ਫਿਰ 29 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਰਣਜੀਤ ਸਿੰਘ ਲੜ ਰਿਹਾ ਸੀ, ਆਪਦੀਆਂ ਧੀਆਂ ਭੈਣਾਂ ਨੂੰ ਬਚਾ ਰਿਹਾ ਸੀ ਉੱਥੇ ਖੜ ਕੇ, ਤੇ ਉਹਦੇ ਕੇਸ ਖਿੱਚੇ ਗਏ ਸੀ, ਉਸ ਦੀ ਦਸਤਾਰ ਲੱਥੀ ਸੀਗੀ। ਸਰਕਾਰ ਦੇ ਪੱਖ 'ਚ ਤਾਂ ਫਿਰ ਉਹ ਗੱਲਾਂ ਵੀ ਗਈਆਂ ਹੋਣੀਆਂ ਨੇ, ਸਰਕਾਰ ਦੇ ਪੱਖ 'ਚ ਤਾਂ ਉਹ ਵੀ ਗਈਆਂ ਹੋਣੀਆਂ ਨੇ ਜਦੋਂ ਕਹਿੰਦੇ ਸੀ ਕਿ 7 ਦਿਨ ਖਨੌਰੀ ਬਾਰਡਰ ਤੇ ਬੈਠ ਜਾਓ, 7 ਦਿਨ ਸ਼ੰਭੂ ਬਾਰਡਰ ਤੇ ਬੈਠ ਜਾਓ, 7 ਦਿਨ ਡੱਬ ਵਾਲੀ ਬਾਰਡਰ ਤੇ ਬੈਠ ਜਾਓ। ਨਹੀਂ ਵੇਖ ਆਪਣਾ ਮਿੱਤਰ ਬਈ ਜਿਹੜਾ ਪੜਚੋਲ ਕਰਨੀ ਹੈ, ਅਸੀਂ ਕਹਿੰਦੇ ਜੇ ਸਾਥੋਂ ਕੋਈ ਫਰਕ ਰਿਹਾ, ਪੜਚੋਲ ਕਰਨਾ ਨਹੀਂ ਕੋਈ ਇਹ ਸਰਕਾਰ ਦੇ ਪੱਖ 'ਚ ਨਰੇਟਿਵ ਸਿਰਜਣਾ ਹੁੰਦਾ। ਮੰਨ ਲਓ ਜਿਵੇਂ ਉੱਥੇ ਤੁਸੀਂ ਮਿਸਾਲ ਦਿੱਤੀ ਹੈ 27 ਜਨਵਰੀ ਦੀ, ਉਹ ਤੁਸੀਂ ਠੀਕ ਪੜਚੋਲ ਕੀਤੀ ਹੈ ਵੀ ਯਾਰ ਨਹੀਂ, ਜਿਹੜੇ ਇੱਥੇ ਆਏ ਆ ਜਿਹੜੇ ਨੌਜਵਾਨ, ਉਹਨਾਂ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ। ਜੇ ਕੋਈ ਲੀਡਰ, ਅਸੀਂ ਤਾਂ ਬੋਲੇ ਨਹੀਂ ਵੈਸੇ,
ਅਸੀਂ ਤਾਂ ਨਾਲ ਗਏ ਆ ਕਿਲੇ ਤੱਕਰ, ਸਾਨੂੰ ਤਾਂ ਉਹ ਸਾਡੇ ਖਿਲਾਫ ਕਾਰਵਾਈ ਵੀ ਕੀਤੀ ਹੈ ਇਹਨਾਂ ਨੇ, ਅਸੀਂ ਤਾਂ ਨੌਜਵਾਨਾਂ ਦੇ ਨਾਲ ਗਏ ਆ ਉਹ। ਪਰ ਵੀ ਜਿਹੜਿਆਂ ਨੇ ਵੀ ਤੁਸੀਂ ਕਿਹਾ ਵੀ ਜਿਹੜੇ ਵੀ ਲੀਡਰ ਬੋਲਿਆ ਤੁਸੀਂ ਉਹਦੀ ਪੜਚੋਲ ਹੋਈ ਆ, ਉਹਨੂੰ ਅਸੀਂ ਕੋਈ ਗਲਤ ਨਹੀਂ ਕਹਿੰਦੇ ਕੋਈ ਹੈ। ਉਹ ਕੋਈ ਕਿਸੇ ਸਾਥੋਂ ਜਦ ਗਲਤੀ ਹੁੰਦੀ ਹੈ ਉਹਦੀ ਪੜਚੋਲ ਕਰੋ ਤੁਸੀਂ, ਸਾਥੋਂ ਕੋਈ ਕਿਸਾਨਾਂ ਦੇ ਉਲਟ ਗੱਲ ਹੁੰਦੀ ਹੈ ਅਸੀਂ ਕਦੋਂ ਕਹਿੰਦੇ ਵੀ ਸਾਡੀ ਪੜਚੋਲ ਨਾ ਕਰੋ। ਅਸੀਂ ਤਾਂ ਕਹਿੰਦੇ ਵੀ ਬਿਨਾਂ ਤੱਥ ਤੋਂ ਬਿਨਾਂ ਹਜੇ ਕੋਈ ਆਈ ਨਹੀਂ ਚੀਜ਼ ਸਾਹਮਣੇ ਪਹਿਲੇ ਪੜਚੋਲ ਕਰਨ ਲੱਗ ਜਾਓ, ਜਿਵੇਂ ਹੁਣ ਆਹ ਕਰਨ ਲੱਗ ਗਏ ਵੀ ਜੋ ਵੇਖੋ ਹਜੇ ਜੇ ਤਾਂ 10 ਤਰੀਕ ਲੰਘ ਗਈ ਵੀ ਭਾਈ 10 ਤਰੀਕ ਨੂੰ ਤੁਸੀਂ ਕਿਹਾ ਸੀਗਾ ਵੀ ਰਿਹਾਈ ਹੋ ਜੂਗੀ ਤੇ ਤੁਸੀਂ ਸਾਨੂੰ ਉਠਾਇਆ ਸੀਗਾ ਉੱਦੇ 3 ਤਰੀਕ ਨੂੰ, ਉਦੋਂ ਬਾਅਦ ਕਰ ਲਓ ਵੀ ਇਹਨਾਂ ਨੇ ਗਲਤ ਕੀਤਾ, ਅਸੀਂ ਵੀ ਮੰਨ ਲਾਂਗੇ ਵੀ ਭਾਈ ਠੀਕ ਹੈ ਮੁੱਕਰ ਗਏ ਇਹ, ਅਸੀਂ ਹੁਣ ਲੋਕਾਂ ਨਾਲ ਖੜੇ ਆ, ਅਸੀਂ ਤਾਂ ਕੋਈ ਭੱਜੇ ਨਹੀਂ ਇਹ। ਪਰ ਜਦੋਂ ਹਜੇ 10 ਆਈ ਨਹੀਂ ਉਦੋਂ ਪਹਿਲੇ ਹੀ ਸ਼ੁਰੂ ਕਰ ਦਿਓ ਵੀ ਇਹ ਲੀਡਰਾਂ ਨੇ ਇਹ ਤਾਂ ਗਿੱਟਮਿੱਟ ਹੋ ਗਈ ਸਰਕਾਰ ਨਾਲ, ਇਹ ਤਾਂ ਤੁਹਾਡਾ ਅੰਦੋਲਨ ਨੂੰ ਵੇਚਤਾ, ਮਤਲਬ ਉਹਦੀ ਗੱਲ ਕਰਦੇ ਆ ਵੀ ਹਜੇ ਕੋਈ ਚੀਜ਼ ਸਾਹਮਣੇ ਨਹੀਂ ਆਈ, ਪਹਿਲੇ ਉਹਦੀ ਜਿਹੜਾ ਨੈਗੇਟਿਵ ਪ੍ਰਾਪੇਗੰਡਾ ਹੋ ਜੇ, ਮਤਲਬ ਉਹ ਅਸੀਂ ਚਾਹੁੰਦੇ ਹਾਂ। ਭਾਨਾ ਸਿੱਧੂ ਨੂੰ ਛੱਡ ਰਹੀ ਆ ਪ੍ਰਸ਼ਾਸਨ ਜਾਂ ਨਹੀਂ ਛੱਡ ਰਿਹਾ, ਕਿੱਥੇ ਇਹ ਗੱਲ ਖੜੀ ਹੈਗੀ? ਜਿਹੜੀ ਮੀਟਿੰਗ ਹੋਈ ਆ ਤੁਹਾਡੇ ਨਾਲ, ਕੇਂਦਰ ਦੀ ਮੀਟਿੰਗ ਵੀ ਹੋ ਗਈ ਆ ਇਸ ਤੋਂ ਪਹਿਲਾਂ, ਕੇਂਦਰ ਇਹ ਵੀ ਸੁਣਨ ਦੇ ਵਿੱਚ ਆਇਆ ਕਿ MSP ਤੱਕ ਜਾਂ ਜਿਹੜੇ ਲਖੀਮਪੁਰ ਖੀਰੀ ਵਾਲੇ ਨੇ ਉਹਨਾਂ ਤੇ ਚਰਚਾ ਕਰ ਰਹੀ ਹੈਗੀ, ਜਿਹੜਾ ਤੁਸੀਂ ਮੁੱਦਾ ਲੈ ਕੇ ਚੱਲੇ ਹੋ। ਭਾਨਾ ਸਿੱਧੂ ਵਾਲਾ ਜਿਹੜਾ ਮਾਮਲਾ ਉਹ ਕਿੱਥੇ ਜੇ ਖੜਾ ਵਾ? ਦੇਖੋ ਜੀ, ਦੋਨੇ ਚੀਜ਼ਾਂ ਨੂੰ ਰਲ ਗੱਡ ਨਹੀਂ ਆਪਾਂ ਕਰਨਾ ਚਾਹੀਦੇ। ਉਹ ਜਿਹੜਾ ਹੈਗਾ ਦਿੱਲੀ ਅੰਦੋਲਨ ਵਾਲਾ, ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਤੇ, ਜਿਹਦੇ ਨਾਲ ਮੰਤਰੀਆਂ ਦੀ, ਦਿੱਲੀ ਦੇ ਮੰਤਰੀਆਂ ਦੇ ਵਾਪਸ ਨਾਲ ਮੀਟਿੰਗ ਹੋਈ ਹੈ ਭਗਵੰਤ ਦੇ ਦਿਨ ਸੀਗਾ, ਭਾਨਾ ਸਿੱਧੂ ਦੀ ਰਾਈ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈਗੀ ਆ, ਕੀ ਕਹਿਣਾ ਚਾਹੁੰਦੇ? ਲੰਮੀ ਚੌੜੀ ਗੱਲਬਾਤ ਹੋਈ ਆ, ਸਾਰੇ ਆਗੂ ਸਾਹਿਬਾਨ ਖੜੇ ਆ, ਅਸੀਂ ਆਥਣ ਤੱਕ ਉਡੀਕ ਰਹੇ ਹਾਂ ਕਿਉਂਕਿ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ ਰਿਹਾਈ ਵਾਲਾ, ਬਿਨਾਂ ਸ਼ਰਤ ਰਿਹਾਈ ਵਾਲੀ ਗੱਲ ਆ। ਸੋ ਇਹ ਆਥਣ ਤੱਕ ਕੀ ਕਰਦੇ ਨੇ ਇਹ ਪ੍ਰਸ਼ਾਸਨ ਨੇ ਦੇਖਣਾ, ਆਥਣ ਤੱਕ ਸਾਡਾ ਉਡੀਕਣਾ। ਉਦੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਅਸੀਂ ਮੁਨਾਸਬ ਨਹੀਂ ਸਮਝਦੇ ਕਿਉਂਕਿ 10 ਤਰੀਕ ਹਾਲੇ ਲੰਘੀ ਨਹੀਂ, ਹਾਲੇ 12 ਵਜੇ ਤੱਕ ਦਾ ਸਮਾਂ ਹੈਗਾ, ਉਡੀਕਦੇ ਆ, ਨਹੀਂ ਅਗਲਾ ਪ੍ਰੋਗਰਾਮ ਅਸੀਂ ਦੁਬਾਰਾ ਫਿਰ ਦੱਸਦੇ ਹਾਂ। ਹੁਣ ਕੋਈ ਫੈਸਲਾ ਹੋਇਆ ਜੀ ਇੱਥੇ? ਨਹੀਂ ਹਲੇ ਫਿਲਹਾਲ ਇੱਥੇ ਰੱਖਣ ਦਾ ਕੋਈ ਖਾਸ ਵਜ੍ਹਾ ਸੀਗੀ, ਜਿਵੇਂ ਕਈ ਕਹਿ ਰਹੇ ਵੀ ਉੱਥੇ ਰੱਖਣੀ ਜਾਂ ਬਰਨਾਲੇ ਸਾਈਡ? ਚਲੋ ਇਹ ਤਾਂ ਪ੍ਰਸ਼ਾਸਨ ਦਾ ਹੁੰਦਾ ਹੀ ਆ ਨਾ, ਇੱਥੇ ਆ ਜਾਓ ਜੀ, ਉੱਥੇ ਆ ਜਾਓ ਜੀ, ਮੀਟਿੰਗਾਂ ਕਰਨੀਆਂ ਜੀ, ਕਈ ਮੀਟਿੰਗਾਂ ਹੋ ਗਈਆਂ। ਇਹ ਤਾਂ ਉਹਦੇ ਵਿੱਚ ਸਾਡਾ ਸੀਗਾ ਪ੍ਰੋਗਰਾਮ ਜਿਹੜਾ ਅਸੀਂ ਇੱਥੇ ਫੂਲ ਦਾ ਕੀਤਾ। ਸਾਨੂੰ ਜਿਹੜੇ ਜਿਵੇਂ ਤੁਹਾਨੂੰ ਪਤਾ ਹੈ ਕਿ 13 ਫਰਵਰੀ ਵਾਲੇ 'ਚ ਅਸੀਂ ਸਾਰੇ ਰੁੱਝੇ ਹੋਏ ਹਾਂ। ਸਰਜੀਤ ਫੂਲ ਜੀ ਦਾ ਇਹ ਪਿੰਡ ਸੀਗਾ, ਮੈਂ ਵੀ ਇੱਧਰ, ਅਸੀਂ ਨੇੜੇ ਤੇੜੇ ਸੀਗੇ। ਰੁਲਦੂ ਸਿੰਘ ਨੂੰ ਵੀ ਅਸੀਂ ਬੇਨਤੀ ਕੀਤੀ, ਇੱਧਰੋਂ ਮਾਨਸਾ ਤੋਂ ਇੱਧਰ ਆਏ ਨੇ, ਅਸੀਂ ਕੀਤਾ ਸੈੱਟ ਇੱਥੇ ਕਿ ਬਰਨਾਲੇ ਸਾਨੂੰ ਜਾਣਾ ਜਿਹੜਾ ਸਮਾਂ ਜ਼ਿਆਦਾ ਲੱਗਣਾ, ਇੱਥੇ ਫੂਲ ਅਸੀਂ ਕੀਤਾ। ਮੰਗਾਂ ਕਿਹੜੇ ਅਧਿਕਾਰੀ ਇੱਥੇ ਪਹੁੰਚੇ? ਮੰਗ ਤਾਂ ਕੋਈ ਹੈ ਹੀ ਨਹੀਂ, ਮੰਗ ਉਹੀ ਆ ਵੀ ਰਿਹਾ ਕਰਨ ਦੀ ਇਕੱਲੀ? ਨਹੀਂ ਜੀ, 3 ਮੰਗਾਂ ਜੀ। ਪਹਿਲੀ ਰਿਹਾ ਕਰਨ ਵਾਲੀ, ਦੂਜੀ ਜਿਹੜੀ ਹੈਗੀ ਹੈ ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਦੀ ਗ੍ਰਿਫਤਾਰੀ ਕੀਤੀ ਉਹ ਸਾਰੇ ਦੇ ਸਾਰੇ ਰਿਲੀਜ਼ ਕਰਨ ਵਾਲੀ 3 ਤਰੀਕ ਨੂੰ। ਤੀਜੀ ਜੋ ਉੱਥੇ ਨੁਕਸਾਨ ਕੀਤਾ, ਕੋਈ ਵਹੀਕਲ ਭੰਨਿਆ, ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੀ, ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨ ਦੀ। ਇਹ 3 ਮੰਗਾਂ ਤੇ ਲਿਖਤੀ ਸਮਝੌਤਾ ਹੋਇਆ, ਸਾਈਨ ਹੋਇਆ ਦੋਨੇ ਤਰ੍ਹਾਂ ਦੇ। ਤਿੰਨੇ ਹੀ ਮੰਗਾਂ ਹੁਣ ਹੈਗੀ ਵੀ ਜੇ 3 ਮੰਗਾਂ ਦਾ ਨਿਪਟਾਰਾ ਆਥਣ ਤੱਕ ਹੋ ਜਾਂਦਾ, ਅਸੀਂ ਆਥਣ ਤੱਕ ਵੇਟ ਕਰਾਂਗੇ ਸ਼ਾਮ ਤੱਕ, ਫਿਰ ਓਕੇ ਆ। ਜੇ ਨਿਪਟਾਰਾ 3 ਦਾ ਨਹੀਂ ਹੁੰਦਾ ਕੋਈ, ਫਿਰ ਗਾਹਾਂ ਜਿਹੜਾ ਅਸੀਂ ਦੁਬਾਰੇ ਬੈਠ ਕੇ ਫਿਰ ਗਾਹਾਂ ਕਰਾਂਗੇ। ਤਿੰਨੇ ਜ਼ਰੂਰੀ ਹੈ ਵੀ ਇੱਕ ਅੱਧੀ ਮੰਗਣ ਲਈ ਤਾਂ ਵੀ ਕੋਈ ਨਹੀਂ ਜੀ, ਕੋਈ ਤਿੰਨੇ ਜ਼ਰੂਰੀ ਹੈ। ਕਿਹੜੇ ਜੀ ਇੰਨਾ ਟਾਈਮ ਤਿੰਨੇ ਜੀ ਇੰਨਾ ਟਾਈਮ ਕਿਉਂ ਲੈ ਰਿਹਾ ਪ੍ਰਸ਼ਾਸਨ ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ? ਤਿੰਨਾਂ 'ਚ ਪੁੱਛਦੇ ਹੋ ਤੁਸੀਂ? ਤਿੰਨਾਂ ਦਾ ਮੈਂ ਦੱਸਦਾ। ਪਹਿਲਾਂ ਤਾਂ ਹੈਗਾ ਵੀ ਅੱਜ 10 ਤਰੀਕ ਨੂੰ ਉਹਦੀ ਰਿਹਾਈ ਹੋਵੇ। ਦੂਜੀ ਸੈਕੰਡ ਹੈਗੀ ਹੈ ਵੀ ਜਿਹੜੇ ਉਸ ਦਿਨ 3 ਤਰੀਕ ਨੂੰ ਕੋਈ ਜੇ ਨਵਾਂ ਪਰਚਾ ਪਾਇਆ ਕੋਈ ਜਾਂ ਕੋਈ ਬੰਦੇ ਅਰੈਸਟ ਕੀਤੇ ਆ, ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ। ਤੇ ਤੀਜਾ ਜਿਹੜਾ ਹੈਗਾ ਜਿਹੜਾ ਨੁਕਸਾਨ ਕਿ ਉਹ ਹੋਇਆ ਕਿਸੇ ਦਾ ਵੀ, ਕਿਸੇ ਵਹੀਕਲ ਦਾ ਨੁਕਸਾਨ ਹੋਇਆ, ਕਿਸੇ ਕੈਮਰੇ ਦਾ ਨੁਕਸਾਨ ਹੋਇਆ, ਉਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ। ਇਹ 3 ਮੰਗਾਂ। ਸਰ ਜੀ ਤੁਸੀਂ ਪ੍ਰਸ਼ਨ ਕਰਿਆ ਪ੍ਰਸ਼ਾਸਨ ਨੂੰ ਵੀ ਜਦੋਂ ਲਿਖਤੀ ਹੋ ਗਿਆ ਸੀ ਫਿਰ ਅੱਜ ਵਾਲੀ ਮੀਟਿੰਗ ਦਾ ਕਰਦੇ ਜੀ ਗੱਲ ਮੈਂ ਕਰਦਾ। ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਸਾਡੀ ਚੌਥੀ ਮੀਟਿੰਗ ਹੈ। 2 ਤਾਂ ਉਦੋਂ ਪਹਿਲਾਂ ਹੀ ਹੋ ਗਈ ਕਿ ਬਰਨਾਲੇ ਇੱਕ ਦਿਨ ਪਹਿਲਾਂ ਹੋ ਗਈ, ਦੂਜੇ ਦਿਨ ਮੀਟਿੰਗ ਹੋਈ, ਫਿਰ ਲੱਖਾ ਜੀ ਨਾਲ ਉੱਥੇ ਦੇਖਿਆ 3 ਤਰੀਕ ਨੂੰ ਉੱਥੇ ਮੀਟਿੰਗ ਹੋਈ, ਵੱਡੀ ਮੀਟਿੰਗ ਹੋਈ ਹੈ ਜੇ ਲੋਕਾਂ ਦੇ ਇਕੱਠ 'ਚ। ਅੱਜ ਚੌਥੀ ਮੀਟਿੰਗ ਹੈ। ਮੈਂ ਆਸ ਰੱਖਦਾ ਵੀ ਇਹਦੇ ਚੰਗੇ ਨਤੀਜੇ ਨਿਕਲਣਗੇ। ਮੈਂ ਆਪਦੇ ਵੱਲੋਂ ਪ੍ਰਸ਼ਾਸਨ ਨੇ ਅੱਜ ਭਰੋਸਾ ਚੰਗੇ ਮੇਰੀ ਗੱਲ, ਮੈਂ ਕੁਝ ਨਹੀਂ ਕਹਿਣਾ, ਚੰਗੇ ਨਤੀਜੇ ਨਿਕਲਣਗੇ, ਚੰਗੇ ਸੋਚਿਆ ਜਾਊਗਾ, ਚੰਗਾ ਵੀ ਹੋਊਗਾ। ਨਹੀਂ ਪ੍ਰਸ਼ਾਸਨ ਨੂੰ ਤੁਸੀਂ ਇਹ ਸਵਾਲ ਤਾਂ ਕੀਤਾ ਹੋਊਗਾ ਜਦੋਂ ਉੱਥੇ ਲਿਖਤੀ ਨਿਬੜ ਗਿਆ ਸੀ ਤਾਂ ਅੱਜ ਵਾਲੀ ਮੀਟਿੰਗ ਦਾ ਕੀ ਤੁਕ ਹੈ? ਦੇਖੋ ਜੋ ਅੰਦਰ ਦਾ ਲਾਂਬੋ ਲਾਂਬੀ ਹੁੰਦੇ ਹੀ ਹੁੰਦੇ ਆ, ਸਾਰਾ ਕੁਝ ਹੀ ਹੁੰਦਾ ਹੁੰਦਾ, ਉਹ ਗਿਲਾ ਵੀ ਰੱਖਦੇ ਹੁੰਦੇ ਆ, ਸਾਰਾ ਕੁਝ ਰੱਖਿਆ ਕਰਦੇ ਆ। ਮੇਰਾ ਕਹਿਣ ਦਾ ਮਤਲਬ ਚੰਗੇ ਨਤੀਜੇ ਨਿਕਲਣਗੇ। ਜੇ ਨਾ ਮੰਨੇ ਜੀ ਫਿਰ ਅਸੀਂ ਕਿਹੜਾ ਮੱਕੀ ਗੁੱਡਣੀ ਹੈ, ਇਸੇ ਕੰਮ ਤੇ ਆ ਅਸੀਂ। ਕਿਤੇ ਨਾ ਆ ਸਾਰੇ ਖੜਿਆ ਇਸੇ ਕੰਮ ਤੇ ਅਸੀਂ ਵੀ। ਜੇ ਪ੍ਰਸ਼ਾਸਨ ਨੇ 13 ਨੂੰ ਉਧਰ ਵੀ ਸੰਘਰਸ਼ ਚੱਲਣਾ ਦਿੱਲੀ, ਕੋਈ ਗੱਲ ਨਹੀਂ, ਅਸੀਂ 16 ਨੂੰ ਬੰਦ ਵੀ ਕਰ ਰਹੇ ਹਾਂ,
ਮੇਰੀ ਗੱਲ ਸੁਣ ਕੇ 18 ਨੂੰ ਸਾਡੀ ਫੇਰ ਮੀਟਿੰਗ ਹੈ ਸਾਡੇ ਮੋਰਚੇ ਦੀ ਤੇ ਅਸੀਂ ਕਿਹੜਾ ਘਰੇ ਬੈਠੇ ਇਸੇ ਕੰਮ ਤੇ ਕੋਈ ਫਰਕ ਨਾ ਲੋਕ ਸਾਡੇ ਨਾਲ ਨੇ ਨੌਜਵਾਨ ਸਾਡੇ ਨਾਲ ਨੇ ਨੌਜਵਾਨੀ ਹੈਗੀ ਤੁਹਾਨੂੰ ਹੈ ਬੇਨਤੀ ਆ ਏਜੰਡੇ ਨਾ ਚਲਾਓ ਸ਼ਾਸ਼ਾਂ ਤਹਿਤ ਇਹ ਪੱਤਰਕਾਰੀ ਨਹੀਂ ਹੁੰਦੀ ਠੀਕ ਆ ਨਾ ਬਹੁਤ ਬੰਦਿਆਂ ਨੇ ਏਜੰਡੇ ਚ ਲਾਏ ਮਿੱਥ ਕੇ ਉਹ ਤਾਂ ਜੀ ਐਂ ਹੋ ਜਾਊਗਾ ਜੀ ਸ਼ੱਕੀ ਆ ਜੀ ਅਸੀਂ ਬੋਲੇ ਕੁਛ 10 ਤਾੜੀ ਇੱਕੋ ਯਾਰ ਅਸੀਂ ਭੱਜ ਗਏ ਅਸੀਂ ਵੀ ਖੜੇ ਆ ਲੜਾਂਗੇ ਠੀਕ ਆ ਨਾ ਬਾਕੀ ਕੱਲਾ ਭਾਨੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ ਭਾਨੇ ਨੂੰ ਪਰਚੇ ਰੱਦ ਕਰਾਉਣ ਦਾ ਵੀ ਹੈ ਤਲਵਾਰ ਉਹ ਵੀ ਲਮਕੀ ਗਈ ਫਿਰ ਗੱਲ ਤਾਂ ਉੱਥੇ ਖੜੀ ਹੈ ਨਾ ਕਹਾਂ ਪਰਚੇ ਰੱਦ ਕਰਾ ਕੇ ਉਹਦੀ ਕੈਂਸਲੇਸ਼ਨ ਭਰ ਕੇ ਉਹ ਕੋਰਟ 'ਚ ਕਿਵੇਂ ਲਿਜਾਣੇ ਆ ਉੱਥੋਂ ਰੱਦ ਕਰਾਉਣੇ ਆ ਗੱਲ ਉੱਥੋਂ ਤੱਕ ਖੜੀ ਆ ਅਸੀਂ ਉੱਥੋਂ ਤੱਕ ਖੜੇ ਆ ਕਿਹੜੇ ਅਧਿਕਾਰੀਆਂ ਨਾਲ ਗੱਲ ਹੋਈ ਕਿਹੜੇ ਅਧਿਕਾਰੀ ਪੁਲਿਸ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਮੀਟਿੰਗ ਇੱਥੇ ਤਾਂ ਐਸਐਸਪੀ ਬਠਿੰਡਾ ਐਸਪੀ ਬਠਿੰਡਾ ਬਈ ਜੀ ਇੱਕ ਜਿਹੜਾ ਬੜਵਾਰ ਟੋਲ ਪਲਾਜ਼ੇ ਵਾਲੇ ਮਾਮਲੇ ਨੂੰ ਲੈ ਕੇ ਧਨੌਲੇ ਪਰਚਾ ਹੋਇਆ ਸੀਗਾ ਉਸ ਤੋਂ ਬਾਅਦ ਤੁਹਾਡੀ ਪ੍ਰੈਸ ਕਾਨਫਰੰਸ ਵੀ ਹੁੰਦੀ ਆ ਉਹਦੇ ਤੇ ਕੋਈ ਗੱਲਬਾਤ ਹੋਈ ਉਹੀ ਆ ਗੱਲ ਖਾਰਜ ਹੋਊਗਾ ਉਹ ਖਾਰਜ ਜਿੰਨਾ ਚਿਰ ਨਹੀਂ ਹੁੰਦਾ ਉਹਨਾਂ ਚਿਰ ਕੋਈ ਨਿਬੇੜਾ ਨਹੀਂ ਹੋਊਗਾ ਜੀ ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ 3 ਤਰੀਕ ਨੂੰ ਵੀ ਪਰਚਾ ਹੋਇਆ ਉਹ ਵੀ ਵਿੱਚੇ ਹੀ ਆ ਇਹਦੇ ਉਹ ਐ ਨਹੀਂ ਵੀ ਪਾਸੇ ਆ ਉਹ ਬਾਕੀ ਜਿਹੜਾ ਜਿਵੇਂ ਏਜੰਡਾ ਚਲਾਉਣ ਵਾਲੀ ਲੱਖੇ ਨੇ ਗੱਲ ਕੀਤੀ ਹੈ ਵੀ ਜਿਹੜਾ ਇਹ ਜਾਂ ਵੀ ਜੀ ਇਹ ਫਲਾਨਾ ਬੰਦਾ ਕਿਵੇਂ ਪਹੁੰਚ ਗਿਆ ਸਰਜੀਤ ਕਿਵੇਂ ਪਹੁੰਚ ਗਿਆ ਲੱਖਾ ਕਿਵੇਂ ਪਹੁੰਚ ਗਿਆ ਬਾਕੀ ਨਹੀਂ ਪਹੁੰਚ ਸਕੇ ਇਹ ਕੋਈ ਮੈਨੂੰ ਲੱਗਦਾ ਵੀ ਸ਼ੱਕ ਖੜਾ ਕਰਨਾ ਵੀ ਦਾ ਭਾਵ ਫਿਰ ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਗਏ ਅਸੀਂ ਤਾਂ ਭਾਵ ਮੈਂ ਗਿਆ ਕਾਕਾ ਕੋਰੜਾ ਗਿਆ ਲੱਖਾ ਗਿਆ ਉਧਰ ਆਪਣਾ ਜਸਵਿੰਦਰ ਲੰਗੋਵਾਲ ਗਿਆ ਮਤਲਬ ਜੇ ਕੋਈ ਜਾਵੜਿਆ ਆਪਣੀ ਹਿੰਮਤ ਨਾਲ ਆਪਣੀ ਚੌਕਸੀ ਨਾਲ ਜਾਵੜਿਆ ਪਾਸੇ ਆਸੇ ਦੀ ਹੋ ਕੇ ਜਾਵੜਿਆ ਫਿਰ ਉਹਨੂੰ ਐ ਨਾ ਤਾਂ ਬਣਾਓ ਨਾ ਵੀ ਉਹ ਸਰਕਾਰ ਨਾਲ ਮਿਲਿਆ ਹੋਇਆ ਉਹ ਸੋ ਇਹੋ ਜਿਹਾ ਮੈਨੂੰ ਲੱਗਦਾ ਵੀ ਜੇ ਮੀਡੀਆ 'ਚ ਚੱਲਦਾ ਹੈ ਉਹਦਾ ਨੁਕਸਾਨ ਹੁੰਦਾ ਉਹਦਾ ਪਬਲਿਕ ਨੂੰ ਨੁਕਸਾਨ ਹੁੰਦਾ ਉਹਦਾ ਸਾਡੀ ਬੇਨਤੀ ਹੈ ਵੀ ਕਿੰਨੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਅੱਜ ਸ਼ਾਮ 12 ਵਜੇ ਤੱਕ ਨੂੰ ਵੇਖੋ ਜੀ 10 ਤਰੀਕ ਜਿਹੜੀ ਖਤਮ ਹੋਊਗੀ ਰਾਤ ਦੇ 12 ਵਜੇ ਖਤਮ ਹੁੰਦੀ ਹੈ ਜੇ 12 ਵਜੇ ਨੂੰ ਰਿਹਾਈ ਹੋਊਗੀ ਤਾਂ ਸਮਝੌਤਾ ਲਾਗੂ ਹੋ ਗਿਆ ਜੇ ਰਾਤ ਦੇ 12 ਵਜੇ ਤੱਕ ਰਿਹਾਈ ਨਹੀਂ ਹੁੰਦੀ ਫਿਰ ਸਮਝੌਤੇ ਤੋਂ ਭੱਜ ਗਈ ਠੀਕ ਹੈ ਥੈਂਕ ਯੂ ਪੰਜਾਬ ਦਾ ਅੱਜ ਅਹਿਮ ਮੁੱਦਾ ਬਣਿਆ ਹੋਇਆ ਭਾਨਾ ਸਿੱਧੂ ਪੰਜਾਬ ਦੇ ਵਿੱਚੋਂ ਭਾਨਾ ਸਿੱਧੂ ਨੂੰ ਚੁੱਕਿਆ ਜਾਂਦਾ ਤੇ ਵੱਡਾ ਇਕੱਠ ਹੁੰਦਾ ਕਲੈਸ਼ ਹੁੰਦਾ ਤੇ ਉਸ ਤੋਂ ਬਾਅਦ 18 ਬੰਦਿਆਂ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ ਤੇ ਅੱਜ ਜਾਣੀ ਕਿ 10 ਤਰੀਕ ਨੂੰ ਭਾਨਾ ਸਿੰਘ ਸਿੱਧੂ ਨੂੰ ਛੱਡਣ ਦੀ ਜਿਹੜੀ ਕਿ ਲਿਖਤੀ ਰੂਪ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਨਾਲ ਪ੍ਰਸ਼ਾਸਨ ਨੇ ਗੱਲਬਾਤ ਕੀਤੀ ਸੀ ਸਾਡੇ ਨਾਲ ਕਾਕਾ ਸਿੰਘ ਕੋਰੜਾ ਸਿੱਧੂਪੁਰ ਤੋਂ ਮੌਜੂਦ ਨੇ ਉਸ ਦਿਨ ਵੀ ਵਿੱਚ ਸ਼ਾਮਲ ਸੀ ਤੇ ਅੱਜ ਵਾਲੀ ਮੀਟਿੰਗ ਦੇ ਵਿੱਚ ਵੀ ਸ਼ਾਮਲ ਨੇ ਕੋਰੜਾ ਸਾਹਿਬ ਬਹੁਤ ਬਹੁਤ ਸਵਾਗਤ ਹੈ ਸਤਿ ਸ਼੍ਰੀ ਅਕਾਲ ਜੀ ਧੰਨਵਾਦ ਤੁਹਾਡੇ ਵੀ ਚੈਨਲ ਦਾ ਕਿ ਲਗਾਤਾਰ ਤੁਹਾਨੂੰ ਸਾਰੀ ਗੱਲ ਦਾ ਪਤਾ ਹੈ ਤੁਸੀਂ ਮੈਨੂੰ ਲੱਗਦਾ ਵੀ ਪਿੰਡ ਕੋਟਦੋਨਾ ਦੇ ਵਿੱਚੋਂ ਹੀ ਜਿੰਨੇ ਆਪਾਂ ਪ੍ਰੋਗਰਾਮ ਦਿੱਤੇ ਆ 2 ਪ੍ਰੋਗਰਾਮ ਹੋ ਚੁੱਕੇ ਆ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਜਿਹੜੇ ਪੰਜਾਬ ਦੇ ਲੋਕ ਗਏ ਨੇ ਉਹ ਸਾਰਾ ਤੁਹਾਨੂੰ ਪਤਾ ਹੈ ਆਪਣਾ ਕੋਟਦੋਨਾ ਦੇ ਵਿੱਚ ਇੱਕ ਮੀਟਿੰਗ ਹੋ ਗਈ ਸੀ ਸਾਰੀਆਂ ਫੋਰਮਾਂ ਦੇ ਜਿਹੜੇ ਉੱਥੇ ਪਹੁੰਚੇ ਸੀ ਪਿੰਡ ਦੀ ਪੰਚਾਇਤ ਦੀ ਉਹਦੇ ਪਰਿਵਾਰ ਦੀ ਉੱਥੇ ਇੱਕ ਐਲਾਨ ਕੀਤਾ ਸੀ ਕਿ ਅਸੀਂ 5 ਤਰੀਕ ਨੂੰ ਸੰਗਰੂਰ ਦੇ ਵਿੱਚ ਉਹਦੀ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ ਪਰ ਉਹਦੇ ਜਿਹੜੇ ਭਾਨਾ ਸਿੱਧੂ ਦੇ ਪਰਚੇ ਸੀ ਉਹ 3 ਸੀਗੇ ਚੌਥੇ ਬਾਰੇ ਸਾਨੂੰ ਨਹੀਂ ਸੀ ਜਾਣਕਾਰੀ ਜਦੋਂ ਅੱਜ ਸ਼ਾਮ ਨੂੰ ਸਾਰੇ ਲੀਡਰ ਘਰੇ ਆਏ ਆ ਵਰਕਰ ਲੋਕ ਗਏ ਨੇ ਲੋਕਾਂ ਦੇ ਵਿੱਚ ਇਹ ਰੋਸ ਹੋਇਆ ਕਿ ਇਹ ਬੜਾ ਇਕੱਠ ਦਾ ਅਸਰ ਦੂਜੇ ਲੁੱਟ ਹੋਇਆ ਛੱਡਣਾ ਤਾਂ ਭਾਨਾ ਸਿੱਧੂ ਨੂੰ ਰਿਹਾ ਕਰਨਾ ਚਾਹੀਦਾ ਸੀ ਉਲਟਾ ਉਹ 'ਤੇ ਪਰਚਾ ਹੋ ਗਿਆ ਤਾਂ ਉਹਦੀ ਅਸੀਂ ਦੁਬਾਰਾ ਫਿਰ ਮੀਟਿੰਗ ਕਰਕੇ ਫੈਸਲਾ ਕੀਤਾ ਕਿ ਇਹਨੂੰ ਫੌਰੀ ਇਹਨੂੰ ਜਿਹੜੀ 5 ਵਾਲੀ ਆ ਉਹਨੂੰ 3 ਕੀਤਾ ਜਾਵੇ ਉਹ ਅਸੀਂ 3 ਦੀ ਡੇਟ ਦਾ ਐਲਾਨ ਕੀਤਾ 3 ਦੀ ਤੁਹਾਨੂੰ ਸਾਰਾ ਹੀ ਪਤਾ ਵੀ ਜਿਹੜੇ ਸਰਕਾਰ ਨੇ ਪੂਰਾ ਜ਼ੋਰ ਲਾਇਆ ਰੋਕਣ ਦਾ ਸ਼ਾਮ ਤੱਕ ਵੀ ਕੋਈ ਕਿਸਾਨ ਜਾਂ ਕੋਈ ਵਰਕਰ ਜਾਂ ਕੋਈ ਨੌਜਵਾਨ ਜਿਹੜਾ ਉਹਦੀ ਹਮਾਇਤ 'ਤੇ ਜਾਂਦਾ ਭਾਨਾ ਸਿੱਧੂ ਸੰਗਰੂਰ ਨਾ ਪਹੁੰਚ ਸਕੇ ਪਰ ਲੋਕ ਰੋਕਾਂ ਜਿੰਨੀਆਂ ਵੀ ਇਹਨਾਂ ਨੇ ਲਾਈਆਂ ਤੋੜ ਕੇ ਲੋਕ ਕਣਕਾਂ ਵਿੱਚ ਦੀ ਸੋਇਆਂ ਕੱਸੀਆਂ ਦੇ ਵਿੱਚ ਦੀ ਹੁੰਦੇ ਹੋਏ ਆਪਦੇ ਵਹੀਕਲ ਭੰਨ ਤੋੜ ਕਰਵਾ ਕੇ ਜਾਣੇ ਸੰਗਰੂਰ ਦੇ ਮੁੱਖ ਮੰਤਰੀ ਦੀ ਕੋਠੇ 'ਤੇ ਜਿਹੜਾ ਘਿਰਾਓ ਦੇ ਪ੍ਰੋਗਰਾਮ 'ਚ ਸਫਲ ਹੋਏ ਪ੍ਰੋਗਰਾਮ ਕਰਨ 'ਚ ਕਾਮਯਾਬ ਰਹੇ ਉਹਦੇ ਇੱਕ ਸ਼ਾਮ ਨੂੰ ਸਾਡੇ ਕੋਲ ਜਿਹੜਾ ਸਮਝੌਤੇ ਦੀ ਗੱਲ ਕੀਤੀ ਤੁਸੀਂ ਉਹਦੇ ਇੱਕ ਸਮਝੌਤਾ ਹੋਇਆ ਸੀਗਾ ਕਿ ਜਿੰਨੇ ਉਹਤੇ ਪਰਚੇ ਆ ਜਾਣੇ ਬਿਨਾਂ ਸ਼ਰਤ ਰਿਹਾ ਵਾਲੀ ਗੱਲ ਅਸੀਂ ਉਹਨੂੰ ਕਿਹਾ ਸੀ ਵੀ ਅਸੀਂ ਕੋਈ ਉਹ ਨਹੀਂ ਕਰਨਾ ਸਾਨੂੰ ਬੰਦੇ 10 ਤਰੀਕ ਨੂੰ ਆਉਣਾ ਚਾਹੀਦਾ ਬਾਹਰ ਇਹ ਅੱਜ ਉਹੀ ਜਿਹੜੀ ਸਾਡੀ ਮੁੜ ਕੇ ਅੱਜ ਫੂਲ ਦੇ ਰਾਮਪੁਰਾ ਫੂਲ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ ਐਸਐਸਪੀ ਜਿਹੜਾ ਗਿੱਲ ਆਪਣਾ ਬਠਿੰਡੇ ਦਾ ਉਹਨੇ ਜ਼ਿੰਮੇਵਾਰੀ ਲੈਤੀ ਆ ਕਿ ਹੁਣ ਤੁਹਾਨੂੰ ਤਾਹਾਂ ਕਿਸੇ ਹੋਰ ਉੱਚ ਅਧਿਕਾਰੀ ਨਾਲ ਗੱਲ ਲੋੜ ਨਹੀਂ ਕਰਨੀ ਮੈਂ ਜ਼ਿੰਮੇਵਾਰੀ ਲੈਣਾ ਅਸੀਂ ਆ ਕਿ ਵੀ ਜ਼ਿੰਮੇਵਾਰੀ ਤਾਂ ਲੈਣੀ ਕੋਈ ਲੋੜ ਹੀ ਨਹੀਂ ਤੁਹਾਡੇ ਸਾਈਨ ਹੋਇਆ ਸਾਡੇ ਸਾਈਨ ਹੋਇਆ ਮੈਂ ਤਾਂ ਇੱਥੋਂ ਤੱਕ ਸ਼ਬਦ ਕਹੇ ਅੰਦਰ ਕਿ ਸਾਡੇ ਤੁਸੀਂ ਕੋਰੇ ਤੇ ਕਰਵਾ ਲੇ ਯਾਰ ਉਹਨੂੰ ਅਮਲ ਦੇ ਵਿੱਚ ਲਿਆਓ ਤਾਂ 10 ਤਰੀਕ ਤੱਕ ਦਾ ਉਹਨਾਂ ਨੇ ਸਾਨੂੰ ਹੁਣ 12 ਵਜੇ ਤੱਕ ਦਾ 11 ਵਜੇ ਤੱਕ ਦਾ ਸਮਾਂ ਦਿੱਤਾ ਹੈ ਕਿ ਕੱਲ੍ਹ ਨੂੰ ਐਤਵਾਰ ਹੈ ਛੁੱਟੀਆਂ ਇਹ ਉਹਨਾਂ ਨੇ ਆਪਦਾ ਜਿਹੜਾ ਸਮਾਂ ਲੱਗਿਆ 2-2.5 ਘੰਟੇ ਲੱਗਿਆ
ਇਸ ਕਰਕੇ ਅਸੀਂ ਆਖਿਆ ਵੀ ਦੇਖੋ ਜਦੋਂ ਸਰਕਾਰ ਛੱਡਣ ਤੇ ਆ ਜਾਏ ਉਹ ਐਤਵਾਰ ਨੂੰ ਵੀ ਛੱਡ ਦਿੰਦੇ ਹੁੰਦੇ ਆ, ਕੋਈ ਰੌਲਾ ਨਹੀਂਗਾ। ਤੁਸੀਂ ਇਹਨੇ ਸਾਰੇ ਜੱਜਾਂ ਤੋਂ ਜਿਹੜੇ ਸਾਈਨ ਕਰਵਾਉਣੇ ਸਾਰਾ ਕੁਛ ਇਹਨਾਂ ਦੇ ਘਰ ਤੁਹਾਡੇ ਕੋਲੇ ਆ। ਉਹ ਹੁਣ ਗਏ ਨੇ ਸਾਡੇ ਨਾਲ ਗੱਲਬਾਤ ਕਰਕੇ। ਮੈਨੂੰ ਇਹ ਲੱਗਦਾ ਵੀ ਵਧੀਆ ਮਾਹੌਲ ਦੇ ਵਿੱਚ ਜਿਹੜੀ ਉਹ ਗੱਲ ਹੋਈ ਹੈ। ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਸ਼ਾਮ ਤੱਕ ਉਹ ਜਿਹੜਾ ਰਿਜ਼ਲਟ ਹੈ ਆ ਜਾਊਗਾ। ਜਿਹੜੇ 2-3 ਕੇਸਾਂ ਦੇ ਜਿਹੜੇ ਅਸੀਂ ਕਿਹਾ ਵੀ ਜਿਹੜੇ 5 ਕੇਸ ਹੋਤੇ ਉਹ ਕੈਂਸਲ ਕਰੋ, ਕਿਵੇਂ ਕਰੋ, ਸਾਨੂੰ ਨਹੀਂ ਲੋਕਾਂ ਦੇ ਵਿੱਚ ਇਹ ਆ ਜਾਣਾ ਚਾਹੀਦਾ ਕਿ ਆ ਜਿਹੜੇ ਪਰਚੇ ਆ ਕੈਂਸਲ ਹੋ ਗਏ। ਖਾਸ ਕਰਕੇ ਜਿਹੜਾ ਉਹ ਆਪਣਾ 3 ਤਰੀਕ ਨੂੰ ਜਿਹੜਾ ਪਰਚਾ ਦਰਜ ਹੋ ਜਾਂਦਾ, 3 ਤਰੀਕ ਨੂੰ ਇੱਕ ਕਲੈਸ਼ ਹੁੰਦਾ, ਉਸ ਤੋਂ ਬਾਅਦ ਇੱਕ ਇਹ ਸਾਹਮਣੇ ਆਉਂਦਾ ਰਿਪੋਰਟ ਦੇ ਵਿੱਚ FIR ਦੇ ਵਿੱਚ ਕਿ ਇੱਕ ਪੁਲਿਸ ਦੇ ਨੌਜਵਾਨ ਦੇ ਉੱਪਰ ਹਮਲਾ ਕੀਤਾ ਗਿਆ ਤੇਜ਼ਧਾਰ ਹਥਿਆਰ ਦੇ ਨਾਲ। ਹਾਲਾਂਕਿ ਉਹ ਸਾਰਾ ਬਿਆਨ ਆ ਰਿਪੋਰਟ ਸਾਹਮਣੇ ਆ ਜਾਂਦੀ ਹੈ। 18 ਬੰਦਿਆਂ ਤੋਂ ਬਾਅਦ 150 ਤੋਂ 200 ਬੰਦੇ ਦੇ ਉੱਪਰ ਅਣਪਛਾਤੇ ਦੇ ਉੱਪਰ ਜਿਹੜਾ ਪਰਚਾ ਦਰਜ ਕਰ ਦਿੱਤਾ ਇਹਨਾਂ, ਉਸ ਨੂੰ ਲੈ ਕੇ ਵੀ ਕੋਈ ਚਰਚਾ ਹੋਈ? ਹਾਂ, ਉਹ ਤਾਂ ਜ਼ਰੂਰੀ ਸੀ ਉਹ ਚਰਚਾ ਹੋਣੀ ਕਿ ਜਿਹੜਾ 3 ਤਰੀਕ ਨੂੰ ਹੋਇਆ, ਚਾਹੇ ਉਹ ਇੱਧਰੋਂ ਪੁਲਿਸ ਵੱਲੋਂ ਹੋਇਆ, ਚਾਹੇ ਇੱਧਰੋਂ ਸਾਡੇ ਨੌਜਵਾਨਾਂ ਵੱਲੋਂ ਹੋਇਆ, ਕਿਸੇ ਜਾਂ ਸਾਡੇ ਕਿਸਾਨ ਆਗੂ ਜਾਂ ਸਾਡੇ ਵਰਕਰਾਂ ਵੱਲੋਂ, ਉਹ ਜਦੋਂ ਹੱਥੋਂ ਪਾਈ ਜਦੋਂ ਰੋਕਦੇ ਸੀ ਗਾਹਾਂ ਵਧਣ 'ਚ ਹੋਇਆ। ਪਰ ਅਸੀਂ ਇਹ ਕੀਤਾ ਕਿ ਤੁਸੀਂ ਭਾਨਾ ਸਿੱਧੂ ਤੇ ਜਿਹੜੀ ਅਸੀਂ ਕੇਸ ਦੀ ਕਰਦੇ ਹੋ, ਤੁਸੀਂ ਉਹਦੇ ਪਰਿਵਾਰ ਤੇ ਵੀ ਪਰਚਾ ਕਰਤਾ, ਉਹਦੀਆਂ ਭੈਣਾਂ ਤੇ ਵੀ ਪਰਚਾ ਕਰਤਾ, ਉੱਥੋਂ ਦੇ ਸਰਪੰਚ ਤੇ ਵੀ ਕਰਤਾ, ਜਾਂ ਉਸ ਮੋਰਚੇ ਦੀ ਜਿਹੜੀ ਹਮਾਇਤ ਦੇ ਵਿੱਚ ਗਏ ਨੇ ਲੋਕ ਉਹਨਾਂ ਤੇ ਵੀ ਕਰਤਾ, ਅਣਪਛਾਤਿਆਂ ਤੇ ਵੀ ਕਰਤਾ। ਅੱਜ ਇਸ ਜ਼ਿਆਦਾ ਸਾਡੀ ਇਹ ਸੀਗੀ ਕਿ ਪਹਿਲਾਂ ਉਹ ਵੀ ਰੱਦ ਕਰੋ। ਉਹ ਸਾਨੂੰ ਇਹ ਕੀਤੀ ਹੈ ਕਿ ਆਥਣ ਤੱਕ ਤੁਹਾਨੂੰ ਇਹ ਜਿਹੜੇ ਉਹ ਕੈਸਲਿੰਗ ਭਰ ਕੇ ਆ ਜੂਗੀ ਕਿ ਉਹ ਰੱਦ ਹੋ ਜਾਊਗਾ। ਬੜਬੜ ਵਾਲਾ ਜਿਹੜੇ ਮੋਰਚੇ ਦੇ ਵਿੱਚ ਸਾਡੇ ਤੇ ਪਰਚੇ ਹੋਏ ਆ, ਚਾਹੇ ਉਹ ਅਣਪਛਾਤਿਆਂ ਤੇ ਹੋਇਆ, ਚਾਹੇ ਬਾਈ ਨੇਮ ਹੋਇਆ, ਉਹ ਖਾਸ ਕਰਕੇ ਅਸੀਂ ਉਹ ਪਰਿਵਾਰ ਵਾਲਾ ਜ਼ਿਕਰ ਪੂਰਾ ਕੀਤਾ SSP ਨਾਲ ਵੀ ਇਹਨੂੰ ਕੈਸਲਿੰਗ ਭਰੋ। ਤੁਸੀਂ 13 ਤਰੀਕ ਨੂੰ ਐਲਾਨ ਕਰੀ ਬੈਠੇ ਹੋ ਕਿ ਦਿੱਲੀ ਜਾਣਾ। ਜੇਕਰ 13 ਤਰੀਕ ਇਸ ਕੇਸ ਦੇ ਵਿੱਚ ਆਉਂਦੀ ਹੈ ਤਾਂ ਫਿਰ ਇੱਧਰਲੀ ਕੀ ਲੜਾਈ ਲੜੋਗੇ ਜਾਂ ਉੱਧਰਲੀ ਲੜਾਈ ਲੜੋਗੇ? ਨਹੀਂ, ਲੜਾਈ ਦੇਖੋ ਸਾਰੀ ਸਾਂਝੀ ਹੈ। ਜੇ ਸਾਡੇ ਨੌਜਵਾਨ ਹੀ ਨਿਰਾਸ਼ ਹੁੰਦੇ ਨੇ, ਨੌਜਵਾਨ ਜੇਲ੍ਹ 'ਚ ਬੈਠੇ ਨੇ, ਤਾਂ ਸਾਡਾ ਉਹ ਥੋੜ੍ਹਾ ਪ੍ਰੋਗਰਾਮ ਫਿੱਕਾ ਪੈ ਸਕਦਾ। ਅਸੀਂ ਜ਼ੋਰ ਇਸੇ ਕਰਕੇ ਦਿੱਤਾ ਕਿ ਉਹ ਜਿਹੜੇ ਨੌਜਵਾਨ ਤੇ ਪਰਚੇ ਪਾਏ ਆ, ਜਦੋਂ ਮੰਨ ਹੀ ਗਈ ਸਰਕਾਰ ਕਿ ਬਦਲਾਖੋਰੀ ਜੋ ਸਿਆਸੀ ਤੌਰ ਤੇ ਪਾਏ ਨੇ ਤਾਂ ਉਹਨੂੰ ਛੱਡ ਦੇਣਾ ਚਾਹੀਦਾ, ਪਰਚੇ ਵਾਪਸ ਰੱਦ ਲੈਣੇ ਚਾਹੀਦੇ। ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ ਦਿੱਲੀ ਨੂੰ 13 ਤਰੀਕ ਨੂੰ। ਸਾਨੂੰ ਉਮੀਦ ਹੈ ਕਿ ਵੱਡੇ ਪੱਧਰ ਤੇ ਨੌਜਵਾਨ 13 ਤਰੀਕ ਨੂੰ ਸਾਡੇ ਨਾਲ ਜਾਣਗੇ, ਹਰ ਹਾਲਤ ਜਾਣਗੇ। ਤੁਸੀਂ ਕਿਹਾ ਕਿ ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ, ਪਹਿਲਾਂ ਦੀ ਤਰ੍ਹਾਂ ਤਾਂ ਨਹੀਂ ਹੋਊਗਾ ਕਿ ਨੌਜਵਾਨ ਤੁਹਾਡੇ ਨਾਲ ਚਲੇ ਜਾਣ? ਤੁਸੀਂ ਕਹਿੰਦੇ ਹੋ ਖਨੌਰੀ ਬਾਰਡਰ ਤੇ ਬਹਿ ਜਾਓ, ਸ਼ੰਭੂ ਬਾਰਡਰ ਤੇ ਬਹਿ ਜਾਓ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਹੈ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਹੈ। ਮੈਨੂੰ ਲੱਗਦਾ ਵੀ ਅੱਜ ਜਿਹੜੇ ਉਹ ਹਾਲਾਤ ਆਪਾਂ ਉਸ ਮੋਰਚੇ ਦੀ ਗੱਲ ਕਰਦੇ ਹਾਂ, 13 ਮਹੀਨੇ ਵਾਲੀ ਗੱਲ ਕਰਦੇ ਹਾਂ, ਮੈਨੂੰ ਲੱਗਦਾ ਵੀ ਜਿਹੜੇ ਬਿਆਨਬਾਜ਼ੀ ਹੋਈ ਹੈ, ਹੋ ਸਕਦਾ ਹੁਣ ਤਾਂ ਉਹ ਮੋਰਚੇ ਦੇ ਵਿੱਚੋਂ ਆਟੋਮੈਟਿਕ ਹੀ ਬਾਹਰ ਹੋ ਗਏ ਜਿਹੜਿਆਂ ਦੀ ਬਿਆਨਬਾਜ਼ੀਆਂ ਕੀਤੀਆਂ। ਇਹ ਸਾਫ਼ ਹੋ ਗਿਆ ਕਿ ਕਿਸਾਨੀ ਮੁੱਦਿਆਂ ਤੇ ਉਹ ਸੀਰੀਅਸ ਨਹੀਂ, ਸਿਰਫ ਨੌਜਵਾਨਾਂ ਨੂੰ ਦੇਖਣਾ ਨਹੀਂ ਚਾਹੁੰਦੇ ਜਾਂ ਕਿਉਂ ਬਿਆਨਬਾਜ਼ੀ ਹੋਈ ਹੈ। ਇਹ ਐਤਕੀ ਜਿਹੜੇ ਦੋਨੇ ਫੋਰਮਾਂ ਵੱਲੋਂ ਸਾਡਾ ਪ੍ਰੋਗਰਾਮ ਦਿੱਤਾ ਹੋਇਆ, ਨੌਜਵਾਨਾਂ ਨੂੰ ਅਸੀਂ ਉਹਨਾਂ ਦੀ ਰਾਏ ਦੇ ਨਾਲ ਲੈ ਕੇ ਚੱਲਾਂਗੇ। ਉਹਨਾਂ ਦੇ ਜਿਹੜੀ ਗੱਲਬਾਤ ਡਿਸਕਸ ਕੀਤੀ, ਉਹਨਾਂ ਨੂੰ ਜਿੰਨਾ ਮਾਨ ਸਤਿਕਾਰ ਬਣਦਾ ਹੱਕ ਹੈ ਉਹ ਮਿਲੂਗਾ। ਮੈਨੂੰ ਨਹੀਂ ਲੱਗਦਾ ਕਿ ਪਿਛਲੇ ਮੋਰਚੇ ਵਾਲੇ ਸਵਾਲ ਉੱਠਣਗੇ, ਐਤਕੀ ਨਹੀਂ ਉੱਠਦੇ। ਤਾਂ ਬਹੁਤ ਬਿਆਨਬਾਜ਼ੀ ਹੋ ਰਹੀ ਨੇ, ਐਤਕੀ ਖਾਸ ਹੋ ਰਹੀ ਹੈ ਵੀ ਉਹ ਜਾ ਹੀ ਨਹੀਂ ਰਹੇ। ਇਹ ਤਾਂ ਮੈਂ ਪਹਿਲੀ ਵਾਰ ਵੇਖਿਆ ਪੰਜਾਬ ਸਰਕਾਰ ਰੋਕ ਸਕੇ, ਹਰਿਆਣਾ ਰੋਕੇ, ਕੇਂਦਰ ਰੋਕੇ, ਸਾਨੂੰ ਕੁੱਟੇ, ਸਾਨੂੰ ਮਾਰੇ। ਤੇ ਪਹਿਲੀ ਵਾਰ ਇਹ ਹੋ ਰਿਹਾ ਵੀ ਦੂਜੇ ਖੁਸ਼ ਹੋ ਰਹੇ ਨੇ ਵੀ ਇਹ ਮਰਨਗੇ, ਇਹ ਕੁੱਟੇ ਜਾਣ। ਕੌਣ ਖੁਸ਼ ਹੋ ਰਿਹਾ? ਇਹ ਜਿਹੜਿਆਂ ਦੇ ਬਿਆਨਬਾਜ਼ੀ ਆ ਰਹੀ ਹੈ ਦੂਜੇ ਮੋਰਚੇ ਵਾਲੇ, ਜਿਹੜੇ ਇਸ ਮੋਰਚੇ ਦੇ ਵਿੱਚ ਸੀ, ਜਿਹੜੇ ਅਸੀਂ ਉਦੋਂ ਇਹ ਕਹਿੰਦੇ ਹੁੰਦੇ ਸੀ ਬੱਤੀਆਂ ਦੇ ਵਿੱਚੋਂ ਭਾਵੇਂ ਅੱਜ 60-70 ਦੇ ਵਿੱਚ ਗਏ ਆ। ਅੱਜ ਮੈਂ ਇਹ ਲੱਗਦਾ ਵੀ ਬਿਆਨ ਆਉਣੇ ਚਾਹੀਦੇ ਆ ਲੋਕਾਂ ਨੂੰ ਪੜ੍ਹਨ ਵਾਸਤੇ, ਮੁੱਖ ਮੰਤਰੀ ਦੇ, ਚਾਹੇ ਉਹ ਪੰਜਾਬ ਦਾ ਹੋਵੇ, ਚਾਹੇ ਉਹ ਹਰਿਆਣੇ ਦਾ ਹੋਵੇ, ਚਾਹੇ ਕੇਂਦਰ ਦਾ ਹੋਵੇ। ਬਿਆਨ ਕਿਹਦੇ ਆ ਰਹੇ ਨੇ? ਸਾਡੇ ਆਗੂਆਂ ਦੇ ਆ ਰਹੇ ਨੇ। ਤਾਂ ਇਹ ਤੇ ਮੈਨੂੰ ਨਹੀਂ ਲੱਗਦਾ ਕਿਉਂ ਨਹੀਂ ਵਿਚਾਰਦੇ, ਕਿਉਂ ਨਹੀਂ ਇਸ ਗੱਲ ਤੇ ਸੋਚਦੇ ਕਿ ਤੁਸੀਂ ਸਰਕਾਰ ਨਾਲ ਲੜਦੇ ਨਹੀਂ। ਅਸੀਂ ਜਦੋਂ ਦੀ ਮੁੱਖ ਮੰਤਰੀ ਬਣਿਆ, ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਸਾਡੀ ਲੜਾਈ, ਸਾਡੇ ਬਿਆਨਬਾਜ਼ੀ ਰਿਕਾਰਡ 'ਚ ਨੇ, ਦੇਖ ਸਕਦੇ ਨੇ। ਪਰ ਜਿਹੜੇ ਇਹਦੇ ਹੁਣ ਤੱਕ ਲੜੇ ਹੀ ਨਹੀਂ, ਕੀ ਉਹਨਾਂ ਦੀ ਸਹਿਮਤੀ ਲੋਕਾਂ ਤੋਂ ਉੱਲੇ ਆ? ਕੀ ਅਣਜਾਣ ਨੇ ਲੋਕਾਂ ਦੇ? ਲੋਕ ਅਖਬਾਰ ਨਹੀਂ ਪੜ੍ਹਦੇ, ਲੋਕ ਪ੍ਰਾਪਤੀ ਨਹੀਂ ਦੇਖਦੇ। ਤਾਂ ਇਹ ਜਿਹੇ ਬਿਆਨ ਦੇਣੇ ਮੈਨੂੰ ਲੱਗਦਾ ਉਹਨਾਂ ਆਗੂਆਂ ਨੂੰ ਸ਼ੋਭਾ ਨਹੀਂ ਦਿੰਦੇ। ਜਿਹੜੇ ਨੌਜਵਾਨ ਜਾ ਰਹੇ ਨੇ, ਜੇ ਉਹਨਾਂ ਦੇ ਵੱਖਰੇ ਆ ਪ੍ਰੋਗਰਾਮ ਕਰਨ, ਬੜੀ ਖੁਸ਼ੀ ਨਾਲ ਕਰਨ, ਪਰ ਇਹ ਠੋਸ ਦੇਣਾ, ਲੋਕਾਂ ਨੂੰ ਇਹ ਕਹਿਣਾ ਕਿ ਇਹ ਕੁੱਟ ਖਾਣਗੇ, ਇਹ ਹੁਣ ਉਸ ਮੋਰਚੇ ਨੂੰ ਬਦਨਾਮ ਕਰਨਗੇ, ਤੇ ਮੈਨੂੰ ਲੱਗਦਾ ਵੀ ਬਦਨਾਮ ਤਾਂ ਉਦੋਂ ਹੀ ਹੋ ਗਿਆ ਸੀ ਜਿੱਦੇ 22 ਇਲੈਕਸ਼ਨਾਂ 'ਚ ਭੱਜ ਗਏ ਸੀ। ਉਦੋਂ ਨਹੀਂ ਵਿਚਾਰ ਕੀਤਾ, ਉਦੋਂ ਉਹਨਾਂ ਨੂੰ ਸੋਚਣਾ ਚਾਹੀਦਾ ਸੀ। ਅੱਜ ਲੋਕ ਲੜਨ ਨੂੰ ਜਾ ਰਹੇ ਨੇ, 3 ਮਹੀਨੇ ਸਰਕਾਰ ਦੇ ਰਹਿ ਗਏ। ਅੱਜ ਸਮਾਂ ਲੋਕਾਂ ਦੇ ਸਾਹਮਣੇ ਆ, ਇਹ ਮੰਗਾਂ ਹਰ ਹਾਲਤ
ਲੋਕ ਮਨਾਉਣਗੇ। ਅੱਜ ਇਕੱਲੇ ਪੰਜਾਬ ਨਹੀਂ, ਹਰਿਆਣੇ ਦੇ ਵਿੱਚ ਤੁਸੀਂ ਇਕੱਲੀਆਂ ਬਾਰਡਰਾਂ ਦੀਆਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਗਰਾਊਂਡ ਲੈਵਲ ਤੇ ਲੋਕਾਂ ਦੀ ਤਿਆਰੀ ਦੇਖੋ ਕਿ ਗੁਰੂ ਘਰਾਂ ਦੇ ਵਿੱਚ ਲੰਗਰ ਬਣਨੇ ਸ਼ੁਰੂ ਹੋ ਗਏ, ਲੋਕ ਇਕੱਠੇ ਹੋਣ ਲੱਗ ਗਏ, ਟਰਾਲੀਆਂ ਤਿਆਰ ਕਰਨ ਲੱਗ ਗਏ। ਉਹ ਤਾਂ ਡੀਕ ਰਹੇ ਨੇ ਕਿ ਪੰਜਾਬ ਦਾ ਵੱਡਾ ਭਾਈ ਆਊਗਾ ਤੇ ਛੋਟੇ ਅਸੀਂ ਨਾਲ ਜਾਵਾਂਗੇ। ਅੱਗੇ ਨਾਲੋਂ ਗਿਣਤੀ ਲੱਖਾਂ ਦੀ ਗਿਣਤੀ 'ਚ ਦਿੱਲੀ ਤੁਹਾਨੂੰ ਦੇਖਣ ਨੂੰ ਮਿਲੂ। ਤੁਸੀਂ 13 ਤਰੀਕ ਦਾ ਪ੍ਰੋਗਰਾਮ ਦਿੱਤਾ, 16 ਤਰੀਕ ਦਾ ਦੂਜੀਆਂ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤਾ ਕਿ ਭਾਰਤ ਬੰਦ ਕਰਾਂਗੇ, 18 ਤਰੀਕ ਨੂੰ ਵੱਡਾ ਮੋਰਚਾ ਪਾਣੀਆਂ ਦੇ ਲਾਵਾਂਗੇ, ਅਸੀਂ ਵੀ ਪੰਜਾਬ ਦੀ ਲੜਾਈ ਲੜਾਂਗੇ। ਇਹਦੇ ਵਿੱਚ ਜਿਹੜੀ ਕਿੰਨਾ ਕੁ ਫਰਕ ਲੱਗਦਾ? ਇੱਕ ਮੋਹਾਲੀ ਬੈਠਣ ਨੂੰ ਤਿਆਰ ਆ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਿੱਲੀ ਬੈਠਣ ਨੂੰ ਤਿਆਰ ਆ। ਦੇਖੋ, ਗੈਰ ਰਾਜਨੀਤਿਕ ਮੋਰਚਾ ਤੇ ਉੱਤਰੀ ਭਾਰਤ ਵਾਲੇ ਜਿਹੜੇ 18 ਜਥੇਬੰਦੀਆਂ, ਹੁਣ ਉਹਨਾਂ ਨੇ ਮਜ਼ਦੂਰ ਕਿਸਾਨ ਮੋਰਚਾ ਬਣਾਇਆ, ਅਸੀਂ ਤਾਂ ਉਹ ਰਹਿੰਦੀਆਂ ਮੰਗਾਂ ਮਨਾਉਣ ਚੱਲੇ ਹਾਂ। ਹੁਣ ਜਾਂ ਤਾਂ ਜਿਹੜੇ ਆਗੂਆਂ ਨੇ ਕੋਈ ਪੈਨਲ ਪ੍ਰੋਗਰਾਮ ਦਿੱਤਾ ਹੈ, ਇਹ ਵਿਚਾਰ ਕਰਨ ਕਿ ਉਹ ਮੰਗਾਂ ਉਦੋਂ ਕੁਦਰਤੀ ਲੋਕਾਂ ਦੇ ਛਿੱਤਰਾਂ ਤੋਂ ਡਰਦੀ ਹੀ ਬੈਠੇ ਰਹੇ, ਫਿਰ ਇਹ ਉਹਨਾਂ ਦੀ ਮੰਗਾਂ ਨਹੀਂ ਸੀ, ਛੱਡ ਕੇ ਤਾਂ ਉਹ ਆਏ ਨੇ। ਅੱਜ ਉਹਨਾਂ ਨੂੰ ਇਹ ਬਣਦਾ ਕਿ ਸਾਡੇ ਲੱਖ ਮਤਭੇਦ ਰਹਿਣ, ਦਿੱਲੀ ਨੂੰ ਲੱਖਾਂ ਸੜਕਾਂ ਜਾਂਦੀਆਂ ਨੇ, ਸਾਡੇ ਨਾਲ ਸਟੇਜ ਸਾਂਝੀ ਕਰਨੀਆਂ ਨਾ ਕਰਨ, ਸੜਕਾਂ ਖਾਲੀ ਪਈਆਂ ਨੇ, ਲੋਕਾਂ ਦੀ ਲੜਾਈ ਇਕੱਠੇ ਹੋ ਕੇ ਸੜਕ ਤੇ ਆਉਣਾ ਚਾਹੀਦਾ ਹੈ। ਇਹ ਨਹੀਂ ਮੈਸੇਜ ਦੇਣਾ ਚਾਹੀਦਾ ਕਿ ਅਸੀਂ ਤਾਂ ਜਾ ਨਹੀਂ ਰਹੇ ਤੇ ਸਰਕਾਰ ਹੋਰ ਕੀ ਚਾਹੁੰਦੀ ਹੁੰਦੀ ਹੈ। ਸਰਕਾਰ ਇਹੀ ਚਾਹੁੰਦੀ ਹੁੰਦੀ ਹੈ ਕਿ ਫਲਾਣੇ ਨੇ ਇਹ ਕਹਿਤਾ ਜੀ, ਤੇਰੇ ਖਿਲਾਫ ਇਹ ਆ ਗਿਆ ਜੀ, ਨਿਬੇੜ ਤਾਂ ਲੈਂਦੇ। ਇਹ ਜਾਣੇ ਮੈਨੂੰ ਇਹ ਲੱਗਦਾ ਵੀ ਰੋਲ ਜਿਹੜਾ ਟੇਢੇ ਢੰਗ ਦੇ ਨਾਲ ਨਿਭਾ ਰਹੇ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਸੰਗਠਨਾਂ ਨੂੰ ਵੀ, ਉਸ ਆਗੂ ਨੂੰ ਵੀ ਨੁਕਸਾਨਦਾਰ ਦੇ ਹੋਊਗਾ ਕਿ ਜਿਹੜੇ ਬਿਆਨ ਵਿੱਚ ਚੱਲਦੇ ਮੋਰਚੇ ਦੇ ਵਿੱਚ, ਚੱਲਦੀ ਮੂਵਮੈਂਟ ਦੇ ਵਿੱਚ, ਚੱਲਦੇ ਲੋਕਾਂ ਨੂੰ ਜੋਸ਼ ਨੂੰ ਠੰਡਾ ਕਰਨਾ ਜਿਹੜਾ, ਇਹ ਤੇ ਉਹਨਾਂ ਨੂੰ ਵਿਚਾਰਨਾ ਚਾਹੀਦਾ। ਮੈਂ ਤਾਂ ਅੱਜ ਵੀ ਕਹੂੰਗਾ ਹਜੇ ਸਮਾਂ 2 ਦਿਨ ਬਚਦੇ ਆ, ਅੱਜ 10 'ਚ ਖੜੇ ਆ, 11-12 ਯਾਰ ਜਿਹੜੇ ਕਿਸਾਨੀ ਨਾਲ ਸੰਬੰਧਿਤ ਬੰਦੇ ਨੇ, ਜਿਹੜੇ ਕਿਸਾਨ ਆਗੂ ਕਹਾਉਂਦੇ ਆ ਕਿ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਉਹਨਾਂ ਦੀ ਨਹੀਂ, ਕੀ MSP ਕਾਨੂੰਨ ਬਣਾਉਣ ਦੀ ਗੱਲ ਉਹਨਾਂ ਦੀ ਨਹੀਂ, ਕੀ ਜਿਹੜੇ ਚਿੱਪ ਵਾਲੇ ਮੀਟਰ ਲੱਗ ਰਹੇ ਇਹ ਉਹਨਾਂ ਦੇ ਨਹੀਂ, ਇਹ ਸਾਰੇ ਤੇ ਵਿਚਾਰ ਕਰਕੇ 13 ਵਾਲੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ। ਅਸੀਂ ਉਮੀਦ ਇਹ ਰੱਖਦੇ ਹਾਂ ਜੀ। ਬਹੁਤ ਸ਼ੁਕਰੀਆ। ਤਾਂ ਅਸੀਂ ਸਰਜੀਤ ਸਿੰਘ ਫੂਲ ਸਾਹਿਬ, ਅਗਲੀ ਤਿਆਰੀ ਨੂੰ ਗਿਲਾ ਹੈ ਕਿਸੇ ਨਾਲ? ਹੈ ਜੀ, ਗਿਲਾ ਹੈ ਕਿਸੇ ਨਾਲ? ਗਿਲਾ ਸ਼ਿਕਵਾ ਹੈ ਪੱਤਰਕਾਰਾਂ ਦੇ ਖਿਲਾਫ? ਕਹਾਂਗੇ ਅਸੀਂ ਤਾਂ ਏਜੰਡਾ ਕਿਹੜਿਆਂ ਨੇ ਸਿਰਜਿਆ, ਕਿਹੜਿਆਂ ਨੇ ਨਹੀਂ ਸਿਰਜਿਆ? ਜਿਹੜੇ ਤੁਹਾਨੂੰ ਕਵਰ ਕਰਨ ਆਇਆ ਉਹਨਾਂ ਦੇ ਸਾਹਮਣੇ ਕਹਿ ਰਹੇ ਹੋ ਏਜੰਡੇ ਸਿਰਜ ਰਹੇ ਹੋ? ਨਹੀਂ ਜੀ, ਦੇਖੋ ਮੈਂ ਤਾਂ ਗੱਲ ਇਹ ਕਹੀ ਨਹੀਂ, ਲੱਖੇ ਨੇ ਕਹੀ ਹੈ ਗੱਲ। ਸ਼ਾਇਦ ਮੈਨੂੰ ਲੱਗਦਾ ਉਹਦਾ ਇੰਡੀਕੇਸ਼ਨ ਕਿਸੇ ਇੱਕ ਤੇ ਪੱਤਰਕਾਰ ਨਾਲ ਹੋਵੇ, ਸਾਰਿਆਂ ਬਾਰੇ ਤਾਂ ਨਹੀਂ ਸੀਗਾ। ਉਹਨੇ ਇਹੀ ਕਿਹਾ ਵੀ ਯਾਰ ਜਿਹੜਾ ਪੱਤਰਕਾਰ ਏਜੰਡਾ ਸਿਰਜ ਰਿਹਾ ਵੀ ਯਾਰ ਉਹ ਨਾ ਲਵੇ ਇੰਟਰਵਿਊ, ਫਿਰ ਜੇ ਏਜੰਡੇ ਚਲੋ ਉਹਦਾ ਕਿਹਦੇ ਨਾਲ ਹੈਗਾ ਉਹ ਤਾਂ ਵੱਧ ਉਹੀ ਦੱਸ ਸਕਦਾ। ਮੈਂ ਐਵੇਂ ਮੈਂ ਲੱਖੇ ਦਾ ਵਕੀਲ ਬਣੀ ਜਾਵਾਂ ਜਾਂ ਲੱਖੇ ਦੀ ਮੈਂ ਵਿਆਖਿਆ ਕਰੀ ਜਾਵਾਂ? ਸਾਨੂੰ ਕੋਈ ਨਹੀਂ, ਜਿਹੜੇ ਬੰਦੇ ਸਾਨੂੰ, ਅਸੀਂ ਤਾਂ ਪੱਤਰਕਾਰਾਂ ਨੂੰ ਕਿਹਾ ਵੀ ਯਾਰ 3 ਤਰ੍ਹਾਂ ਦੇ ਚੈਨਲ ਵਾਲੇ ਹੈਗੇ ਪੰਜਾਬ 'ਚ। ਇੱਕ ਸਰਕਾਰ ਦੇ ਨਾਲ ਸਲਾਹ ਨਾਲ ਚੱਲਣ ਵਾਲੇ, ਇੱਕ ਬਿਨਾਂ ਸਲਾਹ ਤੋਂ ਚੱਲਣ ਵਾਲੇ ਵੀ ਅਸੀਂ ਯਾਰ ਕੋਈ ਸਰਕਾਰ ਦੀ ਸਲਾਹ ਨਹੀਂ ਲੈਣੀ, ਅਸੀਂ ਆਪਦਾ, ਸਾਡਾ ਹੱਕ ਹੈ, ਸਾਡਾ ਫਰਜ਼ ਹੈ ਲੋਕਾਂ ਦੀ ਆਵਾਜ਼ ਬਣਨਾ, ਮੀਡੀਆ ਨੇ, ਅਸੀਂ ਆਪਦਾ ਫਰਜ਼ ਪੂਰਾ ਕਰ ਰਹੇ। ਇੱਕ ਉਹ ਹੈ। ਇੱਕ ਵਿੱਚ ਵਿਚਾਲੇ ਵਾਲੇ ਹੈਗੇ ਆ, ਉਹ ਵੀ ਜੇ ਤਾਂ ਸਰਕਾਰ ਨੇ ਬਾਹਲਾ ਦਬਾਅ ਪਾਤਾ, ਡਰਾਤਾ, ਫਿਰ ਨਾ ਜਾਵਾਂਗੇ, ਜੇ ਨਾ ਦਬਾਅ ਪਾਇਆ ਫਿਰ ਇੱਧਰ ਆ ਜਾਾਂਗੇ, ਇੱਧਰ ਕਵਰੇਜ ਕਰਨ। ਸੋ ਜਿਹੜੇ ਕਹਿਣ ਦਾ ਭਾਵ ਉਹ ਵਿੱਚ ਵਿਚਾਲੇ ਵਾਲੇ ਹੈਗੇ ਨੇ। ਕੁਛ ਸਾਨੂੰ ਪਤਾ ਲੱਗਿਆ ਉਹਦੇ 3 ਤਰੀਕ ਵਾਲੇ ਦਿਨ ਇਹਨੇ ਡਰਾਇਆ ਵੀ ਹੈ ਕੁਛ ਚੈਨਲ ਵਾਲਿਆਂ ਨੂੰ ਵੀ ਜੇ ਤੁਸੀਂ ਗਏ ਆ ਤਾਂ ਖਬਰਦਾਰ। ਸੋ ਇਸ ਕਰਕੇ ਜਿਹੜੇ ਅਸੀਂ ਤਾਂ ਕਹਿੰਦੇ ਵੀ ਸਾਡੇ ਨਾਲ ਉਹ ਹੈ ਵੀ ਨਾ ਤਾਂ ਉਹ ਧਮਕੀ ਤੋਂ ਡਰਨ ਜਿਹੜੇ ਚੈਨਲ, ਨਾ ਕੋਈ ਸਰਕਾਰ ਨਾਲ ਸੈਟਲਮੈਂਟਲ ਕਰਕੇ ਪਿੱਛੇ ਹਟਣ, ਉਹ ਸਾਡੇ ਲੋਕਾਂ ਦੇ, ਨੌਜਵਾਨਾਂ ਦੇ, ਪੰਜਾਬ ਦੇ ਉਹ ਪੱਖੀ ਪੱਤਰਕਾਰ ਹੈ। ਸੋ ਜਿਨ੍ਹਾਂ ਨੇ ਉਦੋਂ, ਸਾਨੂੰ ਪਤਾ ਹੈ ਜਿਨ੍ਹਾਂ ਨੇ ਉਦੋਂ ਰੋਲ ਕੀਤਾ 3 ਤਰੀਕ ਨੂੰ, ਜਿਹੜੇ ਬਾਅਦ 'ਚ ਕਰ ਰਹੇ ਆ ਉਹ ਸਾਨੂੰ ਕਿਹੜਾ ਲੋਕਾਂ ਨੂੰ ਕੋਈ ਭੁਲੇਖਾ ਕੋਈ। ਸੋ ਇਸ ਕਰਕੇ ਸਾਡੀ ਤਾਂ ਉਮੀਦ ਹੈਗੀ ਸਾਰਿਆਂ ਨੂੰ ਬਈ ਤੁਸੀਂ ਜਿਹੜਾ ਹੈਗਾ ਸੋਥੋਂ ਅਸੀਂ ਮਤਲਬ ਜਦੋਂ ਵੇਖ ਆਪਣਾ ਦਿੱਲੀ ਅੰਦੋਲਨ ਵੀ ਚੱਲਦਾ ਸੀਗਾ, ਗੋਦੀ ਮੀਡੀਆ ਦੇ ਕਿੰਨਾ ਚੱਲਿਆ ਵੀ ਪੰਜਾਬ 'ਚ ਕੋਈ, ਇਸ ਤਾਂ ਸਾਰਿਆਂ ਤੋਂ ਉਮੀਦ ਕਰਦੇ ਵੀ ਕੋਈ ਗੋਦੀ ਮੀਡੀਆ ਨਾ ਬਣੇ। ਸਰਕਾਰ ਦੀਆਂ ਜਿਹੜੀਆਂ ਪੱਖ 'ਚ ਜਾਂਦੀਆਂ ਨੇ ਗੱਲਾਂ, ਜਿਵੇਂ ਹੁਣ ਚੱਲ ਜੇ ਆਗੂਆਂ ਬਾਰੇ, ਜਿਹੜੇ ਹੁਣ ਆਗੂ ਲੜ ਰਹੇ ਆ, ਦਿੱਲੀ ਜਾ ਰਹੇ ਆ, ਜਾਂ ਜਿਨ੍ਹਾਂ ਨੇ ਭਾਨੇ ਦੀ ਰਿਹਾਈ ਦੀ ਖਾਤਰ ਆਪਣਾ ਜ਼ੋਰ ਲਾਇਆ ਉੱਦਾਂ ਦਾ, ਉਹਨਾਂ ਦੇ ਖਿਲਾਫ ਹੀ ਜੇ ਤੁਸੀਂ ਸ਼ੱਕ ਖੜਾ ਕਰੀ ਜਾਓਗੇ, ਮਤਲਬ ਇੱਕ ਹਿਸਾਬ ਨਾਲ ਟੇਢੇ ਢੰਗ ਨਾਲ ਉਹ ਸਰਕਾਰ ਦੀ ਮਦਦ ਹੀ ਹੋ ਜਾਂਦੀ ਹੈ। ਸੋ ਇਸ ਕਰਕੇ ਅਸੀਂ ਇਹੀ ਉਮੀਦ ਕਰਾਂਗੇ ਵੀ ਤੁਸੀਂ ਜਿਹੜਾ ਨਰੇਟਿਵ ਹੈ, ਜਿਹੜਾ ਅੱਜ ਕੱਲ੍ਹ ਵਰਤਾਂਤ ਹੈ ਜਿਹੜਾ ਸਿਰਜਣਾ, ਉਹ ਵਰਤਾਂਤ ਤੁਸੀਂ ਇਹੋ ਜਿਹਾ ਨਾ
ਸਿਰਜੋ ਜਿਹੜਾ ਕਿ ਸਰਕਾਰ ਦੇ ਪੱਖ 'ਚ ਜਾਂਦਾ ਹੋਵੇ। ਸਰਕਾਰ ਦੇ ਪੱਖ 'ਚ ਤਾਂ ਫਿਰ 27 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਨੌਜਵਾਨਾਂ ਨੂੰ ਗਦਾਰ ਕਿਹਾ ਗਿਆ ਸੀ। ਸਰਕਾਰ ਦੇ ਪੱਖ 'ਚ ਤਾਂ ਫਿਰ 29 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਰਣਜੀਤ ਸਿੰਘ ਲੜ ਰਿਹਾ ਸੀ, ਆਪਦੀਆਂ ਧੀਆਂ ਭੈਣਾਂ ਨੂੰ ਬਚਾ ਰਿਹਾ ਸੀ ਉੱਥੇ ਖੜ ਕੇ, ਤੇ ਉਹਦੇ ਕੇਸ ਖਿੱਚੇ ਗਏ ਸੀ, ਉਸ ਦੀ ਦਸਤਾਰ ਲੱਥੀ ਸੀਗੀ। ਸਰਕਾਰ ਦੇ ਪੱਖ 'ਚ ਤਾਂ ਫਿਰ ਉਹ ਗੱਲਾਂ ਵੀ ਗਈਆਂ ਹੋਣੀਆਂ ਨੇ, ਸਰਕਾਰ ਦੇ ਪੱਖ 'ਚ ਤਾਂ ਉਹ ਵੀ ਗਈਆਂ ਹੋਣੀਆਂ ਨੇ ਜਦੋਂ ਕਹਿੰਦੇ ਸੀ ਕਿ 7 ਦਿਨ ਖਨੌਰੀ ਬਾਰਡਰ ਤੇ ਬੈਠ ਜਾਓ, 7 ਦਿਨ ਸ਼ੰਭੂ ਬਾਰਡਰ ਤੇ ਬੈਠ ਜਾਓ, 7 ਦਿਨ ਡੱਬ ਵਾਲੀ ਬਾਰਡਰ ਤੇ ਬੈਠ ਜਾਓ। ਨਹੀਂ ਵੇਖ ਆਪਣਾ ਮਿੱਤਰ ਬਈ ਜਿਹੜਾ ਪੜਚੋਲ ਕਰਨੀ ਹੈ, ਅਸੀਂ ਕਹਿੰਦੇ ਜੇ ਸਾਥੋਂ ਕੋਈ ਫਰਕ ਰਿਹਾ ਪੜਚੋਲ ਕਰਨਾ ਨਹੀਂ ਕੋਈ ਇਹ ਸਰਕਾਰ ਦੇ ਪੱਖ 'ਚ ਨਰੇਟਿਵ ਸਿਰਜਣਾ ਹੁੰਦਾ। ਮੰਨ ਲਓ ਜਿਵੇਂ ਉੱਥੇ ਤੁਸੀਂ ਇਹ ਮਿਸਾਲ ਦਿੱਤੀ ਹੈ 27 ਜਨਵਰੀ ਦੀ, ਉਹ ਤੁਸੀਂ ਠੀਕ ਪੜਚੋਲ ਕੀਤੀ ਹੈ ਵੀ ਯਾਰ ਨਹੀਂ ਜਿਹੜੇ ਇੱਥੇ ਆਏ ਆ ਜਿਹੜੇ ਨੌਜਵਾਨ ਉਹਨਾਂ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ। ਜੇ ਕੋਈ ਲੀਡਰ, ਅਸੀਂ ਤਾਂ ਬੋਲੇ ਨਹੀਂ ਵੈਸੇ, ਅਸੀਂ ਤਾਂ ਨਾਲ ਗਏ ਆ ਕਿਲੇ ਤੱਕਰ, ਸਾਨੂੰ ਤਾਂ ਉਹ ਸਾਡੇ ਖਿਲਾਫ ਕਾਰਵਾਈ ਵੀ ਕੀਤੀ ਹੈ ਇਹਨਾਂ ਨੇ, ਅਸੀਂ ਤਾਂ ਨੌਜਵਾਨਾਂ ਦੇ ਨਾਲ ਗਏ ਆ ਉਹ। ਪਰ ਵੀ ਜਿਹੜਿਆਂ ਨੇ ਵੀ ਤੁਸੀਂ ਕਿਹਾ ਵੀ ਜਿਹੜੇ ਵੀ ਲੀਡਰ ਬੋਲਿਆ ਤੁਸੀਂ ਉਹਦੀ ਪੜਚੋਲ ਹੋਈ ਆ, ਉਹਨੂੰ ਅਸੀਂ ਕੋਈ ਗਲਤ ਨਹੀਂ ਕਹਿੰਦੇ ਕੋਈ ਹੈ। ਉਹ ਕੋਈ ਕਿਸੇ ਸਾਥੋਂ ਜਦ ਗਲਤੀ ਹੁੰਦੀ ਹੈ ਉਹਦੀ ਪੜਚੋਲ ਕਰੋ ਤੁਸੀਂ, ਸਾਥੋਂ ਕੋਈ ਕਿਸਾਨਾਂ ਦੇ ਉਲਟ ਗੱਲ ਹੁੰਦੀ ਹੈ ਅਸੀਂ ਕਦੋਂ ਕਹਿੰਦੇ ਵੀ ਸਾਡੀ ਪੜਚੋਲ ਨਾ ਕਰੋ। ਅਸੀਂ ਤਾਂ ਕਹਿੰਦੇ ਵੀ ਬਿਨਾਂ ਤੱਥ ਤੋਂ, ਬਿਨਾਂ ਹਜੇ ਕੋਈ ਆਈ ਨਹੀਂ ਚੀਜ਼ ਸਾਹਮਣੇ ਪਹਿਲੇ ਪੜਚੋਲ ਕਰਨ ਲੱਗ ਜਾਓ। ਜਿਵੇਂ ਹੁਣ ਆਹ ਕਰਨ ਲੱਗ ਗਏ ਵੀ ਜੋ ਵੇਖੋ ਹਜੇ ਜੇ ਤਾਂ 10 ਤਰੀਕ ਲੰਘ ਗਈ ਵੀ ਭਾਈ 10 ਤਰੀਕ ਨੂੰ ਤੁਸੀਂ ਕਿਹਾ ਸੀਗਾ ਵੀ ਰਿਹਾਈ ਹੋ ਜੂਗੀ ਤੇ ਤੁਸੀਂ ਸਾਨੂੰ ਉਠਾਇਆ ਸੀਗਾ ਉੱਦੇ 3 ਤਰੀਕ ਨੂੰ, ਉਦੋਂ ਬਾਅਦ ਕਰ ਲਓ ਵੀ ਇਹਨਾਂ ਨੇ ਗਲਤ ਕੀਤਾ, ਅਸੀਂ ਵੀ ਮੰਨ ਲਾਂਗੇ ਵੀ ਭਾਈ ਠੀਕ ਹੈ ਮੁੱਕਰ ਗਏ ਇਹ, ਅਸੀਂ ਹੁਣ ਲੋਕਾਂ ਨਾਲ ਖੜੇ ਆ, ਅਸੀਂ ਤਾਂ ਕੋਈ ਭੱਜੇ ਨਹੀਂ ਇਹ। ਪਰ ਜਦੋਂ ਹਜੇ 10 ਆਈ ਨਹੀਂ ਉਦੋਂ ਪਹਿਲੇ ਹੀ ਸ਼ੁਰੂ ਕਰ ਦਿਓ ਵੀ ਇਹ ਲੀਡਰਾਂ ਨੇ ਇਹ ਤਾਂ ਗਿੱਟਮਿੱਟ ਹੋ ਗਈ ਸਰਕਾਰ ਨਾਲ, ਇਹ ਤਾਂ ਤੁਹਾਡਾ ਅੰਦੋਲਨ ਨੂੰ ਵੇਚਤਾ, ਮਤਲਬ ਉਹਦੀ ਗੱਲ ਕਰਦੇ ਆ ਵੀ ਹਜੇ ਕੋਈ ਚੀਜ਼ ਸਾਹਮਣੇ ਨਹੀਂ ਆਈ, ਪਹਿਲੇ ਹੀ ਉਹਦੀ ਜਿਹੜਾ ਨੈਗੇਟਿਵ ਪ੍ਰਾਪੇਗੰਡਾ ਹੋ ਜੇ, ਮਤਲਬ ਉਹ ਅਸੀਂ ਚਾਹੁੰਦੇ ਹਾਂ। ਭਾਨਾ ਸਿੱਧੂ ਨੂੰ ਛੱਡ ਰਹੀ ਆ ਪ੍ਰਸ਼ਾਸਨ ਜਾਂ ਨਹੀਂ ਛੱਡ ਰਿਹਾ, ਕਿੱਥੇ ਇਹ ਗੱਲ ਖੜੀ ਹੈਗੀ? ਜਿਹੜੀ ਮੀਟਿੰਗ ਹੋਈ ਆ ਤੁਹਾਡੇ ਨਾਲ, ਕੇਂਦਰ ਦੀ ਮੀਟਿੰਗ ਵੀ ਹੋ ਗਈ ਆ ਇਸ ਤੋਂ ਪਹਿਲਾਂ, ਕੇਂਦਰ ਇਹ ਵੀ ਸੁਣਨ ਦੇ ਵਿੱਚ ਆਇਆ ਕਿ MSP ਤੱਕ ਜਾਂ ਜਿਹੜੇ ਲਖੀਮਪੁਰ ਖੀਰੀ ਵਾਲੇ ਨੇ ਉਹਨਾਂ ਤੇ ਚਰਚਾ ਕਰ ਰਹੀ ਹੈਗੀ, ਜਿਹੜਾ ਤੁਸੀਂ ਮੁੱਦਾ ਲੈ ਕੇ ਚੱਲੇ ਹੋ। ਭਾਨਾ ਸਿੱਧੂ ਵਾਲਾ ਜਿਹੜਾ ਮਾਮਲਾ ਉਹ ਕਿੱਥੇ ਜੇ ਖੜਾ ਵਾ? ਦੇਖੋ ਜੀ ਦੋਨੇ ਚੀਜ਼ਾਂ ਨੂੰ ਰਲ ਗੱਡ ਨਹੀਂ ਆਪਾਂ ਕਰਨਾ ਚਾਹੀਦੇ। ਉਹ ਜਿਹੜਾ ਹੈਗਾ ਦਿੱਲੀ ਅੰਦੋਲਨ ਵਾਲਾ, ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਤੇ, ਜਿਹਦੇ ਨਾਲ ਮੰਤਰੀਆਂ ਦੀ, ਦਿੱਲੀ ਦੇ ਮੰਤਰੀਆਂ ਦੇ ਵਾਪਸ ਨਾਲ ਮੀਟਿੰਗ ਹੋਈ ਹੈ ਭਗਵੰਤ ਦੇ ਦਿਨ ਸੀਗਾ, ਭਾਨਾ ਸਿੱਧੂ ਦੀ ਰਾਈ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈਗੀ ਆ, ਕੀ ਕਹਿਣਾ ਚਾਹੁੰਦੇ? ਲੰਮੀ ਚੌੜੀ ਗੱਲਬਾਤ ਹੋਈ ਆ, ਸਾਰੇ ਆਗੂ ਸਾਹਿਬਾਨ ਖੜੇ ਆ, ਅਸੀਂ ਆਥਣ ਤੱਕ ਉਡੀਕ ਰਹੇ ਹਾਂ ਕਿਉਂਕਿ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ ਰਿਹਾਈ ਵਾਲਾ, ਬਿਨਾਂ ਸ਼ਰਤ ਰਿਹਾਈ ਵਾਲੀ ਗੱਲ ਆ। ਸੋ ਇਹ ਆਥਣ ਤੱਕ ਕੀ ਕਰਦੇ ਨੇ ਇਹ ਪ੍ਰਸ਼ਾਸਨ ਨੇ ਦੇਖਣਾ, ਆਥਣ ਤੱਕ ਸਾਡਾ ਉਡੀਕਣਾ। ਉਦੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਅਸੀਂ ਮੁਨਾਸਬ ਨਹੀਂ ਸਮਝਦੇ ਕਿਉਂਕਿ 10 ਤਰੀਕ ਹਾਲੇ ਲੰਘੀ ਨਹੀਂ, ਹਾਲੇ 12 ਵਜੇ ਤੱਕ ਦਾ ਸਮਾਂ ਹੈਗਾ, ਉਡੀਕਦੇ ਆ, ਨਹੀਂ ਅਗਲਾ ਪ੍ਰੋਗਰਾਮ ਅਸੀਂ ਦੁਬਾਰਾ ਫਿਰ ਦੱਸਦੇ ਹਾਂ। ਕੋਈ ਫੈਸਲਾ ਹੋਇਆ ਜੀ ਇੱਥੇ? ਨਹੀਂ ਹਲੇ ਫਿਲਹਾਲ ਇੱਥੇ ਰੱਖਣ ਦਾ ਕੋਈ ਖਾਸ ਵਜ੍ਹਾ ਸੀਗੀ ਜਿਵੇਂ ਕਈ ਕਹਿ ਰਹੇ ਵੀ ਉੱਥੇ ਰੱਖਣੀ ਜਾਂ ਬਰਨਾਲੇ ਸਾਈਡ? ਚਲੋ ਇਹ ਤਾਂ ਪ੍ਰਸ਼ਾਸਨ ਦਾ ਹੁੰਦਾ ਹੀ ਆ ਨਾ, ਇੱਥੇ ਆ ਜਾਓ ਜੀ, ਉੱਥੇ ਆ ਜਾਓ ਜੀ, ਮੀਟਿੰਗਾਂ ਕਰਨੀਆਂ ਜੀ, ਕਈ ਮੀਟਿੰਗਾਂ ਹੋ ਗਈਆਂ। ਇਹ ਤਾਂ ਉਹਦੇ ਵਿੱਚ ਸਾਡਾ ਸੀਗਾ ਪ੍ਰੋਗਰਾਮ ਜਿਹੜਾ ਅਸੀਂ ਇੱਥੇ ਫੂਲ ਦਾ ਕੀਤਾ। ਸਾਨੂੰ ਜਿਹੜੇ ਜਿਵੇਂ ਤੁਹਾਨੂੰ ਪਤਾ ਹੈ ਕਿ 13 ਫਰਵਰੀ ਵਾਲੇ 'ਚ ਅਸੀਂ ਸਾਰੇ ਰੁੱਝੇ ਹੋਏ ਹਾਂ। ਸਰਜੀਤ ਫੂਲ ਜੀ ਦਾ ਇਹ ਪਿੰਡ ਸੀਗਾ, ਮੈਂ ਵੀ ਇੱਧਰ, ਅਸੀਂ ਨੇੜੇ ਤੇੜੇ ਸੀਗੇ। ਰੁਲਦੂ ਸਿੰਘ ਨੂੰ ਵੀ ਅਸੀਂ ਬੇਨਤੀ ਕੀਤੀ, ਇੱਧਰੋਂ ਮਾਨਸਾ ਤੋਂ ਇੱਧਰ ਆਏ ਨੇ, ਅਸੀਂ ਕੀਤਾ ਸੈੱਟ ਇੱਥੇ ਕਿ ਬਰਨਾਲੇ ਸਾਨੂੰ ਜਾਣਾ ਜਿਹੜਾ ਸਮਾਂ ਜ਼ਿਆਦਾ ਲੱਗਣਾ, ਇੱਥੇ ਫੂਲ ਅਸੀਂ ਕੀਤਾ। ਕਿਹੜੇ ਅਧਿਕਾਰੀ ਇੱਥੇ ਪਹੁੰਚੇ? ਮੰਗ ਤਾਂ ਕੋਈ ਹੈ ਹੀ ਨਹੀਂ, ਮੰਗ ਉਹੀ ਆ ਵੀ ਰਿਹਾ ਕਰਨ ਦੀ ਇਕੱਲੀ? ਨਹੀਂ ਜੀ 3 ਮੰਗਾਂ ਜੀ। ਪਹਿਲੀ ਰਿਹਾ ਕਰਨ ਵਾਲੀ, ਦੂਜੀ ਜਿਹੜੀ ਹੈਗੀ ਹੈ ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਦੀ ਗ੍ਰਿਫਤਾਰੀ ਕੀਤੀ ਹੈ ਉਹ ਸਾਰੇ ਦੇ ਸਾਰੇ ਰਿਲੀਜ਼ ਕਰਨ ਵਾਲੀ 3 ਤਰੀਕ ਨੂੰ। ਤੀਜੀ ਜੋ ਉੱਥੇ ਨੁਕਸਾਨ ਕੀਤਾ, ਕੋਈ ਵਹੀਕਲ ਭੰਨਿਆ, ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੀ, ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨ ਦੀ। ਇਹ 3 ਮੰਗਾਂ ਤੇ ਲਿਖਤੀ ਸਮਝੌਤਾ ਹੋਇਆ, ਸਾਈਨ ਹੋਇਆ ਦੋਨੇ ਤਰ੍ਹਾਂ ਦੇ। ਤਿੰਨੇ ਹੀ ਮੰਗਾਂ ਹੁਣ ਹੈਗੀ ਵੀ ਜੇ 3 ਮੰਗਾਂ ਦਾ ਨਿਪਟਾਰਾ ਆਥਣ ਤੱਕ ਹੋ ਜਾਂਦਾ, ਅਸੀਂ ਆਥਣ ਤੱਕ ਵੇਟ ਕਰਾਂਗੇ ਸ਼ਾਮ ਤੱਕ, ਫਿਰ ਓਕੇ ਆ। ਜੇ ਨਿਪਟਾਰਾ 3 ਦਾ ਨਹੀਂ ਹੁੰਦਾ ਕੋਈ, ਫਿਰ ਗਾਹਾਂ ਜਿਹੜਾ ਅਸੀਂ ਦੁਬਾਰੇ ਬੈਠ ਕੇ ਫਿਰ ਗਾਹਾਂ ਕਰਾਂਗੇ। ਤਿੰਨੇ ਜ਼ਰੂਰੀ ਹੈ ਵੀ ਇੱਕ ਅੱਧੀ ਮੰਗਣ ਲਈ ਤਾਂ ਵੀ ਕੋਈ ਨਹੀਂ ਜੀ, ਕੋਈ ਤਿੰਨੇ ਜ਼ਰੂਰੀ ਹੈ। ਕਿਹੜੇ ਜੀ ਇੰਨਾ ਟਾਈਮ ਤਿੰਨੇ ਜੀ ਇੰਨਾ ਟਾਈਮ ਕਿਉਂ ਲੈ ਰਿਹਾ ਪ੍ਰਸ਼ਾਸਨ ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ? ਤਿੰਨਾਂ 'ਚ ਪੁੱਛਦੇ ਹੋ ਤੁਸੀਂ? ਤਿੰਨਾਂ ਦਾ ਮੈਂ ਦੱਸਦਾ। ਪਹਿਲਾਂ ਤਾਂ ਹੈਗਾ ਵੀ ਅੱਜ 10 ਤਰੀਕ ਨੂੰ ਉਹਦੀ ਰਿਹਾਈ ਹੋਵੇ। ਦੂਜੀ ਸੈਕੰਡ ਹੈਗੀ ਹੈ ਵੀ ਜਿਹੜੇ ਉਸ ਦਿਨ 3 ਤਰੀਕ ਨੂੰ ਕੋਈ ਜੇ ਨਵਾਂ ਪਰਚਾ ਪਾਇਆ ਕੋਈ ਜਾਂ ਕੋਈ ਬੰਦੇ ਅਰੈਸਟ ਕੀਤੇ ਆ, ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ। ਤੇ ਤੀਜਾ ਜਿਹੜਾ ਹੈਗਾ ਜਿਹੜਾ ਨੁਕਸਾਨ ਕਿ ਉਹ ਹੋਇਆ ਕਿਸੇ ਦਾ ਵੀ, ਕਿਸੇ ਵਹੀਕਲ ਦਾ ਨੁਕਸਾਨ ਹੋਇਆ, ਕਿਸੇ ਕੈਮਰੇ ਦਾ ਨੁਕਸਾਨ ਹੋਇਆ, ਉਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ। ਇਹ 3 ਮੰਗਾਂ ਸਰ ਜੀ ਤੁਸੀਂ ਪ੍ਰਸ਼ਨ ਕਰਿਆ ਪ੍ਰਸ਼ਾਸਨ ਨੂੰ ਵੀ ਜਦੋਂ ਲਿਖਤੀ ਹੋ ਗਿਆ ਸੀ ਫਿਰ ਅੱਜ ਵਾਲੀ ਮੀਟਿੰਗ ਦਾ ਕਰਦੇ ਜੀ ਗੱਲ ਮੈਂ ਕਰਦਾ। ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਸਾਡੀ ਚੌਥੀ ਮੀਟਿੰਗ ਹੈ
ਦੋ ਤਾਂ ਉਦੋਂ ਪਹਿਲਾਂ ਹੀ ਹੋ ਗਈ ਕਿ ਬਰਨਾਲੇ ਇੱਕ ਦਿਨ ਪਹਿਲਾਂ ਹੋ ਗਈ, ਦੂਜੇ ਦਿਨ ਮੀਟਿੰਗ ਹੋਈ। ਫਿਰ ਲੱਖਾ ਜੀ ਨਾਲ ਉੱਥੇ ਦੇਖਿਆ 3 ਤਰੀਕ ਨੂੰ ਉੱਥੇ ਮੀਟਿੰਗ ਵੱਡੀ ਮੀਟਿੰਗ ਹੋਈ ਆ ਜੇ ਕਿਸੇ ਲੋਕਾਂ ਦੇ ਇਕੱਠ 'ਚ। ਅੱਜ ਚੌਥੀ ਮੀਟਿੰਗ ਹੈ। ਮੈਂ ਆਸ ਰੱਖਦਾ ਵੀ ਇਹਦੇ ਚੰਗੇ ਨਤੀਜੇ ਨਿਕਲਣਗੇ। ਮੈਂ ਆਪਦੇ ਵੱਲੋਂ ਪ੍ਰਸ਼ਾਸਨ ਨੇ ਅੱਜ ਭਰੋਸਾ ਚੰਗੇ ਮੇਰੀ ਗੱਲ, ਮੈਂ ਕੁਝ ਨਹੀਂ ਕਹਿਣਾ, ਚੰਗੇ ਨਤੀਜੇ ਨਿਕਲਣਗੇ, ਚੰਗੇ ਸੋਚਿਆ ਜਾਊਗਾ, ਚੰਗਾ ਵੀ ਹੋਊਗਾ। ਨਹੀਂ, ਪ੍ਰਸ਼ਾਸਨ ਨੂੰ ਤੁਸੀਂ ਇਹ ਸਵਾਲ ਤਾਂ ਕੀਤਾ ਹੋਊਗਾ ਜਦੋਂ ਉੱਥੇ ਲਿਖਤੀ ਨਿਬੜ ਗਿਆ ਸੀ, ਤਾਂ ਅੱਜ ਵਾਲੀ ਮੀਟਿੰਗ ਦਾ ਕੀ ਤੁਕ ਹੈ? ਦੇਖੋ, ਜੋ ਅੰਦਰ ਦਾ ਲਾਂਬੋ ਲਾਂਬੀ ਹੁੰਦੇ ਹੀ ਹੁੰਦੇ ਆ, ਸਾਰਾ ਕੁਝ ਹੀ ਹੁੰਦਾ ਹੁੰਦਾ, ਉਹ ਗਿਲਾ ਵੀ ਰੱਖਦੇ ਹੁੰਦੇ ਆ, ਸਾਰਾ ਕੁਝ ਰੱਖਿਆ ਕਰਦੇ ਆ। ਮੇਰਾ ਕਹਿਣ ਦਾ ਮਤਲਬ ਚੰਗੇ ਨਤੀਜੇ ਨਿਕਲਣਗੇ। ਜੇ ਨਾ ਮੰਨੇ ਜੀ ਫਿਰ ਅਸੀਂ ਕਿਹੜਾ ਮੱਕੀ ਗੁੱਡਣੀ ਹੈ? ਇਸੇ ਕੰਮ ਤੇ ਆ ਅਸੀਂ ਕਿਤੇ ਨਾ ਸਾਰੇ ਖੜੇ ਆ ਇਸੇ ਕੰਮ ਤੇ। ਅਸੀਂ ਵੀ ਜੇ ਪ੍ਰਸ਼ਾਸਨ ਨੇ 13 ਨੂੰ ਉਧਰ ਵੀ ਸੰਘਰਸ਼ ਚੱਲਣਾ ਦਿੱਲੀ ਕੋਈ ਗੱਲ ਨਹੀਂ, ਅਸੀਂ 16 ਨੂੰ ਬੰਦ ਵੀ ਕਰ ਰਹੇ ਹਾਂ। ਮੇਰੀ ਗੱਲ ਸੁਣ ਕੇ 18 ਨੂੰ ਸਾਡੀ ਫੇਰ ਮੀਟਿੰਗ ਹੈ ਸਾਡੇ ਮੋਰਚੇ ਦੀ। ਤੇ ਅਸੀਂ ਕਿਹੜਾ ਘਰੇ ਬੈਠੇ ਇਸੇ ਕੰਮ ਤੇ ਕੋਈ ਫਰਕ ਨਾ। ਲੋਕ ਸਾਡੇ ਨਾਲ ਨੇ, ਨੌਜਵਾਨ ਸਾਡੇ ਨਾਲ ਨੇ, ਨੌਜਵਾਨੀ ਹੈਗੀ ਤੁਹਾਨੂੰ ਹੈ। ਬੇਨਤੀ ਆ, ਏਜੰਡੇ ਨਾ ਚਲਾਓ। ਸ਼ਾਸ਼ਾਂ ਤਹਿਤ ਇਹ ਪੱਤਰਕਾਰੀ ਨਹੀਂ ਹੁੰਦੀ, ਠੀਕ ਹੈ ਨਾ। ਬਹੁਤ ਬੰਦਿਆਂ ਨੇ ਏਜੰਡੇ ਚ ਲਾਏ ਮਿੱਥ ਕੇ, ਉਹ ਤਾਂ ਜੀ ਐਂ ਹੋ ਜਾਊਗਾ ਜੀ, ਸ਼ੱਕੀ ਆ ਜੀ। ਅਸੀਂ ਬੋਲੇ ਕੁਛ 10 ਤਾੜੀ ਇੱਕੋ ਯਾਰ, ਅਸੀਂ ਭੱਜ ਗਏ, ਅਸੀਂ ਵੀ ਖੜੇ ਆ, ਲੜਾਂਗੇ, ਠੀਕ ਹੈ ਨਾ। ਬਾਕੀ ਕੱਲਾ ਭਾਨੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ। ਭਾਨੇ ਨੂੰ ਪਰਚੇ ਰੱਦ ਕਰਾਉਣ ਦਾ ਵੀ ਹੈ। ਤਲਵਾਰ ਉਹ ਵੀ ਲਮਕੀ ਗਈ, ਫਿਰ ਗੱਲ ਤਾਂ ਉੱਥੇ ਖੜੀ ਹੈ ਨਾ। ਕਹਾਂ ਪਰਚੇ ਰੱਦ ਕਰਾ ਕੇ ਉਹਦੀ ਕੈਂਸਲੇਸ਼ਨ ਭਰ ਕੇ ਉਹ ਕੋਰਟ 'ਚ ਕਿਵੇਂ ਲਿਜਾਣੇ ਆ, ਉੱਥੋਂ ਰੱਦ ਕਰਾਉਣੇ ਆ। ਗੱਲ ਉੱਥੋਂ ਤੱਕ ਖੜੀ ਆ, ਅਸੀਂ ਉੱਥੋਂ ਤੱਕ ਖੜੇ ਆ। ਕਿਹੜੇ ਅਧਿਕਾਰੀਆਂ ਨਾਲ ਗੱਲ ਹੋਈ? ਕਿਹੜੇ ਅਧਿਕਾਰੀ, ਪੁਲਿਸ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਮੀਟਿੰਗ? ਇੱਥੇ ਤਾਂ ਐਸਐਸਪੀ ਬਠਿੰਡਾ, ਐਸਪੀ ਬਠਿੰਡਾ। ਬਈ ਜੀ, ਇੱਕ ਜਿਹੜਾ ਬੜਵਾਰ ਟੋਲ ਪਲਾਜ਼ੇ ਵਾਲੇ ਮਾਮਲੇ ਨੂੰ ਲੈ ਕੇ ਧਨੌਲੇ ਪਰਚਾ ਹੋਇਆ ਸੀਗਾ, ਉਸ ਤੋਂ ਬਾਅਦ ਤੁਹਾਡੀ ਪ੍ਰੈਸ ਕਾਨਫਰੰਸ ਵੀ ਹੁੰਦੀ ਆ, ਉਹਦੇ ਤੇ ਕੋਈ ਗੱਲਬਾਤ ਹੋਈ? ਉਹੀ ਆ ਗੱਲ, ਖਾਰਜ ਹੋਊਗਾ ਉਹ। ਖਾਰਜ ਜਿੰਨਾ ਚਿਰ ਨਹੀਂ ਹੁੰਦਾ ਉਹਨਾਂ ਚਿਰ ਕੋਈ ਨਿਬੇੜਾ ਨਹੀਂ ਹੋਊਗਾ ਜੀ। ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ 3 ਤਰੀਕ ਨੂੰ ਵੀ ਪਰਚਾ ਹੋਇਆ ਉਹ ਵੀ ਵਿੱਚੇ ਹੀ ਹੈ ਇਹਦੇ, ਉਹ ਐ ਨਹੀਂ ਵੀ ਪਾਸੇ ਆ ਉਹ। ਬਾਕੀ ਜਿਹੜਾ ਜਿਵੇਂ ਏਜੰਡਾ ਚਲਾਉਣ ਵਾਲੀ ਲੱਖੇ ਨੇ ਗੱਲ ਕੀਤੀ ਹੈ ਵੀ ਜਿਹੜਾ ਇਹ ਜਾਂ ਵੀ ਜੀ ਇਹ ਫਲਾਨਾ ਬੰਦਾ ਕਿਵੇਂ ਪਹੁੰਚ ਗਿਆ, ਸਰਜੀਤ ਕਿਵੇਂ ਪਹੁੰਚ ਗਿਆ, ਲੱਖਾ ਕਿਵੇਂ ਪਹੁੰਚ ਗਿਆ, ਬਾਕੀ ਨਹੀਂ ਪਹੁੰਚ ਸਕੇ। ਇਹ ਕੋਈ ਮੈਨੂੰ ਲੱਗਦਾ ਵੀ ਸ਼ੱਕ ਖੜਾ ਕਰਨਾ ਵੀ ਦਾ ਭਾਵ ਫਿਰ ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਗਏ। ਅਸੀਂ ਤਾਂ ਭਾਵ ਮੈਂ ਗਿਆ, ਕਾਕਾ ਕੋਰੜਾ ਗਿਆ, ਲੱਖਾ ਗਿਆ, ਉੱਧਰ ਆਪਣਾ ਜਸਵਿੰਦਰ ਲੌਂਗੋਵਾਲ ਗਿਆ। ਮਤਲਬ ਜੇ ਕੋਈ ਜਾਵੜਿਆ ਆਪਣੀ ਹਿੰਮਤ ਨਾਲ, ਆਪਣੀ ਚੌਕਸੀ ਨਾਲ ਜਾਵੜਿਆ, ਪਾਸੇ ਆਸੇ ਦੀ ਹੋ ਕੇ ਜਾਵੜਿਆ, ਫਿਰ ਉਹਨੂੰ ਐ ਨਾ ਤਾਂ ਬਣਾਓ ਨਾ ਵੀ ਉਹ ਸਰਕਾਰ ਨਾਲ ਮਿਲਿਆ ਹੋਇਆ ਉਹ। ਸੋ ਇਹੋ ਜਿਹਾ ਮੈਨੂੰ ਲੱਗਦਾ ਵੀ ਜੇ ਮੀਡੀਆ 'ਚ ਚੱਲਦਾ ਹੈ ਉਹਦਾ ਨੁਕਸਾਨ ਹੁੰਦਾ, ਉਹਦਾ ਪਬਲਿਕ ਨੂੰ ਨੁਕਸਾਨ ਹੁੰਦਾ ਉਹਦਾ। ਸਾਡੀ ਬੇਨਤੀ ਹੈ ਵੀ ਕਿੰਨੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਅੱਜ ਸ਼ਾਮ 12 ਵਜੇ ਤੱਕ ਨੂੰ? ਵੇਖੋ ਜੀ 10 ਤਰੀਕ ਜਿਹੜੀ ਖਤਮ ਹੋਊਗੀ ਰਾਤ ਦੇ 12 ਵਜੇ ਖਤਮ ਹੁੰਦੀ ਹੈ। ਜੇ 12 ਵਜੇ ਨੂੰ ਰਿਹਾਈ ਹੋਊਗੀ ਤਾਂ ਸਮਝੌਤਾ ਲਾਗੂ ਹੋ ਗਿਆ। ਜੇ ਰਾਤ ਦੇ 12 ਵਜੇ ਤੱਕ ਰਿਹਾਈ ਨਹੀਂ ਹੁੰਦੀ ਫਿਰ ਸਮਝੌਤੇ ਤੋਂ ਭੱਜ ਗਏ। ਠੀਕ ਹੈ, ਥੈਂਕ ਯੂ। ਪੰਜਾਬ ਦਾ ਅੱਜ ਅਹਿਮ ਮੁੱਦਾ ਬਣਿਆ ਹੋਇਆ ਭਾਨਾ ਸਿੱਧੂ। ਪੰਜਾਬ ਦੇ ਵਿੱਚੋਂ ਭਾਨਾ ਸਿੱਧੂ ਨੂੰ ਚੁੱਕਿਆ ਜਾਂਦਾ ਤੇ ਵੱਡਾ ਇਕੱਠ ਹੁੰਦਾ, ਕਲੈਸ਼ ਹੁੰਦਾ ਤੇ ਉਸ ਤੋਂ ਬਾਅਦ 18 ਬੰਦਿਆਂ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ। ਤੇ ਅੱਜ ਜਾਣੀ ਕਿ 10 ਤਰੀਕ ਨੂੰ ਭਾਨਾ ਸਿੰਘ ਸਿੱਧੂ ਨੂੰ ਛੱਡਣ ਦੀ ਜਿਹੜੀ ਕਿ ਲਿਖਤੀ ਰੂਪ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਨਾਲ ਪ੍ਰਸ਼ਾਸਨ ਨੇ ਗੱਲਬਾਤ ਕੀਤੀ ਸੀ। ਸਾਡੇ ਨਾਲ ਕਾਕਾ ਸਿੰਘ ਕੋਰੜਾ ਸਿੱਧੂਪੁਰ ਤੋਂ ਮੌਜੂਦ ਨੇ, ਉਸ ਦਿਨ ਵੀ ਵਿੱਚ ਸ਼ਾਮਲ ਸੀ ਤੇ ਅੱਜ ਵਾਲੀ ਮੀਟਿੰਗ ਦੇ ਵਿੱਚ ਵੀ ਸ਼ਾਮਲ ਨੇ। ਕੋਰੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਤੁਹਾਡੇ ਵੀ ਚੈਨਲ ਦਾ ਕਿ ਲਗਾਤਾਰ ਤੁਹਾਨੂੰ ਸਾਰੀ ਗੱਲ ਦਾ ਪਤਾ ਹੈ। ਤੁਸੀਂ ਮੈਨੂੰ ਲੱਗਦਾ ਵੀ ਪਿੰਡ ਕੋਟਦੋਨਾ ਦੇ ਵਿੱਚੋਂ ਹੀ ਜਿੰਨੇ ਆਪਾਂ ਪ੍ਰੋਗਰਾਮ ਦਿੱਤੇ ਆ, 2 ਪ੍ਰੋਗਰਾਮ ਹੋ ਚੁੱਕੇ ਆ ਭਾਨਾ ਸਿੱਧੂ ਦੇ ਹੱਕ ਦੇ ਵਿੱਚ। ਜਿਹੜੇ ਪੰਜਾਬ ਦੇ ਲੋਕ ਗਏ ਨੇ ਉਹ ਸਾਰਾ ਤੁਹਾਨੂੰ ਪਤਾ ਹੈ। ਆਪਣਾ ਕੋਟਦੋਨਾ ਦੇ ਵਿੱਚ ਇੱਕ ਮੀਟਿੰਗ ਹੋ ਗਈ ਸੀ, ਸਾਰੀਆਂ ਫੋਰਮਾਂ ਦੇ ਜਿਹੜੇ ਉੱਥੇ ਪਹੁੰਚੇ ਸੀ, ਪਿੰਡ ਦੀ ਪੰਚਾਇਤ ਦੀ, ਉਹਦੇ ਪਰਿਵਾਰ ਦੀ। ਉੱਥੇ ਇੱਕ ਐਲਾਨ ਕੀਤਾ ਸੀ ਕਿ ਅਸੀਂ 5 ਤਰੀਕ ਨੂੰ ਸੰਗਰੂਰ ਦੇ ਵਿੱਚ ਉਹਦੀ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ। ਪਰ ਉਹਦੇ ਜਿਹੜੇ ਭਾਨਾ ਸਿੱਧੂ ਦੇ ਪਰਚੇ ਸੀ ਉਹ 3 ਸੀਗੇ, ਚੌਥੇ ਬਾਰੇ ਸਾਨੂੰ ਨਹੀਂ ਸੀ ਜਾਣਕਾਰੀ। ਜਦੋਂ ਅੱਜ ਸ਼ਾਮ ਨੂੰ ਸਾਰੇ ਹੀ ਲੀਡਰ ਘਰੇ ਆਏ ਆ, ਵਰਕਰ ਲੋਕ ਗਏ ਨੇ, ਲੋਕਾਂ ਦੇ ਵਿੱਚ ਇਹ ਰੋਸ ਹੋਇਆ ਕਿ ਇਹ ਬੜਾ ਇਕੱਠ ਦਾ ਅਸਰ ਦੂਜੇ ਲੁੱਟ ਹੋਇਆ। ਛੱਡਣਾ ਤਾਂ ਭਾਨਾ ਸਿੱਧੂ ਨੂੰ ਰਿਹਾ ਕਰਨਾ ਚਾਹੀਦਾ ਸੀ, ਉਲਟਾ ਉਹ 'ਤੇ ਪਰਚਾ ਹੋ ਗਿਆ। ਤਾਂ ਉਹਦੀ ਅਸੀਂ ਦੁਬਾਰਾ ਫਿਰ ਮੀਟਿੰਗ ਕਰਕੇ ਫੈਸਲਾ ਕੀਤਾ ਕਿ ਇਹਨੂੰ ਫੌਰੀ ਇਹਨੂੰ ਜਿਹੜੀ 5 ਵਾਲੀ ਆ ਉਹਨੂੰ 3 ਕੀਤਾ ਜਾਵੇ। ਉਹ ਅਸੀਂ 3 ਦੀ ਡੇਟ ਦਾ ਐਲਾਨ ਕੀਤਾ। 3 ਦੀ ਤੁਹਾਨੂੰ ਸਾਰਾ ਹੀ ਪਤਾ ਵੀ ਜਿਹੜੇ ਸਰਕਾਰ ਨੇ ਪੂਰਾ ਜ਼ੋਰ ਲਾਇਆ ਰੋਕਣ ਦਾ। ਸ਼ਾਮ ਤੱਕ ਵੀ ਕੋਈ ਕਿਸਾਨ ਜਾਂ ਕੋਈ ਵਰਕਰ ਜਾਂ ਕੋਈ ਨੌਜਵਾਨ ਜਿਹੜਾ ਉਹਦੀ ਹਮਾਇਤ 'ਤੇ ਜਾਂਦਾ ਭਾਨਾ ਸਿੱਧੂ ਸੰਗਰੂਰ ਨਾ ਪਹੁੰਚ ਸਕੇ। ਪਰ ਲੋਕ ਰੋਕਾਂ ਜਿੰਨੀਆਂ ਵੀ ਇਹਨਾਂ ਨੇ ਲਾਈਆਂ ਤੋੜ ਕੇ, ਲੋਕ ਕਣਕਾਂ ਵਿੱਚ ਦੀ, ਸੋਇਆਂ ਕੱਸੀਆਂ ਦੇ ਵਿੱਚ ਦੀ ਹੁੰਦੇ ਹੋਏ ਆਪਦੇ ਵਹੀਕਲ ਭੰਨ ਤੋੜ ਕਰਵਾ ਕੇ ਜਾਣੇ ਸੰਗਰੂਰ ਦੇ ਮੁੱਖ ਮੰਤਰੀ ਦੀ ਕੋਠੇ 'ਤੇ ਜਿਹੜਾ ਘਿਰਾਓ ਦੇ ਪ੍ਰੋਗਰਾਮ 'ਚ ਸਫਲ ਹੋਏ, ਪ੍ਰੋਗਰਾਮ ਕਰਨ 'ਚ ਕਾਮਯਾਬ ਰਹੇ। ਉਹਦੇ ਇੱਕ ਸ਼ਾਮ ਨੂੰ ਸਾਡੇ ਕੋਲ ਜਿਹੜਾ ਸਮਝੌਤੇ ਦੀ ਗੱਲ ਕੀਤੀ ਤੁਸੀਂ, ਉਹਦੇ ਇੱਕ ਸਮਝੌਤਾ ਹੋਇਆ ਸੀਗਾ ਕਿ ਜਿੰਨੇ ਉਹਤੇ ਪਰਚੇ ਆ ਜਾਣੇ ਬਿਨਾਂ ਸ਼ਰਤ ਰਿਹਾ ਵਾਲੀ ਗੱਲ,
ਅਸੀਂ ਉਹਨੂੰ ਕਿਹਾ ਸੀ ਵੀ ਅਸੀਂ ਕੋਈ ਉਹ ਨਹੀਂ ਕਰਨਾ, ਸਾਨੂੰ ਬੰਦੇ 10 ਤਰੀਕ ਨੂੰ ਆਉਣਾ ਚਾਹੀਦਾ ਬਾਹਰ। ਇਹ ਅੱਜ ਉਹੀ ਜਿਹੜੀ ਸਾਡੀ ਮੁੜ ਕੇ ਅੱਜ ਫੂਲ ਦੇ ਰਾਮਪੁਰਾ ਫੂਲ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ, SSP ਜਿਹੜਾ ਗਿੱਲ ਆਪਣਾ ਬਠਿੰਡੇ ਦਾ, ਉਹਨੇ ਜ਼ਿੰਮੇਵਾਰੀ ਲੈਤੀ ਆ ਕਿ ਹੁਣ ਤੁਹਾਨੂੰ ਤਾਹਾਂ ਕਿਸੇ ਹੋਰ ਉੱਚ ਅਧਿਕਾਰੀ ਨਾਲ ਗੱਲ ਲੋੜ ਨਹੀਂ ਕਰਨੀ, ਮੈਂ ਜ਼ਿੰਮੇਵਾਰੀ ਲੈਣਾ। ਅਸੀਂ ਆਖਿਆ ਵੀ ਜ਼ਿੰਮੇਵਾਰੀ ਤਾਂ ਲੈਣੀ ਆ, ਕੋਈ ਲੋੜ ਹੀ ਨਹੀਂ, ਤੁਹਾਡੇ ਸਾਈਨ ਹੋਇਆ ਸਾਡੇ ਸਾਈਨ ਹੋਇਆ। ਮੈਂ ਤਾਂ ਇੱਥੋਂ ਤੱਕ ਸ਼ਬਦ ਕਹੇ ਅੰਦਰ ਕਿ ਸਾਡੇ ਤੁਸੀਂ ਕੋਰੇ ਤੇ ਕਰਵਾ ਲੇ ਯਾਰ, ਉਹਨੂੰ ਅਮਲ ਦੇ ਵਿੱਚ ਲਿਆਓ। ਤਾਂ 10 ਤਰੀਕ ਤੱਕ ਦਾ ਉਹਨਾਂ ਨੇ ਸਾਨੂੰ ਹੁਣ 12 ਵਜੇ ਤੱਕ ਦਾ 11 ਵਜੇ ਤੱਕ ਦਾ ਸਮਾਂ ਦਿੱਤਾ ਹੈ ਕਿ ਕੱਲ ਨੂੰ ਐਤਵਾਰ ਹੈ, ਛੁੱਟੀਆਂ ਹੈ, ਇਹ ਉਹਨਾਂ ਨੇ ਆਪਦਾ ਜਿਹੜਾ ਸਮਾਂ ਲੱਗਿਆ 2-2.5 ਘੰਟੇ ਲੱਗਿਆ। ਇਸ ਕਰਕੇ ਅਸੀਂ ਆਖਿਆ ਵੀ ਦੇਖੋ ਜਦੋਂ ਸਰਕਾਰ ਛੱਡਣ ਤੇ ਆ ਜਾਏ ਉਹ ਐਤਵਾਰ ਨੂੰ ਵੀ ਛੱਡ ਦਿੰਦੇ ਹੁੰਦੇ ਆ, ਕੋਈ ਰੌਲਾ ਨਹੀਂਗਾ। ਤੁਸੀਂ ਇਹਨੇ ਸਾਰੇ ਜੱਜਾਂ ਤੋਂ ਜਿਹੜੇ ਸਾਈਨ ਕਰਵਾਉਣੇ ਸਾਰਾ ਕੁਛ ਇਹਨਾਂ ਦੇ ਘਰ ਤੁਹਾਡੇ ਕੋਲੇ ਆ। ਉਹ ਹੁਣ ਗਏ ਨੇ ਸਾਡੇ ਨਾਲ ਗੱਲਬਾਤ ਕਰਕੇ, ਮੈਨੂੰ ਇਹ ਲੱਗਦਾ ਵੀ ਵਧੀਆ ਮਾਹੌਲ ਦੇ ਵਿੱਚ ਜਿਹੜੀ ਉਹ ਗੱਲ ਹੋਈ ਹੈ। ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਸ਼ਾਮ ਤੱਕ ਉਹ ਜਿਹੜਾ ਰਿਜ਼ਲਟ ਹੈ ਆ ਜਾਊਗਾ। ਜਿਹੜੇ 2-3 ਕੇਸਾਂ ਦੇ ਜਿਹੜੇ ਅਸੀਂ ਕਿਹਾ ਵੀ ਜਿਹੜੇ 5 ਕੇਸ ਹੋਤੇ ਉਹ ਕੈਂਸਲ ਕਰੋ, ਕਿਵੇਂ ਕਰੋ, ਸਾਨੂੰ ਨਹੀਂ, ਲੋਕਾਂ ਦੇ ਵਿੱਚ ਇਹ ਆ ਜਾਣਾ ਚਾਹੀਦਾ ਕਿ ਆ ਜਿਹੜੇ ਪਰਚੇ ਆ ਕੈਂਸਲ ਹੋ ਗਏ। ਖਾਸ ਕਰਕੇ ਜਿਹੜਾ ਉਹ ਆਪਣਾ 3 ਤਰੀਕ ਨੂੰ ਜਿਹੜਾ ਪਰਚਾ ਦਰਜ ਹੋ ਜਾਂਦਾ, 3 ਤਰੀਕ ਨੂੰ ਇੱਕ ਕਲੈਸ਼ ਹੁੰਦਾ, ਉਸ ਤੋਂ ਬਾਅਦ ਇੱਕ ਇਹ ਸਾਹਮਣੇ ਆਉਂਦਾ ਰਿਪੋਰਟ ਦੇ ਵਿੱਚ FIR ਦੇ ਵਿੱਚ ਕਿ ਇੱਕ ਪੁਲਿਸ ਦੇ ਨੌਜਵਾਨ ਦੇ ਉੱਪਰ ਹਮਲਾ ਕੀਤਾ ਗਿਆ ਤੇਜ਼ਧਾਰ ਹਥਿਆਰ ਦੇ ਨਾਲ। ਹਾਲਾਂਕਿ ਉਹ ਸਾਰਾ ਬਿਆਨ ਆ ਰਿਪੋਰਟ ਸਾਹਮਣੇ ਆ ਜਾਂਦੀ ਹੈ। 18 ਬੰਦਿਆਂ ਤੋਂ ਬਾਅਦ 150 ਤੋਂ 200 ਬੰਦੇ ਦੇ ਉੱਪਰ ਅਣਪਛਾਤੇ ਦੇ ਉੱਪਰ ਜਿਹੜਾ ਪਰਚਾ ਦਰਜ ਕਰ ਦਿੱਤਾ ਜਾਂਦਾ, ਉਸ ਨੂੰ ਲੈ ਕੇ ਵੀ ਕੋਈ ਚਰਚਾ ਹੋਈ? ਹਾਂ, ਉਹ ਤਾਂ ਜ਼ਰੂਰੀ ਸੀ ਉਹ ਚਰਚਾ ਹੋਣੀ ਕਿ ਜਿਹੜਾ 3 ਤਰੀਕ ਨੂੰ ਹੋਇਆ, ਚਾਹੇ ਉਹ ਇੱਧਰੋਂ ਪੁਲਿਸ ਵੱਲੋਂ ਹੋਇਆ, ਚਾਹੇ ਇੱਧਰੋਂ ਸਾਡੇ ਨੌਜਵਾਨਾਂ ਵੱਲੋਂ ਹੋਇਆ, ਕਿਸੇ ਜਾਂ ਸਾਡੇ ਕਿਸਾਨ ਆਗੂ ਜਾਂ ਸਾਡੇ ਵਰਕਰਾਂ ਵੱਲੋਂ, ਉਹ ਜਦੋਂ ਹੱਥੋਂ ਪਾਈ ਜਦੋਂ ਰੋਕਦੇ ਸੀ ਗਾਹਾਂ ਵਧਣ 'ਚ ਹੋਇਆ। ਪਰ ਅਸੀਂ ਇਹ ਕੀਤਾ ਕਿ ਤੁਸੀਂ ਭਾਨਾ ਸਿੱਧੂ ਤੇ ਜਿਹੜੀ ਅਸੀਂ ਕੇਸ ਦੀ ਕਰਦੇ ਹੋ, ਤੁਸੀਂ ਉਹਦੇ ਪਰਿਵਾਰ ਤੇ ਵੀ ਪਰਚਾ ਕਰਤਾ, ਉਹਦੀਆਂ ਭੈਣਾਂ ਤੇ ਵੀ ਪਰਚਾ ਕਰਤਾ, ਉੱਥੋਂ ਦੇ ਸਰਪੰਚ ਤੇ ਵੀ ਕਰਤਾ, ਜਾਂ ਉਸ ਮੋਰਚੇ ਦੀ ਜਿਹੜੀ ਹਮਾਇਤ ਦੇ ਵਿੱਚ ਗਏ ਨੇ ਲੋਕ ਉਹਨਾਂ ਤੇ ਵੀ ਕਰਤਾ, ਅਣਪਛਾਤਿਆਂ ਤੇ ਵੀ ਕਰਤਾ। ਅੱਜ ਇਸ ਜ਼ਿਆਦਾ ਸਾਡੀ ਇਹ ਸੀਗੀ ਕਿ ਪਹਿਲਾਂ ਉਹ ਵੀ ਰੱਦ ਕਰੋ। ਉਹ ਸਾਨੂੰ ਇਹ ਕੀਤੀ ਹੈ ਕਿ ਆਥਣ ਤੱਕ ਤੁਹਾਨੂੰ ਇਹ ਜਿਹੜੇ ਉਹ ਕੈਸਲਿੰਗ ਭਰ ਕੇ ਆ ਜੂਗੀ ਕਿ ਉਹ ਰੱਦ ਹੋ ਜਾਊਗਾ ਬੜਬੜ ਵਾਲਾ ਜਿਹੜੇ ਮੋਰਚੇ ਦੇ ਵਿੱਚ ਸਾਡੇ ਤੇ ਪਰਚੇ ਹੋਏ ਆ, ਚਾਹੇ ਉਹ ਅਣਪਛਾਤਿਆਂ ਤੇ ਹੋਇਆ, ਚਾਹੇ ਬਾਈ ਨੇਮ ਹੋਇਆ। ਉਹ ਖਾਸ ਕਰਕੇ ਅਸੀਂ ਉਹ ਪਰਿਵਾਰ ਵਾਲਾ ਜ਼ਿਕਰ ਪੂਰਾ ਕੀਤਾ SSP ਨਾਲ ਵੀ ਇਹਨੂੰ ਕੈਸਲਿੰਗ ਭਰੋ। ਤੁਸੀਂ 13 ਤਰੀਕ ਨੂੰ ਐਲਾਨ ਕਰੀ ਬੈਠੇ ਹੋ ਕਿ ਦਿੱਲੀ ਜਾਣਾ, ਜੇਕਰ 13 ਤਰੀਕ ਇਸ ਕੇਸ ਦੇ ਵਿੱਚ ਆਉਂਦੀ ਹੈ ਤਾਂ ਫਿਰ ਇੱਧਰਲੀ ਕੀ ਲੜਾਈ ਲੜੋਗੇ ਜਾਂ ਉੱਧਰਲੀ ਲੜਾਈ ਲੜੋਗੇ? ਨਹੀਂ, ਲੜਾਈ ਦੇਖੋ ਸਾਰੀ ਸਾਂਝੀ ਹੈ। ਜੇ ਸਾਡੇ ਨੌਜਵਾਨ ਹੀ ਨਿਰਾਸ਼ ਹੁੰਦੇ ਨੇ, ਨੌਜਵਾਨ ਜੇਲ੍ਹ 'ਚ ਬੈਠੇ ਨੇ, ਤਾਂ ਸਾਡਾ ਉਹ ਥੋੜ੍ਹਾ ਪ੍ਰੋਗਰਾਮ ਫਿੱਕਾ ਪੈ ਸਕਦਾ। ਅਸੀਂ ਜ਼ੋਰ ਇਸੇ ਕਰਕੇ ਦਿੱਤਾ ਕਿ ਉਹ ਜਿਹੜੇ ਨੌਜਵਾਨ ਤੇ ਪਰਚੇ ਪਾਏ ਆ, ਜਦੋਂ ਮੰਨ ਹੀ ਗਈ ਸਰਕਾਰ ਕਿ ਬਦਲਾਖੋਰੀ ਜੋ ਸਿਆਸੀ ਤੌਰ ਤੇ ਪਾਏ ਨੇ ਤਾਂ ਉਹਨੂੰ ਛੱਡ ਦੇਣਾ ਚਾਹੀਦਾ, ਪਰਚੇ ਵਾਪਸ ਰੱਦ ਲੈਣੇ ਚਾਹੀਦੇ। ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ ਦਿੱਲੀ ਨੂੰ 13 ਤਰੀਕ ਨੂੰ। ਸਾਨੂੰ ਉਮੀਦ ਹੈ ਕਿ ਵੱਡੇ ਪੱਧਰ ਤੇ ਨੌਜਵਾਨ 13 ਤਰੀਕ ਨੂੰ ਸਾਡੇ ਨਾਲ ਜਾਣਗੇ, ਹਰ ਹਾਲਤ ਜਾਣਗੇ। ਤੁਸੀਂ ਕਿਹਾ ਕਿ ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ, ਪਹਿਲਾਂ ਦੀ ਤਰ੍ਹਾਂ ਤਾਂ ਨਹੀਂ ਹੋਊਗਾ ਕਿ ਨੌਜਵਾਨ ਤੁਹਾਡੇ ਨਾਲ ਚਲੇ ਜਾਣ? ਤੁਸੀਂ ਕਹਿੰਦੇ ਹੋ ਖਨੌਰੀ ਬਾਰਡਰ ਤੇ ਬਹਿ ਜਾਓ, ਸ਼ੰਭੂ ਬਾਰਡਰ ਤੇ ਬਹਿ ਜਾਓ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਆ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਆ। ਮੈਨੂੰ ਲੱਗਦਾ ਵੀ ਅੱਜ ਜਿਹੜੇ ਉਹ ਹਾਲਾਤ ਆਪਾਂ ਉਸ ਮੋਰਚੇ ਦੀ ਗੱਲ ਕਰਦੇ ਹਾਂ, 13 ਮਹੀਨੇ ਵਾਲੀ ਗੱਲ ਕਰਦੇ ਹਾਂ, ਮੈਨੂੰ ਲੱਗਦਾ ਵੀ ਜਿਹੜੇ ਬਿਆਨਬਾਜ਼ੀ ਹੋਈ ਹੈ, ਹੋ ਸਕਦਾ ਹੁਣ ਤਾਂ ਉਹ ਮੋਰਚੇ ਦੇ ਵਿੱਚੋਂ ਆਟੋਮੈਟਿਕ ਹੀ ਬਾਹਰ ਹੋ ਗਏ ਜਿਹੜਿਆਂ ਦੀ ਬਿਆਨਬਾਜ਼ੀਆਂ ਕੀਤੀਆਂ। ਇਹ ਸਾਫ਼ ਹੋ ਗਿਆ ਕਿ ਕਿਸਾਨੀ ਮੁੱਦਿਆਂ ਤੇ ਉਹ ਸੀਰੀਅਸ ਨਹੀਂ, ਸਿਰਫ ਨੌਜਵਾਨਾਂ ਨੂੰ ਦੇਖਣਾ ਨਹੀਂ ਚਾਹੁੰਦੇ ਜਾਂ ਕਿਉਂ ਬਿਆਨਬਾਜ਼ੀ ਹੋਈ ਹੈ। ਇਹ ਐਤਕੀ ਜਿਹੜੇ ਦੋਨੇ ਫੋਰਮਾਂ ਵੱਲੋਂ ਸਾਡਾ ਪ੍ਰੋਗਰਾਮ ਦਿੱਤਾ ਹੋਇਆ, ਨੌਜਵਾਨਾਂ ਨੂੰ ਅਸੀਂ ਉਹਨਾਂ ਦੀ ਰਾਏ ਦੇ ਨਾਲ ਲੈ ਕੇ ਚੱਲਾਂਗੇ, ਉਹਨਾਂ ਦੇ ਜਿਹੜੀ ਗੱਲਬਾਤ ਡਿਸਕਸ ਕੀਤੀ, ਉਹਨਾਂ ਨੂੰ ਜਿੰਨਾ ਮਾਨ ਸਤਿਕਾਰ ਬਣਦਾ ਹੱਕ ਹੈ ਉਹ ਮਿਲੂਗਾ। ਮੈਨੂੰ ਨਹੀਂ ਲੱਗਦਾ ਕਿ ਪਿਛਲੇ ਮੋਰਚੇ ਵਾਲੇ ਸਵਾਲ ਉੱਠਣਗੇ, ਐਤਕੀ ਨਹੀਂ ਉੱਠਦੇ। ਤਾਂ ਬਹੁਤ ਬਿਆਨਬਾਜ਼ੀ ਹੋ ਰਹੀ ਨੇ, ਐਤਕੀ ਖਾਸ ਹੋ ਰਹੀ ਹੈ ਵੀ ਉਹ ਜਾ ਹੀ ਨਹੀਂ ਰਹੇ। ਇਹ ਤਾਂ ਮੈਂ ਪਹਿਲੀ ਵਾਰ ਵੇਖਿਆ ਪੰਜਾਬ ਸਰਕਾਰ ਰੋਕ ਸਕੇ, ਹਰਿਆਣਾ ਰੋਕੇ, ਕੇਂਦਰ ਰੋਕੇ, ਸਾਨੂੰ ਕੁੱਟੇ, ਸਾਨੂੰ ਮਾਰੇ। ਤੇ ਪਹਿਲੀ ਵਾਰ ਇਹ ਹੋ ਰਿਹਾ ਵੀ ਦੂਜੇ ਖੁਸ਼ ਹੋ ਰਹੇ ਨੇ ਵੀ ਇਹ ਮਰਨਗੇ, ਇਹ ਕੁੱਟੇ ਜਾਣ। ਕੌਣ ਖੁਸ਼ ਹੋ ਰਿਹਾ? ਇਹ ਜਿਹੜਿਆਂ ਦੇ ਬਿਆਨਬਾਜ਼ੀ ਆ ਰਹੀ ਹੈ ਦੂਜੇ ਮੋਰਚੇ ਵਾਲੇ, ਜਿਹੜੇ ਇਸ ਮੋਰਚੇ ਦੇ ਵਿੱਚ ਸੀ, ਜਿਹੜੇ ਅਸੀਂ ਉਦੋਂ ਇਹ ਕਹਿੰਦੇ ਹੁੰਦੇ ਸੀ ਬੱਤੀਆਂ ਦੇ ਵਿੱਚੋਂ ਭਾਵੇਂ ਅੱਜ 60-70 ਦੇ ਵਿੱਚ ਗਏ ਆ। ਅੱਜ ਮੈਂ ਇਹ ਲੱਗਦਾ ਵੀ ਬਿਆਨ ਆਉਣੇ ਚਾਹੀਦੇ ਆ ਲੋਕਾਂ ਨੂੰ ਪੜ੍ਹਨ ਵਾਸਤੇ, ਮੁੱਖ ਮੰਤਰੀ ਦੇ, ਚਾਹੇ ਉਹ ਪੰਜਾਬ ਦਾ ਹੋਵੇ, ਚਾਹੇ ਉਹ ਹਰਿਆਣੇ ਦਾ ਹੋਵੇ, ਚਾਹੇ ਕੇਂਦਰ ਦਾ ਹੋਵੇ। ਬਿਆਨ ਕਿਹਦੇ ਆ ਰਹੇ ਨੇ? ਸਾਡੇ ਆਗੂਆਂ ਦੇ ਆ ਰਹੇ ਨੇ। ਤਾਂ ਇਹ ਤੇ ਮੈਨੂੰ ਨਹੀਂ ਲੱਗਦਾ ਕਿਉਂ ਨਹੀਂ ਵਿਚਾਰਦੇ, ਕਿਉਂ ਨਹੀਂ ਇਸ ਗੱਲ ਤੇ ਸੋਚਦੇ ਕਿ ਤੁਸੀਂ ਸਰਕਾਰ ਨਾਲ ਲੜਦੇ ਨਹੀਂ। ਅਸੀਂ ਜਦੋਂ ਦੀ ਮੁੱਖ ਮੰਤਰੀ ਬਣਿਆ, ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਸਾਡੀ ਲੜਾਈ, ਸਾਡੇ ਬਿਆਨਬਾਜ਼ੀ ਰਿਕਾਰਡ 'ਚ ਨੇ, ਦੇਖ ਸਕਦੇ ਨੇ। ਪਰ ਜਿਹੜੇ ਇਹਦੇ ਹੁਣ ਤੱਕ ਲੜੇ ਹੀ ਨਹੀਂ,
ਕੀ ਉਹਨਾਂ ਦੀ ਸਹਿਮਤੀ ਲੋਕਾਂ ਤੋਂ ਉੱਲੇ ਆ? ਕੀ ਅਣਜਾਣ ਨੇ ਲੋਕਾਂ ਦੇ? ਲੋਕ ਅਖਬਾਰ ਨਹੀਂ ਪੜ੍ਹਦੇ, ਲੋਕ ਪ੍ਰਾਪਤੀ ਨਹੀਂ ਦੇਖਦੇ। ਤਾਂ ਇਹ ਜਿਹੇ ਬਿਆਨ ਦੇਣੇ ਮੈਨੂੰ ਲੱਗਦੇ ਉਹਨਾਂ ਆਗੂਆਂ ਨੂੰ ਸ਼ੋਭਾ ਨਹੀਂ ਦਿੰਦੇ। ਜਿਹੜੇ ਨੌਜਵਾਨ ਜਾ ਰਹੇ ਨੇ, ਜੇ ਉਹਨਾਂ ਦੇ ਵੱਖਰੇ ਆ ਪ੍ਰੋਗਰਾਮ ਕਰਨ, ਬੜੀ ਖੁਸ਼ੀ ਨਾਲ ਕਰਨ, ਪਰ ਇਹ ਠੋਸ ਦੇਣਾ, ਲੋਕਾਂ ਨੂੰ ਇਹ ਕਹਿਣਾ ਕਿ ਇਹ ਕੁੱਟ ਖਾਣਗੇ, ਇਹ ਹੁਣ ਉਸ ਮੋਰਚੇ ਨੂੰ ਬਦਨਾਮ ਕਰਨਗੇ, ਤੇ ਮੈਨੂੰ ਲੱਗਦਾ ਵੀ ਬਦਨਾਮ ਤਾਂ ਉਦੋਂ ਹੀ ਹੋ ਗਿਆ ਸੀ ਜਿੱਦੇ 22 ਇਲੈਕਸ਼ਨਾਂ 'ਚ ਭੱਜ ਗਏ ਸੀ। ਉਦੋਂ ਨਹੀਂ ਵਿਚਾਰ ਕੀਤਾ, ਉਦੋਂ ਉਹਨਾਂ ਨੂੰ ਸੋਚਣਾ ਚਾਹੀਦਾ ਸੀ। ਅੱਜ ਲੋਕ ਲੜਨ ਨੂੰ ਜਾ ਰਹੇ ਨੇ, 3 ਮਹੀਨੇ ਸਰਕਾਰ ਦੇ ਰਹਿ ਗਏ, ਅੱਜ ਸਮਾਂ ਲੋਕਾਂ ਦੇ ਸਾਹਮਣੇ ਆ। ਇਹ ਮੰਗਾਂ ਹਰ ਹਾਲਤ ਲੋਕ ਮਨਾਉਣਗੇ। ਅੱਜ ਇਕੱਲੇ ਪੰਜਾਬ ਨਹੀਂ, ਹਰਿਆਣੇ ਦੇ ਵਿੱਚ ਤੁਸੀਂ ਇਕੱਲੀਆਂ ਬਾਰਡਰਾਂ ਦੀਆਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਗਰਾਊਂਡ ਲੈਵਲ ਤੇ ਲੋਕਾਂ ਦੀ ਤਿਆਰੀ ਦੇਖੋ ਕਿ ਗੁਰੂ ਘਰਾਂ ਦੇ ਵਿੱਚ ਲੰਗਰ ਬਣਨੇ ਸ਼ੁਰੂ ਹੋ ਗਏ, ਲੋਕ ਇਕੱਠੇ ਹੋਣ ਲੱਗ ਗਏ, ਟਰਾਲੀਆਂ ਤਿਆਰ ਕਰਨ ਲੱਗ ਗਏ। ਉਹ ਤਾਂ ਡੀਕ ਰਹੇ ਨੇ ਕਿ ਪੰਜਾਬ ਦਾ ਵੱਡਾ ਭਾਈ ਆਊਗਾ ਤੇ ਛੋਟੇ ਅਸੀਂ ਨਾਲ ਜਾਵਾਂਗੇ। ਅੱਗੇ ਨਾਲੋਂ ਗਿਣਤੀ ਲੱਖਾਂ ਦੀ ਗਿਣਤੀ 'ਚ ਦਿੱਲੀ ਤੁਹਾਨੂੰ ਦੇਖਣ ਨੂੰ ਮਿਲੂ। ਤੁਸੀਂ 13 ਤਰੀਕ ਦਾ ਪ੍ਰੋਗਰਾਮ ਦਿੱਤਾ, 16 ਤਰੀਕ ਦਾ ਦੂਜੀਆਂ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤਾ ਕਿ ਭਾਰਤ ਬੰਦ ਕਰਾਂਗੇ, 18 ਤਰੀਕ ਨੂੰ ਵੱਡਾ ਮੋਰਚਾ ਪਾਣੀਆਂ ਦੇ ਲਾਵਾਂਗੇ, ਅਸੀਂ ਵੀ ਪੰਜਾਬ ਦੀ ਲੜਾਈ ਲੜਾਂਗੇ। ਇਹਦੇ ਵਿੱਚ ਜਿਹੜੀ ਕਿੰਨਾ ਕੁ ਫਰਕ ਲੱਗਦਾ? ਇੱਕ ਮੋਹਾਲੀ ਬੈਠਣ ਨੂੰ ਤਿਆਰ ਆ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਿੱਲੀ ਬੈਠਣ ਨੂੰ ਤਿਆਰ ਆ। ਦੇਖੋ, ਗੈਰ ਰਾਜਨੀਤਿਕ ਮੋਰਚਾ ਤੇ ਉੱਤਰੀ ਭਾਰਤ ਵਾਲੇ ਜਿਹੜੇ 18 ਜਥੇਬੰਦੀਆਂ, ਹੁਣ ਉਹਨਾਂ ਨੇ ਮਜ਼ਦੂਰ ਕਿਸਾਨ ਮੋਰਚਾ ਬਣਾਇਆ, ਅਸੀਂ ਤਾਂ ਉਹ ਰਹਿੰਦੀਆਂ ਮੰਗਾਂ ਮਨਾਉਣ ਚੱਲੇ ਹਾਂ। ਹੁਣ ਜਾਂ ਤਾਂ ਜਿਹੜੇ ਆਗੂਆਂ ਨੇ ਕੋਈ ਪੈਨਲ ਪ੍ਰੋਗਰਾਮ ਦਿੱਤਾ ਹੈ, ਇਹ ਵਿਚਾਰ ਕਰਨ ਕਿ ਉਹ ਮੰਗਾਂ ਉਦੋਂ ਕੁਦਰਤੀ ਲੋਕਾਂ ਦੇ ਛਿੱਤਰਾਂ ਤੋਂ ਡਰਦੀ ਹੀ ਬੈਠੇ ਰਹੇ, ਫਿਰ ਇਹ ਉਹਨਾਂ ਦੀ ਮੰਗਾਂ ਨਹੀਂ ਸੀ, ਛੱਡ ਕੇ ਤਾਂ ਉਹ ਆਏ ਨੇ। ਅੱਜ ਉਹਨਾਂ ਨੂੰ ਇਹ ਬਣਦਾ ਕਿ ਸਾਡੇ ਲੱਖ ਮਤਭੇਦ ਰਹਿਣ, ਦਿੱਲੀ ਨੂੰ ਲੱਖਾਂ ਸੜਕਾਂ ਜਾਂਦੀਆਂ ਨੇ, ਸਾਡੇ ਨਾਲ ਸਟੇਜ ਸਾਂਝੀ ਕਰਨੀਆਂ ਨਾ ਕਰਨ, ਸੜਕਾਂ ਖਾਲੀ ਪਈਆਂ ਨੇ, ਲੋਕਾਂ ਦੀ ਲੜਾਈ ਇਕੱਠੇ ਹੋ ਕੇ ਸੜਕ ਤੇ ਆਉਣਾ ਚਾਹੀਦਾ ਹੈ। ਇਹ ਨਹੀਂ ਮੈਸੇਜ ਦੇਣਾ ਚਾਹੀਦਾ ਕਿ ਅਸੀਂ ਤਾਂ ਜਾ ਨਹੀਂ ਰਹੇ ਤੇ ਸਰਕਾਰ ਹੋਰ ਕੀ ਚਾਹੁੰਦੀ ਹੁੰਦੀ ਹੈ। ਸਰਕਾਰ ਇਹੀ ਚਾਹੁੰਦੀ ਹੁੰਦੀ ਹੈ ਕਿ ਫਲਾਣੇ ਨੇ ਇਹ ਕਹਿਤਾ ਜੀ, ਤੇਰੇ ਖਿਲਾਫ ਇਹ ਆ ਗਿਆ ਜੀ, ਨਿਬੇੜ ਤਾਂ ਲੈਂਦੇ। ਇਹ ਜਾਣੇ ਮੈਨੂੰ ਇਹ ਲੱਗਦਾ ਵੀ ਰੋਲ ਜਿਹੜਾ ਟੇਢੇ ਢੰਗ ਦੇ ਨਾਲ ਨਿਭਾ ਰਹੇ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਸੰਗਠਨਾਂ ਨੂੰ ਵੀ, ਉਸ ਆਗੂ ਨੂੰ ਵੀ ਨੁਕਸਾਨਦਾਰ ਦੇ ਹੋਊਗਾ ਕਿ ਜਿਹੜੇ ਬਿਆਨ ਵਿੱਚ ਚੱਲਦੇ ਮੋਰਚੇ ਦੇ ਵਿੱਚ, ਚੱਲਦੀ ਮੂਵਮੈਂਟ ਦੇ ਵਿੱਚ, ਚੱਲਦੇ ਲੋਕਾਂ ਨੂੰ ਜੋਸ਼ ਨੂੰ ਠੰਡਾ ਕਰਨਾ ਜਿਹੜਾ, ਇਹ ਤੇ ਉਹਨਾਂ ਨੂੰ ਵਿਚਾਰਨਾ ਚਾਹੀਦਾ। ਮੈਂ ਤਾਂ ਅੱਜ ਵੀ ਕਹੂੰਗਾ ਹਜੇ ਸਮਾਂ 2 ਦਿਨ ਬਚਦੇ ਆ, ਅੱਜ 10 'ਚ ਖੜੇ ਆ, 11-12 ਯਾਰ ਜਿਹੜੇ ਕਿਸਾਨੀ ਨਾਲ ਸੰਬੰਧਿਤ ਬੰਦੇ ਨੇ, ਜਿਹੜੇ ਕਿਸਾਨ ਆਗੂ ਕਹਾਉਂਦੇ ਆ ਕਿ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਉਹਨਾਂ ਦੀ ਨਹੀਂ, ਕੀ MSP ਕਾਨੂੰਨ ਬਣਾਉਣ ਦੀ ਗੱਲ ਉਹਨਾਂ ਦੀ ਨਹੀਂ, ਕੀ ਜਿਹੜੇ ਚਿੱਪ ਵਾਲੇ ਮੀਟਰ ਲੱਗ ਰਹੇ ਇਹ ਉਹਨਾਂ ਦੇ ਨਹੀਂ, ਇਹ ਸਾਰੇ ਤੇ ਵਿਚਾਰ ਕਰਕੇ 13 ਵਾਲੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ। ਅਸੀਂ ਉਮੀਦ ਇਹ ਰੱਖਦੇ ਹਾਂ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਸਰਜੀਤ ਸਿੰਘ ਫੂਲ ਸਾਹਿਬ, ਅਗਲੀ ਤਿਆਰੀ ਨੂੰ ਗਿਲਾ ਹੈ ਕਿਸੇ ਨਾਲ? ਹੈ ਜੀ, ਗਿਲਾ ਹੈ ਕਿਸੇ ਨਾਲ? ਗਿਲਾ ਸ਼ਿਕਵਾ ਹੈ? ਪੱਤਰਕਾਰਾਂ ਦੇ ਖਿਲਾਫ ਕਹਾਂਗੇ ਅਸੀਂ ਤਾਂ ਏਜੰਡਾ ਕਿਹੜਿਆਂ ਨੇ ਸਿਰਜਿਆ, ਕਿਹੜਿਆਂ ਨੇ ਨਹੀਂ ਸਿਰਜਿਆ? ਜਿਹੜੇ ਤੁਹਾਨੂੰ ਕਵਰ ਕਰਨ ਆਇਆ ਉਹਨਾਂ ਦੇ ਸਾਹਮਣੇ ਹੀ ਕਹਿ ਰਹੇ ਹੋ ਏਜੰਡੇ ਸਿਰਜ ਰਹੇ ਹੋ? ਨਹੀਂ ਜੀ, ਦੇਖੋ ਮੈਂ ਤਾਂ ਗੱਲ ਇਹ ਕਹੀ ਨਹੀਂ, ਲੱਖੇ ਨੇ ਕਹੀ ਹੈ ਗੱਲ। ਸ਼ਾਇਦ ਮੈਨੂੰ ਲੱਗਦਾ ਉਹਦਾ ਇੰਡੀਕੇਸ਼ਨ ਕਿਸੇ ਇੱਕ ਤੇ ਪੱਤਰਕਾਰ ਨਾਲ ਹੋਵੇ, ਸਾਰਿਆਂ ਬਾਰੇ ਤਾਂ ਨਹੀਂ ਸੀਗਾ। ਉਹਨੇ ਇਹੀ ਕਿਹਾ ਵੀ ਯਾਰ ਜਿਹੜਾ ਪੱਤਰਕਾਰ ਏਜੰਡਾ ਸਿਰਜ ਰਿਹਾ ਵੀ ਯਾਰ ਉਹ ਨਾ ਲਵੇ ਇੰਟਰਵਿਊ, ਫਿਰ ਜੇ ਏਜੰਡੇ ਚਲੋ ਉਹਦਾ ਕਿਹਦੇ ਨਾਲ ਹੈਗਾ ਉਹ ਤਾਂ ਵੱਧ ਉਹੀ ਦੱਸ ਸਕਦਾ। ਮੈਂ ਐਵੇਂ ਮੈਂ ਲੱਖੇ ਦਾ ਵਕੀਲ ਬਣੀ ਜਾਵਾਂ ਜਾਂ ਲੱਖੇ ਦੀ ਮੈਂ ਵਿਆਖਿਆ ਕਰੀ ਜਾਵਾਂ? ਸਾਨੂੰ ਕੋਈ ਨਹੀਂ, ਜਿਹੜੇ ਬੰਦੇ ਸਾਨੂੰ, ਅਸੀਂ ਤਾਂ ਪੱਤਰਕਾਰਾਂ ਨੂੰ ਕਿਹਾ ਵੀ ਯਾਰ 3 ਤਰ੍ਹਾਂ ਦੇ ਚੈਨਲ ਵਾਲੇ ਹੈਗੇ ਪੰਜਾਬ 'ਚ। ਇੱਕ ਸਰਕਾਰ ਦੇ ਨਾਲ ਸਲਾਹ ਨਾਲ ਚੱਲਣ ਵਾਲੇ, ਇੱਕ ਬਿਨਾਂ ਸਲਾਹ ਤੋਂ ਚੱਲਣ ਵਾਲੇ ਵੀ ਅਸੀਂ ਯਾਰ ਕੋਈ ਸਰਕਾਰ ਦੀ ਸਲਾਹ ਨਹੀਂ ਲੈਣੀ, ਅਸੀਂ ਆਪਦਾ, ਸਾਡਾ ਹੱਕ ਹੈ, ਸਾਡਾ ਫਰਜ਼ ਹੈ ਲੋਕਾਂ ਦੀ ਆਵਾਜ਼ ਬਣਨਾ, ਮੀਡੀਆ ਨੇ, ਅਸੀਂ ਆਪਦਾ ਫਰਜ਼ ਪੂਰਾ ਕਰ ਰਹੇ। ਇੱਕ ਉਹ ਹੈ। ਇੱਕ ਵਿੱਚ ਵਿਚਾਲੇ ਵਾਲੇ ਹੈਗੇ ਆ, ਉਹ ਵੀ ਜੇ ਤਾਂ ਸਰਕਾਰ ਨੇ ਬਾਹਲਾ ਦਬਾਅ ਪਾਤਾ, ਡਰਾਤਾ, ਫਿਰ ਨਾ ਜਾਵਾਂਗੇ, ਜੇ ਨਾ ਦਬਾਅ ਪਾਇਆ ਫਿਰ ਇੱਧਰ ਆ ਜਾਾਂਗੇ, ਇੱਧਰ ਕਵਰੇਜ ਕਰਨ। ਸੋ ਜਿਹੜੇ ਕਹਿਣ ਦਾ ਭਾਵ ਉਹ ਵਿੱਚ ਵਿਚਾਲੇ ਵਾਲੇ ਹੈਗੇ ਨੇ। ਕੁਛ ਸਾਨੂੰ ਪਤਾ ਲੱਗਿਆ ਉਹਦੇ 3 ਤਰੀਕ ਵਾਲੇ ਦਿਨ ਇਹਨੇ ਡਰਾਇਆ ਵੀ ਹੈ ਕੁਛ ਚੈਨਲ ਵਾਲਿਆਂ ਨੂੰ ਵੀ ਜੇ ਤੁਸੀਂ ਗਏ ਆ ਤਾਂ ਖਬਰਦਾਰ। ਸੋ ਇਸ ਕਰਕੇ ਜਿਹੜੇ ਅਸੀਂ ਤਾਂ ਕਹਿੰਦੇ ਵੀ ਸਾਡੇ ਨਾਲ ਉਹ ਹੈ ਵੀ ਨਾ ਤਾਂ ਉਹ ਧਮਕੀ ਤੋਂ ਡਰਨ ਜਿਹੜੇ ਚੈਨਲ, ਨਾ ਕੋਈ ਸਰਕਾਰ ਨਾਲ ਸੈਟਲਮੈਂਟਲ ਕਰਕੇ ਪਿੱਛੇ ਹਟਣ। ਉਹ ਸਾਡੇ ਲੋਕਾਂ ਦੇ, ਨੌਜਵਾਨਾਂ ਦੇ, ਪੰਜਾਬ ਦੇ ਉਹ ਪੱਖੀ ਪੱਤਰਕਾਰ ਹੈ। ਸੋ ਜਿਨ੍ਹਾਂ ਨੇ ਉਦੋਂ, ਸਾਨੂੰ ਪਤਾ ਹੈ ਜਿਨ੍ਹਾਂ ਨੇ ਉਦੋਂ ਰੋਲ ਕੀਤਾ 3 ਤਰੀਕ ਨੂੰ, ਜਿਹੜੇ ਬਾਅਦ 'ਚ ਕਰ ਰਹੇ ਆ ਉਹ ਸਾਨੂੰ ਕਿਹੜਾ ਲੋਕਾਂ ਨੂੰ ਕੋਈ ਭੁਲੇਖਾ ਕੋਈ। ਸੋ ਇਸ ਕਰਕੇ ਸਾਡੀ ਤਾਂ ਉਮੀਦ ਹੈਗੀ ਸਾਰਿਆਂ ਨੂੰ ਬਈ ਤੁਸੀਂ ਜਿਹੜਾ ਹੈਗਾ
ਸੋਥੋਂ ਅਸੀਂ ਮਤਲਬ ਜਦੋਂ ਵੇਖ ਆਪਣਾ ਦਿੱਲੀ ਅੰਦੋਲਨ ਵੀ ਚੱਲਦਾ ਸੀਗਾ, ਗੋਦੀ ਮੀਡੀਆ ਦੇ ਕਿੰਨਾ ਚੱਲਿਆ ਵੀ ਪੰਜਾਬ 'ਚ ਕੋਈ ਇਸ ਤਾਂ ਸਾਰਿਆਂ ਤੋਂ ਉਮੀਦ ਕਰਦੇ ਵੀ ਕੋਈ ਗੋਦੀ ਮੀਡੀਆ ਨਾ ਬਣੇ। ਸਰਕਾਰ ਦੀਆਂ ਜਿਹੜੀਆਂ ਪੱਖ 'ਚ ਜਾਂਦੀਆਂ ਨੇ ਗੱਲਾਂ, ਜਿਵੇਂ ਹੁਣ ਚੱਲ ਜੇ ਆਗੂਆਂ ਬਾਰੇ, ਜਿਹੜੇ ਹੁਣ ਆਗੂ ਲੜ ਰਹੇ ਆ, ਦਿੱਲੀ ਜਾ ਰਹੇ ਆ, ਜਾਂ ਜਿਨ੍ਹਾਂ ਨੇ ਭਾਨੇ ਦੀ ਰਿਹਾਈ ਦੀ ਖਾਤਰ ਆਪਣਾ ਜ਼ੋਰ ਲਾਇਆ ਉੱਦੇ ਦਾ, ਉਹਨਾਂ ਦੇ ਖਿਲਾਫ ਹੀ ਜੇ ਤੁਸੀਂ ਸ਼ੱਕ ਖੜਾ ਕਰੀ ਜਾਓਗੇ, ਮਤਲਬ ਇੱਕ ਹਿਸਾਬ ਨਾਲ ਟੇਢੇ ਢੰਗ ਨਾਲ ਉਹ ਸਰਕਾਰ ਦੀ ਮਦਦ ਹੀ ਹੋ ਜਾਂਦੀ ਹੈ। ਸੋ ਇਸ ਕਰਕੇ ਅਸੀਂ ਇਹੀ ਉਮੀਦ ਕਰਾਂਗੇ ਵੀ ਤੁਸੀਂ ਜਿਹੜਾ ਨਰੇਟਿਵ ਹੈ, ਜਿਹੜਾ ਅੱਜ ਕੱਲ੍ਹ ਵਰਤਾਂਤ ਹੈ ਜਿਹੜਾ ਸਿਰਜਣਾ, ਉਹ ਵਰਤਾਂਤ ਤੁਸੀਂ ਇਹੋ ਜਿਹਾ ਨਾ ਸਿਰਜੋ ਜਿਹੜਾ ਕਿ ਸਰਕਾਰ ਦੇ ਪੱਖ 'ਚ ਜਾਂਦਾ ਹੋਵੇ। ਸਰਕਾਰ ਦੇ ਪੱਖ 'ਚ ਤਾਂ ਫਿਰ 27 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਨੌਜਵਾਨਾਂ ਨੂੰ ਗਦਾਰ ਕਿਹਾ ਗਿਆ ਸੀ। ਸਰਕਾਰ ਦੇ ਪੱਖ 'ਚ ਤਾਂ ਫਿਰ 29 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਰਣਜੀਤ ਸਿੰਘ ਲੜ ਰਿਹਾ ਸੀ, ਆਪਦੀਆਂ ਧੀਆਂ ਭੈਣਾਂ ਨੂੰ ਬਚਾ ਰਿਹਾ ਸੀ ਉੱਥੇ ਖੜ ਕੇ, ਤੇ ਉਹਦੇ ਕੇਸ ਖਿੱਚੇ ਗਏ ਸੀ, ਉਸ ਦੀ ਦਸਤਾਰ ਲੱਥੀ ਸੀਗੀ। ਸਰਕਾਰ ਦੇ ਪੱਖ 'ਚ ਤਾਂ ਫਿਰ ਉਹ ਗੱਲਾਂ ਵੀ ਗਈਆਂ ਹੋਣੀਆਂ ਨੇ, ਸਰਕਾਰ ਦੇ ਪੱਖ 'ਚ ਤਾਂ ਉਹ ਵੀ ਗਈਆਂ ਹੋਣੀਆਂ ਨੇ ਜਦੋਂ ਕਹਿੰਦੇ ਸੀ ਕਿ 7 ਦਿਨ ਖਨੌਰੀ ਬਾਰਡਰ ਤੇ ਬੈਠ ਜਾਓ, 7 ਦਿਨ ਸ਼ੰਭੂ ਬਾਰਡਰ ਤੇ ਬੈਠ ਜਾਓ, 7 ਦਿਨ ਡੱਬ ਵਾਲੀ ਬਾਰਡਰ ਤੇ ਬੈਠ ਜਾਓ। ਨਹੀਂ ਵੇਖ ਆਪਣਾ ਮਿੱਤਰ ਵੀ ਜਿਹੜਾ ਪੜਚੋਲ ਕਰਨੀ ਹੈ, ਅਸੀਂ ਕਹਿੰਦੇ ਜੇ ਸਾਥੋਂ ਕੋਈ ਫਰਕ ਰਿਹਾ, ਪੜਚੋਲ ਕਰਨਾ ਨਹੀਂ ਕੋਈ ਇਹ ਸਰਕਾਰ ਦੇ ਪੱਖ 'ਚ ਨਰੇਟਿਵ ਸਿਰਜਣਾ ਹੁੰਦਾ। ਮੰਨ ਲਓ ਜਿਵੇਂ ਉੱਥੇ ਤੁਸੀਂ ਇਹ ਮਿਸਾਲ ਦਿੱਤੀ ਹੈ 27 ਜਨਵਰੀ ਦੀ, ਉਹ ਤੁਸੀਂ ਠੀਕ ਪੜਚੋਲ ਕੀਤੀ ਹੈ ਵੀ ਯਾਰ ਨਹੀਂ, ਜਿਹੜੇ ਇੱਥੇ ਆਏ ਆ ਜਿਹੜੇ ਨੌਜਵਾਨ, ਉਹਨਾਂ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ। ਜੇ ਕੋਈ ਲੀਡਰ, ਅਸੀਂ ਤਾਂ ਬੋਲੇ ਨਹੀਂ, ਵੈਸੇ ਅਸੀਂ ਤਾਂ ਨਾਲ ਗਏ ਆ ਕਿਲੇ ਤੱਕ, ਸਾਨੂੰ ਤਾਂ ਉਹ ਸਾਡੇ ਖਿਲਾਫ ਕਾਰਵਾਈ ਵੀ ਕੀਤੀ ਹੈ ਇਹਨਾਂ ਨੇ, ਅਸੀਂ ਤਾਂ ਨੌਜਵਾਨਾਂ ਦੇ ਨਾਲ ਗਏ ਆ ਉਹ। ਪਰ ਵੀ ਜਿਹੜਿਆਂ ਨੇ ਵੀ ਤੁਸੀਂ ਕਿਹਾ ਵੀ ਜਿਹੜੇ ਵੀ ਲੀਡਰ ਬੋਲਿਆ ਤੁਸੀਂ ਉਹਦੀ ਪੜਚੋਲ ਹੋਈ ਆ, ਉਹਨੂੰ ਅਸੀਂ ਕੋਈ ਗਲਤ ਨਹੀਂ ਕਹਿੰਦੇ। ਕੋਈ ਉਹ ਕੋਈ ਕਿਸੇ ਸਾਥੋਂ ਜਰ ਗਲਤੀ ਹੁੰਦੀ ਹੈ ਉਹਦੀ ਪੜਚੋਲ ਕਰੋ ਤੁਸੀਂ, ਸਾਥੋਂ ਕੋਈ ਕਿਸਾਨਾਂ ਦੇ ਉਲਟ ਗੱਲ ਹੁੰਦੀ ਹੈ, ਅਸੀਂ ਕਦੋਂ ਕਹਿੰਦੇ ਵੀ ਸਾਡੀ ਪੜਚੋਲ ਨਾ ਕਰੋ। ਅਸੀਂ ਤਾਂ ਕਹਿੰਦੇ ਵੀ ਬਿਨਾਂ ਤੱਥ ਤੋਂ, ਬਿਨਾਂ ਹਜੇ ਕੋਈ ਆਈ ਨਹੀਂ ਚੀਜ਼ ਸਾਹਮਣੇ, ਪਹਿਲੇ ਪੜਚੋਲ ਕਰਨ ਲੱਗ ਜਾਓ। ਜਿਵੇਂ ਹੁਣ ਆਹ ਕਰਨ ਲੱਗ ਗਏ ਵੀ ਜੋ ਵੇਖੋ, ਹਜੇ ਜੇ ਤਾਂ 10 ਤਰੀਕ ਲੰਘ ਗਈ ਵੀ ਭਾਈ 10 ਤਰੀਕ ਨੂੰ ਤੁਸੀਂ ਕਿਹਾ ਸੀਗਾ ਵੀ ਰਿਹਾਈ ਹੋ ਜੂਗੀ, ਤੇ ਤੁਸੀਂ ਸਾਨੂੰ ਉਠਾਇਆ ਸੀਗਾ ਉੱਦੇ 3 ਤਰੀਕ ਨੂੰ, ਉਦੋਂ ਬਾਅਦ ਕਰ ਲਓ ਵੀ ਇਹਨਾਂ ਨੇ ਗਲਤ ਕੀਤਾ, ਅਸੀਂ ਵੀ ਮੰਨ ਲਾਂਗੇ ਵੀ ਭਾਈ ਠੀਕ ਹੈ ਮੁੱਕਰ ਗਏ ਇਹ, ਅਸੀਂ ਹੁਣ ਲੋਕਾਂ ਨਾਲ ਖੜੇ ਆ, ਅਸੀਂ ਤਾਂ ਕੋਈ ਭੱਜੇ ਨਹੀਂ ਇਹ। ਪਰ ਜਦੋਂ ਹਜੇ 10 ਆਈ ਨਹੀਂ, ਉਦੋਂ ਪਹਿਲੇ ਹੀ ਸ਼ੁਰੂ ਕਰ ਦਿਓ ਵੀ ਇਹ ਲੀਡਰਾਂ ਨੇ ਇਹ ਤਾਂ ਗਿੱਟਮਿੱਟ ਹੋ ਗਈ ਸਰਕਾਰ ਨਾਲ, ਇਹ ਤਾਂ ਤੁਹਾਡਾ ਅੰਦੋਲਨ ਨੂੰ ਵੇਚਤਾ, ਮਤਲਬ ਉਹਦੀ ਗੱਲ ਕਰਦੇ ਆ ਵੀ ਹਜੇ ਕੋਈ ਚੀਜ਼ ਸਾਹਮਣੇ ਨਹੀਂ ਆਈ, ਪਹਿਲੇ ਹੀ ਉਹਦੀ ਜਿਹੜਾ ਨੈਗੇਟਿਵ ਪ੍ਰਾਪੇਗੰਡਾ ਹੋ ਜੇ, ਮਤਲਬ ਉਹ ਅਸੀਂ ਚਾਹੁੰਦੇ ਹਾਂ। ਭਾਨਾ ਸਿੱਧੂ ਨੂੰ ਛੱਡ ਰਹੀ ਆ ਪ੍ਰਸ਼ਾਸਨ ਜਾਂ ਨਹੀਂ ਛੱਡ ਰਿਹਾ, ਕਿੱਥੇ ਇਹ ਗੱਲ ਖੜੀ ਹੈਗੀ? ਜਿਹੜੀ ਮੀਟਿੰਗ ਹੋਈ ਆ ਤੁਹਾਡੇ ਨਾਲ, ਕੇਂਦਰ ਦੀ ਮੀਟਿੰਗ ਵੀ ਹੋ ਗਈ ਆ ਇਸ ਤੋਂ ਪਹਿਲਾਂ, ਕੇਂਦਰ ਇਹ ਵੀ ਸੁਣਨ ਦੇ ਵਿੱਚ ਆਇਆ ਕਿ MSP ਤੱਕ ਜਾਂ ਜਿਹੜੇ ਲਖੀਮਪੁਰ ਖੀਰੀ ਵਾਲੇ ਨੇ ਉਹਨਾਂ ਤੇ ਚਰਚਾ ਕਰ ਰਹੀ ਹੈਗੀ, ਜਿਹੜਾ ਤੁਸੀਂ ਮੁੱਦਾ ਲੈ ਕੇ ਚੱਲੇ ਹੋ। ਭਾਨਾ ਸਿੱਧੂ ਵਾਲਾ ਜਿਹੜਾ ਮਾਮਲਾ ਉਹ ਕਿੱਥੇ ਜੇ ਖੜਾ ਵਾ? ਦੇਖੋ ਜੀ, ਦੋਨੇ ਚੀਜ਼ਾਂ ਨੂੰ ਰਲ ਗੱਡ ਨਹੀਂ ਆਪਾਂ ਕਰਨਾ ਚਾਹੀਦੇ। ਉਹ ਜਿਹੜਾ ਹੈਗਾ ਦਿੱਲੀ ਅੰਦੋਲਨ ਵਾਲਾ, ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਤੇ, ਜਿਹਦੇ ਨਾਲ ਮੰਤਰੀਆਂ ਦੀ, ਦਿੱਲੀ ਦੇ ਮੰਤਰੀਆਂ ਦੇ ਵਾਪਸ ਨਾਲ ਮੀਟਿੰਗ ਹੋਈ ਹੈ। ਭਗਵੰਤ ਦੇ ਦਿਨ ਸੀਗਾ, ਭਾਨਾ ਸਿੱਧੂ ਦੀ ਰਾਈ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈਗੀ ਆ, ਕੀ ਕਹਿਣਾ ਚਾਹੁੰਦੇ? ਲੰਮੀ ਚੌੜੀ ਗੱਲਬਾਤ ਹੋਈ ਹੈ, ਸਾਰੇ ਆਗੂ ਸਾਹਿਬਾਨ ਖੜੇ ਆ, ਅਸੀਂ ਆਥਣ ਤੱਕ ਉਡੀਕ ਰਹੇ ਹਾਂ ਕਿਉਂਕਿ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ ਰਿਹਾਈ ਵਾਲਾ, ਬਿਨਾਂ ਸ਼ਰਤ ਰਿਹਾਈ ਵਾਲੀ ਗੱਲ ਆ। ਸੋ ਇਹ ਆਥਣ ਤੱਕ ਕੀ ਕਰਦੇ ਨੇ ਇਹ ਪ੍ਰਸ਼ਾਸਨ ਨੇ ਦੇਖਣਾ, ਆਥਣ ਤੱਕ ਸਾਡਾ ਉਡੀਕਣਾ। ਉਦੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਅਸੀਂ ਮੁਨਾਸਬ ਨਹੀਂ ਸਮਝਦੇ, ਕਿਉਂਕਿ 10 ਤਰੀਕ ਹਾਲੇ ਲੰਘੀ ਨਹੀਂ, ਹਾਲੇ 12 ਵਜੇ ਤੱਕ ਦਾ ਸਮਾਂ ਹੈਗਾ, ਉਡੀਕਦੇ ਆ, ਨਹੀਂ ਅਗਲਾ ਪ੍ਰੋਗਰਾਮ ਅਸੀਂ ਦੁਬਾਰਾ ਫਿਰ ਦੱਸਦੇ ਹਾਂ। ਕੋਈ ਫੈਸਲਾ ਹੋਇਆ ਜੀ ਇੱਥੇ? ਨਹੀਂ ਹਲੇ ਫਿਲਹਾਲ ਇੱਥੇ ਰੱਖਣ ਦਾ ਕੋਈ ਖਾਸ ਵਜ੍ਹਾ ਸੀ ਜਿਵੇਂ ਕਈ ਕਹਿ ਰਹੇ ਵੀ ਉੱਥੇ ਰੱਖਣੀ ਜਾਂ ਬਰਨਾਲੇ ਸਾਈਡ? ਚਲੋ ਇਹ ਤਾਂ ਪ੍ਰਸ਼ਾਸਨ ਦਾ ਹੁੰਦਾ ਹੀ ਆ ਨਾ, ਇੱਥੇ ਆ ਜਾਓ ਜੀ, ਉੱਥੇ ਆ ਜਾਓ ਜੀ, ਮੀਟਿੰਗਾਂ ਕਰਨੀਆਂ ਜੀ, ਕਈ ਮੀਟਿੰਗਾਂ ਹੋ ਗਈਆਂ। ਇਹ ਤਾਂ ਉਹਦੇ ਵਿੱਚ ਸਾਡਾ ਸੀਗਾ ਪ੍ਰੋਗਰਾਮ ਜਿਹੜਾ ਅਸੀਂ ਇੱਥੇ ਫੂਲ ਦਾ ਕੀਤਾ। ਸਾਨੂੰ ਜਿਹੜੇ ਜਿਵੇਂ ਤੁਹਾਨੂੰ ਪਤਾ ਹੈ ਕਿ 13 ਫਰਵਰੀ ਵਾਲੇ 'ਚ ਅਸੀਂ ਸਾਰੇ ਰੁੱਝੇ ਹੋਏ ਹਾਂ। ਸਰਜੀਤ ਫੂਲ ਜੀ ਦਾ ਇਹ ਪਿੰਡ ਸੀਗਾ, ਮੈਂ ਵੀ ਇੱਧਰ, ਅਸੀਂ ਨੇੜੇ ਤੇੜੇ ਸੀਗੇ। ਰੁਲਦੂ ਸਿੰਘ ਨੂੰ ਵੀ ਅਸੀਂ ਬੇਨਤੀ ਕੀਤੀ, ਇੱਧਰੋਂ ਮਾਨਸਾ ਤੋਂ ਇੱਧਰ ਆਏ ਨੇ, ਅਸੀਂ ਕੀਤਾ ਸੈੱਟ ਇੱਥੇ ਕਿ ਬਰਨਾਲੇ ਸਾਨੂੰ ਜਾਣਾ ਜਿਹੜਾ ਸਮਾਂ ਜ਼ਿਆਦਾ ਲੱਗਣਾ, ਇੱਥੇ ਫੂਲ ਅਸੀਂ ਕੀਤਾ। ਮੰਗਾਂ ਕਿਹੜੇ ਅਧਿਕਾਰੀ ਇੱਥੇ ਪਹੁੰਚੇ? ਮੰਗ ਤਾਂ ਕੋਈ ਹੈ ਹੀ ਨਹੀਂ, ਮੰਗ ਉਹੀ ਆ ਵੀ ਰਿਹਾ ਕਰਨ ਦੀ ਇਕੱਲੀ? ਨਹੀਂ ਜੀ, 3 ਮੰਗਾਂ ਜੀ। ਪਹਿਲੀ ਰਿਹਾ ਕਰਨ ਵਾਲੀ, ਦੂਜੀ ਜਿਹੜੀ ਹੈਗੀ ਹੈ ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਦੀ ਗ੍ਰਿਫਤਾਰੀ ਕੀਤੀ ਉਹ ਸਾਰੇ ਦੇ ਸਾਰੇ ਰਿਲੀਜ਼ ਕਰਨ ਵਾਲੀ 3 ਤਰੀਕ ਨੂੰ। ਤੀਜੀ ਜੋ ਉੱਥੇ ਨੁਕਸਾਨ ਕੀਤਾ, ਕੋਈ ਵਹੀਕਲ ਭੰਨਿਆ, ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੀ, ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨ ਦੀ। ਇਹ 3 ਮੰਗਾਂ ਤੇ ਲਿਖਤੀ ਸਮਝੌਤਾ ਹੋਇਆ, ਸਾਈਨ ਹੋਇਆ ਦੋਨੇ ਤਰ੍ਹਾਂ ਦੇ। ਤਿੰਨੇ ਮੰਗਾਂ ਹੁਣ ਹੈਗੀ ਵੀ ਜੇ 3 ਮੰਗਾਂ ਦਾ ਨਿਪਟਾਰਾ ਆਥਣ ਤੱਕ ਹੋ ਜਾਂਦਾ, ਅਸੀਂ ਆਥਣ ਤੱਕ ਵੇਟ ਕਰਾਂਗੇ ਸ਼ਾਮ ਤੱਕ, ਫਿਰ ਓਕੇ ਹੈ। ਜੇ ਨਿਪਟਾਰਾ 3 ਦਾ ਨਹੀਂ ਹੁੰਦਾ ਕੋਈ, ਫਿਰ ਗਾਹਾਂ ਜਿਹੜਾ ਅਸੀਂ ਦੁਬਾਰੇ ਬੈਠ ਕੇ ਫਿਰ ਗਾਹਾਂ ਕਰਾਂਗੇ। ਤਿੰਨੇ ਜ਼ਰੂਰੀ ਹੈ ਵੀ ਇੱਕ ਅੱਧੀ ਮੰਗਣ ਲਈ ਤਾਂ ਵੀ ਕੋਈ ਨਹੀਂ ਚੱਲਦਾ? ਨਹੀਂ ਜੀ, ਕੋਈ ਤਿੰਨੇ ਜ਼ਰੂਰੀ ਹੈ। ਕਿਹੜੇ ਜੀ ਇੰਨਾ ਟਾਈਮ ਤਿੰਨੇ ਜੀ ਇੰਨਾ ਟਾਈਮ ਕਿਉਂ ਲੈ ਰਿਹਾ ਪ੍ਰਸ਼ਾਸਨ ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ?
ਤੇ ਤਿੰਨਾਂ 'ਚ ਪੁੱਛਦੇ ਹੋ ਤੁਸੀਂ? ਤਿੰਨਾਂ ਦਾ ਮੈਂ ਦੱਸਦਾ। ਪਹਿਲਾਂ ਤਾਂ ਹੈਗਾ ਵੀ ਅੱਜ 10 ਤਰੀਕ ਨੂੰ ਉਹਦੀ ਰਿਹਾਈ ਹੋਵੇ। ਦੂਜੀ ਸੈਕੰਡ ਹੈਗੀ ਹੈ ਵੀ ਜਿਹੜੇ ਉਸ ਦਿਨ 3 ਤਰੀਕ ਨੂੰ ਕੋਈ ਜੇ ਨਵਾਂ ਪਰਚਾ ਪਾਇਆ ਕੋਈ ਜਾਂ ਕੋਈ ਬੰਦੇ ਅਰੈਸਟ ਕੀਤੇ ਆ, ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ। ਤੇ ਤੀਜਾ ਜਿਹੜਾ ਹੈਗਾ ਜਿਹੜਾ ਨੁਕਸਾਨ ਕਿ ਉਹ ਹੋਇਆ ਕਿਸੇ ਦਾ ਵੀ, ਕਿਸੇ ਵਹੀਕਲ ਦਾ ਨੁਕਸਾਨ ਹੋਇਆ, ਕਿਸੇ ਕੈਮਰੇ ਦਾ ਨੁਕਸਾਨ ਹੋਇਆ, ਉਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ। ਇਹ 3 ਮੰਗਾਂ ਸਰ ਜੀ ਤੁਸੀਂ ਪ੍ਰਸ਼ਨ ਕਰਿਆ ਪ੍ਰਸ਼ਾਸਨ ਨੂੰ ਵੀ ਜਦੋਂ ਲਿਖਤੀ ਹੋ ਗਿਆ ਸੀ ਫਿਰ ਅੱਜ ਵਾਲੀ ਮੀਟਿੰਗ ਕਰਦੇ ਦਾ ਜੀ ਗੱਲ ਬੰਦਾ ਸੀ? ਮੈਂ ਕਰਦਾ। ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਸਾਡੀ ਚੌਥੀ ਮੀਟਿੰਗ ਹੈ। 2 ਤਾਂ ਉਦੋਂ ਪਹਿਲਾਂ ਹੀ ਹੋ ਗਈ ਸੀ, ਬਰਨਾਲੇ ਇੱਕ ਦਿਨ ਪਹਿਲਾਂ ਹੋ ਗਈ, ਦੂਜੇ ਦਿਨ ਮੀਟਿੰਗ ਹੋਈ। ਫਿਰ ਲੱਖਾ ਜੀ ਨਾਲ ਉੱਥੇ ਦੇਖਿਆ 3 ਤਰੀਕ ਨੂੰ ਉੱਥੇ ਮੀਟਿੰਗ ਵੱਡੀ ਮੀਟਿੰਗ ਹੋਈ ਹੈ ਜੇ ਕਿਸੇ ਲੋਕਾਂ ਦੇ ਇਕੱਠ 'ਚ। ਅੱਜ ਚੌਥੀ ਮੀਟਿੰਗ ਹੈ। ਮੈਂ ਆਸ ਰੱਖਦਾ ਵੀ ਇਹਦੇ ਚੰਗੇ ਨਤੀਜੇ ਨਿਕਲਣਗੇ। ਮੈਂ ਆਪਦੇ ਵੱਲੋਂ ਪ੍ਰਸ਼ਾਸਨ ਨੇ ਅੱਜ ਭਰੋਸਾ ਚੰਗੇ ਮੇਰੀ ਗੱਲ, ਮੈਂ ਕੁਝ ਨਹੀਂ ਕਹਿਣਾ, ਚੰਗੇ ਨਤੀਜੇ ਨਿਕਲਣਗੇ, ਚੰਗੇ ਸੋਚਿਆ ਜਾਊਗਾ, ਚੰਗਾ ਵੀ ਹੋਊਗਾ। ਨਹੀਂ ਪ੍ਰਸ਼ਾਸਨ ਨੂੰ ਤੁਸੀਂ ਇਹ ਸਵਾਲ ਤਾਂ ਕੀਤਾ ਹੋਊਗਾ ਜਦੋਂ ਉੱਥੇ ਲਿਖਤੀ ਨਿਬੜ ਗਿਆ ਸੀ ਤਾਂ ਅੱਜ ਵਾਲੀ ਮੀਟਿੰਗ ਦਾ ਕੀ ਤੁੱਕ ਹੈ? ਦੇਖੋ ਜੋ ਅੰਦਰ ਤਾਂ ਲਾਂਬੋ ਲਾਂਬੀ ਹੁੰਦੇ ਹੀ ਹੁੰਦੇ ਆ, ਸਾਰਾ ਕੁਝ ਹੀ ਹੁੰਦਾ ਹੁੰਦਾ ਉਹ ਗਿਲਾ ਵੀ ਰੱਖਦੇ ਹੁੰਦੇ ਆ, ਸਾਰਾ ਕੁਝ ਰੱਖਿਆ ਕਰਦੇ ਆ। ਮੇਰਾ ਕਹਿਣ ਦਾ ਮਤਲਬ ਚੰਗੇ ਨਤੀਜੇ ਨਿਕਲਣਗੇ। ਜੇ ਨਾ ਮੰਨੇ ਜੀ ਫਿਰ ਅਸੀਂ ਕਿਹੜਾ ਮੱਕੀ ਗੁੱਡਣੀ ਹੈ? ਇਸੇ ਕੰਮ ਤੇ ਆ ਅਸੀਂ ਕਿਤੇ ਨਾ ਸਾਰੇ ਖੜਿਆ ਇਸੇ ਕੰਮ ਤੇ ਅਸੀਂ ਵੀ। ਜੇ ਪ੍ਰਸ਼ਾਸਨ ਨੇ 13 ਨੂੰ ਉਧਰ ਵੀ ਸੰਘਰਸ਼ ਚੱਲਣਾ ਦਿੱਲੀ ਕੋਈ ਗੱਲ ਨਹੀਂ, ਅਸੀਂ 16 ਨੂੰ ਬੰਦ ਵੀ ਕਰ ਰਹੇ ਹਾਂ। ਮੇਰੀ ਗੱਲ ਸੁਣ ਕੇ 18 ਨੂੰ ਸਾਡੀ ਫੇਰ ਮੀਟਿੰਗ ਹੈ ਸਾਡੇ ਮੋਰਚੇ ਦੀ। ਤੇ ਅਸੀਂ ਕਿਹੜਾ ਕਰੇ ਬੈਠੇ ਇਸੇ ਕੰਮ ਤੇ, ਕੋਈ ਫਰਕ ਨਾ। ਲੋਕ ਸਾਡੇ ਨਾਲ ਨੇ, ਨੌਜਵਾਨ ਸਾਡੇ ਨਾਲ ਨੇ, ਨੌਜਵਾਨੀ ਹੈਗੀ ਤੁਹਾਨੂੰ ਹੈ। ਬੇਨਤੀ ਆ ਏਜੰਡੇ ਨਾ ਚਲਾਓ। ਸ਼ਾਸ਼ਾਂ ਤਹਿਤ ਇਹ ਪੱਤਰਕਾਰੀ ਨਹੀਂ ਹੁੰਦੀ, ਠੀਕ ਆ ਨਾ। ਬਹੁਤ ਬੰਦਿਆਂ ਨੇ ਏਜੰਡੇ ਚ ਲਾਏ ਮਿੱਥ ਕੇ, ਉਹ ਤਾਂ ਜੀ ਐਂ ਹੋ ਜਾਊਗਾ ਜੀ, ਸ਼ੱਕੀ ਆ ਜੀ। ਅਸੀਂ ਬੋਲੇ ਕੁਛ 10 ਤਾੜੀ ਇੱਕੋ ਯਾਰ, ਅਸੀਂ ਭੱਜ ਗਏ, ਅਸੀਂ ਵੀ ਖੜੇ ਆ, ਲੜਾਂਗੇ, ਠੀਕ ਆ ਨਾ। ਬਾਕੀ ਕੱਲਾ ਭਾਨੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ, ਭਾਨੇ ਨੂੰ ਪਰਚੇ ਰੱਦ ਕਰਾਉਣ ਦਾ ਵੀ ਹੈ। ਤਲਵਾਰੋਂ ਵੀ ਲਮਕੀ ਗਈ, ਫਿਰ ਗੱਲ ਤਾਂ ਉੱਥੇ ਖੜੀ ਹੈ ਨਾ। ਗਾਹਾਂ ਪਰਚੇ ਰੱਦ ਕਰਾ ਕੇ ਉਹਦੀ ਕੈਂਸਲੇਸ਼ਨ ਭਰ ਕੇ ਉਹ ਕੋਰਟ 'ਚ ਕਿਵੇਂ ਲਿਜਾਣੇ ਆ, ਉੱਥੋਂ ਰੱਦ ਕਰਾਉਣੇ ਆ, ਗੱਲ ਉੱਥੋਂ ਤੱਕ ਖੜੀ ਆ। ਅਸੀਂ ਉੱਥੋਂ ਤੱਕ ਖੜੇ ਆ। ਕਿਹੜੇ ਅਧਿਕਾਰੀਆਂ ਨਾਲ ਗੱਲ ਹੋਈ? ਕਿਹੜੇ ਅਧਿਕਾਰੀ, ਪੁਲਿਸ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਮੀਟਿੰਗ? ਇੱਥੇ ਤਾਂ ਐਸਐਸਪੀ ਬਠਿੰਡਾ, ਐਸਪੀ ਬਠਿੰਡਾ। ਬਈ ਜੀ ਇੱਕ ਜਿਹੜਾ ਬੜਵਾਰ ਟੋਲ ਪਲਾਜ਼ੇ ਵਾਲੇ ਮਾਮਲੇ ਨੂੰ ਲੈ ਕੇ ਧਨੌਲੇ ਹੀ ਪਰਚਾ ਹੋਇਆ ਸੀਗਾ, ਉਸ ਤੋਂ ਬਾਅਦ ਤੁਹਾਡੀ ਪ੍ਰੈਸ ਕਾਨਫਰੰਸ ਵੀ ਹੁੰਦੀ ਆ, ਉਹਦੇ ਤੇ ਕੋਈ ਗੱਲਬਾਤ ਹੋਈ? ਉਹੀ ਆ ਗੱਲ, ਖਾਰਜ ਹੋਊਗਾ ਉਹ। ਖਾਰਜ ਜਿੰਨਾ ਚਿਰ ਨਹੀਂ ਹੁੰਦਾ ਉਹਨਾਂ ਚਿਰ ਕੋਈ ਨਿਬੇੜਾ ਨਹੀਂ ਹੋਊਗਾ ਜੀ। ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ 3 ਤਰੀਕ ਨੂੰ ਵੀ ਪਰਚਾ ਹੋਇਆ ਉਹ ਵੀ ਵਿੱਚੇ ਹੀ ਹੈ ਇਹਦੇ, ਉਹ ਐ ਨਹੀਂ ਵੀ ਪਾਸੇ ਆ ਉਹ। ਬਾਕੀ ਜਿਹੜਾ ਜਿਵੇਂ ਏਜੰਡਾ ਚਲਾਉਣ ਵਾਲੀ ਲੱਖੇ ਨੇ ਗੱਲ ਕੀਤੀ ਹੈ ਵੀ ਜਿਹੜਾ ਇਹ ਜਾਂ ਵੀ ਜੀ ਇਹ ਫਲਾਨਾ ਬੰਦਾ ਕਿਵੇਂ ਪਹੁੰਚ ਗਿਆ, ਸਰਜੀਤ ਕਿਵੇਂ ਪਹੁੰਚ ਗਿਆ, ਲੱਖਾ ਕਿਵੇਂ ਪਹੁੰਚ ਗਿਆ, ਬਾਕੀ ਨਹੀਂ ਪਹੁੰਚ ਸਕੇ, ਇਹ ਕੋਈ ਮੈਨੂੰ ਲੱਗਦਾ ਵੀ ਸ਼ੱਕ ਖੜਾ ਕਰਨਾ ਵੀ ਦਾ ਭਾਵ ਫਿਰ ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਗਏ ਅਸੀਂ ਤਾਂ ਭਾਵ ਮੈਂ ਗਿਆ, ਕਾਕਾ ਕੋਰੜਾ ਗਿਆ, ਲੱਖਾ ਗਿਆ, ਉੱਧਰ ਆਪਣਾ ਜਸਵਿੰਦਰ ਲੌਂਗੋਵਾਲ ਗਿਆ। ਮਤਲਬ ਜੇ ਕੋਈ ਜਾਵੜਿਆ ਆਪਣੀ ਹਿੰਮਤ ਨਾਲ, ਆਪਣੀ ਚੌਕਸੀ ਨਾਲ ਜਾਵੜਿਆ, ਪਾਸੇ ਆਸੇ ਦੀ ਹੋ ਕੇ ਜਾਵੜਿਆ, ਫਿਰ ਉਹਨੂੰ ਐ ਨਾ ਤਾਂ ਬਣਾਓ ਨਾ ਵੀ ਉਹ ਸਰਕਾਰ ਨਾਲ ਮਿਲਿਆ ਹੋਇਆ ਉਹ। ਸੋ ਇਹੋ ਜਿਹਾ ਮੈਨੂੰ ਲੱਗਦਾ ਵੀ ਜੇ ਮੀਡੀਆ 'ਚ ਚੱਲਦਾ ਆ ਉਹਦਾ ਨੁਕਸਾਨ ਹੁੰਦਾ, ਉਹਦਾ ਪਬਲਿਕ ਨੂੰ ਨੁਕਸਾਨ ਹੁੰਦਾ ਉਹਦਾ। ਸਾਡੀ ਬੇਨਤੀ ਹੈ ਵੀ ਕਿੰਨੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਅੱਜ ਸ਼ਾਮ 12 ਵਜੇ ਤੱਕ ਨੂੰ? ਵੇਖੋ ਜੀ 10 ਤਰੀਕ ਜਿਹੜੀ ਖਤਮ ਹੋਊਗੀ ਰਾਤ ਦੇ 12 ਵਜੇ ਖਤਮ ਹੁੰਦੀ ਹੈ। ਜੇ 12 ਵਜੇ ਨੂੰ ਰਿਹਾਈ ਹੋਊਗੀ ਤਾਂ ਸਮਝੌਤਾ ਲਾਗੂ ਹੋ ਗਿਆ, ਜੇ ਰਾਤ ਦੇ 12 ਵਜੇ ਤੱਕ ਰਿਹਾਈ ਨਹੀਂ ਹੁੰਦੀ ਫਿਰ ਸਮਝੌਤੇ ਤੋਂ ਭੱਜ ਗਏ। ਠੀਕ ਹੈ, ਥੈਂਕ ਯੂ। ਪੰਜਾਬ ਦਾ ਅੱਜ ਅਹਿਮ ਮੁੱਦਾ ਬਣਿਆ ਹੋਇਆ ਭਾਨਾ ਸਿੱਧੂ। ਪੰਜਾਬ ਦੇ ਵਿੱਚੋਂ ਭਾਨਾ ਸਿੱਧੂ ਨੂੰ ਚੁੱਕਿਆ ਜਾਂਦਾ ਤੇ ਵੱਡਾ ਇਕੱਠ ਹੁੰਦਾ, ਕਲੈਸ਼ ਹੁੰਦਾ ਤੇ ਉਸ ਤੋਂ ਬਾਅਦ 18 ਬੰਦਿਆਂ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ। ਤੇ ਅੱਜ ਜਾਣੀ ਕਿ 10 ਤਰੀਕ ਨੂੰ ਭਾਨਾ ਸਿੰਘ ਸਿੱਧੂ ਨੂੰ ਛੱਡਣ ਦੀ ਜਿਹੜੀ ਕਿ ਲਿਖਤੀ ਰੂਪ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਨਾਲ ਪ੍ਰਸ਼ਾਸਨ ਨੇ ਗੱਲਬਾਤ ਕੀਤੀ ਸੀ। ਸਾਡੇ ਨਾਲ ਕਾਕਾ ਸਿੰਘ ਕੋਰੜਾ ਸਿੱਧੂਪੁਰ ਤੋਂ ਮੌਜੂਦ ਨੇ, ਉਸ ਦਿਨ ਵੀ ਵਿੱਚ ਸ਼ਾਮਲ ਸੀ ਤੇ ਅੱਜ ਵਾਲੀ ਮੀਟਿੰਗ ਦੇ ਵਿੱਚ ਵੀ ਸ਼ਾਮਲ ਨੇ। ਕੋਰੜਾ ਸਾਹਿਬ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਬੇਬੀ ਚੈਨਲ ਦਾ ਕਿ ਲਗਾਤਾਰ ਤੁਹਾਨੂੰ ਸਾਰੀ ਗੱਲ ਦਾ ਪਤਾ ਹੈ। ਤੁਸੀਂ ਮੈਨੂੰ ਲੱਗਦਾ ਵੀ ਪਿੰਡ ਕੋਟਦੋਨਾ ਦੇ ਵਿੱਚੋਂ ਹੀ ਜਿੰਨੇ ਆਪਾਂ ਪ੍ਰੋਗਰਾਮ ਦਿੱਤੇ ਆ, 2 ਪ੍ਰੋਗਰਾਮ ਹੋ ਚੁੱਕੇ ਆ ਭਾਨਾ ਸਿੱਧੂ ਦੇ ਹੱਕ ਦੇ ਵਿੱਚ, ਜਿਹੜੇ ਪੰਜਾਬ ਦੇ ਲੋਕ ਗਏ ਨੇ ਉਹ ਸਾਰਾ ਤੁਹਾਨੂੰ ਪਤਾ ਹੈ। ਆਪਣਾ ਕੋਟਦੋਨਾ ਦੇ ਵਿੱਚ ਇੱਕ ਮੀਟਿੰਗ ਹੋ ਗਈ ਸੀ, ਸਾਰੀਆਂ ਫੋਰਮਾਂ ਦੇ ਜਿਹੜੇ ਉੱਥੇ ਪਹੁੰਚੇ ਸੀ, ਪਿੰਡ ਦੀ ਪੰਚਾਇਤ ਦੀ, ਉਹਦੇ ਪਰਿਵਾਰ ਦੀ। ਉੱਥੇ ਇੱਕ ਐਲਾਨ ਕੀਤਾ ਸੀ ਕਿ ਅਸੀਂ 5 ਤਰੀਕ ਨੂੰ ਸੰਗਰੂਰ ਦੇ ਵਿੱਚ ਉਹਦੀ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ। ਪਰ ਉਹਦੇ ਜਿਹੜੇ ਭਾਨਾ ਸਿੱਧੂ ਦੇ ਪਰਚੇ ਸੀ ਉਹ 3 ਸੀਗੇ, ਚੌਥੇ ਬਾਰੇ ਸਾਨੂੰ ਨਹੀਂ ਸੀ ਜਾਣਕਾਰੀ। ਜਦੋਂ ਅੱਜ ਸ਼ਾਮ ਨੂੰ ਸਾਰੇ ਹੀ ਲੀਡਰ ਘਰੇ ਆਏ ਆ, ਵਰਕਰ ਲੋਕ ਗਏ ਨੇ, ਲੋਕਾਂ ਦੇ ਵਿੱਚ ਇਹ ਰੋਸ ਹੋਇਆ ਕਿ ਇਹ ਬੜਾ ਇਕੱਠ ਦਾ ਅਸਰ ਦੂਜੇ ਲੁੱਟ ਹੋਇਆ, ਛੱਡਣਾ ਤਾਂ ਭਾਨਾ ਸਿੱਧੂ ਨੂੰ ਰਿਹਾ ਕਰਨਾ ਚਾਹੀਦਾ ਸੀ, ਉਲਟਾ ਉਹਤੇ ਪਰਚਾ ਹੋ ਗਿਆ। ਤਾਂ ਉਹਦੀ ਅਸੀਂ ਦੁਬਾਰਾ ਫਿਰ ਮੀਟਿੰਗ ਕਰਕੇ ਫੈਸਲਾ ਕੀਤਾ ਕਿ ਇਹਨੂੰ ਫੌਰੀ, ਇਹਨੂੰ ਜਿਹੜੀ 5 ਵਾਲੀ ਆ ਉਹਨੂੰ 3 ਕੀਤਾ ਜਾਵੇ।
ਉਹ ਅਸੀਂ 3 ਦੀ ਡੇਟ ਦਾ ਐਲਾਨ ਕੀਤਾ। 3 ਦੀ ਤੁਹਾਨੂੰ ਸਾਰਾ ਹੀ ਪਤਾ ਵੀ ਜਿਹੜੀ ਸਰਕਾਰ ਨੇ ਪੂਰਾ ਜ਼ੋਰ ਲਾਇਆ ਰੋਕਣ ਦਾ, ਸ਼ਾਮ ਤੱਕ ਵੀ ਕੋਈ ਕਿਸਾਨ ਜਾਂ ਕੋਈ ਵਰਕਰ ਜਾਂ ਕੋਈ ਨੌਜਵਾਨ ਜਿਹੜਾ ਉਹਦੀ ਹਮਾਇਤ 'ਤੇ ਜਾਂਦਾ ਭਾਨਾ ਸੁਦੇ ਸੰਗਰੂਰ ਨਾ ਪਹੁੰਚ ਸਕੇ। ਪਰ ਲੋਕ ਰੋਕਾਂ ਜਿੰਨੀਆਂ ਵੀ ਇਹਨਾਂ ਨੇ ਲਾਈਆਂ ਤੋੜ ਕੇ ਲੋਕ ਕਣਕਾਂ ਵਿੱਚ ਦੀ ਸੋਇਆਂ ਕੱਸੀਆਂ ਦੇ ਵਿੱਚ ਦੀ ਹੁੰਦੇ ਹੋਏ ਆਪਦੇ ਵਹੀਕਲ ਭੰਨ ਤੋੜ ਕਰਵਾ ਕੇ ਜਾਣੇ ਸੰਗਰੂਰ ਦੇ ਮੁੱਖ ਮੰਤਰੀ ਦੀ ਕੋਠੇ ਤੇ ਜਿਹੜਾ ਘਰਾਓ ਦੇ ਪ੍ਰੋਗਰਾਮ 'ਚ ਸਫਲ ਹੋਏ, ਪ੍ਰੋਗਰਾਮ ਕਰਨ 'ਚ ਕਾਮਯਾਬ ਰਹੇ। ਉਹਦੇ ਇੱਕ ਸ਼ਾਮ ਨੂੰ ਸਾਡੇ ਕੋਲ ਜਿਹੜਾ ਸਮਝੌਤੇ ਦੀ ਗੱਲ ਕੀਤੀ ਤੁਸੀਂ, ਉਹਦੇ ਇੱਕ ਸਮਝੌਤਾ ਹੋਇਆ ਸੀਗਾ ਕਿ ਜਿੰਨੇ ਉਹਤੇ ਪਰਚੇ ਆ ਜਾਣੇ ਬਿਨਾਂ ਸ਼ਰਤ ਰਿਹਾ ਵਾਲੀ ਗੱਲ। ਅਸੀਂ ਉਹਨੂੰ ਕਿਹਾ ਸੀ ਵੀ ਅਸੀਂ ਕੋਈ ਉਹ ਨਹੀਂ ਕਰਨਾ, ਸਾਨੂੰ ਬੰਦੇ 10 ਤਰੀਕ ਨੂੰ ਆਉਣਾ ਚਾਹੀਦਾ ਬਾਹਰ। ਇਹ ਅੱਜ ਉਹੀ ਜਿਹੜੀ ਸਾਡੀ ਮੁੜ ਕੇ ਅੱਜ ਫੂਲ ਦੇ ਰਾਮਪੁਰਾ ਫੂਲ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ, SSP ਜਿਹੜਾ ਗਿੱਲ ਆਪਣਾ ਬਠਿੰਡੇ ਦਾ, ਉਹਨੇ ਜ਼ਿੰਮੇਵਾਰੀ ਲੈਤੀ ਆ ਕਿ ਹੁਣ ਤੁਹਾਨੂੰ ਤਾਂ ਕਿਸੇ ਹੋਰ ਉੱਚ ਅਧਿਕਾਰੀ ਨਾਲ ਗੱਲ ਲੋੜ ਨਹੀਂ ਕਰਨੀ, ਮੈਂ ਜ਼ਿੰਮੇਵਾਰੀ ਲੈਣਾ। ਅਸੀਂ ਆ ਕੇ ਵੀ ਜ਼ਿੰਮੇਵਾਰੀ ਤਾਂ ਲੈਣੀ, ਕੋਈ ਲੋੜ ਹੀ ਨਹੀਂ। ਤੁਹਾਡੇ ਸਾਈਨ ਹੋਇਆ, ਸਾਡੇ ਸਾਈਨ ਹੋਇਆ। ਮੈਂ ਤਾਂ ਇੱਥੋਂ ਤੱਕ ਸ਼ਬਦ ਕਹੇ ਅੰਦਰ ਕਿ ਸਾਡੇ ਤੁਸੀਂ ਕੋਰੇ ਤੇ ਕਰਵਾ ਲਏ ਯਾਰ, ਉਹਨੂੰ ਅਮਲ ਦੇ ਵਿੱਚ ਲਿਆਓ। ਤਾਂ 10 ਤਰੀਕ ਤੱਕ ਦਾ ਉਹਨਾਂ ਨੇ ਸਾਨੂੰ ਹੁਣ 12 ਵਜੇ ਤੱਕ ਦਾ 11 ਵਜੇ ਤੱਕ ਦਾ ਸਮਾਂ ਦਿੱਤਾ ਕਿ ਕੱਲ੍ਹ ਨੂੰ ਐਤਵਾਰ ਹੈ, ਛੁੱਟੀਆਂ ਹੈ। ਇਹ ਉਹਨਾਂ ਨੇ ਆਪਦਾ ਜਿਹੜਾ ਸਮਾਂ ਲੱਗਿਆ 2-2.5 ਘੰਟੇ ਲੱਗਿਆ। ਇਸ ਕਰਕੇ ਅਸੀਂ ਆਖਿਆ ਵੀ ਦੇਖੋ ਜਦੋਂ ਸਰਕਾਰ ਛੱਡਣ 'ਤੇ ਆ ਜਾਏ ਉਹ ਐਤਵਾਰ ਨੂੰ ਵੀ ਛੱਡ ਦਿੰਦੇ ਹੁੰਦੇ ਆ, ਕੋਈ ਰੌਲਾ ਨਹੀਂ ਗਾ। ਤੁਸੀਂ ਇਹਨੇ ਸਾਰੇ ਜੱਜਾਂ ਤੋਂ ਜਿਹੜੇ ਸਾਈਨ ਕਰਵਾਉਣੇ ਸਾਰਾ ਕੁਛ ਇਹਨਾਂ ਦੇ ਘਰ ਤੁਹਾਡੇ ਕੋਲੇ ਆ। ਉਹ ਹੁਣ ਗਏ ਨੇ ਸਾਡੇ ਨਾਲ ਗੱਲਬਾਤ ਕਰਕੇ। ਮੈਨੂੰ ਇਹ ਲੱਗਦਾ ਵੀ ਵਧੀਆ ਮਾਹੌਲ ਦੇ ਵਿੱਚ ਜਿਹੜੀ ਉਹ ਗੱਲ ਹੋਈ ਹੈ। ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਸ਼ਾਮ ਤੱਕ ਉਹ ਜਿਹੜਾ ਰਿਜ਼ਲਟ ਹੈ ਆ ਜਾਊਗਾ। ਜਿਹੜੇ 2-3 ਕੇਸਾਂ ਦੇ ਜਿਹੜੇ ਅਸੀਂ ਕਿਹਾ ਵੀ ਜਿਹੜੇ 5 ਕੇਸ ਹੋਤੇ ਉਹ ਕੈਂਸਲ ਕਰੋ, ਕਿਵੇਂ ਕਰੋ, ਸਾਨੂੰ ਨਹੀਂ ਲੋਕਾਂ ਦੇ ਵਿੱਚ ਇਹ ਆ ਜਾਣਾ ਚਾਹੀਦਾ ਕਿ ਆ ਜਿਹੜੇ ਪਰਚੇ ਆ ਕੈਂਸਲ ਹੋ ਗਏ। ਖਾਸ ਕਰਕੇ ਜਿਹੜਾ ਉਹ ਆਪਣਾ 3 ਤਰੀਕ ਨੂੰ ਜਿਹੜਾ ਪਰਚਾ ਦਰਜ ਹੋ ਜਾਂਦਾ, 3 ਤਰੀਕ ਨੂੰ ਇੱਕ ਕਲੈਸ਼ ਹੁੰਦਾ, ਉਸ ਤੋਂ ਬਾਅਦ ਇੱਕ ਇਹ ਸਾਹਮਣੇ ਆਉਂਦਾ ਰਿਪੋਰਟ ਦੇ ਵਿੱਚ FIR ਦੇ ਵਿੱਚ ਕਿ ਇੱਕ ਪੁਲਿਸ ਦੇ ਨੌਜਵਾਨ ਦੇ ਉੱਪਰ ਹਮਲਾ ਕੀਤਾ ਗਿਆ ਤੇਜ਼ਧਾਰ ਹਥਿਆਰ ਦੇ ਨਾਲ। ਹਾਲਾਂਕਿ ਉਹ ਸਾਰਾ ਬਿਆਨ ਆ ਰਿਪੋਰਟ ਸਾਹਮਣੇ ਆ ਜਾਂਦੀ ਹੈ। 18 ਬੰਦਿਆਂ ਤੋਂ ਬਾਅਦ 150 ਤੋਂ 200 ਬੰਦੇ ਦੇ ਉੱਪਰ ਅਣਪਛਾਤੇ ਦੇ ਉੱਪਰ ਜਿਹੜਾ ਪਰਚਾ ਦਰਜ ਕਰ ਦਿੱਤਾ ਜਾਂਦਾ। ਉਸ ਨੂੰ ਲੈ ਕੇ ਵੀ ਕੋਈ ਚਰਚਾ ਹੋਈ? ਹਾਂ, ਉਹ ਤਾਂ ਜ਼ਰੂਰੀ ਸੀ ਉਹ ਚਰਚਾ ਹੋਣੀ ਕਿ ਜਿਹੜਾ 3 ਤਰੀਕ ਨੂੰ ਹੋਇਆ, ਚਾਹੇ ਉਹ ਇੱਧਰੋਂ ਪੁਲਿਸ ਵੱਲੋਂ ਹੋਇਆ, ਚਾਹੇ ਇੱਧਰੋਂ ਸਾਡੇ ਨੌਜਵਾਨਾਂ ਵੱਲੋਂ ਹੋਇਆ, ਕਿਸੇ ਜਾਂ ਸਾਡੇ ਕਿਸਾਨ ਆਗੂ ਜਾਂ ਸਾਡੇ ਵਰਕਰਾਂ ਵੱਲੋਂ, ਉਹ ਜਦੋਂ ਹੱਥੋਂ ਪਾਈ ਜਦੋਂ ਰੋਕਦੇ ਸੀ ਗਾਹਾਂ ਵਧਣ 'ਚ ਹੋਇਆ। ਪਰ ਅਸੀਂ ਇਹ ਕੀਤਾ ਕਿ ਤੁਸੀਂ ਭਾਨਾ ਸਿੱਧੂ 'ਤੇ ਜਿਹੜੀ ਅਸੀਂ ਕੇਸ ਦੀ ਕਰਦੇ ਹੋ, ਤੁਸੀਂ ਉਹਦੇ ਪਰਿਵਾਰ 'ਤੇ ਵੀ ਪਰਚਾ ਕਰਤਾ, ਉਹਦੀਆਂ ਭੈਣਾਂ 'ਤੇ ਵੀ ਪਰਚਾ ਕਰਤਾ, ਉੱਥੋਂ ਦੇ ਸਰਪੰਚ 'ਤੇ ਵੀ ਕਰਤਾ, ਜਾਂ ਉਸ ਮੋਰਚੇ ਦੀ ਜਿਹੜੀ ਹਮਾਇਤ ਦੇ ਵਿੱਚ ਗਏ ਨੇ ਲੋਕ ਉਹਨਾਂ 'ਤੇ ਵੀ ਕਰਤਾ, ਅਣਪਛਾਤਿਆਂ 'ਤੇ ਵੀ ਕਰਤਾ। ਅੱਜ ਇਸ ਜ਼ਿਆਦਾ ਸਾਡੀ ਇਹ ਸੀਗੀ ਕਿ ਪਹਿਲਾਂ ਉਹ ਵੀ ਰੱਦ ਕਰੋ। ਉਹ ਸਾਨੂੰ ਇਹ ਕੀਤੀ ਹੈ ਕਿ ਆਥਣ ਤੱਕ ਤੁਹਾਨੂੰ ਇਹ ਜਿਹੜੇ ਉਹ ਕੈਸਲਿੰਗ ਭਰ ਕੇ ਆ ਜੂਗੀ ਕਿ ਉਹ ਰੱਦ ਹੋ ਜਾਊਗਾ ਬੜਬੜ ਵਾਲਾ ਜਿਹੜੇ ਮੋਰਚੇ ਦੇ ਵਿੱਚ ਸਾਡੇ 'ਤੇ ਪਰਚੇ ਹੋਏ ਆ, ਚਾਹੇ ਉਹ ਅਣਪਛਾਤਿਆਂ 'ਤੇ ਹੋਇਆ, ਚਾਹੇ ਬਾਈ ਨੇਮ ਹੋਇਆ। ਉਹ ਖਾਸ ਕਰਕੇ ਅਸੀਂ ਉਹ ਪਰਿਵਾਰ ਵਾਲਾ ਜ਼ਿਕਰ ਪੂਰਾ ਕੀਤਾ SSP ਨਾਲ ਵੀ ਇਹਨੂੰ ਕੈਸਲਿੰਗ ਭਰੋ। ਤੁਸੀਂ 13 ਤਰੀਕ ਨੂੰ ਐਲਾਨ ਕਰੀ ਬੈਠੇ ਹੋ ਕਿ ਦਿੱਲੀ ਜਾਣਾ। ਜੇਕਰ 13 ਤਰੀਕ ਇਸ ਕੇਸ ਦੇ ਵਿੱਚ ਆਉਂਦੀ ਹੈ ਤਾਂ ਫਿਰ ਇੱਧਰਲੀ ਕੀ ਲੜਾਈ ਲੜੋਗੇ ਜਾਂ ਉੱਧਰਲੀ ਲੜਾਈ ਲੜੋਗੇ? ਨਹੀਂ, ਲੜਾਈ ਦੇਖੋ ਸਾਰੀ ਸਾਂਝੀ ਹੈ। ਜੇ ਸਾਡੇ ਨੌਜਵਾਨ ਹੀ ਨਿਰਾਸ਼ ਹੁੰਦੇ ਨੇ, ਨੌਜਵਾਨ ਜੇਲ੍ਹ 'ਚ ਬੈਠੇ ਨੇ, ਤਾਂ ਸਾਡਾ ਉਹ ਥੋੜ੍ਹਾ ਪ੍ਰੋਗਰਾਮ ਫਿੱਕਾ ਪੈ ਸਕਦਾ। ਅਸੀਂ ਜ਼ੋਰ ਇਸੇ ਕਰਕੇ ਦਿੱਤਾ ਕਿ ਉਹ ਜਿਹੜੇ ਨੌਜਵਾਨ 'ਤੇ ਪਰਚੇ ਪਾਏ ਆ, ਜਦੋਂ ਮੰਨ ਹੀ ਗਈ ਸਰਕਾਰ ਕਿ ਬਦਲਾਖੋਰੀ ਜੋ ਸਿਆਸੀ ਤੌਰ 'ਤੇ ਪਾਏ ਨੇ ਤਾਂ ਉਹਨੂੰ ਛੱਡ ਦੇਣਾ ਚਾਹੀਦਾ, ਪਰਚੇ ਵਾਪਸ ਰੱਦ ਲੈਣੇ ਚਾਹੀਦੇ ਆ। ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ ਦਿੱਲੀ ਨੂੰ 13 ਤਰੀਕ ਨੂੰ। ਸਾਨੂੰ ਉਮੀਦ ਹੈ ਕਿ ਵੱਡੇ ਪੱਧਰ 'ਤੇ ਨੌਜਵਾਨ 13 ਤਰੀਕ ਨੂੰ ਸਾਡੇ ਨਾਲ ਜਾਣਗੇ, ਹਰ ਹਾਲਤ ਜਾਣਗੇ। ਤੁਸੀਂ ਕਿਹਾ ਕਿ ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ। ਪਹਿਲਾਂ ਦੀ ਤਰ੍ਹਾਂ ਤਾਂ ਨਹੀਂ ਹੋਊਗਾ ਕਿ ਨੌਜਵਾਨ ਤੁਹਾਡੇ ਨਾਲ ਚਲੇ ਜਾਣ, ਤੁਸੀਂ ਕਹਿੰਦੇ ਹੋ ਖਨੌਰੀ ਬਾਰਡਰ 'ਤੇ ਬਹਿ ਜਾਓ, ਸ਼ੰਭੂ ਬਾਰਡਰ 'ਤੇ ਬਹਿ ਜਾਓ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਆ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਆ। ਮੈਨੂੰ ਲੱਗਦਾ ਵੀ ਅੱਜ ਜਿਹੜੇ ਉਹ ਹਾਲਾਤ ਆਪਾਂ ਉਸ ਮੋਰਚੇ ਦੀ ਗੱਲ ਕਰਦੇ ਹਾਂ, 13 ਮਹੀਨੇ ਵਾਲੀ ਗੱਲ ਕਰਦੇ ਹਾਂ, ਮੈਨੂੰ ਲੱਗਦਾ ਵੀ ਜਿਹੜੇ ਬਿਆਨਬਾਜ਼ੀ ਹੋਈ ਹੈ, ਹੋ ਸਕਦਾ ਹੁਣ ਤਾਂ ਉਹ ਮੋਰਚੇ ਦੇ ਵਿੱਚੋਂ ਆਟੋਮੈਟਿਕ ਹੀ ਬਾਹਰ ਹੋ ਗਏ। ਜਿਹੜਿਆਂ ਦੀ ਬਿਆਨਬਾਜ਼ੀਆਂ ਕੀਤੀਆਂ ਇਹ ਸਾਫ਼ ਹੋ ਗਿਆ ਕਿ ਕਿਸਾਨੀ ਮੁੱਦਿਆਂ 'ਤੇ ਉਹ ਸੀਰੀਅਸ ਨਹੀਂ, ਸਿਰਫ ਨੌਜਵਾਨਾਂ ਨੂੰ ਦੇਖਣਾ ਨਹੀਂ ਚਾਹੁੰਦੇ ਜਾਂ ਕਿਉਂ ਬਿਆਨਬਾਜ਼ੀ ਹੋਈ ਹੈ। ਇਹ ਐਤਕੀ ਜਿਹੜੇ ਦੋਨੇ ਫੋਰਮਾਂ ਵੱਲੋਂ ਸਾਡਾ ਪ੍ਰੋਗਰਾਮ ਦਿੱਤਾ ਹੋਇਆ, ਨੌਜਵਾਨਾਂ ਨੂੰ ਅਸੀਂ ਉਹਨਾਂ ਦੀ ਰਾਏ ਦੇ ਨਾਲ ਲੈ ਕੇ ਚੱਲਾਂਗੇ। ਉਹਨਾਂ ਦੇ ਜਿਹੜੀ ਗੱਲਬਾਤ ਡਿਸਕਸ ਕੀਤੀ, ਉਹਨਾਂ ਨੂੰ ਜਿੰਨਾ ਮਾਨ ਸਤਿਕਾਰ ਬਣਦਾ ਹੱਕ ਹੈ ਉਹ ਮਿਲੂਗਾ। ਮੈਨੂੰ ਨਹੀਂ ਲੱਗਦਾ ਕਿ ਪਿਛਲੇ ਮੋਰਚੇ ਵਾਲੇ ਸਵਾਲ ਉੱਠਣਗੇ, ਐਤਕੀ ਨਹੀਂ ਉੱਠਦੇ। ਤਾਂ ਬਹੁਤ ਬਿਆਨਬਾਜ਼ੀ ਹੋ ਰਹੀ ਨੇ, ਐਤਕੀ ਖਾਸ ਹੋ ਰਹੀ ਹੈ ਵੀ ਉਹ ਜਾ ਹੀ ਨਹੀਂ ਰਹੇ। ਇਹ ਤਾਂ ਮੈਂ ਪਹਿਲੀ ਵਾਰ ਵੇਖਿਆ ਪੰਜਾਬ ਸਰਕਾਰ ਰੋਕ ਸਕੇ, ਹਰਿਆਣਾ ਰੋਕੇ, ਕੇਂਦਰ ਰੋਕੇ, ਸਾਨੂੰ ਕੁੱਟੇ, ਸਾਨੂੰ ਮਾਰੇ। ਤੇ ਪਹਿਲੀ ਵਾਰ ਇਹ ਹੋ ਰਿਹਾ ਵੀ ਦੂਜੇ ਖੁਸ਼ ਹੋ ਰਹੇ ਨੇ ਵੀ ਇਹ ਮਰਨਗੇ।
ਇਹ ਕੁੱਟੇ ਜਾਣ। ਕੌਣ ਖੁਸ਼ ਹੋ ਰਿਹਾ? ਇਹ ਜਿਹੜਿਆਂ ਦੇ ਬਿਆਨਬਾਜ਼ੀ ਆ ਰਹੀ ਹੈ ਦੂਜੇ ਮੋਰਚੇ ਵਾਲੇ, ਜਿਹੜੇ ਇਸ ਮੋਰਚੇ ਦੇ ਵਿੱਚ ਸੀ, ਜਿਹੜੇ ਅਸੀਂ ਉਦੋਂ ਇਹ ਕਹਿੰਦੇ ਹੁੰਦੇ ਸੀ ਬੱਤੀਆਂ ਦੇ ਵਿੱਚੋਂ ਭਾਵੇਂ ਅੱਜ 60-70 ਦੇ ਵਿੱਚ ਗਏ ਆ। ਅੱਜ ਮੈਂ ਇਹ ਲੱਗਦਾ ਵੀ ਬਿਆਨ ਆਉਣੇ ਚਾਹੀਦੇ ਆ ਲੋਕਾਂ ਨੂੰ ਪੜ੍ਹਨ ਵਾਸਤੇ, ਮੁੱਖ ਮੰਤਰੀ ਦੇ, ਚਾਹੇ ਉਹ ਪੰਜਾਬ ਦਾ ਹੋਵੇ, ਚਾਹੇ ਉਹ ਹਰਿਆਣੇ ਦਾ ਹੋਵੇ, ਚਾਹੇ ਕੇਂਦਰ ਦਾ ਹੋਵੇ। ਬਿਆਨ ਕਿਹਦੇ ਆ ਰਹੇ ਨੇ? ਸਾਡੇ ਆਗੂਆਂ ਦੇ ਆ ਰਹੇ ਨੇ। ਤਾਂ ਇਹ ਤੇ ਮੈਨੂੰ ਨਹੀਂ ਲੱਗਦਾ ਕਿਉਂ ਨਹੀਂ ਵਿਚਾਰਦੇ, ਕਿਉਂ ਨਹੀਂ ਇਸ ਗੱਲ ਤੇ ਸੋਚਦੇ ਕਿ ਤੁਸੀਂ ਸਰਕਾਰ ਨਾਲ ਲੜਦੇ ਨਹੀਂ। ਅਸੀਂ ਜਦੋਂ ਦੀ ਮੁੱਖ ਮੰਤਰੀ ਬਣਿਆ, ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਸਾਡੀ ਲੜਾਈ, ਸਾਡੇ ਬਿਆਨਬਾਜ਼ੀ ਰਿਕਾਰਡ 'ਚ ਨੇ, ਦੇਖ ਸਕਦੇ ਨੇ। ਪਰ ਜਿਹੜੇ ਇਹਦੇ ਹੁਣ ਤੱਕ ਲੜੇ ਹੀ ਨਹੀਂ, ਕੀ ਉਹਨਾਂ ਦੀ ਸਹਿਮਤੀ ਲੋਕਾਂ ਤੋਂ ਉੱਲੇ ਆ? ਕੀ ਅਣਜਾਣ ਨੇ ਲੋਕਾਂ ਦੇ? ਲੋਕ ਅਖਬਾਰ ਨਹੀਂ ਪੜ੍ਹਦੇ, ਲੋਕ ਪ੍ਰਾਪਤੀ ਨਹੀਂ ਦੇਖਦੇ। ਤਾਂ ਇਹ ਜੇ ਬਿਆਨ ਦੇਣੇ ਮੈਨੂੰ ਲੱਗਦਾ ਉਹਨਾਂ ਆਗੂਆਂ ਨੂੰ ਸ਼ੋਭਾ ਨਹੀਂ ਦਿੰਦੇ। ਜਿਹੜੇ ਨੌਜਵਾਨ ਜਾ ਰਹੇ ਨੇ, ਜੇ ਉਹਨਾਂ ਦੇ ਵੱਖਰੇ ਆ ਪ੍ਰੋਗਰਾਮ ਕਰਨ, ਬੜੀ ਖੁਸ਼ੀ ਨਾਲ ਕਰਨ, ਪਰ ਇਹ ਠੋਸ ਦੇਣਾ, ਲੋਕਾਂ ਨੂੰ ਇਹ ਕਹਿਣਾ ਕਿ ਇਹ ਕੁੱਟ ਖਾਣਗੇ, ਇਹ ਹੁਣ ਉਸ ਮੋਰਚੇ ਨੂੰ ਬਦਨਾਮ ਕਰਨਗੇ, ਤੇ ਮੈਨੂੰ ਲੱਗਦਾ ਵੀ ਬਦਨਾਮ ਤਾਂ ਉਦੋਂ ਹੀ ਹੋ ਗਿਆ ਸੀ ਜਿੱਦੇ 22 ਇਲੈਕਸ਼ਨਾਂ 'ਚ ਭੱਜ ਗਏ ਸੀ। ਉਦੋਂ ਨਹੀਂ ਵਿਚਾਰ ਕੀਤਾ, ਉਦੋਂ ਉਹਨਾਂ ਨੂੰ ਸੋਚਣਾ ਚਾਹੀਦਾ ਸੀ। ਅੱਜ ਲੋਕ ਲੜਨ ਨੂੰ ਜਾ ਰਹੇ ਨੇ, 3 ਮਹੀਨੇ ਸਰਕਾਰ ਦੇ ਰਹਿ ਗਏ, ਅੱਜ ਸਮਾਂ ਲੋਕਾਂ ਦੇ ਸਾਹਮਣੇ ਆ। ਇਹ ਮੰਗਾਂ ਹਰ ਹਾਲਤ ਲੋਕ ਮਨਾਉਣਗੇ। ਅੱਜ ਇਕੱਲੇ ਪੰਜਾਬ ਨਹੀਂ, ਹਰਿਆਣੇ ਦੇ ਵਿੱਚ ਤੁਸੀਂ ਇਕੱਲੀਆਂ ਬਾਰਡਰਾਂ ਦੀਆਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਗਰਾਊਂਡ ਲੈਵਲ ਤੇ ਲੋਕਾਂ ਦੀ ਤਿਆਰੀ ਦੇਖੋ ਕਿ ਗੁਰੂ ਘਰਾਂ ਦੇ ਵਿੱਚ ਲੰਗਰ ਬਣਨੇ ਸ਼ੁਰੂ ਹੋ ਗਏ, ਲੋਕ ਇਕੱਠੇ ਹੋਣ ਲੱਗ ਗਏ, ਟਰਾਲੀਆਂ ਤਿਆਰ ਕਰਨ ਲੱਗ ਗਏ। ਉਹ ਤਾਂ ਡੀਕ ਰਹੇ ਨੇ ਕਿ ਪੰਜਾਬ ਦਾ ਵੱਡਾ ਭਾਈ ਆਊਗਾ ਤੇ ਛੋਟੇ ਅਸੀਂ ਨਾਲ ਜਾਵਾਂਗੇ। ਅੱਗੇ ਨਾਲੋਂ ਗਿਣਤੀ, ਲੱਖਾਂ ਦੀ ਗਿਣਤੀ 'ਚ ਦਿੱਲੀ ਤੁਹਾਨੂੰ ਦੇਖਣ ਨੂੰ ਮਿਲੂ। ਤੁਸੀਂ 13 ਤਰੀਕ ਦਾ ਪ੍ਰੋਗਰਾਮ ਦਿੱਤਾ, 16 ਤਰੀਕ ਦਾ ਦੂਜੀਆਂ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤਾ ਕਿ ਭਾਰਤ ਬੰਦ ਕਰਾਂਗੇ, 18 ਤਰੀਕ ਨੂੰ ਵੱਡਾ ਮੋਰਚਾ ਪਾਣੀਆਂ ਦੇ ਲਾਵਾਂਗੇ, ਅਸੀਂ ਵੀ ਪੰਜਾਬ ਦੀ ਲੜਾਈ ਲੜਾਂਗੇ। ਇਹਦੇ ਵਿੱਚ ਜਿਹੜੀ ਕਿੰਨਾ ਕੁ ਫਰਕ ਲੱਗਦਾ? ਇੱਕ ਮੋਹਾਲੀ ਬੈਠਣ ਨੂੰ ਤਿਆਰ ਆ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਿੱਲੀ ਬੈਠਣ ਨੂੰ ਤਿਆਰ ਆ। ਦੇਖੋ, ਗੈਰ ਰਾਜਨੀਤਿਕ ਮੋਰਚਾ ਤੇ ਉੱਤਰੀ ਭਾਰਤ ਵਾਲੇ ਜਿਹੜੇ 18 ਜਥੇਬੰਦੀਆਂ, ਹੁਣ ਉਹਨਾਂ ਨੇ ਮਜ਼ਦੂਰ ਕਿਸਾਨ ਮੋਰਚਾ ਬਣਾਇਆ। ਅਸੀਂ ਤਾਂ ਉਹ ਰਹਿੰਦੀਆਂ ਮੰਗਾਂ ਮਨਾਉਣ ਚੱਲੇ ਹਾਂ। ਹੁਣ ਜਾਂ ਤਾਂ ਜਿਹੜੇ ਆਗੂਆਂ ਨੇ ਕੋਈ ਪੈਨਲ ਪ੍ਰੋਗਰਾਮ ਦਿੱਤਾ ਹੈ, ਇਹ ਵਿਚਾਰ ਕਰਨ ਕਿ ਉਹ ਮੰਗਾਂ ਉਦੋਂ ਕੁਦਰਤੀ ਲੋਕਾਂ ਦੇ ਛਿੱਤਰਾਂ ਤੋਂ ਡਰਦੀ ਹੀ ਬੈਠੇ ਰਹੇ, ਫਿਰ ਇਹ ਉਹਨਾਂ ਦੀ ਮੰਗਾਂ ਨਹੀਂ ਸੀ। ਛੱਡ ਕੇ ਤਾਂ ਉਹ ਆਏ ਨੇ। ਅੱਜ ਉਹਨਾਂ ਨੂੰ ਇਹ ਬਣਦਾ ਕਿ ਸਾਡੇ ਲੱਖ ਮਤਭੇਦ ਰਹਿਣ, ਦਿੱਲੀ ਨੂੰ ਲੱਖਾਂ ਸੜਕਾਂ ਜਾਂਦੀਆਂ ਨੇ, ਸਾਡੇ ਨਾਲ ਸਟੇਜ ਸਾਂਝੀ ਕਰਨੀਆਂ ਨਾ ਕਰਨ, ਸੜਕਾਂ ਖਾਲੀ ਪਈਆਂ ਨੇ, ਲੋਕਾਂ ਦੀ ਲੜਾਈ, ਇਕੱਠੇ ਹੋ ਕੇ ਸੜਕ ਤੇ ਆਉਣਾ ਚਾਹੀਦਾ। ਇਹ ਨਹੀਂ ਮੈਸੇਜ ਦੇਣਾ ਚਾਹੀਦਾ ਕਿ ਅਸੀਂ ਤਾਂ ਜਾ ਨਹੀਂ ਰਹੇ ਤੇ ਸਰਕਾਰ ਹੋਰ ਕੀ ਚਾਹੁੰਦੀ ਹੁੰਦੀ ਹੈ। ਸਰਕਾਰ ਇਹੀ ਚਾਹੁੰਦੀ ਹੁੰਦੀ ਹੈ ਕਿ ਫਲਾਣੇ ਨੇ ਇਹ ਕਹਿਤਾ ਜੀ, ਤੇਰੇ ਖਿਲਾਫ ਇਹ ਆ ਗਿਆ ਜੀ, ਨਿਬੇੜ ਤਾਂ ਲੈਂਦੇ। ਇਹ ਜਾਣੇ ਮੈਨੂੰ ਇਹ ਲੱਗਦਾ ਵੀ ਰੋਲ ਜਿਹੜਾ ਟੇਢੇ ਢੰਗ ਦੇ ਨਾਲ ਨਿਭਾ ਰਹੇ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਸੰਗਠਨਾਂ ਨੂੰ ਵੀ, ਉਸ ਆਗੂ ਨੂੰ ਵੀ ਨੁਕਸਾਨਦਾਰ ਦੇ ਹੋਊਗਾ ਕਿ ਜਿਹੜੇ ਬਿਆਨ ਵਿੱਚ ਚੱਲਦੇ ਮੋਰਚੇ ਦੇ ਵਿੱਚ, ਚੱਲਦੀ ਮੂਵਮੈਂਟ ਦੇ ਵਿੱਚ, ਚੱਲਦੇ ਲੋਕਾਂ ਨੂੰ ਜੋਸ਼ ਨੂੰ ਠੰਡਾ ਕਰਨਾ ਜਿਹੜਾ, ਇਹ ਤੇ ਉਹਨਾਂ ਨੂੰ ਵਿਚਾਰਨਾ ਚਾਹੀਦਾ। ਮੈਂ ਤਾਂ ਅੱਜ ਵੀ ਕਹੂੰਗਾ ਹਜੇ ਸਮਾਂ 2 ਦਿਨ ਬਚਦੇ ਆ, ਅੱਜ 10 'ਚ ਖੜੇ ਆ, 11-12 ਹੈ ਯਾਰ। ਜਿਹੜੇ ਕਿਸਾਨੀ ਨਾਲ ਸੰਬੰਧਿਤ ਬੰਦੇ ਨੇ, ਜਿਹੜੇ ਕਿਸਾਨ ਆਗੂ ਕਹਾਉਂਦੇ ਆ ਕਿ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਉਹਨਾਂ ਦੀ ਨਹੀਂ, ਕੀ MSP ਕਾਨੂੰਨ ਬਣਾਉਣ ਦੀ ਗੱਲ ਉਹਨਾਂ ਦੀ ਨਹੀਂ, ਕੀ ਜਿਹੜੇ ਚਿੱਪ ਵਾਲੇ ਮੀਟਰ ਲੱਗ ਰਹੇ ਇਹ ਉਹਨਾਂ ਦੇ ਨਹੀਂ। ਇਹ ਸਾਰੇ ਤੇ ਵਿਚਾਰ ਕਰਕੇ 13 ਵਾਲੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ। ਅਸੀਂ ਉਮੀਦ ਇਹ ਰੱਖਦੇ ਹਾਂ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਸਰਜੀਤ ਸਿੰਘ ਫੂਲ ਸਾਹਿਬ, ਅਗਲੀ ਤਿਆਰੀ ਨੂੰ ਗਿਲਾ ਹੈ ਕਿਸੇ ਨਾਲ? ਹੈ ਜੀ, ਗਿਲਾ ਹੈ ਕਿਸੇ ਨਾਲ? ਗਿਲਾ ਸ਼ਿਕਵਾ ਹੈ ਪੱਤਰਕਾਰਾਂ ਦੇ ਖਿਲਾਫ? ਕਹਾਂਗੇ ਅਸੀਂ ਤਾਂ ਏਜੰਡਾ ਕਿਹੜਿਆਂ ਨੇ ਸਿਰਜਿਆ, ਕਿਹੜਿਆਂ ਨੇ ਨਹੀਂ ਸਿਰਜਿਆ। ਜਿਹੜੇ ਤੁਹਾਨੂੰ ਕਵਰ ਕਰਨ ਆਇਆ ਉਹਨਾਂ ਦੇ ਸਾਹਮਣੇ ਹੀ ਕਹਿ ਰਹੇ ਹੋ ਏਜੰਡੇ ਸਿਰਜ ਰਹੇ ਹੋ। ਨਹੀਂ ਜੀ, ਦੇਖੋ ਮੈਂ ਤਾਂ ਗੱਲ ਇਹ ਕਹੀ ਨਹੀਂ, ਲੱਖੇ ਨੇ ਕਹੀ ਹੈ ਗੱਲ। ਸ਼ਾਇਦ ਮੈਨੂੰ ਲੱਗਦਾ ਉਹਦਾ ਇੰਡੀਕੇਸ਼ਨ ਕਿਸੇ ਇੱਕ ਅੱਧੇ ਪੱਤਰਕਾਰ ਨਾਲ ਹੋਵੇ, ਸਾਰਿਆਂ ਬਾਰੇ ਤਾਂ ਨਹੀਂ ਸੀਗਾ। ਉਹਨੇ ਇਹੀ ਕਿਹਾ ਵੀ ਯਾਰ ਜਿਹੜਾ ਪੱਤਰਕਾਰ ਏਜੰਡਾ ਸਿਰਜ ਰਿਹਾ ਵੀ ਯਾਰ ਉਹ ਨਾ ਲਵੇ ਇੰਟਰਵਿਊ, ਫਿਰ ਜੇ ਏਜੰਡੇ ਚਲੋ ਉਹਦਾ ਕਿਹਦੇ ਨਾਲ ਹੈਗਾ ਉਹ ਤਾਂ ਵੱਧ ਉਹੀ ਦੱਸ ਸਕਦਾ। ਮੈਂ ਐਵੇਂ ਉਹਦਾ ਮੈਂ ਲੱਖੇ ਦਾ ਵਕੀਲ ਬਣੀ ਜਾਵਾਂ ਜਾਂ ਲੱਖੇ ਦੀ ਮੈਂ ਵਿਆਖਿਆ ਕਰੀ ਜਾਵਾਂ? ਸਾਨੂੰ ਕੋਈ ਨਹੀਂ, ਜਿਹੜੇ ਬੰਦੇ ਸਾਨੂੰ, ਅਸੀਂ ਤਾਂ ਪੱਤਰਕਾਰਾਂ ਨੂੰ ਕਿਹਾ ਵੀ ਯਾਰ 3 ਤਰ੍ਹਾਂ ਦੇ ਚੈਨਲ ਵਾਲੇ ਹੈਗੇ ਪੰਜਾਬ 'ਚ। ਇੱਕ ਸਰਕਾਰ ਦੇ ਨਾਲ ਸਲਾਹ ਨਾਲ ਚੱਲਣ ਵਾਲੇ, ਇੱਕ ਬਿਨਾਂ ਸਲਾਹ ਤੋਂ ਚੱਲਣ ਵਾਲੇ ਵੀ ਅਸੀਂ ਯਾਰ ਕੋਈ ਸਰਕਾਰ ਦੀ ਸਲਾਹ ਨਹੀਂ ਲੈਣੀ, ਅਸੀਂ ਆਪਦਾ, ਸਾਡਾ ਹੱਕ ਹੈ, ਸਾਡਾ ਫਰਜ਼ ਹੈ ਲੋਕਾਂ ਦੀ ਆਵਾਜ਼ ਬਣਨਾ, ਮੀਡੀਆ ਨੇ, ਅਸੀਂ ਆਪਦਾ ਫਰਜ਼ ਪੂਰਾ ਕਰ ਰਹੇ। ਇੱਕ ਉਹ ਹੈ। ਇੱਕ ਵਿੱਚ ਵਿਚਾਲੇ ਵਾਲੇ ਹੈਗੇ ਆ,
ਉਹ ਵੀ ਜੇ ਤਾਂ ਸਰਕਾਰ ਨੇ ਬੜਾ ਦਬਾਅ ਪਾਤਾ ਡਰਾਤਾ ਫਿਰ ਨਾ ਜਾਵਾਂਗੇ, ਜੇ ਨਾ ਦਬਾਅ ਪਾਇਆ ਫਿਰ ਇੱਧਰ ਆ ਜਾਾਂਗੇ, ਇੱਧਰ ਕਵਰੇਜ ਕਰਨ। ਸੋ ਜਿਹੜੇ ਕਹਿਣ ਦਾ ਭਾਵ ਉਹ ਵਿੱਚ ਵਿਚਾਲੇ ਵਾਲੇ ਹੈਗੇ ਨੇ। ਕੁਛ ਸਾਨੂੰ ਪਤਾ ਲੱਗਿਆ ਉਹਦੇ 3 ਤਰੀਕ ਵਾਲੇ ਦਿਨ ਇਹਨੇ ਡਰਾਇਆ ਵੀ ਹੈ ਕੁਛ ਚੈਨਲ ਵਾਲਿਆਂ ਨੂੰ ਵੀ ਜੇ ਤੁਸੀਂ ਗਏ ਆ ਤਾਂ ਖਬਰਦਾਰ। ਸੋ ਇਸ ਕਰਕੇ ਜਿਹੜੇ ਅਸੀਂ ਤਾਂ ਕਹਿੰਦੇ ਵੀ ਸਾਡੇ ਨਾਲ ਉਹ ਹੈ ਵੀ ਨਾ ਤਾਂ ਉਹ ਧਮਕੀ ਤੋਂ ਡਰਨ ਜਿਹੜੇ ਚੈਨਲ, ਨਾ ਕੋਈ ਸਰਕਾਰ ਨਾਲ ਸੈਟਲਮੈਂਟਲ ਕਰਕੇ ਪਿੱਛੇ ਹਟਣ। ਉਹ ਸਾਡੇ ਲੋਕਾਂ ਦੇ, ਨੌਜਵਾਨਾਂ ਦੇ, ਪੰਜਾਬ ਦੇ ਉਹ ਪੱਖੀ ਪੱਤਰਕਾਰ ਹੈ। ਸੋ ਜਿਨ੍ਹਾਂ ਨੇ ਉਦੋਂ ਸਾਨੂੰ ਪਤਾ ਹੈ, ਜਿਨ੍ਹਾਂ ਨੇ ਉਦੋਂ ਰੋਲ ਕੀਤਾ 3 ਤਰੀਕ ਨੂੰ, ਜਿਹੜੇ ਬਾਅਦ ਚ ਕਰ ਰਹੇ ਆ ਉਹ ਸਾਨੂੰ ਕਿਹੜਾ ਲੋਕਾਂ ਨੂੰ ਕੋਈ ਭੁਲੇਖਾ ਕੋਈ। ਸੋ ਇਸ ਕਰਕੇ ਸਾਡੀ ਤਾਂ ਉਮੀਦ ਹੈਗੀ ਸਾਰਿਆਂ ਨੂੰ ਬਈ ਤੁਸੀਂ ਜਿਹੜਾ ਹੈਗਾ ਸੋਥੋਂ ਅਸੀਂ ਮਤਲਬ ਜਦੋਂ ਵੇਖ ਆਪਣਾ ਦਿੱਲੀ ਅੰਦੋਲਨ ਵੀ ਚੱਲਦਾ ਸੀਗਾ, ਗੋਦੀ ਮੀਡੀਆ ਦੇ ਕਿੰਨਾ ਚੱਲਿਆ ਵੀ ਪੰਜਾਬ 'ਚ ਕੋਈ, ਇਸ ਤਾਂ ਸਾਰਿਆਂ ਤੋਂ ਉਮੀਦ ਕਰਦੇ ਵੀ ਕੋਈ ਗੋਦੀ ਮੀਡੀਆ ਨਾ ਬਣੇ। ਸਰਕਾਰ ਦੀਆਂ ਜਿਹੜੀਆਂ ਪੱਖ 'ਚ ਜਾਂਦੀਆਂ ਨੇ ਗੱਲਾਂ, ਜਿਵੇਂ ਹੁਣ ਚੱਲ ਜੇ ਆਗੂਆਂ ਬਾਰੇ, ਜਿਹੜੇ ਹੁਣ ਆਗੂ ਲੜ ਰਹੇ ਆ, ਦਿੱਲੀ ਜਾ ਰਹੇ ਆ, ਜਾਂ ਜਿਨ੍ਹਾਂ ਨੇ ਭਾਨੇ ਦੀ ਰਿਹਾਈ ਦੀ ਖਾਤਰ ਆਪਣਾ ਜ਼ੋਰ ਲਾਇਆ ਉੱਦਾਂ ਦਾ, ਉਹਨਾਂ ਦੇ ਖਿਲਾਫ ਹੀ ਜੇ ਤੁਸੀਂ ਸ਼ੱਕ ਖੜਾ ਕਰੀ ਜਾਓਗੇ, ਮਤਲਬ ਇੱਕ ਹਿਸਾਬ ਨਾਲ ਟੇਢੇ ਢੰਗ ਨਾਲ ਉਹ ਸਰਕਾਰ ਦੀ ਮਦਦ ਹੀ ਹੋ ਜਾਂਦੀ ਹੈ। ਸੋ ਇਸ ਕਰਕੇ ਅਸੀਂ ਇਹੀ ਉਮੀਦ ਕਰਾਂਗੇ ਵੀ ਤੁਸੀਂ ਜਿਹੜਾ ਨਰੇਟਿਵ ਹੈ, ਜਿਹੜਾ ਅੱਜ ਕੱਲ੍ਹ ਵਰਤਾਂਤ ਹੈ ਜਿਹੜਾ ਸਿਰਜਣਾ, ਉਹ ਵਰਤਾਂਤ ਤੁਸੀਂ ਇਹੋ ਜਿਹਾ ਨਾ ਸਿਰਜੋ ਜਿਹੜਾ ਕਿ ਸਰਕਾਰ ਦੇ ਪੱਖ 'ਚ ਜਾਂਦਾ ਹੋਵੇ। ਸਰਕਾਰ ਦੇ ਪੱਖ 'ਚ ਤਾਂ ਫਿਰ 27 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਨੌਜਵਾਨਾਂ ਨੂੰ ਗਦਾਰ ਕਿਹਾ ਗਿਆ ਸੀ। ਸਰਕਾਰ ਦੇ ਪੱਖ 'ਚ ਤਾਂ ਫਿਰ 29 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਰਣਜੀਤ ਸਿੰਘ ਲੜ ਰਿਹਾ ਸੀ, ਆਪਦੀਆਂ ਧੀਆਂ ਭੈਣਾਂ ਨੂੰ ਬਚਾ ਰਿਹਾ ਸੀ ਉੱਥੇ ਖੜ ਕੇ, ਤੇ ਉਹਦੇ ਕੇਸ ਖਿੱਚੇ ਗਏ ਸੀ, ਉਸ ਦੀ ਦਸਤਾਰ ਲੱਥੀ ਸੀਗੀ। ਸਰਕਾਰ ਦੇ ਪੱਖ 'ਚ ਤਾਂ ਫਿਰ ਉਹ ਗੱਲਾਂ ਵੀ ਗਈਆਂ ਹੋਣੀਆਂ ਨੇ, ਸਰਕਾਰ ਦੇ ਪੱਖ 'ਚ ਤਾਂ ਉਹ ਵੀ ਗਈਆਂ ਹੋਣੀਆਂ ਨੇ ਜਦੋਂ ਕਹਿੰਦੇ ਸੀ ਕਿ 7 ਦਿਨ ਖਨੌਰੀ ਬਾਰਡਰ ਤੇ ਬੈਠ ਜਾਓ, 7 ਦਿਨ ਸ਼ੰਭੂ ਬਾਰਡਰ ਤੇ ਬੈਠ ਜਾਓ, 7 ਦਿਨ ਡੱਬ ਵਾਲੀ ਬਾਰਡਰ ਤੇ ਬੈਠ ਜਾਓ। ਨਹੀਂ ਵੇਖ ਆਪਣਾ ਮਿੱਤਰ ਬਈ ਜਿਹੜਾ ਪੜਚੋਲ ਕਰਨੀ ਹੈ, ਅਸੀਂ ਕਹਿੰਦੇ ਜੇ ਸਾਥੋਂ ਕੋਈ ਫਰਕ ਰਿਹਾ ਪੜਚੋਲ ਕਰਨਾ ਨਹੀਂ ਕੋਈ ਇਹ ਸਰਕਾਰ ਦੇ ਪੱਖ 'ਚ ਨਰੇਟਿਵ ਸਿਰਜਣਾ ਹੁੰਦਾ। ਮੰਨ ਲਓ ਜਿਵੇਂ ਉੱਥੇ ਤੁਸੀਂ ਇਹ ਮਿਸਾਲ ਦਿੱਤੀ ਹੈ 27 ਜਨਵਰੀ ਦੀ, ਉਹ ਤੁਸੀਂ ਠੀਕ ਪੜਚੋਲ ਕੀਤੀ ਹੈ ਵੀ ਯਾਰ ਨਹੀਂ, ਜਿਹੜੇ ਇੱਥੇ ਆਏ ਆ ਜਿਹੜੇ ਨੌਜਵਾਨ, ਉਹਨਾਂ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ। ਜੇ ਕੋਈ ਲੀਡਰ, ਅਸੀਂ ਤਾਂ ਬੋਲੇ ਨਹੀਂ, ਵੈਸੇ ਅਸੀਂ ਤਾਂ ਨਾਲ ਗਏ ਆ ਕਿਲੇ ਤੱਕ, ਸਾਨੂੰ ਤਾਂ ਉਹ ਸਾਡੇ ਖਿਲਾਫ ਕਾਰਵਾਈ ਵੀ ਕੀਤੀ ਹੈ ਇਹਨਾਂ ਨੇ, ਅਸੀਂ ਤਾਂ ਨੌਜਵਾਨਾਂ ਦੇ ਨਾਲ ਗਏ ਆ ਉਹ। ਪਰ ਵੀ ਜਿਹੜਿਆਂ ਨੇ ਵੀ ਤੁਸੀਂ ਕਿਹਾ ਵੀ ਜਿਹੜੇ ਵੀ ਲੀਡਰ ਬੋਲਿਆ ਤੁਸੀਂ ਉਹਦੀ ਪੜਚੋਲ ਹੋਈ ਆ, ਉਹਨੂੰ ਅਸੀਂ ਕੋਈ ਗਲਤ ਨਹੀਂ ਕਹਿੰਦੇ ਕੋਈ ਉਹ ਕੋਈ ਕਿਸੇ ਸਾਥੋਂ ਜਰ ਗਲਤੀ ਹੁੰਦੀ ਹੈ ਉਹਦੀ ਪੜਚੋਲ ਕਰੋ ਤੁਸੀਂ। ਸਾਥੋਂ ਕੋਈ ਕਿਸਾਨਾਂ ਦੇ ਉਲਟ ਗੱਲ ਹੁੰਦੀ ਹੈ, ਅਸੀਂ ਕਦੋਂ ਕਹਿੰਦੇ ਵੀ ਸਾਡੀ ਪੜਚੋਲ ਨਾ ਕਰੋ। ਅਸੀਂ ਤਾਂ ਕਹਿੰਦੇ ਵੀ ਬਿਨਾਂ ਤੱਥ ਤੋਂ, ਬਿਨਾਂ ਹਜੇ ਕੋਈ ਆਈ ਨਹੀਂ ਚੀਜ਼ ਸਾਹਮਣੇ ਪਹਿਲੇ ਪੜਚੋਲ ਕਰਨ ਲੱਗ ਜਾਓ। ਜਿਵੇਂ ਹੁਣ ਆਹ ਕਰਨ ਲੱਗ ਗਏ ਵੀ ਜੋ ਵੇਖੋ ਹਜੇ ਜੇ ਤਾਂ 10 ਤਰੀਕ ਲੰਘ ਗਈ ਵੀ ਭਾਈ 10 ਤਰੀਕ ਨੂੰ ਤੁਸੀਂ ਕਿਹਾ ਸੀਗਾ ਵੀ ਰਿਹਾਈ ਹੋ ਜੂਗੀ ਤੇ ਤੁਸੀਂ ਸਾਨੂੰ ਉਠਾਇਆ ਸੀਗਾ ਉੱਦੇ 3 ਤਰੀਕ ਨੂੰ, ਉਦੋਂ ਬਾਅਦ ਕਰ ਲਓ ਵੀ ਇਹਨਾਂ ਨੇ ਗਲਤ ਕੀਤਾ, ਅਸੀਂ ਵੀ ਮੰਨ ਲਾਂਗੇ ਵੀ ਭਾਈ ਠੀਕ ਹੈ ਮੁੱਕਰ ਗਏ ਇਹ, ਅਸੀਂ ਹੁਣ ਲੋਕਾਂ ਨਾਲ ਖੜੇ ਆ, ਅਸੀਂ ਤਾਂ ਕੋਈ ਭੱਜੇ ਨਹੀਂ ਇਹ। ਪਰ ਜਦੋਂ ਹਜੇ 10 ਆਈ ਨਹੀਂ ਉਦੋਂ ਪਹਿਲੇ ਹੀ ਸ਼ੁਰੂ ਕਰ ਦਿਓ ਵੀ ਇਹ ਲੀਡਰਾਂ ਨੇ ਇਹ ਤਾਂ ਗਿੱਟਮਿੱਟ ਹੋ ਗਈ ਸਰਕਾਰ ਨਾਲ, ਇਹ ਤਾਂ ਤੁਹਾਡਾ ਅੰਦੋਲਨ ਨੂੰ ਵੇਚਤਾ, ਮਤਲਬ ਉਹਦੀ ਗੱਲ ਕਰਦੇ ਆ ਵੀ ਹਜੇ ਕੋਈ ਚੀਜ਼ ਸਾਹਮਣੇ ਨਹੀਂ ਆਈ, ਪਹਿਲੇ ਹੀ ਉਹਦੀ ਜਿਹੜਾ ਨੈਗੇਟਿਵ ਪ੍ਰੋਪੇਗੈਂਡਾ ਹੋ ਜੇ, ਮਤਲਬ ਉਹ ਅਸੀਂ ਚਾਹੁੰਦੇ ਹਾਂ। ਭਾਨਾ ਸਿੱਧੂ ਨੂੰ ਛੱਡ ਰਹੀ ਆ ਪ੍ਰਸ਼ਾਸਨ ਜਾਂ ਨਹੀਂ ਛੱਡ ਰਿਹਾ, ਕਿੱਥੇ ਇਹ ਗੱਲ ਖੜੀ ਹੈਗੀ? ਜਿਹੜੀ ਮੀਟਿੰਗ ਹੋਈ ਆ ਤੁਹਾਡੇ ਨਾਲ, ਕੇਂਦਰ ਦੀ ਮੀਟਿੰਗ ਵੀ ਹੋ ਗਈ ਆ ਇਸ ਤੋਂ ਪਹਿਲਾਂ, ਕੇਂਦਰ ਇਹ ਵੀ ਸੁਣਨ ਦੇ ਵਿੱਚ ਆਇਆ ਕਿ MSP ਤੱਕ ਜਾਂ ਜਿਹੜੇ ਲਖੀਮਪੁਰ ਖੀਰੀ ਵਾਲੇ ਨੇ ਉਹਨਾਂ ਤੇ ਚਰਚਾ ਕਰ ਰਹੀ ਹੈਗੀ, ਜਿਹੜਾ ਤੁਸੀਂ ਮੁੱਦਾ ਲੈ ਕੇ ਚੱਲੇ ਹੋ। ਭਾਨਾ ਸਿੱਧੂ ਵਾਲਾ ਜਿਹੜਾ ਮਾਮਲਾ ਉਹ ਕਿੱਥੇ ਜੇ ਖੜਾ ਵਾ? ਦੇਖੋ ਜੀ, ਦੋਨੇ ਚੀਜ਼ਾਂ ਨੂੰ ਰਲ ਗੱਡ ਨਹੀਂ ਆਪਾਂ ਕਰਨਾ ਚਾਹੀਦੇ। ਉਹ ਜਿਹੜਾ ਹੈਗਾ ਦਿੱਲੀ ਅੰਦੋਲਨ ਵਾਲਾ, ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਤੇ, ਜਿਹਦੇ ਨਾਲ ਮੰਤਰੀਆਂ ਦੀ, ਦਿੱਲੀ ਦੇ ਮੰਤਰੀਆਂ ਦੇ ਵਾਪਸ ਨਾਲ ਮੀਟਿੰਗ ਹੋਈ ਹੈ। ਭਗਵੰਤ ਦੇ ਦਿਨ ਸੀਗਾ ਭਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈਗੀ ਆ, ਕੀ ਕਹਿਣਾ ਚਾਹੁੰਦੇ? ਲੰਮੀ ਚੌੜੀ ਗੱਲਬਾਤ ਹੋਈ ਹੈ, ਸਾਰੇ ਆਗੂ ਸਾਹਿਬਾਨ ਖੜੇ ਆ, ਅਸੀਂ ਆਥਣ ਤੱਕ ਉਡੀਕ ਰਹੇ ਹਾਂ ਕਿਉਂਕਿ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ ਰਿਹਾਈ ਵਾਲਾ, ਬਿਨਾਂ ਸ਼ਰਤ ਰਿਹਾਈ ਵਾਲੀ ਗੱਲ ਆ। ਸੋ ਇਹ ਆਥਣ ਤੱਕ ਕੀ ਕਰਦੇ ਨੇ ਇਹ ਪ੍ਰਸ਼ਾਸਨ ਨੇ ਦੇਖਣਾ, ਆਥਣ ਤੱਕ ਸਾਡਾ ਉਡੀਕਣਾ। ਉਦੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਅਸੀਂ ਮੁਨਾਸਬ ਨਹੀਂ ਸਮਝਦੇ ਕਿਉਂਕਿ 10 ਤਰੀਕ ਹਾਲੇ ਲੰਘੀ ਨਹੀਂ, ਹਾਲੇ 12 ਵਜੇ ਤੱਕ ਦਾ ਸਮਾਂ ਹੈਗਾ, ਉਡੀਕਦੇ ਆ, ਨਹੀਂ ਅਗਲਾ ਪ੍ਰੋਗਰਾਮ ਅਸੀਂ ਦੁਬਾਰਾ ਫਿਰ ਦੱਸਦੇ ਹਾਂ। ਹੁਣ ਕੋਈ ਫੈਸਲਾ ਹੋਇਆ ਜੀ ਇੱਥੇ? ਨਹੀਂ ਹਲੇ ਫਿਲਹਾਲ ਇੱਥੇ ਰੱਖਣ ਦਾ ਕੋਈ ਖਾਸ ਵਜ੍ਹਾ ਸੀ ਜਿਵੇਂ ਕਈ ਕਹਿ ਰਹੇ ਵੀ ਉੱਥੇ ਰੱਖਣੀ ਜਾਂ ਬਰਨਾਲੇ ਸਾਈਡ? ਚਲੋ ਇਹ ਤਾਂ ਪ੍ਰਸ਼ਾਸਨ ਦਾ ਹੁੰਦਾ ਹੀ ਆ ਨਾ, ਇੱਥੇ ਆ ਜਾਓ ਜੀ, ਉੱਥੇ ਆ ਜਾਓ ਜੀ, ਮੀਟਿੰਗਾਂ ਕਰਨੀਆਂ ਜੀ, ਕਈ ਮੀਟਿੰਗਾਂ ਹੋ ਗਈਆਂ। ਇਹ ਤਾਂ ਉਹਦੇ ਵਿੱਚ ਸਾਡਾ ਸੀਗਾ ਪ੍ਰੋਗਰਾਮ ਜਿਹੜਾ ਅਸੀਂ ਇੱਥੇ ਫੂਲ ਦਾ ਕੀਤਾ। ਸਾਨੂੰ ਜਿਹੜੇ ਜਿਵੇਂ ਤੁਹਾਨੂੰ ਪਤਾ ਹੈ ਕਿ 13 ਫਰਵਰੀ ਵਾਲੇ 'ਚ ਅਸੀਂ ਸਾਰੇ ਰੁੱਝੇ ਹੋਏ ਹਾਂ। ਸਰਜੀਤ ਫੂਲ ਜੀ ਦਾ ਇਹ ਪਿੰਡ ਸੀਗਾ, ਮੈਂ ਵੀ ਇੱਧਰ, ਅਸੀਂ ਨੇੜੇ ਤੇੜੇ ਸੀਗੇ। ਰੁਲਦੂ ਸਿੰਘ ਨੂੰ ਵੀ ਅਸੀਂ ਬੇਨਤੀ ਕੀਤੀ, ਇੱਧਰੋਂ ਮਾਨਸਾ ਤੋਂ ਇੱਧਰ ਆਏ ਨੇ, ਅਸੀਂ ਕੀਤਾ ਸੈੱਟ ਇੱਥੇ ਕਿ ਬਰਨਾਲੇ ਸਾਨੂੰ ਜਾਣਾ ਜਿਹੜਾ ਸਮਾਂ ਜ਼ਿਆਦਾ ਲੱਗਣਾ, ਇੱਥੇ ਫੂਲ ਅਸੀਂ ਕੀਤਾ। ਮੰਗਾਂ ਕਿਹੜੇ ਅਧਿਕਾਰੀ ਇੱਥੇ ਪਹੁੰਚੇ? ਮੰਗ ਤਾਂ ਕੋਈ ਹੈ ਹੀ ਨਹੀਂ, ਮੰਗ ਉਹੀ ਆ ਵੀ ਰਿਹਾ ਕਰਨ ਦੀ ਇਕੱਲੀ? ਨਹੀਂ ਜੀ, 3 ਮੰਗਾਂ ਜੀ। ਪਹਿਲੀ ਰਿਹਾ ਕਰਨ ਵਾਲੀ, ਦੂਜੀ ਜਿਹੜੀ ਹੈਗੀ ਹੈ
ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਦੀ ਗ੍ਰਿਫਤਾਰੀ ਕੀਤੀ ਹੈ ਉਹ ਸਾਰੇ ਦੇ ਸਾਰੇ ਰਿਲੀਜ਼ ਕਰਨ ਵਾਲੀ 3 ਤਰੀਕ ਨੂੰ। ਤੀਜੀ ਜੋ ਉੱਥੇ ਨੁਕਸਾਨ ਕੀਤਾ, ਕੋਈ ਵਹੀਕਲ ਭੰਨਿਆ, ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੀ, ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨਗੇ। ਇਹ 3 ਮੰਗਾਂ ਤੇ ਲਿਖਤੀ ਸਮਝੌਤਾ ਹੋਇਆ, ਸਾਈਨ ਹੋਇਆ ਦੋਨੇ ਤਰ੍ਹਾਂ ਦੇ। ਤਿੰਨੇ ਹੀ ਮੰਗਾਂ ਹੁਣ ਹੈਗੀ ਵੀ ਜੇ 3 ਮੰਗਾਂ ਦਾ ਨਿਪਟਾਰਾ ਆਥਣ ਤੱਕ ਹੋ ਜਾਂਦਾ, ਅਸੀਂ ਆਥਣ ਤੱਕ ਵੇਟ ਕਰਾਂਗੇ ਸ਼ਾਮ ਤੱਕ, ਫਿਰ ਓਕੇ ਆ। ਜੇ ਨਿਪਟਾਰਾ ਤਿੰਨਾਂ ਦਾ ਨਹੀਂ ਹੁੰਦਾ ਕੋਈ, ਫਿਰ ਗਾਹਾਂ ਜਿਹੜਾ ਅਸੀਂ ਦੁਬਾਰੇ ਬੈਠ ਕੇ ਫਿਰ ਗਾਹਾਂ ਕਰਾਂਗੇ। ਤਿੰਨੇ ਜ਼ਰੂਰੀ ਹੈ ਵੀ ਇੱਕ ਅੱਧੀ ਮੰਗਣ ਲਈ ਤਾਂ ਵੀ ਕੋਈ ਨਹੀਂ ਚੱਲਦਾ। ਨਹੀਂ ਜੀ, ਕੋਈ ਤਿੰਨੇ ਜ਼ਰੂਰੀ। ਕਿਹੜੇ ਜੀ ਇੰਨਾ ਟਾਈਮ ਤਿੰਨੇ ਜੀ ਇੰਨਾ ਟਾਈਮ ਕਿਉਂ ਲੈ ਰਿਹਾ ਪ੍ਰਸ਼ਾਸਨ ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ? ਤਿੰਨਾਂ ਦੇ ਪੁੱਛਦੇ ਹੋ ਤੁਸੀਂ? ਤਿੰਨਾਂ ਦਾ ਮੈਂ ਦੱਸਦਾ। ਪਹਿਲਾਂ ਤਾਂ ਹੈਗਾ ਵੀ ਅੱਜ 10 ਤਰੀਕ ਨੂੰ ਉਹਦੀ ਰਿਹਾਈ ਹੋਵੇ। ਦੂਜੀ ਸੈਕੰਡ ਹੈਗੀ ਹੈ ਵੀ ਜਿਹੜੇ ਉਸ ਦਿਨ 3 ਤਰੀਕ ਨੂੰ ਕੋਈ ਜੇ ਨਵਾਂ ਪਰਚਾ ਪਾਇਆ ਕੋਈ ਜਾਂ ਕੋਈ ਬੰਦੇ ਅਰੈਸਟ ਕੀਤੇ ਆ, ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ। ਤੇ ਤੀਜਾ ਜਿਹੜਾ ਹੈਗਾ ਜਿਹੜਾ ਨੁਕਸਾਨ ਕਿ ਉਹ ਹੋਇਆ ਕਿਸੇ ਦਾ ਵੀ, ਕਿਸੇ ਵਹੀਕਲ ਦਾ ਨੁਕਸਾਨ ਹੋਇਆ, ਕਿਸੇ ਕੈਮਰੇ ਦਾ ਨੁਕਸਾਨ ਹੋਇਆ, ਉਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ। ਇਹ 3 ਮੰਗਾਂ ਸਰ ਜੀ ਤੁਸੀਂ ਪ੍ਰਸ਼ਨ ਕਰਿਆ ਪ੍ਰਸ਼ਾਸਨ ਨੂੰ ਵੀ ਜਦੋਂ ਲਿਖਤੀ ਹੋ ਗਿਆ ਸੀ ਫਿਰ ਅੱਜ ਵਾਲੀ ਮੀਟਿੰਗ ਦਾ ਕਰਦੇ ਜੀ ਗੱਲ ਬੰਦਾ ਸੀ? ਮੈਂ ਕਰਦਾ। ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਸਾਡੀ ਚੌਥੀ ਮੀਟਿੰਗ ਹੈ। 2 ਤਾਂ ਉਦੋਂ ਪਹਿਲਾਂ ਹੀ ਹੋ ਗਈ ਸੀ, ਬਰਨਾਲੇ ਇੱਕ ਦਿਨ ਪਹਿਲਾਂ ਹੋ ਗਈ, ਦੂਜੇ ਦਿਨ ਮੀਟਿੰਗ ਹੋਈ। ਫਿਰ ਲੱਖਾ ਜੀ ਨਾਲ ਉੱਥੇ ਦੇਖਿਆ 3 ਤਰੀਕ ਨੂੰ ਉੱਥੇ ਮੀਟਿੰਗ, ਵੱਡੀ ਮੀਟਿੰਗ ਹੋਈ ਹੈ ਜੇ ਕਿਸੇ ਲੋਕਾਂ ਦੇ ਇਕੱਠ 'ਚ। ਅੱਜ ਚੌਥੀ ਮੀਟਿੰਗ ਹੈ। ਮੈਂ ਆਸ ਰੱਖਦਾ ਵੀ ਇਹਦੇ ਚੰਗੇ ਨਤੀਜੇ ਨਿਕਲਣਗੇ। ਮੈਂ ਆਪਦੇ ਵੱਲੋਂ ਪ੍ਰਸ਼ਾਸਨ ਨੇ ਅੱਜ ਭਰੋਸਾ ਚੰਗੇ ਮੇਰੀ ਗੱਲ, ਮੈਂ ਕੁਛ ਨਹੀਂ ਕਹਿਣਾ, ਚੰਗੇ ਨਤੀਜੇ ਨਿਕਲਣਗੇ, ਚੰਗੇ ਸੋਚਿਆ ਜਾਊਗਾ, ਚੰਗਾ ਵੀ ਹੋਊਗਾ। ਨਹੀਂ ਪ੍ਰਸ਼ਾਸਨ ਨੂੰ ਤੁਸੀਂ ਇਹ ਸਵਾਲ ਤਾਂ ਕੀਤਾ ਹੋਊਗਾ ਜਦੋਂ ਉੱਥੇ ਲਿਖਤੀ ਨਿਬੜ ਗਿਆ ਸੀ ਤਾਂ ਅੱਜ ਵਾਲੀ ਮੀਟਿੰਗ ਦਾ ਕੀ ਤੁੱਕ ਹੈ? ਦੇਖੋ ਜੋ ਅੰਦਰ ਤਾਂ ਲਾਂਬੋ ਲਾਂਬੀ ਹੁੰਦੇ ਹੀ ਹੁੰਦੇ ਆ, ਸਾਰਾ ਕੁਝ ਹੀ ਹੁੰਦਾ ਹੁੰਦਾ ਹੈਗਾ। ਉਹ ਗਿਲਾ ਵੀ ਰੱਖਦੇ ਹੁੰਦੇ ਆ, ਸਾਰਾ ਕੁਝ ਰੱਖਿਆ ਕਰਦੇ ਆ। ਮੇਰਾ ਕਹਿਣ ਦਾ ਮਤਲਬ ਚੰਗੇ ਨਤੀਜੇ ਨਿਕਲਣਗੇ। ਜੇ ਨਾ ਮੰਨੇ ਜੀ ਫਿਰ ਅਸੀਂ ਕਿਹੜਾ ਮੱਕੀ ਗੁੱਡਣੀ ਆ, ਇਸੇ ਕੰਮ ਤੇ ਆ ਅਸੀਂ ਕਿਤੇ ਨਾ ਆ ਸਾਰੇ ਖੜਿਆ ਇਸੇ ਕੰਮ ਤੇ ਅਸੀਂ ਵੀ। ਜੇ ਪ੍ਰਸ਼ਾਸਨ ਨੇ 13 ਨੂੰ ਉਧਰ ਵੀ ਸੰਘਰਸ਼ ਚੱਲਣਾ ਦਿੱਲੀ ਕੋਈ ਗੱਲ ਨਹੀਂ, ਅਸੀਂ 16 ਨੂੰ ਬੰਦ ਵੀ ਕਰ ਰਹੇ ਹਾਂ। ਮੇਰੀ ਗੱਲ ਸੁਣ ਕੇ 18 ਨੂੰ ਸਾਡੀ ਫੇਰ ਮੀਟਿੰਗ ਹੈ ਸਾਡੇ ਮੋਰਚੇ ਦੀ। ਤੇ ਅਸੀਂ ਕਿਹੜਾ ਕਰੇ ਬੈਠੇ ਇਸੇ ਕੰਮ ਤੇ, ਕੋਈ ਫਰਕ ਨਹੀਂ। ਲੋਕ ਸਾਡੇ ਨਾਲ ਨੇ, ਨੌਜਵਾਨ ਸਾਡੇ ਨਾਲ ਨੇ, ਨੌਜਵਾਨੀ ਹੈਗੀ ਤੁਹਾਨੂੰ ਹੈ। ਬੇਨਤੀ ਆ ਏਜੰਡੇ ਨਾ ਚਲਾਓ, ਸ਼ਾਸ਼ਾਂ ਤਹਿਤ ਇਹ ਪੱਤਰਕਾਰੀ ਨਹੀਂ ਹੁੰਦੀ, ਠੀਕ ਆ ਨਾ। ਬਹੁਤ ਬੰਦਿਆਂ ਨੇ ਏਜੰਡੇ ਚ ਲਾਏ ਮਿੱਥ ਕੇ, ਉਹ ਤਾਂ ਜੀ ਐਂ ਹੋ ਜਾਊਗਾ ਜੀ, ਸ਼ੱਕੀ ਆ ਜੀ। ਅਸੀਂ ਬੋਲੇ ਕੁਛ 10 ਤਾਂ ਇੱਕੋ ਯਾਰ, ਅਸੀਂ ਭੱਜ ਗਏ, ਅਸੀਂ ਵੀ ਖੜੇ ਆ, ਲੜਾਂਗੇ, ਠੀਕ ਆ ਨਾ। ਬਾਕੀ ਕੱਲਾ ਭਾਨੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ, ਭਾਨੇ ਨੂੰ ਪਰਚੇ ਰੱਦ ਕਰਾਉਣ ਦਾ ਵੀ ਹੈ। ਤਲਵਾਰੋਂ ਵੀ ਲਮਕੀ ਗਈ, ਫਿਰ ਗੱਲ ਤਾਂ ਉੱਥੇ ਖੜੀ ਹੈ ਨਾ। ਗਾਹਾਂ ਪਰਚੇ ਰੱਦ ਕਰਾ ਕੇ ਉਹਦੀ ਕੈਂਸਲੇਸ਼ਨ ਭਰ ਕੇ ਉਹ ਕੋਰਟ 'ਚ ਕਿਵੇਂ ਲਿਜਾਣੇ ਆ, ਉੱਥੋਂ ਰੱਦ ਕਰਾਉਣੇ ਆ, ਗੱਲ ਉੱਥੋਂ ਤੱਕ ਖੜੀ ਆ। ਅਸੀਂ ਉੱਥੋਂ ਤੱਕ ਖੜੇ ਆ। ਕਿਹੜੇ ਅਧਿਕਾਰੀਆਂ ਨਾਲ ਗੱਲ ਹੋਈ? ਕਿਹੜੇ ਅਧਿਕਾਰੀ, ਪੁਲਿਸ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਮੀਟਿੰਗ? ਇੱਥੇ ਤਾਂ ਐਸਐਸਪੀ ਬਠਿੰਡਾ, ਐਸਪੀ ਬਠਿੰਡਾ। ਬਈ ਜੀ ਇੱਕ ਜਿਹੜਾ ਬੜਵਾਰ ਟੋਲ ਪਲਾਜ਼ੇ ਵਾਲੇ ਮਾਮਲੇ ਨੂੰ ਲੈ ਕੇ ਧਨੌਲੇ ਹੀ ਪਰਚਾ ਹੋਇਆ ਸੀਗਾ, ਉਸ ਤੋਂ ਬਾਅਦ ਤੁਹਾਡੀ ਪ੍ਰੈਸ ਕਾਨਫਰੰਸ ਵੀ ਹੁੰਦੀ ਆ, ਉਹਦੇ ਤੇ ਕੋਈ ਗੱਲਬਾਤ ਹੋਈ? ਉਹੀ ਆ ਗੱਲ, ਖਾਰਜ ਹੋਊਗਾ ਉਹ। ਖਾਰਜ ਜਿੰਨਾ ਚਿਰ ਨਹੀਂ ਹੁੰਦਾ ਉਹਨਾਂ ਚਿਰ ਕੋਈ ਨਿਬੇੜਾ ਨਹੀਂ ਹੋਊਗਾ ਜੀ। ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ 3 ਤਰੀਕ ਨੂੰ ਵੀ ਪਰਚਾ ਹੋਇਆ ਉਹ ਵੀ ਵਿੱਚੇ ਹੀ ਹੈ ਇਹਦੇ, ਉਹ ਐ ਨਹੀਂ ਵੀ ਪਾਸੇ ਆ ਉਹ। ਬਾਕੀ ਜਿਹੜਾ ਜਿਵੇਂ ਏਜੰਡਾ ਚਲਾਉਣ ਵਾਲੀ ਲੱਖੇ ਨੇ ਗੱਲ ਕੀਤੀ ਹੈ ਵੀ ਜਿਹੜਾ ਇਹ ਜਾਂ ਵੀ ਜੀ ਇਹ ਫਲਾਨਾ ਬੰਦਾ ਕਿਵੇਂ ਪਹੁੰਚ ਗਿਆ, ਸਰਜੀਤ ਕਿਵੇਂ ਪਹੁੰਚ ਗਿਆ, ਲੱਖਾ ਕਿਵੇਂ ਪਹੁੰਚ ਗਿਆ, ਬਾਕੀ ਨਹੀਂ ਪਹੁੰਚ ਸਕੇ। ਇਹ ਕੋਈ ਮੈਨੂੰ ਲੱਗਦਾ ਵੀ ਸ਼ੱਕ ਖੜਾ ਕਰਨਾ ਵੀ ਦਾ ਭਾਵ ਫਿਰ ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਗਏ ਅਸੀਂ ਤਾਂ ਭਾਵ ਮੈਂ ਗਿਆ, ਕਾਕਾ ਕੋਰੜਾ ਗਿਆ, ਲੱਖਾ ਗਿਆ, ਉੱਧਰ ਆਪਣਾ ਜਸਵਿੰਦਰ ਲੌਂਗੋਵਾਲ ਗਿਆ। ਮਤਲਬ ਜੇ ਕੋਈ ਜਾਵੜਿਆ ਆਪਣੀ ਹਿੰਮਤ ਨਾਲ, ਆਪਣੀ ਚੌਕਸੀ ਨਾਲ ਜਾਵੜਿਆ, ਪਾਸੇ ਆਸੇ ਦੀ ਹੋ ਕੇ ਜਾਵੜਿਆ, ਫਿਰ ਉਹਨੂੰ ਐ ਨਾ ਤਾਂ ਬਣਾਓ ਨਾ ਵੀ ਉਹ ਸਰਕਾਰ ਨਾਲ ਮਿਲਿਆ ਹੋਇਆ ਉਹ। ਸੋ ਇਹੋ ਜਿਹਾ ਮੈਨੂੰ ਲੱਗਦਾ ਵੀ ਜੇ ਮੀਡੀਆ 'ਚ ਚੱਲਦਾ ਹੈ ਉਹਦਾ ਨੁਕਸਾਨ ਹੁੰਦਾ, ਉਹਦਾ ਪਬਲਿਕ ਨੂੰ ਨੁਕਸਾਨ ਹੁੰਦਾ ਉਹਦਾ। ਸਾਡੀ ਬੇਨਤੀ ਹੈ ਵੀ ਕਿੰਨੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਅੱਜ ਸ਼ਾਮ 12 ਵਜੇ ਤੱਕ ਨੂੰ? ਵੇਖੋ ਜੀ 10 ਤਰੀਕ ਜਿਹੜੀ ਖਤਮ ਹੋਊਗੀ ਰਾਤ ਦੇ 12 ਵਜੇ ਖਤਮ ਹੁੰਦੀ ਹੈ। ਜੇ 12 ਵਜੇ ਨੂੰ ਰਿਹਾਈ ਹੋਊਗੀ ਤਾਂ ਸਮਝੌਤਾ ਲਾਗੂ ਹੋ ਗਿਆ, ਜੇ ਰਾਤ ਦੇ 12 ਵਜੇ ਤੱਕ ਰਿਹਾਈ ਨਹੀਂ ਹੁੰਦੀ ਫਿਰ ਸਮਝੌਤੇ ਤੋਂ ਭੱਜ ਗਏ। ਠੀਕ ਹੈ, ਥੈਂਕ ਯੂ। ਪੰਜਾਬ ਦਾ ਅੱਜ ਅਹਿਮ ਮੁੱਦਾ ਬਣਿਆ ਹੋਇਆ ਭਾਨਾ ਸਿੱਧੂ। ਪੰਜਾਬ ਦੇ ਵਿੱਚੋਂ ਭਾਨਾ ਸਿੱਧੂ ਨੂੰ ਚੁੱਕਿਆ ਜਾਂਦਾ ਤੇ ਵੱਡਾ ਇਕੱਠ ਹੁੰਦਾ, ਕਲੈਸ਼ ਹੁੰਦਾ ਤੇ ਉਸ ਤੋਂ ਬਾਅਦ 18 ਬੰਦਿਆਂ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ। ਤੇ ਅੱਜ ਜਾਣੀ ਕਿ 10 ਤਰੀਕ ਨੂੰ ਭਾਨਾ ਸਿੰਘ ਸਿੱਧੂ ਨੂੰ ਛੱਡਣ ਦੀ ਜਿਹੜੀ ਕਿ ਲਿਖਤੀ ਰੂਪ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਨਾਲ ਪ੍ਰਸ਼ਾਸਨ ਨੇ ਗੱਲਬਾਤ ਕੀਤੀ ਸੀ। ਸਾਡੇ ਨਾਲ ਕਾਕਾ ਸਿੰਘ ਕੋਰੜਾ ਸਿੱਧੂਪੁਰ ਤੋਂ ਮੌਜੂਦ ਨੇ, ਉਸ ਦਿਨ ਵੀ ਵਿੱਚ ਸ਼ਾਮਲ ਸੀ ਤੇ ਅੱਜ ਵਾਲੀ ਮੀਟਿੰਗ ਦੇ ਵਿੱਚ ਵੀ ਸ਼ਾਮਲ ਨੇ। ਕੋਰੜਾ ਸਾਹਿਬ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਤੁਹਾਡੇ ਵੀ ਚੈਨਲ ਦਾ ਕਿ ਲਗਾਤਾਰ ਤੁਹਾਨੂੰ ਸਾਰੀ ਗੱਲ ਦਾ ਪਤਾ ਹੈ। ਤੁਸੀਂ ਮੈਨੂੰ ਲੱਗਦਾ ਵੀ ਪਿੰਡ ਕੋਟਦੋਨਾ ਦੇ ਵਿੱਚੋਂ ਹੀ ਜਿੰਨੇ ਆਪਾਂ ਪ੍ਰੋਗਰਾਮ ਦਿੱਤੇ ਆ, 2 ਪ੍ਰੋਗਰਾਮ ਹੋ ਚੁੱਕੇ ਆ ਭਾਨਾ ਸਿੱਧੂ ਦੇ ਹੱਕ ਦੇ ਵਿੱਚ। ਜਿਹੜੇ ਪੰਜਾਬ ਦੇ ਲੋਕ ਗਏ ਨੇ ਉਹ ਸਾਰਾ ਤੁਹਾਨੂੰ ਪਤਾ ਹੈ। ਆਪਣਾ
ਕੋਟਦੁਨਾ ਦੇ ਵਿੱਚ ਇੱਕ ਮੀਟਿੰਗ ਹੋ ਗਈ ਸੀ ਸਾਰੀਆਂ ਫੋਰਮਾਂ ਦੇ ਜਿਹੜੇ ਉੱਥੇ ਪਹੁੰਚੇ ਸੀ, ਪਿੰਡ ਦੀ ਪੰਚਾਇਤ ਦੀ, ਉਹਦੇ ਪਰਿਵਾਰ ਦੀ। ਉੱਥੇ ਇੱਕ ਐਲਾਨ ਕੀਤਾ ਸੀ ਕਿ ਅਸੀਂ 5 ਤਰੀਕ ਨੂੰ ਸੰਗਰੂਰ ਦੇ ਵਿੱਚ ਉਹਦੀ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ। ਪਰ ਉਹਦੇ ਜਿਹੜੇ ਭਾਨਾ ਸਿੱਧੂ ਦੇ ਪਰਚੇ ਸੀ ਉਹ 3 ਸੀਗੇ, ਚੌਥੇ ਬਾਰੇ ਸਾਨੂੰ ਨਹੀਂ ਸੀ ਜਾਣਕਾਰੀ। ਜਦੋਂ ਅੱਜ ਸ਼ਾਮ ਨੂੰ ਸਾਰੇ ਹੀ ਲੀਡਰ ਘਰੇ ਆਏ ਆ, ਵਰਕਰ ਲੋਕ ਗਏ ਨੇ, ਲੋਕਾਂ ਦੇ ਵਿੱਚ ਇਹ ਰੋਸ ਹੋਇਆ ਕਿ ਇਹ ਬੜਾ ਇਕੱਠ ਦਾ ਅਸਰ ਦੂਜੇ ਲੁੱਟ ਹੋਇਆ, ਛੱਡਣਾ ਤਾਂ ਭਾਨਾ ਸਿੱਧੂ ਨੂੰ ਰਿਹਾ ਕਰਨਾ ਚਾਹੀਦਾ ਸੀ, ਉਲਟਾ ਉਹਤੇ ਪਰਚਾ ਹੋ ਗਿਆ। ਤਾਂ ਉਹਦੀ ਅਸੀਂ ਦੁਬਾਰਾ ਫਿਰ ਮੀਟਿੰਗ ਕਰਕੇ ਫੈਸਲਾ ਕੀਤਾ ਕਿ ਇਹਨੂੰ ਫੌਰੀ ਇਹਨੂੰ ਜਿਹੜੀ 5 ਵਾਲੀ ਆ ਉਹਨੂੰ 3 ਕੀਤਾ ਜਾਵੇ। ਉਹ ਅਸੀਂ 3 ਦੀ ਡੇਟ ਦਾ ਐਲਾਨ ਕੀਤਾ। 3 ਦੀ ਤੁਹਾਨੂੰ ਸਾਰਾ ਹੀ ਪਤਾ ਵੀ ਜਿਹੜੇ ਸਰਕਾਰ ਨੇ ਪੂਰਾ ਜ਼ੋਰ ਲਾਇਆ ਰੋਕਣ ਦਾ, ਸ਼ਾਮ ਤੱਕ ਵੀ ਕੋਈ ਕਿਸਾਨ ਜਾਂ ਕੋਈ ਵਰਕਰ ਜਾਂ ਕੋਈ ਨੌਜਵਾਨ ਜਿਹੜਾ ਉਹਦੀ ਹਮਾਇਤ 'ਤੇ ਜਾਂਦਾ ਭਾਨਾ ਸਿੱਧੂ ਸੰਗਰੂਰ ਨਾ ਪਹੁੰਚ ਸਕੇ। ਪਰ ਲੋਕ ਰੋਕਾਂ ਜਿੰਨੀਆਂ ਵੀ ਇਹਨਾਂ ਨੇ ਲਾਈਆਂ ਤੋੜ ਕੇ, ਲੋਕ ਕਣਕਾਂ ਵਿੱਚ ਦੀ, ਸੂਇਆਂ ਕੱਸੀਆਂ ਦੇ ਵਿੱਚ ਦੀ ਹੁੰਦੇ ਹੋਏ ਆਪਦੇ ਵਹੀਕਲ ਭੰਨ ਤੋੜ ਕਰਵਾ ਕੇ ਜਾਣੇ ਸੰਗਰੂਰ ਦੇ ਮੁੱਖ ਮੰਤਰੀ ਦੀ ਕੋਠੇ 'ਤੇ ਜਿਹੜਾ ਘਿਰਾਓ ਦੇ ਪ੍ਰੋਗਰਾਮ 'ਚ ਸਫਲ ਹੋਏ, ਪ੍ਰੋਗਰਾਮ ਕਰਨ 'ਚ ਕਾਮਯਾਬ ਰਹੇ। ਉਹਦੇ ਇੱਕ ਸ਼ਾਮ ਨੂੰ ਸਾਡੇ ਕੋਲ ਜਿਹੜਾ ਸਮਝੌਤੇ ਦੀ ਗੱਲ ਕੀਤੀ ਤੁਸੀਂ, ਉਹਦੇ ਇੱਕ ਸਮਝੌਤਾ ਹੋਇਆ ਸੀਗਾ ਕਿ ਜਿੰਨੇ ਉਹਤੇ ਪਰਚੇ ਆ ਜਾਣੇ ਬਿਨਾਂ ਸ਼ਰਤ ਰਿਹਾ ਵਾਲੀ ਗੱਲ। ਅਸੀਂ ਉਹਨੂੰ ਕਿਹਾ ਸੀ ਵੀ ਅਸੀਂ ਕੋਈ ਉਹ ਨਹੀਂ ਕਰਨਾ, ਸਾਨੂੰ ਬੰਦੇ 10 ਤਰੀਕ ਨੂੰ ਆਉਣਾ ਚਾਹੀਦਾ ਬਾਹਰ। ਇਹ ਅੱਜ ਉਹੀ ਜਿਹੜੀ ਸਾਡੀ ਮੁੜ ਕੇ ਅੱਜ ਫੂਲ ਦੇ ਰਾਮਪੁਰਾ ਫੂਲ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ, SSP ਜਿਹੜਾ ਗਿੱਲ ਆਪਣਾ ਬਠਿੰਡੇ ਦਾ, ਉਹਨੇ ਜ਼ਿੰਮੇਵਾਰੀ ਲੈਤੀ ਆ ਕਿ ਹੁਣ ਤੁਹਾਨੂੰ ਤਾਹਾਂ ਕਿਸੇ ਹੋਰ ਉੱਚ ਅਧਿਕਾਰੀ ਨਾਲ ਗੱਲ ਲੋੜ ਨਹੀਂ ਕਰਨੀ, ਮੈਂ ਜ਼ਿੰਮੇਵਾਰੀ ਲੈਣਾ। ਅਸੀਂ ਆ ਕੇ ਵੀ ਜ਼ਿੰਮੇਵਾਰੀ ਤਾਂ ਲੈਣੀ, ਕੋਈ ਲੋੜ ਹੀ ਨਹੀਂ, ਤੁਹਾਡੇ ਸਾਈਨ ਹੋਇਆ ਸਾਡੇ ਸਾਈਨ ਹੋਇਆ। ਮੈਂ ਤਾਂ ਇੱਥੋਂ ਤੱਕ ਸ਼ਬਦ ਕਹੇ ਅੰਦਰ ਕਿ ਸਾਡੇ ਤੁਸੀਂ ਕੋਰੇ ਤੇ ਕਰਵਾ ਲਏ ਯਾਰ, ਉਹਨੂੰ ਅਮਲ ਦੇ ਵਿੱਚ ਲਿਆਓ। ਤਾਂ 10 ਤਰੀਕ ਤੱਕ ਦਾ ਉਹਨਾਂ ਨੇ ਸਾਨੂੰ ਹੁਣ 12 ਵਜੇ ਤੱਕ ਦਾ 11 ਵਜੇ ਤੱਕ ਦਾ ਸਮਾਂ ਦਿੱਤਾ ਕਿ ਕੱਲ੍ਹ ਨੂੰ ਐਤਵਾਰ ਹੈ, ਛੁੱਟੀਆਂ ਹੈ, ਇਹ ਉਹਨਾਂ ਨੇ ਆਪਦਾ ਜਿਹੜਾ ਸਮਾਂ ਲੱਗਿਆ 2-2.5 ਘੰਟੇ ਲੱਗਿਆ। ਇਸ ਕਰਕੇ ਅਸੀਂ ਆਖਿਆ ਵੀ ਦੇਖੋ ਜਦੋਂ ਸਰਕਾਰ ਛੱਡਣ 'ਤੇ ਆ ਜਾਏ ਉਹ ਐਤਵਾਰ ਨੂੰ ਵੀ ਛੱਡ ਦਿੰਦੇ ਹੁੰਦੇ ਆ, ਕੋਈ ਰੌਲਾ ਨਹੀਂ ਗਾ। ਤੁਸੀਂ ਇਹਨੇ ਸਾਰੇ ਜੱਜਾਂ ਤੋਂ ਜਿਹੜੇ ਸਾਈਨ ਕਰਵਾਉਣੇ ਸਾਰਾ ਕੁਛ ਇਹਨਾਂ ਦੇ ਘਰ ਤੁਹਾਡੇ ਕੋਲੇ ਆ। ਉਹ ਹੁਣ ਗਏ ਨੇ ਸਾਡੇ ਨਾਲ ਗੱਲਬਾਤ ਕਰਕੇ। ਮੈਨੂੰ ਇਹ ਲੱਗਦਾ ਵੀ ਵਧੀਆ ਮਾਹੌਲ ਦੇ ਵਿੱਚ ਜਿਹੜੀ ਉਹ ਗੱਲ ਹੋਈ ਹੈ। ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਸ਼ਾਮ ਤੱਕ ਉਹ ਜਿਹੜਾ ਰਿਜ਼ਲਟ ਹੈ ਆ ਜਾਊਗਾ। ਜਿਹੜੇ 2-3 ਕੇਸਾਂ ਦੇ ਜਿਹੜੇ ਅਸੀਂ ਕਿਹਾ ਵੀ ਜਿਹੜੇ 5 ਕੇਸ ਹੋਤੇ ਉਹ ਕੈਂਸਲ ਕਰੋ, ਕਿਵੇਂ ਕਰੋ, ਸਾਨੂੰ ਨਹੀਂ, ਲੋਕਾਂ ਦੇ ਵਿੱਚ ਇਹ ਆ ਜਾਣਾ ਚਾਹੀਦਾ ਕਿ ਆ ਜਿਹੜੇ ਪਰਚੇ ਆ ਕੈਂਸਲ ਹੋ ਗਏ। ਖਾਸ ਕਰਕੇ ਜਿਹੜਾ ਉਹ ਆਪਣਾ 3 ਤਰੀਕ ਨੂੰ ਜਿਹੜਾ ਪਰਚਾ ਦਰਜ ਹੋ ਜਾਂਦਾ, 3 ਤਰੀਕ ਨੂੰ ਇੱਕ ਕਲੈਸ਼ ਹੁੰਦਾ, ਉਸ ਤੋਂ ਬਾਅਦ ਇੱਕ ਇਹ ਸਾਹਮਣੇ ਆਉਂਦਾ ਰਿਪੋਰਟ ਦੇ ਵਿੱਚ FIR ਦੇ ਵਿੱਚ ਕਿ ਇੱਕ ਪੁਲਿਸ ਦੇ ਨੌਜਵਾਨ ਦੇ ਉੱਪਰ ਹਮਲਾ ਕੀਤਾ ਗਿਆ ਤੇਜ਼ਧਾਰ ਹਥਿਆਰ ਦੇ ਨਾਲ। ਹਾਲਾਂਕਿ ਉਹ ਸਾਰਾ ਬਿਆਨ ਆ ਰਿਪੋਰਟ ਸਾਹਮਣੇ ਆ ਜਾਂਦੀ ਹੈ। 18 ਬੰਦਿਆਂ ਤੋਂ ਬਾਅਦ 150 ਤੋਂ 200 ਬੰਦੇ ਦੇ ਉੱਪਰ ਅਣਪਛਾਤੇ ਦੇ ਉੱਪਰ ਜਿਹੜਾ ਪਰਚਾ ਦਰਜ ਕਰ ਦਿੱਤਾ ਜਾਂਦਾ, ਉਸ ਨੂੰ ਲੈ ਕੇ ਵੀ ਕੋਈ ਚਰਚਾ ਹੋਈ? ਹਾਂ, ਉਹ ਤਾਂ ਜ਼ਰੂਰੀ ਸੀ ਉਹ ਚਰਚਾ ਹੋਣੀ ਕਿ ਜਿਹੜਾ 3 ਤਰੀਕ ਨੂੰ ਹੋਇਆ, ਚਾਹੇ ਉਹ ਇੱਧਰੋਂ ਪੁਲਿਸ ਵੱਲੋਂ ਹੋਇਆ, ਚਾਹੇ ਇੱਧਰੋਂ ਸਾਡੇ ਨੌਜਵਾਨਾਂ ਵੱਲੋਂ ਹੋਇਆ, ਕਿਸੇ ਜਾਂ ਸਾਡੇ ਕਿਸਾਨ ਆਗੂ ਜਾਂ ਸਾਡੇ ਵਰਕਰਾਂ ਵੱਲੋਂ, ਉਹ ਜਦੋਂ ਹੱਥੋਂ ਪਾਈ ਜਦੋਂ ਰੋਕਦੇ ਸੀ ਗਾਹਾਂ ਵਧਣ 'ਚ ਹੋਇਆ। ਪਰ ਅਸੀਂ ਇਹ ਕੀਤਾ ਕਿ ਤੁਸੀਂ ਭਾਨਾ ਸਿੱਧੂ 'ਤੇ ਜਿਹੜੀ ਅਸੀਂ ਕੇਸ ਦੀ ਕਰਦੇ ਹੋ, ਤੁਸੀਂ ਉਹਦੇ ਪਰਿਵਾਰ 'ਤੇ ਵੀ ਪਰਚਾ ਕਰਤਾ, ਉਹਦੀਆਂ ਭੈਣਾਂ 'ਤੇ ਵੀ ਪਰਚਾ ਕਰਤਾ, ਉੱਥੋਂ ਦੇ ਸਰਪੰਚ 'ਤੇ ਵੀ ਕਰਤਾ, ਜਾਂ ਉਸ ਮੋਰਚੇ ਦੀ ਜਿਹੜੀ ਹਮਾਇਤ ਦੇ ਵਿੱਚ ਗਏ ਨੇ ਲੋਕ ਉਹਨਾਂ 'ਤੇ ਵੀ ਕਰਤਾ, ਅਣਪਛਾਤਿਆਂ 'ਤੇ ਵੀ ਕਰਤਾ। ਅੱਜ ਇਸ ਜ਼ਿਆਦਾ ਸਾਡੀ ਇਹ ਸੀਗੀ ਕਿ ਪਹਿਲਾਂ ਉਹ ਵੀ ਰੱਦ ਕਰੋ। ਉਹ ਸਾਨੂੰ ਇਹ ਕੀਤੀ ਹੈ ਕਿ ਆਥਣ ਤੱਕ ਤੁਹਾਨੂੰ ਇਹ ਜਿਹੜੇ ਉਹ ਕੈਸਲਿੰਗ ਭਰ ਕੇ ਆ ਜੂਗੀ ਕਿ ਉਹ ਰੱਦ ਹੋ ਜਾਊਗਾ ਬੜਬੜ ਵਾਲਾ ਜਿਹੜੇ ਮੋਰਚੇ ਦੇ ਵਿੱਚ ਸਾਡੇ 'ਤੇ ਪਰਚੇ ਹੋਏ ਆ, ਚਾਹੇ ਉਹ ਅਣਪਛਾਤਿਆਂ 'ਤੇ ਹੋਇਆ, ਚਾਹੇ ਬਾਈ ਨੇਮ ਹੋਇਆ। ਉਹ ਖਾਸ ਕਰਕੇ ਅਸੀਂ ਉਹ ਪਰਿਵਾਰ ਵਾਲਾ ਜ਼ਿਕਰ ਪੂਰਾ ਕੀਤਾ SSP ਨਾਲ ਵੀ ਇਹਨੂੰ ਕੈਸਲਿੰਗ ਭਰੋ। ਤੁਸੀਂ 13 ਤਰੀਕ ਨੂੰ ਐਲਾਨ ਕਰੀ ਬੈਠੇ ਹੋ ਕਿ ਦਿੱਲੀ ਜਾਣਾ, ਜੇਕਰ 13 ਤਰੀਕ ਇਸ ਕੇਸ ਦੇ ਵਿੱਚ ਆਉਂਦੀ ਹੈ ਤਾਂ ਫਿਰ ਇੱਧਰਲੀ ਕੀ ਲੜਾਈ ਲੜੋਗੇ ਜਾਂ ਉੱਧਰਲੀ ਲੜਾਈ ਲੜੋਗੇ? ਨਹੀਂ, ਲੜਾਈ ਦੇਖੋ ਸਾਰੀ ਸਾਂਝੀ ਹੈ। ਜੇ ਸਾਡੇ ਨੌਜਵਾਨ ਹੀ ਨਿਰਾਸ਼ ਹੁੰਦੇ ਨੇ, ਨੌਜਵਾਨ ਜੇਲ੍ਹ 'ਚ ਬੈਠੇ ਨੇ, ਤਾਂ ਸਾਡਾ ਉਹ ਥੋੜ੍ਹਾ ਪ੍ਰੋਗਰਾਮ ਫਿੱਕਾ ਪੈ ਸਕਦਾ। ਅਸੀਂ ਜ਼ੋਰ ਇਸੇ ਕਰਕੇ ਦਿੱਤਾ ਕਿ ਉਹ ਜਿਹੜੇ ਨੌਜਵਾਨ 'ਤੇ ਪਰਚੇ ਪਾਏ ਆ, ਜਦੋਂ ਮੰਨ ਹੀ ਗਈ ਸਰਕਾਰ ਕਿ ਬਦਲਾਖੋਰੀ ਸਿਆਸੀ ਤੌਰ 'ਤੇ ਪਾਏ ਨੇ ਤਾਂ ਉਹਨੂੰ ਛੱਡ ਦੇਣਾ ਚਾਹੀਦਾ, ਪਰਚੇ ਵਾਪਸ ਰੱਦ ਲੈਣੇ ਚਾਹੀਦੇ। ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ ਦਿੱਲੀ ਨੂੰ 13 ਤਰੀਕ ਨੂੰ। ਸਾਨੂੰ ਉਮੀਦ ਹੈ ਕਿ ਵੱਡੇ ਪੱਧਰ 'ਤੇ ਨੌਜਵਾਨ 13 ਤਰੀਕ ਨੂੰ ਸਾਡੇ ਨਾਲ ਜਾਣਗੇ, ਹਰ ਹਾਲਤ ਜਾਣਗੇ। ਤੁਸੀਂ ਕਿਹਾ ਕਿ ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ, ਪਹਿਲਾਂ ਦੀ ਤਰ੍ਹਾਂ ਤਾਂ ਨਹੀਂ ਹੋਊਗਾ ਕਿ ਨੌਜਵਾਨ ਤੁਹਾਡੇ ਨਾਲ ਚਲੇ ਜਾਣ, ਤੁਸੀਂ ਕਹਿੰਦੇ ਹੋ ਖਨੌਰੀ ਬਾਰਡਰ 'ਤੇ ਬਹਿ ਜਾਓ, ਸ਼ੰਭੂ ਬਾਰਡਰ 'ਤੇ ਬਹਿ ਜਾਓ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਆ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਆ। ਮੈਨੂੰ ਲੱਗਦਾ ਵੀ ਅੱਜ ਜਿਹੜੇ ਉਹ ਹਾਲਾਤ ਆਪਾਂ ਉਸ ਮੋਰਚੇ ਦੀ ਗੱਲ ਕਰਦੇ ਹਾਂ, 13 ਮਹੀਨੇ ਵਾਲੀ ਗੱਲ ਕਰਦੇ ਹਾਂ, ਮੈਨੂੰ ਲੱਗਦਾ ਵੀ ਜਿਹੜੇ ਬਿਆਨਬਾਜ਼ੀ ਹੋਈ ਹੈ, ਹੋ ਸਕਦਾ ਹੁਣ ਤਾਂ ਉਹ ਮੋਰਚੇ ਦੇ ਵਿੱਚੋਂ ਆਟੋਮੈਟਿਕ ਹੀ ਬਾਹਰ ਹੋ ਗਏ ਜਿਹੜਿਆਂ ਦੀ ਬਿਆਨਬਾਜ਼ੀਆਂ ਕੀਤੀਆਂ। ਇਹ ਸਾਫ਼ ਹੋ ਗਿਆ ਕਿ ਕਿਸਾਨੀ ਮੁੱਦਿਆਂ 'ਤੇ ਉਹ ਸੀਰੀਅਸ ਨਹੀਂ,
ਸਿਰਫ ਨੌਜਵਾਨਾਂ ਨੂੰ ਦੇਖਣਾ ਨਹੀਂ ਚਾਹੁੰਦੇ ਜਾਂ ਕਿਉਂ ਬਿਆਨਬਾਜ਼ੀ ਹੋਈ ਹੈ। ਇਹ ਐਤਕੀ ਜਿਹੜੇ ਦੋਨੇ ਫੋਰਮਾਂ ਵੱਲੋਂ ਸਾਡਾ ਪ੍ਰੋਗਰਾਮ ਦਿੱਤਾ ਹੋਇਆ, ਨੌਜਵਾਨਾਂ ਨੂੰ ਅਸੀਂ ਉਹਨਾਂ ਦੀ ਰਾਏ ਦੇ ਨਾਲ ਲੈ ਕੇ ਚੱਲਾਂਗੇ। ਉਹਨਾਂ ਦੇ ਜਿਹੜੀ ਗੱਲਬਾਤ ਡਿਸਕਸ ਕੀਤੀ, ਉਹਨਾਂ ਨੂੰ ਜਿੰਨਾ ਮਾਨ ਸਤਿਕਾਰ ਬਣਦਾ ਹੱਕ ਹੈ ਉਹ ਮਿਲੂਗਾ। ਮੈਨੂੰ ਨਹੀਂ ਲੱਗਦਾ ਕਿ ਪਿਛਲੇ ਮੋਰਚੇ ਵਾਲੇ ਸਵਾਲ ਉੱਠਣਗੇ, ਐਤਕੀ ਨਹੀਂ ਉੱਠਦੇ। ਤਾਂ ਬਹੁਤ ਬਿਆਨਬਾਜ਼ੀ ਹੋ ਰਹੀ ਨੇ, ਐਤਕੀ ਖਾਸ ਹੋ ਰਹੀ ਹੈ ਵੀ ਉਹ ਜਾ ਹੀ ਨਹੀਂ ਰਹੇ। ਇਹ ਤਾਂ ਮੈਂ ਪਹਿਲੀ ਵਾਰ ਵੇਖਿਆ ਪੰਜਾਬ ਸਰਕਾਰ ਰੋਕ ਸਕੇ, ਹਰਿਆਣਾ ਰੋਕੇ, ਕੇਂਦਰ ਰੋਕੇ, ਸਾਨੂੰ ਕੁੱਟੇ, ਸਾਨੂੰ ਮਾਰੇ। ਤੇ ਪਹਿਲੀ ਵਾਰ ਇਹ ਹੋ ਰਿਹਾ ਵੀ ਦੂਜੇ ਖੁਸ਼ ਹੋ ਰਹੇ ਨੇ ਵੀ ਇਹ ਮਰਨਗੇ, ਇਹ ਕੁੱਟੇ ਜਾਣ। ਕੌਣ ਖੁਸ਼ ਹੋ ਰਿਹਾ? ਇਹ ਜਿਹੜਿਆਂ ਦੇ ਬਿਆਨਬਾਜ਼ੀ ਆ ਰਹੀ ਹੈ ਦੂਜੇ ਮੋਰਚੇ ਵਾਲੇ, ਜਿਹੜੇ ਇਸ ਮੋਰਚੇ ਦੇ ਵਿੱਚ ਸੀ, ਜਿਹੜੇ ਅਸੀਂ ਉਦੋਂ ਇਹ ਕਹਿੰਦੇ ਹੁੰਦੇ ਸੀ ਬੱਤੀਆਂ ਦੇ ਵਿੱਚੋਂ ਭਾਵੇਂ ਅੱਜ 60-70 ਦੇ ਵਿੱਚ ਗਏ ਆ। ਅੱਜ ਮੈਂ ਇਹ ਲੱਗਦਾ ਵੀ ਬਿਆਨ ਆਉਣੇ ਚਾਹੀਦੇ ਆ ਲੋਕਾਂ ਨੂੰ ਪੜ੍ਹਨ ਵਾਸਤੇ, ਮੁੱਖ ਮੰਤਰੀ ਦੇ, ਚਾਹੇ ਉਹ ਪੰਜਾਬ ਦਾ ਹੋਵੇ, ਚਾਹੇ ਉਹ ਹਰਿਆਣੇ ਦਾ ਹੋਵੇ, ਚਾਹੇ ਕੇਂਦਰ ਦਾ ਹੋਵੇ। ਬਿਆਨ ਕਿਹਦੇ ਆ ਰਹੇ ਨੇ? ਸਾਡੇ ਆਗੂਆਂ ਦੇ ਆ ਰਹੇ ਨੇ। ਤਾਂ ਇਹ ਤੇ ਮੈਨੂੰ ਨਹੀਂ ਲੱਗਦਾ ਕਿਉਂ ਨਹੀਂ ਵਿਚਾਰਦੇ, ਕਿਉਂ ਨਹੀਂ ਇਸ ਗੱਲ ਤੇ ਸੋਚਦੇ ਕਿ ਤੁਸੀਂ ਸਰਕਾਰ ਨਾਲ ਲੜਦੇ ਨਹੀਂ। ਅਸੀਂ ਜਦੋਂ ਦੀ ਮੁੱਖ ਮੰਤਰੀ ਬਣਿਆ, ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਸਾਡੀ ਲੜਾਈ, ਸਾਡੇ ਬਿਆਨਬਾਜ਼ੀ ਰਿਕਾਰਡ 'ਚ ਨੇ, ਦੇਖ ਸਕਦੇ ਨੇ। ਪਰ ਜਿਹੜੇ ਇਹਦੇ ਹੁਣ ਤੱਕ ਲੜੇ ਹੀ ਨਹੀਂ, ਕੀ ਉਹਨਾਂ ਦੀ ਸਹਿਮਤੀ ਲੋਕਾਂ ਤੋਂ ਉੱਲੇ ਆ? ਕੀ ਅਣਜਾਣ ਨੇ ਲੋਕਾਂ ਦੇ? ਲੋਕ ਅਖਬਾਰ ਨਹੀਂ ਪੜ੍ਹਦੇ, ਲੋਕ ਪ੍ਰਾਪਤੀ ਨਹੀਂ ਦੇਖਦੇ। ਤਾਂ ਇਹ ਜੇ ਬਿਆਨ ਦੇਣੇ ਮੈਨੂੰ ਲੱਗਦਾ ਉਹਨਾਂ ਆਗੂਆਂ ਨੂੰ ਸ਼ੋਭਾ ਨਹੀਂ ਦਿੰਦੇ। ਜਿਹੜੇ ਨੌਜਵਾਨ ਜਾ ਰਹੇ ਨੇ, ਜੇ ਉਹਨਾਂ ਦੇ ਵੱਖਰੇ ਆ ਪ੍ਰੋਗਰਾਮ ਕਰਨ, ਬੜੀ ਖੁਸ਼ੀ ਨਾਲ ਕਰਨ, ਪਰ ਇਹ ਠੋਸ ਦੇਣਾ, ਲੋਕਾਂ ਨੂੰ ਇਹ ਕਹਿਣਾ ਕਿ ਇਹ ਕੁੱਟ ਖਾਣਗੇ, ਇਹ ਹੁਣ ਉਸ ਮੋਰਚੇ ਨੂੰ ਬਦਨਾਮ ਕਰਨਗੇ, ਤੇ ਮੈਨੂੰ ਲੱਗਦਾ ਵੀ ਬਦਨਾਮ ਤਾਂ ਉਦੋਂ ਹੀ ਹੋ ਗਿਆ ਸੀ ਜਿੱਦੇ 22 ਇਲੈਕਸ਼ਨਾਂ 'ਚ ਭੱਜ ਗਏ ਸੀ। ਉਦੋਂ ਨਹੀਂ ਵਿਚਾਰ ਕੀਤਾ, ਉਦੋਂ ਉਹਨਾਂ ਨੂੰ ਸੋਚਣਾ ਚਾਹੀਦਾ ਸੀ। ਅੱਜ ਲੋਕ ਲੜਨ ਨੂੰ ਜਾ ਰਹੇ ਨੇ, 3 ਮਹੀਨੇ ਸਰਕਾਰ ਦੇ ਰਹਿ ਗਏ। ਅੱਜ ਸਮਾਂ ਲੋਕਾਂ ਦੇ ਸਾਹਮਣੇ ਆ, ਇਹ ਮੰਗਾਂ ਹਰ ਹਾਲਤ ਲੋਕ ਮਨਾਉਣਗੇ। ਅੱਜ ਇਕੱਲੇ ਪੰਜਾਬ ਨਹੀਂ, ਹਰਿਆਣੇ ਦੇ ਵਿੱਚ ਤੁਸੀਂ ਇਕੱਲੀਆਂ ਬਾਰਡਰਾਂ ਦੀਆਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਗਰਾਊਂਡ ਲੈਵਲ ਤੇ ਲੋਕਾਂ ਦੀ ਤਿਆਰੀ ਦੇਖੋ ਕਿ ਗੁਰੂ ਘਰਾਂ ਦੇ ਵਿੱਚ ਲੰਗਰ ਬਣਨੇ ਸ਼ੁਰੂ ਹੋ ਗਏ, ਲੋਕ ਇਕੱਠੇ ਹੋਣ ਲੱਗ ਗਏ, ਟਰਾਲੀਆਂ ਤਿਆਰ ਕਰਨ ਲੱਗ ਗਏ। ਉਹ ਤਾਂ ਉਡੀਕ ਰਹੇ ਨੇ ਕਿ ਪੰਜਾਬ ਦਾ ਵੱਡਾ ਭਾਈ ਆਊਗਾ ਤੇ ਛੋਟੇ ਅਸੀਂ ਨਾਲ ਜਾਵਾਂਗੇ। ਅੱਗੇ ਨਾਲੋਂ ਗਿਣਤੀ, ਲੱਖਾਂ ਦੀ ਗਿਣਤੀ 'ਚ ਦਿੱਲੀ ਤੁਹਾਨੂੰ ਦੇਖਣ ਨੂੰ ਮਿਲੂ। ਤੁਸੀਂ 13 ਤਰੀਕ ਦਾ ਪ੍ਰੋਗਰਾਮ ਦਿੱਤਾ, 16 ਤਰੀਕ ਦਾ ਦੂਜੀਆਂ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤਾ ਕਿ ਭਾਰਤ ਬੰਦ ਕਰਾਂਗੇ, 18 ਤਰੀਕ ਨੂੰ ਵੱਡਾ ਮੋਰਚਾ ਪਾਣੀਆਂ ਦੇ ਲਾਵਾਂਗੇ, ਅਸੀਂ ਵੀ ਪੰਜਾਬ ਦੀ ਲੜਾਈ ਲੜਾਂਗੇ। ਇਹਦੇ ਵਿੱਚ ਜਿਹੜੀ ਕਿੰਨਾ ਕੁ ਫਰਕ ਲੱਗਦਾ? ਇੱਕ ਮੋਹਾਲੀ ਬੈਠਣ ਨੂੰ ਤਿਆਰ ਆ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਿੱਲੀ ਬੈਠਣ ਨੂੰ ਤਿਆਰ ਆ। ਵੇਖੋ, ਗੈਰ ਰਾਜਨੀਤਿਕ ਮੋਰਚਾ ਤੇ ਉੱਤਰੀ ਭਾਰਤ ਵਾਲੇ ਜਿਹੜੇ 18 ਜਥੇਬੰਦੀਆਂ, ਹੁਣ ਉਹਨਾਂ ਨੇ ਮਜ਼ਦੂਰ ਕਿਸਾਨ ਮੋਰਚਾ ਬਣਾਇਆ। ਅਸੀਂ ਤਾਂ ਉਹ ਰਹਿੰਦੀਆਂ ਮੰਗਾਂ ਮਨਾਉਣ ਚੱਲੇ ਹਾਂ। ਹੁਣ ਜਾਂ ਤਾਂ ਜਿਹੜੇ ਆਗੂਆਂ ਨੇ ਕੋਈ ਪੈਨਲ ਪ੍ਰੋਗਰਾਮ ਦਿੱਤਾ ਹੈ, ਇਹ ਵਿਚਾਰ ਕਰਨ ਕਿ ਉਹ ਮੰਗਾਂ ਉਦੋਂ ਕੁਦਰਤੀ ਲੋਕਾਂ ਦੇ ਛਿੱਤਰਾਂ ਤੋਂ ਡਰਦੇ ਹੀ ਬੈਠੇ ਰਹੇ, ਫਿਰ ਇਹ ਉਹਨਾਂ ਦੀ ਮੰਗਾਂ ਨਹੀਂ ਸੀ, ਛੱਡ ਕੇ ਤਾਂ ਉਹ ਆਏ ਨੇ। ਅੱਜ ਉਹਨਾਂ ਨੂੰ ਇਹ ਬਣਦਾ ਕਿ ਸਾਡੇ ਲੱਖ ਮਤਭੇਦ ਰਹਿਣ, ਦਿੱਲੀ ਨੂੰ ਲੱਖਾਂ ਸੜਕਾਂ ਜਾਂਦੀਆਂ ਨੇ, ਸਾਡੇ ਨਾਲ ਸਟੇਜ ਸਾਂਝੀ ਕਰਨੀਆਂ ਨਾ ਕਰਨ, ਸੜਕਾਂ ਖਾਲੀ ਪਈਆਂ ਨੇ, ਲੋਕਾਂ ਦੀ ਲੜਾਈ, ਇਕੱਠੇ ਹੋ ਕੇ ਸੜਕ ਤੇ ਆਉਣਾ ਚਾਹੀਦਾ। ਇਹ ਨਹੀਂ ਮੈਸੇਜ ਦੇਣਾ ਚਾਹੀਦਾ ਕਿ ਅਸੀਂ ਤਾਂ ਜਾ ਨਹੀਂ ਰਹੇ। ਤੇ ਸਰਕਾਰ ਹੋਰ ਕੀ ਚਾਹੁੰਦੀ ਹੁੰਦੀ ਹੈ? ਸਰਕਾਰ ਇਹੀ ਚਾਹੁੰਦੀ ਹੁੰਦੀ ਹੈ ਕਿ ਫਲਾਣੇ ਨੇ ਇਹ ਕਹਿਤਾ ਜੀ, ਤੇਰੇ ਖਿਲਾਫ ਇਹ ਆ ਗਿਆ ਜੀ, ਨਿਬੇੜ ਤਾਂ ਲੈਂਦੇ। ਇਹ ਜਾਣੇ ਮੈਨੂੰ ਇਹ ਲੱਗਦਾ ਵੀ ਰੋਲ ਜਿਹੜਾ ਟੇਢੇ ਢੰਗ ਦੇ ਨਾਲ ਨਿਭਾ ਰਹੇ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਸੰਗਠਨਾਂ ਨੂੰ ਵੀ, ਉਸ ਆਗੂ ਨੂੰ ਵੀ ਨੁਕਸਾਨਦਾਰ ਦੇ ਹੋਊਗਾ ਕਿ ਜਿਹੜੇ ਬਿਆਨ ਵਿੱਚ ਚੱਲਦੇ ਮੋਰਚੇ ਦੇ ਵਿੱਚ, ਚੱਲਦੀ ਮੂਵਮੈਂਟ ਦੇ ਵਿੱਚ, ਚੱਲਦੇ ਲੋਕਾਂ ਨੂੰ, ਜੋਸ਼ ਨੂੰ ਠੰਡਾ ਕਰਨਾ ਜਿਹੜਾ, ਇਹ ਤੇ ਉਹਨਾਂ ਨੂੰ ਵਿਚਾਰਨਾ ਚਾਹੀਦਾ। ਮੈਂ ਤਾਂ ਅੱਜ ਵੀ ਕਹੂੰਗਾ ਹਜੇ ਸਮਾਂ 2 ਦਿਨ ਬਚਦੇ ਆ। ਅੱਜ 10 'ਚ ਖੜੇ ਆ, 11-12 ਹੈ ਯਾਰ। ਜਿਹੜੇ ਕਿਸਾਨੀ ਨਾਲ ਸੰਬੰਧਿਤ ਬੰਦੇ ਨੇ, ਜਿਹੜੇ ਕਿਸਾਨ ਆਗੂ ਕਹਾਉਂਦੇ ਆ ਕਿ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਉਹਨਾਂ ਦੀ ਨਹੀਂ, ਕੀ MSP ਕਾਨੂੰਨ ਬਣਾਉਣ ਦੀ ਗੱਲ ਉਹਨਾਂ ਦੀ ਨਹੀਂ, ਕੀ ਜਿਹੜੇ ਚਿੱਪ ਵਾਲੇ ਮੀਟਰ ਲੱਗ ਰਹੇ ਇਹ ਉਹਨਾਂ ਦੇ ਨਹੀਂ। ਇਹ ਸਾਰੇ ਤੇ ਵਿਚਾਰ ਕਰਕੇ 13 ਵਾਲੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ। ਅਸੀਂ ਉਮੀਦ ਇਹ ਰੱਖਦੇ ਹਾਂ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਸਰਜੀਤ ਸਿੰਘ ਫੂਲ ਸਾਹਿਬ, ਅਗਲੀ ਤਿਆਰੀ ਨੂੰ ਗਿਲਾ ਹੈ ਕਿਸੇ ਨਾਲ? ਹੈ ਜੀ, ਗਿਲਾ ਹੈ ਕਿਸੇ ਨਾਲ? ਗਿਲਾ ਸ਼ਿਕਵਾ ਹੈ? ਪੱਤਰਕਾਰਾਂ ਦੇ ਖਿਲਾਫ ਕਹਾਂਗੇ ਅਸੀਂ ਤਾਂ ਏਜੰਡਾ ਕਿਹੜਿਆਂ ਨੇ ਸਿਰਜਿਆ, ਕਿਹੜਿਆਂ ਨੇ ਨਹੀਂ ਸਿਰਜਿਆ? ਜਿਹੜੇ ਤੁਹਾਨੂੰ ਕਵਰ ਕਰਨ ਆਇਆ ਉਹਨਾਂ ਦੇ ਸਾਹਮਣੇ ਹੀ ਕਹਿ ਰਹੇ ਹੋ ਏਜੰਡੇ ਸਿਰਜ ਰਹੇ ਹੋ। ਨਹੀਂ ਜੀ, ਦੇਖੋ ਮੈਂ ਤਾਂ ਗੱਲ ਇਹ ਕਹੀ ਨਹੀਂ, ਲੱਖੇ ਨੇ ਕਹੀ ਹੈ ਗੱਲ। ਸ਼ਾਇਦ ਮੈਨੂੰ ਲੱਗਦਾ ਉਹਦਾ
ਇੰਡੀਕੇਸ਼ਨ ਕਿਸੇ ਇੱਕ ਅੱਧੇ ਪੱਤਰਕਾਰ ਨਾਲ ਹੋਵੇ, ਸਾਰਿਆਂ ਬਾਰੇ ਤਾਂ ਨਹੀਂ ਸੀਗਾ। ਹਾਂ ਉਹਨੇ ਇਹੀ ਕਿਹਾ ਵੀ ਯਾਰ ਜਿਹੜਾ ਪੱਤਰਕਾਰ ਏਜੰਡਾ ਸਿਰਜ ਰਿਹਾ ਹਾਂ ਵੀ ਯਾਰ ਉਹ ਨਾ ਲਵੇ ਇੰਟਰਵਿਊ, ਫਿਰ ਜੇ ਏਜੰਡੇ ਚਲੋ ਉਹਦਾ ਕਿਹਦੇ ਨਾਲ ਹੈਗਾ ਤਾਂ ਵੱਧ ਉਹੀ ਦੱਸ ਸਕਦਾ। ਮੈਂ ਐਵੇਂ ਮੈਂ ਲੱਖੇ ਦਾ ਵਕੀਲ ਬਣੀ ਜਾਵਾਂ ਜਾਂ ਲੱਖੇ ਦੀ ਮੈਂ ਵਿਆਖਿਆ ਕਰੀ ਜਾਵਾਂ, ਸਾਨੂੰ ਕੋਈ ਨਹੀਂ। ਜਿਹੜੇ ਬੰਦੇ ਅਸੀਂ ਤਾਂ ਪੱਤਰਕਾਰਾਂ ਨੂੰ ਕਿਹਾ ਵੀ ਯਾਰ 3 ਤਰ੍ਹਾਂ ਦੇ ਚੈਨਲ ਵਾਲੇ ਹੈਗੇ ਪੰਜਾਬ 'ਚ। ਇੱਕ ਸਰਕਾਰ ਦੇ ਨਾਲ ਸਲਾਹ ਨਾਲ ਚੱਲਣ ਵਾਲੇ, ਇੱਕ ਬਿਨਾਂ ਸਲਾਹ ਤੋਂ ਚੱਲਣ ਵਾਲੇ ਵੀ ਅਸੀਂ ਯਾਰ ਕੋਈ ਸਰਕਾਰ ਦੀ ਸਲਾਹ ਨਹੀਂ ਲੈਣੀ, ਅਸੀਂ ਆਪਦਾ ਸਾਡਾ ਹੱਕ ਹੈ, ਸਾਡਾ ਫਰਜ਼ ਹੈ ਲੋਕਾਂ ਦੀ ਆਵਾਜ਼ ਬਣਨਾ, ਮੀਡੀਆ ਨੇ ਅਸੀਂ ਆਪਦਾ ਫਰਜ਼ ਪੂਰਾ ਕਰ ਰਹੇ। ਇੱਕ ਉਹ ਹੈ। ਇੱਕ ਵਿੱਚ ਵਿਚਾਲੇ ਵਾਲੇ ਹੈਗੇ ਆ, ਉਹ ਵੀ ਜੇ ਤਾਂ ਸਰਕਾਰ ਨੇ ਬਾਹਲਾ ਦਬਾਅ ਪਾਤਾ, ਡਰਾਤਾ, ਫਿਰ ਨਾ ਜਾਵਾਂਗੇ, ਜੇ ਨਾ ਦਬਾਅ ਪਾਇਆ ਫਿਰ ਇੱਧਰ ਆ ਜਾਵਾਂਗੇ, ਇੱਧਰ ਕਵਰੇਜ ਕਰਨ। ਸੋ ਜਿਹੜੇ ਕਹਿਣ ਦਾ ਭਾਵ ਉਹ ਵਿੱਚ ਵਿਚਾਲੇ ਵਾਲੇ ਹੈਗੇ ਨੇ। ਕੁਛ ਸਾਨੂੰ ਪਤਾ ਲੱਗਿਆ ਉਹਦੇ 3 ਤਰੀਕ ਵਾਲੇ ਦਿਨ ਇਹਨੇ ਡਰਾਇਆ ਵੀ ਹੈ ਕੁਛ ਚੈਨਲ ਵਾਲਿਆਂ ਨੂੰ ਵੀ ਜੇ ਤੁਸੀਂ ਗਏ ਆ ਤਾਂ ਖਬਰਦਾਰ। ਸੋ ਇਸ ਕਰਕੇ ਜਿਹੜੇ ਅਸੀਂ ਤਾਂ ਕਹਿੰਦੇ ਵੀ ਸਾਡੇ ਨਾਲ ਉਹ ਹੈ ਵੀ ਨਾ ਤਾਂ ਉਹ ਧਮਕੀ ਤੋਂ ਡਰਨ ਜਿਹੜੇ ਚੈਨਲ, ਨਾ ਕੋਈ ਸਰਕਾਰ ਨਾਲ ਸੈਟਲਮੈਂਟਲ ਕਰਕੇ ਪਿੱਛੇ ਹਟਣ। ਉਹ ਸਾਡੇ ਲੋਕਾਂ ਦੇ, ਨੌਜਵਾਨਾਂ ਦੇ, ਪੰਜਾਬ ਦੇ ਉਹ ਪੱਖੀ ਪੱਤਰਕਾਰ ਹੈ। ਸੋ ਜਿਨ੍ਹਾਂ ਨੇ ਉਦੋਂ, ਸਾਨੂੰ ਪਤਾ ਹੈ ਜਿਨ੍ਹਾਂ ਨੇ ਉਦੋਂ ਰੋਲ ਕੀਤਾ 3 ਤਰੀਕ ਨੂੰ, ਜਿਹੜੇ ਬਾਅਦ 'ਚ ਕਰ ਰਹੇ ਆ ਉਹ ਸਾਨੂੰ ਕਿਹੜਾ ਲੋਕਾਂ ਨੂੰ ਕੋਈ ਭੁਲੇਖਾ ਕੋਈ। ਸੋ ਇਸ ਕਰਕੇ ਸਾਡੀ ਤਾਂ ਉਮੀਦ ਹੈਗੀ ਸਾਰਿਆਂ ਨੂੰ ਬਈ ਤੁਸੀਂ ਜਿਹੜਾ ਹੈਗਾ ਸੋਥੋਂ ਅਸੀਂ ਮਤਲਬ ਜਦੋਂ ਵੇਖ ਆਪਣਾ ਦਿੱਲੀ ਅੰਦੋਲਨ ਵੀ ਚੱਲਦਾ ਸੀਗਾ, ਗੋਦੀ ਮੀਡੀਆ ਦੇ ਕਿੰਨਾ ਚੱਲਿਆ ਵੀ ਪੰਜਾਬ 'ਚ ਕੋਈ, ਇਸ ਤਾਂ ਸਾਰਿਆਂ ਤੋਂ ਉਮੀਦ ਕਰਦੇ ਵੀ ਕੋਈ ਗੋਦੀ ਮੀਡੀਆ ਨਾ ਬਣੇ। ਸਰਕਾਰ ਦੀਆਂ ਜਿਹੜੀਆਂ ਪੱਖ 'ਚ ਜਾਂਦੀਆਂ ਨੇ ਗੱਲਾਂ, ਜਿਵੇਂ ਹੁਣ ਚੱਲ ਜੇ ਆਗੂਆਂ ਬਾਰੇ, ਜਿਹੜੇ ਹੁਣ ਆਗੂ ਲੜ ਰਹੇ ਆ, ਦਿੱਲੀ ਜਾ ਰਹੇ ਆ, ਜਾਂ ਜਿਨ੍ਹਾਂ ਨੇ ਭਾਨੇ ਦੀ ਰਿਹਾਈ ਦੀ ਖਾਤਰ ਆਪਣਾ ਜ਼ੋਰ ਲਾਇਆ ਉੱਦੇ ਦਾ, ਉਹਨਾਂ ਦੇ ਖਿਲਾਫ ਹੀ ਜੇ ਤੁਸੀਂ ਸ਼ੱਕ ਖੜਾ ਕਰੀ ਜਾਓਗੇ, ਮਤਲਬ ਇੱਕ ਹਿਸਾਬ ਨਾਲ ਟੇਢੇ ਢੰਗ ਨਾਲ ਉਹ ਸਰਕਾਰ ਦੀ ਮਦਦ ਹੀ ਹੋ ਜਾਂਦੀ ਹੈ। ਸੋ ਇਸ ਕਰਕੇ ਅਸੀਂ ਇਹੀ ਉਮੀਦ ਕਰਾਂਗੇ ਵੀ ਤੁਸੀਂ ਜਿਹੜਾ ਨਰੇਟਿਵ ਹੈ, ਜਿਹੜਾ ਅੱਜ ਕੱਲ੍ਹ ਵਰਤਾਂਤ ਹੈ ਜਿਹੜਾ ਸਿਰਜਣਾ, ਉਹ ਵਰਤਾਂਤ ਤੁਸੀਂ ਇਹੋ ਜਿਹਾ ਨਾ ਸਿਰਜੋ ਜਿਹੜਾ ਕਿ ਸਰਕਾਰ ਦੇ ਪੱਖ 'ਚ ਜਾਂਦਾ ਹੋਵੇ। ਸਰਕਾਰ ਦੇ ਪੱਖ 'ਚ ਤਾਂ ਫਿਰ 27 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਨੌਜਵਾਨਾਂ ਨੂੰ ਗਦਾਰ ਕਿਹਾ ਗਿਆ ਸੀ। ਸਰਕਾਰ ਦੇ ਪੱਖ 'ਚ ਤਾਂ ਫਿਰ 29 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਰਣਜੀਤ ਸਿੰਘ ਲੜ ਰਿਹਾ ਸੀ, ਆਪਦੀਆਂ ਧੀਆਂ ਭੈਣਾਂ ਨੂੰ ਬਚਾ ਰਿਹਾ ਸੀ ਉੱਥੇ ਖੜ ਕੇ, ਤੇ ਉਹਦੇ ਕੇਸ ਖਿੱਚੇ ਗਏ ਸੀ, ਉਸ ਦੀ ਦਸਤਾਰ ਲੱਥੀ ਸੀਗੀ। ਸਰਕਾਰ ਦੇ ਪੱਖ 'ਚ ਤਾਂ ਫਿਰ ਉਹ ਗੱਲਾਂ ਵੀ ਗਈਆਂ ਹੋਣੀਆਂ ਨੇ, ਸਰਕਾਰ ਦੇ ਪੱਖ 'ਚ ਤਾਂ ਉਹ ਵੀ ਗਈਆਂ ਹੋਣੀਆਂ ਨੇ ਜਦੋਂ ਕਹਿੰਦੇ ਸੀ ਕਿ 7 ਦਿਨ ਖਨੌਰੀ ਬਾਰਡਰ ਤੇ ਬੈਠ ਜਾਓ, 7 ਦਿਨ ਸ਼ੰਭੂ ਬਾਰਡਰ ਤੇ ਬੈਠ ਜਾਓ, 7 ਦਿਨ ਡੱਬ ਵਾਲੀ ਬਾਰਡਰ ਤੇ ਬੈਠ ਜਾਓ। ਨਹੀਂ ਵੇਖ ਆਪਣਾ ਮਿੱਤਰ ਬਈ ਜਿਹੜਾ ਪੜਚੋਲ ਕਰਨੀ ਹੈ, ਅਸੀਂ ਕਹਿੰਦੇ ਜੇ ਸਾਥੋਂ ਕੋਈ ਫਰਕ ਰਿਹਾ, ਪੜਚੋਲ ਕਰਨਾ ਨਹੀਂ ਕੋਈ ਇਹ ਸਰਕਾਰ ਦੇ ਪੱਖ 'ਚ ਨਰੇਟਿਵ ਸਿਰਜਣਾ ਹੁੰਦਾ। ਮੰਨ ਲਓ ਜਿਵੇਂ ਉੱਥੇ ਤੁਸੀਂ ਇਹ ਮਿਸਾਲ ਦਿੱਤੀ ਹੈ 27 ਜਨਵਰੀ ਦੀ, ਉਹ ਤੁਸੀਂ ਠੀਕ ਪੜਚੋਲ ਕੀਤੀ ਹੈ ਵੀ ਯਾਰ ਨਹੀਂ, ਜਿਹੜੇ ਇੱਥੇ ਆਏ ਆ ਜਿਹੜੇ ਨੌਜਵਾਨ, ਉਹਨਾਂ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ। ਜੇ ਕੋਈ ਲੀਡਰ, ਅਸੀਂ ਤਾਂ ਬੋਲੇ ਨਹੀਂ, ਵੈਸੇ ਅਸੀਂ ਤਾਂ ਨਾਲ ਗਏ ਆ ਕਿਲੇ ਤੱਕ, ਸਾਨੂੰ ਤਾਂ ਸਾਡੇ ਖਿਲਾਫ ਕਾਰਵਾਈ ਵੀ ਕੀਤੀ ਹੈ ਇਹਨਾਂ ਨੇ, ਅਸੀਂ ਤਾਂ ਨੌਜਵਾਨਾਂ ਦੇ ਨਾਲ ਗਏ ਆ ਉਹ। ਪਰ ਵੀ ਜਿਹੜਿਆਂ ਨੇ ਵੀ ਤੁਸੀਂ ਕਿਹਾ ਵੀ ਜਿਹੜੇ ਵੀ ਲੀਡਰ ਬੋਲਿਆ ਤੁਸੀਂ ਉਹਦੀ ਪੜਚੋਲ ਹੋਈ ਆ, ਉਹਨੂੰ ਅਸੀਂ ਕੋਈ ਗਲਤ ਨਹੀਂ ਕਹਿੰਦੇ। ਕੋਈ ਉਹ ਕੋਈ ਕਿਸੇ ਸਾਥੋਂ ਯਾਰ ਗਲਤੀ ਹੁੰਦੀ ਹੈ ਉਹਦੀ ਪੜਚੋਲ ਕਰੋ ਤੁਸੀਂ। ਸਾਥੋਂ ਕੋਈ ਕਿਸਾਨਾਂ ਦੇ ਉਲਟ ਗੱਲ ਹੁੰਦੀ ਹੈ, ਅਸੀਂ ਕਦੋਂ ਕਹਿੰਦੇ ਵੀ ਸਾਡੀ ਪੜਚੋਲ ਨਾ ਕਰੋ। ਅਸੀਂ ਤਾਂ ਕਹਿੰਦੇ ਵੀ ਬਿਨਾਂ ਤੱਥ ਤੋਂ, ਬਿਨਾਂ ਹਜੇ ਕੋਈ ਆਈ ਨਹੀਂ ਚੀਜ਼ ਸਾਹਮਣੇ ਪਹਿਲੇ ਪੜਚੋਲ ਕਰਨ ਲੱਗ ਜਾਓ। ਜਿਵੇਂ ਹੁਣ ਆਹ ਕਰਨ ਲੱਗ ਗਏ ਵੀ ਜੋ ਵੇਖੋ ਹਜੇ ਜੇ ਤਾਂ 10 ਤਰੀਕ ਲੰਘ ਗਈ ਵੀ ਭਾਈ 10 ਤਰੀਕ ਨੂੰ ਤੁਸੀਂ ਕਿਹਾ ਸੀਗਾ ਵੀ ਰਿਹਾਈ ਹੋ ਜੂਗੀ, ਤੇ ਤੁਸੀਂ ਸਾਨੂੰ ਉਠਾਇਆ ਸੀਗਾ ਉੱਦੇ 3 ਤਰੀਕ ਨੂੰ, ਉਦੋਂ ਬਾਅਦ ਕਰ ਲਓ ਵੀ ਇਹਨਾਂ ਨੇ ਗਲਤ ਕੀਤਾ, ਅਸੀਂ ਵੀ ਮੰਨ ਲਾਂਗੇ ਵੀ ਭਾਈ ਠੀਕ ਹੈ ਮੁੱਕਰ ਗਏ ਇਹ, ਅਸੀਂ ਹੁਣ ਲੋਕਾਂ ਨਾਲ ਖੜੇ ਆ, ਅਸੀਂ ਤਾਂ ਕੋਈ ਭੱਜੇ ਨਹੀਂ ਇਹ। ਪਰ ਜਦੋਂ ਹਜੇ 10 ਆਈ ਨਹੀਂ ਉਦੋਂ ਪਹਿਲੇ ਹੀ ਸ਼ੁਰੂ ਕਰ ਦਿਓ ਵੀ ਇਹ ਲੀਡਰਾਂ ਨੇ ਇਹ ਤਾਂ ਗਿੱਟਮਿੱਟ ਹੋ ਗਈ ਸਰਕਾਰ ਨਾਲ, ਇਹ ਤਾਂ ਤੁਹਾਡਾ ਅੰਦੋਲਨ ਨੂੰ ਵੇਚਤਾ, ਮਤਲਬ ਉਹਦੀ ਗੱਲ ਕਰਦੇ ਆ ਵੀ ਹਜੇ ਕੋਈ ਚੀਜ਼ ਸਾਹਮਣੇ ਨਹੀਂ ਆਈ, ਪਹਿਲੇ ਹੀ ਉਹਦੀ ਜਿਹੜਾ ਨੈਗੇਟਿਵ ਪ੍ਰੋਪੇਗੈਂਡਾ ਹੋ ਜੇ, ਮਤਲਬ ਉਹ ਅਸੀਂ ਚਾਹੁੰਦੇ ਹਾਂ। ਭਾਨਾ ਸਿੱਧੂ ਨੂੰ ਛੱਡ ਰਹੀ ਆ ਪ੍ਰਸ਼ਾਸਨ ਜਾਂ ਨਹੀਂ ਛੱਡ ਰਿਹਾ, ਕਿੱਥੇ ਇਹ ਗੱਲ ਖੜੀ ਹੈਗੀ? ਜਿਹੜੀ ਮੀਟਿੰਗ ਹੋਈ ਆ ਤੁਹਾਡੇ ਨਾਲ, ਕੇਂਦਰ ਦੀ ਮੀਟਿੰਗ ਵੀ ਹੋ ਗਈ ਆ ਇਸ ਤੋਂ ਪਹਿਲਾਂ, ਕੇਂਦਰ ਇਹ ਵੀ ਸੁਣਨ ਦੇ ਵਿੱਚ ਆਇਆ ਕਿ MSP ਤੱਕ ਜਾਂ ਜਿਹੜੇ ਲਖੀਮਪੁਰ ਖੀਰੀ ਵਾਲੇ ਨੇ ਉਹਨਾਂ ਤੇ ਚਰਚਾ ਕਰ ਰਹੀ ਹੈਗੀ, ਜਿਹੜਾ ਤੁਸੀਂ ਮੁੱਦਾ ਲੈ ਕੇ ਚੱਲੇ ਹੋ। ਭਾਨਾ ਸਿੱਧੂ ਵਾਲਾ ਜਿਹੜਾ ਮਾਮਲਾ ਉਹ ਕਿੱਥੇ ਜੇ ਖੜਾ ਵਾ? ਦੇਖੋ ਜੀ, ਦੋਨੇ ਚੀਜ਼ਾਂ ਨੂੰ ਰਲ ਗੱਡ ਨਹੀਂ ਆਪਾਂ ਕਰਨਾ ਚਾਹੀਦੇ। ਉਹ ਜਿਹੜਾ ਹੈਗਾ ਦਿੱਲੀ ਅੰਦੋਲਨ ਵਾਲਾ, ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਤੇ, ਜਿਹਦੇ ਨਾਲ ਮੰਤਰੀਆਂ ਦੀ, ਦਿੱਲੀ ਦੇ ਮੰਤਰੀਆਂ ਦੇ ਵਾਪਸ ਨਾਲ ਮੀਟਿੰਗ ਹੋਈ ਹੈ। ਭਗਵੰਤ ਦੇ ਦਿਨ ਸੀਗਾ ਭਾਨਾ ਸਿੱਧੂ ਦੀ ਰਾਈ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈਗੀ ਆ, ਕੀ ਕਹਿਣਾ ਚਾਹੁੰਦੇ? ਲੰਮੀ ਚੌੜੀ ਗੱਲਬਾਤ ਹੋਈ ਹੈ, ਸਾਰੇ ਆਗੂ ਸਾਹਿਬਾਨ ਖੜੇ ਆ, ਅਸੀਂ ਆਥਣ ਤੱਕ ਉਡੀਕ ਰਹੇ ਹਾਂ ਕਿਉਂਕਿ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ ਰਿਹਾਈ ਵਾਲਾ, ਬਿਨਾਂ ਸ਼ਰਤ ਰਿਹਾਈ ਵਾਲੀ ਗੱਲ ਆ। ਸੋ ਇਹ ਆਥਣ ਤੱਕ ਕੀ ਕਰਦੇ ਨੇ ਇਹ ਪ੍ਰਸ਼ਾਸਨ ਨੇ ਦੇਖਣਾ, ਆਥਣ ਤੱਕ ਸਾਡਾ ਉਡੀਕਣਾ। ਉਦੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਅਸੀਂ ਮੁਨਾਸਬ ਨਹੀਂ ਸਮਝਦੇ ਕਿਉਂਕਿ 10 ਤਰੀਕ ਹਾਲੇ ਲੰਘੀ ਨਹੀਂ, ਹਾਲੇ 12 ਵਜੇ ਤੱਕ ਦਾ ਸਮਾਂ ਹੈਗਾ, ਉਡੀਕਦੇ ਆ, ਨਹੀਂ ਅਗਲਾ ਪ੍ਰੋਗਰਾਮ ਅਸੀਂ ਦੁਬਾਰਾ ਫਿਰ ਦੱਸ ਦਿਆਂਗੇ। ਹੁਣ ਕੋਈ ਫੈਸਲਾ ਹੋਇਆ ਜੀ ਇੱਥੇ?
ਨਹੀਂ ਹਲੇ ਫਿਲਹਾਲ ਇੱਥੇ ਰੱਖਣ ਦਾ ਕੋਈ ਖਾਸ ਵਜ੍ਹਾ ਸੀ ਕਿ ਜਿਵੇਂ ਕਈ ਕਹਿ ਰਹੇ ਵੀ ਉੱਥੇ ਰੱਖਣੀ ਜਾਂ ਬਰਨਾਲੇ ਸਾਈਡ? ਚਲੋ ਇਹ ਤਾਂ ਪ੍ਰਸ਼ਾਸਨ ਦਾ ਹੁੰਦਾ ਹੀ ਆ ਨਾ, ਇੱਥੇ ਆ ਜਾਓ ਜੀ ਉੱਥੇ ਆ ਜਾਓ ਜੀ, ਮੀਟਿੰਗਾਂ ਕਰ ਰਹੀਆਂ ਜੀ, ਕਈ ਮੀਟਿੰਗਾਂ ਹੋ ਗਈਆਂ। ਇਹ ਤਾਂ ਉਹਦੇ ਵਿੱਚ ਸਾਡਾ ਸੀਗਾ ਪ੍ਰੋਗਰਾਮ ਜਿਹੜਾ ਅਸੀਂ ਇੱਥੇ ਫੂਲ ਦਾ ਕੀਤਾ। ਸਾਨੂੰ ਜਿਹੜੇ ਜਿਵੇਂ ਤੁਹਾਨੂੰ ਪਤਾ ਹੈ ਕਿ 13 ਫਰਵਰੀ ਵਾਲੇ 'ਚ ਅਸੀਂ ਸਾਰੇ ਰੁੱਝੇ ਹੋਏ ਹਾਂ। ਸਰਜੀਤ ਫੂਲ ਜੀ ਦਾ ਇਹ ਪਿੰਡ ਸੀਗਾ, ਮੈਂ ਵੀ ਇੱਧਰ ਅਸੀਂ ਨੇੜੇ ਤੇੜੇ ਸੀਗੇ। ਰੁਲਦੂ ਸਿੰਘ ਨੂੰ ਵੀ ਅਸੀਂ ਬੇਨਤੀ ਕੀਤੀ, ਇੱਧਰੋਂ ਮਾਨਸਾ ਤੋਂ ਇੱਧਰ ਆਏ ਨੇ। ਅਸੀਂ ਕੀਤਾ ਸੈੱਟ ਇੱਥੇ ਕਿ ਬਰਨਾਲੇ ਸਾਨੂੰ ਜਾਣਾ ਜਿਹੜਾ ਸਮਾਂ ਜ਼ਿਆਦਾ ਲੱਗਣਾ, ਇੱਥੇ ਫੂਲ ਅਸੀਂ ਕੀਤਾ। ਮੰਗਾਂ ਕਿਹੜੇ ਅਧਿਕਾਰੀ ਇੱਥੇ ਪਹੁੰਚੇ? ਮੰਗ ਤਾਂ ਕੋਈ ਹੈ ਹੀ ਨਹੀਂ, ਮੰਗ ਉਹੀ ਆ ਵੀ ਰਿਹਾ ਕਰਨ ਦੀ ਇਕੱਲੀ? ਨਹੀਂ ਜੀ, 3 ਮੰਗਾਂ ਜੀ। ਅੱਛਾ। ਪਹਿਲੀ ਰਿਹਾ ਕਰਨ ਵਾਲੀ, ਦੂਜੀ ਜਿਹੜੀ ਹੈਗੀ ਹੈ ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਦੀ ਗ੍ਰਿਫਤਾਰੀ ਕੀਤੀ ਹੈ ਉਹ ਸਾਰੇ ਦੇ ਸਾਰੇ ਰਿਲੀਜ਼ ਕਰਨ ਵਾਲੀ 3 ਤਰੀਕ ਨੂੰ। ਤੀਜੀ ਜੋ ਉੱਥੇ ਨੁਕਸਾਨ ਕੀਤਾ, ਕੋਈ ਵਹੀਕਲ ਭੰਨਿਆ, ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੀ, ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨ ਦੀ। ਇਹ 3 ਮੰਗਾਂ ਤੇ ਲਿਖਤੀ ਸਮਝੌਤਾ ਹੋਇਆ, ਸਾਈਨ ਹੋਇਆ ਦੋਨੇ ਤਰ੍ਹਾਂ ਦੇ। ਤਿੰਨੇ ਹੀ ਮੰਗਾਂ ਹੁਣ ਹੈਗੀ ਵੀ ਜੇ 3 ਮੰਗਾਂ ਦਾ ਨਿਪਟਾਰਾ ਆਥਣ ਤੱਕ ਹੋ ਜਾਂਦਾ, ਅਸੀਂ ਆਥਣ ਤੱਕ ਵੇਟ ਕਰਾਂਗੇ ਸ਼ਾਮ ਤੱਕ, ਫਿਰ ਓਕੇ ਹੈ। ਜੇ ਨਿਪਟਾਰਾ 3 ਦਾ ਨਹੀਂ ਹੁੰਦਾ ਕੋਈ, ਫਿਰ ਗਾਹਾਂ ਜਿਹੜਾ ਅਸੀਂ ਦੁਬਾਰੇ ਬੈਠ ਕੇ ਫਿਰ ਗਾਹਾਂ ਕਰਾਂਗੇ। ਤਿੰਨੇ ਜ਼ਰੂਰੀ ਹੈ ਵੀ ਇੱਕ ਅੱਧੀ ਮੰਗਣ ਲਈ ਤਾਂ ਵੀ ਕੋਈ ਨਹੀਂ ਚੱਲਦਾ? ਨਹੀਂ ਜੀ, ਕੋਈ ਤਿੰਨੇ ਜ਼ਰੂਰੀ। ਕਿਹੜੇ ਜੀ ਇੰਨਾ ਟਾਈਮ ਤਿੰਨੇ ਜੀ ਇੰਨਾ ਟਾਈਮ ਕਿਉਂ ਲੈ ਰਿਹਾ ਪ੍ਰਸ਼ਾਸਨ, ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ? ਤਿੰਨਾਂ ਦੇ ਪੁੱਛਦੇ ਹੋ ਤੁਸੀਂ? ਤਿੰਨਾਂ ਦਾ ਮੈਂ ਦੱਸਦਾ। ਪਹਿਲਾਂ ਤਾਂ ਹੈਗਾ ਵੀ ਅੱਜ 10 ਤਰੀਕ ਨੂੰ ਉਹਦੀ ਰਿਹਾਈ ਹੋਵੇ। ਦੂਜੀ ਸੈਕੰਡ ਹੈਗੀ ਹੈ ਵੀ ਜਿਹੜੇ ਉਸ ਦਿਨ 3 ਤਰੀਕ ਨੂੰ ਕੋਈ ਜੇ ਨਵਾਂ ਪਰਚਾ ਪਾਇਆ ਕੋਈ ਜਾਂ ਕੋਈ ਬੰਦੇ ਅਰੈਸਟ ਕੀਤੇ ਆ, ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ। ਤੇ ਤੀਜਾ ਜਿਹੜਾ ਹੈਗਾ ਜਿਹੜਾ ਨੁਕਸਾਨ ਕਿ ਉਹ ਹੋਇਆ ਕਿਸੇ ਦਾ ਵੀ, ਕਿਸੇ ਵਹੀਕਲ ਦਾ ਨੁਕਸਾਨ ਹੋਇਆ, ਕਿਸੇ ਕੈਮਰੇ ਦਾ ਨੁਕਸਾਨ ਹੋਇਆ, ਉਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ। ਇਹ 3 ਮੰਗਾਂ ਸਰ ਜੀ, ਤੁਸੀਂ ਪ੍ਰਸ਼ਨ ਕਰਿਆ ਪ੍ਰਸ਼ਾਸਨ ਨੂੰ ਵੀ ਜਦੋਂ ਲਿਖਤੀ ਹੋ ਗਿਆ ਸੀ ਫਿਰ ਅੱਜ ਵਾਲੀ ਮੀਟਿੰਗ ਦਾ ਗੱਲ ਮੈਂ ਕਰਦਾ। ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਸਾਡੀ ਚੌਥੀ ਮੀਟਿੰਗ ਹੈ। 2 ਤਾਂ ਉਦੋਂ ਪਹਿਲਾਂ ਹੀ ਹੋ ਗਈ ਸੀ ਬਰਨਾਲੇ, ਇੱਕ ਦਿਨ ਪਹਿਲਾਂ ਹੋ ਗਈ, ਦੂਜੇ ਦਿਨ ਮੀਟਿੰਗ ਹੋਈ। ਫਿਰ ਲੱਖਾ ਜੀ ਨਾਲ ਉੱਥੇ ਦੇਖਿਆ 3 ਤਰੀਕ ਨੂੰ ਉੱਥੇ ਮੀਟਿੰਗ, ਵੱਡੀ ਮੀਟਿੰਗ ਹੋਈ ਹੈ ਜੇ ਕਿਸੇ ਲੋਕਾਂ ਦੇ ਇਕੱਠ 'ਚ। ਅੱਜ ਚੌਥੀ ਮੀਟਿੰਗ ਹੈ। ਮੈਂ ਆਸ ਰੱਖਦਾ ਵੀ ਇਹਦੇ ਚੰਗੇ ਨਤੀਜੇ ਨਿਕਲਣਗੇ। ਮੈਂ ਆਪਦੇ ਵੱਲੋਂ ਪ੍ਰਸ਼ਾਸਨ ਨੇ ਅੱਜ ਭਰੋਸਾ ਚੰਗੇ ਮੇਰੀ ਗੱਲ, ਮੈਂ ਕੁਝ ਨਹੀਂ ਕਹਿਣਾ, ਚੰਗੇ ਨਤੀਜੇ ਨਿਕਲਣਗੇ, ਚੰਗੇ ਸੋਚਿਆ ਜਾਊਗਾ, ਚੰਗਾ ਵੀ ਹੋਊਗਾ। ਨਹੀਂ, ਪ੍ਰਸ਼ਾਸਨ ਨੂੰ ਤੁਸੀਂ ਇਹ ਸਵਾਲ ਤਾਂ ਕੀਤਾ ਹੋਊਗਾ ਜਦੋਂ ਉੱਥੇ ਲਿਖਤੀ ਨਿਬੜ ਗਿਆ ਸੀ, ਤਾਂ ਅੱਜ ਵਾਲੀ ਮੀਟਿੰਗ ਦਾ ਕੀ ਤੁੱਕ ਹੈ? ਦੇਖੋ ਜੋ ਅੰਦਰ ਤਾਂ ਲਾਂਬੋ ਲਾਂਬੀ ਹੁੰਦੇ ਹੀ ਹੁੰਦੇ ਆ, ਸਾਰਾ ਕੁਝ ਹੀ ਹੁੰਦਾ ਹੁੰਦਾ ਹੈਗਾ। ਉਹ ਗਿਲਾ ਵੀ ਰੱਖਦੇ ਹੁੰਦੇ ਆ, ਸਾਰਾ ਕੁਝ ਰੱਖਿਆ ਕਰਦੇ ਆ। ਮੇਰਾ ਕਹਿਣ ਦਾ ਮਤਲਬ ਚੰਗੇ ਨਤੀਜੇ ਨਿਕਲਣਗੇ। ਜੇ ਨਾ ਮੰਨੇ ਜੀ ਫਿਰ ਅਸੀਂ ਕਿਹੜਾ ਮੱਕੀ ਗੁੱਡਣੀ ਹੈ? ਇਸੇ ਕੰਮ ਤੇ ਆ ਅਸੀਂ ਕਿਤੇ ਨਾ ਸਾਰੇ ਖੜਿਆ ਇਸੇ ਕੰਮ ਤੇ ਅਸੀਂ ਵੀ। ਜੇ ਪ੍ਰਸ਼ਾਸਨ ਨੇ 13 ਨੂੰ ਉਧਰ ਵੀ ਸੰਘਰਸ਼ ਚੱਲਣਾ ਦਿੱਲੀ ਕੋਈ ਗੱਲ ਨਹੀਂ, ਅਸੀਂ 16 ਨੂੰ ਬੰਦ ਵੀ ਕਰ ਰਹੇ ਹਾਂ। ਮੇਰੀ ਗੱਲ ਸੁਣ ਕੇ 18 ਨੂੰ ਸਾਡੀ ਫੇਰ ਮੀਟਿੰਗ ਹੈ ਸਾਡੇ ਮੋਰਚੇ ਦੀ। ਅਸੀਂ ਕਿਹੜਾ ਕਰੇ ਬੈਠੇ ਇਸੇ ਕੰਮ ਤੇ ਕੋਈ ਫਰਕ ਨਾ। ਲੋਕ ਸਾਡੇ ਨਾਲ ਨੇ, ਨੌਜਵਾਨ ਸਾਡੇ ਨਾਲ ਨੇ, ਨੌਜਵਾਨੀ ਹੈਗੀ ਤੁਹਾਨੂੰ ਹੈ। ਬੇਨਤੀ ਆ ਏਜੰਡੇ ਨਾ ਚਲਾਓ, ਸ਼ਾਸ਼ਾਂ ਤਹਿਤ ਇਹ ਪੱਤਰਕਾਰੀ ਨਹੀਂ ਹੁੰਦੀ, ਠੀਕ ਆ ਨਾ। ਬਹੁਤ ਬੰਦਿਆਂ ਨੇ ਏਜੰਡੇ ਚ ਲਾਏ ਮਿੱਥ ਕੇ, ਉਹ ਤਾਂ ਜੀ ਐਂ ਹੋ ਜਾਊਗਾ ਜੀ, ਸ਼ੱਕੀ ਆ ਜੀ। ਅਸੀਂ ਬੋਲੇ ਕੁਛ 10 ਤਾਂ ਇੱਕੋ ਯਾਰ, ਅਸੀਂ ਭੱਜ ਗਏ, ਅਸੀਂ ਵੀ ਖੜੇ ਆ, ਲੜਾਂਗੇ, ਠੀਕ ਆ ਨਾ। ਬਾਕੀ ਕੱਲਾ ਭਾਨੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ, ਭਾਨੇ ਨੂੰ ਪਰਚੇ ਰੱਦ ਕਰਾਉਣ ਦਾ ਵੀ ਹੈ। ਤਲਵਾਰੋਂ ਵੀ ਲਮਕੀ ਗਈ, ਫਿਰ ਗੱਲ ਤਾਂ ਉੱਥੇ ਖੜੀ ਹੈ ਨਾ। ਕਹਾਂ ਪਰਚੇ ਰੱਦ ਕਰਾ ਕੇ ਉਹਦੀ ਕੈਂਸਲੇਸ਼ਨ ਭਰ ਕੇ ਉਹ ਕੋਰਟ 'ਚ ਕਿਵੇਂ ਲਿਜਾਣੇ ਆ, ਉੱਥੋਂ ਰੱਦ ਕਰਾਉਣੇ ਆ, ਗੱਲ ਉੱਥੋਂ ਤੱਕ ਖੜੀ ਆ। ਅਸੀਂ ਉੱਥੋਂ ਤੱਕ ਖੜੇ ਆ। ਕਿਹੜੇ ਅਧਿਕਾਰੀਆਂ ਨਾਲ ਗੱਲ ਹੋਈ? ਕਿਹੜੇ ਅਧਿਕਾਰੀ, ਪੁਲਿਸ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਮੀਟਿੰਗ? ਇੱਥੇ ਤਾਂ ਐਸਐਸਪੀ ਬਠਿੰਡਾ, ਐਸਪੀ ਬਠਿੰਡਾ। ਬਈ ਜੀ ਇੱਕ ਜਿਹੜਾ ਬੜਵਾਰ ਟੋਲ ਪਲਾਜ਼ੇ ਵਾਲੇ ਮਾਮਲੇ ਨੂੰ ਲੈ ਕੇ ਧਨੌਲੇ ਹੀ ਪਰਚਾ ਹੋਇਆ ਸੀਗਾ, ਉਸ ਤੋਂ ਬਾਅਦ ਤੁਹਾਡੀ ਪ੍ਰੈਸ ਕਾਨਫਰੰਸ ਵੀ ਹੁੰਦੀ ਆ, ਉਹਦੇ ਤੇ ਕੋਈ ਗੱਲਬਾਤ ਹੋਈ? ਉਹੀ ਆ ਗੱਲ, ਖਾਰਜ ਹੋਊਗਾ ਉਹ। ਖਾਰਜ ਜਿੰਨਾ ਚਿਰ ਨਹੀਂ ਹੁੰਦਾ ਉਹਨਾਂ ਚਿਰ ਕੋਈ ਨਿਬੇੜਾ ਨਹੀਂ ਹੋਊਗਾ ਜੀ। ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ 3 ਤਰੀਕ ਨੂੰ ਵੀ ਪਰਚਾ ਹੋਇਆ ਉਹ ਵੀ ਵਿੱਚੇ ਹੀ ਹੈ ਇਹਦੇ, ਉਹ ਐ ਨਹੀਂ ਵੀ ਪਾਸੇ ਆ ਉਹ। ਬਾਕੀ ਜਿਹੜਾ ਜਿਵੇਂ ਏਜੰਡਾ ਚਲਾਉਣ ਵਾਲੀ ਲੱਖੇ ਨੇ ਗੱਲ ਕੀਤੀ ਹੈ ਵੀ ਜਿਹੜਾ ਇਹ ਜਾਂ ਵੀ ਜੀ ਇਹ ਫਲਾਨਾ ਬੰਦਾ ਕਿਵੇਂ ਪਹੁੰਚ ਗਿਆ, ਸਰਜੀਤ ਕਿਵੇਂ ਪਹੁੰਚ ਗਿਆ, ਲੱਖਾ ਕਿਵੇਂ ਪਹੁੰਚ ਗਿਆ, ਬਾਕੀ ਨਹੀਂ ਪਹੁੰਚ ਸਕੇ, ਇਹ ਕੋਈ ਮੈਨੂੰ ਲੱਗਦਾ ਵੀ ਸ਼ੱਕ ਖੜਾ ਕਰਨਾ ਵੀ ਦਾ ਭਾਵ ਫਿਰ ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਗਏ। ਅਸੀਂ ਤਾਂ ਭਾਵ ਮੈਂ ਗਿਆ, ਕਾਕਾ ਕੋਰੜਾ ਗਿਆ, ਲੱਖਾ ਗਿਆ, ਉੱਧਰ ਆਪਣਾ ਜਸਵਿੰਦਰ ਲੌਂਗੋਵਾਲ ਗਿਆ। ਮਤਲਬ ਜੇ ਕੋਈ ਜਾਵੜੇ ਆਪਣੀ ਹਿੰਮਤ ਨਾਲ ਆਪਣੀ ਚੌਕਸੀ ਨਾਲ ਜਾਵੜਿਆ, ਪਾਸੇ ਆਸੇ ਦੀ ਹੋ ਕੇ ਜਾਵੜਿਆ, ਫਿਰ ਉਹਨੂੰ ਐ ਨਾ ਤਾਂ ਬਣਾਓ ਨਾ ਵੀ ਉਹ ਸਰਕਾਰ ਨਾਲ ਮਿਲਿਆ ਹੋਇਆ ਉਹ। ਸੋ ਇਹੋ ਜਿਹਾ ਮੈਨੂੰ ਲੱਗਦਾ ਵੀ ਜੇ ਮੀਡੀਆ 'ਚ ਚੱਲਦਾ ਹੈ ਉਹਦਾ ਨੁਕਸਾਨ ਹੁੰਦਾ, ਉਹਦਾ ਪਬਲਿਕ ਨੂੰ ਨੁਕਸਾਨ ਹੁੰਦਾ ਉਹਦਾ। ਸਾਡੀ ਬੇਨਤੀ ਹੈ ਕਿੰਨੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਅੱਜ ਸ਼ਾਮ? 12 ਵਜੇ ਤੱਕ ਨੂੰ ਵੇਖੋ ਜੀ। 10 ਤਰੀਕ ਜਿਹੜੀ ਖਤਮ ਹੋਊਗੀ ਰਾਤ ਦੇ 12 ਵਜੇ ਖਤਮ ਹੁੰਦੀ ਹੈ। ਜੇ 12 ਵਜੇ ਇਹਨੂੰ ਰਿਹਾਈ ਹੋਊਗੀ ਤਾਂ ਸਮਝੌਤਾ ਲਾਗੂ ਹੋ ਗਿਆ। ਜੇ ਰਾਤ ਦੇ 12 ਵਜੇ ਤੱਕ ਰਿਹਾਈ ਨਹੀਂ ਹੁੰਦੀ ਫਿਰ ਸਮਝੌਤੇ ਤੋਂ ਭੱਜ ਗਏ। ਠੀਕ ਹੈ, ਥੈਂਕ ਯੂ।
ਪੰਜਾਬ ਦਾ ਅੱਜ ਅਹਿਮ ਮੁੱਦਾ ਬਣਿਆ ਹੋਇਆ ਭਾਨਾ ਸਿੱਧੂ। ਪੰਜਾਬ ਦੇ ਵਿੱਚੋਂ ਭਾਨਾ ਸਿੱਧੂ ਨੂੰ ਚੁੱਕਿਆ ਜਾਂਦਾ ਤੇ ਵੱਡਾ ਇਕੱਠ ਹੁੰਦਾ, ਕਲੈਸ਼ ਹੁੰਦਾ ਤੇ ਉਸ ਤੋਂ ਬਾਅਦ 18 ਬੰਦਿਆਂ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ ਤੇ ਅੱਜ ਜਾਣੀ ਕਿ 10 ਤਰੀਕ ਨੂੰ ਭਾਨਾ ਸਿੰਘ ਸਿੱਧੂ ਨੂੰ ਛੱਡਣ ਦੀ ਜਿਹੜੀ ਕਿ ਲਿਖਤੀ ਰੂਪ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਨਾਲ ਪ੍ਰਸ਼ਾਸਨ ਨੇ ਗੱਲਬਾਤ ਕੀਤੀ ਸੀ। ਸਾਡੇ ਨਾਲ ਕਾਕਾ ਸਿੰਘ ਕੋਰੜਾ ਸਿੱਧੂਪੁਰ ਤੋਂ ਮੌਜੂਦ ਨੇ, ਉਸ ਦਿਨ ਵੀ ਵਿੱਚ ਸ਼ਾਮਲ ਸੀ ਤੇ ਅੱਜ ਵਾਲੀ ਮੀਟਿੰਗ ਦੇ ਵਿੱਚ ਵੀ ਸ਼ਾਮਲ ਨੇ। ਕੋਰੜਾ ਸਾਹਿਬ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਤੁਹਾਡੇ ਵੀ ਚੈਨਲ ਦਾ ਕਿ ਲਗਾਤਾਰ ਤੁਹਾਨੂੰ ਸਾਰੀ ਗੱਲ ਦਾ ਪਤਾ ਹੈ। ਤੁਸੀਂ ਮੈਨੂੰ ਲੱਗਦਾ ਵੀ ਪਿੰਡ ਕੋਟਦੋਨਾ ਦੇ ਵਿੱਚੋਂ ਹੀ ਜਿੰਨੇ ਆਪਾਂ ਪ੍ਰੋਗਰਾਮ ਦਿੱਤੇ ਆ, 2 ਪ੍ਰੋਗਰਾਮ ਹੋ ਚੁੱਕੇ ਆ ਭਾਨਾ ਸਿੱਧੂ ਦੇ ਹੱਕ ਦੇ ਵਿੱਚ। ਜਿਹੜੇ ਪੰਜਾਬ ਦੇ ਲੋਕ ਗਏ ਨੇ ਉਹ ਸਾਰਾ ਤੁਹਾਨੂੰ ਪਤਾ ਹੈ। ਆਪਣਾ ਕੋਟਦੋਨਾ ਦੇ ਵਿੱਚ ਇੱਕ ਮੀਟਿੰਗ ਹੋ ਗਈ ਸੀ, ਸਾਰੀਆਂ ਫੋਰਮਾਂ ਦੇ ਜਿਹੜੇ ਉੱਥੇ ਪਹੁੰਚੇ ਸੀ, ਪਿੰਡ ਦੀ ਪੰਚਾਇਤ ਦੀ, ਉਹਦੇ ਪਰਿਵਾਰ ਦੀ। ਉੱਥੇ ਇੱਕ ਐਲਾਨ ਕੀਤਾ ਸੀ ਕਿ ਅਸੀਂ 5 ਤਰੀਕ ਨੂੰ ਸੰਗਰੂਰ ਦੇ ਵਿੱਚ ਉਹਦੀ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ। ਪਰ ਉਹਦੇ ਜਿਹੜੇ ਭਾਨਾ ਸਿੱਧੂ ਦੇ ਪਰਚੇ ਸੀ ਉਹ 3 ਸੀਗੇ, ਚੌਥੇ ਬਾਰੇ ਸਾਨੂੰ ਨਹੀਂ ਸੀ ਜਾਣਕਾਰੀ। ਜਦੋਂ ਅੱਜ ਸ਼ਾਮ ਨੂੰ ਸਾਰੇ ਹੀ ਲੀਡਰ ਘਰੇ ਆਏ ਆ, ਵਰਕਰ ਲੋਕ ਗਏ ਨੇ, ਲੋਕਾਂ ਦੇ ਵਿੱਚ ਇਹ ਰੋਸ ਹੋਇਆ ਕਿ ਇਹ ਬੜਾ ਇਕੱਠ ਦਾ ਅਸਰ ਦੂਜੇ ਲੁੱਟ ਹੋਇਆ। ਛੱਡਣਾ ਤਾਂ ਭਾਨਾ ਸਿੱਧੂ ਨੂੰ ਰਿਹਾ ਕਰਨਾ ਚਾਹੀਦਾ ਸੀ, ਉਲਟਾ ਉਹਤੇ ਪਰਚਾ ਹੋ ਗਿਆ। ਤਾਂ ਉਹਦੀ ਅਸੀਂ ਦੁਬਾਰਾ ਫਿਰ ਮੀਟਿੰਗ ਕਰਕੇ ਫੈਸਲਾ ਕੀਤਾ ਕਿ ਇਹਨੂੰ ਫੌਰੀ ਇਹਨੂੰ ਜਿਹੜੀ 5 ਵਾਲੀ ਆ ਉਹਨੂੰ 3 ਕੀਤਾ ਜਾਵੇ। ਉਹ ਅਸੀਂ 3 ਦੀ ਡੇਟ ਦਾ ਐਲਾਨ ਕੀਤਾ। 3 ਦੀ ਤੁਹਾਨੂੰ ਸਾਰਾ ਹੀ ਪਤਾ ਵੀ ਜਿਹੜੇ ਸਰਕਾਰ ਨੇ ਪੂਰਾ ਜ਼ੋਰ ਲਾਇਆ ਰੋਕਣ ਦਾ। ਸ਼ਾਮ ਤੱਕ ਵੀ ਕੋਈ ਕਿਸਾਨ ਜਾਂ ਕੋਈ ਵਰਕਰ ਜਾਂ ਕੋਈ ਨੌਜਵਾਨ ਜਿਹੜਾ ਉਹਦੀ ਹਮਾਇਤ 'ਤੇ ਜਾਂਦਾ ਭਾਨਾ ਸਿੱਧੂ ਸੰਗਰੂਰ ਨਾ ਪਹੁੰਚ ਸਕੇ। ਪਰ ਲੋਕ ਰੋਕਾਂ ਜਿੰਨੀਆਂ ਵੀ ਇਹਨਾਂ ਨੇ ਲਾਈਆਂ ਤੋੜ ਕੇ, ਲੋਕ ਕਣਕਾਂ ਵਿੱਚ ਦੀ, ਸੋਇਆਂ ਕੱਸੀਆਂ ਦੇ ਵਿੱਚ ਦੀ ਹੁੰਦੇ ਹੋਏ ਆਪਦੇ ਵਹੀਕਲ ਭੰਨ ਤੋੜ ਕਰਵਾ ਕੇ ਜਾਣੇ ਸੰਗਰੂਰ ਦੇ ਮੁੱਖ ਮੰਤਰੀ ਦੀ ਕੋਠੇ 'ਤੇ ਜਿਹੜਾ ਘਿਰਾਓ ਦੇ ਪ੍ਰੋਗਰਾਮ 'ਚ ਸਫਲ ਹੋਏ, ਪ੍ਰੋਗਰਾਮ ਕਰਨ 'ਚ ਕਾਮਯਾਬ ਰਹੇ। ਉਹਦੇ ਇੱਕ ਸ਼ਾਮ ਨੂੰ ਸਾਡੇ ਕੋਲ ਜਿਹੜਾ ਸਮਝੌਤੇ ਦੀ ਗੱਲ ਕੀਤੀ ਤੁਸੀਂ, ਉਹਦੇ ਇੱਕ ਸਮਝੌਤਾ ਹੋਇਆ ਸੀਗਾ ਕਿ ਜਿੰਨੇ ਉਹਤੇ ਪਰਚੇ ਆ ਜਾਣੇ ਬਿਨਾਂ ਸ਼ਰਤ ਰਿਹਾ ਵਾਲੀ ਗੱਲ। ਅਸੀਂ ਉਹਨੂੰ ਕਿਹਾ ਸੀ ਵੀ ਅਸੀਂ ਕੋਈ ਉਹ ਨਹੀਂ ਕਰਨਾ, ਸਾਨੂੰ ਬੰਦੇ 10 ਤਰੀਕ ਨੂੰ ਆਉਣਾ ਚਾਹੀਦਾ ਬਾਹਰ। ਇਹ ਅੱਜ ਉਹੀ ਜਿਹੜੀ ਸਾਡੀ ਮੁੜ ਕੇ ਅੱਜ ਫੂਲ ਦੇ ਰਾਮਪੁਰਾ ਫੂਲ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ, SSP ਜਿਹੜਾ ਗਿੱਲ ਆਪਣਾ ਬਠਿੰਡੇ ਦਾ, ਉਹਨੇ ਜ਼ਿੰਮੇਵਾਰੀ ਲੈਤੀ ਆ ਕਿ ਹੁਣ ਤੁਹਾਨੂੰ ਤਾਹਾਂ ਕਿਸੇ ਹੋਰ ਉੱਚ ਅਧਿਕਾਰੀ ਨਾਲ ਗੱਲ ਲੋੜ ਨਹੀਂ ਕਰਨੀ, ਮੈਂ ਜ਼ਿੰਮੇਵਾਰੀ ਲੈਣਾ। ਅਸੀਂ ਆ ਕਿ ਵੀ ਜ਼ਿੰਮੇਵਾਰੀ ਤਾਂ ਲੈਣੀ, ਕੋਈ ਲੋੜ ਹੀ ਨਹੀਂ। ਤੁਹਾਡੇ ਸਾਈਨ ਹੋਇਆ, ਸਾਡੇ ਸਾਈਨ ਹੋਇਆ। ਮੈਂ ਤਾਂ ਇੱਥੋਂ ਤੱਕ ਸ਼ਬਦ ਕਹੇ ਅੰਦਰ ਕਿ ਸਾਡੇ ਤੁਸੀਂ ਕੋਰੇ ਤੇ ਕਰਵਾ ਲੇ ਯਾਰ, ਉਹਨੂੰ ਅਮਲ ਦੇ ਵਿੱਚ ਲਿਆਓ। ਤਾਂ 10 ਤਰੀਕ ਤੱਕ ਦਾ ਉਹਨਾਂ ਨੇ ਸਾਨੂੰ ਹੁਣ 12 ਵਜੇ ਤੱਕ ਦਾ 11 ਵਜੇ ਤੱਕ ਦਾ ਸਮਾਂ ਦਿੱਤਾ ਕਿ ਕੱਲ੍ਹ ਨੂੰ ਐਤਵਾਰ ਹੈ, ਛੁੱਟੀਆਂ ਹੈ। ਇਹ ਉਹਨਾਂ ਨੇ ਆਪਦਾ ਜਿਹੜਾ ਸਮਾਂ ਲੱਗਿਆ 2-2.5 ਘੰਟੇ ਲੱਗਿਆ। ਇਸ ਕਰਕੇ ਅਸੀਂ ਆਖਿਆ ਵੀ ਦੇਖੋ ਜਦੋਂ ਸਰਕਾਰ ਛੱਡਣ 'ਤੇ ਆ ਜਾਏ ਉਹ ਐਤਵਾਰ ਨੂੰ ਵੀ ਛੱਡ ਦਿੰਦੀ ਹੁੰਦੀ ਹੈ, ਕੋਈ ਰੌਲਾ ਨਹੀਂ ਗਾ। ਤੁਸੀਂ ਇਹਨੇ ਸਾਰੇ ਜੱਜਾਂ ਤੋਂ ਜਿਹੜੇ ਸਾਈਨ ਕਰਵਾਉਣੇ ਸਾਰਾ ਕੁਛ ਇਹਨਾਂ ਦੇ ਘਰ ਤੁਹਾਡੇ ਕੋਲੇ ਆ। ਉਹ ਹੁਣ ਗਏ ਨੇ ਸਾਡੇ ਨਾਲ ਗੱਲਬਾਤ ਕਰਕੇ। ਮੈਨੂੰ ਇਹ ਲੱਗਦਾ ਵੀ ਵਧੀਆ ਮਾਹੌਲ ਦੇ ਵਿੱਚ ਜਿਹੜੀ ਉਹ ਗੱਲ ਹੋਈ ਹੈ। ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਸ਼ਾਮ ਤੱਕ ਉਹ ਜਿਹੜਾ ਰਿਜ਼ਲਟ ਹੈ ਆ ਜਾਊਗਾ। ਜਿਹੜੇ 2-3 ਕੇਸਾਂ ਦੇ ਜਿਹੜੇ ਅਸੀਂ ਕਿਹਾ ਵੀ ਜਿਹੜੇ 5 ਕੇਸ ਹੋਤੇ ਉਹ ਕੈਂਸਲ ਕਰੋ, ਕਿਵੇਂ ਕਰੋ, ਸਾਨੂੰ ਨਹੀਂ, ਲੋਕਾਂ ਦੇ ਵਿੱਚ ਇਹ ਆ ਜਾਣਾ ਚਾਹੀਦਾ ਕਿ ਆ ਜਿਹੜੇ ਪਰਚੇ ਆ ਕੈਂਸਲ ਹੋ ਗਏ। ਖਾਸ ਕਰਕੇ ਜਿਹੜਾ ਉਹ ਆਪਣਾ 3 ਤਰੀਕ ਨੂੰ ਜਿਹੜਾ ਪਰਚਾ ਦਰਜ ਹੋ ਜਾਂਦਾ, 3 ਤਰੀਕ ਨੂੰ ਇੱਕ ਕਲੈਸ਼ ਹੁੰਦਾ, ਉਸ ਤੋਂ ਬਾਅਦ ਇੱਕ ਇਹ ਸਾਹਮਣੇ ਆਉਂਦਾ ਰਿਪੋਰਟ ਦੇ ਵਿੱਚ FIR ਦੇ ਵਿੱਚ ਕਿ ਇੱਕ ਪੁਲਿਸ ਦੇ ਨੌਜਵਾਨ ਦੇ ਉੱਪਰ ਹਮਲਾ ਕੀਤਾ ਗਿਆ ਤੇਜ਼ਧਾਰ ਹਥਿਆਰ ਦੇ ਨਾਲ। ਹਾਲਾਂਕਿ ਉਹ ਸਾਰਾ ਬਿਆਨ ਆ ਰਿਪੋਰਟ ਸਾਹਮਣੇ ਆ ਜਾਂਦੀ ਹੈ। 18 ਬੰਦਿਆਂ ਤੋਂ ਬਾਅਦ 150 ਤੋਂ 200 ਬੰਦੇ ਦੇ ਉੱਪਰ ਅਣਪਛਾਤੇ ਦੇ ਉੱਪਰ ਜਿਹੜਾ ਪਰਚਾ ਦਰਜ ਕਰ ਦਿੱਤਾ ਜਾਂਦਾ। ਉਸ ਨੂੰ ਲੈ ਕੇ ਵੀ ਕੋਈ ਚਰਚਾ ਹੋਈ? ਹਾਂ, ਉਹ ਤਾਂ ਜ਼ਰੂਰੀ ਸੀ ਉਹ ਚਰਚਾ ਹੋਣੀ ਕਿ ਜਿਹੜਾ 3 ਤਰੀਕ ਨੂੰ ਹੋਇਆ, ਚਾਹੇ ਉਹ ਇੱਧਰੋਂ ਪੁਲਿਸ ਵੱਲੋਂ ਹੋਇਆ, ਚਾਹੇ ਇੱਧਰੋਂ ਸਾਡੇ ਨੌਜਵਾਨਾਂ ਵੱਲੋਂ ਹੋਇਆ, ਕਿਸੇ ਜਾਂ ਸਾਡੇ ਕਿਸਾਨ ਆਗੂ ਜਾਂ ਸਾਡੇ ਵਰਕਰਾਂ ਵੱਲੋਂ, ਉਹ ਜਦੋਂ ਹੱਥੋਂ ਪਾਈ ਜਦੋਂ ਰੋਕਦੇ ਸੀ ਗਾਹਾਂ ਵਧਣ 'ਚ ਹੋਇਆ। ਪਰ ਅਸੀਂ ਇਹ ਕੀਤਾ ਕਿ ਤੁਸੀਂ ਭਾਨਾ ਸਿੱਧੂ 'ਤੇ ਜਿਹੜੀ ਅਸੀਂ ਕੇਸ ਦੀ ਕਰਦੇ ਹੋ, ਤੁਸੀਂ ਉਹਦੇ ਪਰਿਵਾਰ 'ਤੇ ਵੀ ਪਰਚਾ ਕਰਤਾ, ਉਹਦੀਆਂ ਭੈਣਾਂ 'ਤੇ ਵੀ ਪਰਚਾ ਕਰਤਾ, ਉੱਥੋਂ ਦੇ ਸਰਪੰਚ 'ਤੇ ਵੀ ਕਰਤਾ, ਜਾਂ ਉਸ ਮੋਰਚੇ ਦੀ ਜਿਹੜੀ ਹਮਾਇਤ ਦੇ ਵਿੱਚ ਗਏ ਨੇ ਲੋਕ ਉਹਨਾਂ 'ਤੇ ਵੀ ਕਰਤਾ, ਅਣਪਛਾਤਿਆਂ 'ਤੇ ਵੀ ਕਰਤਾ। ਅੱਜ ਇਸ ਜ਼ਿਆਦਾ ਸਾਡੀ ਇਹ ਸੀਗੀ ਕਿ ਪਹਿਲਾਂ ਉਹ ਵੀ ਰੱਦ ਕਰੋ। ਉਹ ਸਾਨੂੰ ਇਹ ਕੀਤੀ ਹੈ ਕਿ ਆਥਮ ਤੱਕ ਤੁਹਾਨੂੰ ਇਹ ਜਿਹੜੇ ਉਹ ਕੈਸਲਿੰਗ ਭਰ ਕੇ ਆ ਜੂਗੀ ਕਿ ਉਹ ਰੱਦ ਹੋ ਜਾਊਗਾ ਬੜਬੜ ਵਾਲਾ ਜਿਹੜੇ ਮੋਰਚੇ ਦੇ ਵਿੱਚ ਸਾਡੇ 'ਤੇ ਪਰਚੇ ਹੋਏ ਆ, ਚਾਹੇ ਉਹ ਅਣਪਛਾਤਿਆਂ 'ਤੇ ਹੋਇਆ, ਚਾਹੇ ਬਾਈ ਨੇਮ ਹੋਇਆ। ਉਹ ਖਾਸ ਕਰਕੇ ਅਸੀਂ ਉਹ ਪਰਿਵਾਰ ਵਾਲਾ ਜ਼ਿਕਰ ਪੂਰਾ ਕੀਤਾ SSP ਨਾਲ ਵੀ ਇਹਨੂੰ ਕੈਸਲਿੰਗ ਭਰੋ। ਤੁਸੀਂ 13 ਤਰੀਕ ਨੂੰ ਐਲਾਨ ਕਰੀ ਬੈਠੇ ਹੋ ਕਿ ਦਿੱਲੀ ਜਾਣਾ। ਜੇਕਰ 13 ਤਰੀਕ ਇਸ ਕੇਸ ਦੇ ਵਿੱਚ ਆਉਂਦੀ ਹੈ ਤਾਂ ਫਿਰ ਇੱਧਰਲੀ ਕੀ ਲੜਾਈ ਲੜੋਗੇ ਜਾਂ ਉੱਧਰਲੀ ਲੜਾਈ ਲੜੋਗੇ? ਨਹੀਂ, ਲੜਾਈ ਦੇਖੋ ਸਾਰੀ ਸਾਂਝੀ ਹੈ। ਜੇ ਸਾਡੇ ਨੌਜਵਾਨ ਹੀ ਨਿਰਾਸ਼ ਹੁੰਦੇ ਨੇ, ਨੌਜਵਾਨ ਜੇਲ੍ਹ 'ਚ ਬੈਠੇ ਨੇ, ਤਾਂ ਸਾਡਾ ਉਹ ਥੋੜ੍ਹਾ ਪ੍ਰੋਗਰਾਮ ਫਿੱਕਾ ਪੈ ਸਕਦਾ। ਅਸੀਂ ਜ਼ੋਰ ਇਸੇ ਕਰਕੇ ਦਿੱਤਾ ਕਿ ਉਹ ਜਿਹੜੇ ਨੌਜਵਾਨ 'ਤੇ ਪਰਚੇ ਪਾਏ ਆ। ਜਦੋਂ ਮੰਨ ਹੀ ਗਈ ਸਰਕਾਰ ਕਿ
ਬਦਲਾਖੋਰੀ ਸਿਆਸੀ ਤੌਰ ਤੇ ਪਾਏ ਨੇ ਤਾਂ ਉਹਨੂੰ ਛੱਡ ਦੇਣਾ ਚਾਹੀਦਾ, ਪਰਚੇ ਵਾਪਸ ਰੱਦ ਲੈਣੇ ਚਾਹੀਦੇ। ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ ਦਿੱਲੀ ਨੂੰ 13 ਤਰੀਕ ਨੂੰ। ਸਾਨੂੰ ਉਮੀਦ ਹੈ ਕਿ ਵੱਡੇ ਪੱਧਰ ਤੇ ਨੌਜਵਾਨ 13 ਤਰੀਕ ਨੂੰ ਸਾਡੇ ਨਾਲ ਜਾਣਗੇ, ਹਰ ਹਾਲਤ ਜਾਣਗੇ। ਤੁਸੀਂ ਕਿਹਾ ਕਿ ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ, ਪਹਿਲਾਂ ਦੀ ਤਰ੍ਹਾਂ ਤਾਂ ਨਹੀਂ ਹੋਊਗਾ ਕਿ ਨੌਜਵਾਨ ਤੁਹਾਡੇ ਨਾਲ ਚਲੇ ਜਾਣ। ਤੁਸੀਂ ਕਹਿੰਦੇ ਹੋ ਖਨੌਰੀ ਬਾਰਡਰ ਤੇ ਬਹਿ ਜਾਓ, ਸ਼ੰਭੂ ਬਾਰਡਰ ਤੇ ਬਹਿ ਜਾਓ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਆ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਆ। ਮੈਨੂੰ ਲੱਗਦਾ ਵੀ ਅੱਜ ਜਿਹੜੇ ਉਹ ਹਾਲਾਤ ਆਪਾਂ ਉਸ ਮੋਰਚੇ ਦੀ ਗੱਲ ਕਰਦੇ ਹਾਂ, 13 ਮਹੀਨੇ ਵਾਲੀ ਗੱਲ ਕਰਦੇ ਹਾਂ, ਮੈਨੂੰ ਲੱਗਦਾ ਵੀ ਜਿਹੜੇ ਬਿਆਨਬਾਜ਼ੀ ਹੋਈ ਹੈ, ਹੋ ਸਕਦਾ ਹੁਣ ਤਾਂ ਉਹ ਮੋਰਚੇ ਦੇ ਵਿੱਚੋਂ ਆਟੋਮੈਟਿਕ ਹੀ ਬਾਹਰ ਹੋ ਗਏ ਜਿਹੜਿਆਂ ਦੀ ਬਿਆਨਬਾਜ਼ੀਆਂ ਕੀਤੀਆਂ। ਇਹ ਸਾਫ਼ ਹੋ ਗਿਆ ਕਿ ਕਿਸਾਨੀ ਮੁੱਦਿਆਂ ਤੇ ਉਹ ਸੀਰੀਅਸ ਨਹੀਂ, ਸਿਰਫ ਨੌਜਵਾਨਾਂ ਨੂੰ ਦੇਖਣਾ ਨਹੀਂ ਚਾਹੁੰਦੇ ਜਾਂ ਕਿਉਂ ਬਿਆਨਬਾਜ਼ੀ ਹੋਈ ਹੈ। ਇਹ ਐਤਕੀ ਜਿਹੜੇ ਦੋਨੇ ਫੋਰਮਾਂ ਵੱਲੋਂ ਸਾਡਾ ਪ੍ਰੋਗਰਾਮ ਦਿੱਤਾ ਹੋਇਆ, ਨੌਜਵਾਨਾਂ ਨੂੰ ਅਸੀਂ ਉਹਨਾਂ ਦੀ ਰਾਏ ਦੇ ਨਾਲ ਲੈ ਕੇ ਚੱਲਾਂਗੇ, ਉਹਨਾਂ ਦੇ ਜਿਹੜੀ ਗੱਲਬਾਤ ਡਿਸਕਸ ਕੀਤੀ, ਉਹਨਾਂ ਨੂੰ ਜਿੰਨਾ ਮਾਨ ਸਤਿਕਾਰ ਬਣਦਾ ਹੱਕ ਹੈ ਉਹ ਮਿਲੂਗਾ। ਮੈਨੂੰ ਨਹੀਂ ਲੱਗਦਾ ਕਿ ਪਿਛਲੇ ਮੋਰਚੇ ਵਾਲੇ ਸਵਾਲ ਉੱਠਣਗੇ, ਐਤਕੀ ਨਹੀਂ ਉੱਠਦੇ। ਤਾਂ ਬਹੁਤ ਬਿਆਨਬਾਜ਼ੀ ਹੋ ਰਹੀ ਨੇ, ਐਤਕੀ ਖਾਸ ਹੋ ਰਹੀ ਹੈ ਵੀ ਉਹ ਜਾ ਹੀ ਨਹੀਂ ਰਹੇ। ਇਹ ਤਾਂ ਮੈਂ ਪਹਿਲੀ ਵਾਰ ਵੇਖਿਆ ਪੰਜਾਬ ਸਰਕਾਰ ਰੋਕ ਸਕੇ, ਹਰਿਆਣਾ ਰੋਕੇ, ਕੇਂਦਰ ਰੋਕੇ, ਸਾਨੂੰ ਕੁੱਟੇ, ਸਾਨੂੰ ਮਾਰੇ। ਤੇ ਪਹਿਲੀ ਵਾਰ ਇਹ ਹੋ ਰਿਹਾ ਵੀ ਦੂਜੇ ਖੁਸ਼ ਹੋ ਰਹੇ ਨੇ ਵੀ ਇਹ ਮਰਨਗੇ, ਇਹ ਕੁੱਟੇ ਜਾਣ। ਕੌਣ ਖੁਸ਼ ਹੋ ਰਿਹਾ? ਇਹ ਜਿਹੜਿਆਂ ਦੇ ਬਿਆਨਬਾਜ਼ੀ ਆ ਰਹੀ ਹੈ ਦੂਜੇ ਮੋਰਚੇ ਵਾਲੇ, ਜਿਹੜੇ ਇਸ ਮੋਰਚੇ ਦੇ ਵਿੱਚ ਸੀ, ਜਿਹੜੇ ਅਸੀਂ ਉਦੋਂ ਇਹ ਕਹਿੰਦੇ ਹੁੰਦੇ ਸੀ ਬੱਤੀਆਂ ਦੇ ਵਿੱਚੋਂ ਭਾਵੇਂ ਅੱਜ 60-70 ਦੇ ਵਿੱਚ ਗਏ ਆ। ਅੱਜ ਮੈਂ ਇਹ ਲੱਗਦਾ ਵੀ ਬਿਆਨ ਆਉਣੇ ਚਾਹੀਦੇ ਆ ਲੋਕਾਂ ਨੂੰ ਪੜ੍ਹਨ ਵਾਸਤੇ, ਮੁੱਖ ਮੰਤਰੀ ਦੇ, ਚਾਹੇ ਉਹ ਪੰਜਾਬ ਦਾ ਹੋਵੇ, ਚਾਹੇ ਉਹ ਹਰਿਆਣੇ ਦਾ ਹੋਵੇ, ਚਾਹੇ ਕੇਂਦਰ ਦਾ ਹੋਵੇ। ਬਿਆਨ ਕਿਹਦੇ ਆ ਰਹੇ ਨੇ? ਸਾਡੇ ਆਗੂਆਂ ਦੇ ਆ ਰਹੇ ਨੇ। ਤਾਂ ਇਹ ਤੇ ਮੈਨੂੰ ਨਹੀਂ ਲੱਗਦਾ ਕਿਉਂ ਨਹੀਂ ਵਿਚਾਰਦੇ, ਕਿਉਂ ਨਹੀਂ ਇਸ ਗੱਲ ਤੇ ਸੋਚਦੇ ਕਿ ਤੁਸੀਂ ਸਰਕਾਰ ਨਾਲ ਲੜਦੇ ਨਹੀਂ। ਅਸੀਂ ਜਦੋਂ ਦੀ ਮੁੱਖ ਮੰਤਰੀ ਬਣਿਆ, ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਸਾਡੀ ਲੜਾਈ, ਸਾਡੇ ਬਿਆਨਬਾਜ਼ੀ ਰਿਕਾਰਡ 'ਚ ਨੇ, ਦੇਖ ਸਕਦੇ ਨੇ। ਪਰ ਜਿਹੜੇ ਇਹਦੇ ਹੁਣ ਤੱਕ ਲੜੇ ਹੀ ਨਹੀਂ, ਕੀ ਉਹਨਾਂ ਦੀ ਸਹਿਮਤੀ ਲੋਕਾਂ ਤੋਂ ਉੱਲੇ ਆ? ਕੀ ਅਣਜਾਣ ਨੇ ਲੋਕਾਂ ਦੇ? ਲੋਕ ਅਖਬਾਰ ਨਹੀਂ ਪੜ੍ਹਦੇ, ਲੋਕ ਪ੍ਰਾਪਤੀ ਨਹੀਂ ਦੇਖਦੇ। ਤਾਂ ਇਹ ਜਿਹੇ ਬਿਆਨ ਦੇਣੇ ਮੈਨੂੰ ਲੱਗਦਾ ਉਹਨਾਂ ਆਗੂਆਂ ਨੂੰ ਸ਼ੋਭਾ ਨਹੀਂ ਦਿੰਦੇ। ਜਿਹੜੇ ਨੌਜਵਾਨ ਜਾ ਰਹੇ ਨੇ, ਜੇ ਉਹਨਾਂ ਦੇ ਵੱਖਰੇ ਆ ਪ੍ਰੋਗਰਾਮ ਕਰਨ, ਬੜੀ ਖੁਸ਼ੀ ਨਾਲ ਕਰਨ, ਪਰ ਇਹ ਠੋਸ ਦੇਣਾ, ਲੋਕਾਂ ਨੂੰ ਇਹ ਕਹਿਣਾ ਕਿ ਇਹ ਕੁੱਟ ਖਾਣਗੇ, ਇਹ ਹੁਣ ਉਸ ਮੋਰਚੇ ਨੂੰ ਬਦਨਾਮ ਕਰਨਗੇ, ਤੇ ਮੈਨੂੰ ਲੱਗਦਾ ਵੀ ਬਦਨਾਮ ਤਾਂ ਉਦੋਂ ਹੀ ਹੋ ਗਿਆ ਸੀ ਜਿੱਦੇ 22 ਇਲੈਕਸ਼ਨਾਂ 'ਚ ਭੱਜ ਗਏ ਸੀ। ਉਦੋਂ ਨਹੀਂ ਵਿਚਾਰ ਕੀਤਾ, ਉਦੋਂ ਉਹਨਾਂ ਨੂੰ ਸੋਚਣਾ ਚਾਹੀਦਾ ਸੀ। ਅੱਜ ਲੋਕ ਲੜਨ ਨੂੰ ਜਾ ਰਹੇ ਨੇ, 3 ਮਹੀਨੇ ਸਰਕਾਰ ਦੇ ਰਹਿ ਗਏ, ਅੱਜ ਸਮਾਂ ਲੋਕਾਂ ਦੇ ਸਾਹਮਣੇ ਆ। ਇਹ ਮੰਗਾਂ ਹਰ ਹਾਲਤ ਲੋਕ ਮਨਾਉਣਗੇ। ਅੱਜ ਇਕੱਲੇ ਪੰਜਾਬ ਨਹੀਂ, ਹਰਿਆਣੇ ਦੇ ਵਿੱਚ ਤੁਸੀਂ ਇਕੱਲੀਆਂ ਬਾਰਡਰਾਂ ਦੀਆਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਗਰਾਊਂਡ ਲੈਵਲ ਤੇ ਲੋਕਾਂ ਦੀ ਤਿਆਰੀ ਦੇਖੋ ਕਿ ਗੁਰੂ ਘਰਾਂ ਦੇ ਵਿੱਚ ਲੰਗਰ ਬਣਨੇ ਸ਼ੁਰੂ ਹੋ ਗਏ, ਲੋਕ ਇਕੱਠੇ ਹੋਣ ਲੱਗ ਗਏ, ਟਰਾਲੀਆਂ ਤਿਆਰ ਕਰਨ ਲੱਗ ਗਏ। ਉਹ ਤਾਂ ਉਡੀਕ ਰਹੇ ਨੇ ਕਿ ਪੰਜਾਬ ਦਾ ਵੱਡਾ ਭਾਈ ਆਊਗਾ ਤੇ ਛੋਟੇ ਅਸੀਂ ਨਾਲ ਜਾਵਾਂਗੇ। ਅੱਗੇ ਨਾਲੋਂ ਗਿਣਤੀ, ਲੱਖਾਂ ਦੀ ਗਿਣਤੀ 'ਚ ਦਿੱਲੀ ਤੁਹਾਨੂੰ ਦੇਖਣ ਨੂੰ ਮਿਲੂ। ਤੁਸੀਂ 13 ਤਰੀਕ ਦਾ ਪ੍ਰੋਗਰਾਮ ਦਿੱਤਾ, 16 ਤਰੀਕ ਦਾ ਦੂਜੀਆਂ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤਾ ਕਿ ਭਾਰਤ ਬੰਦ ਕਰਾਂਗੇ, 18 ਤਰੀਕ ਨੂੰ ਵੱਡਾ ਮੋਰਚਾ ਪਾਣੀਆਂ ਦੇ ਲਾਵਾਂਗੇ, ਅਸੀਂ ਵੀ ਪੰਜਾਬ ਦੀ ਲੜਾਈ ਲੜਾਂਗੇ। ਇਹਦੇ ਵਿੱਚ ਜਿਹੜੀ ਕਿੰਨਾ ਕੁ ਫਰਕ ਲੱਗਦਾ? ਇੱਕ ਮੋਹਾਲੀ ਬੈਠਣ ਨੂੰ ਤਿਆਰ ਆ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਿੱਲੀ ਬੈਠਣ ਨੂੰ ਤਿਆਰ ਆ। ਵੇਖੋ, ਗੈਰ ਰਾਜਨੀਤਿਕ ਮੋਰਚਾ ਤੇ ਉੱਤਰੀ ਭਾਰਤ ਵਾਲੇ ਜਿਹੜੇ 18 ਜਥੇਬੰਦੀਆਂ, ਹੁਣ ਉਹਨਾਂ ਨੇ ਮਜ਼ਦੂਰ ਕਿਸਾਨ ਮੋਰਚਾ ਬਣਾਇਆ। ਅਸੀਂ ਤਾਂ ਉਹ ਰਹਿੰਦੀਆਂ ਮੰਗਾਂ ਮਨਾਉਣ ਚੱਲੇ ਹਾਂ। ਹੁਣ ਜਾਂ ਤਾਂ ਜਿਹੜੇ ਆਗੂਆਂ ਨੇ ਕੋਈ ਪੈਨਲ ਪ੍ਰੋਗਰਾਮ ਦਿੱਤਾ ਹੈ, ਇਹ ਵਿਚਾਰ ਕਰਨ ਕਿ ਉਹ ਮੰਗਾਂ ਉਦੋਂ ਕੁਦਰਤੀ ਲੋਕਾਂ ਦੇ ਛਿੱਤਰਾਂ ਤੋਂ ਡਰਦੇ ਹੀ ਬੈਠੇ ਰਹੇ, ਫਿਰ ਇਹ ਉਹਨਾਂ ਦੀ ਮੰਗਾਂ ਨਹੀਂ ਸੀ, ਛੱਡ ਕੇ ਤਾਂ ਉਹ ਆਏ ਨੇ। ਅੱਜ ਉਹਨਾਂ ਨੂੰ ਇਹ ਬਣਦਾ ਕਿ ਸਾਡੇ ਲੱਖ ਮਤਭੇਦ ਰਹਿਣ, ਦਿੱਲੀ ਨੂੰ ਲੱਖਾਂ ਸੜਕਾਂ ਜਾਂਦੀਆਂ ਨੇ, ਸਾਡੇ ਨਾਲ ਸਟੇਜ ਸਾਂਝੀ ਕਰਨੀਆਂ ਨਾ ਕਰਨ, ਸੜਕਾਂ ਖਾਲੀ ਪਈਆਂ ਨੇ, ਲੋਕਾਂ ਦੀ ਲੜਾਈ, ਇਕੱਠੇ ਹੋ ਕੇ ਸੜਕ ਤੇ ਆਉਣਾ ਚਾਹੀਦਾ। ਇਹ ਨਹੀਂ ਮੈਸੇਜ ਦੇਣਾ ਚਾਹੀਦਾ ਕਿ ਅਸੀਂ ਤਾਂ ਜਾ ਨਹੀਂ ਰਹੇ। ਤੇ ਸਰਕਾਰ ਹੋਰ ਕੀ ਚਾਹੁੰਦੀ ਹੁੰਦੀ ਹੈ? ਸਰਕਾਰ ਇਹੀ ਚਾਹੁੰਦੀ ਹੁੰਦੀ ਹੈ ਕਿ ਫਲਾਣੇ ਨੇ ਇਹ ਕਹਿਤਾ ਜੀ, ਤੇਰੇ ਖਿਲਾਫ ਇਹ ਆ ਗਿਆ ਜੀ, ਨਿਬੇੜ ਤਾਂ ਲੈਂਦੇ। ਇਹ ਜਾਣੇ ਮੈਨੂੰ ਇਹ ਲੱਗਦਾ ਵੀ ਰੋਲ ਜਿਹੜਾ ਟੇਢੇ ਢੰਗ ਦੇ ਨਾਲ ਨਿਭਾ ਰਹੇ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਸੰਗਠਨਾਂ ਨੂੰ ਵੀ, ਉਸ ਆਗੂ ਨੂੰ ਵੀ ਨੁਕਸਾਨਦਾਰ ਦੇ ਹੋਊਗਾ ਕਿ ਜਿਹੜੇ ਬਿਆਨ ਵਿੱਚ ਚੱਲਦੇ ਮੋਰਚੇ ਦੇ ਵਿੱਚ, ਚੱਲਦੀ ਮੂਵਮੈਂਟ ਦੇ ਵਿੱਚ, ਚੱਲਦੇ ਲੋਕਾਂ ਨੂੰ, ਜੋਸ਼ ਨੂੰ ਠੰਡਾ ਕਰਨਾ ਜਿਹੜਾ, ਇਹ ਤੇ ਉਹਨਾਂ ਨੂੰ ਵਿਚਾਰਨਾ ਚਾਹੀਦਾ। ਮੈਂ ਤਾਂ ਅੱਜ ਵੀ ਕਹੂੰਗਾ ਹਜੇ ਸਮਾਂ 2 ਦਿਨ ਬਚਦੇ ਆ, ਅੱਜ 10 'ਚ ਖੜੇ ਆ, 11-12 ਹੈ ਯਾਰ। ਜਿਹੜੇ ਕਿਸਾਨੀ ਨਾਲ ਸੰਬੰਧਿਤ ਬੰਦੇ ਨੇ, ਜਿਹੜੇ ਕਿਸਾਨ ਆਗੂ ਕਹਾਉਂਦੇ ਆ ਕਿ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਉਹਨਾਂ ਦੀ ਨਹੀਂ,
ਕੀ ਐਮਐਸਪੀ ਕਾਨੂੰਨ ਬਣਾਉਣ ਦੀ ਗੱਲ ਉਹਨਾਂ ਦੀ ਨਹੀਂ ਕੀ ਜਿਹੜੇ ਚਿੱਪ ਵਾਲੇ ਮੀਟਰ ਲੱਗ ਰਹੇ ਇਹ ਉਹਨਾਂ ਦੇ ਨਹੀਂ। ਇਹ ਸਾਰੇ ਤੇ ਵਿਚਾਰ ਕਰਕੇ 13 ਵਾਲੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ। ਅਸੀਂ ਉਮੀਦ ਇਹ ਰੱਖਦੇ ਹਾਂ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਸਰਜੀਤ ਸਿੰਘ ਫੂਲ ਸਾਹਿਬ ਹੋਗੀ ਅਗਲੀ ਤਿਆਰੀ ਨੂੰ ਗਿਲਾ ਹੈ ਕਿਸੇ ਨਾਲ? ਹੈ ਜੀ, ਗਿਲਾ ਹੈ ਕਿਸੇ ਨਾਲ? ਗਿਲਾ ਸ਼ਿਕਵਾ ਹੈ ਪੱਤਰਕਾਰਾਂ ਦੇ ਖਿਲਾਫ? ਕਹਾਂਗੇ ਅਸੀਂ ਤਾਂ ਏਜੰਡਾ ਕਿਹੜਿਆਂ ਨੇ ਸਿਰਜਿਆ ਕਿਹੜਿਆਂ ਨੇ ਨਹੀਂ ਸਿਰਜਿਆ। ਜਿਹੜੇ ਤੁਹਾਨੂੰ ਕਵਰ ਕਰਨ ਆਇਆ ਉਹਨਾਂ ਦੇ ਸਾਹਮਣੇ ਹੀ ਕਹਿ ਰਹੇ ਹੋ ਏਜੰਡੇ ਸਿਰਜ ਰਹੇ ਹੋ। ਨਹੀਂ ਜੀ ਦੇਖੋ, ਮੈਂ ਤਾਂ ਗੱਲ ਇਹ ਕਹੀ ਨਹੀਂ, ਲੱਖੇ ਨੇ ਕਹੀ ਹੈ ਗੱਲ। ਸ਼ਾਇਦ ਮੈਨੂੰ ਲੱਗਦਾ ਉਹਦਾ ਇੰਡੀਕੇਸ਼ਨ ਕਿਸੇ ਇੱਕ ਤੇ ਪੱਤਰਕਾਰ ਨਾਲ ਹੋਵੇ, ਸਾਰਿਆਂ ਬਾਰੇ ਤਾਂ ਨਹੀਂ ਸੀਗਾ। ਉਹਨੇ ਇਹੀ ਕਿਹਾ ਵੀ ਯਾਰ ਜਿਹੜਾ ਪੱਤਰਕਾਰ ਏਜੰਡਾ ਸਿਰਜ ਰਿਹਾ ਵੀ ਯਾਰ ਉਹ ਨਾ ਲਵੇ ਇੰਟਰਵਿਊ। ਫਿਰ ਜੇ ਏਜੰਡੇ ਚਲੋ ਉਹਦਾ ਕਿਹਦੇ ਨਾਲ ਹੈਗਾ ਉਹ ਤਾਂ ਵੱਧ ਉਹੀ ਦੱਸ ਸਕਦਾ। ਮੈਂ ਐਵੇਂ ਮੈਂ ਲੱਖੇ ਦਾ ਵਕੀਲ ਬਣੀ ਜਾਵਾਂ ਜਾਂ ਲੱਖੇ ਦੀ ਮੈਂ ਵਿਆਖਿਆ ਕਰੀ ਜਾਵਾਂ। ਸਾਨੂੰ ਕੋਈ ਨਹੀਂ, ਜਿਹੜੇ ਬੰਦੇ ਸਾਨੂੰ, ਅਸੀਂ ਤਾਂ ਪੱਤਰਕਾਰਾਂ ਨੂੰ ਕਿਹਾ ਵੀ ਯਾਰ 3 ਤਰ੍ਹਾਂ ਦੇ ਚੈਨਲ ਵਾਲੇ ਹੈਗੇ ਪੰਜਾਬ 'ਚ। ਇੱਕ ਸਰਕਾਰ ਦੇ ਨਾਲ ਸਲਾਹ ਨਾਲ ਚੱਲਣ ਵਾਲੇ, ਇੱਕ ਬਿਨਾਂ ਸਲਾਹ ਤੋਂ ਚੱਲਣ ਵਾਲੇ ਵੀ ਅਸੀਂ ਯਾਰ ਕੋਈ ਸਰਕਾਰ ਦੀ ਸਲਾਹ ਨਹੀਂ ਲੈਣੀ, ਅਸੀਂ ਆਪਦਾ, ਸਾਡਾ ਹੱਕ ਹੈ, ਸਾਡਾ ਫਰਜ਼ ਹੈ ਲੋਕਾਂ ਦੀ ਆਵਾਜ਼ ਬਣਨਾ ਮੀਡੀਆ ਨੇ, ਅਸੀਂ ਆਪਦਾ ਫਰਜ਼ ਪੂਰਾ ਕਰ ਰਹੇ। ਇੱਕ ਉਹ ਹੈ। ਇੱਕ ਵਿੱਚ ਵਿਚਾਲੇ ਵਾਲੇ ਹੈਗੇ ਆ, ਉਹ ਵੀ ਜੇ ਤਾਂ ਸਰਕਾਰ ਨੇ ਬਾਹਲਾ ਦਬਾਅ ਪਾਤਾ, ਡਰਾਤਾ, ਫਿਰ ਨਾ ਜਾਵਾਂਗੇ। ਜੇ ਨਾ ਦਬਾਅ ਪਾਇਆ ਫਿਰ ਇੱਧਰ ਆ ਜਾਵਾਂਗੇ, ਇੱਧਰ ਕਵਰੇਜ ਕਰਨ। ਸੋ ਜਿਹੜੇ ਕਹਿਣ ਦਾ ਭਾਵ ਉਹ ਵਿੱਚ ਵਿਚਾਲੇ ਵਾਲੇ ਹੈਗੇ ਨੇ। ਕੁਛ ਸਾਨੂੰ ਪਤਾ ਲੱਗਿਆ ਉੱਤੇ 3 ਤਰੀਕ ਵਾਲੇ ਦਿਨ ਇਹਨੇ ਡਰਾਇਆ ਵੀ ਹੈ ਕੁਛ ਚੈਨਲ ਵਾਲਿਆਂ ਨੂੰ ਵੀ ਜੇ ਤੁਸੀਂ ਗਏ ਆ ਤਾਂ ਖਬਰਦਾਰ। ਸੋ ਇਸ ਕਰਕੇ ਜਿਹੜੇ ਅਸੀਂ ਤਾਂ ਕਹਿੰਦੇ ਵੀ ਸਾਡੇ ਨਾਲ ਉਹ ਹੈ ਵੀ ਨਾ ਤਾਂ ਉਹ ਧਮਕੀ ਤੋਂ ਡਰਨ ਜਿਹੜੇ ਚੈਨਲ, ਨਾ ਕੋਈ ਸਰਕਾਰ ਨਾਲ ਸੈਟਲਮੈਂਟ ਕਰਕੇ ਪਿੱਛੇ ਹਟਣ। ਉਹ ਸਾਡੇ ਲੋਕਾਂ ਦੇ, ਨੌਜਵਾਨਾਂ ਦੇ, ਪੰਜਾਬ ਦੇ ਉਹ ਪੱਖੀ ਪੱਤਰਕਾਰ ਹੈ। ਸੋ ਜਿਨ੍ਹਾਂ ਨੇ ਉਦੋਂ, ਸਾਨੂੰ ਪਤਾ ਹੈ ਜਿਨ੍ਹਾਂ ਨੇ ਉਦੋਂ ਰੋਲ ਕੀਤਾ 3 ਤਰੀਕ ਨੂੰ, ਜਿਹੜੇ ਬਾਅਦ 'ਚ ਕਰ ਰਹੇ ਆ ਉਹ ਸਾਨੂੰ ਕਿਹੜਾ ਲੋਕਾਂ ਨੂੰ ਕੋਈ ਭੁਲੇਖਾ ਕੋਈ। ਸੋ ਇਸ ਕਰਕੇ ਸਾਡੀ ਤਾਂ ਉਮੀਦ ਹੈਗੀ ਸਾਰਿਆਂ ਨੂੰ ਬਈ ਤੁਸੀਂ ਜਿਹੜਾ ਹੈਗਾ ਸੋਥੋਂ ਅਸੀਂ ਮਤਲਬ ਜਦੋਂ ਵੇਖ ਆਪਣਾ ਦਿੱਲੀ ਅੰਦੋਲਨ ਵੀ ਚੱਲਦਾ ਸੀਗਾ, ਗੋਦੀ ਮੀਡੀਆ ਦੇ ਕਿੰਨਾ ਚੱਲਿਆ ਵੀ ਪੰਜਾਬ 'ਚ ਕੋਈ, ਇਸ ਤਾਂ ਸਾਰਿਆਂ ਤੋਂ ਉਮੀਦ ਕਰਦੇ ਵੀ ਕੋਈ ਗੋਦੀ ਮੀਡੀਆ ਨਾ ਬਣੇ। ਸਰਕਾਰ ਦੀਆਂ ਜਿਹੜੀਆਂ ਪੱਖ 'ਚ ਜਾਂਦੀਆਂ ਨੇ ਗੱਲਾਂ, ਜਿਵੇਂ ਹੁਣ ਚੱਲ ਜੇ ਆਗੂਆਂ ਬਾਰੇ, ਜਿਹੜੇ ਹੁਣ ਆਗੂ ਲੜ ਰਹੇ ਆ, ਦਿੱਲੀ ਜਾ ਰਹੇ ਆ, ਜਾਂ ਜਿਨ੍ਹਾਂ ਨੇ ਭਾਨੇ ਦੀ ਰਿਹਾਈ ਦੀ ਖਾਤਰ ਆਪਣਾ ਜ਼ੋਰ ਲਾਇਆ ਉੱਦੇ ਦਾ, ਉਹਨਾਂ ਦੇ ਖਿਲਾਫ ਹੀ ਜੇ ਤੁਸੀਂ ਸ਼ੱਕ ਖੜਾ ਕਰੀ ਜਾਓਗੇ, ਮਤਲਬ ਇੱਕ ਹਿਸਾਬ ਨਾਲ ਟੇਢੇ ਢੰਗ ਨਾਲ ਉਹ ਸਰਕਾਰ ਦੀ ਮਦਦ ਹੀ ਹੋ ਜਾਂਦੀ ਹੈ। ਸੋ ਇਸ ਕਰਕੇ ਅਸੀਂ ਇਹੀ ਉਮੀਦ ਕਰਾਂਗੇ ਵੀ ਤੁਸੀਂ ਜਿਹੜਾ ਨਰੇਟਿਵ ਹੈ, ਜਿਹੜਾ ਅੱਜ ਕੱਲ੍ਹ ਵਰਤਾਂਤ ਹੈ ਜਿਹੜਾ ਸਿਰਜਣਾ, ਉਹ ਵਰਤਾਂਤ ਤੁਸੀਂ ਇਹੋ ਜਿਹਾ ਨਾ ਸਿਰਜੋ ਜਿਹੜਾ ਕਿ ਸਰਕਾਰ ਦੇ ਪੱਖ 'ਚ ਜਾਂਦਾ ਹੋਵੇ। ਸਰਕਾਰ ਦੇ ਪੱਖ 'ਚ ਤਾਂ ਫਿਰ 27 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਨੌਜਵਾਨਾਂ ਨੂੰ ਗਦਾਰ ਕਿਹਾ ਗਿਆ ਸੀ। ਸਰਕਾਰ ਦੇ ਪੱਖ 'ਚ ਤਾਂ ਫਿਰ 29 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਰਣਜੀਤ ਸਿੰਘ ਲੜ ਰਿਹਾ ਸੀ, ਆਪਦੀਆਂ ਧੀਆਂ ਭੈਣਾਂ ਨੂੰ ਬਚਾ ਰਿਹਾ ਸੀ ਉੱਥੇ ਖੜ ਕੇ, ਤੇ ਉਹਦੇ ਕੇਸ ਖਿੱਚੇ ਗਏ ਸੀ, ਉਸ ਦੀ ਦਸਤਾਰ ਲੱਥੀ ਸੀਗੀ। ਸਰਕਾਰ ਦੇ ਪੱਖ 'ਚ ਤਾਂ ਫਿਰ ਉਹ ਗੱਲਾਂ ਵੀ ਗਈਆਂ ਹੋਣੀਆਂ ਨੇ, ਸਰਕਾਰ ਦੇ ਪੱਖ 'ਚ ਤਾਂ ਉਹ ਵੀ ਗਈਆਂ ਹੋਣੀਆਂ ਨੇ ਜਦੋਂ ਕਹਿੰਦੇ ਸੀ ਕਿ 7 ਦਿਨ ਖਨੌਰੀ ਬਾਰਡਰ ਤੇ ਬੈਠ ਜਾਓ, 7 ਦਿਨ ਸ਼ੰਭੂ ਬਾਰਡਰ ਤੇ ਬੈਠ ਜਾਓ, 7 ਦਿਨ ਡੱਬ ਵਾਲੀ ਬਾਰਡਰ ਤੇ ਬੈਠ ਜਾਓ। ਨਹੀਂ ਵੇਖ ਆਪਣਾ ਮਿੱਤਰ ਬਈ ਜਿਹੜਾ ਪੜਚੋਲ ਕਰਨੀ ਹੈ, ਅਸੀਂ ਕਹਿੰਦੇ ਜੇ ਸਾਥੋਂ ਕੋਈ ਫਰਕ ਰਿਹਾ, ਪੜਚੋਲ ਕਰਨਾ ਨਹੀਂ ਕੋਈ ਇਹ ਸਰਕਾਰ ਦੇ ਪੱਖ 'ਚ ਨਰੇਟਿਵ ਸਿਰਜਣਾ ਹੁੰਦਾ। ਮੰਨ ਲਓ ਜਿਵੇਂ ਉੱਥੇ ਤੁਸੀਂ ਇਹ ਮਿਸਾਲ ਦਿੱਤੀ ਹੈ 27 ਜਨਵਰੀ ਦੀ, ਉਹ ਤੁਸੀਂ ਠੀਕ ਪੜਚੋਲ ਕੀਤੀ ਹੈ ਵੀ ਯਾਰ ਨਹੀਂ, ਜਿਹੜੇ ਇੱਥੇ ਆਏ ਆ ਜਿਹੜੇ ਨੌਜਵਾਨ, ਉਹਨਾਂ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ। ਜੇ ਕੋਈ ਲੀਡਰ, ਅਸੀਂ ਤਾਂ ਬੋਲੇ ਨਹੀਂ, ਵੈਸੇ ਅਸੀਂ ਤਾਂ ਨਾਲ ਗਏ ਆ ਕਿਲੇ ਤੱਕਰ, ਸਾਨੂੰ ਤਾਂ ਉਹ ਸਾਡੇ ਖਿਲਾਫ ਕਾਰਵਾਈ ਵੀ ਕੀਤੀ ਹੈ ਇਹਨਾਂ ਨੇ, ਅਸੀਂ ਤਾਂ ਨੌਜਵਾਨਾਂ ਦੇ ਨਾਲ ਗਏ ਆ ਉਹ। ਪਰ ਵੀ ਜਿਹੜਿਆਂ ਨੇ ਵੀ ਤੁਸੀਂ ਕਿਹਾ ਵੀ ਜਿਹੜੇ ਵੀ ਲੀਡਰ ਬੋਲਿਆ ਤੁਸੀਂ ਉਹਦੀ ਪੜਚੋਲ ਹੋਈ ਆ, ਉਹਨੂੰ ਅਸੀਂ ਕੋਈ ਗਲਤ ਨਹੀਂ ਕਹਿੰਦੇ ਕੋਈ ਉਹ ਕੋਈ ਕਿਸੇ ਸਾਥੋਂ ਯਾਰ ਗਲਤੀ ਹੁੰਦੀ ਹੈ ਉਹਦੀ ਪੜਚੋਲ ਕਰੋ ਤੁਸੀਂ। ਸਾਥੋਂ ਕੋਈ ਕਿਸਾਨਾਂ ਦੇ ਉਲਟ ਗੱਲ ਹੁੰਦੀ ਹੈ, ਅਸੀਂ ਕਦੋਂ ਕਹਿੰਦੇ ਵੀ ਸਾਡੀ ਪੜਚੋਲ ਨਾ ਕਰੋ। ਅਸੀਂ ਤਾਂ ਕਹਿੰਦੇ ਵੀ ਬਿਨਾਂ ਤੱਥ ਤੋਂ, ਬਿਨਾਂ ਹਜੇ ਕੋਈ ਆਈ ਨਹੀਂ ਚੀਜ਼ ਸਾਹਮਣੇ ਪਹਿਲੇ ਪੜਚੋਲ ਕਰਨ ਲੱਗ ਜਾਓ। ਜਿਵੇਂ ਹੁਣ ਆਹ ਕਰਨ ਲੱਗ ਗਏ ਵੀ ਜੋ ਵੇਖੋ ਹਜੇ ਜੇ ਤਾਂ 10 ਤਰੀਕ ਲੰਘ ਗਈ ਵੀ ਭਾਈ 10 ਤਰੀਕ ਨੂੰ ਤੁਸੀਂ ਕਿਹਾ ਸੀਗਾ ਵੀ ਰਿਹਾਈ ਹੋ ਜੂਗੀ ਤੇ ਤੁਸੀਂ ਸਾਨੂੰ ਉਠਾਇਆ ਸੀਗਾ ਉੱਦੇ 3 ਤਰੀਕ ਨੂੰ, ਉਦੋਂ ਬਾਅਦ ਕਰ ਲਓ ਵੀ ਇਹਨਾਂ ਨੇ ਗਲਤ ਕੀਤਾ, ਅਸੀਂ ਵੀ ਮੰਨ ਲਾਂਗੇ ਵੀ ਭਾਈ ਠੀਕ ਹੈ ਮੁੱਕਰ ਗਏ ਇਹ, ਅਸੀਂ ਹੁਣ ਲੋਕਾਂ ਨਾਲ ਖੜੇ ਆ, ਅਸੀਂ ਤਾਂ ਕੋਈ ਭੱਜੇ ਨਹੀਂ ਇਹ। ਪਰ ਜਦੋਂ ਹਜੇ 10 ਆਈ ਨਹੀਂ ਉਦੋਂ ਪਹਿਲਾਂ ਹੀ ਸ਼ੁਰੂ ਕਰ ਦਿਓ ਵੀ ਇਹ ਲੀਡਰਾਂ ਨੇ ਇਹ ਤਾਂ ਗਿੱਟਮਿੱਟ ਹੋ ਗਈ ਸਰਕਾਰ ਨਾਲ, ਇਹ ਤਾਂ ਤੁਹਾਡਾ ਅੰਦੋਲਨ ਨੂੰ ਵੇਚਤਾ, ਮਤਲਬ ਉਹਦੀ ਗੱਲ ਕਰਦੇ ਆ ਵੀ ਹਜੇ ਕੋਈ ਚੀਜ਼ ਸਾਹਮਣੇ ਨਹੀਂ ਆਈ, ਪਹਿਲਾਂ ਹੀ ਉਹਦੀ ਜਿਹੜਾ ਨੈਗੇਟਿਵ ਪ੍ਰੋਪੇਗੈਂਡਾ ਹੋ ਜੇ, ਮਤਲਬ ਉਹ ਅਸੀਂ ਚਾਹੁੰਦੇ ਹਾਂ। ਭਾਨਾ ਸਿੱਧੂ ਨੂੰ ਛੱਡ ਰਹੀ ਆ ਪ੍ਰਸ਼ਾਸਨ ਜਾਂ ਨਹੀਂ ਛੱਡ ਰਿਹਾ, ਕਿੱਥੇ ਇਹ ਗੱਲ ਖੜੀ ਹੈਗੀ? ਜਿਹੜੀ ਮੀਟਿੰਗ ਹੋਈ ਆ ਤੁਹਾਡੇ ਨਾਲ, ਕੇਂਦਰ ਦੀ ਮੀਟਿੰਗ ਵੀ ਹੋ ਗਈ ਆ ਇਸ ਤੋਂ ਪਹਿਲਾਂ, ਕੇਂਦਰ ਇਹ ਵੀ ਸੁਣਨ ਦੇ ਵਿੱਚ ਆਇਆ ਕਿ MSP ਤੱਕ ਜਾਂ ਜਿਹੜੇ ਲਖੀਮਪੁਰ ਖੀਰੀ ਵਾਲੇ ਨੇ ਉਹਨਾਂ ਤੇ ਚਰਚਾ ਕਰ ਰਹੀ ਹੈਗੀ, ਜਿਹੜਾ ਤੁਸੀਂ ਮੁੱਦਾ ਲੈ ਕੇ ਚੱਲੇ ਹੋ। ਭਾਨਾ ਸਿੱਧੂ ਵਾਲਾ ਜਿਹੜਾ ਮਾਮਲਾ ਉਹ ਕਿੱਥੇ ਜੇ ਖੜਾ ਵਾ? ਦੇਖੋ ਜੀ, ਦੋਨੇ ਚੀਜ਼ਾਂ ਨੂੰ ਰਲ ਗੱਡ ਨਹੀਂ ਆਪਾਂ ਕਰਨਾ ਚਾਹੀਦੇ। ਉਹ ਜਿਹੜਾ ਹੈਗਾ ਦਿੱਲੀ ਅੰਦੋਲਨ ਵਾਲਾ, ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਤੇ
ਜਿਹਦੇ ਨਾਲ ਮੰਤਰੀਆਂ ਦੀ ਦਿੱਲੀ ਦੇ ਮੰਤਰੀਆਂ ਦੇ ਵਾਪਸ ਨਾਲ ਮੀਟਿੰਗ ਹੋਈ ਹੈ ਭਗਵੰਤ ਵੀਰ ਦੇ ਦਿਨ ਸੀਗਾ ਭਾਨਾ ਸਿੱਧੂ ਦੀ ਰਾਈ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈਗੀ ਆ ਕੀ ਕਹਿਣਾ ਚਾਹੁੰਦੇ ਲੰਮੀ ਚੌੜੀ ਗੱਲਬਾਤ ਹੋਈ ਹੈ, ਸਾਰੇ ਆਗੂ ਸਾਹਿਬਾਨ ਖੜੇ ਆ। ਅਸੀਂ ਆਥਣ ਤੱਕ ਉਡੀਕ ਰਹੇ ਹਾਂ ਕਿਉਂਕਿ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ ਰਿਹਾਈ ਵਾਲਾ, ਬਿਨਾਂ ਸ਼ਰਤ ਰਿਹਾਈ ਵਾਲੀ ਗੱਲ ਆ। ਸੋ ਇਹ ਆਥਣ ਤੱਕ ਕੀ ਕਰਦੇ ਨੇ ਇਹ ਪ੍ਰਸ਼ਾਸਨ ਨੇ ਦੇਖਣਾ, ਤੇ ਆਥਣ ਤੱਕ ਸਾਡਾ ਉਡੀਕਣਾ। ਉਦੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਅਸੀਂ ਮੁਨਾਸਬ ਨਹੀਂ ਸਮਝਦੇ ਕਿਉਂਕਿ 10 ਤਰੀਕ ਹਾਲੇ ਲੰਘੀ ਨਹੀਂ, ਹਾਲੇ 12 ਵਜੇ ਤੱਕ ਦਾ ਸਮਾਂ ਹੈਗਾ। ਉਡੀਕਦੇ ਆ, ਨਹੀਂ ਅਗਲਾ ਪ੍ਰੋਗਰਾਮ ਅਸੀਂ ਦੁਬਾਰਾ ਫਿਰ ਦੱਸ ਦਿਆਂਗੇ। ਹੁਣ ਕੋਈ ਫੈਸਲਾ ਹੋਇਆ ਜੀ ਇੱਥੇ? ਨਹੀਂ ਹਲੇ ਫਿਲਹਾਲ ਇੱਥੇ ਰੱਖਣ ਦਾ ਕੋਈ ਖਾਸ ਵਜ੍ਹਾ ਸੀ ਜਿਵੇਂ ਕਈ ਕਹਿ ਰਹੇ ਵੀ ਉੱਥੇ ਰੱਖਣੀ ਜਾਂ ਬਰਨਾਲੇ ਸਾਈਡ? ਚਲੋ ਇਹ ਤਾਂ ਪ੍ਰਸ਼ਾਸਨ ਦਾ ਹੁੰਦਾ ਹੀ ਆ ਨਾ, ਇੱਥੇ ਆ ਜਾਓ ਜੀ, ਉੱਥੇ ਆ ਜਾਓ ਜੀ, ਮੀਟਿੰਗਾਂ ਕਰਨੀਆਂ ਜੀ, ਕਈ ਮੀਟਿੰਗਾਂ ਹੋ ਗਈਆਂ। ਇਹ ਤਾਂ ਉਹਦੇ ਵਿੱਚ ਸਾਡਾ ਸੀਗਾ ਪ੍ਰੋਗਰਾਮ ਜਿਹੜਾ ਅਸੀਂ ਇੱਥੇ ਫੂਲ ਦਾ ਕੀਤਾ। ਸਾਨੂੰ ਜਿਹੜੇ ਜਿਵੇਂ ਤੁਹਾਨੂੰ ਪਤਾ ਹੈ ਕਿ 13 ਫਰਵਰੀ ਵਾਲੇ 'ਚ ਅਸੀਂ ਸਾਰੇ ਰੁੱਝੇ ਹੋਏ ਹਾਂ। ਸਰਜੀਤ ਫੂਲ ਜੀ ਦਾ ਇਹ ਪਿੰਡ ਸੀਗਾ, ਮੈਂ ਵੀ ਇੱਧਰ ਅਸੀਂ ਨੇੜੇ ਤੇੜੇ ਸੀਗੇ। ਰੁਲਦੂ ਸਿੰਘ ਨੂੰ ਵੀ ਅਸੀਂ ਬੇਨਤੀ ਕੀਤੀ, ਇੱਧਰੋਂ ਮਾਨਸਾ ਤੋਂ ਇੱਧਰ ਆਏ ਨੇ। ਅਸੀਂ ਕੀਤਾ ਸੈੱਟ ਇੱਥੇ ਕਿ ਬਰਨਾਲੇ ਸਾਨੂੰ ਜਾਣਾ ਜਿਹੜਾ ਸਮਾਂ ਜ਼ਿਆਦਾ ਲੱਗਣਾ, ਇੱਥੇ ਫੂਲ ਅਸੀਂ ਕੀਤਾ। ਮੰਗਾਂ ਕਿਹੜੇ ਅਧਿਕਾਰੀ ਇੱਥੇ ਪਹੁੰਚੇ? ਮੰਗ ਤਾਂ ਕੋਈ ਹੈ ਹੀ ਨਹੀਂ, ਮੰਗ ਉਹੀ ਆ ਵੀ ਰਿਹਾ ਕਰਨ ਦੀ ਇਕੱਲੀ? ਨਹੀਂ ਜੀ, 3 ਮੰਗਾਂ ਜੀ। ਅੱਛਾ। ਪਹਿਲੀ ਰਿਹਾ ਕਰਨ ਵਾਲੀ, ਦੂਜੀ ਜਿਹੜੀ ਹੈਗੀ ਹੈ ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਦੀ ਗ੍ਰਿਫਤਾਰੀ ਕੀਤੀ ਹੈ ਉਹ ਸਾਰੇ ਦੇ ਸਾਰੇ ਰਿਲੀਜ਼ ਕਰਨ ਵਾਲੀ 3 ਤਰੀਕ ਨੂੰ। ਤੀਜੀ ਜੋ ਉੱਥੇ ਨੁਕਸਾਨ ਕੀਤਾ, ਕੋਈ ਵਹੀਕਲ ਭੰਨਿਆ, ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੀ, ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨ ਦੀ। ਇਹ 3 ਮੰਗਾਂ ਤੇ ਲਿਖਤੀ ਸਮਝੌਤਾ ਹੋਇਆ, ਸਾਈਨ ਹੋਇਆ ਦੋਨੇ ਤਰ੍ਹਾਂ ਦੇ। ਤਿੰਨੇ ਹੀ ਮੰਗਾਂ ਹੁਣ ਹੈਗੀ ਵੀ ਜੇ ਤਿੰਨੇ ਮੰਗਾਂ ਦਾ ਨਿਪਟਾਰਾ ਆਥਣ ਤੱਕ ਹੋ ਜਾਂਦਾ, ਅਸੀਂ ਆਥਣ ਤੱਕ ਵੇਟ ਕਰਾਂਗੇ ਸ਼ਾਮ ਤੱਕ, ਫਿਰ ਓਕੇ ਹੈ। ਜੇ ਨਿਪਟਾਰਾ ਤਿੰਨਾਂ ਦਾ ਨਹੀਂ ਹੁੰਦਾ ਕੋਈ, ਫਿਰ ਗਾਹਾਂ ਜਿਹੜਾ ਅਸੀਂ ਦੁਬਾਰੇ ਬੈਠ ਕੇ ਫਿਰ ਗਾਹਾਂ ਕਰਾਂਗੇ। ਤਿੰਨੇ ਜ਼ਰੂਰੀ ਹੈ ਵੀ ਇੱਕ ਅੱਧੀ ਮੰਗਣ ਲਈ ਤਾਂ ਵੀ ਕੋਈ ਨਹੀਂ ਚੱਲਦਾ? ਨਹੀਂ ਜੀ, ਕੋਈ ਤਿੰਨੇ ਜ਼ਰੂਰੀ ਹੈ। ਕਿਹੜੇ ਜੀ ਇੰਨਾ ਟਾਈਮ ਤਿੰਨੇ ਜੀ ਇੰਨਾ ਟਾਈਮ ਕਿਉਂ ਲੈ ਰਿਹਾ ਪ੍ਰਸ਼ਾਸਨ ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ? ਤਿੰਨਾਂ ਦੇ ਪੁੱਛਦੇ ਹੋ ਤੁਸੀਂ? ਤਿੰਨਾਂ ਦਾ ਮੈਂ ਦੱਸਦਾ, ਪਹਿਲਾਂ ਤਾਂ ਹੈਗਾ ਵੀ ਅੱਜ 10 ਤਰੀਕ ਨੂੰ ਉਹਦੀ ਰਿਹਾਈ ਹੋਵੇ। ਦੂਜੀ ਸੈਕੰਡ ਹੈਗੀ ਹੈ ਵੀ ਜਿਹੜੇ ਉਸ ਦਿਨ 3 ਤਰੀਕ ਨੂੰ ਕੋਈ ਜੇ ਨਵਾਂ ਪਰਚਾ ਪਾਇਆ ਕੋਈ ਜਾਂ ਕੋਈ ਬੰਦੇ ਅਰੈਸਟ ਕੀਤੇ ਆ, ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ। ਤੇ ਤੀਜਾ ਜਿਹੜਾ ਹੈਗਾ ਜਿਹੜਾ ਨੁਕਸਾਨ ਕਿ ਉਹ ਹੋਇਆ ਕਿਸੇ ਦਾ ਵੀ, ਕਿਸੇ ਵਹੀਕਲ ਦਾ ਨੁਕਸਾਨ ਹੋਇਆ, ਕਿਸੇ ਕੈਮਰੇ ਦਾ ਨੁਕਸਾਨ ਹੋਇਆ, ਉਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ। ਇਹ 3 ਮੰਗਾਂ ਸਰ ਜੀ ਤੁਸੀਂ ਪ੍ਰਸ਼ਨ ਕਰਿਆ ਪ੍ਰਸ਼ਾਸਨ ਨੂੰ ਵੀ ਜਦੋਂ ਲਿਖਤੀ ਹੋ ਗਿਆ ਸੀ ਫਿਰ ਅੱਜ ਵਾਲੀ ਮੀਟਿੰਗ ਦਾ ਕਰਦੇ ਜੀ ਗੱਲ ਬੰਦਾ ਸੀ? ਮੈਂ ਕਰਦਾ। ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਸਾਡੀ ਚੌਥੀ ਮੀਟਿੰਗ ਹੈ। 2 ਤਾਂ ਉਦੋਂ ਪਹਿਲਾਂ ਹੀ ਹੋ ਗਈ ਸੀ, ਬਰਨਾਲੇ ਇੱਕ ਦਿਨ ਪਹਿਲਾਂ ਹੋ ਗਈ, ਦੂਜੇ ਦਿਨ ਮੀਟਿੰਗ ਹੋਈ। ਫਿਰ ਲੱਖਾ ਜੀ ਨਾਲ ਉੱਥੇ ਹੀ ਦੇਖਿਆ 3 ਤਰੀਕ ਨੂੰ ਉੱਥੇ ਮੀਟਿੰਗ ਹੋਈ, ਵੱਡੀ ਮੀਟਿੰਗ ਹੋਈ ਹੈ ਜੀ ਕਿਉਂਕਿ ਲੋਕਾਂ ਦੇ ਇਕੱਠ 'ਚ। ਅੱਜ ਚੌਥੀ ਮੀਟਿੰਗ ਹੈ। ਮੈਂ ਆਸ ਰੱਖਦਾ ਵੀ ਇਹਦੇ ਚੰਗੇ ਨਤੀਜੇ ਨਿਕਲਣਗੇ। ਮੈਂ ਆਪਦੇ ਵੱਲੋਂ ਪ੍ਰਸ਼ਾਸਨ ਨੇ ਅੱਜ ਭਰੋਸਾ ਚੰਗੇ ਮੇਰੀ ਗੱਲ, ਮੈਂ ਕੁਝ ਨਹੀਂ ਕਹਿਣਾ, ਚੰਗੇ ਨਤੀਜੇ ਨਿਕਲਣਗੇ, ਚੰਗੇ ਸੋਚਿਆ ਜਾਊਗਾ, ਚੰਗਾ ਹੀ ਹੋਊਗਾ। ਨਹੀਂ ਪ੍ਰਸ਼ਾਸਨ ਨੂੰ ਤੁਸੀਂ ਇਹ ਸਵਾਲ ਤਾਂ ਕੀਤਾ ਹੋਊਗਾ ਜਦੋਂ ਉੱਥੇ ਲਿਖਤੀ ਰਿਬੜ ਗਿਆ ਸੀ ਤਾਂ ਅੱਜ ਵਾਲੀ ਮੀਟਿੰਗ ਦਾ ਕੀ ਤੁਕ ਹੈ? ਦੇਖੋ ਜੋ ਅੰਦਰ ਤਾਂ ਲਾਂਬੋ ਲਾਂਬੀ ਹੁੰਦੇ ਹੀ ਹੁੰਦੇ ਆ, ਸਾਰਾ ਕੁਝ ਹੀ ਹੁੰਦਾ ਹੈਗਾ। ਉਹ ਗਿਲਾ ਵੀ ਰੱਖਦੇ ਹੁੰਦੇ ਆ, ਸਾਰਾ ਕੁਝ ਰੱਖਿਆ ਕਰਦੇ ਆ। ਮੇਰਾ ਕਹਿਣ ਦਾ ਮਤਲਬ ਚੰਗੇ ਨਤੀਜੇ ਨਿਕਲਣਗੇ। ਜੇ ਨਾ ਮੰਨੇ ਜੀ ਫਿਰ ਅਸੀਂ ਕਿਹੜਾ ਮੱਕੀ ਗੁੱਡਣੀ ਇਸੇ ਕੰਮ ਤੇ ਆ। ਅਸੀਂ ਕਿਤੇ ਨਾ ਸਾਰੇ ਖੜਿਆ ਇਸੇ ਕੰਮ ਤੇ ਅਸੀਂ ਵੀ ਜੇ ਪ੍ਰਸ਼ਾਸਨ ਨੇ 13 ਨੂੰ ਉਧਰ ਵੀ ਸੰਘਰਸ਼ ਚੱਲਣਾ ਦਿੱਲੀ ਕੋਈ ਗੱਲ ਨਹੀਂ, ਅਸੀਂ 16 ਨੂੰ ਬੰਦ ਵੀ ਕਰ ਰਹੇ ਹਾਂ। ਮੇਰੀ ਗੱਲ ਸੁਣ ਕੇ 18 ਨੂੰ ਸਾਡੀ ਫੇਰ ਮੀਟਿੰਗ ਹੈ ਸਾਡੇ ਮੋਰਚੇ ਦੀ। ਤੇ ਅਸੀਂ ਕਿਹੜਾ ਘਰੇ ਬੈਠੇ ਇਸੇ ਕੰਮ ਤੇ ਕੋਈ ਫਰਕ ਨਾ। ਲੋਕ ਸਾਡੇ ਨਾਲ ਨੇ, ਨੌਜਵਾਨ ਸਾਡੇ ਨਾਲ ਨੇ, ਨੌਜਵਾਨੀ ਹੈਗੀ ਤੁਹਾਨੂੰ ਹੈ। ਬੇਨਤੀ ਆ ਏਜੰਡੇ ਨਾ ਚਲਾਓ, ਸ਼ਾਸ਼ਾਂ ਤਹਿਤ ਇਹ ਪੱਤਰਕਾਰੀ ਨਹੀਂ ਹੁੰਦੀ, ਠੀਕ ਆ ਨਾ। ਬਹੁਤ ਬੰਦਿਆਂ ਨੇ ਏਜੰਡੇ ਚ ਲਾਏ ਮਿੱਥ ਕੇ, ਉਹ ਤਾਂ ਜੀ ਐ ਹੋ ਜਾਊਗਾ ਜੀ, ਸ਼ੱਕੀ ਆ ਜੀ। ਅਸੀਂ ਬੋਲੇ ਕੁਛ 10 ਤਾਂ ਇੱਕੋ ਯਾਰ, ਅਸੀਂ ਭੱਜ ਗਏ, ਅਸੀਂ ਵੀ ਖੜੇ ਆ, ਲੜਾਂਗੇ, ਠੀਕ ਆ ਨਾ। ਬਾਕੀ ਕੱਲਾ ਭਾਨੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ, ਭਾਨੇ ਨੂੰ ਪਰਚੇ ਰੱਦ ਕਰਾਉਣ ਦਾ ਵੀ ਹੈ। ਤਲਵਾਰੋਂ ਵੀ ਲਮਕੀ ਗਈ, ਫਿਰ ਗੱਲ ਤਾਂ ਉੱਥੇ ਖੜੀ ਹੈ ਨਾ। ਕਹਾਂ ਪਰਚੇ ਰੱਦ ਕਰਾ ਕੇ ਉਹਦੀ ਕੈਂਸਲੇਸ਼ਨ ਭਰ ਕੇ ਉਹ ਕੋਰਟ 'ਚ ਕਿਵੇਂ ਲਿਜਾਣੇ ਆ, ਉੱਥੋਂ ਰੱਦ ਕਰਾਉਣੇ ਆ, ਗੱਲ ਉੱਥੋਂ ਤੱਕ ਖੜੀ ਆ। ਅਸੀਂ ਉੱਥੋਂ ਤੱਕ ਖੜੇ ਆ। ਕਿਹੜੇ ਅਧਿਕਾਰੀਆਂ ਨਾਲ ਗੱਲ ਹੋਈ? ਕਿਹੜੇ ਅਧਿਕਾਰੀ ਪੁਲਿਸ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਮੀਟਿੰਗ? ਇੱਥੇ ਤਾਂ ਐਸਐਸਪੀ ਬਠਿੰਡਾ, ਐਸਪੀ ਬਠਿੰਡਾ। ਬਈ ਜੀ ਇੱਕ ਜਿਹੜਾ ਬੜਵਾਰ ਟੋਲ ਪਲਾਜ਼ੇ ਵਾਲੇ ਮਾਮਲੇ ਨੂੰ ਲੈ ਕੇ ਧਨੌਲੇ ਹੀ ਪਰਚਾ ਹੋਇਆ ਸੀਗਾ, ਉਸ ਤੋਂ ਬਾਅਦ ਤੁਹਾਡੀ ਪ੍ਰੈਸ ਕਾਨਫਰੰਸ ਵੀ ਹੁੰਦੀ ਆ, ਉਹਦੇ ਤੇ ਕੋਈ ਗੱਲਬਾਤ ਹੋਈ? ਉਹੀ ਆ ਗੱਲ, ਖਾਰਜ ਹੋਊਗਾ ਉਹ। ਖਾਰਜ ਜਿੰਨਾ ਚਿਰ ਨਹੀਂ ਹੁੰਦਾ ਉਹਨਾਂ ਚਿਰ ਕੋਈ ਨਿਬੇੜਾ ਨਹੀਂ ਹੋਊਗਾ ਜੀ। ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ 3 ਤਰੀਕ ਨੂੰ ਕੋਈ ਪਰਚਾ ਹੋਇਆ ਉਹ ਵੀ ਵਿੱਚੇ ਹੀ ਆ ਇਹਦੇ, ਉਹ ਐ ਨਹੀਂ ਵੀ ਪਾਸੇ ਆ ਉਹ। ਬਾਕੀ ਜਿਹੜਾ ਜਿਵੇਂ ਏਜੰਡਾ ਚਲਾਉਣ ਵਾਲੀ ਲੱਖੇ ਨੇ ਗੱਲ ਕੀਤੀ ਹੈ ਵੀ ਜਿਹੜਾ ਇਹ ਜਾਂ ਵੀ ਜੀ ਇਹ ਫਲਾਨਾ ਬੰਦਾ ਕਿਵੇਂ ਪਹੁੰਚ ਗਿਆ, ਸਰਜੀਤ ਕਿਵੇਂ ਪਹੁੰਚ ਗਿਆ, ਲੱਖਾ ਕਿਵੇਂ ਪਹੁੰਚ ਗਿਆ, ਬਾਕੀ ਨਹੀਂ ਪਹੁੰਚ ਸਕੇ, ਇਹ ਕੋਈ ਮੈਨੂੰ ਲੱਗਦਾ ਵੀ ਸ਼ੱਕ ਖੜਾ ਕਰਨਾ ਵੀ ਦਾ ਭਾਵ ਫਿਰ ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਗਏ ਅਸੀਂ ਤਾਂ ਭਾਵ ਮੈਂ ਗਿਆ, ਕਾਕਾ ਕੋਰੜਾ ਗਿਆ, ਲੱਖਾ ਗਿਆ,
ਉਧਰ ਆਪਣਾ ਜਸਵਿੰਦਰ ਲੌਂਗੋਵਾਲ ਗਿਆ। ਮਤਲਬ ਜੇ ਕੋਈ ਜਾਵੜੇ ਆਪਣੀ ਹਿੰਮਤ ਨਾਲ ਆਪਣੀ ਚੌਕਸੀ ਨਾਲ ਜਾਵੜਿਆ, ਪਾਸੇ ਆਸੇ ਦੀ ਹੋ ਕੇ ਜਾਵੜਿਆ, ਫਿਰ ਉਹਨੂੰ ਐ ਨਾ ਤਾਂ ਬਣਾਓ ਨਾ ਵੀ ਉਹ ਸਰਕਾਰ ਨਾਲ ਮਿਲਿਆ ਹੋਇਆ ਉਹ। ਸੋ ਇਹੋ ਜਿਹਾ ਮੈਨੂੰ ਲੱਗਦਾ ਵੀ ਜੇ ਮੀਡੀਆ 'ਚ ਚੱਲਦਾ ਹੈ ਉਹਦਾ ਨੁਕਸਾਨ ਹੁੰਦਾ, ਉਹਦਾ ਪਬਲਿਕ ਨੂੰ ਨੁਕਸਾਨ ਹੁੰਦਾ ਉਹਦਾ। ਸਾਡੀ ਬੇਨਤੀ ਹੈ ਵੀ ਕਿੰਨੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਅੱਜ ਸ਼ਾਮ 12 ਵਜੇ ਤੱਕ ਨੂੰ ਦੇਖੋ ਜੀ 10 ਤਰੀਕ ਜਿਹੜੀ ਖਤਮ ਹੋਊਗੀ, ਰਾਤ ਦੇ 12 ਵਜੇ ਖਤਮ ਹੁੰਦੀ ਹੈ। ਜੇ 12 ਵਜੇ ਨੂੰ ਰਿਹਾਈ ਹੋਊਗੀ ਤਾਂ ਸਮਝੌਤਾ ਲਾਗੂ ਹੋ ਗਿਆ, ਜੇ ਰਾਤ ਦੇ 12 ਵਜੇ ਤੱਕ ਰਿਹਾਈ ਨਹੀਂ ਹੁੰਦੀ ਫਿਰ ਸਮਝੌਤੇ ਤੋਂ ਭੱਜ ਗਈ। ਠੀਕ ਹੈ ਜੀ, ਥੈਂਕ ਯੂ। ਪੰਜਾਬ ਦਾ ਅੱਜ ਅਹਿਮ ਮੁੱਦਾ ਬਣਿਆ ਹੋਇਆ ਭਾਨਾ ਸਿੱਧੂ। ਪੰਜਾਬ ਦੇ ਵਿੱਚੋਂ ਭਾਨਾ ਸਿੱਧੂ ਨੂੰ ਚੁੱਕਿਆ ਜਾਂਦਾ ਤੇ ਵੱਡਾ ਇਕੱਠ ਹੁੰਦਾ, ਕਲੈਸ਼ ਹੁੰਦਾ ਤੇ ਉਸ ਤੋਂ ਬਾਅਦ 18 ਬੰਦਿਆਂ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ ਤੇ ਅੱਜ ਜਾਣੀ ਕਿ 10 ਤਰੀਕ ਨੂੰ ਭਾਨਾ ਸਿੰਘ ਸਿੱਧੂ ਨੂੰ ਛੱਡਣ ਦੀ ਜਿਹੜੀ ਕਿ ਲਿਖਤੀ ਰੂਪ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਨਾਲ ਪ੍ਰਸ਼ਾਸਨ ਨੇ ਗੱਲਬਾਤ ਕੀਤੀ ਸੀ। ਸਾਡੇ ਨਾਲ ਕਾਕਾ ਸਿੰਘ ਕੋਰੜਾ ਸਿੱਧੂਪੁਰ ਤੋਂ ਮੌਜੂਦ ਨੇ, ਉਸ ਦਿਨ ਵੀ ਵਿੱਚ ਸ਼ਾਮਲ ਸੀ ਤੇ ਅੱਜ ਵਾਲੀ ਮੀਟਿੰਗ ਦੇ ਵਿੱਚ ਵੀ ਸ਼ਾਮਲ ਨੇ। ਕੋਰੜਾ ਸਾਹਿਬ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਬੇਬੀ ਚੈਨਲ ਦਾ ਕਿ ਲਗਾਤਾਰ ਤੁਹਾਨੂੰ ਸਾਰੀ ਗੱਲ ਦਾ ਪਤਾ ਹੈ। ਤੁਸੀਂ ਮੈਨੂੰ ਲੱਗਦਾ ਵੀ ਪਿੰਡ ਕੋਟਦੋਨਾ ਦੇ ਵਿੱਚੋਂ ਹੀ ਜਿੰਨੇ ਆਪਾਂ ਪ੍ਰੋਗਰਾਮ ਦਿੱਤੇ ਆ, 2 ਪ੍ਰੋਗਰਾਮ ਹੋ ਚੁੱਕੇ ਆ ਭਾਨਾ ਸਿੱਧੂ ਦੇ ਹੱਕ ਦੇ ਵਿੱਚ। ਜਿਹੜੇ ਪੰਜਾਬ ਦੇ ਲੋਕ ਗਏ ਨੇ ਉਹ ਸਾਰਾ ਤੁਹਾਨੂੰ ਪਤਾ ਹੈ। ਆਪਣਾ ਕੋਟਦੋਨਾ ਦੇ ਵਿੱਚ ਇੱਕ ਮੀਟਿੰਗ ਹੋ ਗਈ ਸੀ, ਸਾਰੀਆਂ ਫੋਰਮਾਂ ਦੇ ਜਿਹੜੇ ਉੱਥੇ ਪਹੁੰਚੇ ਸੀ, ਪਿੰਡ ਦੀ ਪੰਚਾਇਤ ਦੀ, ਉਹਦੇ ਪਰਿਵਾਰ ਦੀ। ਉੱਥੇ ਇੱਕ ਐਲਾਨ ਕੀਤਾ ਸੀ ਕਿ ਅਸੀਂ 5 ਤਰੀਕ ਨੂੰ ਸੰਗਰੂਰ ਦੇ ਵਿੱਚ ਉਹਦੀ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ। ਪਰ ਉਹਦੇ ਜਿਹੜੇ ਭਾਨਾ ਸਿੱਧੂ ਦੇ ਪਰਚੇ ਸੀ ਉਹ 3 ਸੀਗੇ, ਚੌਥੇ ਬਾਰੇ ਸਾਨੂੰ ਨਹੀਂ ਸੀ ਜਾਣਕਾਰੀ। ਜਦੋਂ ਅੱਜ ਸ਼ਾਮ ਨੂੰ ਸਾਰੇ ਲੀਡਰ ਘਰੇ ਆਏ ਆ, ਵਰਕਰ ਲੋਕ ਗਏ ਨੇ, ਲੋਕਾਂ ਦੇ ਵਿੱਚ ਇਹ ਰੋਸ ਹੋਇਆ ਕਿ ਇਹ ਬੜਾ ਇਕੱਠ ਦਾ ਅਸਰ ਦੂਜੇ ਲੁੱਟ ਹੋਇਆ। ਛੱਡਣਾ ਤਾਂ ਭਾਨਾ ਸਿੱਧੂ ਨੂੰ ਰਿਹਾ ਕਰਨਾ ਚਾਹੀਦਾ ਸੀ, ਉਲਟਾ ਉਹ 'ਤੇ ਪਰਚਾ ਹੋ ਗਿਆ। ਤਾਂ ਉਹਦੀ ਅਸੀਂ ਦੁਬਾਰਾ ਫਿਰ ਮੀਟਿੰਗ ਕਰਕੇ ਫੈਸਲਾ ਕੀਤਾ ਕਿ ਇਹਨੂੰ ਫੌਰੀ ਇਹਨੂੰ ਜਿਹੜੀ 5 ਵਾਲੀ ਆ ਉਹਨੂੰ 3 ਕੀਤਾ ਜਾਵੇ। ਉਹ ਅਸੀਂ 3 ਦੀ ਡੇਟ ਦਾ ਐਲਾਨ ਕੀਤਾ। 3 ਦੀ ਤੁਹਾਨੂੰ ਸਾਰਾ ਹੀ ਪਤਾ ਵੀ ਜਿਹੜੇ ਸਰਕਾਰ ਨੇ ਪੂਰਾ ਜ਼ੋਰ ਲਾਇਆ ਰੋਕਣ ਦਾ। ਸ਼ਾਮ ਤੱਕ ਵੀ ਕੋਈ ਕਿਸਾਨ ਜਾਂ ਕੋਈ ਵਰਕਰ ਜਾਂ ਕੋਈ ਨੌਜਵਾਨ ਜਿਹੜਾ ਉਹਦੀ ਹਮਾਇਤ 'ਤੇ ਜਾਂਦਾ ਭਾਨਾ ਸਿੱਧੂ ਸੰਗਰੂਰ ਨਾ ਪਹੁੰਚ ਸਕੇ। ਪਰ ਲੋਕ ਰੋਕਾਂ ਜਿੰਨੀਆਂ ਵੀ ਇਹਨਾਂ ਨੇ ਲਾਈਆਂ ਤੋੜ ਕੇ, ਲੋਕ ਕਣਕਾਂ ਵਿੱਚ ਦੀ, ਸੋਇਆਂ ਕੱਸੀਆਂ ਦੇ ਵਿੱਚ ਦੀ ਹੁੰਦੇ ਹੋਏ ਆਪਦੇ ਵਹੀਕਲ ਭੰਨ ਤੋੜ ਕਰਵਾ ਕੇ ਜਾਣੇ ਸੰਗਰੂਰ ਦੇ ਮੁੱਖ ਮੰਤਰੀ ਦੀ ਕੋਠੇ 'ਤੇ ਜਿਹੜਾ ਘਿਰਾਓ ਦੇ ਪ੍ਰੋਗਰਾਮ 'ਚ ਸਫਲ ਹੋਏ, ਪ੍ਰੋਗਰਾਮ ਕਰਨ 'ਚ ਕਾਮਯਾਬ ਰਹੇ। ਉਹਦੇ ਇੱਕ ਸ਼ਾਮ ਨੂੰ ਸਾਡੇ ਕੋਲ ਜਿਹੜਾ ਸਮਝੌਤੇ ਦੀ ਗੱਲ ਕੀਤੀ ਤੁਸੀਂ, ਉਹਦੇ ਇੱਕ ਸਮਝੌਤਾ ਹੋਇਆ ਸੀਗਾ ਕਿ ਜਿੰਨੇ ਉਹਤੇ ਪਰਚੇ ਆ ਜਾਣੇ ਬਿਨਾਂ ਸ਼ਰਤ ਰਿਹਾ ਵਾਲੀ ਗੱਲ। ਅਸੀਂ ਉਹਨੂੰ ਕਿਹਾ ਸੀ ਵੀ ਅਸੀਂ ਕੋਈ ਉਹ ਨਹੀਂ ਕਰਨਾ, ਸਾਨੂੰ ਬੰਦੇ 10 ਤਰੀਕ ਨੂੰ ਆਉਣਾ ਚਾਹੀਦਾ ਬਾਹਰ। ਇਹ ਅੱਜ ਉਹੀ ਜਿਹੜੀ ਸਾਡੀ ਮੁੜ ਕੇ ਅੱਜ ਫੂਲ ਦੇ ਰਾਮਪੁਰਾ ਫੂਲ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ, SSP ਜਿਹੜਾ ਗਿੱਲ ਆਪਣਾ ਬਠਿੰਡੇ ਦਾ, ਉਹਨੇ ਜ਼ਿੰਮੇਵਾਰੀ ਲੈਤੀ ਆ ਕਿ ਹੁਣ ਤੁਹਾਨੂੰ ਤਾਹਾਂ ਕਿਸੇ ਹੋਰ ਉੱਚ ਅਧਿਕਾਰੀ ਨਾਲ ਗੱਲ ਲੋੜ ਨਹੀਂ ਕਰਨੀ, ਮੈਂ ਜ਼ਿੰਮੇਵਾਰੀ ਲੈਣਾ। ਅਸੀਂ ਆ ਕੇ ਵੀ ਜ਼ਿੰਮੇਵਾਰੀ ਤਾਂ ਲੈਣੀ, ਕੋਈ ਲੋੜ ਹੀ ਨਹੀਂ। ਤੁਹਾਡੇ ਸਾਈਨ ਹੋਇਆ, ਸਾਡੇ ਸਾਈਨ ਹੋਇਆ। ਮੈਂ ਤਾਂ ਇੱਥੋਂ ਤੱਕ ਸ਼ਬਦ ਕਹੇ ਅੰਦਰ ਕਿ ਸਾਡੇ ਤੁਸੀਂ ਕੋਰੇ 'ਤੇ ਕਰਵਾ ਲਏ ਯਾਰ, ਉਹਨੂੰ ਅਮਲ ਦੇ ਵਿੱਚ ਲਿਆਓ। ਤਾਂ 10 ਤਰੀਕ ਤੱਕ ਦਾ ਉਹਨਾਂ ਨੇ ਸਾਨੂੰ ਹੁਣ 12 ਵਜੇ ਤੱਕ ਦਾ 11 ਵਜੇ ਤੱਕ ਦਾ ਸਮਾਂ ਦਿੱਤਾ ਕਿ ਕੱਲ੍ਹ ਨੂੰ ਐਤਵਾਰ ਹੈ, ਛੁੱਟੀਆਂ ਹੈ। ਇਹ ਉਹਨਾਂ ਨੇ ਆਪਦਾ ਜਿਹੜਾ ਸਮਾਂ ਲੱਗਿਆ 2-2.5 ਘੰਟੇ ਲੱਗਿਆ। ਇਸ ਕਰਕੇ ਅਸੀਂ ਆਖਿਆ ਵੀ ਦੇਖੋ ਜਦੋਂ ਸਰਕਾਰ ਛੱਡਣ 'ਤੇ ਆ ਜਾਏ ਉਹ ਐਤਵਾਰ ਨੂੰ ਵੀ ਛੱਡ ਦਿੰਦੀ ਹੁੰਦੀ ਹੈ, ਕੋਈ ਰੌਲਾ ਨਹੀਂ ਗਾ। ਤੁਸੀਂ ਇਹਨੇ ਸਾਰੇ ਜੱਜਾਂ ਤੋਂ ਜਿਹੜੇ ਸਾਈਨ ਕਰਵਾਉਣੇ, ਸਾਰਾ ਕੁਛ ਇਹਨਾਂ ਦੇ ਘਰ ਤੁਹਾਡੇ ਕੋਲ ਆ। ਉਹ ਹੁਣ ਗਏ ਨੇ ਸਾਡੇ ਨਾਲ ਗੱਲਬਾਤ ਕਰਕੇ। ਮੈਨੂੰ ਇਹ ਲੱਗਦਾ ਵੀ ਵਧੀਆ ਮਾਹੌਲ ਦੇ ਵਿੱਚ ਜਿਹੜੀ ਉਹ ਗੱਲ ਹੋਈ ਹੈ। ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਸ਼ਾਮ ਤੱਕ ਉਹ ਜਿਹੜਾ ਰਿਜ਼ਲਟ ਹੈ ਆ ਜਾਊਗਾ। ਜਿਹੜੇ 2-3 ਕੇਸਾਂ ਦੇ ਜਿਹੜੇ ਅਸੀਂ ਕਿਹਾ ਵੀ ਜਿਹੜੇ 5 ਕੇਸ ਉੱਤੇ ਉਹ ਕੈਂਸਲ ਕਰੋ, ਕਿਵੇਂ ਕਰੋ, ਸਾਨੂੰ ਨਹੀਂ, ਲੋਕਾਂ ਦੇ ਵਿੱਚ ਇਹ ਆ ਜਾਣਾ ਚਾਹੀਦਾ ਕਿ ਆ ਜਿਹੜੇ ਪਰਚੇ ਆ ਕੈਂਸਲ ਹੋ ਗਏ। ਖਾਸ ਕਰਕੇ ਜਿਹੜਾ ਉਹ ਆਪਣਾ 3 ਤਰੀਕ ਨੂੰ ਜਿਹੜਾ ਪਰਚਾ ਦਰਜ ਹੋ ਜਾਂਦਾ, 3 ਤਰੀਕ ਨੂੰ ਇੱਕ ਕਲੈਸ਼ ਹੁੰਦਾ, ਉਸ ਤੋਂ ਬਾਅਦ ਇੱਕ ਇਹ ਸਾਹਮਣੇ ਆਉਂਦਾ ਰਿਪੋਰਟ ਦੇ ਵਿੱਚ, FIR ਦੇ ਵਿੱਚ, ਕਿ ਇੱਕ ਪੁਲਿਸ ਦੇ ਨੌਜਵਾਨ ਦੇ ਉੱਪਰ ਹਮਲਾ ਕੀਤਾ ਗਿਆ ਤੇਜ਼ਧਾਰ ਹਥਿਆਰ ਦੇ ਨਾਲ। ਹਾਲਾਂਕਿ ਉਹ ਸਾਰਾ ਬਿਆਨ ਆ ਰਿਪੋਰਟ ਸਾਹਮਣੇ ਆ ਜਾਂਦੀ ਹੈ। 18 ਬੰਦਿਆਂ ਤੋਂ ਬਾਅਦ 150 ਤੋਂ 200 ਬੰਦੇ ਦੇ ਉੱਪਰ ਅਣਪਛਾਤੇ ਦੇ ਉੱਪਰ ਜਿਹੜਾ ਪਰਚਾ ਦਰਜ ਕਰ ਦਿੱਤਾ ਜਾਂਦਾ। ਉਸ ਨੂੰ ਲੈ ਕੇ ਵੀ ਕੋਈ ਚਰਚਾ ਹੋਈ? ਹਾਂ, ਉਹ ਤਾਂ ਜ਼ਰੂਰੀ ਸੀ ਉਹ ਚਰਚਾ ਹੋਣੀ ਕਿ ਜਿਹੜਾ 3 ਤਰੀਕ ਨੂੰ ਹੋਇਆ, ਚਾਹੇ ਉਹ ਇੱਧਰੋਂ ਪੁਲਿਸ ਵੱਲੋਂ ਹੋਇਆ, ਚਾਹੇ ਇੱਧਰੋਂ ਸਾਡੇ ਨੌਜਵਾਨਾਂ ਵੱਲੋਂ ਹੋਇਆ, ਕਿਸੇ ਜਾਂ ਸਾਡੇ ਕਿਸਾਨ ਆਗੂ ਜਾਂ ਸਾਡੇ ਵਰਕਰਾਂ ਵੱਲੋਂ, ਉਹ ਜਦੋਂ ਹੱਥੋਂ ਪਾਈ ਜਦੋਂ ਰੋਕਦੇ ਸੀ ਗਾਹਾਂ ਵਧਣ 'ਚ ਹੋਇਆ। ਪਰ ਅਸੀਂ ਇਹ ਕੀਤਾ ਕਿ ਤੁਸੀਂ ਭਾਨਾ ਸਿੱਧੂ 'ਤੇ ਜਿਹੜੀ ਅਸੀਂ ਕੇਸ ਦੀ ਕਰਦੇ ਹੋ, ਤੁਸੀਂ ਉਹਦੇ ਪਰਿਵਾਰ 'ਤੇ ਵੀ ਪਰਚਾ ਕਰਤਾ, ਉਹਦੀਆਂ ਭੈਣਾਂ 'ਤੇ ਵੀ ਪਰਚਾ ਕਰਤਾ, ਉੱਥੋਂ ਦੇ ਸਰਪੰਚ 'ਤੇ ਵੀ ਕਰਤਾ, ਜਾਂ ਉਸ ਮੋਰਚੇ ਦੀ ਜਿਹੜੀ ਹਮਾਇਤ ਦੇ ਵਿੱਚ ਗਏ ਨੇ ਲੋਕ ਉਹਨਾਂ 'ਤੇ ਵੀ ਕਰਤਾ, ਅਣਪਛਾਤਿਆਂ 'ਤੇ ਵੀ ਕਰਤਾ। ਅੱਜ ਇਸ ਜ਼ਿਆਦਾ ਸਾਡੀ ਇਹ ਸੀਗੀ ਕਿ ਪਹਿਲਾਂ ਉਹ ਵੀ ਰੱਦ ਕਰੋ। ਉਹ ਸਾਨੂੰ ਇਹ ਕੀਤੀ
ਹੈ ਕਿ ਆਥਣ ਤੱਕ ਤੁਹਾਨੂੰ ਇਹ ਜਿਹੜੇ ਉਹ ਕੈਸਲਿੰਗ ਭਰ ਕੇ ਆ ਜੂਗੀ ਕਿ ਉਹ ਰੱਦ ਹੋ ਜਾਊਗਾ ਬੜਬੜ ਵਾਲਾ ਜਿਹੜੇ ਮੋਰਚੇ ਦੇ ਵਿੱਚ ਸਾਡੇ ਤੇ ਪਰਚੇ ਹੋਏ ਆ, ਚਾਹੇ ਉਹ ਅਣਪਛਾਤਿਆਂ ਤੇ ਹੋਇਆ, ਚਾਹੇ ਬਾਈ ਨੇਮ ਹੋਇਆ। ਉਹ ਖਾਸ ਕਰਕੇ ਅਸੀਂ ਉਹ ਪਰਿਵਾਰ ਵਾਲਾ ਜ਼ਿਕਰ ਪੂਰਾ ਕੀਤਾ ਐਸਐਸਪੀ ਨਾਲ ਵੀ ਇਹਨੂੰ ਕੈਸਲਿੰਗ ਭਰੋ। ਤੁਸੀਂ 13 ਤਰੀਕ ਨੂੰ ਐਲਾਨ ਕਰੀ ਬੈਠੇ ਹੋ ਕਿ ਦਿੱਲੀ ਜਾਣਾ, ਜੇਕਰ 13 ਤਰੀਕ ਇਸ ਕੇਸ ਦੇ ਵਿੱਚ ਆਉਂਦੀ ਹੈ ਤਾਂ ਫਿਰ ਇੱਧਰਲੀ ਕੀ ਲੜਾਈ ਲੜੋਗੇ ਜਾਂ ਉੱਧਰਲੀ ਲੜਾਈ ਲੜੋਗੇ? ਨਹੀਂ, ਲੜਾਈ ਦੇਖੋ ਸਾਰੀ ਸਾਂਝੀ ਹੈ। ਜੇ ਸਾਡੇ ਨੌਜਵਾਨ ਹੀ ਨਿਰਾਸ਼ ਹੁੰਦੇ ਨੇ, ਨੌਜਵਾਨ ਜੇਲ੍ਹ 'ਚ ਬੈਠੇ ਨੇ, ਤਾਂ ਸਾਡਾ ਉਹ ਥੋੜਾ ਪ੍ਰੋਗਰਾਮ ਫਿੱਕਾ ਪੈ ਸਕਦਾ। ਅਸੀਂ ਜ਼ੋਰ ਇਸੇ ਕਰਕੇ ਦਿੱਤਾ ਕਿ ਉਹ ਜਿਹੜੇ ਨੌਜਵਾਨ ਤੇ ਪਰਚੇ ਪਾਏ ਆ, ਜਦੋਂ ਮੰਨ ਹੀ ਗਈ ਸਰਕਾਰ ਕਿ ਬਦਲਾਖੋਰੀ ਸਿਆਸੀ ਤੌਰ ਤੇ ਪਾਏ ਨੇ ਤਾਂ ਉਹਨੂੰ ਛੱਡ ਦੇਣਾ ਚਾਹੀਦਾ, ਪਰਚੇ ਵਾਪਸ ਰੱਦ ਲੈਣੇ ਚਾਹੀਦੇ। ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ ਦਿੱਲੀ ਨੂੰ 13 ਤਰੀਕ ਨੂੰ। ਸਾਨੂੰ ਉਮੀਦ ਹੈ ਕਿ ਵੱਡੇ ਪੱਧਰ ਤੇ ਨੌਜਵਾਨ 13 ਤਰੀਕ ਨੂੰ ਸਾਡੇ ਨਾਲ ਜਾਣਗੇ, ਹਰ ਹਾਲਤ ਜਾਣਗੇ। ਤੁਸੀਂ ਕਿਹਾ ਕਿ ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ, ਪਹਿਲਾਂ ਦੀ ਤਰ੍ਹਾਂ ਤਾਂ ਨਹੀਂ ਹੋਊਗਾ ਕਿ ਨੌਜਵਾਨ ਤੁਹਾਡੇ ਨਾਲ ਚਲੇ ਜਾਣ? ਤੁਸੀਂ ਕਹਿੰਦੇ ਹੋ ਖਨੌਰੀ ਬਾਰਡਰ ਤੇ ਬਹਿ ਜਾਓ, ਸ਼ੰਭੂ ਬਾਰਡਰ ਤੇ ਬਹਿ ਜਾਓ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਆ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਆ। ਮੈਨੂੰ ਲੱਗਦਾ ਵੀ ਅੱਜ ਜਿਹੜੇ ਉਹ ਹਾਲਾਤ ਆਪਾਂ ਉਸ ਮੋਰਚੇ ਦੀ ਗੱਲ ਕਰਦੇ ਹਾਂ, 13 ਮਹੀਨੇ ਵਾਲੀ ਗੱਲ ਕਰਦੇ ਹਾਂ, ਮੈਨੂੰ ਲੱਗਦਾ ਵੀ ਜਿਹੜੇ ਬਿਆਨਬਾਜ਼ੀ ਹੋਈ ਹੈ, ਹੋ ਸਕਦਾ ਹੁਣ ਤਾਂ ਉਹ ਮੋਰਚੇ ਦੇ ਵਿੱਚੋਂ ਆਟੋਮੈਟਿਕ ਹੀ ਬਾਹਰ ਹੋ ਗਏ ਜਿਹੜਿਆਂ ਦੀ ਬਿਆਨਬਾਜ਼ੀਆਂ ਕੀਤੀਆਂ। ਇਹ ਸਾਫ਼ ਹੋ ਗਿਆ ਕਿ ਕਿਸਾਨੀ ਮੁੱਦਿਆਂ ਤੇ ਉਹ ਸੀਰੀਅਸ ਨਹੀਂ, ਸਿਰਫ ਨੌਜਵਾਨਾਂ ਨੂੰ ਦੇਖਣਾ ਨਹੀਂ ਚਾਹੁੰਦੇ ਜਾਂ ਕਿਉਂ ਬਿਆਨਬਾਜ਼ੀ ਹੋਈ ਹੈ। ਇਹ ਐਤਕੀ ਜਿਹੜੇ ਦੋਨੇ ਫੋਰਮਾਂ ਵੱਲੋਂ ਸਾਡਾ ਪ੍ਰੋਗਰਾਮ ਦਿੱਤਾ ਹੋਇਆ, ਨੌਜਵਾਨਾਂ ਨੂੰ ਅਸੀਂ ਉਹਨਾਂ ਦੀ ਰਾਏ ਦੇ ਨਾਲ ਲੈ ਕੇ ਚੱਲਾਂਗੇ, ਉਹਨਾਂ ਦੇ ਜਿਹੜੀ ਗੱਲਬਾਤ ਡਿਸਕਸ ਕੀਤੀ, ਉਹਨਾਂ ਨੂੰ ਜਿੰਨਾ ਮਾਨ ਸਤਿਕਾਰ ਬਣਦਾ ਹੱਕ ਹੈ ਉਹ ਮਿਲੂਗਾ। ਮੈਨੂੰ ਨਹੀਂ ਲੱਗਦਾ ਕਿ ਪਿਛਲੇ ਮੋਰਚੇ ਵਾਲੇ ਸਵਾਲ ਉੱਠਣਗੇ, ਐਤਕੀ ਨਹੀਂ ਉੱਠਦੇ। ਤਾਂ ਬਹੁਤ ਬਿਆਨਬਾਜ਼ੀ ਹੋ ਰਹੀ ਨੇ, ਐਤਕੀ ਖਾਸ ਹੋ ਰਹੀ ਹੈ ਵੀ ਉਹ ਜਾ ਹੀ ਨਹੀਂ ਰਹੇ। ਇਹ ਤਾਂ ਮੈਂ ਪਹਿਲੀ ਵਾਰ ਵੇਖਿਆ ਪੰਜਾਬ ਸਰਕਾਰ ਰੋਕ ਸਕੇ, ਹਰਿਆਣਾ ਰੋਕੇ, ਕੇਂਦਰ ਰੋਕੇ, ਸਾਨੂੰ ਕੁੱਟੇ, ਸਾਨੂੰ ਮਾਰੇ। ਤੇ ਪਹਿਲੀ ਵਾਰ ਇਹ ਹੋ ਰਿਹਾ ਵੀ ਦੂਜੇ ਖੁਸ਼ ਹੋ ਰਹੇ ਨੇ ਵੀ ਇਹ ਮਰਨਗੇ, ਇਹ ਕੁੱਟੇ ਜਾਣ। ਕੌਣ ਖੁਸ਼ ਹੋ ਰਿਹਾ? ਇਹ ਜਿਹੜਿਆਂ ਦੇ ਬਿਆਨਬਾਜ਼ੀ ਆ ਰਹੀ ਹੈ ਦੂਜੇ ਮੋਰਚੇ ਵਾਲੇ, ਜਿਹੜੇ ਇਸ ਮੋਰਚੇ ਦੇ ਵਿੱਚ ਸੀ, ਜਿਹੜੇ ਅਸੀਂ ਉਦੋਂ ਇਹ ਕਹਿੰਦੇ ਹੁੰਦੇ ਸੀ ਬੱਤੀਆਂ ਦੇ ਵਿੱਚੋਂ ਭਾਵੇਂ ਅੱਜ 60-70 ਦੇ ਵਿੱਚ ਗਏ ਆ। ਅੱਜ ਮੈਂ ਇਹ ਲੱਗਦਾ ਵੀ ਬਿਆਨ ਆਉਣੇ ਚਾਹੀਦੇ ਆ ਲੋਕਾਂ ਨੂੰ ਪੜ੍ਹਨ ਵਾਸਤੇ, ਮੁੱਖ ਮੰਤਰੀ ਦੇ, ਚਾਹੇ ਉਹ ਪੰਜਾਬ ਦਾ ਹੋਵੇ, ਚਾਹੇ ਉਹ ਹਰਿਆਣੇ ਦਾ ਹੋਵੇ, ਚਾਹੇ ਕੇਂਦਰ ਦਾ ਹੋਵੇ। ਬਿਆਨ ਕਿਹਦੇ ਆ ਰਹੇ ਨੇ? ਸਾਡੇ ਆਗੂਆਂ ਦੇ ਆ ਰਹੇ ਨੇ। ਤਾਂ ਇਹ ਤੇ ਮੈਨੂੰ ਨਹੀਂ ਲੱਗਦਾ ਕਿਉਂ ਨਹੀਂ ਵਿਚਾਰਦੇ, ਕਿਉਂ ਨਹੀਂ ਇਸ ਗੱਲ ਤੇ ਸੋਚਦੇ ਕਿ ਤੁਸੀਂ ਸਰਕਾਰ ਨਾਲ ਲੜਦੇ ਨਹੀਂ। ਅਸੀਂ ਜਦੋਂ ਦੀ ਮੁੱਖ ਮੰਤਰੀ ਬਣਿਆ, ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਸਾਡੀ ਲੜਾਈ, ਸਾਡੇ ਬਿਆਨਬਾਜ਼ੀ ਰਿਕਾਰਡ 'ਚ ਨੇ, ਦੇਖ ਸਕਦੇ ਨੇ। ਪਰ ਜਿਹੜੇ ਇਹਦੇ ਹੁਣ ਤੱਕ ਲੜੇ ਹੀ ਨਹੀਂ, ਕੀ ਉਹਨਾਂ ਦੀ ਸਹਿਮਤੀ ਲੋਕਾਂ ਤੋਂ ਉੱਲੇ ਆ? ਕੀ ਅਣਜਾਣ ਨੇ ਲੋਕਾਂ ਦੇ? ਲੋਕ ਅਖਬਾਰ ਨਹੀਂ ਪੜ੍ਹਦੇ, ਲੋਕ ਪ੍ਰਾਪਤੀ ਨਹੀਂ ਦੇਖਦੇ। ਤਾਂ ਇਹ ਜੇ ਬਿਆਨ ਦੇਣੇ ਮੈਨੂੰ ਲੱਗਦਾ ਉਹਨਾਂ ਆਗੂਆਂ ਨੂੰ ਸ਼ੋਭਾ ਨਹੀਂ ਦਿੰਦੇ। ਜਿਹੜੇ ਨੌਜਵਾਨ ਜਾ ਰਹੇ ਨੇ, ਜੇ ਉਹਨਾਂ ਦੇ ਵੱਖਰੇ ਆ ਪ੍ਰੋਗਰਾਮ ਕਰਨ, ਬੜੀ ਖੁਸ਼ੀ ਨਾਲ ਕਰਨ, ਪਰ ਇਹ ਠੋਸ ਦੇਣਾ, ਲੋਕਾਂ ਨੂੰ ਇਹ ਕਹਿਣਾ ਕਿ ਇਹ ਕੁੱਟ ਖਾਣਗੇ, ਇਹ ਹੁਣ ਉਸ ਮੋਰਚੇ ਨੂੰ ਬਦਨਾਮ ਕਰਨਗੇ, ਤੇ ਮੈਨੂੰ ਲੱਗਦਾ ਵੀ ਬਦਨਾਮ ਤਾਂ ਉਦੋਂ ਹੀ ਹੋ ਗਿਆ ਸੀ ਜਿੱਦੇ 22 ਇਲੈਕਸ਼ਨਾਂ 'ਚ ਭੱਜ ਗਏ ਸੀ। ਉਦੋਂ ਨਹੀਂ ਵਿਚਾਰ ਕੀਤਾ, ਉਦੋਂ ਉਹਨਾਂ ਨੂੰ ਸੋਚਣਾ ਚਾਹੀਦਾ ਸੀ। ਅੱਜ ਲੋਕ ਲੜਨ ਨੂੰ ਜਾ ਰਹੇ ਨੇ, 3 ਮਹੀਨੇ ਸਰਕਾਰ ਦੇ ਰਹਿ ਗਏ, ਅੱਜ ਸਮਾਂ ਲੋਕਾਂ ਦੇ ਸਾਹਮਣੇ ਆ। ਇਹ ਮੰਗਾਂ ਹਰ ਹਾਲਤ ਲੋਕ ਮਨਾਉਣਗੇ। ਅੱਜ ਇਕੱਲੇ ਪੰਜਾਬ ਨਹੀਂ, ਹਰਿਆਣੇ ਦੇ ਵਿੱਚ ਤੁਸੀਂ ਇਕੱਲੀਆਂ ਬਾਰਡਰਾਂ ਦੀਆਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਗਰਾਊਂਡ ਲੈਵਲ ਤੇ ਲੋਕਾਂ ਦੀ ਤਿਆਰੀ ਦੇਖੋ ਕਿ ਗੁਰੂ ਘਰਾਂ ਦੇ ਵਿੱਚ ਲੰਗਰ ਬਣਨੇ ਸ਼ੁਰੂ ਹੋ ਗਏ, ਲੋਕ ਇਕੱਠੇ ਹੋਣ ਲੱਗ ਗਏ, ਟਰਾਲੀਆਂ ਤਿਆਰ ਕਰਨ ਲੱਗ ਗਏ। ਉਹ ਤਾਂ ਉਡੀਕ ਰਹੇ ਨੇ ਕਿ ਪੰਜਾਬ ਦਾ ਵੱਡਾ ਭਾਈ ਆਊਗਾ ਤੇ ਛੋਟੇ ਅਸੀਂ ਨਾਲ ਜਾਵਾਂਗੇ। ਅੱਗੇ ਨਾਲੋਂ ਗਿਣਤੀ, ਲੱਖਾਂ ਦੀ ਗਿਣਤੀ 'ਚ ਦਿੱਲੀ ਤੁਹਾਨੂੰ ਦੇਖਣ ਨੂੰ ਮਿਲੂ। ਤੁਸੀਂ 13 ਤਰੀਕ ਦਾ ਪ੍ਰੋਗਰਾਮ ਦਿੱਤਾ, 16 ਤਰੀਕ ਦਾ ਦੂਜੀਆਂ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤਾ ਕਿ ਭਾਰਤ ਬੰਦ ਕਰਾਂਗੇ, 18 ਤਰੀਕ ਨੂੰ ਵੱਡਾ ਮੋਰਚਾ ਪਾਣੀਆਂ ਦੇ ਲਾਵਾਂਗੇ, ਅਸੀਂ ਵੀ ਪੰਜਾਬ ਦੀ ਲੜਾਈ ਲੜਾਂਗੇ। ਇਹਦੇ ਵਿੱਚ ਜਿਹੜੀ ਕਿੰਨਾ ਕੁ ਫਰਕ ਲੱਗਦਾ? ਇੱਕ ਮੋਹਾਲੀ ਬੈਠਣ ਨੂੰ ਤਿਆਰ ਆ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਿੱਲੀ ਬੈਠਣ ਨੂੰ ਤਿਆਰ ਆ। ਵੇਖੋ, ਗੈਰ ਰਾਜਨੀਤਿਕ ਮੋਰਚਾ ਤੇ ਉੱਤਰੀ ਭਾਰਤ ਵਾਲੇ ਜਿਹੜੇ 18 ਜਥੇਬੰਦੀਆਂ, ਹੁਣ ਉਹਨਾਂ ਨੇ ਮਜ਼ਦੂਰ ਕਿਸਾਨ ਮੋਰਚਾ ਬਣਾਇਆ। ਅਸੀਂ ਤਾਂ ਉਹ ਰਹਿੰਦੀਆਂ ਮੰਗਾਂ ਮਨਾਉਣ ਚੱਲੇ ਹਾਂ। ਹੁਣ ਜਾਂ ਤਾਂ ਜਿਹੜੇ ਆਗੂਆਂ ਨੇ ਕੋਈ ਪੈਨਲ ਪ੍ਰੋਗਰਾਮ ਦਿੱਤਾ ਹੈ, ਇਹ ਵਿਚਾਰ ਕਰਨ ਕਿ ਉਹ ਮੰਗਾਂ ਉਦੋਂ ਕੁਦਰਤੀ ਲੋਕਾਂ ਦੇ ਛਿੱਤਰਾਂ ਤੋਂ ਡਰਦੇ ਹੀ ਬੈਠੇ ਰਹੇ, ਫਿਰ ਇਹ ਉਹਨਾਂ ਦੀ ਮੰਗਾਂ ਨਹੀਂ ਸੀ, ਛੱਡ ਕੇ ਤਾਂ ਉਹ ਆਏ ਨੇ। ਅੱਜ ਉਹਨਾਂ ਨੂੰ ਇਹ ਬਣਦਾ ਕਿ ਸਾਡੇ ਲੱਖ ਮਤਭੇਦ ਰਹਿਣ, ਦਿੱਲੀ ਨੂੰ ਲੱਖਾਂ ਸੜਕਾਂ ਜਾਂਦੀਆਂ ਨੇ, ਸਾਡੇ ਨਾਲ ਸਟੇਜ ਸਾਂਝੀ ਕਰਨੀਆਂ ਨਾ ਕਰਨ, ਸੜਕਾਂ ਖਾਲੀ ਪਈਆਂ ਨੇ, ਲੋਕਾਂ ਦੀ ਲੜਾਈ, ਇਕੱਠੇ ਹੋ ਕੇ ਸੜਕ ਤੇ ਆਉਣਾ ਚਾਹੀਦਾ। ਇਹ ਨਹੀਂ ਮੈਸੇਜ ਦੇਣਾ ਚਾਹੀਦਾ ਕਿ ਅਸੀਂ ਤਾਂ ਜਾ ਨਹੀਂ ਰਹੇ ਤੇ ਸਰਕਾਰ ਹੋਰ ਕੀ ਚਾਹੁੰਦੀ ਹੁੰਦੀ ਹੈ।
ਸਰਕਾਰ ਇਹੀ ਚਾਹੁੰਦੀ ਹੁੰਦੀ ਹੈ ਕਿ ਫਲਾਣੇ ਨੇ ਇਹ ਕਹਿਤਾ ਜੀ ਤੇਰੇ ਖਿਲਾਫ ਇਹ ਆ ਗਿਆ ਜੀ, ਨਿਬੇੜ ਤਾਂ ਲੈਂਦੇ। ਇਹ ਜਾਣੇ ਮੈਨੂੰ ਇਹ ਲੱਗਦਾ ਵੀ ਰੋਲ ਜਿਹੜਾ ਟੇਢੇ ਢੰਗ ਦੇ ਨਾਲ ਨਿਭਾ ਰਹੇ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਸੰਗਠਨਾਂ ਨੂੰ ਵੀ, ਉਸ ਆਗੂ ਨੂੰ ਵੀ ਨੁਕਸਾਨਦਾਰ ਦੇ ਹੋਊਗਾ ਕਿ ਜਿਹੜੇ ਬਿਆਨ ਵਿੱਚ ਚੱਲਦੇ ਮੋਰਚੇ ਦੇ ਵਿੱਚ, ਚੱਲਦੀ ਮੂਵਮੈਂਟ ਦੇ ਵਿੱਚ, ਚੱਲਦੇ ਲੋਕਾਂ ਨੂੰ ਜੋਸ਼ ਨੂੰ ਠੰਡਾ ਕਰਨਾ ਜਿਹੜਾ, ਇਹ ਤੇ ਉਹਨਾਂ ਨੂੰ ਵਿਚਾਰਨਾ ਚਾਹੀਦਾ। ਮੈਂ ਤਾਂ ਅੱਜ ਵੀ ਕਹੂੰਗਾ ਹਜੇ ਸਮਾਂ 2 ਦਿਨ ਬਚਦੇ ਆ, ਅੱਜ 10 'ਚ ਖੜੇ ਆ, 11-12 ਹੈ ਯਾਰ। ਜਿਹੜੇ ਕਿਸਾਨੀ ਨਾਲ ਸੰਬੰਧਿਤ ਬੰਦੇ ਨੇ, ਜਿਹੜੇ ਕਿਸਾਨ ਆਗੂ ਕਹਾਉਂਦੇ ਆ ਕਿ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਉਹਨਾਂ ਦੀ ਨਹੀਂ, ਕੀ MSP ਕਾਨੂੰਨ ਬਣਾਉਣ ਦੀ ਗੱਲ ਉਹਨਾਂ ਦੀ ਨਹੀਂ, ਕੀ ਜਿਹੜੇ ਚਿੱਪ ਵਾਲੇ ਮੀਟਰ ਲੱਗ ਰਹੇ ਇਹ ਉਹਨਾਂ ਦੇ ਨਹੀਂ, ਇਹ ਸਾਰੇ ਤੇ ਵਿਚਾਰ ਕਰਕੇ 13 ਵਾਲੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ। ਅਸੀਂ ਉਮੀਦ ਇਹ ਰੱਖਦੇ ਹਾਂ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਸਰਜੀਤ ਸਿੰਘ ਫੂਲ ਸਾਹਿਬ, ਅਗਲੀ ਤਿਆਰੀ ਨੂੰ ਗਿਲਾ ਹੈ ਕਿਸੇ ਨਾਲ? ਹੈ ਜੀ, ਗਿਲਾ ਹੈ ਕਿਸੇ ਨਾਲ? ਗਿਲਾ ਸ਼ਿਕਵਾ ਹੈ ਪੱਤਰਕਾਰਾਂ ਦੇ ਖਿਲਾਫ? ਕਹਾਂਗੇ ਅਸੀਂ ਤਾਂ ਏਜੰਡਾ ਕਿਹੜਿਆਂ ਨੇ ਸਿਰਜਿਆ, ਕਿਹੜਿਆਂ ਨੇ ਨਹੀਂ ਸਿਰਜਿਆ। ਜਿਹੜੇ ਤੁਹਾਨੂੰ ਕਵਰ ਕਰਨ ਆਇਆ ਉਹਨਾਂ ਦੇ ਸਾਹਮਣੇ ਹੀ ਕਹਿ ਰਹੇ ਹੋ ਏਜੰਡੇ ਸਿਰਜ ਰਹੇ ਹੋ। ਨਹੀਂ ਜੀ, ਦੇਖੋ ਮੈਂ ਤਾਂ ਗੱਲ ਇਹ ਕਹੀ ਨਹੀਂ, ਲੱਖੇ ਨੇ ਕਹੀ ਹੈ ਗੱਲ। ਸ਼ਾਇਦ ਮੈਨੂੰ ਲੱਗਦਾ ਉਹਦਾ ਇੰਡੀਕੇਸ਼ਨ ਕਿਸੇ ਇੱਕ ਤੇ ਪੱਤਰਕਾਰ ਨਾਲ ਹੋਵੇ, ਸਾਰਿਆਂ ਬਾਰੇ ਤਾਂ ਨਹੀਂ ਸੀਗਾ। ਉਹਨੇ ਇਹੀ ਕਿਹਾ ਵੀ ਯਾਰ ਜਿਹੜਾ ਪੱਤਰਕਾਰ ਏਜੰਡਾ ਸਿਰਜ ਰਿਹਾ ਵੀ ਯਾਰ ਉਹ ਨਾ ਲਵੇ ਇੰਟਰਵਿਊ। ਫਿਰ ਜੇ ਏਜੰਡੇ ਚਲੋ ਉਹਦਾ ਕਿਹਦੇ ਨਾਲ ਹੈਗਾ ਉਹ ਤਾਂ ਵੱਧ ਉਹੀ ਦੱਸ ਸਕਦਾ। ਮੈਂ ਐਵੇਂ ਮੈਂ ਲੱਖੇ ਦਾ ਵਕੀਲ ਬਣੀ ਜਾਵਾਂ ਜਾਂ ਲੱਖੇ ਦੀ ਮੈਂ ਵਿਆਖਿਆ ਕਰੀ ਜਾਵਾਂ? ਸਾਨੂੰ ਕੋਈ ਨਹੀਂ, ਜਿਹੜੇ ਬੰਦੇ ਸਾਨੂੰ, ਅਸੀਂ ਤਾਂ ਪੱਤਰਕਾਰਾਂ ਨੂੰ ਕਿਹਾ ਵੀ ਯਾਰ 3 ਤਰ੍ਹਾਂ ਦੇ ਚੈਨਲ ਵਾਲੇ ਹੈਗੇ ਪੰਜਾਬ 'ਚ। ਇੱਕ ਸਰਕਾਰ ਦੇ ਨਾਲ ਸਲਾਹ ਨਾਲ ਚੱਲਣ ਵਾਲੇ, ਇੱਕ ਬਿਨਾਂ ਸਲਾਹ ਤੋਂ ਚੱਲਣ ਵਾਲੇ ਵੀ ਅਸੀਂ ਯਾਰ ਕੋਈ ਸਰਕਾਰ ਦੀ ਸਲਾਹ ਨਹੀਂ ਲੈਣੀ, ਅਸੀਂ ਆਪਦਾ, ਸਾਡਾ ਹੱਕ ਹੈ, ਸਾਡਾ ਫਰਜ਼ ਹੈ ਲੋਕਾਂ ਦੀ ਆਵਾਜ਼ ਬਣਨਾ, ਮੀਡੀਆ ਨੇ ਅਸੀਂ ਆਪਦਾ ਫਰਜ਼ ਪੂਰਾ ਕਰ ਰਹੇ। ਇੱਕ ਉਹ ਹੈ। ਇੱਕ ਵਿੱਚ ਵਿਚਾਲੇ ਵਾਲੇ ਹੈਗੇ ਆ, ਉਹ ਵੀ ਜੇ ਤਾਂ ਸਰਕਾਰ ਨੇ ਬਾਹਲਾ ਦਬਾਅ ਪਾਤਾ, ਡਰਾਤਾ, ਫਿਰ ਨਾ ਜਾਵਾਂਗੇ, ਜੇ ਨਾ ਦਬਾਅ ਪਾਇਆ ਫਿਰ ਇੱਧਰ ਆ ਜਾਵਾਂਗੇ, ਇੱਧਰ ਕਵਰੇਜ ਕਰਨ। ਸੋ ਜਿਹੜੇ ਕਹਿਣ ਦਾ ਭਾਵ ਉਹ ਵਿੱਚ ਵਿਚਾਲੇ ਵਾਲੇ ਹੈਗੇ ਨੇ। ਕੁਛ ਸਾਨੂੰ ਪਤਾ ਲੱਗਿਆ ਉਹਦੇ 3 ਤਰੀਕ ਵਾਲੇ ਦਿਨ ਇਹਨੇ ਡਰਾਇਆ ਵੀ ਹੈ ਕੁਛ ਚੈਨਲ ਵਾਲਿਆਂ ਨੂੰ ਵੀ ਜੇ ਤੁਸੀਂ ਗਏ ਆ ਤਾਂ ਖਬਰਦਾਰ। ਸੋ ਇਸ ਕਰਕੇ ਜਿਹੜੇ ਅਸੀਂ ਤਾਂ ਕਹਿੰਦੇ ਵੀ ਸਾਡੇ ਨਾਲ ਉਹ ਹੈ ਵੀ ਨਾ ਤਾਂ ਉਹ ਧਮਕੀ ਤੋਂ ਡਰਨ ਜਿਹੜੇ ਚੈਨਲ, ਨਾ ਕੋਈ ਸਰਕਾਰ ਨਾਲ ਸੈਟਲਮੈਂਟ ਕਰਕੇ ਪਿੱਛੇ ਹਟਣ। ਉਹ ਸਾਡੇ ਲੋਕਾਂ ਦੇ, ਨੌਜਵਾਨਾਂ ਦੇ, ਪੰਜਾਬ ਦੇ ਉਹ ਪੱਖੀ ਪੱਤਰਕਾਰ ਹੈ। ਸੋ ਜਿਨ੍ਹਾਂ ਨੇ ਉਦੋਂ, ਸਾਨੂੰ ਪਤਾ ਹੈ ਜਿਨ੍ਹਾਂ ਨੇ ਉਦੋਂ ਰੋਲ ਕੀਤਾ 3 ਤਰੀਕ ਨੂੰ, ਜਿਹੜੇ ਬਾਅਦ 'ਚ ਕਰ ਰਹੇ ਆ ਉਹ ਸਾਨੂੰ ਕਿਹੜਾ ਲੋਕਾਂ ਨੂੰ ਕੋਈ ਭੁਲੇਖਾ ਕੋਈ। ਸੋ ਇਸ ਕਰਕੇ ਸਾਡੀ ਤਾਂ ਉਮੀਦ ਹੈਗੀ ਸਾਰਿਆਂ ਨੂੰ ਬਈ ਤੁਸੀਂ ਜਿਹੜਾ ਹੈਗਾ ਸੋਥੋਂ ਅਸੀਂ ਮਤਲਬ ਜਦੋਂ ਵੇਖ ਆਪਣਾ ਦਿੱਲੀ ਅੰਦੋਲਨ ਵੀ ਚੱਲਦਾ ਸੀਗਾ, ਗੋਦੀ ਮੀਡੀਆ ਦੇ ਕਿੰਨਾ ਚੱਲਿਆ ਵੀ ਪੰਜਾਬ 'ਚ ਕੋਈ, ਇਸ ਤਾਂ ਸਾਰਿਆਂ ਤੋਂ ਉਮੀਦ ਕਰਦੇ ਵੀ ਕੋਈ ਗੋਦੀ ਮੀਡੀਆ ਨਾ ਬਣੇ। ਸਰਕਾਰ ਦੀਆਂ ਜਿਹੜੀਆਂ ਪੱਖ 'ਚ ਜਾਂਦੀਆਂ ਨੇ ਗੱਲਾਂ, ਜਿਵੇਂ ਹੁਣ ਚੱਲ ਜੇ ਆਗੂਆਂ ਬਾਰੇ, ਜਿਹੜੇ ਹੁਣ ਆਗੂ ਲੜ ਰਹੇ ਆ, ਦਿੱਲੀ ਜਾ ਰਹੇ ਆ, ਜਾਂ ਜਿਨ੍ਹਾਂ ਨੇ ਭਾਨੇ ਦੀ ਰਿਹਾਈ ਦੀ ਖਾਤਰ ਆਪਣਾ ਜ਼ੋਰ ਲਾਇਆ ਉੱਦੇ ਦਾ, ਉਹਨਾਂ ਦੇ ਖਿਲਾਫ ਹੀ ਜੇ ਤੁਸੀਂ ਸ਼ੱਕ ਖੜਾ ਕਰੀ ਜਾਓਗੇ, ਮਤਲਬ ਇੱਕ ਹਿਸਾਬ ਨਾਲ ਟੇਢੇ ਢੰਗ ਨਾਲ ਉਹ ਸਰਕਾਰ ਦੀ ਮਦਦ ਹੀ ਹੋ ਜਾਂਦੀ ਹੈ। ਸੋ ਇਸ ਕਰਕੇ ਅਸੀਂ ਇਹੀ ਉਮੀਦ ਕਰਾਂਗੇ ਵੀ ਤੁਸੀਂ ਜਿਹੜਾ ਨਰੇਟਿਵ ਹੈ, ਜਿਹੜਾ ਅੱਜ ਕੱਲ੍ਹ ਵਰਤਾਂਤ ਹੈ ਜਿਹੜਾ ਸਿਰਜਣਾ, ਉਹ ਵਰਤਾਂਤ ਤੁਸੀਂ ਇਹੋ ਜਿਹਾ ਨਾ ਸਿਰਜੋ ਜਿਹੜਾ ਕਿ ਸਰਕਾਰ ਦੇ ਪੱਖ 'ਚ ਜਾਂਦਾ ਹੋਵੇ। ਸਰਕਾਰ ਦੇ ਪੱਖ 'ਚ ਤਾਂ ਫਿਰ 27 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਨੌਜਵਾਨਾਂ ਨੂੰ ਗਦਾਰ ਕਿਹਾ ਗਿਆ ਸੀ। ਸਰਕਾਰ ਦੇ ਪੱਖ 'ਚ ਤਾਂ ਫਿਰ 29 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਰਣਜੀਤ ਸਿੰਘ ਲੜ ਰਿਹਾ ਸੀ, ਆਪਦੀਆਂ ਧੀਆਂ ਭੈਣਾਂ ਨੂੰ ਬਚਾ ਰਿਹਾ ਸੀ ਉੱਥੇ ਖੜ ਕੇ, ਤੇ ਉਹਦੇ ਕੇਸ ਖਿੱਚੇ ਗਏ ਸੀ, ਉਸ ਦੀ ਦਸਤਾਰ ਲੱਥੀ ਸੀਗੀ। ਸਰਕਾਰ ਦੇ ਪੱਖ 'ਚ ਤਾਂ ਫਿਰ ਉਹ ਗੱਲਾਂ ਵੀ ਗਈਆਂ ਹੋਣੀਆਂ ਨੇ, ਸਰਕਾਰ ਦੇ ਪੱਖ 'ਚ ਤਾਂ ਉਹ ਵੀ ਗਈਆਂ ਹੋਣੀਆਂ ਨੇ ਜਦੋਂ ਕਹਿੰਦੇ ਸੀ ਕਿ 7 ਦਿਨ ਖਨੌਰੀ ਬਾਰਡਰ ਤੇ ਬੈਠ ਜਾਓ, 7 ਦਿਨ ਸ਼ੰਭੂ ਬਾਰਡਰ ਤੇ ਬੈਠ ਜਾਓ, 7 ਦਿਨ ਡੱਬ ਵਾਲੀ ਬਾਰਡਰ ਤੇ ਬੈਠ ਜਾਓ। ਨਹੀਂ ਵੇਖ ਆਪਣਾ ਮਿੱਤਰ ਬਈ ਜਿਹੜਾ ਪੜਚੋਲ ਕਰਨੀ ਹੈ, ਅਸੀਂ ਕਹਿੰਦੇ ਜੇ ਸਾਥੋਂ ਕੋਈ ਫਰਕ ਰਿਹਾ, ਪੜਚੋਲ ਕਰਨਾ ਨਹੀਂ ਕੋਈ ਇਹ ਸਰਕਾਰ ਦੇ ਪੱਖ 'ਚ ਨਰੇਟਿਵ ਸਿਰਜਣਾ ਹੁੰਦਾ। ਮੰਨ ਲਓ ਜਿਵੇਂ ਉੱਥੇ ਤੁਸੀਂ ਮਿਸਾਲ ਦਿੱਤੀ ਹੈ 27 ਜਨਵਰੀ ਦੀ, ਉਹ ਤੁਸੀਂ ਠੀਕ ਪੜਚੋਲ ਕੀਤੀ ਹੈ ਵੀ ਯਾਰ ਨਹੀਂ, ਜਿਹੜੇ ਇੱਥੇ ਆਏ ਆ ਜਿਹੜੇ ਨੌਜਵਾਨ, ਉਹਨਾਂ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ। ਜੇ ਕੋਈ ਲੀਡਰ, ਅਸੀਂ ਤਾਂ ਬੋਲੇ ਨਹੀਂ, ਵੈਸੇ ਅਸੀਂ ਤਾਂ ਨਾਲ ਗਏ ਆ ਕਿਲੇ ਤੱਕਰ, ਸਾਨੂੰ ਤਾਂ ਉਹ ਸਾਡੇ ਖਿਲਾਫ ਕਾਰਵਾਈ ਵੀ ਕੀਤੀ ਹੈ ਇਹਨਾਂ ਨੇ, ਅਸੀਂ ਤਾਂ ਨੌਜਵਾਨਾਂ ਦੇ ਨਾਲ ਗਏ ਆ ਉਹ। ਪਰ ਵੀ ਜਿਹੜਿਆਂ ਨੇ ਵੀ ਤੁਸੀਂ ਕਿਹਾ ਵੀ ਜਿਹੜੇ ਵੀ ਲੀਡਰ ਬੋਲਿਆ ਤੁਸੀਂ ਉਹਦੀ ਪੜਚੋਲ ਹੋਈ ਆ, ਉਹਨੂੰ ਅਸੀਂ ਕੋਈ ਗਲਤ ਨਹੀਂ ਕਹਿੰਦੇ ਕੋਈ ਹੈ। ਉਹ ਕੋਈ ਕਿਸੇ ਸਾਥੋਂ ਜਰਾ ਗਲਤੀ ਹੁੰਦੀ ਹੈ ਉਹਦੀ ਪੜਚੋਲ ਕਰੋ ਤੁਸੀਂ, ਸਾਥੋਂ ਕੋਈ ਕਿਸਾਨਾਂ ਦੇ ਉਲਟ ਗੱਲ ਹੁੰਦੀ ਹੈ, ਅਸੀਂ ਕਦੋਂ ਕਹਿੰਦੇ ਵੀ ਸਾਡੀ ਪੜਚੋਲ ਨਾ ਕਰੋ। ਅਸੀਂ ਤਾਂ ਕਹਿੰਦੇ ਵੀ ਬਿਨਾਂ ਤੱਥ ਤੋਂ, ਬਿਨਾਂ ਹਜੇ ਕੋਈ ਆਈ ਨਹੀਂ ਚੀਜ਼ ਸਾਹਮਣੇ ਪਹਿਲੇ ਪੜਚੋਲ ਕਰਨ ਲੱਗ ਜਾਓ। ਜਿਵੇਂ ਹੁਣ ਆਹ ਕਰਨ ਲੱਗ ਗਏ ਵੀ ਜੋ ਵੇਖੋ ਹਜੇ ਜੇ ਤਾਂ 10 ਤਰੀਕ ਲੰਘ ਗਈ ਵੀ ਭਾਈ 10 ਤਰੀਕ ਨੂੰ ਤੁਸੀਂ ਕਿਹਾ ਸੀਗਾ ਵੀ ਰਿਹਾਈ ਹੋ ਜੂਗੀ ਤੇ ਤੁਸੀਂ ਸਾਨੂੰ ਉਠਾਇਆ ਸੀਗਾ ਉੱਦੇ 3 ਤਰੀਕ ਨੂੰ, ਉਦੋਂ ਬਾਅਦ ਕਰ ਲਓ ਵੀ ਇਹਨਾਂ ਨੇ ਗਲਤ ਕੀਤਾ, ਅਸੀਂ ਵੀ ਮੰਨ ਲਾਂਗੇ ਵੀ ਭਾਈ ਠੀਕ ਹੈ ਮੁੱਕਰ ਗਏ ਇਹ, ਅਸੀਂ ਹੁਣ ਲੋਕਾਂ ਨਾਲ ਖੜੇ ਆ, ਅਸੀਂ ਤਾਂ ਕੋਈ ਭੱਜੇ ਨਹੀਂ ਇਹ। ਪਰ ਜਦੋਂ ਹਜੇ 10 ਆਈ ਨਹੀਂ ਉਦੋਂ ਪਹਿਲੇ ਹੀ ਸ਼ੁਰੂ ਕਰ ਦਿਓ ਵੀ ਇਹ ਲੀਡਰਾਂ ਨੇ
ਇਹ ਤਾਂ ਗਿੱਟਮਿੱਟ ਹੋ ਗਈ ਸਰਕਾਰ ਨਾਲ, ਇਹ ਤਾਂ ਤੁਹਾਡਾ ਅੰਦੋਲਨ ਨੂੰ ਵੇਚਤਾ, ਮਤਲਬ ਉਹਦੀ ਗੱਲ ਕਰਦੇ ਆ ਵੀ ਹਜੇ ਕੋਈ ਚੀਜ਼ ਸਾਹਮਣੇ ਨਹੀਂ ਆਈ, ਪਹਿਲੇ ਉਹਦੀ ਜਿਹੜਾ ਨੈਗੇਟਿਵ ਪ੍ਰੋਪੇਗੈਂਡਾ ਹੋ ਜੇ, ਮਤਲਬ ਉਹ ਅਸੀਂ ਚਾਹੁੰਦੇ ਹਾਂ ਭਾਨਾ ਸਿੱਧੂ ਨੂੰ ਛੱਡ ਰਹੀ ਆ ਪ੍ਰਸ਼ਾਸਨ ਜਾਂ ਨਹੀਂ ਛੱਡ ਰਿਹਾ? ਕਿੱਥੇ ਇਹ ਗੱਲ ਖੜੀ ਹੈਗੀ? ਜਿਹੜੀ ਮੀਟਿੰਗ ਹੋਈ ਆ ਤੁਹਾਡੇ ਨਾਲ, ਕੇਂਦਰ ਦੀ ਮੀਟਿੰਗ ਵੀ ਹੋ ਗਈ ਆ ਇਸ ਤੋਂ ਪਹਿਲਾਂ। ਕੇਂਦਰ ਇਹ ਵੀ ਸੁਣਨ ਦੇ ਵਿੱਚ ਆਇਆ ਕਿ MSP ਤੱਕ ਜਾਂ ਜਿਹੜੇ ਲਖੀਮਪੁਰ ਖੀਰੀ ਵਾਲੇ ਨੇ ਉਹਨਾਂ ਤੇ ਚਰਚਾ ਕਰ ਰਹੀ ਹੈਗੀ, ਜਿਹੜਾ ਤੁਸੀਂ ਮੁੱਦਾ ਲੈ ਕੇ ਚੱਲੇ ਹੋ। ਭਾਨਾ ਸਿੱਧੂ ਵਾਲਾ ਜਿਹੜਾ ਮਾਮਲਾ ਉਹ ਕਿੱਥੇ ਜੇ ਖੜਾ ਵਾ? ਦੇਖੋ ਜੀ, ਦੋਨੇ ਚੀਜ਼ਾਂ ਨੂੰ ਰਲ ਗੱਡ ਨਹੀਂ ਆਪਾਂ ਕਰਨਾ ਚਾਹੀਦੇ। ਉਹ ਜਿਹੜਾ ਹੈਗਾ ਦਿੱਲੀ ਅੰਦੋਲਨ ਵਾਲਾ, ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਤੇ, ਜਿਹਦੇ ਨਾਲ ਮੰਤਰੀਆਂ ਦੀ, ਦਿੱਲੀ ਦੇ ਮੰਤਰੀਆਂ ਦੇ ਵਾਪਸ ਨਾਲ ਮੀਟਿੰਗ ਹੋਈ ਹੈ ਭਗਵੰਤ ਦੇ ਦਿਨ ਸੀਗਾ, ਭਾਨਾ ਸਿੱਧੂ ਦੀ ਰਾਏ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈਗੀ ਆ, ਕੀ ਕਹਿਣਾ ਚਾਹੁੰਦੇ? ਲੰਮੀ ਚੌੜੀ ਗੱਲਬਾਤ ਹੋਈ ਆ, ਸਾਰੇ ਆਗੂ ਸਾਹਿਬਾਨ ਖੜੇ ਆ, ਅਸੀਂ ਆਥਣ ਤੱਕ ਉਡੀਕ ਰਹੇ ਆ, ਕਿਉਂਕਿ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ ਰਿਹਾਈ ਵਾਲਾ, ਬਿਨਾਂ ਸ਼ਰਤ ਰਿਹਾਈ ਵਾਲੀ ਗੱਲ ਆ। ਸੋ ਇਹ ਆਥਣ ਤੱਕ ਕੀ ਕਰਦੇ ਨੇ ਇਹ ਪ੍ਰਸ਼ਾਸਨ ਨੇ ਦੇਖਣਾ, ਆਥਣ ਤੱਕ ਸਾਡਾ ਉਡੀਕਣਾ। ਉਦੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਅਸੀਂ ਮੁਨਾਸਬ ਨਹੀਂ ਸਮਝਦੇ, ਕਿਉਂਕਿ 10 ਤਰੀਕ ਹਾਲੇ ਲੰਘੀ ਨਹੀਂ, ਹਾਲੇ 12 ਵਜੇ ਤੱਕ ਦਾ ਸਮਾਂ ਹੈਗਾ, ਉਡੀਕਦੇ ਆ, ਨਹੀਂ ਅਗਲਾ ਪ੍ਰੋਗਰਾਮ ਅਸੀਂ ਦੁਬਾਰਾ ਫਿਰ ਦੱਸ ਦਿਆਂਗੇ। ਹੁਣ ਕੋਈ ਫੈਸਲਾ ਹੋਇਆ ਜੀ ਇੱਥੇ? ਨਹੀਂ ਹਲੇ ਫਿਲਹਾਲ ਇੱਥੇ ਰੱਖਣ ਦਾ ਕੋਈ ਖਾਸ ਵਜ੍ਹਾ ਸੀ ਜਿਵੇਂ ਕਈ ਕਹਿ ਰਹੇ ਵੀ ਉੱਥੇ ਰੱਖਣੀ ਜਾਂ ਬਰਨਾਲੇ ਸਾਈਡ? ਚਲੋ ਇਹ ਤਾਂ ਪ੍ਰਸ਼ਾਸਨ ਦਾ ਹੁੰਦਾ ਹੀ ਆ ਨਾ, ਇੱਥੇ ਆ ਜਾਓ ਜੀ, ਉੱਥੇ ਆ ਜਾਓ ਜੀ, ਮੀਟਿੰਗਾਂ ਕਰਨੀਆਂ ਜੀ, ਕਈ ਮੀਟਿੰਗਾਂ ਹੋ ਗਈਆਂ। ਇਹ ਤਾਂ ਉਹਦੇ ਵਿੱਚ ਸਾਡਾ ਸੀਗਾ ਪ੍ਰੋਗਰਾਮ ਜਿਹੜਾ ਅਸੀਂ ਇੱਥੇ ਫੂਲ ਦਾ ਕੀਤਾ। ਸਾਨੂੰ ਜਿਹੜੇ ਜਿਵੇਂ ਤੁਹਾਨੂੰ ਪਤਾ ਹੈ ਕਿ 13 ਫਰਵਰੀ ਵਾਲੇ 'ਚ ਅਸੀਂ ਸਾਰੇ ਰੁੱਝੇ ਹੋਏ ਹਾਂ। ਸਰਜੀਤ ਫੂਲ ਜੀ ਦਾ ਇਹ ਪਿੰਡ ਸੀਗਾ, ਮੈਂ ਵੀ ਇੱਧਰ, ਅਸੀਂ ਨੇੜੇ ਤੇੜੇ ਸੀਗੇ। ਰੁਲਦੂ ਸਿੰਘ ਨੂੰ ਵੀ ਅਸੀਂ ਬੇਨਤੀ ਕੀਤੀ, ਇੱਧਰੋਂ ਮਾਨਸਾ ਤੋਂ ਇੱਧਰ ਆਏ ਨੇ, ਅਸੀਂ ਕੀਤਾ ਸੈੱਟ ਇੱਥੇ ਕਿ ਬਰਨਾਲੇ ਸਾਨੂੰ ਜਾਣਾ ਜਿਹੜਾ ਸਮਾਂ ਜ਼ਿਆਦਾ ਲੱਗਣਾ, ਇੱਥੇ ਫੂਲ ਅਸੀਂ ਕੀਤਾ। ਮੰਗਾਂ ਕਿਹੜੇ ਅਧਿਕਾਰੀ ਇੱਥੇ ਪਹੁੰਚੇ? ਮੰਗ ਤਾਂ ਕੋਈ ਹੈ ਹੀ ਨਹੀਂ, ਮੰਗ ਉਹੀ ਆ ਵੀ ਰਿਹਾ ਕਰਨ ਦੀ ਇਕੱਲੀ? ਨਹੀਂ ਜੀ, 3 ਮੰਗਾਂ ਜੀ। ਪਹਿਲੀ ਰਿਹਾ ਕਰਨ ਵਾਲੀ, ਦੂਜੀ ਜਿਹੜੀ ਹੈਗੀ ਹੈ, ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਦੀ ਗ੍ਰਿਫਤਾਰੀ ਕੀਤੀ ਉਹ ਸਾਰੇ ਦੇ ਸਾਰੇ ਰਿਲੀਜ਼ ਕਰਨ ਵਾਲੀ 3 ਤਰੀਕ ਨੂੰ। ਤੀਜੀ ਜੋ ਉੱਥੇ ਨੁਕਸਾਨ ਕੀਤਾ, ਕੋਈ ਵਹੀਕਲ ਭੰਨਿਆ, ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੀ, ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨਗੇ। ਇਹ 3 ਮੰਗਾਂ ਤੇ ਲਿਖਤੀ ਸਮਝੌਤਾ ਹੋਇਆ, ਸਾਈਨ ਹੋਇਆ ਦੋਨੇ ਤਰ੍ਹਾਂ ਦੇ। ਤਿੰਨੇ ਹੀ ਮੰਗਾਂ ਹੁਣ ਹੈਗੀ ਵੀ ਜੇ 3 ਮੰਗਾਂ ਦਾ ਨਿਪਟਾਰਾ ਆਥਣ ਤੱਕ ਹੋ ਜਾਂਦਾ, ਅਸੀਂ ਆਥਣ ਤੱਕ ਵੇਟ ਕਰਾਂਗੇ ਸ਼ਾਮ ਤੱਕ, ਫਿਰ ਓਕੇ ਆ। ਜੇ ਨਿਪਟਾਰਾ 3 ਦਾ ਨਹੀਂ ਹੁੰਦਾ ਕੋਈ, ਫਿਰ ਗਾਹਾਂ ਜਿਹੜਾ ਅਸੀਂ ਦੁਬਾਰੇ ਬੈਠ ਕੇ ਫਿਰ ਗਾਹਾਂ ਕਰਾਂਗੇ। ਤਿੰਨੇ ਜ਼ਰੂਰੀ ਹੈ ਵੀ ਇੱਕ ਅੱਧੀ ਮੰਗਣ ਲਈ ਤਾਂ ਵੀ ਕੋਈ ਨਹੀਂ ਚੱਲਦਾ? ਨਹੀਂ ਜੀ, ਕੋਈ ਤਿੰਨੇ ਜ਼ਰੂਰੀ ਹੈ। ਕਿਹੜੇ ਜੀ ਇੰਨਾ ਟਾਈਮ ਤਿੰਨੇ ਜੀ ਇੰਨਾ ਟਾਈਮ ਕਿਉਂ ਲੈ ਰਿਹਾ ਪ੍ਰਸ਼ਾਸਨ, ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ? ਤਿੰਨਾਂ 'ਚ ਪੁੱਛਦੇ ਹੋ ਤੁਸੀਂ? ਤਿੰਨਾਂ ਦਾ ਮੈਂ ਦੱਸਤਾ। ਪਹਿਲਾਂ ਤਾਂ ਹੈਗਾ ਵੀ ਅੱਜ 10 ਤਰੀਕ ਨੂੰ ਉਹਦੀ ਰਿਹਾਈ ਹੋਵੇ। ਦੂਜੀ ਸੈਕੰਡ ਹੈਗੀ ਹੈ ਵੀ ਜਿਹੜੇ ਉਸ ਦਿਨ 3 ਤਰੀਕ ਨੂੰ ਕੋਈ ਜੇ ਨਵਾਂ ਪਰਚਾ ਪਾਇਆ ਕੋਈ, ਜਾਂ ਕੋਈ ਬੰਦੇ ਅਰੈਸਟ ਕੀਤੇ ਆ, ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ। ਤੇ ਤੀਜਾ ਜਿਹੜਾ ਹੈਗਾ, ਜਿਹੜਾ ਨੁਕਸਾਨ ਕਿ ਉਹ ਹੋਇਆ ਕਿਸੇ ਦਾ ਵੀ, ਕਿਸੇ ਵਹੀਕਲ ਦਾ ਨੁਕਸਾਨ ਹੋਇਆ, ਕਿਸੇ ਕੈਮਰੇ ਦਾ ਨੁਕਸਾਨ ਹੋਇਆ, ਉਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ। ਇਹ 3 ਮੰਗਾਂ ਸਰ ਜੀ, ਤੁਸੀਂ ਪ੍ਰਸ਼ਨ ਕਰਿਆ ਪ੍ਰਸ਼ਾਸਨ ਨੂੰ ਵੀ ਜਦੋਂ ਲਿਖਤੀ ਹੋ ਗਿਆ ਸੀ ਫਿਰ ਅੱਜ ਵਾਲੀ ਮੀਟਿੰਗ ਦਾ ਕਰਦੇ ਜੀ ਗੱਲ ਬੰਦਾ ਸੀ? ਮੈਂ ਕਰਦਾ। ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਸਾਡੀ ਚੌਥੀ ਮੀਟਿੰਗ ਹੈ। 2 ਤਾਂ ਉਦੋਂ ਪਹਿਲਾਂ ਹੀ ਹੋ ਗਈ ਕਿ ਬਰਨਾਲੇ ਇੱਕ ਦਿਨ ਪਹਿਲਾਂ ਹੋ ਗਈ, ਦੂਜੇ ਦਿਨ ਮੀਟਿੰਗ ਹੋਈ, ਫਿਰ ਲੱਖਾ ਜੀ ਨਾਲ ਉੱਥੇ ਦੇਖਿਆ 3 ਤਰੀਕ ਨੂੰ ਉੱਥੇ ਮੀਟਿੰਗ, ਵੱਡੀ ਮੀਟਿੰਗ ਹੋਈ ਹੈ ਜੀ ਲੋਕਾਂ ਦੇ ਇਕੱਠ 'ਚ। ਅੱਜ ਚੌਥੀ ਮੀਟਿੰਗ ਹੈ। ਮੈਂ ਆਸ ਰੱਖਦਾ ਵੀ ਇਹਦੇ ਚੰਗੇ ਨਤੀਜੇ ਨਿਕਲਣਗੇ। ਮੈਂ ਆਪਦੇ ਵੱਲੋਂ ਪ੍ਰਸ਼ਾਸਨ ਨੇ ਅੱਜ ਭਰੋਸਾ ਚੰਗੇ ਮੇਰੀ ਗੱਲ, ਮੈਂ ਕੁਝ ਨਹੀਂ ਕਹਿਣਾ, ਚੰਗੇ ਨਤੀਜੇ ਨਿਕਲਣਗੇ, ਚੰਗੇ ਸੋਚਿਆ ਜਾਊਗਾ, ਚੰਗਾ ਵੀ ਹੋਊਗਾ। ਨਹੀਂ, ਪ੍ਰਸ਼ਾਸਨ ਨੂੰ ਤੁਸੀਂ ਇਹ ਸਵਾਲ ਤਾਂ ਕੀਤਾ ਹੋਊਗਾ ਜਦੋਂ ਉੱਥੇ ਲਿਖਤੀ ਨਿਬੜ ਗਿਆ ਸੀ, ਤਾਂ ਅੱਜ ਵਾਲੀ ਮੀਟਿੰਗ ਦਾ ਕੀ ਤੁਕ ਹੈ? ਦੇਖੋ, ਜੋ ਅੰਦਰ ਤਾਂ ਲਾਂਬੋ ਲਾਂਬੀ ਹੁੰਦੇ ਹੀ ਹੁੰਦੇ ਆ, ਸਾਰਾ ਕੁਝ ਹੀ ਹੁੰਦਾ ਹੈਗਾ, ਉਹ ਗਿਲਾ ਵੀ ਰੱਖਦੇ ਹੁੰਦੇ ਆ, ਸਾਰਾ ਕੁਝ ਰੱਖਿਆ ਕਰਦੇ ਆ। ਮੇਰਾ ਕਹਿਣ ਦਾ ਮਤਲਬ ਚੰਗੇ ਨਤੀਜੇ ਨਿਕਲਣਗੇ। ਜੇ ਨਾ ਮੰਨੇ ਜੀ ਫਿਰ ਅਸੀਂ ਕਿਹੜਾ ਮੱਕੀ ਗੁੱਡਣੀ ਇਸੇ ਕੰਮ ਤੇ ਆ। ਅਸੀਂ ਕਿਤੇ ਨਾ ਸਾਰੇ ਖੜਿਆ ਇਸੇ ਕੰਮ ਤੇ ਅਸੀਂ ਵੀ। ਜੇ ਪ੍ਰਸ਼ਾਸਨ ਨੇ 13 ਨੂੰ ਉਧਰ ਵੀ ਸੰਘਰਸ਼ ਚੱਲਣਾ ਦਿੱਲੀ, ਕੋਈ ਗੱਲ ਨਹੀਂ, ਅਸੀਂ 16 ਨੂੰ ਬੰਦ ਵੀ ਕਰ ਰਹੇ ਹਾਂ। ਮੇਰੀ ਗੱਲ ਸੁਣ ਕੇ 18 ਨੂੰ ਸਾਡੀ ਫੇਰ ਮੀਟਿੰਗ ਹੈ ਸਾਡੇ ਮੋਰਚੇ ਦੀ, ਤੇ ਅਸੀਂ ਕਿਹੜਾ ਘਰੇ ਬੈਠੇ ਇਸੇ ਕੰਮ ਤੇ ਕੋਈ ਫਰਕ ਨਾ। ਲੋਕ ਸਾਡੇ ਨਾਲ ਨੇ, ਨੌਜਵਾਨ ਸਾਡੇ ਨਾਲ ਨੇ, ਨੌਜਵਾਨੀ ਹੈਗੀ ਤੁਹਾਨੂੰ ਹੈ। ਬੇਨਤੀ ਆ, ਏਜੰਡੇ ਨਾ ਚਲਾਓ, ਸ਼ਾਸ਼ਾਂ ਤਹਿਤ ਇਹ ਪੱਤਰਕਾਰੀ ਨਹੀਂ ਹੁੰਦੀ, ਠੀਕ ਆ ਨਾ। ਬਹੁਤ ਬੰਦਿਆਂ ਨੇ ਏਜੰਡੇ ਚ ਲਾਏ ਮਿੱਥ ਕੇ, ਉਹ ਤਾਂ ਜੀ ਐਂ ਹੋ ਜਾਊਗਾ ਜੀ, ਸ਼ੱਕੀ ਆ ਜੀ, ਅਸੀਂ ਬੋਲੇ ਕੁਛ 10 ਤਾਂ ਇੱਕੋ ਯਾਰ, ਅਸੀਂ ਭੱਜ ਗਏ, ਅਸੀਂ ਵੀ ਖੜੇ ਆ, ਲੜਾਂਗੇ, ਠੀਕ ਆ ਨਾ। ਬਾਕੀ ਕੱਲਾ ਭਾਨੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ, ਭਾਨੇ ਨੂੰ ਪਰਚੇ ਰੱਦ ਕਰਾਉਣ ਦਾ ਵੀ ਹੈ। ਤਲਵਾਰੋਂ ਵੀ ਲਮਕੀ ਗਈ, ਫਿਰ ਗੱਲ ਤਾਂ ਉੱਥੇ ਖੜੀ ਹੈ ਨਾ। ਕਹਾਂ ਪਰਚੇ ਰੱਦ ਕਰਾ ਕੇ ਉਹਦੀ ਕੈਂਸਲੇਸ਼ਨ ਭਰ ਕੇ ਉਹ ਕੋਰਟ 'ਚ ਕਿਵੇਂ ਲਿਜਾਣੇ ਆ, ਉੱਥੋਂ ਰੱਦ ਕਰਾਉਣੇ ਆ, ਗੱਲ ਉੱਥੋਂ ਤੱਕ ਖੜੀ ਆ, ਅਸੀਂ ਉੱਥੋਂ ਤੱਕ ਖੜੇ ਆ। ਕਿਹੜੇ ਅਧਿਕਾਰੀਆਂ ਨਾਲ ਗੱਲ ਹੋਈ? ਕਿਹੜੇ ਅਧਿਕਾਰੀ ਪੁਲਿਸ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਮੀਟਿੰਗ? ਇੱਥੇ ਤਾਂ SSP ਬਠਿੰਡਾ, SP ਬਠਿੰਡਾ,
ਬਈ ਜੀ ਇੱਕ ਜਿਹੜਾ ਬੜਵਾਰ ਟੋਲ ਪਲਾਜ਼ੇ ਵਾਲੇ ਮਾਮਲੇ ਨੂੰ ਲੈ ਕੇ ਧਨੌਲੇ ਪਰਚਾ ਹੋਇਆ ਸੀਗਾ, ਉਸ ਤੋਂ ਬਾਅਦ ਤੁਹਾਡੀ ਪ੍ਰੈਸ ਕਾਨਫਰੰਸ ਵੀ ਹੁੰਦੀ ਆ, ਉਹਦੇ ਤੇ ਕੋਈ ਗੱਲਬਾਤ ਹੋਈ? ਉਹੀ ਆ ਗੱਲ, ਖਾਰਜ ਹੋਊਗਾ ਉਹ। ਖਾਰਜ ਜਿੰਨਾ ਚਿਰ ਨਹੀਂ ਹੁੰਦਾ ਉਹਨਾਂ ਚਿਰ ਕੋਈ ਨਿਬੇੜਾ ਨਹੀਂ ਹੋਊਗਾ ਜੀ। ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ 3 ਤਰੀਕ ਨੂੰ ਵੀ ਪਰਚਾ ਹੋਇਆ ਉਹ ਵੀ ਵਿੱਚੇ ਹੀ ਆ ਇਹਦੇ, ਉਹ ਐ ਨਹੀਂ ਵੀ ਪਾਸੇ ਆ ਉਹ। ਬਾਕੀ ਜਿਹੜਾ ਜਿਵੇਂ ਏਜੰਡਾ ਚਲਾਉਣ ਵਾਲੀ ਲੱਖੇ ਨੇ ਗੱਲ ਕੀਤੀ ਹੈ ਵੀ ਜਿਹੜਾ ਇਹ ਜਾਂ ਵੀ ਜੀ ਇਹ ਫਲਾਨਾ ਬੰਦਾ ਕਿਵੇਂ ਪਹੁੰਚ ਗਿਆ, ਸਰਜੀਤ ਕਿਵੇਂ ਪਹੁੰਚ ਗਿਆ, ਲੱਖਾ ਕਿਵੇਂ ਪਹੁੰਚ ਗਿਆ, ਬਾਕੀ ਨਹੀਂ ਪਹੁੰਚ ਸਕੇ, ਇਹ ਕੋਈ ਮੈਨੂੰ ਲੱਗਦਾ ਵੀ ਸ਼ੱਕ ਖੜਾ ਕਰਨਾ ਵੀ ਦਾ ਭਾਵ ਫਿਰ ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਗਏ ਅਸੀਂ ਤਾਂ ਭਾਵ ਮੈਂ ਗਿਆ, ਕਾਕਾ ਕੋਰੜਾ ਗਿਆ, ਲੱਖਾ ਗਿਆ, ਉਧਰ ਆਪਣਾ ਜਸਵਿੰਦਰ ਲੌਂਗੋਵਾਲ ਗਿਆ, ਮਤਲਬ ਜੇ ਕੋਈ ਜਾਵੜੇ ਆਪਣੀ ਹਿੰਮਤ ਨਾਲ ਆਪਣੀ ਚੌਕਸੀ ਨਾਲ ਜਾਵੜਿਆ, ਪਾਸੇ ਆਸੇ ਦੀ ਹੋ ਕੇ ਜਾਵੜਿਆ, ਫਿਰ ਉਹਨੂੰ ਐ ਨਾ ਤਾਂ ਬਣਾਓ ਨਾ ਵੀ ਉਹ ਸਰਕਾਰ ਨਾਲ ਮਿਲਿਆ ਹੋਇਆ ਉਹ। ਸੋ ਇਹੋ ਜਿਹਾ ਮੈਨੂੰ ਲੱਗਦਾ ਵੀ ਜੇ ਮੀਡੀਆ 'ਚ ਚੱਲਦਾ ਹੈ ਉਹਦਾ ਨੁਕਸਾਨ ਹੁੰਦਾ, ਉਹਦਾ ਪਬਲਿਕ ਨੂੰ ਨੁਕਸਾਨ ਹੁੰਦਾ ਉਹਦਾ। ਸਾਡੀ ਬੇਨਤੀ ਹੈ ਵੀ ਕਿੰਨੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਅੱਜ ਸ਼ਾਮ 12 ਵਜੇ ਤੱਕ ਨੂੰ ਵੇਖੋ ਜੀ 10 ਤਰੀਕ ਜਿਹੜੀ ਖਤਮ ਹੋਊਗੀ ਰਾਤ ਦੇ 12 ਵਜੇ ਖਤਮ ਹੁੰਦੀ ਹੈ। ਜੇ 12 ਵਜੇ ਨੂੰ ਰਿਹਾਈ ਹੋਊਗੀ ਤਾਂ ਸਮਝੌਤਾ ਲਾਗੂ ਹੋ ਗਿਆ, ਜੇ ਰਾਤ ਦੇ 12 ਵਜੇ ਤੱਕ ਰਿਹਾਈ ਨਹੀਂ ਹੁੰਦੀ ਫਿਰ ਸਮਝੌਤੇ ਤੋਂ ਭੱਜ ਗਏ। ਠੀਕ ਹੈ, ਥੈਂਕ ਯੂ। ਪੰਜਾਬ ਦਾ ਅੱਜ ਅਹਿਮ ਮੁੱਦਾ ਬਣਿਆ ਹੋਇਆ ਭਾਨਾ ਸਿੱਧੂ। ਪੰਜਾਬ ਦੇ ਵਿੱਚੋਂ ਭਾਨਾ ਸਿੱਧੂ ਨੂੰ ਚੁੱਕਿਆ ਜਾਂਦਾ ਤੇ ਵੱਡਾ ਇਕੱਠ ਹੁੰਦਾ, ਕਲੈਸ਼ ਹੁੰਦਾ ਤੇ ਉਸ ਤੋਂ ਬਾਅਦ 18 ਬੰਦਿਆਂ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ ਤੇ ਅੱਜ ਜਾਣੀ ਕਿ 10 ਤਰੀਕ ਨੂੰ ਭਾਨਾ ਸਿੰਘ ਸਿੱਧੂ ਨੂੰ ਛੱਡਣ ਦੀ ਜਿਹੜੀ ਕਿ ਲਿਖਤੀ ਰੂਪ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਨਾਲ ਪ੍ਰਸ਼ਾਸਨ ਨੇ ਗੱਲਬਾਤ ਕੀਤੀ ਸੀ। ਸਾਡੇ ਨਾਲ ਕਾਕਾ ਸਿੰਘ ਕੋਰੜਾ ਸਿੱਧੂਪੁਰ ਤੋਂ ਮੌਜੂਦ ਨੇ, ਉਸ ਦਿਨ ਵੀ ਵਿੱਚ ਸ਼ਾਮਲ ਸੀ ਤੇ ਅੱਜ ਵਾਲੀ ਮੀਟਿੰਗ ਦੇ ਵਿੱਚ ਵੀ ਸ਼ਾਮਲ ਨੇ। ਕੋਰੜਾ ਸਾਹਿਬ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਤੁਹਾਡੇ ਵੀ ਚੈਨਲ ਦਾ ਕਿ ਲਗਾਤਾਰ ਤੁਹਾਨੂੰ ਸਾਰੀ ਗੱਲ ਦਾ ਪਤਾ ਹੈ। ਤੁਸੀਂ ਮੈਨੂੰ ਲੱਗਦਾ ਵੀ ਪਿੰਡ ਕੋਟਦੋਨਾ ਦੇ ਵਿੱਚੋਂ ਹੀ ਜਿੰਨੇ ਆਪਾਂ ਪ੍ਰੋਗਰਾਮ ਦਿੱਤੇ ਆ, 2 ਪ੍ਰੋਗਰਾਮ ਹੋ ਚੁੱਕੇ ਆ ਭਾਨਾ ਸਿੱਧੂ ਦੇ ਹੱਕ ਦੇ ਵਿੱਚ, ਜਿਹੜੇ ਪੰਜਾਬ ਦੇ ਲੋਕ ਗਏ ਨੇ ਉਹ ਸਾਰਾ ਤੁਹਾਨੂੰ ਪਤਾ ਹੈ। ਆਪਣਾ ਕੋਟਦੋਨਾ ਦੇ ਵਿੱਚ ਇੱਕ ਮੀਟਿੰਗ ਹੋ ਗਈ ਸੀ, ਸਾਰੀਆਂ ਫੋਰਮਾਂ ਦੇ ਜਿਹੜੇ ਉੱਥੇ ਪਹੁੰਚੇ ਸੀ, ਪਿੰਡ ਦੀ ਪੰਚਾਇਤ ਦੀ, ਉਹਦੇ ਪਰਿਵਾਰ ਦੀ। ਉੱਥੇ ਇੱਕ ਐਲਾਨ ਕੀਤਾ ਸੀ ਕਿ ਅਸੀਂ 5 ਤਰੀਕ ਨੂੰ ਸੰਗਰੂਰ ਦੇ ਵਿੱਚ ਉਹਦੀ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ, ਪਰ ਉਹਦੇ ਜਿਹੜੇ ਭਾਨਾ ਸਿੱਧੂ ਦੇ ਪਰਚੇ ਸੀ ਉਹ 3 ਸੀਗੇ, ਚੌਥੇ ਬਾਰੇ ਸਾਨੂੰ ਨਹੀਂ ਸੀ ਜਾਣਕਾਰੀ। ਜਦੋਂ ਅੱਜ ਸ਼ਾਮ ਨੂੰ ਸਾਰੇ ਲੀਡਰ ਘਰੇ ਆਏ ਆ, ਵਰਕਰ ਲੋਕ ਗਏ ਨੇ, ਲੋਕਾਂ ਦੇ ਵਿੱਚ ਇਹ ਰੋਸ ਹੋਇਆ ਕਿ ਇਹ ਬੜਾ ਇਕੱਠ ਦਾ ਅਸਰ ਦੂਜੇ ਲੁੱਟ ਹੋਇਆ, ਛੱਡਣਾ ਤਾਂ ਭਾਨਾ ਸਿੱਧੂ ਨੂੰ ਰਿਹਾ ਕਰਨਾ ਚਾਹੀਦਾ ਸੀ, ਉਲਟਾ ਉਹ 'ਤੇ ਪਰਚਾ ਹੋ ਗਿਆ। ਤਾਂ ਉਹਦੀ ਅਸੀਂ ਦੁਬਾਰਾ ਫਿਰ ਮੀਟਿੰਗ ਕਰਕੇ ਫੈਸਲਾ ਕੀਤਾ ਕਿ ਇਹਨੂੰ ਫੌਰੀ ਇਹਨੂੰ ਜਿਹੜੀ 5 ਵਾਲੀ ਆ ਉਹਨੂੰ 3 ਕੀਤਾ ਜਾਵੇ। ਉਹ ਅਸੀਂ 3 ਦੀ ਡੇਟ ਦਾ ਐਲਾਨ ਕੀਤਾ। 3 ਦੀ ਤੁਹਾਨੂੰ ਸਾਰਾ ਹੀ ਪਤਾ ਵੀ ਜਿਹੜੇ ਸਰਕਾਰ ਨੇ ਪੂਰਾ ਜ਼ੋਰ ਲਾਇਆ ਰੋਕਣ ਦਾ, ਸ਼ਾਮ ਤੱਕ ਵੀ ਕੋਈ ਕਿਸਾਨ ਜਾਂ ਕੋਈ ਵਰਕਰ ਜਾਂ ਕੋਈ ਨੌਜਵਾਨ ਜਿਹੜਾ ਉਹਦੀ ਹਮਾਇਤ 'ਤੇ ਜਾਂਦਾ ਭਾਨਾ ਸਿੱਧੂ ਸੰਗਰੂਰ ਨਾ ਪਹੁੰਚ ਸਕੇ। ਪਰ ਲੋਕ ਰੋਕਾਂ ਜਿੰਨੀਆਂ ਵੀ ਇਹਨਾਂ ਨੇ ਲਾਈਆਂ ਤੋੜ ਕੇ, ਲੋਕ ਕਣਕਾਂ ਵਿੱਚ ਦੀ, ਸੋਇਆਂ ਕੱਸੀਆਂ ਦੇ ਵਿੱਚ ਦੀ ਹੁੰਦੇ ਹੋਏ ਆਪਦੇ ਵਹੀਕਲ ਭੰਨ ਤੋੜ ਕਰਵਾ ਕੇ ਜਾਣੇ ਸੰਗਰੂਰ ਦੇ ਮੁੱਖ ਮੰਤਰੀ ਦੀ ਕੋਠੇ 'ਤੇ ਜਿਹੜਾ ਘਿਰਾਓ ਦੇ ਪ੍ਰੋਗਰਾਮ 'ਚ ਸਫਲ ਹੋਏ, ਪ੍ਰੋਗਰਾਮ ਕਰਨ 'ਚ ਕਾਮਯਾਬ ਰਹੇ। ਉਹਦੇ ਇੱਕ ਸ਼ਾਮ ਨੂੰ ਸਾਡੇ ਕੋਲ ਜਿਹੜਾ ਸਮਝੌਤੇ ਦੀ ਗੱਲ ਕੀਤੀ ਤੁਸੀਂ, ਉਹਦੇ ਇੱਕ ਸਮਝੌਤਾ ਹੋਇਆ ਸੀਗਾ ਕਿ ਜਿੰਨੇ ਉਹਤੇ ਪਰਚੇ ਆ ਜਾਣੇ ਬਿਨਾਂ ਸ਼ਰਤ ਰਿਹਾ ਵਾਲੀ ਗੱਲ। ਅਸੀਂ ਉਹਨੂੰ ਕਿਹਾ ਸੀ ਵੀ ਅਸੀਂ ਕੋਈ ਉਹ ਨਹੀਂ ਕਰਨਾ, ਸਾਨੂੰ ਬੰਦੇ 10 ਤਰੀਕ ਨੂੰ ਆਉਣਾ ਚਾਹੀਦਾ ਬਾਹਰ। ਇਹ ਅੱਜ ਉਹੀ ਜਿਹੜੀ ਸਾਡੀ ਮੁੜ ਕੇ ਅੱਜ ਫੂਲ ਦੇ ਰਾਮਪੁਰਾ ਫੂਲ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ, SSP ਜਿਹੜਾ ਗਿੱਲ ਆਪਣਾ ਬਠਿੰਡੇ ਦਾ, ਉਹਨੇ ਜ਼ਿੰਮੇਵਾਰੀ ਲੈਤੀ ਆ ਕਿ ਹੁਣ ਤੁਹਾਨੂੰ ਤਾਹਾਂ ਕਿਸੇ ਹੋਰ ਉੱਚ ਅਧਿਕਾਰੀ ਨਾਲ ਗੱਲ ਲੋੜ ਨਹੀਂ ਕਰਨੀ, ਮੈਂ ਜ਼ਿੰਮੇਵਾਰੀ ਲੈਣਾ। ਅਸੀਂ ਆਖਿਆ ਵੀ ਜ਼ਿੰਮੇਵਾਰੀ ਤਾਂ ਲੈਣੀ, ਕੋਈ ਲੋੜ ਹੀ ਨਹੀਂ, ਤੁਹਾਡੇ ਸਾਈਨ ਹੋਇਆ, ਸਾਡੇ ਸਾਈਨ ਹੋਇਆ। ਮੈਂ ਤਾਂ ਇੱਥੋਂ ਤੱਕ ਸ਼ਬਦ ਕਹੇ ਅੰਦਰ ਕਿ ਸਾਡੇ ਤੁਸੀਂ ਕੋਰੇ 'ਤੇ ਕਰਵਾ ਲਏ ਯਾਰ, ਉਹਨੂੰ ਅਮਲ ਦੇ ਵਿੱਚ ਲਿਆਓ। ਤਾਂ 10 ਤਰੀਕ ਤੱਕ ਦਾ ਉਹਨਾਂ ਨੇ ਸਾਨੂੰ ਹੁਣ 12 ਵਜੇ ਤੱਕ ਦਾ 11 ਵਜੇ ਤੱਕ ਦਾ ਸਮਾਂ ਦਿੱਤਾ ਹੈ ਕਿ ਕੱਲ੍ਹ ਨੂੰ ਐਤਵਾਰ ਹੈ, ਛੁੱਟੀਆਂ ਹੈ, ਇਹ ਉਹਨਾਂ ਨੇ ਆਪਦਾ ਜਿਹੜਾ ਸਮਾਂ ਲੱਗਿਆ 2-2.5 ਘੰਟੇ ਲੱਗਿਆ। ਇਸ ਕਰਕੇ ਅਸੀਂ ਆਖਿਆ ਵੀ ਦੇਖੋ ਜਦੋਂ ਸਰਕਾਰ ਛੱਡਣ 'ਤੇ ਆ ਜਾਏ ਉਹ ਐਤਵਾਰ ਨੂੰ ਵੀ ਛੱਡ ਦਿੰਦੇ ਹੁੰਦੇ ਆ, ਕੋਈ ਰੌਲਾ ਨਹੀਂ ਗਾ। ਤੁਸੀਂ ਇਹਨੇ ਸਾਰੇ ਜੱਜਾਂ ਤੋਂ ਜਿਹੜੇ ਸਾਈਨ ਕਰਵਾਉਣੇ ਸਾਰਾ ਕੁਛ ਇਹਨਾਂ ਦੇ ਘਰ ਤੁਹਾਡੇ ਕੋਲੇ ਆ। ਉਹ ਹੁਣ ਗਏ ਨੇ ਸਾਡੇ ਨਾਲ ਗੱਲਬਾਤ ਕਰਕੇ, ਮੈਨੂੰ ਇਹ ਲੱਗਦਾ ਵੀ ਵਧੀਆ ਮਾਹੌਲ ਦੇ ਵਿੱਚ ਜਿਹੜੀ ਉਹ ਗੱਲ ਹੋਈ ਹੈ। ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਸ਼ਾਮ ਤੱਕ ਉਹ ਜਿਹੜਾ ਰਿਜ਼ਲਟ ਹੈ ਆ ਜਾਊਗਾ। ਜਿਹੜੇ 2-3 ਕੇਸਾਂ ਦੇ ਜਿਹੜੇ ਅਸੀਂ ਕਿਹਾ ਵੀ ਜਿਹੜੇ 5 ਕੇਸ ਹੋਤੇ ਉਹ ਕੈਂਸਲ ਕਰੋ, ਕਿਵੇਂ ਕਰੋ, ਸਾਨੂੰ ਨਹੀਂ ਲੋਕਾਂ ਦੇ ਵਿੱਚ ਇਹ ਆ ਜਾਣਾ ਚਾਹੀਦਾ ਕਿ ਆ ਜਿਹੜੇ ਪਰਚੇ ਆ ਕੈਂਸਲ ਹੋ ਗਏ। ਖਾਸ ਕਰਕੇ ਜਿਹੜਾ ਉਹ ਆਪਣਾ 3 ਤਰੀਕ ਨੂੰ ਜਿਹੜਾ ਪਰਚਾ ਦਰਜ ਹੋ ਜਾਂਦਾ, 3 ਤਰੀਕ ਨੂੰ ਇੱਕ ਕਲੈਸ਼ ਹੁੰਦਾ, ਉਸ ਤੋਂ ਬਾਅਦ ਇੱਕ ਇਹ ਸਾਹਮਣੇ ਆਉਂਦਾ ਰਿਪੋਰਟ ਦੇ ਵਿੱਚ FIR ਦੇ ਵਿੱਚ ਕਿ ਇੱਕ ਪੁਲਿਸ ਦੇ ਨੌਜਵਾਨ ਦੇ ਉੱਪਰ ਹਮਲਾ ਕੀਤਾ ਗਿਆ ਤੇਜ਼ਧਾਰ ਹਥਿਆਰ ਦੇ ਨਾਲ। ਹਾਲਾਂਕਿ ਉਹ ਸਾਰਾ ਬਿਆਨ ਆ ਰਿਪੋਰਟ ਸਾਹਮਣੇ ਆ ਜਾਂਦੀ ਹੈ। 18 ਬੰਦਿਆਂ ਤੋਂ ਬਾਅਦ 150 ਤੋਂ 200 ਬੰਦੇ ਦੇ ਉੱਪਰ ਅਣਪਛਾਤੇ ਦੇ ਉੱਪਰ ਜਿਹੜਾ ਪਰਚਾ ਦਰਜ ਕਰ ਦਿੱਤਾ ਜਾਂਦਾ। ਉਸ ਨੂੰ ਲੈ ਕੇ ਵੀ ਕੋਈ ਚਰਚਾ ਹੋਈ?
ਹਾਂ, ਉਹ ਤਾਂ ਜ਼ਰੂਰੀ ਸੀ ਉਹ ਚਰਚਾ ਹੋਣੀ ਕਿ ਜਿਹੜਾ 3 ਤਰੀਕ ਨੂੰ ਹੋਇਆ, ਚਾਹੇ ਉਹ ਇਧਰੋਂ ਪੁਲਿਸ ਵੱਲੋਂ ਹੋਇਆ, ਚਾਹੇ ਇਧਰੋਂ ਸਾਡੇ ਨੌਜਵਾਨਾਂ ਵੱਲੋਂ ਹੋਇਆ, ਕਿਸੇ ਜਾਂ ਸਾਡੇ ਕਿਸਾਨ ਆਗੂ ਜਾਂ ਸਾਡੇ ਵਰਕਰਾਂ ਵੱਲੋਂ, ਉਹ ਜਦੋਂ ਹੱਥੋਂ ਪਾਈ ਜਦੋਂ ਰੋਕਦੇ ਸੀ ਗਾਹਾਂ ਬਦਨ 'ਚ ਹੋਇਆ। ਪਰ ਅਸੀਂ ਇਹ ਕੀਤਾ ਕਿ ਤੁਸੀਂ ਭਾਨਾ ਸਿੱਧੂ ਤੇ ਜਿਹੜੀ ਅਸੀਂ ਕੇਸ ਦੀ ਕਰਦੇ ਹੋ, ਤੁਸੀਂ ਉਹਦੇ ਪਰਿਵਾਰ ਤੇ ਵੀ ਪਰਚਾ ਕਰਤਾ, ਉਹਦੀਆਂ ਭੈਣਾਂ ਤੇ ਵੀ ਪਰਚਾ ਕਰਤਾ, ਉੱਥੋਂ ਦੇ ਸਰਪੰਚ ਤੇ ਵੀ ਕਰਤਾ, ਜਾਂ ਉਸ ਮੋਰਚੇ ਦੀ ਜਿਹੜੀ ਹਮਾਇਤ ਦੇ ਵਿੱਚ ਗਏ ਨੇ ਲੋਕ ਉਹਨਾਂ ਤੇ ਵੀ ਕਰਤਾ, ਅਣਪਛਾਤਿਆਂ ਤੇ ਵੀ ਕਰਤਾ। ਅੱਜ ਇਸ ਜ਼ਿਆਦਾ ਸਾਡੀ ਇਹ ਸੀਗੀ ਕਿ ਪਹਿਲਾਂ ਉਹ ਵੀ ਰੱਦ ਕਰੋ। ਉਹ ਸਾਨੂੰ ਇਹ ਕੀਤੀ ਹੈ ਕਿ ਆਥਣ ਤੱਕ ਤੁਹਾਨੂੰ ਇਹ ਜਿਹੜੇ ਉਹ ਕੈਸਲਿੰਗ ਭਰ ਕੇ ਆ ਜੂਗੀ ਕਿ ਉਹ ਰੱਦ ਹੋ ਜਾਊਗਾ। ਬੜਬੜ ਵਾਲਾ ਜਿਹੜੇ ਮੋਰਚੇ ਦੇ ਵਿੱਚ ਸਾਡੇ ਤੇ ਪਰਚੇ ਹੋਏ ਆ, ਚਾਹੇ ਉਹ ਅਣਪਛਾਤਿਆਂ ਤੇ ਹੋਇਆ, ਚਾਹੇ ਬਾਈ ਨੇਮ ਹੋਇਆ, ਉਹ ਖਾਸ ਕਰਕੇ ਅਸੀਂ ਉਹ ਪਰਿਵਾਰ ਵਾਲਾ ਜ਼ਿਕਰ ਪੂਰਾ ਕੀਤਾ ਐਸਐਸਪੀ ਨਾਲ ਵੀ ਇਹਨੂੰ ਕੈਸਲਿੰਗ ਭਰੋ। ਤੁਸੀਂ 13 ਤਰੀਕ ਨੂੰ ਐਲਾਨ ਕਰੀ ਬੈਠੇ ਹੋ ਕਿ ਦਿੱਲੀ ਜਾਣਾ, ਜੇਕਰ 13 ਤਰੀਕ ਇਸ ਕੇਸ ਦੇ ਵਿੱਚ ਆਉਂਦੀ ਹੈ ਤਾਂ ਫਿਰ ਇੱਧਰਲੀ ਕੀ ਲੜਾਈ ਲੜੋਗੇ ਜਾਂ ਉੱਧਰਲੀ ਲੜਾਈ ਲੜੋਗੇ? ਨਹੀਂ, ਲੜਾਈ ਦੇਖੋ ਸਾਰੀ ਸਾਂਝੀ ਹੈ। ਜੇ ਸਾਡੇ ਨੌਜਵਾਨ ਹੀ ਨਿਰਾਸ਼ ਹੁੰਦੇ ਨੇ, ਨੌਜਵਾਨ ਜੇਲ੍ਹ 'ਚ ਬੈਠੇ ਨੇ, ਤਾਂ ਸਾਡਾ ਉਹ ਥੋੜ੍ਹਾ ਪ੍ਰੋਗਰਾਮ ਫਿੱਕਾ ਪੈ ਸਕਦਾ। ਅਸੀਂ ਜ਼ੋਰ ਇਸੇ ਕਰਕੇ ਦਿੱਤਾ ਕਿ ਉਹ ਜਿਹੜੇ ਨੌਜਵਾਨ ਤੇ ਪਰਚੇ ਪਾਏ ਆ, ਜਦੋਂ ਮੰਨ ਹੀ ਗਈ ਸਰਕਾਰ ਕਿ ਬਦਲਾਖੋਰੀ ਜੋ ਸਿਆਸੀ ਤੌਰ ਤੇ ਪਾਏ ਨੇ ਤਾਂ ਉਹਨੂੰ ਛੱਡ ਦੇਣਾ ਚਾਹੀਦਾ, ਪਰਚੇ ਵਾਪਸ ਰੱਦ ਲੈਣੇ ਚਾਹੀਦੇ। ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ ਦਿੱਲੀ ਨੂੰ 13 ਤਰੀਕ ਨੂੰ। ਸਾਨੂੰ ਉਮੀਦ ਹੈ ਕਿ ਵੱਡੇ ਪੱਧਰ ਤੇ ਨੌਜਵਾਨ 13 ਤਰੀਕ ਨੂੰ ਸਾਡੇ ਨਾਲ ਜਾਣਗੇ, ਹਰ ਹਾਲਤ ਜਾਣਗੇ। ਤੁਸੀਂ ਕਿਹਾ ਕਿ ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ, ਪਹਿਲਾਂ ਦੀ ਤਰ੍ਹਾਂ ਤਾਂ ਨਹੀਂ ਹੋਊਗਾ ਕਿ ਨੌਜਵਾਨ ਤੁਹਾਡੇ ਨਾਲ ਚਲੇ ਜਾਣ? ਤੁਸੀਂ ਕਹਿੰਦੇ ਹੋ ਖਨੌਰੀ ਬਾਰਡਰ ਤੇ ਬਹਿ ਜਾਓ, ਸ਼ੰਭੂ ਬਾਰਡਰ ਤੇ ਬਹਿ ਜਾਓ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਹੈ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਹੈ। ਮੈਨੂੰ ਲੱਗਦਾ ਵੀ ਅੱਜ ਜਿਹੜੇ ਉਹ ਹਾਲਾਤ ਆਪਾਂ ਉਸ ਮੋਰਚੇ ਦੀ ਗੱਲ ਕਰਦੇ ਹਾਂ, 13 ਮਹੀਨੇ ਵਾਲੀ ਗੱਲ ਕਰਦੇ ਹਾਂ, ਮੈਨੂੰ ਲੱਗਦਾ ਵੀ ਜਿਹੜੇ ਬਿਆਨਬਾਜ਼ੀ ਹੋਈ ਹੈ, ਹੋ ਸਕਦਾ ਹੁਣ ਤਾਂ ਉਹ ਮੋਰਚੇ ਦੇ ਵਿੱਚੋਂ ਆਟੋਮੈਟਿਕ ਹੀ ਬਾਹਰ ਹੋ ਗਏ ਜਿਹੜਿਆਂ ਦੀ ਬਿਆਨਬਾਜ਼ੀਆਂ ਕੀਤੀਆਂ। ਇਹ ਸਾਫ਼ ਹੋ ਗਿਆ ਕਿ ਕਿਸਾਨੀ ਮੁੱਦਿਆਂ ਤੇ ਉਹ ਸੀਰੀਅਸ ਨਹੀਂ, ਸਿਰਫ ਨੌਜਵਾਨਾਂ ਨੂੰ ਦੇਖਣਾ ਨਹੀਂ ਚਾਹੁੰਦੇ ਜਾਂ ਕਿਉਂ ਬਿਆਨਬਾਜ਼ੀ ਹੋਈ ਹੈ। ਇਹ ਐਤਕੀ ਜਿਹੜੇ ਦੋਨੇ ਫੋਰਮਾਂ ਵੱਲੋਂ ਸਾਡਾ ਪ੍ਰੋਗਰਾਮ ਦਿੱਤਾ ਹੋਇਆ, ਨੌਜਵਾਨਾਂ ਨੂੰ ਅਸੀਂ ਉਹਨਾਂ ਦੀ ਰਾਏ ਦੇ ਨਾਲ ਲੈ ਕੇ ਚੱਲਾਂਗੇ, ਉਹਨਾਂ ਦੇ ਜਿਹੜੀ ਗੱਲਬਾਤ ਡਿਸਕਸ ਕੀਤੀ, ਉਹਨਾਂ ਨੂੰ ਜਿੰਨਾ ਮਾਨ ਸਤਿਕਾਰ ਬਣਦਾ ਹੱਕ ਹੈ ਉਹ ਮਿਲੂਗਾ। ਮੈਨੂੰ ਨਹੀਂ ਲੱਗਦਾ ਕਿ ਪਿਛਲੇ ਮੋਰਚੇ ਵਾਲੇ ਸਵਾਲ ਉੱਠਣਗੇ, ਐਤਕੀ ਨਹੀਂ ਉੱਠਦੇ। ਤਾਂ ਬਹੁਤ ਬਿਆਨਬਾਜ਼ੀ ਹੋ ਰਹੀ ਨੇ, ਐਤਕੀ ਖਾਸ ਹੋ ਰਹੀ ਹੈ ਵੀ ਉਹ ਜਾ ਹੀ ਨਹੀਂ ਰਹੇ। ਇਹ ਤਾਂ ਮੈਂ ਪਹਿਲੀ ਵਾਰ ਵੇਖਿਆ ਪੰਜਾਬ ਸਰਕਾਰ ਰੋਕ ਸਕੇ, ਹਰਿਆਣਾ ਰੋਕੇ, ਕੇਂਦਰ ਰੋਕੇ, ਸਾਨੂੰ ਕੁੱਟੇ, ਸਾਨੂੰ ਮਾਰੇ। ਤੇ ਪਹਿਲੀ ਵਾਰ ਇਹ ਹੋ ਰਿਹਾ ਵੀ ਦੂਜੇ ਖੁਸ਼ ਹੋ ਰਹੇ ਨੇ ਵੀ ਇਹ ਮਰਨਗੇ, ਇਹ ਕੁੱਟੇ ਜਾਣ। ਕੌਣ ਖੁਸ਼ ਹੋ ਰਿਹਾ? ਇਹ ਜਿਹੜਿਆਂ ਦੇ ਬਿਆਨਬਾਜ਼ੀ ਆ ਰਹੀ ਹੈ ਦੂਜੇ ਮੋਰਚੇ ਵਾਲੇ, ਜਿਹੜੇ ਇਸ ਮੋਰਚੇ ਦੇ ਵਿੱਚ ਸੀ, ਜਿਹੜੇ ਅਸੀਂ ਉਦੋਂ ਇਹ ਕਹਿੰਦੇ ਹੁੰਦੇ ਸੀ ਬੱਤੀਆਂ ਦੇ ਵਿੱਚੋਂ ਭਾਵੇਂ ਅੱਜ 60-70 ਦੇ ਵਿੱਚ ਗਏ ਆ। ਅੱਜ ਮੈਂ ਇਹ ਲੱਗਦਾ ਵੀ ਬਿਆਨ ਆਉਣੇ ਚਾਹੀਦੇ ਆ ਲੋਕਾਂ ਨੂੰ ਪੜ੍ਹਨ ਵਾਸਤੇ, ਮੁੱਖ ਮੰਤਰੀ ਦੇ, ਚਾਹੇ ਉਹ ਪੰਜਾਬ ਦਾ ਹੋਵੇ, ਚਾਹੇ ਉਹ ਹਰਿਆਣੇ ਦਾ ਹੋਵੇ, ਚਾਹੇ ਕੇਂਦਰ ਦਾ ਹੋਵੇ। ਬਿਆਨ ਕਿਹਦੇ ਆ ਰਹੇ ਨੇ? ਸਾਡੇ ਆਗੂਆਂ ਦੇ ਆ ਰਹੇ ਨੇ। ਤਾਂ ਇਹ ਤੇ ਮੈਨੂੰ ਨਹੀਂ ਲੱਗਦਾ ਕਿਉਂ ਨਹੀਂ ਵਿਚਾਰਦੇ, ਕਿਉਂ ਨਹੀਂ ਇਸ ਗੱਲ ਤੇ ਸੋਚਦੇ ਕਿ ਤੁਸੀਂ ਸਰਕਾਰ ਨਾਲ ਲੜਦੇ ਨਹੀਂ। ਅਸੀਂ ਜਦੋਂ ਦੀ ਮੁੱਖ ਮੰਤਰੀ ਬਣਿਆ, ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਸਾਡੀ ਲੜਾਈ, ਸਾਡੇ ਬਿਆਨਬਾਜ਼ੀ ਰਿਕਾਰਡ 'ਚ ਨੇ, ਦੇਖ ਸਕਦੇ ਨੇ। ਪਰ ਜਿਹੜੇ ਇਹਦੇ ਹੁਣ ਤੱਕ ਲੜੇ ਹੀ ਨਹੀਂ, ਕੀ ਉਹਨਾਂ ਦੀ ਸਹਿਮਤੀ ਲੋਕਾਂ ਤੋਂ ਉੱਲੇ ਆ? ਕੀ ਅਣਜਾਣ ਨੇ ਲੋਕਾਂ ਦੇ? ਲੋਕ ਅਖਬਾਰ ਨਹੀਂ ਪੜ੍ਹਦੇ, ਲੋਕ ਪ੍ਰਾਪਤੀ ਨਹੀਂ ਦੇਖਦੇ। ਤਾਂ ਇਹ ਜੇ ਬਿਆਨ ਦੇਣੇ ਮੈਨੂੰ ਲੱਗਦਾ ਉਹਨਾਂ ਆਗੂਆਂ ਨੂੰ ਸ਼ੋਭਾ ਨਹੀਂ ਦਿੰਦੇ। ਜਿਹੜੇ ਨੌਜਵਾਨ ਜਾ ਰਹੇ ਨੇ, ਜੇ ਉਹਨਾਂ ਦੇ ਵੱਖਰੇ ਆ ਪ੍ਰੋਗਰਾਮ ਕਰਨ, ਬੜੀ ਖੁਸ਼ੀ ਨਾਲ ਕਰਨ, ਪਰ ਇਹ ਠੋਸ ਦੇਣਾ, ਲੋਕਾਂ ਨੂੰ ਇਹ ਕਹਿਣਾ ਕਿ ਇਹ ਕੁੱਟ ਖਾਣਗੇ, ਇਹ ਹੁਣ ਉਸ ਮੋਰਚੇ ਨੂੰ ਬਦਨਾਮ ਕਰਨਗੇ, ਤੇ ਮੈਨੂੰ ਲੱਗਦਾ ਵੀ ਬਦਨਾਮ ਤਾਂ ਉਦੋਂ ਹੀ ਹੋ ਗਿਆ ਸੀ ਜਿੱਦੇ 22 ਇਲੈਕਸ਼ਨਾਂ 'ਚ ਭੱਜ ਗਏ ਸੀ। ਉਦੋਂ ਨਹੀਂ ਵਿਚਾਰ ਕੀਤਾ, ਉਦੋਂ ਉਹਨਾਂ ਨੂੰ ਸੋਚਣਾ ਚਾਹੀਦਾ ਸੀ। ਅੱਜ ਲੋਕ ਲੜਨ ਨੂੰ ਜਾ ਰਹੇ ਨੇ, 3 ਮਹੀਨੇ ਸਰਕਾਰ ਦੇ ਰਹਿ ਗਏ, ਅੱਜ ਸਮਾਂ ਲੋਕਾਂ ਦੇ ਸਾਹਮਣੇ ਆ। ਇਹ ਮੰਗਾਂ ਹਰ ਹਾਲਤ ਲੋਕ ਮਨਾਉਣਗੇ। ਅੱਜ ਇਕੱਲੇ ਪੰਜਾਬ ਨਹੀਂ, ਹਰਿਆਣੇ ਦੇ ਵਿੱਚ ਤੁਸੀਂ ਇਕੱਲੀਆਂ ਬਾਰਡਰਾਂ ਦੀਆਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਗਰਾਊਂਡ ਲੈਵਲ ਤੇ ਲੋਕਾਂ ਦੀ ਤਿਆਰੀ ਦੇਖੋ ਕਿ ਗੁਰੂ ਘਰਾਂ ਦੇ ਵਿੱਚ ਲੰਗਰ ਬਣਨੇ ਸ਼ੁਰੂ ਹੋ ਗਏ, ਲੋਕ ਇਕੱਠੇ ਹੋਣ ਲੱਗ ਗਏ, ਟਰਾਲੀਆਂ ਤਿਆਰ ਕਰਨ ਲੱਗ ਗਏ। ਉਹ ਤਾਂ ਉਡੀਕ ਰਹੇ ਨੇ ਕਿ ਪੰਜਾਬ ਦਾ ਵੱਡਾ ਭਾਈ ਆਊਗਾ ਤੇ ਛੋਟੇ ਅਸੀਂ ਨਾਲ ਜਾਵਾਂਗੇ। ਅੱਗੇ ਨਾਲੋਂ ਗਿਣਤੀ, ਲੱਖਾਂ ਦੀ ਗਿਣਤੀ 'ਚ ਦਿੱਲੀ ਤੁਹਾਨੂੰ ਦੇਖਣ ਨੂੰ ਮਿਲੂ। ਤੁਸੀਂ 13 ਤਰੀਕ ਦਾ ਪ੍ਰੋਗਰਾਮ ਦਿੱਤਾ, 16 ਤਰੀਕ ਦਾ ਦੂਜੀਆਂ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤਾ ਕਿ ਭਾਰਤ ਬੰਦ ਕਰਾਂਗੇ, 18 ਤਰੀਕ ਨੂੰ ਵੱਡਾ ਮੋਰਚਾ ਪਾਣੀਆਂ ਦੇ ਲਾਵਾਂਗੇ, ਅਸੀਂ ਵੀ ਪੰਜਾਬ ਦੀ ਲੜਾਈ ਲੜਾਂਗੇ। ਇਹਦੇ ਵਿੱਚ ਜਿਹੜੀ ਕਿੰਨਾ ਕੁ ਫਰਕ ਲੱਗਦਾ? ਇੱਕ ਮੋਹਾਲੀ ਬੈਠਣ ਨੂੰ ਤਿਆਰ ਆ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਿੱਲੀ ਬੈਠਣ ਨੂੰ ਤਿਆਰ ਆ। ਵੇਖੋ, ਗੈਰ ਰਾਜਨੀਤਿਕ ਮੋਰਚਾ ਤੇ ਉੱਤਰੀ ਭਾਰਤ ਵਾਲੇ ਜਿਹੜੇ 18 ਜਥੇਬੰਦੀਆਂ, ਹੁਣ ਉਹਨਾਂ ਨੇ ਮਜ਼ਦੂਰ ਕਿਸਾਨ ਮੋਰਚਾ ਬਣਾਇਆ।
ਅਸੀਂ ਤਾਂ ਉਹ ਰਹਿੰਦੀਆਂ ਮੰਗਾਂ ਮਨਾਉਣ ਚੱਲੇ ਹਾਂ। ਹੁਣ ਜਾਂ ਤਾਂ ਜਿਹੜੇ ਆਗੂਆਂ ਨੇ ਕੋਈ ਪੈਨਲ ਪ੍ਰੋਗਰਾਮ ਦਿੱਤਾ ਹੈ ਇਹ ਵਿਚਾਰ ਕਰਨ ਕਿ ਉਹ ਮੰਗਾਂ ਉਦੋਂ ਕੁਦਰਤੀ ਲੋਕਾਂ ਦੇ ਛਿੱਤਰਾਂ ਤੋਂ ਡਰਦੀ ਹੀ ਬੈਠੇ ਰਹੇ, ਫਿਰ ਇਹ ਉਹਨਾਂ ਦੀ ਮੰਗਾਂ ਨਹੀਂ ਸੀ, ਛੱਡ ਕੇ ਤਾਂ ਉਹ ਆਏ ਨੇ। ਅੱਜ ਉਹਨਾਂ ਨੂੰ ਇਹ ਬਣਦਾ ਕਿ ਸਾਡੇ ਲੱਖ ਮਤਭੇਦ ਰਹਿਣ, ਦਿੱਲੀ ਨੂੰ ਲੱਖਾਂ ਸੜਕਾਂ ਜਾਂਦੀਆਂ ਨੇ, ਸਾਡੇ ਨਾਲ ਸਟੇਜ ਸਾਂਝੀ ਕਰਨੀਆਂ ਨਾ ਕਰਨ, ਸੜਕਾਂ ਖਾਲੀ ਪਈਆਂ ਨੇ, ਲੋਕਾਂ ਦੀ ਲੜਾਈ ਇਕੱਠੇ ਹੋ ਕੇ ਸੜਕ ਤੇ ਆਉਣਾ ਚਾਹੀਦਾ। ਇਹ ਨਹੀਂ ਮੈਸੇਜ ਦੇਣਾ ਚਾਹੀਦਾ ਕਿ ਅਸੀਂ ਤਾਂ ਜਾ ਨਹੀਂ ਰਹੇ ਤੇ ਸਰਕਾਰ ਹੋਰ ਕੀ ਚਾਹੁੰਦੀ ਹੁੰਦੀ ਹੈ। ਸਰਕਾਰ ਇਹੀ ਚਾਹੁੰਦੀ ਹੁੰਦੀ ਹੈ ਕਿ ਫਲਾਣੇ ਨੇ ਇਹ ਕਹਿਤਾ ਜੀ, ਤੇਰੇ ਖਿਲਾਫ ਇਹ ਆ ਗਿਆ ਜੀ, ਨਿਬੇੜ ਤਾਂ ਲੈਂਦੇ। ਇਹ ਜਾਣੇ ਮੈਨੂੰ ਇਹ ਲੱਗਦਾ ਵੀ ਰੋਲ ਜਿਹੜਾ ਟੇਢੇ ਢੰਗ ਦੇ ਨਾਲ ਨਿਭਾ ਰਹੇ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਸੰਗਠਨਾਂ ਨੂੰ ਵੀ, ਉਸ ਆਗੂ ਨੂੰ ਵੀ ਨੁਕਸਾਨਦਾਰ ਦੇ ਹੋਊਗਾ ਕਿ ਜਿਹੜੇ ਬਿਆਨ ਵਿੱਚ ਚੱਲਦੇ ਮੋਰਚੇ ਦੇ ਵਿੱਚ, ਚੱਲਦੀ ਮੂਵਮੈਂਟ ਦੇ ਵਿੱਚ, ਚੱਲਦੇ ਲੋਕਾਂ ਨੂੰ ਜੋਸ਼ ਨੂੰ ਠੰਡਾ ਕਰਨਾ ਜਿਹੜਾ, ਇਹ ਤੇ ਉਹਨਾਂ ਨੂੰ ਵਿਚਾਰਨਾ ਚਾਹੀਦਾ। ਮੈਂ ਤਾਂ ਅੱਜ ਵੀ ਕਹੂੰਗਾ ਹਜੇ ਸਮਾਂ 2 ਦਿਨ ਬਚਦੇ ਆ, ਅੱਜ 10 'ਚ ਖੜੇ ਆ, 11-12 ਹੈ ਯਾਰ। ਜਿਹੜੇ ਕਿਸਾਨੀ ਨਾਲ ਸੰਬੰਧਿਤ ਬੰਦੇ ਨੇ, ਜਿਹੜੇ ਕਿਸਾਨ ਆਗੂ ਕਹਾਉਂਦੇ ਆ ਕਿ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਉਹਨਾਂ ਦੀ ਨਹੀਂ, ਕੀ MSP ਕਾਨੂੰਨ ਬਣਾਉਣ ਦੀ ਗੱਲ ਉਹਨਾਂ ਦੀ ਨਹੀਂ, ਕੀ ਜਿਹੜੇ ਚਿੱਪ ਵਾਲੇ ਮੀਟਰ ਲੱਗ ਰਹੇ ਇਹ ਉਹਨਾਂ ਦੇ ਨਹੀਂ, ਇਹ ਸਾਰੇ ਤੇ ਵਿਚਾਰ ਕਰਕੇ 13 ਵਾਲੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ। ਅਸੀਂ ਉਮੀਦ ਇਹ ਰੱਖਦੇ ਹਾਂ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਸਰਜੀਤ ਸਿੰਘ ਫੂਲ ਸਾਹਿਬ, ਅਗਲੀ ਤਿਆਰੀ ਨੂੰ ਗਿਲਾ ਹੈ ਕਿਸੇ ਨਾਲ? ਹੈ ਜੀ, ਗਿਲਾ ਹੈ ਕਿਸੇ ਨਾਲ? ਗਿਲਾ ਸ਼ਿਕਵਾ ਹੈ ਪੱਤਰਕਾਰਾਂ ਦੇ ਖਿਲਾਫ? ਕਹਾਂਗੇ ਅਸੀਂ ਤਾਂ ਏਜੰਡਾ ਕਿਹੜਿਆਂ ਨੇ ਸਿਰਜਿਆ, ਕਿਹੜਿਆਂ ਨੇ ਨਹੀਂ ਸਿਰਜਿਆ। ਜਿਹੜੇ ਤੁਹਾਨੂੰ ਕਵਰ ਕਰਨ ਆਇਆ ਉਹਨਾਂ ਦੇ ਸਾਹਮਣੇ ਕਹਿ ਰਹੇ ਹੋ ਏਜੰਡੇ ਸਿਰਜ ਰਹੇ ਹੋ। ਨਹੀਂ ਜੀ, ਦੇਖੋ ਮੈਂ ਤਾਂ ਗੱਲ ਇਹ ਕਹੀ ਨਹੀਂ, ਲੱਖੇ ਨੇ ਕਹੀ ਹੈ ਗੱਲ। ਸ਼ਾਇਦ ਮੈਨੂੰ ਲੱਗਦਾ ਉਹਦਾ ਇੰਡੀਕੇਸ਼ਨ ਕਿਸੇ ਇੱਕ ਅੱਧੇ ਪੱਤਰਕਾਰ ਨਾਲ ਹੋਵੇ, ਸਾਰਿਆਂ ਬਾਰੇ ਤਾਂ ਨਹੀਂ ਸੀਗਾ। ਉਹਨੇ ਇਹੀ ਕਿਹਾ ਵੀ ਯਾਰ ਜਿਹੜਾ ਪੱਤਰਕਾਰ ਏਜੰਡਾ ਸਿਰਜ ਰਿਹਾ ਵੀ ਯਾਰ ਉਹ ਨਾ ਲਵੇ ਇੰਟਰਵਿਊ, ਫਿਰ ਜੇ ਏਜੰਡੇ ਚਲੋ ਉਹਦਾ ਕਿਹਦੇ ਨਾਲ ਹੈਗਾ ਉਹ ਤਾਂ ਵੱਧ ਉਹੀ ਦੱਸ ਸਕਦਾ। ਮੈਂ ਐਵੇਂ ਮੈਂ ਲੱਖੇ ਦਾ ਵਕੀਲ ਬਣੀ ਜਾਵਾਂ ਜਾਂ ਲੱਖੇ ਦੀ ਮੈਂ ਵਿਆਖਿਆ ਕਰੀ ਜਾਵਾਂ, ਸਾਨੂੰ ਕੋਈ ਨਹੀਂ। ਜਿਹੜੇ ਬੰਦੇ ਸਾਨੂੰ, ਅਸੀਂ ਤਾਂ ਪੱਤਰਕਾਰਾਂ ਨੂੰ ਕਿਹਾ ਵੀ ਯਾਰ 3 ਤਰ੍ਹਾਂ ਦੇ ਚੈਨਲ ਵਾਲੇ ਹੈਗੇ ਪੰਜਾਬ 'ਚ। ਇੱਕ ਸਰਕਾਰ ਦੇ ਨਾਲ ਸਲਾਹ ਨਾਲ ਚੱਲਣ ਵਾਲੇ, ਇੱਕ ਬਿਨਾਂ ਸਲਾਹ ਤੋਂ ਚੱਲਣ ਵਾਲੇ ਵੀ ਅਸੀਂ ਯਾਰ ਕੋਈ ਸਰਕਾਰ ਦੀ ਸਲਾਹ ਨਹੀਂ ਲੈਣੀ, ਅਸੀਂ ਆਪਦਾ, ਸਾਡਾ ਹੱਕ ਹੈ, ਸਾਡਾ ਫਰਜ਼ ਹੈ ਲੋਕਾਂ ਦੀ ਆਵਾਜ਼ ਬਣਨਾ, ਮੀਡੀਆ ਨੇ ਅਸੀਂ ਆਪਦਾ ਫਰਜ਼ ਪੂਰਾ ਕਰ ਰਹੇ। ਇੱਕ ਉਹ ਹੈ। ਇੱਕ ਵਿੱਚ ਵਿਚਾਲੇ ਵਾਲੇ ਹੈਗੇ ਆ ਉਹ ਵੀ ਜੇ ਤਾਂ ਸਰਕਾਰ ਨੇ ਬਾਹਲਾ ਦਬਾਅ ਪਾਤਾ, ਡਰਾਤਾ, ਫਿਰ ਨਾ ਜਾਵਾਂਗੇ, ਜੇ ਨਾ ਦਬਾਅ ਪਾਇਆ ਫਿਰ ਇੱਧਰ ਆ ਜਾਵਾਂਗੇ, ਇੱਧਰ ਕਵਰੇਜ ਕਰਨ। ਸੋ ਜਿਹੜੇ ਕਹਿਣ ਦਾ ਭਾਵ ਉਹ ਵਿੱਚ ਵਿਚਾਲੇ ਵਾਲੇ ਹੈਗੇ ਨੇ। ਕੁਛ ਸਾਨੂੰ ਪਤਾ ਲੱਗਿਆ ਉਹਦੇ 3 ਤਰੀਕ ਵਾਲੇ ਦਿਨ ਇਹਨੇ ਡਰਾਇਆ ਵੀ ਹੈ ਕੁਛ ਚੈਨਲ ਵਾਲਿਆਂ ਨੂੰ ਵੀ ਜੇ ਤੁਸੀਂ ਗਏ ਆ ਤਾਂ ਖਬਰਦਾਰ। ਸੋ ਇਸ ਕਰਕੇ ਜਿਹੜੇ ਅਸੀਂ ਤਾਂ ਕਹਿੰਦੇ ਵੀ ਸਾਡੇ ਨਾਲ ਉਹ ਹੈ ਵੀ ਨਾ ਤਾਂ ਉਹ ਧਮਕੀ ਤੋਂ ਡਰਨ ਜਿਹੜੇ ਚੈਨਲ, ਨਾ ਕੋਈ ਸਰਕਾਰ ਨਾਲ ਸੈਟਲਮੈਂਟ ਕਰਕੇ ਪਿੱਛੇ ਹਟਣ। ਉਹ ਸਾਡੇ ਲੋਕਾਂ ਦੇ, ਨੌਜਵਾਨਾਂ ਦੇ, ਪੰਜਾਬ ਦੇ ਉਹ ਪੱਖੀ ਪੱਤਰਕਾਰ ਹੈ। ਸੋ ਜਿਨ੍ਹਾਂ ਨੇ ਉਦੋਂ, ਸਾਨੂੰ ਪਤਾ ਹੈ ਜਿਨ੍ਹਾਂ ਨੇ ਉਦੋਂ ਰੋਲ ਕੀਤਾ 3 ਤਰੀਕ ਨੂੰ, ਜਿਹੜੇ ਬਾਅਦ 'ਚ ਕਰ ਰਹੇ ਆ ਉਹ ਸਾਨੂੰ ਕਿਹੜਾ ਲੋਕਾਂ ਨੂੰ ਕੋਈ ਭੁਲੇਖਾ ਕੋਈ। ਸੋ ਇਸ ਕਰਕੇ ਸਾਡੀ ਤਾਂ ਉਮੀਦ ਹੈਗੀ ਸਾਰਿਆਂ ਨੂੰ ਬਈ ਤੁਸੀਂ ਜਿਹੜਾ ਹੈਗਾ ਸੋਥੋਂ ਅਸੀਂ ਮਤਲਬ ਜਦੋਂ ਵੇਖ ਆਪਣਾ ਦਿੱਲੀ ਅੰਦੋਲਨ ਵੀ ਚੱਲਦਾ ਸੀਗਾ, ਗੋਦੀ ਮੀਡੀਆ ਦੇ ਕਿੰਨਾ ਚੱਲਿਆ ਵੀ ਪੰਜਾਬ 'ਚ ਕੋਈ, ਇਸ ਤਾਂ ਸਾਰਿਆਂ ਤੋਂ ਉਮੀਦ ਕਰਦੇ ਵੀ ਕੋਈ ਗੋਦੀ ਮੀਡੀਆ ਨਾ ਬਣੇ। ਸਰਕਾਰ ਦੀਆਂ ਜਿਹੜੀਆਂ ਪੱਖ 'ਚ ਜਾਂਦੀਆਂ ਨੇ ਗੱਲਾਂ, ਜਿਵੇਂ ਹੁਣ ਚੱਲ ਜੇ ਆਗੂਆਂ ਬਾਰੇ, ਜਿਹੜੇ ਹੁਣ ਆਗੂ ਲੜ ਰਹੇ ਆ, ਦਿੱਲੀ ਜਾ ਰਹੇ ਆ, ਜਾਂ ਜਿਨ੍ਹਾਂ ਨੇ ਭਾਨੇ ਦੀ ਰਿਹਾਈ ਦੀ ਖਾਤਰ ਆਪਣਾ ਜ਼ੋਰ ਲਾਇਆ ਉੱਦੇ ਦਾ, ਉਹਨਾਂ ਦੇ ਖਿਲਾਫ ਹੀ ਜੇ ਤੁਸੀਂ ਸ਼ੱਕ ਖੜਾ ਕਰੀ ਜਾਓਗੇ, ਮਤਲਬ ਇੱਕ ਹਿਸਾਬ ਨਾਲ ਟੇਢੇ ਢੰਗ ਨਾਲ ਉਹ ਸਰਕਾਰ ਦੀ ਮਦਦ ਹੀ ਹੋ ਜਾਂਦੀ ਹੈ। ਸੋ ਇਸ ਕਰਕੇ ਅਸੀਂ ਇਹੀ ਉਮੀਦ ਕਰਾਂਗੇ ਵੀ ਤੁਸੀਂ ਜਿਹੜਾ ਨਰੇਟਿਵ ਹੈ, ਜਿਹੜਾ ਅੱਜ ਕੱਲ੍ਹ ਵਰਤਾਂਤ ਹੈ ਜਿਹੜਾ ਸਿਰਜਣਾ, ਉਹ ਵਰਤਾਂਤ ਤੁਸੀਂ ਇਹੋ ਜਿਹਾ ਨਾ ਸਿਰਜੋ ਜਿਹੜਾ ਕਿ ਸਰਕਾਰ ਦੇ ਪੱਖ 'ਚ ਜਾਂਦਾ ਹੋਵੇ। ਸਰਕਾਰ ਦੇ ਪੱਖ 'ਚ ਤਾਂ ਫਿਰ 27 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਨੌਜਵਾਨਾਂ ਨੂੰ ਗਦਾਰ ਕਿਹਾ ਗਿਆ ਸੀ। ਸਰਕਾਰ ਦੇ ਪੱਖ 'ਚ ਤਾਂ ਫਿਰ 29 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਰਣਜੀਤ ਸਿੰਘ ਲੜ ਰਿਹਾ ਸੀ, ਆਪਦੀਆਂ ਧੀਆਂ ਭੈਣਾਂ ਨੂੰ ਬਚਾ ਰਿਹਾ ਸੀ ਉੱਥੇ ਖੜ ਕੇ, ਤੇ ਉਹਦੇ ਕੇਸ ਖਿੱਚੇ ਗਏ ਸੀ, ਉਸ ਦੀ ਦਸਤਾਰ ਲੱਥੀ ਸੀਗੀ। ਸਰਕਾਰ ਦੇ ਪੱਖ 'ਚ ਤਾਂ ਫਿਰ ਉਹ ਗੱਲਾਂ ਵੀ ਗਈਆਂ ਹੋਣੀਆਂ ਨੇ, ਸਰਕਾਰ ਦੇ ਪੱਖ 'ਚ ਤਾਂ ਉਹ ਵੀ ਗਈਆਂ ਹੋਣੀਆਂ ਨੇ ਜਦੋਂ ਕਹਿੰਦੇ ਸੀ ਕਿ 7 ਦਿਨ ਖਨੌਰੀ ਬਾਰਡਰ ਤੇ ਬੈਠ ਜਾਓ, 7 ਦਿਨ ਸ਼ੰਭੂ ਬਾਰਡਰ ਤੇ ਬੈਠ ਜਾਓ, 7 ਦਿਨ ਡੱਬ ਵਾਲੀ ਬਾਰਡਰ ਤੇ ਬੈਠ ਜਾਓ। ਨਹੀਂ ਵੇਖ ਆਪਣਾ ਮਿੱਤਰ ਬਈ ਜਿਹੜਾ ਪੜਚੋਲ ਕਰਨੀ ਹੈ, ਅਸੀਂ ਕਹਿੰਦੇ ਜੇ ਸਾਥੋਂ ਕੋਈ ਫਰਕ ਰਿਹਾ, ਪੜਚੋਲ ਕਰਨਾ ਨਹੀਂ ਕੋਈ ਇਹ ਸਰਕਾਰ ਦੇ ਪੱਖ 'ਚ ਨਰੇਟਿਵ ਸਿਰਜਣਾ ਹੁੰਦਾ। ਮੰਨ ਲਓ ਜਿਵੇਂ ਉੱਥੇ ਤੁਸੀਂ ਮਿਸਾਲ ਦਿੱਤੀ ਹੈ 27 ਜਨਵਰੀ ਦੀ, ਉਹ ਤੁਸੀਂ ਠੀਕ ਪੜਚੋਲ ਕੀਤੀ ਹੈ ਵੀ ਯਾਰ ਨਹੀਂ, ਜਿਹੜੇ ਇੱਥੇ ਆਏ ਆ ਜਿਹੜੇ ਨੌਜਵਾਨ, ਉਹਨਾਂ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ। ਜੇ ਕੋਈ ਲੀਡਰ, ਅਸੀਂ ਤਾਂ ਬੋਲੇ ਨਹੀਂ ਵੈਸੇ, ਅਸੀਂ ਤਾਂ ਨਾਲ ਗਏ ਆ ਕਿਲੇ ਤੱਕਰ, ਸਾਨੂੰ ਤਾਂ ਸਾਡੇ ਖਿਲਾਫ ਕਾਰਵਾਈ ਵੀ ਕੀਤੀ ਹੈ ਇਹਨਾਂ ਨੇ, ਅਸੀਂ ਤਾਂ ਨੌਜਵਾਨਾਂ ਦੇ ਨਾਲ ਗਏ ਆ ਉਹ। ਪਰ ਵੀ ਜਿਹੜਿਆਂ ਨੇ ਵੀ ਤੁਸੀਂ ਕਿਹਾ ਵੀ ਜਿਹੜੇ ਵੀ ਲੀਡਰ ਬੋਲਿਆ ਤੁਸੀਂ ਉਹਦੀ ਪੜਚੋਲ ਹੋਈ ਆ, ਉਹਨੂੰ ਅਸੀਂ ਕੋਈ ਗਲਤ ਨਹੀਂ ਕਹਿੰਦੇ ਕੋਈ।
ਉਹ ਕੋਈ ਕਿਸੇ ਸਾਥੋਂ ਜਰ ਗਲਤੀ ਹੁੰਦੀ ਹੈ ਉਹਦੀ ਪੜਚੋਲ ਕਰੋ ਤੁਸੀਂ। ਸਾਥੋਂ ਕੋਈ ਕਿਸਾਨਾਂ ਦੇ ਉਲਟ ਗੱਲ ਹੁੰਦੀ ਹੈ, ਅਸੀਂ ਕਦੋਂ ਕਹਿੰਦੇ ਵੀ ਸਾਡੀ ਪੜਚੋਲ ਨਾ ਕਰੋ। ਅਸੀਂ ਤਾਂ ਕਹਿੰਦੇ ਵੀ ਬਿਨਾਂ ਤੱਥ ਤੋਂ ਬਿਨਾਂ ਹਜੇ ਕੋਈ ਆਈ ਨਹੀਂ ਚੀਜ਼ ਸਾਹਮਣੇ ਪਹਿਲੇ ਪੜਚੋਲ ਕਰਨ ਲੱਗ ਜਾਓ। ਜਿਵੇਂ ਹੁਣ ਆਹ ਕਰਨ ਲੱਗ ਗਏ ਵੀ ਜੋ ਵੇਖੋ ਹਜੇ ਜੇ ਤਾਂ 10 ਤਰੀਕ ਲੰਘ ਗਈ ਵੀ ਭਾਈ 10 ਤਰੀਕ ਨੂੰ ਤੁਸੀਂ ਕਿਹਾ ਸੀਗਾ ਵੀ ਰਿਹਾਈ ਹੋ ਜੂਗੀ ਤੇ ਤੁਸੀਂ ਸਾਨੂੰ ਠਾਇਆ ਸੀਗਾ ਉੱਦੇ 3 ਤਰੀਕ ਨੂੰ, ਉਦੋਂ ਬਾਅਦ ਕਰ ਲਓ ਵੀ ਇਹਨਾਂ ਨੇ ਗਲਤ ਕੀਤਾ, ਅਸੀਂ ਵੀ ਮੰਨ ਲਾਂਗੇ ਵੀ ਭਾਈ ਠੀਕ ਹੈ ਮੁੱਕਰ ਗਏ ਇਹ, ਅਸੀਂ ਹੁਣ ਲੋਕਾਂ ਨਾਲ ਖੜੇ ਆ, ਅਸੀਂ ਤਾਂ ਕੋਈ ਭੱਜੇ ਨਹੀਂ ਇਹ। ਪਰ ਜਦੋਂ ਹਜੇ 10 ਆਈ ਨਹੀਂ ਉਦੋਂ ਪਹਿਲੇ ਹੀ ਸ਼ੁਰੂ ਕਰ ਦਿਓ ਵੀ ਇਹ ਲੀਡਰਾਂ ਨੇ ਇਹ ਤਾਂ ਗਿੱਟਮਿੱਟ ਹੋ ਗਈ ਸਰਕਾਰ ਨਾਲ, ਇਹ ਤਾਂ ਤੁਹਾਡਾ ਅੰਦੋਲਨ ਨੂੰ ਵੇਚਤਾ, ਮਤਲਬ ਉਹਦੀ ਗੱਲ ਕਰਦੇ ਆ ਵੀ ਹਜੇ ਕੋਈ ਚੀਜ਼ ਸਾਹਮਣੇ ਨਹੀਂ ਆਈ, ਪਹਿਲੇ ਉਹਦੀ ਜਿਹੜਾ ਨੈਗੇਟਿਵ ਪ੍ਰਾਪੇਗੰਡਾ ਹੋ ਜੇ, ਮਤਲਬ ਉਹ ਅਸੀਂ ਚਾਹੁੰਦੇ ਹਾਂ। ਭਾਨਾ ਸਿੱਧੂ ਨੂੰ ਛੱਡ ਰਹੀ ਆ ਪ੍ਰਸ਼ਾਸਨ ਜਾਂ ਨਹੀਂ ਛੱਡ ਰਿਹਾ, ਕਿੱਥੇ ਇਹ ਗੱਲ ਖੜੀ ਹੈਗੀ? ਜਿਹੜੀ ਮੀਟਿੰਗ ਹੋਈ ਆ ਤੁਹਾਡੇ ਨਾਲ, ਕੇਂਦਰ ਦੀ ਮੀਟਿੰਗ ਵੀ ਹੋ ਗਈ ਆ ਇਸ ਤੋਂ ਪਹਿਲਾਂ, ਕੇਂਦਰ ਇਹ ਵੀ ਸੁਣਨ ਦੇ ਵਿੱਚ ਆਇਆ ਕਿ MSP ਤੱਕ ਜਾਂ ਜਿਹੜੇ ਲਖੀਮਪੁਰ ਖੀਰੀ ਵਾਲੇ ਨੇ ਉਹਨਾਂ ਤੇ ਚਰਚਾ ਕਰ ਰਹੀ ਹੈਗੀ, ਜਿਹੜਾ ਤੁਸੀਂ ਮੁੱਦਾ ਲੈ ਕੇ ਚੱਲੇ ਹੋ। ਭਾਨਾ ਸਿੱਧੂ ਵਾਲਾ ਜਿਹੜਾ ਮਾਮਲਾ ਉਹ ਕਿੱਥੇ ਜੇ ਖੜਾ ਵਾ? ਦੇਖੋ ਜੀ, ਦੋਨੇ ਚੀਜ਼ਾਂ ਨੂੰ ਰਲ ਗੱਡ ਨਹੀਂ ਆਪਾਂ ਕਰਨਾ ਚਾਹੀਦੇ। ਉਹ ਜਿਹੜਾ ਹੈਗਾ ਦਿੱਲੀ ਅੰਦੋਲਨ ਵਾਲਾ, ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਤੇ, ਜਿਹਦੇ ਨਾਲ ਮੰਤਰੀਆਂ ਦੀ, ਦਿੱਲੀ ਦੇ ਮੰਤਰੀਆਂ ਦੇ ਵਾਪਸ ਨਾਲ ਮੀਟਿੰਗ ਹੋਈ ਹੈ ਭਗਵੰਤ ਦੇ ਦਿਨ ਸੀਗਾ, ਭਾਨਾ ਸਿੱਧੂ ਦੀ ਰਾਈ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈਗੀ ਆ, ਕੀ ਕਹਿਣਾ ਚਾਹੁੰਦੇ? ਲੰਮੀ ਚੌੜੀ ਗੱਲਬਾਤ ਹੋਈ ਆ, ਸਾਰੇ ਆਗੂ ਸਾਹਿਬਾਨ ਖੜੇ ਆ, ਅਸੀਂ ਆਥਣ ਤੱਕ ਉਡੀਕ ਰਹੇ ਹਾਂ ਕਿਉਂਕਿ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ ਰਿਹਾਈ ਵਾਲਾ, ਬਿਨਾਂ ਸ਼ਰਤ ਰਿਹਾਈ ਵਾਲੀ ਗੱਲ ਆ। ਸੋ ਇਹ ਆਥਣ ਤੱਕ ਕੀ ਕਰਦੇ ਨੇ ਇਹ ਪ੍ਰਸ਼ਾਸਨ ਨੇ ਦੇਖਣਾ, ਆਥਣ ਤੱਕ ਸਾਡਾ ਉਡੀਕਣਾ। ਉਦੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਅਸੀਂ ਮੁਨਾਸਬ ਨਹੀਂ ਸਮਝਦੇ ਕਿਉਂਕਿ 10 ਤਰੀਕ ਹਾਲੇ ਲੰਘੀ ਨਹੀਂ, ਹਾਲੇ 12 ਵਜੇ ਤੱਕ ਦਾ ਸਮਾਂ ਹੈਗਾ, ਉਡੀਕਦੇ ਆ, ਨਹੀਂ ਅਗਲਾ ਪ੍ਰੋਗਰਾਮ ਅਸੀਂ ਦੁਬਾਰਾ ਫਿਰ ਦੱਸਦੇ ਹਾਂ। ਹੁਣ ਕੋਈ ਫੈਸਲਾ ਹੋਇਆ ਜੀ ਇੱਥੇ? ਨਹੀਂ ਹਲੇ ਫਿਲਹਾਲ ਇੱਥੇ ਰੱਖਣ ਦਾ ਕੋਈ ਖਾਸ ਵਜ੍ਹਾ ਸੀ ਜਿਵੇਂ ਕਈ ਕਹਿ ਰਹੇ ਵੀ ਉੱਥੇ ਰੱਖਣੀ ਜਾਂ ਬਰਨਾਲੇ ਦੀ ਸਾਈਡ? ਚਲੋ ਇਹ ਤਾਂ ਪ੍ਰਸ਼ਾਸਨ ਦਾ ਹੁੰਦਾ ਹੀ ਆ ਨਾ, ਇੱਥੇ ਆ ਜਾਓ ਜੀ, ਉੱਥੇ ਆ ਜਾਓ ਜੀ, ਮੀਟਿੰਗਾਂ ਕਰਨੀਆਂ ਜੀ, ਕਈ ਮੀਟਿੰਗਾਂ ਹੋ ਗਈਆਂ। ਇਹ ਤਾਂ ਉਹਦੇ ਵਿੱਚ ਸਾਡਾ ਸੀਗਾ ਪ੍ਰੋਗਰਾਮ ਜਿਹੜਾ ਅਸੀਂ ਇੱਥੇ ਫੂਲ ਦਾ ਕੀਤਾ। ਸਾਨੂੰ ਜਿਹੜੇ ਜਿਵੇਂ ਤੁਹਾਨੂੰ ਪਤਾ ਹੈ ਕਿ 13 ਫਰਵਰੀ ਵਾਲੇ 'ਚ ਅਸੀਂ ਸਾਰੇ ਰੁੱਝੇ ਹੋਏ ਹਾਂ। ਸਰਜੀਤ ਫੂਲ ਜੀ ਦਾ ਇਹ ਪਿੰਡ ਸੀਗਾ, ਮੈਂ ਵੀ ਇੱਧਰ, ਅਸੀਂ ਨੇੜੇ ਤੇੜੇ ਸੀਗੇ। ਰੁਲਦੂ ਸਿੰਘ ਨੂੰ ਵੀ ਅਸੀਂ ਬੇਨਤੀ ਕੀਤੀ, ਇੱਧਰੋਂ ਮਾਨਸਾ ਤੋਂ ਇੱਧਰ ਆਏ ਨੇ, ਅਸੀਂ ਕੀਤਾ ਸੈੱਟ ਇੱਥੇ ਕਿ ਬਰਨਾਲੇ ਸਾਨੂੰ ਜਾਣਾ ਜਿਹੜਾ ਸਮਾਂ ਜ਼ਿਆਦਾ ਲੱਗਣਾ, ਇੱਥੇ ਫੂਲ ਅਸੀਂ ਕੀਤਾ। ਮੰਗਾਂ ਕਿਹੜੇ ਅਧਿਕਾਰੀ ਇੱਥੇ ਪਹੁੰਚੇ? ਮੰਗ ਤਾਂ ਕੋਈ ਹੈ ਹੀ ਨਹੀਂ, ਮੰਗ ਉਹੀ ਆ ਵੀ ਰਿਹਾ ਕਰਨ ਦੀ ਇਕੱਲੀ? ਨਹੀਂ ਜੀ, 3 ਮੰਗਾਂ ਜੀ। ਪਹਿਲੀ ਰਿਹਾ ਕਰਨ ਵਾਲੀ, ਦੂਜੀ ਜਿਹੜੀ ਹੈਗੀ ਹੈ ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਦੀ ਗ੍ਰਿਫਤਾਰੀ ਕੀਤੀ ਉਹ ਸਾਰੇ ਦੇ ਸਾਰੇ ਰਿਲੀਜ਼ ਕਰਨ ਵਾਲੀ 3 ਤਰੀਕ ਨੂੰ। ਤੀਜੀ ਜੋ ਉੱਥੇ ਨੁਕਸਾਨ ਕੀਤਾ, ਕੋਈ ਵਹੀਕਲ ਭੰਨਿਆ, ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੀ, ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨ ਦੀ। ਇਹ 3 ਮੰਗਾਂ ਤੇ ਲਿਖਤੀ ਸਮਝੌਤਾ ਹੋਇਆ, ਸਾਈਨ ਹੋਇਆ ਦੋਨੇ ਤਰ੍ਹਾਂ ਦੇ। ਤਿੰਨੇ ਹੀ ਮੰਗਾਂ ਹੁਣ ਹੈਗੀ ਵੀ ਜੇ 3 ਮੰਗਾਂ ਦਾ ਨਿਪਟਾਰਾ ਆਥਣ ਤੱਕ ਹੋ ਜਾਂਦਾ, ਅਸੀਂ ਆਥਣ ਤੱਕ ਵੇਟ ਕਰਾਂਗੇ ਸ਼ਾਮ ਤੱਕ, ਫਿਰ ਓਕੇ ਆ। ਜੇ ਨਿਪਟਾਰਾ 3 ਦਾ ਨਹੀਂ ਹੁੰਦਾ ਕੋਈ, ਫਿਰ ਗਾਹਾਂ ਜਿਹੜਾ ਅਸੀਂ ਦੁਬਾਰੇ ਬੈਠ ਕੇ ਫਿਰ ਗਾਹਾਂ ਕਰਾਂਗੇ। ਤਿੰਨੇ ਜ਼ਰੂਰੀ ਹੈ ਵੀ ਇੱਕ ਅੱਧੀ ਮੰਗਣ ਲਈ ਤਾਂ ਵੀ ਕੋਈ ਨਹੀਂ ਚੱਲਦਾ? ਨਹੀਂ ਜੀ, ਕੋਈ ਤਿੰਨੇ ਜ਼ਰੂਰੀ ਹੈ। ਕਿਹੜੇ ਜੀ ਇੰਨਾ ਟਾਈਮ ਤਿੰਨੇ ਜੀ ਇੰਨਾ ਟਾਈਮ ਕਿਉਂ ਲੈ ਰਿਹਾ ਪ੍ਰਸ਼ਾਸਨ ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ? ਤਿੰਨਾਂ 'ਚ ਪੁੱਛਦੇ ਹੋ ਤੁਸੀਂ? ਤਿੰਨਾਂ ਦਾ ਮੈਂ ਦੱਸਦਾ, ਪਹਿਲਾਂ ਤਾਂ ਹੈਗਾ ਵੀ ਅੱਜ 10 ਤਰੀਕ ਨੂੰ ਉਹਦੀ ਰਿਹਾਈ ਹੋਵੇ। ਦੂਜੀ ਸੈਕੰਡ ਹੈਗੀ ਹੈ ਵੀ ਜਿਹੜੇ ਉਸ ਦਿਨ 3 ਤਰੀਕ ਨੂੰ ਕੋਈ ਜੇ ਨਵਾਂ ਪਰਚਾ ਪਾਇਆ ਕੋਈ ਜਾਂ ਕੋਈ ਬੰਦੇ ਅਰੈਸਟ ਕੀਤੇ ਆ, ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ। ਤੇ ਤੀਜਾ ਜਿਹੜਾ ਹੈਗਾ ਜਿਹੜਾ ਨੁਕਸਾਨ ਕਿ ਉਹ ਹੋਇਆ ਕਿਸੇ ਦਾ ਵੀ, ਕਿਸੇ ਵਹੀਕਲ ਦਾ ਨੁਕਸਾਨ ਹੋਇਆ, ਕਿਸੇ ਕੈਮਰੇ ਦਾ ਨੁਕਸਾਨ ਹੋਇਆ, ਉਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ। ਇਹ 3 ਮੰਗਾਂ ਸਰ ਜੀ ਤੁਸੀਂ ਪ੍ਰਸ਼ਨ ਕਰਿਆ ਪ੍ਰਸ਼ਾਸਨ ਨੂੰ ਵੀ ਜਦੋਂ ਲਿਖਤੀ ਹੋ ਗਿਆ ਸੀ ਫਿਰ ਅੱਜ ਵਾਲੀ ਮੀਟਿੰਗ ਦਾ ਕਰਦੇ ਗੱਲ ਮੈਂ ਕਰਦਾ। ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਸਾਡੀ ਚੌਥੀ ਮੀਟਿੰਗ ਹੈ। 2 ਤਾਂ ਉਦੋਂ ਪਹਿਲਾਂ ਹੀ ਹੋ ਗਈ ਕਿ ਬਰਨਾਲੇ ਇੱਕ ਦਿਨ ਪਹਿਲਾਂ ਹੋ ਗਈ, ਦੂਜੇ ਦਿਨ ਮੀਟਿੰਗ ਹੋਈ, ਫਿਰ ਲੱਖਾ ਜੀ ਨਾਲ ਉੱਥੇ ਦੇਖਿਆ 3 ਤਰੀਕ ਨੂੰ ਉੱਥੇ ਮੀਟਿੰਗ, ਵੱਡੀ ਮੀਟਿੰਗ ਹੋਈ ਹੈ ਜੀ ਲੋਕਾਂ ਦੇ ਇਕੱਠ 'ਚ। ਅੱਜ ਚੌਥੀ ਮੀਟਿੰਗ ਹੈ। ਮੈਂ ਆਸ ਰੱਖਦਾ ਵੀ ਇਹਦੇ ਚੰਗੇ ਨਤੀਜੇ ਨਿਕਲਣਗੇ। ਮੈਂ ਆਪਦੇ ਵੱਲੋਂ ਪ੍ਰਸ਼ਾਸਨ ਨੇ ਅੱਜ ਭਰੋਸਾ ਚੰਗੇ ਮੇਰੀ ਗੱਲ, ਮੈਂ ਕੁਝ ਨਹੀਂ ਕਹਿਣਾ, ਚੰਗੇ ਨਤੀਜੇ ਨਿਕਲਣਗੇ, ਚੰਗੇ ਸੋਚਿਆ ਜਾਊਗਾ, ਚੰਗਾ ਹੀ ਹੋਊਗਾ। ਨਹੀਂ ਪ੍ਰਸ਼ਾਸਨ ਨੂੰ ਤੁਸੀਂ ਇਹ ਸਵਾਲ ਤਾਂ ਕੀਤਾ ਹੋਊਗਾ ਜਦੋਂ ਉੱਥੇ ਲਿਖਤੀ ਨਿਬੜ ਗਿਆ ਸੀ, ਤਾਂ ਅੱਜ ਵਾਲੀ ਮੀਟਿੰਗ ਦਾ ਕੀ ਤੁਕ ਹੈ? ਦੇਖੋ ਜੋ ਅੰਦਰ ਦਾ ਲਾਂਬੋ ਲਾਂਬੀ ਹੁੰਦੇ ਹੀ ਹੁੰਦੇ ਆ, ਸਾਰਾ ਕੁਝ ਹੀ ਹੁੰਦਾ ਹੁੰਦਾ, ਉਹ ਗਿਲਾ ਵੀ ਰੱਖਦੇ ਹੁੰਦੇ ਆ, ਸਾਰਾ ਕੁਝ ਰੱਖਿਆ ਕਰਦੇ ਆ। ਮੇਰਾ ਕਹਿਣ ਦਾ ਮਤਲਬ ਚੰਗੇ ਨਤੀਜੇ ਨਿਕਲਣਗੇ। ਜੇ ਨਾ ਮੰਨੇ ਜੀ ਫਿਰ ਅਸੀਂ ਕਿਹੜਾ ਮੱਕੀ ਗੁੱਡਣੀ ਹੈ, ਇਸੇ ਕੰਮ ਤੇ ਆ ਅਸੀਂ। ਕਿਤੇ ਨਾ ਆ ਸਾਰੇ ਖੜਿਆ ਇਸੇ ਕੰਮ ਤੇ ਅਸੀਂ ਵੀ। ਜੇ ਪ੍ਰਸ਼ਾਸਨ ਨੇ 13 ਨੂੰ ਉਧਰ ਵੀ ਸੰਘਰਸ਼ ਚੱਲਣਾ ਦਿੱਲੀ, ਕੋਈ ਗੱਲ ਨਹੀਂ, ਅਸੀਂ 16 ਨੂੰ ਬੰਦ ਵੀ ਕਰ ਰਹੇ ਹਾਂ। ਮੇਰੀ ਗੱਲ ਸੁਣ ਕੇ 18 ਨੂੰ ਸਾਡੀ ਫੇਰ ਮੀਟਿੰਗ ਹੈ ਸਾਡੇ ਮੋਰਚੇ ਦੀ, ਤੇ ਅਸੀਂ ਕਿਹੜਾ ਘਰੇ ਬੈਠੇ ਇਸੇ ਕੰਮ ਤੇ ਕੋਈ ਫਰਕ ਨਾ। ਲੋਕ ਸਾਡੇ ਨਾਲ ਨੇ, ਨੌਜਵਾਨ ਸਾਡੇ ਨਾਲ ਨੇ, ਨੌਜਵਾਨੀ ਹੈਗੀ ਤੁਹਾਨੂੰ ਹੈ। ਬੇਨਤੀ ਆ ਏਜੰਡੇ ਨਾ ਚਲਾਓ, ਸ਼ਾਸ਼ਾਂ ਤਹਿਤ ਇਹ ਪੱਤਰਕਾਰੀ ਨਹੀਂ ਹੁੰਦੀ, ਠੀਕ ਆ ਨਾ। ਬਹੁਤ ਬੰਦਿਆਂ ਨੇ ਏਜੰਡੇ ਚ ਲਾਏ ਮਿੱਥ ਕੇ, ਉਹ ਤਾਂ ਜੀ
ਐ ਹੋ ਜਾਊਗਾ ਜੀ, ਸ਼ੱਕੀ ਆ ਜੀ, ਅਸੀਂ ਬੋਲੇ ਕੁਛ 10 ਤਾੜੀ ਇੱਕੋ ਯਾਰ, ਅਸੀਂ ਭੱਜ ਗਏ, ਅਸੀਂ ਵੀ ਖੜੇ ਆ, ਲੜਾਂਗੇ, ਠੀਕ ਆ ਨਾ। ਬਾਕੀ ਕੱਲਾ ਭਾਨੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ, ਭਾਨੇ ਨੂੰ ਪਰਚੇ ਰੱਦ ਕਰਾਉਣ ਦਾ ਵੀ ਹੈ। ਤਲਵਾਰ ਉਵੇਂ ਲਮਕੀ ਗਈ, ਫਿਰ ਗੱਲ ਤਾਂ ਉੱਥੇ ਖੜੀ ਹੈ ਨਾ। ਕਹਾਂ ਪਰਚੇ ਰੱਦ ਕਰਾ ਕੇ ਉਹਦੀ ਕੈਂਸਲੇਸ਼ਨ ਭਰ ਕੇ ਉਹ ਕੋਰਟ 'ਚ ਕਿਵੇਂ ਲਿਜਾਣੇ ਆ, ਉੱਥੋਂ ਰੱਦ ਕਰਾਉਣੇ ਆ, ਗੱਲ ਉੱਥੋਂ ਤੱਕ ਖੜੀ ਆ, ਅਸੀਂ ਉੱਥੋਂ ਤੱਕ ਖੜੇ ਆ। ਕਿਹੜੇ ਅਧਿਕਾਰੀਆਂ ਨਾਲ ਗੱਲ ਹੋਈ, ਕਿਹੜੇ ਅਧਿਕਾਰੀ ਪੁਲਿਸ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਮੀਟਿੰਗ? ਇੱਥੇ ਤਾਂ ਐਸਐਸਪੀ ਬਠਿੰਡਾ, ਐਸਪੀ ਬਠਿੰਡਾ। ਬਈ ਜੀ ਇੱਕ ਜਿਹੜਾ ਬੜਵਾਰ ਟੋਲ ਪਲਾਜ਼ੇ ਵਾਲੇ ਮਾਮਲੇ ਨੂੰ ਲੈ ਕੇ ਧਨੌਲੇ ਪਰਚਾ ਹੋਇਆ ਸੀਗਾ, ਉਸ ਤੋਂ ਬਾਅਦ ਤੁਹਾਡੀ ਪ੍ਰੈਸ ਕਾਨਫਰੰਸ ਵੀ ਹੁੰਦੀ ਆ, ਉਹਦੇ ਤੇ ਕੋਈ ਗੱਲਬਾਤ ਹੋਈ? ਉਹੀ ਆ ਗੱਲ, ਖਾਰਜ ਹੋਊਗਾ ਉਹ, ਖਾਰਜ ਜਿੰਨਾ ਚਿਰ ਨਹੀਂ ਹੁੰਦਾ ਉਹਨਾਂ ਚਿਰ ਕੋਈ ਨਿਬੇੜਾ ਨਹੀਂ ਹੋਊਗਾ ਜੀ। ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ 3 ਤਰੀਕ ਨੂੰ ਵੀ ਪਰਚਾ ਹੋਇਆ ਉਹ ਵੀ ਵਿੱਚੇ ਹੀ ਆ ਇਹਦੇ, ਉਹ ਐ ਨਹੀਂ ਵੀ ਪਾਸੇ ਆ ਉਹ। ਬਾਕੀ ਜਿਹੜਾ ਜਿਵੇਂ ਏਜੰਡਾ ਚਲਾਉਣ ਵਾਲੀ ਲੱਖੇ ਨੇ ਗੱਲ ਕੀਤੀ ਹੈ ਵੀ ਜਿਹੜਾ ਇਹ ਜਾਂ ਵੀ ਜੀ ਇਹ ਫਲਾਨਾ ਬੰਦਾ ਕਿਵੇਂ ਪਹੁੰਚ ਗਿਆ, ਸਰਜੀਤ ਕਿਵੇਂ ਪਹੁੰਚ ਗਿਆ, ਲੱਖਾ ਕਿਵੇਂ ਪਹੁੰਚ ਗਿਆ, ਬਾਕੀ ਨਹੀਂ ਪਹੁੰਚ ਸਕੇ, ਇਹ ਕੋਈ ਮੈਨੂੰ ਲੱਗਦਾ ਵੀ ਸ਼ੱਕ ਖੜਾ ਕਰਨਾ ਵੀ ਦਾ ਭਾਵ ਫਿਰ ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਗਏ ਅਸੀਂ ਤਾਂ ਭਾਵ ਮੈਂ ਗਿਆ, ਕਾਕਾ ਕੋਰੜਾ ਗਿਆ, ਲੱਖਾ ਗਿਆ, ਉੱਧਰ ਆਪਣਾ ਜਸਵਿੰਦਰ ਲੌਂਗੋਵਾਲ ਗਿਆ। ਮਤਲਬ ਜੇ ਕੋਈ ਜਾਵੜਿਆ ਆਪਣੀ ਹਿੰਮਤ ਨਾਲ ਆਪਣੀ ਚੌਕਸੀ ਨਾਲ ਜਾਵੜਿਆ, ਪਾਸੇ ਆਸੇ ਦੀ ਹੋ ਕੇ ਜਾਵੜਿਆ, ਫਿਰ ਉਹਨੂੰ ਐ ਨਾ ਤਾਂ ਬਣਾਓ ਨਾ ਵੀ ਉਹ ਸਰਕਾਰ ਨਾਲ ਮਿਲਿਆ ਹੋਇਆ ਉਹ। ਸੋ ਇਹੋ ਜਿਹਾ ਮੈਨੂੰ ਲੱਗਦਾ ਵੀ ਜੇ ਮੀਡੀਆ 'ਚ ਚੱਲਦਾ ਹੈ ਉਹਦਾ ਨੁਕਸਾਨ ਹੁੰਦਾ, ਉਹਦਾ ਪਬਲਿਕ ਨੂੰ ਨੁਕਸਾਨ ਹੁੰਦਾ ਉਹਦਾ। ਸਾਡੀ ਬੇਨਤੀ ਹੈ ਵੀ ਕਿੰਨੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਅੱਜ ਸ਼ਾਮ 12 ਵਜੇ ਤੱਕ ਨੂੰ ਵੇਖੋ ਜੀ, 10 ਤਰੀਕ ਜਿਹੜੀ ਖਤਮ ਹੋਊਗੀ ਰਾਤ ਦੇ 12 ਵਜੇ ਖਤਮ ਹੁੰਦੀ ਹੈ। ਜੇ 12 ਵਜੇ ਨੂੰ ਰਿਹਾਈ ਹੋਊਗੀ ਤਾਂ ਸਮਝੌਤਾ ਲਾਗੂ ਹੋ ਗਿਆ, ਜੇ ਰਾਤ ਦੇ 12 ਵਜੇ ਤੱਕ ਰਿਹਾਈ ਨਹੀਂ ਹੁੰਦੀ ਫਿਰ ਸਮਝੌਤੇ ਤੋਂ ਭੱਜ ਗਈ। ਠੀਕ ਹੈ, ਥੈਂਕ ਯੂ। ਪੰਜਾਬ ਦਾ ਅੱਜ ਅਹਿਮ ਮੁੱਦਾ ਬਣਿਆ ਹੋਇਆ ਭਾਨਾ ਸਿੱਧੂ। ਪੰਜਾਬ ਦੇ ਵਿੱਚੋਂ ਭਾਨਾ ਸਿੱਧੂ ਨੂੰ ਚੁੱਕਿਆ ਜਾਂਦਾ ਤੇ ਵੱਡਾ ਇਕੱਠ ਹੁੰਦਾ, ਕਲੈਸ਼ ਹੁੰਦਾ ਤੇ ਉਸ ਤੋਂ ਬਾਅਦ 18 ਬੰਦਿਆਂ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ ਤੇ ਅੱਜ ਜਾਣੀ ਕਿ 10 ਤਰੀਕ ਨੂੰ ਭਾਨਾ ਸਿੰਘ ਸਿੱਧੂ ਨੂੰ ਛੱਡਣ ਦੀ ਜਿਹੜੀ ਕਿ ਲਿਖਤੀ ਰੂਪ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਨਾਲ ਪ੍ਰਸ਼ਾਸਨ ਨੇ ਗੱਲਬਾਤ ਕੀਤੀ ਸੀ। ਸਾਡੇ ਨਾਲ ਕਾਕਾ ਸਿੰਘ ਕੋਰੜਾ ਸਿੱਧੂਪੁਰ ਤੋਂ ਮੌਜੂਦ ਨੇ, ਉਸ ਦਿਨ ਵੀ ਵਿੱਚ ਸ਼ਾਮਲ ਸੀ ਤੇ ਅੱਜ ਵਾਲੀ ਮੀਟਿੰਗ ਦੇ ਵਿੱਚ ਵੀ ਸ਼ਾਮਲ ਨੇ। ਕੋਰੜਾ ਸਾਹਿਬ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਤੁਹਾਡੇ ਵੀ ਚੈਨਲ ਦਾ ਕਿ ਲਗਾਤਾਰ ਤੁਹਾਨੂੰ ਸਾਰੀ ਗੱਲ ਦਾ ਪਤਾ ਹੈ। ਤੁਸੀਂ ਮੈਨੂੰ ਲੱਗਦਾ ਵੀ ਪਿੰਡ ਕੋਟਦੋਨਾ ਦੇ ਵਿੱਚੋਂ ਹੀ ਜਿੰਨੇ ਆਪਾਂ ਪ੍ਰੋਗਰਾਮ ਦਿੱਤੇ ਆ, 2 ਪ੍ਰੋਗਰਾਮ ਹੋ ਚੁੱਕੇ ਆ ਭਾਨਾ ਸਿੱਧੂ ਦੇ ਹੱਕ ਦੇ ਵਿੱਚ, ਜਿਹੜੇ ਪੰਜਾਬ ਦੇ ਲੋਕ ਗਏ ਨੇ ਉਹ ਸਾਰਾ ਤੁਹਾਨੂੰ ਪਤਾ ਹੈ। ਆਪਣਾ ਕੋਟਦੋਨਾ ਦੇ ਵਿੱਚ ਇੱਕ ਮੀਟਿੰਗ ਹੋ ਗਈ ਸੀ, ਸਾਰੀਆਂ ਫੋਰਮਾਂ ਦੇ ਜਿਹੜੇ ਉੱਥੇ ਪਹੁੰਚੇ ਸੀ, ਪਿੰਡ ਦੀ ਪੰਚਾਇਤ ਦੀ, ਉਹਦੇ ਪਰਿਵਾਰ ਦੀ। ਉੱਥੇ ਇੱਕ ਐਲਾਨ ਕੀਤਾ ਸੀ ਕਿ ਅਸੀਂ 5 ਤਰੀਕ ਨੂੰ ਸੰਗਰੂਰ ਦੇ ਵਿੱਚ ਉਹਦੀ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ, ਪਰ ਉਹਦੇ ਜਿਹੜੇ ਭਾਨਾ ਸਿੱਧੂ ਦੇ ਪਰਚੇ ਸੀ ਉਹ 3 ਸੀਗੇ, ਚੌਥੇ ਬਾਰੇ ਸਾਨੂੰ ਨਹੀਂ ਸੀ ਜਾਣਕਾਰੀ। ਜਦੋਂ ਅੱਜ ਸ਼ਾਮ ਨੂੰ ਸਾਰੇ ਹੀ ਲੀਡਰ ਘਰੇ ਆਏ ਆ, ਵਰਕਰ ਲੋਕ ਗਏ ਨੇ, ਲੋਕਾਂ ਦੇ ਵਿੱਚ ਇਹ ਰੋਸ ਹੋਇਆ ਕਿ ਇਹ ਬੜਾ ਇਕੱਠ ਦਾ ਅਸਰ ਦੂਜੇ ਲੁੱਟ ਹੋਇਆ, ਛੱਡਣਾ ਤਾਂ ਭਾਨਾ ਸਿੱਧੂ ਨੂੰ ਰਿਹਾ ਕਰਨਾ ਚਾਹੀਦਾ ਸੀ, ਉਲਟਾ ਉਹ 'ਤੇ ਪਰਚਾ ਹੋ ਗਿਆ। ਤਾਂ ਉਹਦੀ ਅਸੀਂ ਦੁਬਾਰਾ ਫਿਰ ਮੀਟਿੰਗ ਕਰਕੇ ਫੈਸਲਾ ਕੀਤਾ ਕਿ ਇਹਨੂੰ ਫੌਰੀ ਇਹਨੂੰ ਜਿਹੜੀ 5 ਵਾਲੀ ਆ ਉਹਨੂੰ 3 ਕੀਤਾ ਜਾਵੇ। ਉਹ ਅਸੀਂ 3 ਦੀ ਡੇਟ ਦਾ ਐਲਾਨ ਕੀਤਾ। 3 ਦੀ ਤੁਹਾਨੂੰ ਸਾਰਾ ਹੀ ਪਤਾ ਵੀ ਜਿਹੜੇ ਸਰਕਾਰ ਨੇ ਪੂਰਾ ਜ਼ੋਰ ਲਾਇਆ ਰੋਕਣ ਦਾ, ਸ਼ਾਮ ਤੱਕ ਵੀ ਕੋਈ ਕਿਸਾਨ ਜਾਂ ਕੋਈ ਵਰਕਰ ਜਾਂ ਕੋਈ ਨੌਜਵਾਨ ਜਿਹੜਾ ਉਹਦੀ ਹਮਾਇਤ 'ਤੇ ਜਾਂਦਾ ਭਾਨਾ ਸਿੱਧੂ ਸੰਗਰੂਰ ਨਾ ਪਹੁੰਚ ਸਕੇ। ਪਰ ਲੋਕ ਰੋਕਾਂ ਜਿੰਨੀਆਂ ਵੀ ਇਹਨਾਂ ਨੇ ਲਾਈਆਂ ਤੋੜ ਕੇ, ਲੋਕ ਕਣਕਾਂ ਵਿੱਚ ਦੀ, ਸੋਇਆਂ ਕੱਸੀਆਂ ਦੇ ਵਿੱਚ ਦੀ ਹੁੰਦੇ ਹੋਏ ਆਪਦੇ ਵਹੀਕਲ ਭੰਨ ਤੋੜ ਕਰਵਾ ਕੇ ਜਾਣੇ ਸੰਗਰੂਰ ਦੇ ਮੁੱਖ ਮੰਤਰੀ ਦੀ ਕੋਠੇ 'ਤੇ ਜਿਹੜਾ ਘਿਰਾਓ ਦੇ ਪ੍ਰੋਗਰਾਮ 'ਚ ਸਫਲ ਹੋਏ, ਪ੍ਰੋਗਰਾਮ ਕਰਨ 'ਚ ਕਾਮਯਾਬ ਰਹੇ। ਉਹਦੇ ਇੱਕ ਸ਼ਾਮ ਨੂੰ ਸਾਡੇ ਕੋਲ ਜਿਹੜਾ ਸਮਝੌਤੇ ਦੀ ਗੱਲ ਕੀਤੀ ਤੁਸੀਂ, ਉਹਦੇ ਇੱਕ ਸਮਝੌਤਾ ਹੋਇਆ ਸੀਗਾ ਕਿ ਜਿੰਨੇ ਉਹਤੇ ਪਰਚੇ ਆ ਜਾਣੇ ਬਿਨਾਂ ਸ਼ਰਤ ਰਿਹਾ ਵਾਲੀ ਗੱਲ। ਅਸੀਂ ਉਹਨੂੰ ਕਿਹਾ ਸੀ ਵੀ ਅਸੀਂ ਕੋਈ ਉਹ ਨਹੀਂ ਕਰਨਾ, ਸਾਨੂੰ ਬੰਦੇ 10 ਤਰੀਕ ਨੂੰ ਆਉਣਾ ਚਾਹੀਦਾ ਬਾਹਰ। ਇਹ ਅੱਜ ਉਹੀ ਜਿਹੜੀ ਸਾਡੀ ਮੁੜ ਕੇ ਅੱਜ ਫੂਲ ਦੇ ਰਾਮਪੁਰਾ ਫੂਲ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ, ਐਸਐਸਪੀ ਜਿਹੜਾ ਗਿੱਲ ਆਪਣਾ ਬਠਿੰਡੇ ਦਾ, ਉਹਨੇ ਜ਼ਿੰਮੇਵਾਰੀ ਲੈਤੀ ਆ ਕਿ ਹੁਣ ਤੁਹਾਨੂੰ ਤਾਂ ਕਿਸੇ ਹੋਰ ਉੱਚ ਅਧਿਕਾਰੀ ਨਾਲ ਗੱਲ ਲੋੜ ਨਹੀਂ ਕਰਨੀ, ਮੈਂ ਜ਼ਿੰਮੇਵਾਰੀ ਲੈਣਾ। ਅਸੀਂ ਆ ਕੇ ਵੀ ਜ਼ਿੰਮੇਵਾਰੀ ਤਾਂ ਲੈਣੀ, ਕੋਈ ਲੋੜ ਹੀ ਨਹੀਂ, ਤੁਹਾਡੇ ਸਾਈਨ ਹੋਇਆ, ਸਾਡੇ ਸਾਈਨ ਹੋਇਆ। ਮੈਂ ਤਾਂ ਇੱਥੋਂ ਤੱਕ ਸ਼ਬਦ ਕਹੇ ਅੰਦਰ ਕਿ ਸਾਡੇ ਤੁਸੀਂ ਕੋਰੇ 'ਤੇ ਕਰਵਾ ਲਏ ਯਾਰ, ਉਹਨੂੰ ਅਮਲ ਦੇ ਵਿੱਚ ਲਿਆਓ। ਤਾਂ 10 ਤਰੀਕ ਤੱਕ ਦਾ ਉਹਨਾਂ ਨੇ ਸਾਨੂੰ ਹੁਣ 12 ਵਜੇ ਤੱਕ ਦਾ 11 ਵਜੇ ਤੱਕ ਦਾ ਸਮਾਂ ਦਿੱਤਾ ਹੈ ਕਿ ਕੱਲ੍ਹ ਨੂੰ ਐਤਵਾਰ ਹੈ, ਛੁੱਟੀਆਂ ਹੈ, ਇਹ ਉਹਨਾਂ ਨੇ ਆਪਦਾ ਜਿਹੜਾ ਸਮਾਂ ਲੱਗਿਆ 2-2.5 ਘੰਟੇ ਲੱਗਿਆ। ਇਸ ਕਰਕੇ ਅਸੀਂ ਆਖਿਆ ਵੀ ਦੇਖੋ ਜਦੋਂ ਸਰਕਾਰ ਛੱਡਣ 'ਤੇ ਆ ਜਾਏ, ਉਹ ਐਤਵਾਰ ਨੂੰ ਵੀ ਛੱਡ ਦਿੰਦੇ ਹੁੰਦੇ ਆ, ਕੋਈ ਰੌਲਾ ਨਹੀਂ ਗਾ। ਤੁਸੀਂ ਇਹਨੇ ਸਾਰੇ ਜੱਜਾਂ ਤੋਂ ਜਿਹੜੇ ਸਾਈਨ ਕਰਵਾਉਣੇ, ਸਾਰਾ ਕੁਛ ਇਹਨਾਂ ਦੇ ਘਰ ਤੁਹਾਡੇ ਕੋਲ ਆ। ਉਹ ਹੁਣ ਗਏ ਨੇ ਸਾਡੇ ਨਾਲ ਗੱਲਬਾਤ ਕਰਕੇ। ਮੈਨੂੰ ਇਹ ਲੱਗਦਾ ਵੀ ਵਧੀਆ ਮਾਹੌਲ ਦੇ ਵਿੱਚ ਜਿਹੜੀ ਉਹ ਗੱਲ ਹੋਈ ਹੈ। ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਸ਼ਾਮ ਤੱਕ ਉਹ ਜਿਹੜਾ ਰਿਜ਼ਲਟ ਹੈ ਆ ਜਾਊਗਾ।
ਜਿਹੜੇ 2-3 ਕੇਸਾਂ ਦੇ ਜਿਹੜੇ ਅਸੀਂ ਕਿਹਾ ਵੀ ਜਿਹੜੇ 5 ਕੇਸ ਉਤੇ ਉਹ ਕੈਂਸਲ ਕਰੋ। ਕਿਵੇਂ ਕਰੋ, ਸਾਨੂੰ ਨਹੀਂ, ਲੋਕਾਂ ਦੇ ਵਿੱਚ ਇਹ ਆ ਜਾਣਾ ਚਾਹੀਦਾ ਕਿ ਆ ਜਿਹੜੇ ਪਰਚੇ ਆ ਕੈਂਸਲ ਹੋ ਗਏ। ਖਾਸ ਕਰਕੇ ਜਿਹੜਾ ਉਹ ਆਪਣਾ 3 ਤਰੀਕ 3 ਤਰੀਕ ਨੂੰ ਜਿਹੜਾ ਪਰਚਾ ਦਰਜ ਹੋ ਜਾਂਦਾ, 3 ਤਰੀਕ ਨੂੰ ਇੱਕ ਕਲੈਸ਼ ਹੁੰਦਾ, ਉਸ ਤੋਂ ਬਾਅਦ ਇੱਕ ਇਹ ਸਾਹਮਣੇ ਆਉਂਦਾ ਰਿਪੋਰਟ ਦੇ ਵਿੱਚ FIR ਦੇ ਵਿੱਚ ਕਿ ਇੱਕ ਪੁਲਿਸ ਦੇ ਨੌਜਵਾਨ ਦੇ ਉੱਪਰ ਹਮਲਾ ਕੀਤਾ ਗਿਆ ਤੇਜ਼ਧਾਰ ਹਥਿਆਰ ਦੇ ਨਾਲ। ਹਾਲਾਂਕਿ ਉਹ ਸਾਰਾ ਬਿਆਨ ਆ ਰਿਪੋਰਟ ਸਾਹਮਣੇ ਆ ਜਾਂਦੀ ਹੈ। 18 ਬੰਦਿਆਂ ਤੋਂ ਬਾਅਦ 150 ਤੋਂ 200 ਬੰਦੇ ਦੇ ਉੱਪਰ ਅਣਪਛਾਤੇ ਦੇ ਉੱਪਰ ਜਿਹੜਾ ਪਰਚਾ ਦਰਜ ਕਰ ਦਿੱਤਾ ਜਾਂਦਾ। ਉਸ ਨੂੰ ਲੈ ਕੇ ਵੀ ਕੋਈ ਚਰਚਾ ਹੋਈ? ਹਾਂ, ਉਹ ਤਾਂ ਜ਼ਰੂਰੀ ਸੀ ਉਹ ਚਰਚਾ ਹੋਣੀ ਕਿ ਜਿਹੜਾ 3 ਤਰੀਕ ਨੂੰ ਹੋਇਆ, ਚਾਹੇ ਉਹ ਇੱਧਰੋਂ ਪੁਲਿਸ ਵੱਲੋਂ ਹੋਇਆ, ਚਾਹੇ ਇੱਧਰੋਂ ਸਾਡੇ ਨੌਜਵਾਨਾਂ ਵੱਲੋਂ ਹੋਇਆ, ਕਿਸੇ ਜਾਂ ਸਾਡੇ ਕਿਸਾਨ ਆਗੂ ਜਾਂ ਸਾਡੇ ਵਰਕਰਾਂ ਵੱਲੋਂ, ਉਹ ਜਦੋਂ ਹੱਥੋਂ ਪਾਈ ਜਦੋਂ ਰੋਕਦੇ ਸੀ ਗਾਹਾਂ ਵਧਣ 'ਚ ਹੋਇਆ। ਪਰ ਅਸੀਂ ਇਹ ਕੀਤਾ ਕਿ ਤੁਸੀਂ ਭਾਨਾ ਸਿੱਧੂ ਤੇ ਜਿਹੜੀ ਅਸੀਂ ਕੇਸ ਦੀ ਕਰਦੇ ਹੋ, ਤੁਸੀਂ ਉਹਦੇ ਪਰਿਵਾਰ ਤੇ ਵੀ ਪਰਚਾ ਕਰਤਾ, ਉਹਦੀਆਂ ਭੈਣਾਂ ਤੇ ਵੀ ਪਰਚਾ ਕਰਤਾ, ਉੱਥੋਂ ਦੇ ਸਰਪੰਚ ਤੇ ਵੀ ਕਰਤਾ, ਜਾਂ ਉਸ ਮੋਰਚੇ ਦੀ ਜਿਹੜੀ ਹਮਾਇਤ ਦੇ ਵਿੱਚ ਗਏ ਨੇ ਲੋਕ ਉਹਨਾਂ ਤੇ ਵੀ ਕਰਤਾ, ਅਣਪਛਾਤਿਆਂ ਤੇ ਵੀ ਕਰਤਾ। ਅੱਜ ਇਸ ਜ਼ਿਆਦਾ ਸਾਡੀ ਇਹ ਸੀਗੀ ਕਿ ਪਹਿਲਾਂ ਉਹ ਵੀ ਰੱਦ ਕਰੋ। ਉਹ ਸਾਨੂੰ ਇਹ ਕੀਤੀ ਹੈ ਕਿ ਆਥਣ ਤੱਕ ਤੁਹਾਨੂੰ ਇਹ ਜਿਹੜੇ ਉਹ ਕੈਸਲਿੰਗ ਭਰ ਕੇ ਆ ਜੂਗੀ ਕਿ ਉਹ ਰੱਦ ਹੋ ਜਾਊਗਾ ਬੜਬੜ ਵਾਲਾ ਜਿਹੜੇ ਮੋਰਚੇ ਦੇ ਵਿੱਚ ਸਾਡੇ ਤੇ ਪਰਚੇ ਹੋਏ ਆ, ਚਾਹੇ ਉਹ ਅਣਪਛਾਤਿਆਂ ਤੇ ਹੋਇਆ, ਚਾਹੇ ਬਾਈ ਨੇਮ ਹੋਇਆ। ਉਹ ਖਾਸ ਕਰਕੇ ਅਸੀਂ ਉਹ ਪਰਿਵਾਰ ਵਾਲਾ ਜ਼ਿਕਰ ਪੂਰਾ ਕੀਤਾ SSP ਨਾਲ ਵੀ ਇਹਨੂੰ ਕੈਸਲਿੰਗ ਭਰੋ। ਤੁਸੀਂ 13 ਤਰੀਕ ਨੂੰ ਐਲਾਨ ਕਰੀ ਬੈਠੇ ਹੋ ਕਿ ਦਿੱਲੀ ਜਾਣਾ, ਜੇਕਰ 13 ਤਰੀਕ ਇਸ ਕੇਸ ਦੇ ਵਿੱਚ ਆਉਂਦੀ ਹੈ ਤਾਂ ਫਿਰ ਇੱਧਰਲੀ ਕੀ ਲੜਾਈ ਲੜੋਗੇ ਜਾਂ ਉੱਧਰਲੀ ਲੜਾਈ ਲੜੋਗੇ? ਨਹੀਂ, ਲੜਾਈ ਦੇਖੋ ਸਾਰੀ ਸਾਂਝੀ ਹੈ। ਜੇ ਸਾਡੇ ਨੌਜਵਾਨ ਹੀ ਨਿਰਾਸ਼ ਹੁੰਦੇ ਨੇ, ਨੌਜਵਾਨ ਜੇਲ੍ਹ 'ਚ ਬੈਠੇ ਨੇ, ਤਾਂ ਸਾਡਾ ਉਹ ਥੋੜ੍ਹਾ ਪ੍ਰੋਗਰਾਮ ਫਿੱਕਾ ਪੈ ਸਕਦਾ। ਅਸੀਂ ਜ਼ੋਰ ਇਸੇ ਕਰਕੇ ਦਿੱਤਾ ਕਿ ਉਹ ਜਿਹੜੇ ਨੌਜਵਾਨ ਤੇ ਪਰਚੇ ਪਾਏ ਆ, ਜਦੋਂ ਮੰਨ ਹੀ ਗਈ ਸਰਕਾਰ ਕਿ ਬਦਲਾਖੋਰੀ ਜੋ ਸਿਆਸੀ ਤੌਰ ਤੇ ਪਾਏ ਨੇ ਤਾਂ ਉਹਨੂੰ ਛੱਡ ਦੇਣਾ ਚਾਹੀਦਾ, ਪਰਚੇ ਵਾਪਸ ਰੱਦ ਲੈਣੇ ਚਾਹੀਦੇ। ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ ਦਿੱਲੀ ਨੂੰ 13 ਤਰੀਕ ਨੂੰ। ਸਾਨੂੰ ਉਮੀਦ ਹੈ ਕਿ ਵੱਡੇ ਪੱਧਰ ਤੇ ਨੌਜਵਾਨ 13 ਤਰੀਕ ਨੂੰ ਸਾਡੇ ਨਾਲ ਜਾਣਗੇ, ਹਰ ਹਾਲਤ ਜਾਣਗੇ। ਤੁਸੀਂ ਕਿਹਾ ਕਿ ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ, ਪਹਿਲਾਂ ਦੀ ਤਰ੍ਹਾਂ ਤਾਂ ਨਹੀਂ ਹੋਊਗਾ ਕਿ ਨੌਜਵਾਨ ਤੁਹਾਡੇ ਨਾਲ ਚਲੇ ਜਾਣ? ਤੁਸੀਂ ਕਹਿੰਦੇ ਹੋ ਖਨੌਰੀ ਬਾਰਡਰ ਤੇ ਬਹਿ ਜਾਓ, ਸ਼ੰਭੂ ਬਾਰਡਰ ਤੇ ਬਹਿ ਜਾਓ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਆ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਆ। ਮੈਨੂੰ ਲੱਗਦਾ ਵੀ ਅੱਜ ਜਿਹੜੇ ਉਹ ਹਾਲਾਤ ਆਪਾਂ ਉਸ ਮੋਰਚੇ ਦੀ ਗੱਲ ਕਰਦੇ ਹਾਂ, 13 ਮਹੀਨੇ ਵਾਲੀ ਗੱਲ ਕਰਦੇ ਹਾਂ, ਮੈਨੂੰ ਲੱਗਦਾ ਵੀ ਜਿਹੜੇ ਬਿਆਨਬਾਜ਼ੀ ਹੋਈ ਹੈ, ਹੋ ਸਕਦਾ ਹੁਣ ਤਾਂ ਉਹ ਮੋਰਚੇ ਦੇ ਵਿੱਚੋਂ ਆਟੋਮੈਟਿਕ ਹੀ ਬਾਹਰ ਹੋ ਗਏ ਜਿਹੜਿਆਂ ਦੀ ਬਿਆਨਬਾਜ਼ੀਆਂ ਕੀਤੀਆਂ। ਇਹ ਸਾਫ਼ ਹੋ ਗਿਆ ਕਿ ਕਿਸਾਨੀ ਮੁੱਦਿਆਂ ਤੇ ਉਹ ਸੀਰੀਅਸ ਨਹੀਂ, ਸਿਰਫ ਨੌਜਵਾਨਾਂ ਨੂੰ ਦੇਖਣਾ ਨਹੀਂ ਚਾਹੁੰਦੇ ਜਾਂ ਕਿਉਂ ਬਿਆਨਬਾਜ਼ੀ ਹੋਈ ਹੈ। ਇਹ ਐਤਕੀ ਜਿਹੜੇ ਦੋਨੇ ਫੋਰਮਾਂ ਵੱਲੋਂ ਸਾਡਾ ਪ੍ਰੋਗਰਾਮ ਦਿੱਤਾ ਹੋਇਆ, ਨੌਜਵਾਨਾਂ ਨੂੰ ਅਸੀਂ ਉਹਨਾਂ ਦੀ ਰਾਏ ਦੇ ਨਾਲ ਲੈ ਕੇ ਚੱਲਾਂਗੇ, ਉਹਨਾਂ ਦੇ ਜਿਹੜੀ ਗੱਲਬਾਤ ਡਿਸਕਸ ਕੀਤੀ, ਉਹਨਾਂ ਨੂੰ ਜਿੰਨਾ ਮਾਨ ਸਤਿਕਾਰ ਬਣਦਾ ਹੱਕ ਹੈ ਉਹ ਮਿਲੂਗਾ। ਮੈਨੂੰ ਨਹੀਂ ਲੱਗਦਾ ਕਿ ਪਿਛਲੇ ਮੋਰਚੇ ਵਾਲੇ ਸਵਾਲ ਉੱਠਣਗੇ, ਐਤਕੀ ਨਹੀਂ ਉੱਠਦੇ। ਤਾਂ ਬਹੁਤ ਬਿਆਨਬਾਜ਼ੀ ਹੋ ਰਹੀ ਨੇ, ਐਤਕੀ ਖਾਸ ਹੋ ਰਹੀ ਹੈ ਵੀ ਉਹ ਜਾ ਹੀ ਨਹੀਂ ਰਹੇ। ਇਹ ਤਾਂ ਮੈਂ ਪਹਿਲੀ ਵਾਰ ਵੇਖਿਆ ਪੰਜਾਬ ਸਰਕਾਰ ਰੋਕ ਸਕੇ, ਹਰਿਆਣਾ ਰੋਕੇ, ਕੇਂਦਰ ਰੋਕੇ, ਸਾਨੂੰ ਕੁੱਟੇ, ਸਾਨੂੰ ਮਾਰੇ। ਤੇ ਪਹਿਲੀ ਵਾਰ ਇਹ ਹੋ ਰਿਹਾ ਵੀ ਦੂਜੇ ਖੁਸ਼ ਹੋ ਰਹੇ ਨੇ ਵੀ ਇਹ ਮਰਨਗੇ, ਇਹ ਕੁੱਟੇ ਜਾਣ। ਕੌਣ ਖੁਸ਼ ਹੋ ਰਿਹਾ? ਇਹ ਜਿਹੜਿਆਂ ਦੇ ਬਿਆਨਬਾਜ਼ੀ ਆ ਰਹੀ ਹੈ ਦੂਜੇ ਮੋਰਚੇ ਵਾਲੇ, ਜਿਹੜੇ ਇਸ ਮੋਰਚੇ ਦੇ ਵਿੱਚ ਸੀ, ਜਿਹੜੇ ਅਸੀਂ ਉਦੋਂ ਇਹ ਕਹਿੰਦੇ ਹੁੰਦੇ ਸੀ ਬੱਤੀਆਂ ਦੇ ਵਿੱਚੋਂ ਭਾਵੇਂ ਅੱਜ 60-70 ਦੇ ਵਿੱਚ ਗਏ ਆ। ਅੱਜ ਮੈਂ ਇਹ ਲੱਗਦਾ ਵੀ ਬਿਆਨ ਆਉਣੇ ਚਾਹੀਦੇ ਆ ਲੋਕਾਂ ਨੂੰ ਪੜ੍ਹਨ ਵਾਸਤੇ, ਮੁੱਖ ਮੰਤਰੀ ਦੇ, ਚਾਹੇ ਉਹ ਪੰਜਾਬ ਦਾ ਹੋਵੇ, ਚਾਹੇ ਉਹ ਹਰਿਆਣੇ ਦਾ ਹੋਵੇ, ਚਾਹੇ ਕੇਂਦਰ ਦਾ ਹੋਵੇ। ਬਿਆਨ ਕਿਹਦੇ ਆ ਰਹੇ ਨੇ? ਸਾਡੇ ਆਗੂਆਂ ਦੇ ਆ ਰਹੇ ਨੇ। ਤਾਂ ਇਹ ਤੇ ਮੈਨੂੰ ਨਹੀਂ ਲੱਗਦਾ ਕਿਉਂ ਨਹੀਂ ਵਿਚਾਰਦੇ, ਕਿਉਂ ਨਹੀਂ ਇਸ ਗੱਲ ਤੇ ਸੋਚਦੇ ਕਿ ਤੁਸੀਂ ਸਰਕਾਰ ਨਾਲ ਲੜਦੇ ਨਹੀਂ। ਅਸੀਂ ਜਦੋਂ ਦੀ ਮੁੱਖ ਮੰਤਰੀ ਬਣਿਆ, ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਸਾਡੀ ਲੜਾਈ, ਸਾਡੇ ਬਿਆਨਬਾਜ਼ੀ ਰਿਕਾਰਡ 'ਚ ਨੇ, ਦੇਖ ਸਕਦੇ ਨੇ। ਪਰ ਜਿਹੜੇ ਇਹਦੇ ਹੁਣ ਤੱਕ ਲੜੇ ਹੀ ਨਹੀਂ, ਕੀ ਉਹਨਾਂ ਦੀ ਸਹਿਮਤੀ ਲੋਕਾਂ ਤੋਂ ਉੱਲੇ ਆ? ਕੀ ਅਣਜਾਣ ਨੇ ਲੋਕਾਂ ਦੇ? ਲੋਕ ਅਖਬਾਰ ਨਹੀਂ ਪੜ੍ਹਦੇ, ਲੋਕ ਪ੍ਰਾਪਤੀ ਨਹੀਂ ਦੇਖਦੇ। ਤਾਂ ਇਹ ਜੇ ਬਿਆਨ ਦੇਣੇ ਮੈਨੂੰ ਲੱਗਦਾ ਉਹਨਾਂ ਆਗੂਆਂ ਨੂੰ ਸ਼ੋਭਾ ਨਹੀਂ ਦਿੰਦੇ। ਜਿਹੜੇ ਨੌਜਵਾਨ ਜਾ ਰਹੇ ਨੇ, ਜੇ ਉਹਨਾਂ ਦੇ ਵੱਖਰੇ ਆ ਪ੍ਰੋਗਰਾਮ ਕਰਨ, ਬੜੀ ਖੁਸ਼ੀ ਨਾਲ ਕਰਨ, ਪਰ ਇਹ ਠੋਸ ਦੇਣਾ, ਲੋਕਾਂ ਨੂੰ ਇਹ ਕਹਿਣਾ ਕਿ ਇਹ ਕੁੱਟ ਖਾਣਗੇ, ਇਹ ਹੁਣ ਉਸ ਮੋਰਚੇ ਨੂੰ ਬਦਨਾਮ ਕਰਨਗੇ, ਤੇ ਮੈਨੂੰ ਲੱਗਦਾ ਵੀ ਬਦਨਾਮ ਤਾਂ ਉਦੋਂ ਹੀ ਹੋ ਗਿਆ ਸੀ ਜਿੱਦੇ 22 ਇਲੈਕਸ਼ਨਾਂ 'ਚ ਭੱਜ ਗਏ ਸੀ। ਉਦੋਂ ਨਹੀਂ ਵਿਚਾਰ ਕੀਤਾ, ਉਦੋਂ ਉਹਨਾਂ ਨੂੰ ਸੋਚਣਾ ਚਾਹੀਦਾ ਸੀ। ਅੱਜ ਲੋਕ ਲੜਨ ਨੂੰ ਜਾ ਰਹੇ ਨੇ, 3 ਮਹੀਨੇ ਸਰਕਾਰ ਦੇ ਰਹਿ ਗਏ, ਅੱਜ ਸਮਾਂ ਲੋਕਾਂ ਦੇ ਸਾਹਮਣੇ ਆ। ਇਹ ਮੰਗਾਂ ਹਰ ਹਾਲਤ ਲੋਕ ਮਨਾਉਣਗੇ। ਅੱਜ ਇਕੱਲੇ ਪੰਜਾਬ ਨਹੀਂ, ਹਰਿਆਣੇ ਦੇ ਵਿੱਚ ਤੁਸੀਂ ਇਕੱਲੀਆਂ ਬਾਰਡਰਾਂ ਦੀਆਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਗਰਾਊਂਡ ਲੈਵਲ ਤੇ ਲੋਕਾਂ ਦੀ ਤਿਆਰੀ ਦੇਖੋ ਕਿ ਗੁਰੂ ਘਰਾਂ ਦੇ ਵਿੱਚ ਲੰਗਰ ਬਣਨੇ ਸ਼ੁਰੂ ਹੋ ਗਏ, ਲੋਕ ਇਕੱਠੇ ਹੋਣ ਲੱਗ ਗਏ, ਟਰਾਲੀਆਂ ਤਿਆਰ ਕਰਨ ਲੱਗ ਗਏ। ਉਹ ਤਾਂ ਉਡੀਕ ਰਹੇ ਨੇ ਕਿ ਪੰਜਾਬ ਦਾ ਵੱਡਾ ਭਾਈ ਆਊਗਾ ਤੇ ਛੋਟੇ ਅਸੀਂ ਨਾਲ ਜਾਵਾਂਗੇ। ਅੱਗੇ ਨਾਲੋਂ ਗਿਣਤੀ
ਲੱਖਾਂ ਦੀ ਗਿਣਤੀ 'ਚ ਦਿੱਲੀ ਤੁਹਾਨੂੰ ਦੇਖਣ ਨੂੰ ਮਿਲੂ। ਤੁਸੀਂ 13 ਤਰੀਕ ਦਾ ਪ੍ਰੋਗਰਾਮ ਦਿੱਤਾ, 16 ਤਰੀਕ ਦਾ ਦੂਜੀਆਂ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤਾ ਕਿ ਭਾਰਤ ਬੰਦ ਕਰਾਂਗੇ, 18 ਤਰੀਕ ਨੂੰ ਵੱਡਾ ਮੋਰਚਾ ਪਾਣੀਆਂ ਦੇ ਲਾਵਾਂਗੇ, ਅਸੀਂ ਵੀ ਪੰਜਾਬ ਦੀ ਲੜਾਈ ਲੜਾਂਗੇ। ਇਹਦੇ ਵਿੱਚ ਜਿਹੜੀ ਕਿੰਨਾ ਕੁ ਫਰਕ ਲੱਗਦਾ? ਇੱਕ ਮੋਹਾਲੀ ਬੈਠਣ ਨੂੰ ਤਿਆਰ ਆ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਿੱਲੀ ਬੈਠਣ ਨੂੰ ਤਿਆਰ ਆ। ਵੇਖੋ, ਗੈਰ ਰਾਜਨੀਤਿਕ ਮੋਰਚਾ ਤੇ ਉੱਤਰੀ ਭਾਰਤ ਵਾਲੇ ਜਿਹੜੇ 18 ਜਥੇਬੰਦੀਆਂ ਹੁਣ ਉਹਨਾਂ ਨੇ ਮਜ਼ਦੂਰ ਕਿਸਾਨ ਮੋਰਚਾ ਬਣਾਇਆ, ਅਸੀਂ ਤਾਂ ਉਹ ਰਹਿੰਦੀਆਂ ਮੰਗਾਂ ਮਨਾਉਣ ਚੱਲੇ ਹਾਂ। ਹੁਣ ਜਾਂ ਤਾਂ ਜਿਹੜੇ ਆਗੂਆਂ ਨੇ ਕੋਈ ਪੈਨਲ ਪ੍ਰੋਗਰਾਮ ਦਿੱਤਾ ਹੈ ਇਹ ਵਿਚਾਰ ਕਰਨ ਕਿ ਉਹ ਮੰਗਾਂ ਉਦੋਂ ਕੁਦਰਤੀ ਲੋਕਾਂ ਦੇ ਛਿੱਤਰਾਂ ਤੋਂ ਡਰਦੀ ਹੀ ਬੈਠੇ ਰਹੇ, ਫਿਰ ਇਹ ਉਹਨਾਂ ਦੀ ਮੰਗਾਂ ਨਹੀਂ ਸੀ, ਛੱਡ ਕੇ ਤਾਂ ਉਹ ਆਏ ਨੇ। ਅੱਜ ਉਹਨਾਂ ਨੂੰ ਇਹ ਬਣਦਾ ਹੈ ਕਿ ਸਾਡੇ ਲੱਖ ਮਤਭੇਦ ਰਹਿਣ, ਦਿੱਲੀ ਨੂੰ ਲੱਖਾਂ ਸੜਕਾਂ ਜਾਂਦੀਆਂ ਨੇ, ਸਾਡੇ ਨਾਲ ਸਟੇਜ ਸਾਂਝੀ ਕਰਨੀਆਂ ਨਾ ਕਰਨ, ਸੜਕਾਂ ਖਾਲੀ ਪਈਆਂ ਨੇ, ਲੋਕਾਂ ਦੀ ਲੜਾਈ ਇਕੱਠੇ ਹੋ ਕੇ ਸੜਕ ਤੇ ਆਉਣਾ ਚਾਹੀਦਾ ਹੈ। ਇਹ ਨਹੀਂ ਮੈਸੇਜ ਦੇਣਾ ਚਾਹੀਦਾ ਕਿ ਅਸੀਂ ਤਾਂ ਜਾ ਨਹੀਂ ਰਹੇ ਤੇ ਸਰਕਾਰ ਹੋਰ ਕੀ ਚਾਹੁੰਦੀ ਹੁੰਦੀ ਹੈ। ਸਰਕਾਰ ਇਹੀ ਚਾਹੁੰਦੀ ਹੁੰਦੀ ਹੈ ਕਿ ਫਲਾਣੇ ਨੇ ਇਹ ਕਹਿਤਾ ਜੀ, ਤੇਰੇ ਖਿਲਾਫ ਇਹ ਆ ਗਿਆ ਜੀ, ਨਿਬੇੜ ਤਾਂ ਲੈਂਦੇ। ਇਹ ਜਾਣੇ ਮੈਨੂੰ ਇਹ ਲੱਗਦਾ ਵੀ ਰੋਲ ਜਿਹੜਾ ਟੇਢੇ ਢੰਗ ਦੇ ਨਾਲ ਨਿਭਾ ਰਹੇ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਸੰਗਠਨਾਂ ਨੂੰ ਵੀ ਉਸ ਆਗੂ ਨੂੰ ਵੀ ਨੁਕਸਾਨਦਾਰ ਦੇ ਹੋਊਗਾ ਕਿ ਜਿਹੜੇ ਬਿਆਨ ਵਿੱਚ ਚੱਲਦੇ ਮੋਰਚੇ ਦੇ ਵਿੱਚ, ਚੱਲਦੀ ਮੂਵਮੈਂਟ ਦੇ ਵਿੱਚ, ਚੱਲਦੇ ਲੋਕਾਂ ਨੂੰ ਜੋਸ਼ ਨੂੰ ਠੰਡਾ ਕਰਨਾ ਜਿਹੜਾ, ਇਹ ਤੇ ਉਹਨਾਂ ਨੂੰ ਵਿਚਾਰਨਾ ਚਾਹੀਦਾ ਹੈ। ਮੈਂ ਤਾਂ ਅੱਜ ਵੀ ਕਹੂੰਗਾ ਹਜੇ ਸਮਾਂ 2 ਦਿਨ ਬਚਦੇ ਆ, ਅੱਜ 10 'ਚ ਖੜੇ ਆ, 11-12 ਹੈ ਯਾਰ। ਜਿਹੜੇ ਕਿਸਾਨੀ ਨਾਲ ਸੰਬੰਧਿਤ ਬੰਦੇ ਨੇ, ਜਿਹੜੇ ਕਿਸਾਨ ਆਗੂ ਕਹਾਉਂਦੇ ਆ ਕਿ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਉਹਨਾਂ ਦੀ ਨਹੀਂ, ਕੀ MSP ਕਾਨੂੰਨ ਬਣਾਉਣ ਦੀ ਗੱਲ ਉਹਨਾਂ ਦੀ ਨਹੀਂ, ਕੀ ਜਿਹੜੇ ਚਿੱਪ ਵਾਲੇ ਮੀਟਰ ਲੱਗ ਰਹੇ ਇਹ ਉਹਨਾਂ ਦੇ ਨਹੀਂ, ਇਹ ਸਾਰੇ ਤੇ ਵਿਚਾਰ ਕਰਕੇ 13 ਵਾਲੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ। ਅਸੀਂ ਉਮੀਦ ਇਹ ਰੱਖਦੇ ਹਾਂ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਸਰਜੀਤ ਸਿੰਘ ਫੂਲ ਸਾਹਿਬ, ਅਗਲੀ ਤਿਆਰੀ ਨੂੰ ਗਿਲਾ ਹੈ ਕਿਸੇ ਨਾਲ? ਹੈ ਜੀ, ਗਿਲਾ ਹੈ ਕਿਸੇ ਨਾਲ? ਗਿਲਾ ਸ਼ਿਕਵਾ ਹੈ? ਪੱਤਰਕਾਰਾਂ ਦੇ ਖਿਲਾਫ ਕਹਾਂਗੇ ਅਸੀਂ ਤਾਂ ਏਜੰਡਾ ਕਿਹੜਿਆਂ ਨੇ ਸਿਰਜਿਆ, ਕਿਹੜਿਆਂ ਨੇ ਨਹੀਂ ਸਿਰਜਿਆ? ਜਿਹੜੇ ਤੁਹਾਨੂੰ ਕਵਰ ਕਰਨ ਆਇਆ ਉਹਨਾਂ ਦੇ ਸਾਹਮਣੇ ਕਹਿ ਰਹੇ ਹੋ ਏਜੰਡੇ ਸਿਰਜ ਰਹੇ ਹੋ? ਨਹੀਂ ਜੀ, ਦੇਖੋ ਮੈਂ ਤਾਂ ਗੱਲ ਇਹ ਕਹੀ ਨਹੀਂ, ਲੱਖੇ ਨੇ ਕਹੀ ਹੈ ਗੱਲ। ਸ਼ਾਇਦ ਮੈਨੂੰ ਲੱਗਦਾ ਉਹਦਾ ਇੰਡੀਕੇਸ਼ਨ ਕਿਸੇ ਇੱਕ ਤੇ ਪੱਤਰਕਾਰ ਨਾਲ ਹੋਵੇ, ਸਾਰਿਆਂ ਬਾਰੇ ਤਾਂ ਨਹੀਂ ਸੀਗਾ। ਉਹਨੇ ਇਹੀ ਕਿਹਾ ਵੀ ਯਾਰ ਜਿਹੜਾ ਪੱਤਰਕਾਰ ਏਜੰਡਾ ਸਿਰਜ ਰਿਹਾ ਵੀ ਯਾਰ ਉਹ ਨਾ ਲਵੇ ਇੰਟਰਵਿਊ, ਫਿਰ ਜੇ ਏਜੰਡੇ ਚਲੋ ਉਹਦਾ ਕਿਹਦੇ ਨਾਲ ਹੈਗਾ ਉਹ ਤਾਂ ਵੱਧ ਉਹੀ ਦੱਸ ਸਕਦਾ। ਮੈਂ ਐਵੇਂ ਮੈਂ ਲੱਖੇ ਦਾ ਵਕੀਲ ਬਣੀ ਜਾਵਾਂ ਜਾਂ ਲੱਖੇ ਦੀ ਮੈਂ ਵਿਆਖਿਆ ਕਰੀ ਜਾਵਾਂ? ਸਾਨੂੰ ਕੋਈ ਨਹੀਂ, ਜਿਹੜੇ ਬੰਦੇ ਸਾਨੂੰ, ਅਸੀਂ ਤਾਂ ਪੱਤਰਕਾਰਾਂ ਨੂੰ ਕਿਹਾ ਵੀ ਯਾਰ 3 ਤਰ੍ਹਾਂ ਦੇ ਚੈਨਲ ਵਾਲੇ ਹੈਗੇ ਪੰਜਾਬ 'ਚ। ਇੱਕ ਸਰਕਾਰ ਦੇ ਨਾਲ ਸਲਾਹ ਨਾਲ ਚੱਲਣ ਵਾਲੇ, ਇੱਕ ਬਿਨਾਂ ਸਲਾਹ ਤੋਂ ਚੱਲਣ ਵਾਲੇ ਵੀ ਅਸੀਂ ਯਾਰ ਕੋਈ ਸਰਕਾਰ ਦੀ ਸਲਾਹ ਨਹੀਂ ਲੈਣੀ, ਅਸੀਂ ਆਪਦਾ, ਸਾਡਾ ਹੱਕ ਹੈ, ਸਾਡਾ ਫਰਜ਼ ਹੈ ਲੋਕਾਂ ਦੀ ਆਵਾਜ਼ ਬਣਨਾ, ਮੀਡੀਆ ਨੇ ਅਸੀਂ ਆਪਦਾ ਫਰਜ਼ ਪੂਰਾ ਕਰ ਰਹੇ। ਇੱਕ ਉਹ ਹੈ। ਇੱਕ ਵਿੱਚ ਵਿਚਾਲੇ ਵਾਲੇ ਹੈਗੇ ਆ, ਉਹ ਵੀ ਜੇ ਤਾਂ ਸਰਕਾਰ ਨੇ ਬਾਹਲਾ ਦਬਾਅ ਪਾਤਾ, ਡਰਾਤਾ, ਫਿਰ ਨਾ ਜਾਵਾਂਗੇ, ਜੇ ਨਾ ਦਬਾਅ ਪਾਇਆ ਫਿਰ ਇੱਧਰ ਆ ਜਾਾਂਗੇ, ਇੱਧਰ ਕਵਰੇਜ ਕਰਨ। ਸੋ ਜਿਹੜੇ ਕਹਿਣ ਦਾ ਭਾਵ ਉਹ ਵਿੱਚ ਵਿਚਾਲੇ ਵਾਲੇ ਹੈਗੇ ਨੇ। ਕੁਛ ਸਾਨੂੰ ਪਤਾ ਲੱਗਿਆ ਉਹਦੇ 3 ਤਰੀਕ ਵਾਲੇ ਦਿਨ ਇਹਨੇ ਡਰਾਇਆ ਵੀ ਹੈ ਕੁਛ ਚੈਨਲ ਵਾਲਿਆਂ ਨੂੰ ਵੀ ਜੇ ਤੁਸੀਂ ਗਏ ਆ ਤਾਂ ਖਬਰਦਾਰ। ਸੋ ਇਸ ਕਰਕੇ ਜਿਹੜੇ ਅਸੀਂ ਤਾਂ ਕਹਿੰਦੇ ਵੀ ਸਾਡੇ ਨਾਲ ਉਹ ਹੈ ਵੀ ਨਾ ਤਾਂ ਉਹ ਧਮਕੀ ਤੋਂ ਡਰਨ ਜਿਹੜੇ ਚੈਨਲ, ਨਾ ਕੋਈ ਸਰਕਾਰ ਨਾਲ ਸੈਟਲਮੈਂਟਲ ਕਰਕੇ ਪਿੱਛੇ ਹਟਣ। ਉਹ ਸਾਡੇ ਲੋਕਾਂ ਦੇ, ਨੌਜਵਾਨਾਂ ਦੇ, ਪੰਜਾਬ ਦੇ ਉਹ ਪੱਖੀ ਪੱਤਰਕਾਰ ਹੈ। ਸੋ ਜਿਨ੍ਹਾਂ ਨੇ ਉਦੋਂ, ਸਾਨੂੰ ਪਤਾ ਹੈ ਜਿਨ੍ਹਾਂ ਨੇ ਉਦੋਂ ਰੋਲ ਕੀਤਾ 3 ਤਰੀਕ ਨੂੰ, ਜਿਹੜੇ ਬਾਅਦ 'ਚ ਕਰ ਰਹੇ ਆ ਉਹ ਸਾਨੂੰ ਕਿਹੜਾ ਲੋਕਾਂ ਨੂੰ ਕੋਈ ਭੁਲੇਖਾ ਕੋਈ। ਸੋ ਇਸ ਕਰਕੇ ਸਾਡੀ ਤਾਂ ਉਮੀਦ ਹੈਗੀ ਸਾਰਿਆਂ ਨੂੰ ਬਈ ਤੁਸੀਂ ਜਿਹੜਾ ਹੈਗਾ ਸੋਥੋਂ ਅਸੀਂ ਮਤਲਬ ਜਦੋਂ ਵੇਖ ਆਪਣਾ ਦਿੱਲੀ ਅੰਦੋਲਨ ਵੀ ਚੱਲਦਾ ਸੀਗਾ, ਗੋਦੀ ਮੀਡੀਆ ਦੇ ਕਿੰਨਾ ਚੱਲਿਆ ਵੀ ਪੰਜਾਬ 'ਚ ਕੋਈ, ਇਸ ਤਾਂ ਸਾਰਿਆਂ ਤੋਂ ਉਮੀਦ ਕਰਦੇ ਵੀ ਕੋਈ ਗੋਦੀ ਮੀਡੀਆ ਨਾ ਬਣੇ। ਸਰਕਾਰ ਦੀਆਂ ਜਿਹੜੀਆਂ ਪੱਖ 'ਚ ਜਾਂਦੀਆਂ ਨੇ ਗੱਲਾਂ, ਜਿਵੇਂ ਹੁਣ ਚੱਲ ਜੇ ਆਗੂਆਂ ਬਾਰੇ, ਜਿਹੜੇ ਹੁਣ ਆਗੂ ਲੜ ਰਹੇ ਆ, ਦਿੱਲੀ ਜਾ ਰਹੇ ਆ, ਜਾਂ ਜਿਨ੍ਹਾਂ ਨੇ ਭਾਨੇ ਦੀ ਰਿਹਾਈ ਦੀ ਖਾਤਰ ਆਪਣਾ ਜ਼ੋਰ ਲਾਇਆ ਉੱਦਾਂ ਦਾ, ਉਹਨਾਂ ਦੇ ਖਿਲਾਫ ਹੀ ਜੇ ਤੁਸੀਂ ਸ਼ੱਕ ਖੜਾ ਕਰੀ ਜਾਓਗੇ, ਮਤਲਬ ਇੱਕ ਹਿਸਾਬ ਨਾਲ ਟੇਢੇ ਢੰਗ ਨਾਲ ਉਹ ਸਰਕਾਰ ਦੀ ਮਦਦ ਹੀ ਹੋ ਜਾਂਦੀ ਹੈ। ਸੋ ਇਸ ਕਰਕੇ ਅਸੀਂ ਇਹੀ ਉਮੀਦ ਕਰਾਂਗੇ ਵੀ ਤੁਸੀਂ ਜਿਹੜਾ ਨਰੇਟਿਵ ਹੈ, ਜਿਹੜਾ ਅੱਜ ਕੱਲ੍ਹ ਵਰਤਾਂਤ ਹੈ ਜਿਹੜਾ ਸਿਰਜਣਾ, ਉਹ ਵਰਤਾਂਤ ਤੁਸੀਂ ਇਹੋ ਜਿਹਾ ਨਾ ਸਿਰਜੋ ਜਿਹੜਾ ਕਿ ਸਰਕਾਰ ਦੇ ਪੱਖ 'ਚ ਜਾਂਦਾ ਹੋਵੇ। ਸਰਕਾਰ ਦੇ ਪੱਖ 'ਚ ਤਾਂ ਫਿਰ 27 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਨੌਜਵਾਨਾਂ ਨੂੰ ਗਦਾਰ ਕਿਹਾ ਗਿਆ ਸੀ। ਸਰਕਾਰ ਦੇ ਪੱਖ 'ਚ ਤਾਂ ਫਿਰ 29 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਰਣਜੀਤ ਸਿੰਘ ਲੜ ਰਿਹਾ ਸੀ, ਆਪਦੀਆਂ ਧੀਆਂ ਭੈਣਾਂ ਨੂੰ ਬਚਾ ਰਿਹਾ ਸੀ ਉੱਥੇ ਖੜ੍ਹ ਕੇ, ਤੇ ਉਹਦੇ ਕੇਸ ਖਿੱਚੇ ਗਏ ਸੀ, ਉਸ ਦੀ ਦਸਤਾਰ ਲੱਥੀ ਸੀਗੀ। ਸਰਕਾਰ ਦੇ ਪੱਖ 'ਚ ਤਾਂ ਫਿਰ ਉਹ ਗੱਲਾਂ ਵੀ ਗਈਆਂ ਹੋਣੀਆਂ ਨੇ, ਸਰਕਾਰ ਦੇ ਪੱਖ 'ਚ ਤਾਂ ਉਹ ਵੀ ਗਈਆਂ ਹੋਣੀਆਂ ਨੇ ਜਦੋਂ ਕਹਿੰਦੇ ਸੀ ਕਿ 7 ਦਿਨ ਖਨੌਰੀ ਬਾਰਡਰ ਤੇ ਬੈਠ ਜਾਓ, 7 ਦਿਨ ਸ਼ੰਭੂ ਬਾਰਡਰ ਤੇ ਬੈਠ ਜਾਓ, 7 ਦਿਨ ਡੱਬ ਵਾਲੀ ਬਾਰਡਰ ਤੇ ਬੈਠ ਜਾਓ। ਨਹੀਂ,
ਵੇਖ ਆਪਣਾ ਮਿੱਤਰ ਵੀ ਜਿਹੜਾ ਪੜਚੋਲ ਕਰਨੀ ਹੈ, ਅਸੀਂ ਕਹਿੰਦੇ ਜੇ ਸਾਥੋਂ ਕੋਈ ਫਰਕ ਰਿਹਾ ਪੜਚੋਲ ਕਰਨਾ ਨਹੀਂ ਕੋਈ ਇਹ ਸਰਕਾਰ ਦੇ ਪੱਖ 'ਚ ਨਰੇਟਿਵ ਸਿਰਜਣਾ ਹੁੰਦਾ। ਮੰਨ ਲਓ ਜਿਵੇਂ ਉੱਥੇ ਤੁਸੀਂ ਇਹ ਮਿਸਾਲ ਦਿੱਤੀ ਹੈ 27 ਜਨਵਰੀ ਦੀ, ਉਹ ਤੁਸੀਂ ਠੀਕ ਪੜਚੋਲ ਕੀਤੀ ਹੈ ਵੀ ਯਾਰ ਨਹੀਂ ਜਿਹੜੇ ਇੱਥੇ ਆਏ ਆ ਜਿਹੜੇ ਨੌਜਵਾਨ ਉਹਨਾਂ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ। ਜੇ ਕੋਈ ਲੀਡਰ, ਅਸੀਂ ਤਾਂ ਬੋਲੇ ਨਹੀਂ ਵੈਸੇ, ਅਸੀਂ ਤਾਂ ਨਾਲ ਗਏ ਆ ਕਿਲੇ ਤੱਕ, ਸਾਨੂੰ ਤਾਂ ਉਹ ਸਾਡੇ ਖਿਲਾਫ ਕਾਰਵਾਈ ਵੀ ਕੀਤੀ ਹੈ ਇਹਨਾਂ ਨੇ, ਅਸੀਂ ਤਾਂ ਨੌਜਵਾਨਾਂ ਦੇ ਨਾਲ ਗਏ ਆ ਉਹ। ਪਰ ਵੀ ਜਿਹੜਿਆਂ ਨੇ ਵੀ ਤੁਸੀਂ ਕਿਹਾ ਵੀ ਜਿਹੜੇ ਵੀ ਲੀਡਰ ਬੋਲਿਆ ਤੁਸੀਂ ਉਹਦੀ ਪੜਚੋਲ ਹੋਈ ਆ, ਉਹਨੂੰ ਅਸੀਂ ਕੋਈ ਗਲਤ ਨਹੀਂ ਕਹਿੰਦੇ ਕੋਈ ਉਹ ਕੋਈ ਕਿਸੇ ਸਾਥੋਂ ਜਰ ਗਲਤੀ ਹੁੰਦੀ ਹੈ ਉਹਦੀ ਪੜਚੋਲ ਕਰੋ ਤੁਸੀਂ। ਸਾਥੋਂ ਕੋਈ ਕਿਸਾਨਾਂ ਦੇ ਉਲਟ ਗੱਲ ਹੁੰਦੀ ਹੈ, ਅਸੀਂ ਕਦੋਂ ਕਹਿੰਦੇ ਵੀ ਸਾਡੀ ਪੜਚੋਲ ਨਾ ਕਰੋ। ਅਸੀਂ ਤਾਂ ਕਹਿੰਦੇ ਵੀ ਬਿਨਾਂ ਤੱਥ ਤੋਂ ਬਿਨਾਂ ਹਜੇ ਕੋਈ ਆਈ ਨਹੀਂ ਚੀਜ਼ ਸਾਹਮਣੇ ਪਹਿਲੇ ਪੜਚੋਲ ਕਰਨ ਲੱਗ ਜਾਓ। ਜਿਵੇਂ ਹੁਣ ਆਹ ਕਰਨ ਲੱਗ ਗਏ ਵੀ ਜੋ ਵੇਖੋ ਹਜੇ ਜੇ ਤਾਂ 10 ਤਰੀਕ ਲੰਘ ਗਈ ਵੀ ਭਾਈ 10 ਤਰੀਕ ਨੂੰ ਤੁਸੀਂ ਕਿਹਾ ਸੀਗਾ ਵੀ ਰਿਹਾਈ ਹੋ ਜੂਗੀ ਤੇ ਤੁਸੀਂ ਸਾਨੂੰ ਉਠਾਇਆ ਸੀਗਾ ਉੱਦੇ 3 ਤਰੀਕ ਨੂੰ, ਉਦੋਂ ਬਾਅਦ ਕਰ ਲਓ ਵੀ ਇਹਨਾਂ ਨੇ ਗਲਤ ਕੀਤਾ, ਅਸੀਂ ਵੀ ਮੰਨ ਲਾਂਗੇ ਵੀ ਭਾਈ ਠੀਕ ਹੈ ਮੁੱਕਰ ਗਏ ਇਹ, ਅਸੀਂ ਹੁਣ ਲੋਕਾਂ ਨਾਲ ਖੜੇ ਆ, ਅਸੀਂ ਤਾਂ ਕੋਈ ਭੱਜੇ ਨਹੀਂ ਇਹ। ਪਰ ਜਦੋਂ ਹਜੇ 10 ਆਈ ਨਹੀਂ ਉਦੋਂ ਪਹਿਲੇ ਹੀ ਸ਼ੁਰੂ ਕਰ ਦਿਓ ਵੀ ਇਹ ਲੀਡਰਾਂ ਨੇ ਇਹ ਤਾਂ ਗਿੱਟਮਿੱਟ ਹੋ ਗਈ ਸਰਕਾਰ ਨਾਲ, ਇਹ ਤਾਂ ਤੁਹਾਡਾ ਅੰਦੋਲਨ ਨੂੰ ਵੇਚਤਾ, ਮਤਲਬ ਉਹਦੀ ਗੱਲ ਕਰਦੇ ਆ ਵੀ ਹਜੇ ਕੋਈ ਚੀਜ਼ ਸਾਹਮਣੇ ਨਹੀਂ ਆਈ, ਪਹਿਲੇ ਹੀ ਉਹਦੀ ਜਿਹੜਾ ਨੈਗੇਟਿਵ ਪ੍ਰੋਪੇਗੈਂਡਾ ਹੋ ਜੇ, ਮਤਲਬ ਉਹ ਅਸੀਂ ਚਾਹੁੰਦੇ ਹਾਂ। ਭਾਨਾ ਸਿੱਧੂ ਨੂੰ ਛੱਡ ਰਹੀ ਆ ਪ੍ਰਸ਼ਾਸਨ ਜਾਂ ਨਹੀਂ ਛੱਡ ਰਿਹਾ, ਕਿੱਥੇ ਇਹ ਗੱਲ ਖੜੀ ਹੈਗੀ? ਜਿਹੜੀ ਮੀਟਿੰਗ ਹੋਈ ਆ ਤੁਹਾਡੇ ਨਾਲ, ਕੇਂਦਰ ਦੀ ਮੀਟਿੰਗ ਵੀ ਹੋ ਗਈ ਆ ਇਸ ਤੋਂ ਪਹਿਲਾਂ, ਕੇਂਦਰ ਇਹ ਵੀ ਸੁਣਨ ਦੇ ਵਿੱਚ ਆਇਆ ਕਿ MSP ਤੱਕ ਜਾਂ ਜਿਹੜੇ ਲਖੀਮਪੁਰ ਖੀਰੀ ਵਾਲੇ ਨੇ ਉਹਨਾਂ ਤੇ ਚਰਚਾ ਕਰ ਰਹੀ ਹੈਗੀ, ਜਿਹੜਾ ਤੁਸੀਂ ਮੁੱਦਾ ਲੈ ਕੇ ਚੱਲੇ ਹੋ। ਭਾਨਾ ਸਿੱਧੂ ਵਾਲਾ ਜਿਹੜਾ ਮਾਮਲਾ ਉਹ ਕਿੱਥੇ ਜੇ ਖੜਾ ਵਾ? ਦੇਖੋ ਜੀ, ਦੋਨੇ ਚੀਜ਼ਾਂ ਨੂੰ ਰਲ ਗੱਡ ਨਹੀਂ ਆਪਾਂ ਕਰਨਾ ਚਾਹੀਦੇ। ਉਹ ਜਿਹੜਾ ਹੈਗਾ ਦਿੱਲੀ ਅੰਦੋਲਨ ਵਾਲਾ, ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਤੇ, ਜਿਹਦੇ ਨਾਲ ਮੰਤਰੀਆਂ ਦੀ, ਦਿੱਲੀ ਦੇ ਮੰਤਰੀਆਂ ਦੇ ਵਾਪਸ ਨਾਲ ਮੀਟਿੰਗ ਹੋਈ ਹੈ ਭਗਵੰਤ ਦੇ ਦਿਨ ਸੀਗਾ, ਭਾਨਾ ਸਿੱਧੂ ਦੀ ਰਾਈ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈਗੀ ਆ, ਕੀ ਕਹਿਣਾ ਚਾਹੁੰਦੇ? ਲੰਮੀ ਚੌੜੀ ਗੱਲਬਾਤ ਹੋਈ ਹੈ, ਸਾਰੇ ਆਗੂ ਸਾਹਿਬਾਨ ਖੜੇ ਆ, ਅਸੀਂ ਆਥਣ ਤੱਕ ਉਡੀਕ ਰਹੇ ਹਾਂ ਕਿਉਂਕਿ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ ਰਿਹਾਈ ਵਾਲਾ, ਬਿਨਾਂ ਸ਼ਰਤ ਰਿਹਾਈ ਵਾਲੀ ਗੱਲ ਆ। ਸੋ ਇਹ ਆਥਣ ਤੱਕ ਕੀ ਕਰਦੇ ਨੇ ਇਹ ਪ੍ਰਸ਼ਾਸਨ ਨੇ ਦੇਖਣਾ, ਆਥਣ ਤੱਕ ਸਾਡਾ ਉਡੀਕਣਾ। ਉਦੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਅਸੀਂ ਮੁਨਾਸਬ ਨਹੀਂ ਸਮਝਦੇ ਕਿਉਂਕਿ 10 ਤਰੀਕ ਹਾਲੇ ਲੰਘੀ ਨਹੀਂ, ਹਾਲੇ 12 ਵਜੇ ਤੱਕ ਦਾ ਸਮਾਂ ਹੈਗਾ, ਉਡੀਕਦੇ ਆ, ਨਹੀਂ ਅਗਲਾ ਪ੍ਰੋਗਰਾਮ ਅਸੀਂ ਦੁਬਾਰਾ ਫਿਰ ਦੱਸਦੇ ਹਾਂ। ਕੋਈ ਫੈਸਲਾ ਹੋਇਆ ਜੀ ਇੱਥੇ? ਨਹੀਂ ਹਲੇ ਫਿਲਹਾਲ ਇੱਥੇ ਰੱਖਣ ਦਾ ਕੋਈ ਖਾਸ ਵਜ੍ਹਾ ਸੀ ਜਿਵੇਂ ਕਈ ਕਹਿ ਰਹੇ ਵੀ ਉੱਥੇ ਰੱਖਣੀ ਜਾਂ ਬਰਨਾਲੇ ਸਾਈਡ? ਚਲੋ ਇਹ ਤਾਂ ਪ੍ਰਸ਼ਾਸਨ ਦਾ ਹੁੰਦਾ ਹੀ ਆ ਨਾ, ਇੱਥੇ ਆ ਜਾਓ ਜੀ, ਉੱਥੇ ਆ ਜਾਓ ਜੀ, ਮੀਟਿੰਗਾਂ ਕਰਨੀਆਂ ਜੀ, ਕਈ ਮੀਟਿੰਗਾਂ ਹੋ ਗਈਆਂ। ਇਹ ਤਾਂ ਉਹਦੇ ਵਿੱਚ ਸਾਡਾ ਸੀਗਾ ਪ੍ਰੋਗਰਾਮ ਜਿਹੜਾ ਅਸੀਂ ਇੱਥੇ ਫੂਲ ਦਾ ਕੀਤਾ। ਸਾਨੂੰ ਜਿਹੜੇ ਜਿਵੇਂ ਤੁਹਾਨੂੰ ਪਤਾ ਹੈ ਕਿ 13 ਫਰਵਰੀ ਵਾਲੇ 'ਚ ਅਸੀਂ ਸਾਰੇ ਰੁੱਝੇ ਹੋਏ ਹਾਂ। ਸਰਜੀਤ ਫੂਲ ਜੀ ਦਾ ਇਹ ਪਿੰਡ ਸੀਗਾ, ਮੈਂ ਵੀ ਇੱਧਰ, ਅਸੀਂ ਨੇੜੇ ਤੇੜੇ ਸੀਗੇ। ਰੁਲਦੂ ਸਿੰਘ ਨੂੰ ਵੀ ਅਸੀਂ ਬੇਨਤੀ ਕੀਤੀ, ਇੱਧਰੋਂ ਮਾਨਸਾ ਤੋਂ ਇੱਧਰ ਆਏ ਨੇ, ਅਸੀਂ ਕੀਤਾ ਸੈੱਟ ਇੱਥੇ ਕਿ ਬਰਨਾਲੇ ਸਾਨੂੰ ਜਾਣਾ ਜਿਹੜਾ ਸਮਾਂ ਜ਼ਿਆਦਾ ਲੱਗਣਾ, ਇੱਥੇ ਫੂਲ ਅਸੀਂ ਕੀਤਾ। ਮੰਗਾਂ ਕਿਹੜੇ ਅਧਿਕਾਰੀ ਇੱਥੇ ਪਹੁੰਚੇ? ਮੰਗ ਤਾਂ ਕੋਈ ਹੈ ਹੀ ਨਹੀਂ, ਮੰਗ ਉਹੀ ਆ ਰਿਹਾ ਕਰਨ ਦੀ ਇਕੱਲੀ? ਨਹੀਂ ਜੀ, 3 ਮੰਗਾਂ ਜੀ। ਪਹਿਲੀ ਰਿਹਾ ਕਰਨ ਵਾਲੀ, ਦੂਜੀ ਜਿਹੜੀ ਹੈਗੀ ਹੈ ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਦੀ ਗ੍ਰਿਫਤਾਰੀ ਕੀਤੀ ਉਹ ਸਾਰੇ ਦੇ ਸਾਰੇ ਰਿਲੀਜ਼ ਕਰਨ ਵਾਲੀ 3 ਤਰੀਕ ਨੂੰ। ਤੀਜੀ ਜੋ ਉੱਥੇ ਨੁਕਸਾਨ ਕੀਤਾ, ਕੋਈ ਵਹੀਕਲ ਭੰਨਿਆ, ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੀ, ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨ ਦੀ। ਇਹ 3 ਮੰਗਾਂ ਤੇ ਲਿਖਤੀ ਸਮਝੌਤਾ ਹੋਇਆ, ਸਾਈਨ ਹੋਇਆ ਦੋਨੇ ਤਰ੍ਹਾਂ ਦੇ। ਤਿੰਨੇ ਮੰਗਾਂ ਹੁਣ ਹੈਗੀ ਵੀ ਜੇ 3 ਮੰਗਾਂ ਦਾ ਨਿਪਟਾਰਾ ਆਥਣ ਤੱਕ ਹੋ ਜਾਂਦਾ, ਅਸੀਂ ਆਥਣ ਤੱਕ ਵੇਟ ਕਰਾਂਗੇ ਸ਼ਾਮ ਤੱਕ, ਫਿਰ ਓਕੇ ਆ। ਜੇ ਨਿਪਟਾਰਾ 3 ਦਾ ਨਹੀਂ ਹੁੰਦਾ ਕੋਈ, ਫਿਰ ਗਾਹਾਂ ਜਿਹੜਾ ਅਸੀਂ ਦੁਬਾਰੇ ਬੈਠ ਕੇ ਫਿਰ ਗਾਹਾਂ ਕਰਾਂਗੇ। ਤਿੰਨੇ ਜ਼ਰੂਰੀ ਹੈ ਵੀ ਇੱਕ ਅੱਧੀ ਮੰਗਣ ਲਈ ਤਾਂ ਵੀ ਕੋਈ ਨਹੀਂ ਚੱਲਦਾ? ਨਹੀਂ ਜੀ, ਕੋਈ ਤਿੰਨੇ ਜ਼ਰੂਰੀ। ਕਿਹੜੇ ਜੀ ਇੰਨਾ ਟਾਈਮ ਤਿੰਨੇ ਜੀ ਇੰਨਾ ਟਾਈਮ ਕਿਉਂ ਲੈ ਰਿਹਾ ਪ੍ਰਸ਼ਾਸਨ ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ? ਤਿੰਨਾਂ 'ਚ ਪੁੱਛਦੇ ਹੋ ਤੁਸੀਂ? ਤਿੰਨਾਂ ਦਾ ਮੈਂ ਦੱਸਦਾ। ਪਹਿਲਾਂ ਤਾਂ ਹੈਗਾ ਵੀ ਅੱਜ 10 ਤਰੀਕ ਨੂੰ ਉਹਦੀ ਰਿਹਾਈ ਹੋਵੇ। ਦੂਜੀ ਸੈਕੰਡ ਹੈਗੀ ਹੈ ਵੀ ਜਿਹੜੇ ਉਸ ਦਿਨ 3 ਤਰੀਕ ਨੂੰ ਕੋਈ ਜੇ ਨਵਾਂ ਪਰਚਾ ਪਾਇਆ ਕੋਈ ਜਾਂ ਕੋਈ ਬੰਦੇ ਅਰੈਸਟ ਕੀਤੇ ਆ, ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ। ਤੇ ਤੀਜਾ ਜਿਹੜਾ ਹੈਗਾ ਜਿਹੜਾ ਨੁਕਸਾਨ ਕਿ ਉਹ ਹੋਇਆ ਕਿਸੇ ਦਾ ਵੀ, ਕਿਸੇ ਵਹੀਕਲ ਦਾ ਨੁਕਸਾਨ ਹੋਇਆ, ਕਿਸੇ ਕੈਮਰੇ ਦਾ ਨੁਕਸਾਨ ਹੋਇਆ, ਉਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ। ਇਹ 3 ਮੰਗਾਂ ਸਰ ਜੀ, ਤੁਸੀਂ ਪ੍ਰਸ਼ਨ ਕਰਿਆ ਪ੍ਰਸ਼ਾਸਨ ਨੂੰ ਵੀ ਜਦੋਂ ਲਿਖਤੀ ਹੋ ਗਿਆ ਸੀ ਫਿਰ ਅੱਜ ਵਾਲੀ ਮੀਟਿੰਗ ਕਰਦੇ ਦਾ ਜੀ ਗੱਲ ਬੰਦਾ ਸੀ? ਮੈਂ ਕਰਦਾ। ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਸਾਡੀ ਚੌਥੀ ਮੀਟਿੰਗ ਹੈ। 2 ਤਾਂ ਉਦੋਂ ਪਹਿਲਾਂ ਹੀ ਹੋ ਗਈ ਸੀ, ਬਰਨਾਲੇ ਇੱਕ ਦਿਨ ਪਹਿਲਾਂ ਹੋ ਗਈ, ਦੂਜੇ ਦਿਨ ਮੀਟਿੰਗ ਹੋਈ, ਫਿਰ ਲੱਖਾ ਜੀ ਨਾਲ ਉੱਥੇ ਦੇਖਿਆ 3 ਤਰੀਕ ਨੂੰ ਉੱਥੇ ਮੀਟਿੰਗ, ਵੱਡੀ ਮੀਟਿੰਗ ਹੋਈ ਹੈ ਜੇ ਕਿਸੇ ਲੋਕਾਂ ਦੇ ਇਕੱਠ 'ਚ। ਅੱਜ ਚੌਥੀ ਮੀਟਿੰਗ ਹੈ। ਮੈਂ ਆਸ ਰੱਖਦਾ ਵੀ ਇਹਦੇ ਚੰਗੇ ਨਤੀਜੇ ਨਿਕਲਣਗੇ। ਮੈਂ ਆਪਦੇ ਵੱਲੋਂ ਪ੍ਰਸ਼ਾਸਨ ਨੇ ਅੱਜ ਭਰੋਸਾ ਚੰਗੇ ਮੇਰੀ ਗੱਲ, ਮੈਂ ਕੁਛ ਨਹੀਂ ਕਹਿਣਾ, ਚੰਗੇ ਨਤੀਜੇ ਨਿਕਲਣਗੇ, ਚੰਗੇ ਸੋਚਿਆ ਜਾਊਗਾ, ਚੰਗਾ ਵੀ ਹੋਊਗਾ। ਨਹੀਂ, ਪ੍ਰਸ਼ਾਸਨ ਨੂੰ ਤੁਸੀਂ ਇਹ ਸਵਾਲ ਤਾਂ ਕੀਤਾ ਹੋਊਗਾ ਜਦੋਂ ਉੱਥੇ ਲਿਖਤੀ ਨਿਬੜ ਗਿਆ ਸੀ ਤਾਂ ਅੱਜ ਵਾਲੀ ਮੀਟਿੰਗ ਦਾ ਕੀ ਤੁੱਕ ਹੈ?
ਦੇਖੋ ਜੋ ਅੰਦਰ ਤਾਂ ਲਾਂਬੋ ਲਾਂਬੀ ਹੁੰਦੇ ਹੀ ਹੁੰਦੇ ਆ, ਸਾਰਾ ਕੁਝ ਹੀ ਹੁੰਦਾ ਹੈਗਾ, ਉਹ ਗਿਲਾ ਵੀ ਰੱਖਦੇ ਹੁੰਦੇ ਆ, ਸਾਰਾ ਕੁਝ ਰੱਖਿਆ ਕਰਦੇ ਆ। ਮੇਰਾ ਕਹਿਣ ਦਾ ਮਤਲਬ ਚੰਗੇ ਨਤੀਜੇ ਨਿਕਲਣ। ਜੇ ਨਾ ਮੰਨੇ ਜੀ ਫਿਰ ਅਸੀਂ ਕਿਹੜਾ ਮੱਕੀ ਗੁੱਡਣੀ ਹੈ, ਇਸੇ ਕੰਮ ਤੇ ਆ ਅਸੀਂ ਕਿਤੇ ਨਾ ਆ ਸਾਰੇ ਖੜੇ ਆ ਇਸੇ ਕੰਮ ਤੇ ਅਸੀਂ ਵੀ ਜੇ ਪ੍ਰਸ਼ਾਸਨ 13 ਨੂੰ ਉਧਰ ਵੀ ਸੰਘਰਸ਼ ਚੱਲਣਾ ਦਿੱਲੀ ਕੋਈ ਗੱਲ ਨਹੀਂ, ਅਸੀਂ 16 ਨੂੰ ਬੰਦ ਵੀ ਕਰ ਰਹੇ ਹਾਂ। ਮੇਰੀ ਗੱਲ ਸੁਣ ਕੇ 18 ਨੂੰ ਸਾਡੀ ਫੇਰ ਮੀਟਿੰਗ ਸਾਡੇ ਮੋਰਚੇ ਦੀ, ਤੇ ਅਸੀਂ ਕਿਹੜਾ ਕਰੇ ਬੈਠੇ ਇਸੇ ਕੰਮ ਤੇ ਕੋਈ ਫਰਕ ਨਾ। ਲੋਕ ਸਾਡੇ ਨਾਲ ਨੇ, ਨੌਜਵਾਨ ਸਾਡੇ ਨਾਲ ਨੇ, ਨੌਜਵਾਨੀ ਹੈਗੀ ਤੁਹਾਨੂੰ ਹੈ। ਬੇਨਤੀ ਆ ਏਜੰਡੇ ਨਾ ਚਲਾਓ, ਸ਼ਾਸ਼ਾਂ ਤਹਿਤ ਇਹ ਪੱਤਰਕਾਰੀ ਨਹੀਂ ਹੁੰਦੀ, ਠੀਕ ਆ ਨਾ। ਬਹੁਤ ਬੰਦਿਆਂ ਨੇ ਏਜੰਡੇ ਚ ਲਾਏ ਮਿੱਥ ਕੇ, ਉਹ ਤਾਂ ਜੀ ਐਂ ਹੋ ਜਾਊਗਾ ਜੀ, ਸ਼ੱਕੀ ਆ ਜੀ। ਅਸੀਂ ਬੋਲੇ ਕੁਛ 10 ਤਾੜੀ ਇੱਕੋ ਯਾਰ, ਅਸੀਂ ਭੱਜ ਗਏ, ਅਸੀਂ ਵੀ ਖੜੇ ਆ, ਲੜਾਂਗੇ, ਠੀਕ ਆ ਨਾ। ਬਾਕੀ ਕੱਲਾ ਭਾਨੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ, ਭਾਨੇ ਨੂੰ ਪਰਚੇ ਰੱਦ ਕਰਾਉਣ ਦਾ ਵੀ ਹੈ। ਤਲਵਾਰੋਂ ਵੀ ਲਮਕੀ ਗਈ, ਫਿਰ ਗੱਲ ਤਾਂ ਉੱਥੇ ਖੜੀ ਹੈ ਨਾ। ਗਾਹਾਂ ਪਰਚੇ ਰੱਦ ਕਰਾ ਕੇ ਉਹਦੀ ਕੈਂਸਲੇਸ਼ਨ ਭਰ ਕੇ ਉਹ ਕੋਰਟ 'ਚ ਕਿਵੇਂ ਲਿਜਾਣੇ ਆ, ਉੱਥੋਂ ਰੱਦ ਕਰਾਉਣੇ ਆ, ਗੱਲ ਉੱਥੋਂ ਤੱਕ ਖੜੀ ਆ। ਅਸੀਂ ਉੱਥੋਂ ਤੱਕ ਖੜੇ ਆ। ਕਿਹੜੇ ਅਧਿਕਾਰੀਆਂ ਨਾਲ ਗੱਲ ਹੋਈ, ਕਿਹੜੇ ਅਧਿਕਾਰੀ ਪੁਲਿਸ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਮੀਟਿੰਗ? ਇੱਥੇ ਤਾਂ ਐਸਐਸਪੀ ਬਠਿੰਡਾ, ਐਸਪੀ ਬਠਿੰਡਾ। ਬਈ ਜੀ ਇੱਕ ਜਿਹੜਾ ਬੜਵਾਰ ਟੋਲ ਪਲਾਜ਼ੇ ਵਾਲੇ ਮਾਮਲੇ ਨੂੰ ਲੈ ਕੇ ਧਨੌਲੇ ਹੀ ਪਰਚਾ ਹੋਇਆ ਸੀਗਾ, ਉਸ ਤੋਂ ਬਾਅਦ ਤੁਹਾਡੀ ਪ੍ਰੈਸ ਕਾਨਫਰੰਸ ਵੀ ਹੁੰਦੀ ਆ, ਉਹਦੇ ਤੇ ਕੋਈ ਗੱਲਬਾਤ ਹੋਈ? ਉਹੀ ਆ ਗੱਲ, ਖਾਰਜ ਹੋਊਗਾ ਉਹ। ਖਾਰਜ ਜਿੰਨਾ ਚਿਰ ਨਹੀਂ ਹੁੰਦਾ ਉਹਨਾਂ ਚਿਰ ਕੋਈ ਨਿਬੇੜਾ ਨਹੀਂ ਹੋਊਗਾ ਜੀ। ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ 3 ਤਰੀਕ ਨੂੰ ਵੀ ਪਰਚਾ ਹੋਇਆ ਉਹ ਵੀ ਵਿੱਚੇ ਹੀ ਆ ਇਹਦੇ, ਉਹ ਐ ਨਹੀਂ ਵੀ ਪਾਸੇ ਆ ਉਹ। ਬਾਕੀ ਜਿਹੜਾ ਜਿਵੇਂ ਏਜੰਡਾ ਚਲਾਉਣ ਵਾਲੀ ਲੱਖੇ ਨੇ ਗੱਲ ਕੀਤੀ ਹੈ ਵੀ ਜਿਹੜਾ ਇਹ ਜਾਂ ਵੀ ਜੀ ਇਹ ਫਲਾਨਾ ਬੰਦਾ ਕਿਵੇਂ ਪਹੁੰਚ ਗਿਆ, ਸਰਜੀਤ ਕਿਵੇਂ ਪਹੁੰਚ ਗਿਆ, ਲੱਖਾ ਕਿਵੇਂ ਪਹੁੰਚ ਗਿਆ, ਬਾਕੀ ਨਹੀਂ ਪਹੁੰਚ ਸਕੇ, ਇਹ ਕੋਈ ਮੈਨੂੰ ਲੱਗਦਾ ਵੀ ਸ਼ੱਕ ਖੜਾ ਕਰਨਾ ਵੀ ਦਾ ਭਾਵ ਫਿਰ ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਗਏ ਅਸੀਂ ਤਾਂ ਭਾਵ ਮੈਂ ਗਿਆ, ਕਾਕਾ ਕੋਰੜਾ ਗਿਆ, ਲੱਖਾ ਗਿਆ, ਉਧਰ ਆਪਣਾ ਜਸਵਿੰਦਰ ਲੌਂਗੋਵਾਲ ਗਿਆ। ਮਤਲਬ ਜੇ ਕੋਈ ਜਾਵੜਿਆ ਆਪਣੀ ਹਿੰਮਤ ਨਾਲ ਆਪਣੀ ਚੌਕਸੀ ਨਾਲ ਜਾਵੜਿਆ, ਪਾਸੇ ਆਸੇ ਦੀ ਹੋ ਕੇ ਜਾਵੜਿਆ, ਫਿਰ ਉਹਨੂੰ ਐ ਨਾ ਤਾਂ ਬਣਾਓ ਨਾ ਵੀ ਉਹ ਸਰਕਾਰ ਨਾਲ ਮਿਲਿਆ ਹੋਇਆ ਉਹ। ਸੋ ਇਹੋ ਜਿਹਾ ਮੈਨੂੰ ਲੱਗਦਾ ਵੀ ਜੇ ਮੀਡੀਆ 'ਚ ਚੱਲਦਾ ਹੈ ਉਹਦਾ ਨੁਕਸਾਨ ਹੁੰਦਾ, ਉਹਦਾ ਪਬਲਿਕ ਨੂੰ ਨੁਕਸਾਨ ਹੁੰਦਾ ਉਹਦਾ। ਸਾਡੀ ਬੇਨਤੀ ਹੈ ਵੀ ਕਿੰਨੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਅੱਜ ਸ਼ਾਮ 12 ਵਜੇ ਤੱਕ ਨੂੰ? ਵੇਖੋ ਜੀ 10 ਤਰੀਕ ਜਿਹੜੀ ਖਤਮ ਹੋਊਗੀ ਰਾਤ ਦੇ 12 ਵਜੇ ਖਤਮ ਹੁੰਦੀ ਹੈ। ਜੇ 12 ਵਜੇ ਨੂੰ ਰਿਹਾਈ ਹੋਊਗੀ ਤਾਂ ਸਮਝੌਤਾ ਲਾਗੂ ਹੋ ਗਿਆ, ਜੇ ਰਾਤ ਦੇ 12 ਵਜੇ ਤੱਕ ਰਿਹਾਈ ਨਹੀਂ ਹੁੰਦੀ ਫਿਰ ਸਮਝੌਤੇ ਤੋਂ ਭੱਜ ਗਈ। ਠੀਕ ਹੈ, ਥੈਂਕ ਯੂ। ਪੰਜਾਬ ਦਾ ਅੱਜ ਅਹਿਮ ਮੁੱਦਾ ਬਣਿਆ ਹੋਇਆ ਭਾਨਾ ਸਿੱਧੂ। ਪੰਜਾਬ ਦੇ ਵਿੱਚੋਂ ਭਾਨਾ ਸਿੱਧੂ ਨੂੰ ਚੁੱਕਿਆ ਜਾਂਦਾ ਤੇ ਵੱਡਾ ਇਕੱਠ ਹੁੰਦਾ, ਕਲੈਸ਼ ਹੁੰਦਾ, ਤੇ ਉਸ ਤੋਂ ਬਾਅਦ 18 ਬੰਦਿਆਂ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ। ਤੇ ਅੱਜ ਜਾਣੀ ਕਿ 10 ਤਰੀਕ ਨੂੰ ਭਾਨਾ ਸਿੰਘ ਸਿੱਧੂ ਨੂੰ ਛੱਡਣ ਦੀ ਜਿਹੜੀ ਕਿ ਲਿਖਤੀ ਰੂਪ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਨਾਲ ਪ੍ਰਸ਼ਾਸਨ ਨੇ ਗੱਲਬਾਤ ਕੀਤੀ ਸੀ। ਸਾਡੇ ਨਾਲ ਕਾਕਾ ਸਿੰਘ ਕੋਰੜਾ ਸਿੱਧੂਪੁਰ ਤੋਂ ਮੌਜੂਦ ਨੇ, ਉਸ ਦਿਨ ਵੀ ਵਿੱਚ ਸ਼ਾਮਲ ਸੀ ਤੇ ਅੱਜ ਵਾਲੀ ਮੀਟਿੰਗ ਦੇ ਵਿੱਚ ਵੀ ਸ਼ਾਮਲ ਨੇ। ਕੋਰੜਾ ਸਾਹਿਬ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਤੁਹਾਡੇ ਵੀ ਚੈਨਲ ਦਾ ਕਿ ਲਗਾਤਾਰ ਤੁਹਾਨੂੰ ਸਾਰੀ ਗੱਲ ਦਾ ਪਤਾ ਹੈ। ਤੁਸੀਂ ਮੈਨੂੰ ਲੱਗਦਾ ਵੀ ਪਿੰਡ ਕੋਟਦੋਨਾ ਦੇ ਵਿੱਚੋਂ ਹੀ ਜਿੰਨੇ ਆਪਾਂ ਪ੍ਰੋਗਰਾਮ ਦਿੱਤੇ ਆ, 2 ਪ੍ਰੋਗਰਾਮ ਹੋ ਚੁੱਕੇ ਆ ਭਾਨਾ ਸਿੱਧੂ ਦੇ ਹੱਕ ਦੇ ਵਿੱਚ, ਜਿਹੜੇ ਪੰਜਾਬ ਦੇ ਲੋਕ ਗਏ ਨੇ ਉਹ ਸਾਰਾ ਤੁਹਾਨੂੰ ਪਤਾ ਹੈ। ਆਪਣਾ ਕੋਟਦੋਨਾ ਦੇ ਵਿੱਚ ਇੱਕ ਮੀਟਿੰਗ ਹੋ ਗਈ ਸੀ, ਸਾਰੀਆਂ ਫੋਰਮਾਂ ਦੇ ਜਿਹੜੇ ਉੱਥੇ ਪਹੁੰਚੇ ਸੀ, ਪਿੰਡ ਦੀ ਪੰਚਾਇਤ ਦੀ, ਉਹਦੇ ਪਰਿਵਾਰ ਦੀ। ਉੱਥੇ ਇੱਕ ਐਲਾਨ ਕੀਤਾ ਸੀ ਕਿ ਅਸੀਂ 5 ਤਰੀਕ ਨੂੰ ਸੰਗਰੂਰ ਦੇ ਵਿੱਚ ਉਹਦੀ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ। ਪਰ ਉਹਦੇ ਜਿਹੜੇ ਭਾਨਾ ਸਿੱਧੂ ਦੇ ਪਰਚੇ ਸੀ ਉਹ 3 ਸੀਗੇ, ਚੌਥੇ ਬਾਰੇ ਸਾਨੂੰ ਨਹੀਂ ਸੀ ਜਾਣਕਾਰੀ। ਜਦੋਂ ਅੱਜ ਸ਼ਾਮ ਨੂੰ ਸਾਰੇ ਹੀ ਲੀਡਰ ਘਰੇ ਆਏ ਆ, ਵਰਕਰ ਲੋਕ ਗਏ ਨੇ, ਲੋਕਾਂ ਦੇ ਵਿੱਚ ਇਹ ਰੋਸ ਹੋਇਆ ਕਿ ਇਹ ਬੜਾ ਇਕੱਠ ਦਾ ਅਸਰ ਦੂਜੇ ਲੁੱਟ ਹੋਇਆ, ਛੱਡਣਾ ਤਾਂ ਭਾਨਾ ਸਿੱਧੂ ਨੂੰ ਰਿਹਾ ਕਰਨਾ ਚਾਹੀਦਾ ਸੀ, ਉਲਟਾ ਉਹਤੇ ਪਰਚਾ ਹੋ ਗਿਆ। ਤਾਂ ਉਹਦੀ ਅਸੀਂ ਦੁਬਾਰਾ ਫਿਰ ਮੀਟਿੰਗ ਕਰਕੇ ਫੈਸਲਾ ਕੀਤਾ ਕਿ ਇਹਨੂੰ ਫੌਰੀ ਇਹਨੂੰ ਜਿਹੜੀ 5 ਵਾਲੀ ਆ ਉਹਨੂੰ 3 ਕੀਤਾ ਜਾਵੇ। ਉਹ ਅਸੀਂ 3 ਦੀ ਡੇਟ ਦਾ ਐਲਾਨ ਕੀਤਾ। 3 ਦੀ ਤੁਹਾਨੂੰ ਸਾਰਾ ਹੀ ਪਤਾ ਵੀ ਜਿਹੜੇ ਸਰਕਾਰ ਨੇ ਪੂਰਾ ਜ਼ੋਰ ਲਾਇਆ ਰੋਕਣ ਦਾ, ਸ਼ਾਮ ਤੱਕ ਵੀ ਕੋਈ ਕਿਸਾਨ ਜਾਂ ਕੋਈ ਵਰਕਰ ਜਾਂ ਕੋਈ ਨੌਜਵਾਨ ਜਿਹੜਾ ਉਹਦੀ ਹਮਾਇਤ 'ਤੇ ਜਾਂਦਾ ਭਾਨਾ ਸਿੱਧੂ ਸੰਗਰੂਰ ਨਾ ਪਹੁੰਚ ਸਕੇ। ਪਰ ਲੋਕ ਰੋਕਾਂ ਜਿੰਨੀਆਂ ਵੀ ਇਹਨਾਂ ਨੇ ਲਾਈਆਂ ਤੋੜ ਕੇ, ਲੋਕ ਕਣਕਾਂ ਵਿੱਚ ਦੀ, ਸੂਇਆਂ ਕੱਸੀਆਂ ਦੇ ਵਿੱਚ ਦੀ ਹੁੰਦੇ ਹੋਏ ਆਪਦੇ ਵਹੀਕਲ ਭੰਨ ਤੋੜ ਕਰਵਾ ਕੇ ਜਾਣੇ ਸੰਗਰੂਰ ਦੇ ਮੁੱਖ ਮੰਤਰੀ ਦੀ ਕੋਠੇ 'ਤੇ ਜਿਹੜਾ ਘਿਰਾਓ ਦੇ ਪ੍ਰੋਗਰਾਮ 'ਚ ਸਫਲ ਹੋਏ, ਪ੍ਰੋਗਰਾਮ ਕਰਨ 'ਚ ਕਾਮਯਾਬ ਰਹੇ। ਉਹਦੇ ਇੱਕ ਸ਼ਾਮ ਨੂੰ ਸਾਡੇ ਕੋਲ ਜਿਹੜਾ ਸਮਝੌਤੇ ਦੀ ਗੱਲ ਕੀਤੀ ਤੁਸੀਂ, ਉਹਦੇ ਇੱਕ ਸਮਝੌਤਾ ਹੋਇਆ ਸੀਗਾ ਕਿ ਜਿੰਨੇ ਉਹਤੇ ਪਰਚੇ ਆ ਜਾਣੇ ਬਿਨਾਂ ਸ਼ਰਤ ਰਿਹਾ ਵਾਲੀ ਗੱਲ। ਅਸੀਂ ਉਹਨੂੰ ਕਿਹਾ ਸੀ ਵੀ ਅਸੀਂ ਕੋਈ ਉਹ ਨਹੀਂ ਕਰਨਾ, ਸਾਨੂੰ ਬੰਦੇ 10 ਤਰੀਕ ਨੂੰ ਆਉਣਾ ਚਾਹੀਦਾ ਬਾਹਰ। ਇਹ ਅੱਜ ਉਹੀ ਜਿਹੜੀ ਸਾਡੀ ਮੁੜ ਕੇ ਅੱਜ ਫੂਲ ਦੇ ਰਾਮਪੁਰਾ ਫੂਲ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ, ਐਸਐਸਪੀ ਜਿਹੜਾ ਗਿੱਲ ਆਪਣਾ ਬਠਿੰਡੇ ਦਾ, ਉਹਨੇ ਜ਼ਿੰਮੇਵਾਰੀ ਲੈਤੀ ਆ ਕਿ ਹੁਣ ਤੁਹਾਨੂੰ ਤਾਂ ਕਿਸੇ ਹੋਰ ਉੱਚ ਅਧਿਕਾਰੀ ਨਾਲ ਗੱਲ ਲੋੜ ਨਹੀਂ ਕਰਨੀ, ਮੈਂ ਜ਼ਿੰਮੇਵਾਰੀ ਲੈਣਾ। ਅਸੀਂ ਆ ਕੇ ਵੀ ਜ਼ਿੰਮੇਵਾਰੀ ਤਾਂ ਲੈਣੀ, ਕੋਈ ਲੋੜ ਹੀ ਨਹੀਂ।
ਤੁਹਾਡੇ ਸਾਈਨ ਹੋਇਆ, ਸਾਡੇ ਸਾਈਨ ਹੋਇਆ। ਮੈਂ ਤਾਂ ਇੱਥੋਂ ਤੱਕ ਸ਼ਬਦ ਕਹੇ ਅੰਦਰ ਕਿ ਸਾਡੇ ਤੁਸੀਂ ਕੋਰੇ ਤੇ ਕਰਵਾ ਲੇ ਯਾਰ, ਉਹਨੂੰ ਅਮਲ ਦੇ ਵਿੱਚ ਲਿਆਓ। ਤਾਂ 10 ਤਰੀਕ ਤੱਕ ਦਾ ਉਹਨਾਂ ਨੇ ਸਾਨੂੰ ਹੁਣ 12 ਵਜੇ ਤੱਕ ਦਾ 11 ਵਜੇ ਤੱਕ ਦਾ ਸਮਾਂ ਦਿੱਤਾ ਕਿ ਕੱਲ੍ਹ ਨੂੰ ਐਤਵਾਰ ਹੈ, ਛੁੱਟੀਆਂ ਹੈ, ਇਹ ਉਹਨਾਂ ਨੇ ਆਪਦਾ ਜਿਹੜਾ ਸਮਾਂ ਲੱਗਿਆ 2-2.5 ਘੰਟੇ ਲੱਗਿਆ। ਇਸ ਕਰਕੇ ਅਸੀਂ ਆਖਿਆ ਵੀ ਦੇਖੋ ਜਦੋਂ ਸਰਕਾਰ ਛੱਡਣ ਤੇ ਆ ਜਾਏ ਉਹ ਐਤਵਾਰ ਨੂੰ ਵੀ ਛੱਡ ਦਿੰਦੇ ਹੁੰਦੇ ਆ, ਕੋਈ ਰੌਲਾ ਨਹੀਂਗਾ। ਤੁਸੀਂ ਇਹਨੇ ਸਾਰੇ ਜੱਜਾਂ ਤੋਂ ਜਿਹੜੇ ਸਾਈਨ ਕਰਵਾਉਣੇ ਸਾਰਾ ਕੁਛ ਇਹਨਾਂ ਦੇ ਘਰ ਤੁਹਾਡੇ ਕੋਲੇ ਆ। ਉਹ ਹੁਣ ਗਏ ਨੇ ਸਾਡੇ ਨਾਲ ਗੱਲਬਾਤ ਕਰਕੇ। ਮੈਨੂੰ ਇਹ ਲੱਗਦਾ ਵੀ ਵਧੀਆ ਮਾਹੌਲ ਦੇ ਵਿੱਚ ਜਿਹੜੀ ਉਹ ਗੱਲ ਹੋਈ ਹੈ। ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਸ਼ਾਮ ਤੱਕ ਉਹ ਜਿਹੜਾ ਰਿਜ਼ਲਟ ਹੈ ਆ ਜਾਊਗਾ। ਜਿਹੜੇ 2-3 ਕੇਸਾਂ ਦੇ ਜਿਹੜੇ ਅਸੀਂ ਕਿਹਾ ਵੀ ਜਿਹੜੇ 5 ਕੇਸ ਹੋਤੇ ਉਹ ਕੈਂਸਲ ਕਰੋ, ਕਿਵੇਂ ਕਰੋ, ਸਾਨੂੰ ਨਹੀਂ ਲੋਕਾਂ ਦੇ ਵਿੱਚ ਇਹ ਆ ਜਾਣਾ ਚਾਹੀਦਾ ਕਿ ਆ ਜਿਹੜੇ ਪਰਚੇ ਆ ਕੈਂਸਲ ਹੋ ਗਏ। ਖਾਸ ਕਰਕੇ ਜਿਹੜਾ ਉਹ ਆਪਣਾ 3 ਤਰੀਕ ਨੂੰ ਜਿਹੜਾ ਪਰਚਾ ਦਰਜ ਹੋ ਜਾਂਦਾ, 3 ਤਰੀਕ ਨੂੰ ਇੱਕ ਕਲੈਸ਼ ਹੁੰਦਾ, ਉਸ ਤੋਂ ਬਾਅਦ ਇੱਕ ਇਹ ਸਾਹਮਣੇ ਆਉਂਦਾ ਰਿਪੋਰਟ ਦੇ ਵਿੱਚ FIR ਦੇ ਵਿੱਚ ਕਿ ਇੱਕ ਪੁਲਿਸ ਦੇ ਨੌਜਵਾਨ ਦੇ ਉੱਪਰ ਹਮਲਾ ਕੀਤਾ ਗਿਆ ਤੇਜ਼ਧਾਰ ਹਥਿਆਰ ਦੇ ਨਾਲ। ਹਾਲਾਂਕਿ ਉਹ ਸਾਰਾ ਬਿਆਨ ਆ ਰਿਪੋਰਟ ਸਾਹਮਣੇ ਆ ਜਾਂਦੀ ਹੈ। 18 ਬੰਦਿਆਂ ਤੋਂ ਬਾਅਦ 150 ਤੋਂ 200 ਬੰਦੇ ਦੇ ਉੱਪਰ ਅਣਪਛਾਤੇ ਦੇ ਉੱਪਰ ਜਿਹੜਾ ਪਰਚਾ ਦਰਜ ਕਰ ਦਿੱਤਾ ਜਾਂਦਾ। ਉਸ ਨੂੰ ਲੈ ਕੇ ਵੀ ਕੋਈ ਚਰਚਾ ਹੋਈ? ਹਾਂ, ਉਹ ਤਾਂ ਜ਼ਰੂਰੀ ਸੀ ਉਹ ਚਰਚਾ ਹੋਣੀ ਕਿ ਜਿਹੜਾ 3 ਤਰੀਕ ਨੂੰ ਹੋਇਆ, ਚਾਹੇ ਉਹ ਇੱਧਰੋਂ ਪੁਲਿਸ ਵੱਲੋਂ ਹੋਇਆ, ਚਾਹੇ ਇੱਧਰੋਂ ਸਾਡੇ ਨੌਜਵਾਨਾਂ ਵੱਲੋਂ ਹੋਇਆ, ਕਿਸੇ ਜਾਂ ਸਾਡੇ ਕਿਸਾਨ ਆਗੂ ਜਾਂ ਸਾਡੇ ਵਰਕਰਾਂ ਵੱਲੋਂ, ਉਹ ਜਦੋਂ ਹੱਥੋਂ ਪਾਈ ਜਦੋਂ ਰੋਕਦੇ ਸੀ ਗਾਹਾਂ ਵਧਣ 'ਚ ਹੋਇਆ। ਪਰ ਅਸੀਂ ਇਹ ਕੀਤਾ ਕਿ ਤੁਸੀਂ ਭਾਨਾ ਸਿੱਧੂ ਤੇ ਜਿਹੜੀ ਅਸੀਂ ਕੇਸ ਦੀ ਕਰਦੇ ਹੋ, ਤੁਸੀਂ ਉਹਦੇ ਪਰਿਵਾਰ ਤੇ ਵੀ ਪਰਚਾ ਕਰਤਾ, ਉਹਦੀਆਂ ਭੈਣਾਂ ਤੇ ਵੀ ਪਰਚਾ ਕਰਤਾ, ਉੱਥੋਂ ਦੇ ਸਰਪੰਚ ਤੇ ਵੀ ਕਰਤਾ, ਜਾਂ ਉਸ ਮੋਰਚੇ ਦੀ ਜਿਹੜੀ ਹਮਾਇਤ ਦੇ ਵਿੱਚ ਗਏ ਨੇ ਲੋਕ ਉਹਨਾਂ ਤੇ ਵੀ ਕਰਤਾ, ਅਣਪਛਾਤਿਆਂ ਤੇ ਵੀ ਕਰਤਾ। ਅੱਜ ਇਸ ਜ਼ਿਆਦਾ ਸਾਡੀ ਇਹ ਸੀਗੀ ਕਿ ਪਹਿਲਾਂ ਉਹ ਵੀ ਰੱਦ ਕਰੋ। ਉਹ ਸਾਨੂੰ ਇਹ ਕੀਤੀ ਹੈ ਕਿ ਆਥਣ ਤੱਕ ਤੁਹਾਨੂੰ ਇਹ ਜਿਹੜੇ ਉਹ ਕੈਸਲਿੰਗ ਭਰ ਕੇ ਆ ਜੂਗੀ ਕਿ ਉਹ ਰੱਦ ਹੋ ਜਾਊਗਾ ਬੜਬੜ ਵਾਲਾ ਜਿਹੜੇ ਮੋਰਚੇ ਦੇ ਵਿੱਚ ਸਾਡੇ ਤੇ ਪਰਚੇ ਹੋਏ ਆ, ਚਾਹੇ ਉਹ ਅਣਪਛਾਤਿਆਂ ਤੇ ਹੋਇਆ, ਚਾਹੇ ਬਾਈ ਨੇਮ ਹੋਇਆ। ਉਹ ਖਾਸ ਕਰਕੇ ਅਸੀਂ ਉਹ ਪਰਿਵਾਰ ਵਾਲਾ ਜ਼ਿਕਰ ਪੂਰਾ ਕੀਤਾ SSP ਨਾਲ ਵੀ ਇਹਨੂੰ ਕੈਸਲਿੰਗ ਭਰੋ। ਤੁਸੀਂ 13 ਤਰੀਕ ਨੂੰ ਐਲਾਨ ਕਰੀ ਬੈਠੇ ਹੋ ਕਿ ਦਿੱਲੀ ਜਾਣਾ। ਜੇਕਰ 13 ਤਰੀਕ ਇਸ ਕੇਸ ਦੇ ਵਿੱਚ ਆਉਂਦੀ ਹੈ ਤਾਂ ਫਿਰ ਇੱਧਰਲੀ ਕੀ ਲੜਾਈ ਲੜੋਗੇ ਜਾਂ ਉੱਧਰਲੀ ਲੜਾਈ ਲੜੋਗੇ? ਨਹੀਂ, ਲੜਾਈ ਦੇਖੋ ਸਾਰੀ ਸਾਂਝੀ ਹੈ। ਜੇ ਸਾਡੇ ਨੌਜਵਾਨ ਹੀ ਨਿਰਾਸ਼ ਹੁੰਦੇ ਨੇ, ਨੌਜਵਾਨ ਜੇਲ੍ਹ 'ਚ ਬੈਠੇ ਨੇ, ਤਾਂ ਸਾਡਾ ਉਹ ਥੋੜ੍ਹਾ ਪ੍ਰੋਗਰਾਮ ਫਿੱਕਾ ਪੈ ਸਕਦਾ। ਅਸੀਂ ਜ਼ੋਰ ਇਸੇ ਕਰਕੇ ਦਿੱਤਾ ਕਿ ਉਹ ਜਿਹੜੇ ਨੌਜਵਾਨ ਤੇ ਪਰਚੇ ਪਾਏ ਆ, ਜਦੋਂ ਮੰਨ ਹੀ ਗਈ ਸਰਕਾਰ ਕਿ ਬਦਲਾਖੋਰੀ ਜੋ ਸਿਆਸੀ ਤੌਰ ਤੇ ਪਾਏ ਨੇ ਤਾਂ ਉਹਨੂੰ ਛੱਡ ਦੇਣਾ ਚਾਹੀਦਾ, ਪਰਚੇ ਵਾਪਸ ਰੱਦ ਲੈਣੇ ਚਾਹੀਦੇ। ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ ਦਿੱਲੀ ਨੂੰ 13 ਤਰੀਕ ਨੂੰ। ਸਾਨੂੰ ਉਮੀਦ ਹੈ ਕਿ ਵੱਡੇ ਪੱਧਰ ਤੇ ਨੌਜਵਾਨ 13 ਤਰੀਕ ਨੂੰ ਸਾਡੇ ਨਾਲ ਜਾਣਗੇ, ਹਰ ਹਾਲਤ ਜਾਣਗੇ। ਤੁਸੀਂ ਕਿਹਾ ਕਿ ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ। ਪਹਿਲਾਂ ਦੀ ਤਰ੍ਹਾਂ ਤਾਂ ਨਹੀਂ ਹੋਊਗਾ ਕਿ ਨੌਜਵਾਨ ਤੁਹਾਡੇ ਨਾਲ ਚਲੇ ਜਾਣ। ਤੁਸੀਂ ਕਹਿੰਦੇ ਹੋ ਖਨੌਰੀ ਬਾਰਡਰ ਤੇ ਬਹਿ ਜਾਓ, ਸ਼ੰਭੂ ਬਾਰਡਰ ਤੇ ਬਹਿ ਜਾਓ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਆ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਆ। ਮੈਨੂੰ ਲੱਗਦਾ ਵੀ ਅੱਜ ਜਿਹੜੇ ਉਹ ਹਾਲਾਤ ਆਪਾਂ ਉਸ ਮੋਰਚੇ ਦੀ ਗੱਲ ਕਰਦੇ ਹਾਂ, 13 ਮਹੀਨੇ ਵਾਲੀ ਗੱਲ ਕਰਦੇ ਹਾਂ, ਮੈਨੂੰ ਲੱਗਦਾ ਵੀ ਜਿਹੜੇ ਬਿਆਨਬਾਜ਼ੀ ਹੋਈ ਹੈ, ਹੋ ਸਕਦਾ ਹੁਣ ਤਾਂ ਉਹ ਮੋਰਚੇ ਦੇ ਵਿੱਚੋਂ ਆਟੋਮੈਟਿਕ ਹੀ ਬਾਹਰ ਹੋ ਗਏ ਜਿਹੜਿਆਂ ਦੀ ਬਿਆਨਬਾਜ਼ੀਆਂ ਕੀਤੀਆਂ। ਇਹ ਸਾਫ਼ ਹੋ ਗਿਆ ਕਿ ਕਿਸਾਨੀ ਮੁੱਦਿਆਂ ਤੇ ਉਹ ਸੀਰੀਅਸ ਨਹੀਂ, ਸਿਰਫ ਨੌਜਵਾਨਾਂ ਨੂੰ ਦੇਖਣਾ ਨਹੀਂ ਚਾਹੁੰਦੇ ਜਾਂ ਕਿਉਂ ਬਿਆਨਬਾਜ਼ੀ ਹੋਈ ਹੈ। ਇਹ ਐਤਕੀ ਜਿਹੜੇ ਦੋਨੇ ਫੋਰਮਾਂ ਵੱਲੋਂ ਸਾਡਾ ਪ੍ਰੋਗਰਾਮ ਦਿੱਤਾ ਹੋਇਆ, ਨੌਜਵਾਨਾਂ ਨੂੰ ਅਸੀਂ ਉਹਨਾਂ ਦੀ ਰਾਏ ਦੇ ਨਾਲ ਲੈ ਕੇ ਚੱਲਾਂਗੇ। ਉਹਨਾਂ ਦੇ ਜਿਹੜੀ ਗੱਲਬਾਤ ਡਿਸਕਸ ਕੀਤੀ, ਉਹਨਾਂ ਨੂੰ ਜਿੰਨਾ ਮਾਨ ਸਤਿਕਾਰ ਬਣਦਾ ਹੱਕ ਹੈ ਉਹ ਮਿਲੂਗਾ। ਮੈਨੂੰ ਨਹੀਂ ਲੱਗਦਾ ਕਿ ਪਿਛਲੇ ਮੋਰਚੇ ਵਾਲੇ ਸਵਾਲ ਉੱਠਣਗੇ, ਐਤਕੀ ਨਹੀਂ ਉੱਠਦੇ। ਤਾਂ ਬਹੁਤ ਬਿਆਨਬਾਜ਼ੀ ਹੋ ਰਹੀ ਨੇ, ਐਤਕੀ ਖਾਸ ਹੋ ਰਹੀ ਹੈ ਵੀ ਉਹ ਜਾ ਹੀ ਨਹੀਂ ਰੋਕੇ, ਕੇਂਦਰ ਰੋਕੇ, ਸਾਨੂੰ ਕੁੱਟੇ, ਸਾਨੂੰ ਮਾਰੇ। ਤੇ ਪਹਿਲੀ ਵਾਰ ਇਹ ਹੋ ਰਿਹਾ ਵੀ ਦੂਜੇ ਖੁਸ਼ ਹੋ ਰਹੇ ਨੇ ਵੀ ਇਹ ਮਰਨਗੇ, ਇਹ ਕੁੱਟੇ ਜਾਣ। ਕੌਣ ਖੁਸ਼ ਹੋ ਰਿਹਾ? ਇਹ ਜਿਹੜਿਆਂ ਦੇ ਬਿਆਨਬਾਜ਼ੀ ਆ ਰਹੀ ਹੈ ਦੂਜੇ ਮੋਰਚੇ ਵਾਲੇ, ਜਿਹੜੇ ਇਸ ਮੋਰਚੇ ਦੇ ਵਿੱਚ ਸੀ, ਜਿਹੜੇ ਅਸੀਂ ਉਦੋਂ ਇਹ ਕਹਿੰਦੇ ਹੁੰਦੇ ਸੀ ਬੱਤੀਆਂ ਦੇ ਵਿੱਚੋਂ ਭਾਵੇਂ ਅੱਜ 60-70 ਦੇ ਵਿੱਚ ਗਏ ਆ। ਅੱਜ ਮੈਂ ਇਹ ਲੱਗਦਾ ਵੀ ਬਿਆਨ ਆਉਣੇ ਚਾਹੀਦੇ ਆ ਲੋਕਾਂ ਨੂੰ ਪੜ੍ਹਨ ਵਾਸਤੇ, ਮੁੱਖ ਮੰਤਰੀ ਦੇ, ਚਾਹੇ ਉਹ ਪੰਜਾਬ ਦਾ ਹੋਵੇ, ਚਾਹੇ ਉਹ ਹਰਿਆਣੇ ਦਾ ਹੋਵੇ, ਚਾਹੇ ਕੇਂਦਰ ਦਾ ਹੋਵੇ। ਬਿਆਨ ਕਿਹਦੇ ਆ ਰਹੇ ਨੇ? ਸਾਡੇ ਆਗੂਆਂ ਦੇ ਆ ਰਹੇ ਨੇ। ਤਾਂ ਇਹ ਤੇ ਮੈਨੂੰ ਨਹੀਂ ਲੱਗਦਾ ਕਿਉਂ ਨਹੀਂ ਵਿਚਾਰਦੇ, ਕਿਉਂ ਨਹੀਂ ਇਸ ਗੱਲ ਤੇ ਸੋਚਦੇ ਕਿ ਤੁਸੀਂ ਸਰਕਾਰ ਨਾਲ ਲੜਦੇ ਨਹੀਂ। ਅਸੀਂ ਜਦੋਂ ਦੀ ਮੁੱਖ ਮੰਤਰੀ ਬਣਿਆ, ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਸਾਡੀ ਲੜਾਈ, ਸਾਡੇ ਬਿਆਨਬਾਜ਼ੀ ਰਿਕਾਰਡ 'ਚ ਨੇ, ਦੇਖ ਸਕਦੇ ਨੇ। ਪਰ ਜਿਹੜੇ ਇਹਦੇ ਹੁਣ ਤੱਕ ਲੜੇ ਹੀ ਨਹੀਂ, ਕੀ ਉਹਨਾਂ ਦੀ ਸਹਿਮਤੀ ਲੋਕਾਂ ਤੋਂ ਉੱਲੇ ਆ? ਕੀ ਅਣਜਾਣ ਨੇ ਲੋਕਾਂ ਦੇ? ਲੋਕ ਅਖਬਾਰ ਨਹੀਂ ਪੜ੍ਹਦੇ, ਲੋਕ ਪ੍ਰਾਪਤੀ ਨਹੀਂ ਦੇਖਦੇ। ਤਾਂ ਇਹ ਜਿਹੇ ਬਿਆਨ ਦੇਣੇ ਮੈਨੂੰ ਲੱਗਦਾ ਉਹਨਾਂ ਆਗੂਆਂ ਨੂੰ ਸ਼ੋਭਾ ਨਹੀਂ ਦਿੰਦੇ। ਜਿਹੜੇ ਨੌਜਵਾਨ ਜਾ ਰਹੇ ਨੇ, ਜੇ ਉਹਨਾਂ ਦੇ ਵੱਖਰੇ ਆ ਪ੍ਰੋਗਰਾਮ, ਇਹ ਕਹਿਣਾ ਕਿ ਇਹ ਕੁੱਟ ਖਾਣਗੇ, ਇਹ ਹੁਣ ਉਸ ਮੋਰਚੇ ਨੂੰ ਬਦਨਾਮ ਕਰਨਗੇ, ਤੇ ਮੈਨੂੰ ਲੱਗਦਾ ਵੀ ਬਦਨਾਮ ਤਾਂ ਉਦੋਂ ਹੀ ਹੋ ਗਿਆ ਸੀ ਜਿੱਦੇ 32-22
ਇਲੈਕਸ਼ਨਾਂ 'ਚ ਭੱਜ ਗਏ ਸੀ, ਉਦੋਂ ਨਹੀਂ ਵਿਚਾਰ ਕੀਤਾ, ਉਦੋਂ ਉਹਨਾਂ ਨੂੰ ਸੋਚਣਾ ਚਾਹੀਦਾ ਸੀ। ਅੱਜ ਲੋਕ ਲੜਨ ਨੂੰ ਜਾ ਰਹੇ ਨੇ, 3 ਮਹੀਨੇ ਸਰਕਾਰ ਦੇ ਰਹਿ ਗਏ, ਅੱਜ ਸਮਾਂ ਲੋਕਾਂ ਦੇ ਸਾਹਮਣੇ ਆ। ਇਹ ਮੰਗਾਂ ਹਰ ਹਾਲਤ ਲੋਕ ਮਨਾਉਣਗੇ। ਅੱਜ ਇਕੱਲੇ ਪੰਜਾਬ ਨਹੀਂ, ਹਰਿਆਣੇ ਦੇ ਵਿੱਚ ਤੁਸੀਂ ਇਕੱਲੀਆਂ ਬਾਰਡਰਾਂ ਦੀਆਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਗਰਾਊਂਡ ਲੈਵਲ ਤੇ ਲੋਕਾਂ ਦੀ ਤਿਆਰੀ ਦੇਖੋ ਕਿ ਗੁਰੂ ਘਰਾਂ ਦੇ ਵਿੱਚ ਲੰਗਰ ਬਣਨੇ ਸ਼ੁਰੂ ਹੋ ਗਏ, ਲੋਕ ਇਕੱਠੇ ਹੋਣ ਲੱਗ ਗਏ, ਟਰਾਲੀਆਂ ਤਿਆਰ ਕਰਨ ਲੱਗ ਗਏ। ਉਹ ਤਾਂ ਉਡੀਕ ਰਹੇ ਨੇ ਕਿ ਪੰਜਾਬ ਦਾ ਵੱਡਾ ਭਾਈ ਆਊਗਾ ਤੇ ਛੋਟੇ ਅਸੀਂ ਨਾਲ ਜਾਵਾਂਗੇ। ਅੱਗੇ ਨਾਲੋਂ ਗਿਣਤੀ ਲੱਖਾਂ ਦੀ ਗਿਣਤੀ 'ਚ ਦਿੱਲੀ ਤੁਹਾਨੂੰ ਦੇਖਣ ਨੂੰ ਮਿਲੂ। ਤੁਸੀਂ 13 ਤਰੀਕ ਦਾ ਪ੍ਰੋਗਰਾਮ ਦਿੱਤਾ, 16 ਤਰੀਕ ਦਾ ਦੂਜੀਆਂ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤਾ ਕਿ ਭਾਰਤ ਬੰਦ ਕਰਾਂਗੇ, 18 ਤਰੀਕ ਨੂੰ ਵੱਡਾ ਮੋਰਚਾ ਪਾਣੀਆਂ ਦੇ ਲਾਵਾਂਗੇ, ਅਸੀਂ ਵੀ ਪੰਜਾਬ ਦੀ ਲੜਾਈ ਲੜਾਂਗੇ। ਇਹਦੇ ਵਿੱਚ ਜਿਹੜੀ ਕਿੰਨਾ ਕੁ ਫਰਕ ਲੱਗਦਾ? ਇੱਕ ਮੋਹਾਲੀ ਬੈਠਣ ਨੂੰ ਤਿਆਰ ਆ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਿੱਲੀ ਬੈਠਣ ਨੂੰ ਤਿਆਰ ਆ। ਵੇਖੋ, ਗੈਰ ਰਾਜਨੀਤਿਕ ਮੋਰਚਾ ਤੇ ਉੱਤਰੀ ਭਾਰਤ ਵਾਲੇ ਜਿਹੜੇ 18 ਜਥੇਬੰਦੀਆਂ, ਹੁਣ ਉਹਨਾਂ ਨੇ ਮਜ਼ਦੂਰ ਕਿਸਾਨ ਮੋਰਚਾ ਬਣਾਇਆ, ਅਸੀਂ ਤਾਂ ਉਹ ਰਹਿੰਦੀਆਂ ਮੰਗਾਂ ਮਨਾਉਣ ਚੱਲੇ ਹਾਂ। ਹੁਣ ਜਾਂ ਤਾਂ ਜਿਹੜੇ ਆਗੂਆਂ ਨੇ ਕੋਈ ਪੈਨਲ ਪ੍ਰੋਗਰਾਮ ਦਿੱਤਾ ਹੈ, ਇਹ ਵਿਚਾਰ ਕਰਨ ਕਿ ਉਹ ਮੰਗਾਂ ਉਦੋਂ ਕੁਦਰਤੀ ਲੋਕਾਂ ਦੇ ਛਿੱਤਰਾਂ ਤੋਂ ਡਰਦੀ ਹੀ ਬੈਠੇ ਰਹੇ, ਫਿਰ ਇਹ ਉਹਨਾਂ ਦੀ ਮੰਗਾਂ ਨਹੀਂ ਸੀ, ਛੱਡ ਕੇ ਤਾਂ ਉਹ ਆਏ ਨੇ। ਅੱਜ ਉਹਨਾਂ ਨੂੰ ਇਹ ਬਣਦਾ ਹੈ ਕਿ ਸਾਡੇ ਲੱਖ ਮਤਭੇਦ ਰਹਿਣ, ਦਿੱਲੀ ਨੂੰ ਲੱਖਾਂ ਸੜਕਾਂ ਜਾਂਦੀਆਂ ਨੇ, ਸਾਡੇ ਨਾਲ ਸਟੇਜ ਸਾਂਝੀ ਕਰਨੀਆਂ ਨਾ ਕਰਨ, ਸੜਕਾਂ ਖਾਲੀ ਪਈਆਂ ਨੇ, ਲੋਕਾਂ ਦੀ ਲੜਾਈ ਇਕੱਠੇ ਹੋ ਕੇ ਸੜਕ ਤੇ ਆਉਣਾ ਚਾਹੀਦਾ। ਇਹ ਨਹੀਂ ਮੈਸੇਜ ਦੇਣਾ ਚਾਹੀਦਾ ਕਿ ਅਸੀਂ ਤਾਂ ਜਾ ਨਹੀਂ ਰਹੇ ਤੇ ਸਰਕਾਰ ਹੋਰ ਕੀ ਚਾਹੁੰਦੀ ਹੁੰਦੀ ਹੈ। ਸਰਕਾਰ ਇਹੀ ਚਾਹੁੰਦੀ ਹੁੰਦੀ ਹੈ ਕਿ ਫਲਾਣੇ ਨੇ ਇਹ ਕਹਿਤਾ ਜੀ, ਤੇਰੇ ਖਿਲਾਫ ਇਹ ਆ ਗਿਆ ਜੀ, ਨਿਬੇੜ ਤਾਂ ਲੈਂਦੇ। ਇਹ ਜਾਣੇ ਮੈਨੂੰ ਇਹ ਲੱਗਦਾ ਵੀ ਰੋਲ ਜਿਹੜਾ ਟੇਢੇ ਢੰਗ ਦੇ ਨਾਲ ਨਿਭਾ ਰਹੇ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਸੰਗਠਨਾਂ ਨੂੰ ਵੀ, ਉਸ ਆਗੂ ਨੂੰ ਵੀ ਨੁਕਸਾਨਦਾਰ ਦੇ ਹੋਊਗਾ ਕਿ ਜਿਹੜੇ ਬਿਆਨ ਵਿੱਚ ਚੱਲਦੇ ਮੋਰਚੇ ਦੇ ਵਿੱਚ, ਚੱਲਦੀ ਮੂਵਮੈਂਟ ਦੇ ਵਿੱਚ, ਚੱਲਦੇ ਲੋਕਾਂ ਨੂੰ ਜੋਸ਼ ਨੂੰ ਠੰਡਾ ਕਰਨਾ ਜਿਹੜਾ, ਇਹ ਤੇ ਉਹਨਾਂ ਨੂੰ ਵਿਚਾਰਨਾ ਚਾਹੀਦਾ। ਮੈਂ ਤਾਂ ਅੱਜ ਵੀ ਕਹੂੰਗਾ ਹਜੇ ਸਮਾਂ 2 ਦਿਨ ਬਚਦੇ ਆ, ਅੱਜ 10 'ਚ ਖੜੇ ਆ, 11-12 ਹੈ ਯਾਰ। ਜਿਹੜੇ ਕਿਸਾਨੀ ਨਾਲ ਸੰਬੰਧਿਤ ਬੰਦੇ ਨੇ, ਜਿਹੜੇ ਕਿਸਾਨ ਆਗੂ ਕਹਾਉਂਦੇ ਆ ਕਿ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਉਹਨਾਂ ਦੀ ਨਹੀਂ, ਕੀ MSP ਕਾਨੂੰਨ ਬਣਾਉਣ ਦੀ ਗੱਲ ਉਹਨਾਂ ਦੀ ਨਹੀਂ, ਕੀ ਜਿਹੜੇ ਚਿੱਪ ਵਾਲੇ ਮੀਟਰ ਲੱਗ ਰਹੇ ਇਹ ਉਹਨਾਂ ਦੇ ਨਹੀਂ, ਇਹ ਸਾਰੇ ਤੇ ਵਿਚਾਰ ਕਰਕੇ 13 ਵਾਲੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ। ਅਸੀਂ ਉਮੀਦ ਇਹ ਰੱਖਦੇ ਹਾਂ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਸਰਜੀਤ ਸਿੰਘ ਫੂਲ ਸਾਹਿਬ, ਅਗਲੀ ਤਿਆਰੀ ਨੂੰ ਗਿਲਾ ਹੈ ਕਿਸੇ ਨਾਲ? ਹੈ ਜੀ, ਗਿਲਾ ਹੈ ਕਿਸੇ ਨਾਲ? ਗਿਲਾ ਸ਼ਿਕਵਾ ਹੈ ਪੱਤਰਕਾਰਾਂ ਦੇ ਖਿਲਾਫ? ਕਹਾਂਗੇ ਅਸੀਂ ਤਾਂ ਏਜੰਡਾ ਕਿਹੜਿਆਂ ਨੇ ਸਿਰਜਿਆ, ਕਿਹੜਿਆਂ ਨੇ ਨਹੀਂ ਸਿਰਜਿਆ। ਜਿਹੜੇ ਤੁਹਾਨੂੰ ਕਵਰ ਕਰਨ ਆਇਆ ਉਹਨਾਂ ਦੇ ਸਾਹਮਣੇ ਹੀ ਕਹਿ ਰਹੇ ਹੋ ਏਜੰਡੇ ਸਿਰਜ ਰਹੇ ਹੋ। ਨਹੀਂ ਜੀ, ਦੇਖੋ ਮੈਂ ਤਾਂ ਗੱਲ ਇਹ ਕਹੀ ਨਹੀਂ, ਲੱਖੇ ਨੇ ਕਹੀ ਹੈ ਗੱਲ। ਸ਼ਾਇਦ ਮੈਨੂੰ ਲੱਗਦਾ ਉਹਦਾ ਇੰਡੀਕੇਸ਼ਨ ਕਿਸੇ ਇੱਕ ਅੱਧੇ ਪੱਤਰਕਾਰ ਨਾਲ ਹੋਵੇ, ਸਾਰਿਆਂ ਬਾਰੇ ਤਾਂ ਨਹੀਂ ਸੀਗਾ। ਉਹਨੇ ਇਹੀ ਕਿਹਾ ਵੀ ਯਾਰ ਜਿਹੜਾ ਪੱਤਰਕਾਰ ਏਜੰਡਾ ਸਿਰਜ ਰਿਹਾ ਵੀ ਯਾਰ ਉਹ ਨਾ ਲਵੇ ਇੰਟਰਵਿਊ, ਫਿਰ ਜੇ ਏਜੰਡੇ ਚਲੋ ਉਹਦਾ ਕਿਹਦੇ ਨਾਲ ਹੈਗਾ ਉਹ ਤਾਂ ਵੱਧ ਉਹੀ ਦੱਸ ਸਕਦਾ। ਮੈਂ ਐਵੇਂ ਮੈਂ ਲੱਖੇ ਦਾ ਵਕੀਲ ਬਣੀ ਜਾਵਾਂ ਜਾਂ ਲੱਖੇ ਦੀ ਮੈਂ ਵਿਆਖਿਆ ਕਰੀ ਜਾਵਾਂ? ਸਾਨੂੰ ਕੋਈ ਨਹੀਂ, ਜਿਹੜੇ ਬੰਦੇ ਸਾਨੂੰ, ਅਸੀਂ ਤਾਂ ਪੱਤਰਕਾਰਾਂ ਨੂੰ ਕਿਹਾ ਵੀ ਯਾਰ 3 ਤਰ੍ਹਾਂ ਦੇ ਚੈਨਲ ਵਾਲੇ ਹੈਗੇ ਪੰਜਾਬ 'ਚ। ਇੱਕ ਸਰਕਾਰ ਦੇ ਨਾਲ ਸਲਾਹ ਨਾਲ ਚੱਲਣ ਵਾਲੇ, ਇੱਕ ਬਿਨਾਂ ਸਲਾਹ ਤੋਂ ਚੱਲਣ ਵਾਲੇ ਵੀ ਅਸੀਂ ਯਾਰ ਕੋਈ ਸਰਕਾਰ ਦੀ ਸਲਾਹ ਨਹੀਂ ਲੈਣੀ, ਅਸੀਂ ਆਪਦਾ, ਸਾਡਾ ਹੱਕ ਹੈ, ਸਾਡਾ ਫਰਜ਼ ਹੈ ਲੋਕਾਂ ਦੀ ਆਵਾਜ਼ ਬਣਨਾ, ਮੀਡੀਆ ਨੇ, ਅਸੀਂ ਆਪਦਾ ਫਰਜ਼ ਪੂਰਾ ਕਰ ਰਹੇ। ਇੱਕ ਉਹ ਹੈ। ਇੱਕ ਵਿੱਚ ਵਿਚਾਲੇ ਵਾਲੇ ਹੈਗੇ ਆ, ਉਹ ਵੀ ਜੇ ਤਾਂ ਸਰਕਾਰ ਨੇ ਬਾਹਲਾ ਦਬਾਅ ਪਾਤਾ, ਡਰਾਤਾ, ਫਿਰ ਨਾ ਜਾਵਾਂਗੇ, ਜੇ ਨਾ ਦਬਾਅ ਪਾਇਆ ਫਿਰ ਇੱਧਰ ਆ ਜਾਵਾਂਗੇ, ਇੱਧਰ ਕਵਰੇਜ ਕਰਨ। ਸੋ ਜਿਹੜੇ ਕਹਿਣ ਦਾ ਭਾਵ ਉਹ ਵਿੱਚ ਵਿਚਾਲੇ ਵਾਲੇ ਹੈਗੇ ਨੇ। ਕੁਛ ਸਾਨੂੰ ਪਤਾ ਲੱਗਿਆ ਉਹਦੇ 3 ਤਰੀਕ ਵਾਲੇ ਦਿਨ ਇਹਨੇ ਡਰਾਇਆ ਵੀ ਹੈ ਕੁਛ ਚੈਨਲ ਵਾਲਿਆਂ ਨੂੰ ਵੀ ਜੇ ਤੁਸੀਂ ਗਏ ਆ ਤਾਂ ਖਬਰਦਾਰ। ਸੋ ਇਸ ਕਰਕੇ ਜਿਹੜੇ ਅਸੀਂ ਤਾਂ ਕਹਿੰਦੇ ਵੀ ਸਾਡੇ ਨਾਲ ਉਹ ਹੈ ਵੀ ਨਾ ਤਾਂ ਉਹ ਧਮਕੀ ਤੋਂ ਡਰਨ ਜਿਹੜੇ ਚੈਨਲ, ਨਾ ਕੋਈ ਸਰਕਾਰ ਨਾਲ ਸੈਟਲਮੈਂਟਲ ਕਰਕੇ ਪਿੱਛੇ ਹਟਣ। ਉਹ ਸਾਡੇ ਲੋਕਾਂ ਦੇ, ਨੌਜਵਾਨਾਂ ਦੇ, ਪੰਜਾਬ ਦੇ ਉਹ ਪੱਖੀ ਪੱਤਰਕਾਰ ਹੈ। ਸੋ ਜਿਨ੍ਹਾਂ ਨੇ ਉਦੋਂ, ਸਾਨੂੰ ਪਤਾ ਹੈ ਜਿਨ੍ਹਾਂ ਨੇ ਉਦੋਂ ਰੋਲ ਕੀਤਾ 3 ਤਰੀਕ ਨੂੰ, ਜਿਹੜੇ ਬਾਅਦ 'ਚ ਕਰ ਰਹੇ ਆ ਉਹ ਸਾਨੂੰ ਕਿਹੜਾ ਲੋਕਾਂ ਨੂੰ ਕੋਈ ਭੁਲੇਖਾ ਕੋਈ। ਸੋ ਇਸ ਕਰਕੇ ਸਾਡੀ ਤਾਂ ਉਮੀਦ ਹੈਗੀ ਸਾਰਿਆਂ ਨੂੰ ਬਈ ਤੁਸੀਂ ਜਿਹੜਾ ਹੈਗਾ ਸੋਥੋਂ ਅਸੀਂ ਮਤਲਬ ਜਦੋਂ ਵੇਖ ਆਪਣਾ ਦਿੱਲੀ ਅੰਦੋਲਨ ਵੀ ਚੱਲਦਾ ਸੀਗਾ, ਗੋਦੀ ਮੀਡੀਆ ਦੇ ਕਿੰਨਾ ਚੱਲਿਆ ਵੀ ਪੰਜਾਬ 'ਚ ਕੋਈ, ਇਸ ਤਾਂ ਸਾਰਿਆਂ ਤੋਂ ਉਮੀਦ ਕਰਦੇ ਵੀ ਕੋਈ ਗੋਦੀ ਮੀਡੀਆ ਨਾ ਬਣੇ। ਸਰਕਾਰ ਦੀਆਂ ਜਿਹੜੀਆਂ ਪੱਖ 'ਚ ਜਾਂਦੀਆਂ ਨੇ ਗੱਲਾਂ, ਜਿਵੇਂ ਹੁਣ ਚੱਲ ਜੇ ਆਗੂਆਂ ਬਾਰੇ, ਜਿਹੜੇ ਹੁਣ ਆਗੂ ਲੜ ਰਹੇ ਆ, ਦਿੱਲੀ ਜਾ ਰਹੇ ਆ, ਜਾਂ ਜਿਨ੍ਹਾਂ ਨੇ ਭਾਨੇ ਦੀ ਰਿਹਾਈ ਦੀ ਖਾਤਰ ਆਪਣਾ ਜ਼ੋਰ ਲਾਇਆ ਉੱਦਾਂ ਦਾ, ਉਹਨਾਂ ਦੇ ਖਿਲਾਫ ਹੀ ਜੇ ਤੁਸੀਂ ਸ਼ੱਕ ਖੜਾ ਕਰੀ ਜਾਓਗੇ, ਮਤਲਬ ਇੱਕ ਹਿਸਾਬ ਨਾਲ ਟੇਢੇ ਢੰਗ ਨਾਲ ਉਹ ਸਰਕਾਰ ਦੀ ਮਦਦ ਹੀ ਹੋ ਜਾਂਦੀ ਹੈ। ਸੋ ਇਸ ਕਰਕੇ ਅਸੀਂ ਇਹੀ ਉਮੀਦ ਕਰਾਂਗੇ ਵੀ ਤੁਸੀਂ ਜਿਹੜਾ ਨਰੇਟਿਵ ਹੈ, ਜਿਹੜਾ ਅੱਜ ਕੱਲ੍ਹ
ਵਰਤਾਂਤ ਹੈ ਜਿਹੜਾ ਸਿਰਜਣਾ, ਉਹ ਵਰਤਾਂਤ ਤੁਸੀਂ ਇਹੋ ਜਿਹਾ ਨਾ ਸਿਰਜੋ ਜਿਹੜਾ ਕਿ ਸਰਕਾਰ ਦੇ ਪੱਖ 'ਚ ਜਾਂਦਾ ਹੋਵੇ। ਸਰਕਾਰ ਦੇ ਪੱਖ 'ਚ ਤਾਂ ਫਿਰ 27 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਨੌਜਵਾਨਾਂ ਨੂੰ ਗਦਾਰ ਕਿਹਾ ਗਿਆ ਸੀ। ਸਰਕਾਰ ਦੇ ਪੱਖ 'ਚ ਤਾਂ ਫਿਰ 29 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਰਣਜੀਤ ਸਿੰਘ ਲੜ ਰਿਹਾ ਸੀ, ਆਪਦੀਆਂ ਧੀਆਂ ਭੈਣਾਂ ਨੂੰ ਬਚਾ ਰਿਹਾ ਸੀ ਉੱਥੇ ਖੜ ਕੇ, ਤੇ ਉਹਦੇ ਕੇਸ ਖਿੱਚੇ ਗਏ ਸੀ, ਉਸ ਦੀ ਦਸਤਾਰ ਲੱਥੀ ਸੀਗੀ। ਸਰਕਾਰ ਦੇ ਪੱਖ 'ਚ ਤਾਂ ਫਿਰ ਉਹ ਗੱਲਾਂ ਵੀ ਗਈਆਂ ਹੋਣੀਆਂ ਨੇ, ਸਰਕਾਰ ਦੇ ਪੱਖ 'ਚ ਤਾਂ ਉਹ ਵੀ ਗਈਆਂ ਹੋਣੀਆਂ ਨੇ ਜਦੋਂ ਕਹਿੰਦੇ ਸੀ ਕਿ 7 ਦਿਨ ਖਨੌਰੀ ਬਾਰਡਰ ਤੇ ਬੈਠ ਜਾਓ, 7 ਦਿਨ ਸ਼ੰਭੂ ਬਾਰਡਰ ਤੇ ਬੈਠ ਜਾਓ, 7 ਦਿਨ ਡੱਬ ਵਾਲੀ ਬਾਰਡਰ ਤੇ ਬੈਠ ਜਾਓ। ਨਹੀਂ ਵੇਖ ਆਪਣਾ ਮਿੱਤਰ ਵੀ ਜਿਹੜਾ ਪੜਚੋਲ ਕਰਨੀ ਹੈ, ਅਸੀਂ ਕਹਿੰਦੇ ਜੇ ਸਾਥੋਂ ਕੋਈ ਫਰਕ ਰਿਹਾ ਪੜਚੋਲ ਕਰਨਾ ਨਹੀਂ ਕੋਈ ਇਹ ਸਰਕਾਰ ਦੇ ਪੱਖ 'ਚ ਨਰੇਟਿਵ ਸਿਰਜਣਾ ਹੁੰਦਾ। ਮੰਨ ਲਓ ਜਿਵੇਂ ਉੱਥੇ ਤੁਸੀਂ ਇਹ ਮਿਸਾਲ ਦਿੱਤੀ ਹੈ 27 ਜਨਵਰੀ ਦੀ, ਉਹ ਤੁਸੀਂ ਠੀਕ ਪੜਚੋਲ ਕੀਤੀ ਹੈ ਵੀ ਯਾਰ ਨਹੀਂ ਜਿਹੜੇ ਇੱਥੇ ਆਏ ਆ ਜਿਹੜੇ ਨੌਜਵਾਨ ਉਹਨਾਂ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ। ਜੇ ਕੋਈ ਲੀਡਰ, ਅਸੀਂ ਤਾਂ ਬੋਲੇ ਨਹੀਂ ਵੈਸੇ, ਅਸੀਂ ਤਾਂ ਨਾਲ ਗਏ ਆ ਕਿਲੇ ਤੱਕਰ, ਸਾਨੂੰ ਤਾਂ ਉਹ ਸਾਡੇ ਖਿਲਾਫ ਕਾਰਵਾਈ ਵੀ ਕੀਤੀ ਹੈ ਇਹਨਾਂ ਨੇ, ਅਸੀਂ ਤਾਂ ਨੌਜਵਾਨਾਂ ਦੇ ਨਾਲ ਗਏ ਆ ਉਹ। ਪਰ ਵੀ ਜਿਹੜਿਆਂ ਨੇ ਵੀ ਤੁਸੀਂ ਕਿਹਾ ਵੀ ਜਿਹੜੇ ਵੀ ਲੀਡਰ ਬੋਲਿਆ ਤੁਸੀਂ ਉਹਦੀ ਪੜਚੋਲ ਹੋਈ ਆ, ਉਹਨੂੰ ਅਸੀਂ ਕੋਈ ਗਲਤ ਨਹੀਂ ਕਹਿੰਦੇ ਕੋਈ ਉਹ ਕੋਈ ਕਿਸੇ ਸਾਥੋਂ ਜਰ ਗਲਤੀ ਹੁੰਦੀ ਹੈ ਉਹਦੀ ਪੜਚੋਲ ਕਰੋ ਤੁਸੀਂ। ਸਾਥੋਂ ਕੋਈ ਕਿਸਾਨਾਂ ਦੇ ਉਲਟ ਗੱਲ ਹੁੰਦੀ ਹੈ, ਅਸੀਂ ਕਦੋਂ ਕਹਿੰਦੇ ਵੀ ਸਾਡੀ ਪੜਚੋਲ ਨਾ ਕਰੋ। ਅਸੀਂ ਤਾਂ ਕਹਿੰਦੇ ਵੀ ਬਿਨਾਂ ਤੱਥ ਤੋਂ ਬਿਨਾਂ ਹਜੇ ਕੋਈ ਆਈ ਨਹੀਂ ਚੀਜ਼ ਸਾਹਮਣੇ ਪਹਿਲੇ ਪੜਚੋਲ ਕਰਨ ਲੱਗ ਜਾਓ। ਜਿਵੇਂ ਹੁਣ ਆਹ ਕਰਨ ਲੱਗ ਗਏ ਵੀ ਜੋ ਵੇਖੋ ਹਜੇ ਜੇ ਤਾਂ 10 ਤਰੀਕ ਲੰਘ ਗਈ ਵੀ ਭਾਈ 10 ਤਰੀਕ ਨੂੰ ਤੁਸੀਂ ਕਿਹਾ ਸੀਗਾ ਵੀ ਰਿਹਾਈ ਹੋ ਜੂਗੀ ਤੇ ਤੁਸੀਂ ਸਾਨੂੰ ਉਠਾਇਆ ਸੀਗਾ ਉੱਦੇ 3 ਤਰੀਕ ਨੂੰ, ਉਦੋਂ ਬਾਅਦ ਕਰ ਲਓ ਵੀ ਇਹਨਾਂ ਨੇ ਗਲਤ ਕੀਤਾ, ਅਸੀਂ ਵੀ ਮੰਨ ਲਾਂਗੇ ਵੀ ਭਾਈ ਠੀਕ ਹੈ ਮੁੱਕਰ ਗਏ ਇਹ, ਅਸੀਂ ਹੁਣ ਲੋਕਾਂ ਨਾਲ ਖੜੇ ਆ, ਅਸੀਂ ਤਾਂ ਕੋਈ ਭੱਜੇ ਨਹੀਂ ਇਹ। ਪਰ ਜਦੋਂ ਹਜੇ 10 ਆਈ ਨਹੀਂ ਉਦੋਂ ਪਹਿਲੇ ਹੀ ਸ਼ੁਰੂ ਕਰ ਦਿਓ ਵੀ ਇਹ ਲੀਡਰਾਂ ਨੇ ਇਹ ਤਾਂ ਗਿੱਟਮਿੱਟ ਹੋ ਗਈ ਸਰਕਾਰ ਨਾਲ, ਇਹ ਤਾਂ ਤੁਹਾਡਾ ਅੰਦੋਲਨ ਨੂੰ ਵੇਚਤਾ, ਮਤਲਬ ਉਹਦੀ ਗੱਲ ਕਰਦੇ ਆ ਵੀ ਹਜੇ ਕੋਈ ਚੀਜ਼ ਸਾਹਮਣੇ ਨਹੀਂ ਆਈ, ਪਹਿਲੇ ਹੀ ਉਹਦੀ ਜਿਹੜਾ ਨੈਗੇਟਿਵ ਪ੍ਰੋਪੇਗੈਂਡਾ ਹੋ ਜੇ, ਮਤਲਬ ਉਹ ਅਸੀਂ ਚਾਹੁੰਦੇ ਹਾਂ। ਭਾਨਾ ਸਿੱਧੂ ਨੂੰ ਛੱਡ ਰਹੀ ਆ ਪ੍ਰਸ਼ਾਸਨ ਜਾਂ ਨਹੀਂ ਛੱਡ ਰਿਹਾ, ਕਿੱਥੇ ਇਹ ਗੱਲ ਖੜੀ ਹੈਗੀ? ਜਿਹੜੀ ਮੀਟਿੰਗ ਹੋਈ ਆ ਤੁਹਾਡੇ ਨਾਲ, ਕੇਂਦਰ ਦੀ ਮੀਟਿੰਗ ਵੀ ਹੋ ਗਈ ਆ ਇਸ ਤੋਂ ਪਹਿਲਾਂ, ਕੇਂਦਰ ਇਹ ਵੀ ਸੁਣਨ ਦੇ ਵਿੱਚ ਆਇਆ ਕਿ MSP ਤੱਕ ਜਾਂ ਜਿਹੜੇ ਲਖੀਮਪੁਰ ਖੀਰੀ ਵਾਲੇ ਨੇ ਉਹਨਾਂ ਤੇ ਚਰਚਾ ਕਰ ਰਹੀ ਹੈਗੀ, ਜਿਹੜਾ ਤੁਸੀਂ ਮੁੱਦਾ ਲੈ ਕੇ ਚੱਲੇ ਹੋ। ਭਾਨਾ ਸਿੱਧੂ ਵਾਲਾ ਜਿਹੜਾ ਮਾਮਲਾ ਉਹ ਕਿੱਥੇ ਜੇ ਖੜਾ ਵਾ? ਦੇਖੋ ਜੀ ਦੋਨੇ ਚੀਜ਼ਾਂ ਨੂੰ ਰਲ ਗੱਡ ਨਹੀਂ ਆਪਾਂ ਕਰਨਾ ਚਾਹੀਦੇ। ਉਹ ਜਿਹੜਾ ਹੈਗਾ ਦਿੱਲੀ ਅੰਦੋਲਨ ਵਾਲਾ ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਤੇ, ਜਿਹਦੇ ਨਾਲ ਮੰਤਰੀਆਂ ਦੀ, ਦਿੱਲੀ ਦੇ ਮੰਤਰੀਆਂ ਦੇ ਵਾਪਸ ਨਾਲ ਮੀਟਿੰਗ ਹੋਈ ਹੈ ਭਗਵੰਤ ਦੇ ਦਿਨ ਸੀਗਾ ਭਾਨਾ ਸਿੱਧੂ ਦੀ ਰਾਈ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈਗੀ ਆ, ਕੀ ਕਹਿਣਾ ਚਾਹੁੰਦੇ? ਲੰਮੀ ਚੌੜੀ ਗੱਲਬਾਤ ਹੋਈ ਹੈ, ਸਾਰੇ ਆਗੂ ਸਾਹਿਬਾਨ ਖੜੇ ਆ, ਅਸੀਂ ਆਥਣ ਤੱਕ ਉਡੀਕ ਰਹੇ ਹਾਂ ਕਿਉਂਕਿ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ ਰਿਹਾਈ ਵਾਲਾ, ਬਿਨਾਂ ਸ਼ਰਤ ਰਿਹਾਈ ਵਾਲੀ ਗੱਲ ਆ। ਸੋ ਇਹ ਆਥਣ ਤੱਕ ਕੀ ਕਰਦੇ ਨੇ ਇਹ ਪ੍ਰਸ਼ਾਸਨ ਨੇ ਦੇਖਣਾ, ਆਥਣ ਤੱਕ ਸਾਡਾ ਉਡੀਕਣਾ। ਉਦੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਅਸੀਂ ਮੁਨਾਸਬ ਨਹੀਂ ਸਮਝਦੇ ਕਿਉਂਕਿ 10 ਤਰੀਕ ਹਾਲੇ ਲੰਘੀ ਨਹੀਂ, ਹਾਲੇ 12 ਵਜੇ ਤੱਕ ਦਾ ਸਮਾਂ ਹੈਗਾ, ਉਡੀਕਦੇ ਆ, ਨਹੀਂ ਅਗਲਾ ਪ੍ਰੋਗਰਾਮ ਅਸੀਂ ਦੁਬਾਰਾ ਫਿਰ ਦੱਸਦੇ ਹਾਂ। ਹੁਣ ਕੋਈ ਫੈਸਲਾ ਹੋਇਆ ਜੀ ਇੱਥੇ? ਨਹੀਂ ਹਲੇ ਫਿਲਹਾਲ ਇੱਥੇ ਰੱਖਣ ਦਾ ਕੋਈ ਖਾਸ ਵਜ੍ਹਾ ਸੀ ਕਿ ਜਿਵੇਂ ਕਈ ਕਹਿ ਰਹੇ ਵੀ ਉੱਥੇ ਰੱਖਣੀ ਜਾਂ ਬਰਨਾਲੇ ਸਾਈਡ? ਚਲੋ ਇਹ ਤਾਂ ਪ੍ਰਸ਼ਾਸਨ ਦਾ ਹੁੰਦਾ ਹੀ ਆ ਨਾ, ਇੱਥੇ ਆ ਜਾਓ ਜੀ, ਉੱਥੇ ਆ ਜਾਓ ਜੀ, ਮੀਟਿੰਗਾਂ ਕਰਨੀਆਂ ਜੀ, ਕਈ ਮੀਟਿੰਗਾਂ ਹੋ ਗਈਆਂ। ਇਹ ਤਾਂ ਉਹਦੇ ਵਿੱਚ ਸਾਡਾ ਸੀਗਾ ਪ੍ਰੋਗਰਾਮ ਜਿਹੜਾ ਅਸੀਂ ਇੱਥੇ ਫੂਲ ਦਾ ਕੀਤਾ। ਸਾਨੂੰ ਜਿਹੜੇ ਜਿਵੇਂ ਤੁਹਾਨੂੰ ਪਤਾ ਹੈ ਕਿ 13 ਫਰਵਰੀ ਵਾਲੇ 'ਚ ਅਸੀਂ ਸਾਰੇ ਰੁੱਝੇ ਹੋਏ ਹਾਂ। ਸਰਜੀਤ ਫੂਲ ਜੀ ਦਾ ਇਹ ਪਿੰਡ ਸੀਗਾ, ਮੈਂ ਵੀ ਇੱਧਰ, ਅਸੀਂ ਨੇੜੇ ਤੇੜੇ ਸੀਗੇ। ਰੁਲਦੂ ਸਿੰਘ ਨੂੰ ਵੀ ਅਸੀਂ ਬੇਨਤੀ ਕੀਤੀ, ਇੱਧਰੋਂ ਮਾਨਸਾ ਤੋਂ ਇੱਧਰ ਆਏ ਨੇ, ਅਸੀਂ ਕੀਤਾ ਸੈੱਟ ਇੱਥੇ ਕਿ ਬਰਨਾਲੇ ਸਾਨੂੰ ਜਾਣਾ ਜਿਹੜਾ ਸਮਾਂ ਜ਼ਿਆਦਾ ਲੱਗਣਾ, ਇੱਥੇ ਫੂਲ ਅਸੀਂ ਕੀਤਾ। ਮੰਗਾਂ ਕਿਹੜੇ ਅਧਿਕਾਰੀ ਇੱਥੇ ਪਹੁੰਚੇ? ਮੰਗ ਤਾਂ ਕੋਈ ਹੈ ਹੀ ਨਹੀਂ, ਮੰਗ ਉਹੀ ਆ ਵੀ ਰਿਹਾ ਕਰਨ ਦੀ ਇਕੱਲੀ? ਨਹੀਂ ਜੀ 3 ਮੰਗਾਂ ਜੀ। ਪਹਿਲੀ ਰਿਹਾ ਕਰਨ ਵਾਲੀ, ਦੂਜੀ ਜਿਹੜੀ ਹੈਗੀ ਹੈ ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਦੀ ਗ੍ਰਿਫਤਾਰੀ ਕੀਤੀ ਹੈ ਉਹ ਸਾਰੇ ਦੇ ਸਾਰੇ ਰਿਲੀਜ਼ ਕਰਨ ਵਾਲੀ 3 ਤਰੀਕ ਨੂੰ। ਤੀਜੀ ਜੋ ਉੱਥੇ ਨੁਕਸਾਨ ਕੀਤਾ, ਕੋਈ ਵਹੀਕਲ ਭੰਨਿਆ, ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੀ, ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨ ਦੀ। ਇਹ 3 ਮੰਗਾਂ ਤੇ ਲਿਖਤੀ ਸਮਝੌਤਾ ਹੋਇਆ, ਸਾਈਨ ਹੋਇਆ ਦੋਨੇ ਤਰ੍ਹਾਂ ਦੇ। ਤਿੰਨੇ ਹੀ ਮੰਗਾਂ ਹੁਣ ਹੈਗੀ ਵੀ ਜੇ 3 ਮੰਗਾਂ ਦਾ ਨਿਪਟਾਰਾ ਆਥਣ ਤੱਕ ਹੋ ਜਾਂਦਾ, ਅਸੀਂ ਆਥਣ ਤੱਕ ਵੇਟ ਕਰਾਂਗੇ ਸ਼ਾਮ ਤੱਕ, ਫਿਰ ਓਕੇ ਹੈ। ਜੇ ਨਿਪਟਾਰਾ 3 ਦਾ ਨਹੀਂ ਹੁੰਦਾ ਕੋਈ, ਫਿਰ ਗਾਹਾਂ ਜਿਹੜਾ ਅਸੀਂ ਦੁਬਾਰੇ ਬੈਠ ਕੇ ਫਿਰ ਗਾਹਾਂ ਕਰਾਂਗੇ। ਤਿੰਨੇ ਜ਼ਰੂਰੀ ਹੈ ਵੀ ਇੱਕ ਅੱਧੀ ਮੰਗਣ ਲਈ ਤਾਂ ਵੀ ਕੋਈ ਨਹੀਂ ਚੱਲਦਾ? ਨਹੀਂ ਜੀ ਕੋਈ ਤਿੰਨੇ ਜ਼ਰੂਰੀ। ਕਿਹੜੇ ਜੀ ਇੰਨਾ ਟਾਈਮ ਤਿੰਨੇ ਜੀ ਇੰਨਾ ਟਾਈਮ ਕਿਉਂ ਲੈ ਰਿਹਾ ਪ੍ਰਸ਼ਾਸਨ ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ? ਤਿੰਨਾਂ 'ਚ ਪੁੱਛਦੇ ਹੋ ਤੁਸੀਂ? ਤਿੰਨਾਂ ਦਾ ਮੈਂ ਦੱਸਦਾ, ਪਹਿਲਾਂ ਤਾਂ ਹੈਗਾ ਵੀ ਅੱਜ 10 ਤਰੀਕ ਨੂੰ ਉਹਦੀ ਰਿਹਾਈ ਹੋਵੇ। ਦੂਜੀ ਸੈਕੰਡ ਹੈਗੀ ਹੈ ਵੀ ਜਿਹੜੇ ਉਸ ਦਿਨ 3 ਤਰੀਕ ਨੂੰ ਕੋਈ ਜੇ ਨਵਾਂ ਪਰਚਾ ਪਾਇਆ ਕੋਈ ਜਾਂ ਕੋਈ ਬੰਦੇ ਅਰੈਸਟ ਕੀਤੇ ਆ, ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ। ਤੇ ਤੀਜਾ ਜਿਹੜਾ ਹੈਗਾ ਜਿਹੜਾ ਨੁਕਸਾਨ ਕਿ ਉਹ ਹੋਇਆ ਕਿਸੇ ਦਾ ਵੀ, ਕਿਸੇ ਵਹੀਕਲ ਦਾ ਨੁਕਸਾਨ ਹੋਇਆ, ਕਿਸੇ ਕੈਮਰੇ ਦਾ ਨੁਕਸਾਨ ਹੋਇਆ, ਉਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ। ਇਹ 3 ਮੰਗਾਂ ਸਰ ਜੀ ਤੁਸੀਂ ਪ੍ਰਸ਼ਨ ਕਰਿਆ ਪ੍ਰਸ਼ਾਸਨ ਨੂੰ ਵੀ ਜਦੋਂ ਲਿਖਤੀ ਹੋ ਗਿਆ ਸੀ ਫਿਰ ਅੱਜ ਵਾਲੀ ਮੀਟਿੰਗ ਦਾ ਮੈਂ ਕਰਦਾ
ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਸਾਡੀ ਚੌਥੀ ਮੀਟਿੰਗ ਹੈ। ਦੋ ਤਾਂ ਉਦੋਂ ਪਹਿਲਾਂ ਹੀ ਹੋ ਗਈ ਕਿ ਬਰਨਾਲੇ ਇੱਕ ਦਿਨ ਪਹਿਲਾਂ ਹੋ ਗਈ, ਦੂਜੇ ਦਿਨ ਮੀਟਿੰਗ ਹੋਈ। ਫਿਰ ਲੱਖਾ ਜੀ ਨਾਲ ਉੱਥੇ ਦੇਖਿਆ 3 ਤਰੀਕ ਨੂੰ ਉੱਥੇ ਮੀਟਿੰਗ ਵੱਡੀ ਮੀਟਿੰਗ ਹੋਈ ਹੈ ਜੇ ਕਿਸੇ ਲੋਕਾਂ ਦੇ ਇਕੱਠ 'ਚ। ਅੱਜ ਚੌਥੀ ਮੀਟਿੰਗ ਹੈ। ਮੈਂ ਆਸ ਰੱਖਦਾ ਵੀ ਇਹਦੇ ਚੰਗੇ ਨਤੀਜੇ ਨਿਕਲਣਗੇ। ਮੈਂ ਆਪਦੇ ਵੱਲੋਂ ਪ੍ਰਸ਼ਾਸਨ ਨੇ ਅੱਜ ਭਰੋਸਾ ਚੰਗੇ ਮੇਰੀ ਗੱਲ, ਮੈਂ ਕੁਝ ਨਹੀਂ ਕਹਿਣਾ, ਚੰਗੇ ਨਤੀਜੇ ਨਿਕਲਣਗੇ, ਚੰਗੇ ਸੋਚਿਆ ਜਾਊਗਾ, ਚੰਗਾ ਵੀ ਹੋਊਗਾ। ਨਹੀਂ, ਪ੍ਰਸ਼ਾਸਨ ਨੂੰ ਤੁਸੀਂ ਇਹ ਸਵਾਲ ਤਾਂ ਕੀਤਾ ਹੋਊਗਾ ਜਦੋਂ ਉੱਥੇ ਲਿਖਤੀ ਨਿਬੜ ਗਿਆ ਸੀ, ਤਾਂ ਅੱਜ ਵਾਲੀ ਮੀਟਿੰਗ ਦਾ ਕੀ ਤੁਕ ਹੈ? ਦੇਖੋ, ਜੋ ਅੰਦਰ ਤਾਂ ਲਾਂਬੋ ਲਾਂਬੀ ਹੁੰਦੇ ਹੀ ਹੁੰਦੇ ਆ, ਸਾਰਾ ਕੁਝ ਹੀ ਹੁੰਦਾ ਹੈਗਾ। ਉਹ ਗਿਲਾ ਵੀ ਰੱਖਦੇ ਹੁੰਦੇ ਆ, ਸਾਰਾ ਕੁਝ ਰੱਖਿਆ ਕਰਦੇ ਆ। ਮੇਰਾ ਕਹਿਣ ਦਾ ਮਤਲਬ ਚੰਗੇ ਨਤੀਜੇ ਨਿਕਲਣਗੇ। ਜੇ ਨਾ ਮੰਨੇ ਜੀ ਫਿਰ ਅਸੀਂ ਕਿਹੜਾ ਮੱਕੀ ਗੁੱਡਣੀ ਹੈ? ਇਸੇ ਕੰਮ ਤੇ ਆ ਅਸੀਂ ਕਿਤੇ ਆ ਸਾਰੇ ਖੜਿਆ ਇਸੇ ਕੰਮ ਤੇ ਅਸੀਂ ਵੀ ਜੇ ਪ੍ਰਸ਼ਾਸਨ ਨੇ 13 ਨੂੰ ਉਧਰ ਵੀ ਸੰਘਰਸ਼ ਚੱਲਣਾ ਦਿੱਲੀ ਕੋਈ ਗੱਲ ਨਹੀਂ, ਅਸੀਂ 16 ਨੂੰ ਬੰਦ ਵੀ ਕਰ ਰਹੇ ਹਾਂ। ਮੇਰੀ ਗੱਲ ਸੁਣ ਕੇ 18 ਨੂੰ ਸਾਡੀ ਫੇਰ ਮੀਟਿੰਗ ਹੈ ਸਾਡੇ ਮੋਰਚੇ ਦੀ। ਤੇ ਅਸੀਂ ਕਿਹੜਾ ਕਰੇ ਬੈਠੇ ਇਸੇ ਕੰਮ ਤੇ ਕੋਈ ਫਰਕ ਨਹੀਂ। ਲੋਕ ਸਾਡੇ ਨਾਲ ਨੇ, ਨੌਜਵਾਨ ਸਾਡੇ ਨਾਲ ਨੇ, ਨੌਜਵਾਨੀ ਹੈਗੀ ਤੁਹਾਨੂੰ ਹੈ। ਬੇਨਤੀ ਆ, ਏਜੰਡੇ ਨਾ ਚਲਾਓ। ਸ਼ਾਸ਼ਾਂ ਤਹਿਤ ਇਹ ਪੱਤਰਕਾਰੀ ਨਹੀਂ ਹੁੰਦੀ, ਠੀਕ ਆ ਨਾ। ਬਹੁਤ ਬੰਦਿਆਂ ਨੇ ਏਜੰਡੇ ਚ ਲਾਏ ਮਿੱਥ ਕੇ, ਉਹ ਤਾਂ ਜੀ ਐਂ ਹੋ ਜਾਊਗਾ ਜੀ, ਸ਼ੱਕੀ ਆ ਜੀ। ਅਸੀਂ ਬੋਲੇ ਕੁਛ 10 ਤਾੜੀ ਇੱਕੋ ਯਾਰ, ਅਸੀਂ ਭੱਜ ਗਏ, ਅਸੀਂ ਵੀ ਖੜੇ ਆ, ਲੜਾਂਗੇ, ਠੀਕ ਆ ਨਾ। ਬਾਕੀ ਕੱਲਾ ਭਾਨੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ। ਭਾਨੇ ਨੂੰ ਪਰਚੇ ਰੱਦ ਕਰਾਉਣ ਦਾ ਵੀ ਹੈ। ਤਲਵਾਰੋਂ ਵੀ ਲਮਕੀ ਗਈ, ਫਿਰ ਗੱਲ ਤਾਂ ਉੱਥੇ ਖੜੀ ਹੈ ਨਾ। ਕਹਾਂ ਪਰਚੇ ਰੱਦ ਕਰਾ ਕੇ ਉਹਦੀ ਕੈਂਸਲੇਸ਼ਨ ਭਰ ਕੇ ਉਹ ਕੋਰਟ 'ਚ ਕਿਵੇਂ ਲਿਜਾਣੇ ਆ, ਉੱਥੋਂ ਰੱਦ ਕਰਾਉਣੇ ਆ। ਗੱਲ ਉੱਥੋਂ ਤੱਕ ਖੜੀ ਆ, ਅਸੀਂ ਉੱਥੋਂ ਤੱਕ ਖੜੇ ਆ। ਕਿਹੜੇ ਅਧਿਕਾਰੀਆਂ ਨਾਲ ਗੱਲ ਹੋਈ? ਕਿਹੜੇ ਅਧਿਕਾਰੀ, ਪੁਲਿਸ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਮੀਟਿੰਗ? ਇੱਥੇ ਤਾਂ ਐਸਐਸਪੀ ਬਠਿੰਡਾ, ਐਸਪੀ ਬਠਿੰਡਾ। ਬਾਈ ਜੀ, ਇੱਕ ਜਿਹੜਾ ਬੜਵਾਰ ਟੋਲ ਪਲਾਜ਼ੇ ਵਾਲੇ ਮਾਮਲੇ ਨੂੰ ਲੈ ਕੇ ਧਨੌਲੇ ਹੀ ਪਰਚਾ ਹੋਇਆ ਸੀਗਾ, ਉਸ ਤੋਂ ਬਾਅਦ ਤੁਹਾਡੀ ਪ੍ਰੈਸ ਕਾਨਫਰੰਸ ਵੀ ਹੁੰਦੀ ਆ, ਉਹਦੇ ਤੇ ਕੋਈ ਗੱਲਬਾਤ ਹੋਈ? ਉਹੀ ਆ ਗੱਲ, ਖਾਰਜ ਹੋਊਗਾ ਉਹ। ਖਾਰਜ ਜਿੰਨਾ ਚਿਰ ਨਹੀਂ ਹੁੰਦਾ ਉਹਨਾਂ ਚਿਰ ਕੋਈ ਨਿਬੇੜਾ ਨਹੀਂ ਹੋਊਗਾ ਜੀ। ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ 3 ਤਰੀਕ ਨੂੰ ਵੀ ਪਰਚਾ ਹੋਇਆ ਉਹ ਵੀ ਵਿੱਚੇ ਹੀ ਹੈ ਇਹਦੇ, ਉਹ ਐ ਨਹੀਂ ਵੀ ਪਾਸੇ ਆ ਉਹ। ਬਾਕੀ ਜਿਹੜਾ ਜਿਵੇਂ ਏਜੰਡਾ ਚਲਾਉਣ ਵਾਲੀ ਲੱਖੇ ਨੇ ਗੱਲ ਕੀਤੀ ਹੈ ਵੀ ਜਿਹੜਾ ਇਹ ਜਾਂ ਵੀ ਜੀ ਇਹ ਫਲਾਨਾ ਬੰਦਾ ਕਿਵੇਂ ਪਹੁੰਚ ਗਿਆ, ਸਰਜੀਤ ਕਿਵੇਂ ਪਹੁੰਚ ਗਿਆ, ਲੱਖਾ ਕਿਵੇਂ ਪਹੁੰਚ ਗਿਆ, ਬਾਕੀ ਨਹੀਂ ਪਹੁੰਚ ਸਕੇ। ਇਹ ਕੋਈ ਮੈਨੂੰ ਲੱਗਦਾ ਵੀ ਸ਼ੱਕ ਖੜਾ ਕਰਨਾ ਵੀ ਦਾ ਭਾਵ ਫਿਰ ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਗਏ ਅਸੀਂ ਤਾਂ ਭਾਵ ਮੈਂ ਗਿਆ, ਕਾਕਾ ਕੋਰੜਾ ਗਿਆ, ਲੱਖਾ ਗਿਆ, ਉਧਰ ਆਪਣਾ ਜਸਵਿੰਦਰ ਲੌਂਗੋਵਾਲ ਗਿਆ। ਮਤਲਬ ਜੇ ਕੋਈ ਜਾਵੜਿਆ ਆਪਣੀ ਹਿੰਮਤ ਨਾਲ, ਆਪਣੀ ਚੌਕਸੀ ਨਾਲ ਜਾਵੜਿਆ, ਪਾਸੇ ਆਸੇ ਦੀ ਹੋ ਕੇ ਜਾਵੜਿਆ, ਫਿਰ ਉਹਨੂੰ ਐ ਨਾ ਤਾਂ ਬਣਾਓ ਨਾ ਵੀ ਉਹ ਸਰਕਾਰ ਨਾਲ ਮਿਲਿਆ ਹੋਇਆ ਉਹ। ਸੋ ਇਹੋ ਜਿਹਾ ਮੈਨੂੰ ਲੱਗਦਾ ਵੀ ਜੇ ਮੀਡੀਆ 'ਚ ਚੱਲਦਾ ਹੈ ਉਹਦਾ ਨੁਕਸਾਨ ਹੁੰਦਾ, ਉਹਦਾ ਪਬਲਿਕ ਨੂੰ ਨੁਕਸਾਨ ਹੁੰਦਾ ਉਹਦਾ। ਸਾਡੀ ਬੇਨਤੀ ਹੈ ਕਿੰਨੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਅੱਜ ਸ਼ਾਮ 12 ਵਜੇ ਤੱਕ ਨੂੰ? ਵੇਖੋ ਜੀ 10 ਤਰੀਕ ਜਿਹੜੀ ਖਤਮ ਹੋਊਗੀ ਰਾਤ ਦੇ 12 ਵਜੇ ਖਤਮ ਹੁੰਦੀ ਹੈ। ਜੇ 12 ਵਜੇ ਨੂੰ ਰਿਹਾਈ ਹੋਊਗੀ ਤਾਂ ਸਮਝੌਤਾ ਲਾਗੂ ਹੋ ਗਿਆ, ਜੇ ਰਾਤ ਦੇ 12 ਵਜੇ ਤੱਕ ਰਿਹਾਈ ਨਹੀਂ ਹੁੰਦੀ ਫਿਰ ਸਮਝੌਤੇ ਤੋਂ ਭੱਜ ਗਏ। ਠੀਕ ਹੈ, ਥੈਂਕ ਯੂ। ਪੰਜਾਬ ਦਾ ਅੱਜ ਅਹਿਮ ਮੁੱਦਾ ਬਣਿਆ ਹੋਇਆ ਭਾਨਾ ਸਿੱਧੂ। ਪੰਜਾਬ ਦੇ ਵਿੱਚੋਂ ਭਾਨਾ ਸਿੱਧੂ ਨੂੰ ਚੁੱਕਿਆ ਜਾਂਦਾ ਤੇ ਵੱਡਾ ਇਕੱਠ ਹੁੰਦਾ, ਕਲੈਸ਼ ਹੁੰਦਾ ਤੇ ਉਸ ਤੋਂ ਬਾਅਦ 18 ਬੰਦਿਆਂ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ। ਤੇ ਅੱਜ ਜਾਣੀ ਕਿ 10 ਤਰੀਕ ਨੂੰ ਭਾਨਾ ਸਿੰਘ ਸਿੱਧੂ ਨੂੰ ਛੱਡਣ ਦੀ ਜਿਹੜੀ ਕਿ ਲਿਖਤੀ ਰੂਪ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਨਾਲ ਪ੍ਰਸ਼ਾਸਨ ਨੇ ਗੱਲਬਾਤ ਕੀਤੀ ਸੀ। ਸਾਡੇ ਨਾਲ ਕਾਕਾ ਸਿੰਘ ਕੋਰੜਾ ਸਿੱਧੂਪੁਰ ਤੋਂ ਮੌਜੂਦ ਨੇ, ਉਸ ਦਿਨ ਵੀ ਵਿੱਚ ਸ਼ਾਮਲ ਸੀ ਤੇ ਅੱਜ ਵਾਲੀ ਮੀਟਿੰਗ ਦੇ ਵਿੱਚ ਵੀ ਸ਼ਾਮਲ ਨੇ। ਕੋਰੜਾ ਸਾਹਿਬ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਤੁਹਾਡੇ ਵੀ ਚੈਨਲ ਦਾ ਕਿ ਲਗਾਤਾਰ ਤੁਹਾਨੂੰ ਸਾਰੀ ਗੱਲ ਦਾ ਪਤਾ ਹੈ। ਤੁਸੀਂ ਮੈਨੂੰ ਲੱਗਦਾ ਵੀ ਪਿੰਡ ਕੋਟਦੋਨਾ ਦੇ ਵਿੱਚੋਂ ਹੀ ਜਿੰਨੇ ਆਪਾਂ ਪ੍ਰੋਗਰਾਮ ਦਿੱਤੇ ਆ, 2 ਪ੍ਰੋਗਰਾਮ ਹੋ ਚੁੱਕੇ ਆ ਭਾਨਾ ਸਿੱਧੂ ਦੇ ਹੱਕ ਦੇ ਵਿੱਚ। ਜਿਹੜੇ ਪੰਜਾਬ ਦੇ ਲੋਕ ਗਏ ਨੇ ਉਹ ਸਾਰਾ ਤੁਹਾਨੂੰ ਪਤਾ ਹੈ। ਆਪਣਾ ਕੋਟਦੋਨਾ ਦੇ ਵਿੱਚ ਇੱਕ ਮੀਟਿੰਗ ਹੋ ਗਈ ਸੀ, ਸਾਰੀਆਂ ਫੋਰਮਾਂ ਦੇ ਜਿਹੜੇ ਉੱਥੇ ਪਹੁੰਚੇ ਸੀ, ਪਿੰਡ ਦੀ ਪੰਚਾਇਤ ਦੀ, ਉਹਦੇ ਪਰਿਵਾਰ ਦੀ। ਉੱਥੇ ਇੱਕ ਐਲਾਨ ਕੀਤਾ ਸੀ ਕਿ ਅਸੀਂ 5 ਤਰੀਕ ਨੂੰ ਸੰਗਰੂਰ ਦੇ ਵਿੱਚ ਉਹਦੀ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ। ਪਰ ਉਹਦੇ ਜਿਹੜੇ ਭਾਨਾ ਸਿੱਧੂ ਦੇ ਪਰਚੇ ਸੀ ਉਹ 3 ਸੀਗੇ, ਚੌਥੇ ਬਾਰੇ ਸਾਨੂੰ ਨਹੀਂ ਸੀ ਜਾਣਕਾਰੀ। ਜਦੋਂ ਅੱਜ ਸ਼ਾਮ ਨੂੰ ਸਾਰੇ ਹੀ ਲੀਡਰ ਘਰੇ ਆਏ ਆ, ਵਰਕਰ ਲੋਕ ਗਏ ਨੇ, ਲੋਕਾਂ ਦੇ ਵਿੱਚ ਇਹ ਰੋਸ ਹੋਇਆ ਕਿ ਇਹ ਬੜਾ ਇਕੱਠ ਦਾ ਅਸਰ ਦੂਜੇ ਲੁੱਟ ਹੋਇਆ। ਛੱਡਣਾ ਤਾਂ ਭਾਨਾ ਸਿੱਧੂ ਨੂੰ ਰਿਹਾ ਕਰਨਾ ਚਾਹੀਦਾ ਸੀ, ਉਲਟਾ ਉਹਤੇ ਪਰਚਾ ਹੋ ਗਿਆ। ਤਾਂ ਉਹਦੀ ਅਸੀਂ ਦੁਬਾਰਾ ਫਿਰ ਮੀਟਿੰਗ ਕਰਕੇ ਫੈਸਲਾ ਕੀਤਾ ਕਿ ਇਹਨੂੰ ਫੌਰੀ ਇਹਨੂੰ ਜਿਹੜੀ 5 ਵਾਲੀ ਆ ਉਹਨੂੰ 3 ਕੀਤਾ ਜਾਵੇ। ਉਹ ਅਸੀਂ 3 ਦੀ ਡੇਟ ਦਾ ਐਲਾਨ ਕੀਤਾ। 3 ਦੀ ਤੁਹਾਨੂੰ ਸਾਰਾ ਹੀ ਪਤਾ ਵੀ ਜਿਹੜੇ ਸਰਕਾਰ ਨੇ ਪੂਰਾ ਜ਼ੋਰ ਲਾਇਆ ਰੋਕਣ ਦਾ। ਸ਼ਾਮ ਤੱਕ ਵੀ ਕੋਈ ਕਿਸਾਨ ਜਾਂ ਕੋਈ ਵਰਕਰ ਜਾਂ ਕੋਈ ਨੌਜਵਾਨ ਜਿਹੜਾ ਉਹਦੀ ਹਮਾਇਤ 'ਤੇ ਜਾਂਦਾ ਭਾਨਾ ਸਿੱਧੂ ਸੰਗਰੂਰ ਨਾ ਪਹੁੰਚ ਸਕੇ। ਪਰ ਲੋਕ ਰੋਕਾਂ ਜਿੰਨੀਆਂ ਵੀ ਇਹਨਾਂ ਨੇ ਲਾਈਆਂ ਤੋੜ ਕੇ, ਲੋਕ ਕਣਕਾਂ ਵਿੱਚ ਦੀ, ਸੋਇਆਂ ਕੱਸੀਆਂ ਦੇ ਵਿੱਚ ਦੀ ਹੁੰਦੇ ਹੋਏ ਆਪਦੇ ਵਹੀਕਲ ਭੰਨ ਤੋੜ ਕਰਵਾ ਕੇ ਜਾਣੇ ਸੰਗਰੂਰ ਦੇ ਮੁੱਖ ਮੰਤਰੀ ਦੀ ਕੋਠੇ 'ਤੇ ਜਿਹੜਾ ਘਿਰਾਓ ਦੇ ਪ੍ਰੋਗਰਾਮ 'ਚ ਸਫਲ ਹੋਏ, ਪ੍ਰੋਗਰਾਮ ਕਰਨ 'ਚ ਕਾਮਯਾਬ ਰਹੇ।
ਉਹਦੇ ਇੱਕ ਸ਼ਾਮ ਨੂੰ ਸਾਡੇ ਕੋਲ ਜਿਹੜਾ ਸਮਝੌਤੇ ਦੀ ਗੱਲ ਕੀਤੀ ਤੁਸੀਂ, ਉਹਦੇ ਇੱਕ ਸਮਝੌਤਾ ਹੋਇਆ ਸੀਗਾ ਕਿ ਜਿੰਨੇ ਉਹਤੇ ਪਰਚੇ ਆ ਜਾਣੇ ਬਿਨਾਂ ਸ਼ਰਤ ਰਿਹਾ ਵਾਲੀ ਗੱਲ। ਅਸੀਂ ਉਹਨੂੰ ਕਿਹਾ ਸੀ ਵੀ ਅਸੀਂ ਕੋਈ ਉਹ ਨਹੀਂ ਕਰਨਾ, ਸਾਨੂੰ ਬੰਦੇ 10 ਤਰੀਕ ਨੂੰ ਆਉਣਾ ਚਾਹੀਦਾ ਬਾਹਰ। ਇਹ ਅੱਜ ਉਹੀ ਜਿਹੜੀ ਸਾਡੀ ਮੁੜ ਕੇ ਅੱਜ ਫੂਲ ਦੇ ਰਾਮਪੁਰਾ ਫੂਲ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ, SSP ਜਿਹੜਾ ਗਿੱਲ ਆਪਣਾ ਬਠਿੰਡੇ ਦਾ, ਉਹਨੇ ਜ਼ਿੰਮੇਵਾਰੀ ਲੈਤੀ ਆ ਕਿ ਹੁਣ ਤੁਹਾਨੂੰ ਤਾਹਾਂ ਕਿਸੇ ਹੋਰ ਉੱਚ ਅਧਿਕਾਰੀ ਨਾਲ ਗੱਲ ਲੋੜ ਨਹੀਂ ਕਰਨੀ, ਮੈਂ ਜ਼ਿੰਮੇਵਾਰੀ ਲੈਣਾ। ਅਸੀਂ ਆ ਕੇ ਵੀ ਜ਼ਿੰਮੇਵਾਰੀ ਤਾਂ ਲੈਣੀ, ਕੋਈ ਲੋੜ ਹੀ ਨਹੀਂ। ਤੁਹਾਡੇ ਸਾਈਨ ਹੋਇਆ, ਸਾਡੇ ਸਾਈਨ ਹੋਇਆ। ਮੈਂ ਤਾਂ ਇੱਥੋਂ ਤੱਕ ਸ਼ਬਦ ਕਹੇ ਅੰਦਰ ਕਿ ਸਾਡੇ ਤੁਸੀਂ ਕੋਰੇ ਤੇ ਕਰਵਾ ਲੇ ਯਾਰ, ਉਹਨੂੰ ਅਮਲ ਦੇ ਵਿੱਚ ਲਿਆਓ। ਤਾਂ 10 ਤਰੀਕ ਤੱਕ ਦਾ ਉਹਨਾਂ ਨੇ ਸਾਨੂੰ ਹੁਣ 12 ਵਜੇ ਤੱਕ ਦਾ 11 ਵਜੇ ਤੱਕ ਦਾ ਸਮਾਂ ਦਿੱਤਾ ਕਿ ਕੱਲ੍ਹ ਨੂੰ ਐਤਵਾਰ ਹੈ, ਛੁੱਟੀਆਂ ਹੈ। ਇਹ ਉਹਨਾਂ ਨੇ ਆਪਦਾ ਜਿਹੜਾ ਸਮਾਂ ਲੱਗਿਆ 2-2.5 ਘੰਟੇ ਲੱਗਿਆ। ਇਸ ਕਰਕੇ ਅਸੀਂ ਆਖਿਆ ਵੀ ਦੇਖੋ ਜਦੋਂ ਸਰਕਾਰ ਛੱਡਣ ਤੇ ਆ ਜਾਏ ਉਹ ਐਤਵਾਰ ਨੂੰ ਵੀ ਛੱਡ ਦਿੰਦੇ ਹੁੰਦੇ ਆ, ਕੋਈ ਰੌਲਾ ਨਹੀਂ ਗਾ। ਤੁਸੀਂ ਇਹਨੇ ਸਾਰੇ ਜੱਜਾਂ ਤੋਂ ਜਿਹੜੇ ਸਾਈਨ ਕਰਵਾਉਣੇ ਸਾਰਾ ਕੁਛ ਇਹਨਾਂ ਦੇ ਘਰ ਤੁਹਾਡੇ ਕੋਲੇ ਆ। ਉਹ ਹੁਣ ਗਏ ਨੇ ਸਾਡੇ ਨਾਲ ਗੱਲਬਾਤ ਕਰਕੇ। ਮੈਨੂੰ ਇਹ ਲੱਗਦਾ ਵੀ ਵਧੀਆ ਮਾਹੌਲ ਦੇ ਵਿੱਚ ਜਿਹੜੀ ਉਹ ਗੱਲ ਹੋਈ ਹੈ। ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਸ਼ਾਮ ਤੱਕ ਉਹ ਜਿਹੜਾ ਰਿਜ਼ਲਟ ਹੈ ਆ ਜਾਊਗਾ। ਜਿਹੜੇ 2-3 ਕੇਸਾਂ ਦੇ ਜਿਹੜੇ ਅਸੀਂ ਕਿਹਾ ਵੀ ਜਿਹੜੇ 5 ਕੇਸ ਹੋਤੇ ਉਹ ਕੈਂਸਲ ਕਰੋ, ਕਿਵੇਂ ਕਰੋ, ਸਾਨੂੰ ਨਹੀਂ ਲੋਕਾਂ ਦੇ ਵਿੱਚ ਇਹ ਆ ਜਾਣਾ ਚਾਹੀਦਾ ਕਿ ਆ ਜਿਹੜੇ ਪਰਚੇ ਆ ਕੈਂਸਲ ਹੋ ਗਏ। ਖਾਸ ਕਰਕੇ ਜਿਹੜਾ ਉਹ ਆਪਣਾ 3 ਤਰੀਕ ਨੂੰ ਜਿਹੜਾ ਪਰਚਾ ਦਰਜ ਹੋ ਜਾਂਦਾ, 3 ਤਰੀਕ ਨੂੰ ਇੱਕ ਕਲੈਸ਼ ਹੁੰਦਾ, ਉਸ ਤੋਂ ਬਾਅਦ ਇੱਕ ਇਹ ਸਾਹਮਣੇ ਆਉਂਦਾ ਰਿਪੋਰਟ ਦੇ ਵਿੱਚ FIR ਦੇ ਵਿੱਚ ਕਿ ਇੱਕ ਪੁਲਿਸ ਦੇ ਨੌਜਵਾਨ ਦੇ ਉੱਪਰ ਹਮਲਾ ਕੀਤਾ ਗਿਆ ਤੇਜ਼ਧਾਰ ਹਥਿਆਰ ਦੇ ਨਾਲ। ਹਾਲਾਂਕਿ ਉਹ ਸਾਰਾ ਬਿਆਨ ਆ ਰਿਪੋਰਟ ਸਾਹਮਣੇ ਆ ਜਾਂਦੀ ਹੈ। 18 ਬੰਦਿਆਂ ਤੋਂ ਬਾਅਦ 150 ਤੋਂ 200 ਬੰਦੇ ਦੇ ਉੱਪਰ ਅਣਪਛਾਤੇ ਦੇ ਉੱਪਰ ਜਿਹੜਾ ਪਰਚਾ ਦਰਜ ਕਰ ਦਿੱਤਾ ਜਾਂਦਾ। ਉਸ ਨੂੰ ਲੈ ਕੇ ਵੀ ਕੋਈ ਚਰਚਾ ਹੋਈ? ਹਾਂ, ਉਹ ਤਾਂ ਜ਼ਰੂਰੀ ਸੀ ਉਹ ਚਰਚਾ ਹੋਣੀ ਕਿ ਜਿਹੜਾ 3 ਤਰੀਕ ਨੂੰ ਹੋਇਆ, ਚਾਹੇ ਉਹ ਇੱਧਰੋਂ ਪੁਲਿਸ ਵੱਲੋਂ ਹੋਇਆ, ਚਾਹੇ ਇੱਧਰੋਂ ਸਾਡੇ ਨੌਜਵਾਨਾਂ ਵੱਲੋਂ ਹੋਇਆ, ਕਿਸੇ ਜਾਂ ਸਾਡੇ ਕਿਸਾਨ ਆਗੂ ਜਾਂ ਸਾਡੇ ਵਰਕਰਾਂ ਵੱਲੋਂ, ਉਹ ਜਦੋਂ ਹੱਥੋਂ ਪਾਈ ਜਦੋਂ ਰੋਕਦੇ ਸੀ ਗਾਹਾਂ ਵਧਣ 'ਚ ਹੋਇਆ। ਪਰ ਅਸੀਂ ਇਹ ਕੀਤਾ ਕਿ ਤੁਸੀਂ ਭਾਨਾ ਸਿੱਧੂ ਤੇ ਜਿਹੜੀ ਅਸੀਂ ਕੇਸ ਦੀ ਕਰਦੇ ਹੋ, ਤੁਸੀਂ ਉਹਦੇ ਪਰਿਵਾਰ ਤੇ ਵੀ ਪਰਚਾ ਕਰਤਾ, ਉਹਦੀਆਂ ਭੈਣਾਂ ਤੇ ਵੀ ਪਰਚਾ ਕਰਤਾ, ਉੱਥੋਂ ਦੇ ਸਰਪੰਚ ਤੇ ਵੀ ਕਰਤਾ, ਜਾਂ ਉਸ ਮੋਰਚੇ ਦੀ ਜਿਹੜੀ ਹਮਾਇਤ ਦੇ ਵਿੱਚ ਗਏ ਨੇ ਲੋਕ ਉਹਨਾਂ ਤੇ ਵੀ ਕਰਤਾ, ਅਣਪਛਾਤਿਆਂ ਤੇ ਵੀ ਕਰਤਾ। ਅੱਜ ਇਸ ਜ਼ਿਆਦਾ ਸਾਡੀ ਇਹ ਸੀਗੀ ਕਿ ਪਹਿਲਾਂ ਉਹ ਵੀ ਰੱਦ ਕਰੋ। ਉਹ ਸਾਨੂੰ ਇਹ ਕੀਤੀ ਹੈ ਕਿ ਆਥਮ ਤੱਕ ਤੁਹਾਨੂੰ ਇਹ ਜਿਹੜੇ ਉਹ ਕੈਸਲਿੰਗ ਭਰ ਕੇ ਆ ਜੂਗੀ ਕਿ ਉਹ ਰੱਦ ਹੋ ਜਾਊਗਾ ਬੜਬੜ ਵਾਲਾ ਜਿਹੜੇ ਮੋਰਚੇ ਦੇ ਵਿੱਚ ਸਾਡੇ ਤੇ ਪਰਚੇ ਹੋਏ ਆ, ਚਾਹੇ ਉਹ ਅਣਪਛਾਤਿਆਂ ਤੇ ਹੋਇਆ, ਚਾਹੇ ਬਾਈ ਨੇਮ ਹੋਇਆ। ਉਹ ਖਾਸ ਕਰਕੇ ਅਸੀਂ ਉਹ ਪਰਿਵਾਰ ਨਾਲ ਜ਼ਿਕਰ ਪੂਰਾ ਕੀਤਾ SSP ਨਾਲ ਵੀ ਇਹਨੂੰ ਕੈਸਲਿੰਗ ਭਰੋ। ਤੁਸੀਂ 13 ਤਰੀਕ ਨੂੰ ਐਲਾਨ ਕਰੀ ਬੈਠੇ ਹੋ ਕਿ ਦਿੱਲੀ ਜਾਣਾ। ਜੇਕਰ 13 ਤਰੀਕ ਇਸ ਕੇਸ ਦੇ ਵਿੱਚ ਆਉਂਦੀ ਹੈ ਤਾਂ ਫਿਰ ਇੱਧਰਲੀ ਕੀ ਲੜਾਈ ਲੜੋਗੇ ਜਾਂ ਉੱਧਰਲੀ ਲੜਾਈ ਲੜੋਗੇ? ਨਹੀਂ, ਲੜਾਈ ਦੇਖੋ ਸਾਰੀ ਸਾਂਝੀ ਹੈ। ਜੇ ਸਾਡੇ ਨੌਜਵਾਨ ਹੀ ਨਿਰਾਸ਼ ਹੁੰਦੇ ਨੇ, ਨੌਜਵਾਨ ਜੇਲ੍ਹ 'ਚ ਬੈਠੇ ਨੇ, ਤਾਂ ਸਾਡਾ ਉਹ ਥੋੜ੍ਹਾ ਪ੍ਰੋਗਰਾਮ ਫਿੱਕਾ ਪੈ ਸਕਦਾ। ਅਸੀਂ ਜ਼ੋਰ ਇਸੇ ਕਰਕੇ ਦਿੱਤਾ ਕਿ ਉਹ ਜਿਹੜੇ ਨੌਜਵਾਨ ਤੇ ਪਰਚੇ ਪਾਏ ਆ, ਜਦੋਂ ਮੰਨ ਹੀ ਗਈ ਸਰਕਾਰ ਕਿ ਬਦਲਾਖੋਰੀ ਜੋ ਸਿਆਸੀ ਤੌਰ ਤੇ ਪਾਏ ਨੇ ਤਾਂ ਉਹਨੂੰ ਛੱਡ ਦੇਣਾ ਚਾਹੀਦਾ, ਪਰਚੇ ਵਾਪਸ ਰੱਦ ਲੈਣੇ ਚਾਹੀਦੇ। ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ ਦਿੱਲੀ ਨੂੰ 13 ਤਰੀਕ ਨੂੰ। ਸਾਨੂੰ ਉਮੀਦ ਹੈ ਕਿ ਵੱਡੇ ਪੱਧਰ ਤੇ ਨੌਜਵਾਨ 13 ਤਰੀਕ ਨੂੰ ਸਾਡੇ ਨਾਲ ਜਾਣਗੇ, ਹਰ ਹਾਲਤ ਜਾਣਗੇ। ਤੁਸੀਂ ਕਿਹਾ ਕਿ ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ। ਪਹਿਲਾਂ ਦੀ ਤਰ੍ਹਾਂ ਤਾਂ ਨਹੀਂ ਹੋਊਗਾ ਕਿ ਨੌਜਵਾਨ ਤੁਹਾਡੇ ਨਾਲ ਚਲੇ ਜਾਣ, ਤੁਸੀਂ ਕਹਿੰਦੇ ਹੋ ਖਨੌਰੀ ਬਾਰਡਰ ਤੇ ਬਹਿ ਜਾਓ, ਸ਼ੰਭੂ ਬਾਰਡਰ ਤੇ ਬਹਿ ਜਾਓ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਆ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਆ। ਮੈਨੂੰ ਲੱਗਦਾ ਵੀ ਅੱਜ ਜਿਹੜੇ ਉਹ ਹਾਲਾਤ ਆਪਾਂ ਉਸ ਮੋਰਚੇ ਦੀ ਗੱਲ ਕਰਦੇ ਹਾਂ, 13 ਮਹੀਨੇ ਵਾਲੀ ਗੱਲ ਕਰਦੇ ਹਾਂ, ਮੈਨੂੰ ਲੱਗਦਾ ਵੀ ਜਿਹੜੇ ਬਿਆਨਬਾਜ਼ੀ ਹੋਈ ਹੈ, ਹੋ ਸਕਦਾ ਹੁਣ ਤਾਂ ਉਹ ਮੋਰਚੇ ਦੇ ਵਿੱਚੋਂ ਆਟੋਮੈਟਿਕ ਹੀ ਬਾਹਰ ਹੋ ਗਏ ਜਿਹੜਿਆਂ ਦੀ ਬਿਆਨਬਾਜ਼ੀਆਂ ਕੀਤੀਆਂ। ਇਹ ਸਾਫ਼ ਹੋ ਗਿਆ ਕਿ ਕਿਸਾਨੀ ਮੁੱਦਿਆਂ ਤੇ ਉਹ ਸੀਰੀਅਸ ਨਹੀਂ, ਸਿਰਫ ਨੌਜਵਾਨਾਂ ਨੂੰ ਦੇਖਣਾ ਨਹੀਂ ਚਾਹੁੰਦੇ ਜਾਂ ਕਿਉਂ ਬਿਆਨਬਾਜ਼ੀ ਹੋਈ ਹੈ। ਇਹ ਐਤਕੀ ਜਿਹੜੇ ਦੋਨੇ ਫੋਰਮਾਂ ਵੱਲੋਂ ਸਾਡਾ ਪ੍ਰੋਗਰਾਮ ਦਿੱਤਾ ਹੋਇਆ, ਨੌਜਵਾਨਾਂ ਨੂੰ ਅਸੀਂ ਉਹਨਾਂ ਦੀ ਰਾਏ ਦੇ ਨਾਲ ਲੈ ਕੇ ਚੱਲਾਂਗੇ। ਉਹਨਾਂ ਦੇ ਜਿਹੜੀ ਗੱਲਬਾਤ ਡਿਸਕਸ ਕੀਤੀ, ਉਹਨਾਂ ਨੂੰ ਜਿੰਨਾ ਮਾਨ ਸਤਿਕਾਰ ਬਣਦਾ ਹੱਕ ਹੈ ਉਹ ਮਿਲੂਗਾ। ਮੈਨੂੰ ਨਹੀਂ ਲੱਗਦਾ ਕਿ ਪਿਛਲੇ ਮੋਰਚੇ ਵਾਲੇ ਸਵਾਲ ਉੱਠਣਗੇ, ਐਤਕੀ ਨਹੀਂ ਉੱਠਦੇ। ਤਾਂ ਬਹੁਤ ਬਿਆਨਬਾਜ਼ੀ ਹੋ ਰਹੀ ਨੇ, ਐਤਕੀ ਖਾਸ ਹੋ ਰਹੀ ਹੈ ਵੀ ਉਹ ਜਾ ਹੀ ਨਹੀਂ ਰਹੇ। ਇਹ ਤਾਂ ਮੈਂ ਪਹਿਲੀ ਵਾਰ ਵੇਖਿਆ ਪੰਜਾਬ ਸਰਕਾਰ ਰੋਕ ਸਕੇ, ਹਰਿਆਣਾ ਰੋਕੇ, ਕੇਂਦਰ ਰੋਕੇ, ਸਾਨੂੰ ਕੁੱਟੇ, ਸਾਨੂੰ ਮਾਰੇ। ਤੇ ਪਹਿਲੀ ਵਾਰ ਇਹ ਹੋ ਰਿਹਾ ਵੀ ਦੂਜੇ ਖੁਸ਼ ਹੋ ਰਹੇ ਨੇ ਵੀ ਇਹ ਮਰਨਗੇ, ਇਹ ਕੁੱਟੇ ਜਾਣ। ਕੌਣ ਖੁਸ਼ ਹੋ ਰਿਹਾ? ਇਹ ਜਿਹੜਿਆਂ ਦੇ ਬਿਆਨਬਾਜ਼ੀ ਆ ਰਹੀ ਹੈ ਦੂਜੇ ਮੋਰਚੇ ਵਾਲੇ, ਜਿਹੜੇ ਇਸ ਮੋਰਚੇ ਦੇ ਵਿੱਚ ਸੀ, ਜਿਹੜੇ ਅਸੀਂ ਉਦੋਂ ਇਹ ਕਹਿੰਦੇ ਹੁੰਦੇ ਸੀ ਬੱਤੀਆਂ ਦੇ ਵਿੱਚੋਂ ਭਾਵੇਂ ਅੱਜ 60-70 ਦੇ ਵਿੱਚ ਗਏ ਆ। ਅੱਜ ਮੈਂ ਇਹ ਲੱਗਦਾ ਵੀ ਬਿਆਨ ਆਉਣੇ ਚਾਹੀਦੇ ਆ ਲੋਕਾਂ ਨੂੰ ਪੜ੍ਹਨ ਵਾਸਤੇ, ਮੁੱਖ ਮੰਤਰੀ ਦੇ, ਚਾਹੇ ਉਹ ਪੰਜਾਬ ਦਾ ਹੋਵੇ, ਚਾਹੇ ਉਹ ਹਰਿਆਣੇ ਦਾ ਹੋਵੇ, ਚਾਹੇ ਕੇਂਦਰ ਦਾ ਹੋਵੇ। ਬਿਆਨ ਕਿਹਦੇ ਆ ਰਹੇ ਨੇ? ਸਾਡੇ ਆਗੂਆਂ ਦੇ ਆ ਰਹੇ ਨੇ। ਤਾਂ ਇਹ ਤੇ ਮੈਨੂੰ ਨਹੀਂ ਲੱਗਦਾ ਕਿਉਂ ਨਹੀਂ ਵਿਚਾਰਦੇ, ਕਿਉਂ ਨਹੀਂ ਇਸ ਗੱਲ ਤੇ ਸੋਚਦੇ ਕਿ ਤੁਸੀਂ ਸਰਕਾਰ ਨਾਲ ਲੜਦੇ ਨਹੀਂ। ਅਸੀਂ ਜਦੋਂ ਦੀ ਮੁੱਖ ਮੰਤਰੀ ਬਣਿਆ, ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਸਾਡੀ ਲੜਾਈ
ਸਾਡੇ ਬਿਆਨਬਾਜ਼ੀ ਰਿਕਾਰਡ 'ਚ ਨੇ, ਦੇਖ ਸਕਦੇ ਨੇ। ਪਰ ਜਿਹੜੇ ਇਹਦੇ ਹੁਣ ਤੱਕ ਲੜੇ ਹੀ ਨਹੀਂ, ਕੀ ਉਹਨਾਂ ਦੀ ਸਹਿਮਤੀ ਲੋਕਾਂ ਤੋਂ ਉੱਲੇ ਆ? ਕੀ ਅਣਜਾਣ ਨੇ ਲੋਕਾਂ ਦੇ? ਲੋਕ ਅਖਬਾਰ ਨਹੀਂ ਪੜ੍ਹਦੇ, ਲੋਕ ਪ੍ਰਾਪਤੀ ਨਹੀਂ ਦੇਖਦੇ। ਤਾਂ ਇਹ ਜੇ ਬਿਆਨ ਦੇਣੇ ਮੈਨੂੰ ਲੱਗਦਾ ਉਹਨਾਂ ਆਗੂਆਂ ਨੂੰ ਸ਼ੋਭਾ ਨਹੀਂ ਦਿੰਦੇ। ਜਿਹੜੇ ਨੌਜਵਾਨ ਜਾ ਰਹੇ ਨੇ, ਜੇ ਉਹਨਾਂ ਦੇ ਵੱਖਰੇ ਆ ਪ੍ਰੋਗਰਾਮ ਕਰਨ, ਬੜੀ ਖੁਸ਼ੀ ਨਾਲ ਕਰਨ, ਪਰ ਇਹ ਠੋਸ ਦੇਣਾ, ਲੋਕਾਂ ਨੂੰ ਇਹ ਕਹਿਣਾ ਕਿ ਇਹ ਕੁੱਟ ਖਾਣਗੇ, ਇਹ ਹੁਣ ਉਸ ਮੋਰਚੇ ਨੂੰ ਬਦਨਾਮ ਕਰਨਗੇ, ਤੇ ਮੈਨੂੰ ਲੱਗਦਾ ਵੀ ਬਦਨਾਮ ਤਾਂ ਉਦੋਂ ਹੀ ਹੋ ਗਿਆ ਸੀ ਜਿੱਦੇ 22 ਇਲੈਕਸ਼ਨਾਂ 'ਚ ਭੱਜ ਗਏ ਸੀ। ਉਦੋਂ ਨਹੀਂ ਵਿਚਾਰ ਕੀਤਾ, ਉਦੋਂ ਉਹਨਾਂ ਨੂੰ ਸੋਚਣਾ ਚਾਹੀਦਾ ਸੀ। ਅੱਜ ਲੋਕ ਲੜਨ ਨੂੰ ਜਾ ਰਹੇ ਨੇ, 3 ਮਹੀਨੇ ਸਰਕਾਰ ਦੇ ਰਹਿ ਗਏ, ਅੱਜ ਸਮਾਂ ਲੋਕਾਂ ਦੇ ਸਾਹਮਣੇ ਆ। ਇਹ ਮੰਗਾਂ ਹਰ ਹਾਲਤ ਲੋਕ ਮਨਾਉਣਗੇ। ਅੱਜ ਇਕੱਲੇ ਪੰਜਾਬ ਨਹੀਂ, ਹਰਿਆਣੇ ਦੇ ਵਿੱਚ ਤੁਸੀਂ ਇਕੱਲੀਆਂ ਬਾਰਡਰਾਂ ਦੀਆਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਗਰਾਊਂਡ ਲੈਵਲ ਤੇ ਲੋਕਾਂ ਦੀ ਤਿਆਰੀ ਦੇਖੋ ਕਿ ਗੁਰੂ ਘਰਾਂ ਦੇ ਵਿੱਚ ਲੰਗਰ ਬਣਨੇ ਸ਼ੁਰੂ ਹੋ ਗਏ, ਲੋਕ ਇਕੱਠੇ ਹੋਣ ਲੱਗ ਗਏ, ਟਰਾਲੀਆਂ ਤਿਆਰ ਕਰਨ ਲੱਗ ਗਏ। ਉਹ ਤਾਂ ਉਡੀਕ ਰਹੇ ਨੇ ਕਿ ਪੰਜਾਬ ਦਾ ਵੱਡਾ ਭਾਈ ਆਊਗਾ ਤੇ ਛੋਟੇ ਅਸੀਂ ਨਾਲ ਜਾਵਾਂਗੇ। ਅੱਗੇ ਨਾਲੋਂ ਗਿਣਤੀ ਲੱਖਾਂ ਦੀ ਗਿਣਤੀ 'ਚ ਦਿੱਲੀ ਤੁਹਾਨੂੰ ਦੇਖਣ ਨੂੰ ਮਿਲੂ। ਤੁਸੀਂ 13 ਤਰੀਕ ਦਾ ਪ੍ਰੋਗਰਾਮ ਦਿੱਤਾ, 16 ਤਰੀਕ ਦਾ ਦੂਜੀਆਂ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤਾ ਕਿ ਭਾਰਤ ਬੰਦ ਕਰਾਂਗੇ, 18 ਤਰੀਕ ਨੂੰ ਵੱਡਾ ਮੋਰਚਾ ਪਾਣੀਆਂ ਦੇ ਲਾਵਾਂਗੇ, ਅਸੀਂ ਵੀ ਪੰਜਾਬ ਦੀ ਲੜਾਈ ਲੜਾਂਗੇ। ਇਹਦੇ ਵਿੱਚ ਜਿਹੜੀ ਕਿੰਨਾ ਕੁ ਫਰਕ ਲੱਗਦਾ? ਇੱਕ ਮੋਹਾਲੀ ਬੈਠਣ ਨੂੰ ਤਿਆਰ ਆ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਿੱਲੀ ਬੈਠਣ ਨੂੰ ਤਿਆਰ ਆ। ਵੇਖੋ, ਗੈਰ ਰਾਜਨੀਤਿਕ ਮੋਰਚਾ ਤੇ ਉੱਤਰੀ ਭਾਰਤ ਵਾਲੇ ਜਿਹੜੇ 18 ਜਥੇਬੰਦੀਆਂ, ਹੁਣ ਉਹਨਾਂ ਨੇ ਮਜ਼ਦੂਰ ਕਿਸਾਨ ਮੋਰਚਾ ਬਣਾਇਆ। ਅਸੀਂ ਤਾਂ ਉਹ ਰਹਿੰਦੀਆਂ ਮੰਗਾਂ ਮਨਾਉਣ ਚੱਲੇ ਹਾਂ। ਹੁਣ ਜਾਂ ਤਾਂ ਜਿਹੜੇ ਆਗੂਆਂ ਨੇ ਕੋਈ ਪੈਨਲ ਪ੍ਰੋਗਰਾਮ ਦਿੱਤਾ ਹੈ, ਇਹ ਵਿਚਾਰ ਕਰਨ ਕਿ ਉਹ ਮੰਗਾਂ ਉਦੋਂ ਕੁਦਰਤੀ ਲੋਕਾਂ ਦੇ ਛਿੱਤਰਾਂ ਤੋਂ ਡਰਦੀ ਹੀ ਬੈਠੇ ਰਹੇ, ਫਿਰ ਇਹ ਉਹਨਾਂ ਦੀ ਮੰਗਾਂ ਨਹੀਂ ਸੀ, ਛੱਡ ਕੇ ਤਾਂ ਉਹ ਆਏ ਨੇ। ਅੱਜ ਉਹਨਾਂ ਨੂੰ ਇਹ ਬਣਦਾ ਕਿ ਸਾਡੇ ਲੱਖ ਮਤਭੇਦ ਰਹਿਣ, ਦਿੱਲੀ ਨੂੰ ਲੱਖਾਂ ਸੜਕਾਂ ਜਾਂਦੀਆਂ ਨੇ, ਸਾਡੇ ਨਾਲ ਸਟੇਜ ਸਾਂਝੀ ਕਰਨੀਆਂ ਨਾ ਕਰਨ, ਸੜਕਾਂ ਖਾਲੀ ਪਈਆਂ ਨੇ, ਲੋਕਾਂ ਦੀ ਲੜਾਈ ਇਕੱਠੇ ਹੋ ਕੇ ਸੜਕ ਤੇ ਆਉਣਾ ਚਾਹੀਦਾ। ਇਹ ਨਹੀਂ ਮੈਸੇਜ ਦੇਣਾ ਚਾਹੀਦਾ ਕਿ ਅਸੀਂ ਤਾਂ ਜਾ ਨਹੀਂ ਰਹੇ ਤੇ ਸਰਕਾਰ ਹੋਰ ਕੀ ਚਾਹੁੰਦੀ ਹੁੰਦੀ ਹੈ। ਸਰਕਾਰ ਇਹੀ ਚਾਹੁੰਦੀ ਹੁੰਦੀ ਹੈ ਕਿ ਫਲਾਣੇ ਨੇ ਇਹ ਕਹਿਤਾ ਜੀ, ਤੇਰੇ ਖਿਲਾਫ ਇਹ ਆ ਗਿਆ ਜੀ, ਨਿਬੇੜ ਤਾਂ ਲੈਂਦੇ। ਇਹ ਜਾਣੇ ਮੈਨੂੰ ਇਹ ਲੱਗਦਾ ਵੀ ਰੋਲ ਜਿਹੜਾ ਟੇਢੇ ਢੰਗ ਦੇ ਨਾਲ ਨਿਭਾ ਰਹੇ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਸੰਗਠਨਾਂ ਨੂੰ ਵੀ, ਉਸ ਆਗੂ ਨੂੰ ਵੀ ਨੁਕਸਾਨਦਾਰ ਦੇ ਹੋਊਗਾ ਕਿ ਜਿਹੜੇ ਬਿਆਨ ਵਿੱਚ ਚੱਲਦੇ ਮੋਰਚੇ ਦੇ ਵਿੱਚ, ਚੱਲਦੀ ਮੂਵਮੈਂਟ ਦੇ ਵਿੱਚ, ਚੱਲਦੇ ਲੋਕਾਂ ਨੂੰ ਜੋਸ਼ ਨੂੰ ਠੰਡਾ ਕਰਨਾ ਜਿਹੜਾ, ਇਹ ਤੇ ਉਹਨਾਂ ਨੂੰ ਵਿਚਾਰਨਾ ਚਾਹੀਦਾ। ਮੈਂ ਤਾਂ ਅੱਜ ਵੀ ਕਹੂੰਗਾ ਹਜੇ ਸਮਾਂ 2 ਦਿਨ ਬਚਦੇ ਆ, ਅੱਜ 10 'ਚ ਖੜੇ ਆ, 11-12 ਹੈ ਯਾਰ। ਜਿਹੜੇ ਕਿਸਾਨੀ ਨਾਲ ਸੰਬੰਧਿਤ ਬੰਦੇ ਨੇ, ਜਿਹੜੇ ਕਿਸਾਨ ਆਗੂ ਕਹਾਉਂਦੇ ਆ ਕਿ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਉਹਨਾਂ ਦੀ ਨਹੀਂ, ਕੀ MSP ਕਾਨੂੰਨ ਬਣਾਉਣ ਦੀ ਗੱਲ ਉਹਨਾਂ ਦੀ ਨਹੀਂ, ਕੀ ਜਿਹੜੇ ਚਿੱਪ ਵਾਲੇ ਮੀਟਰ ਲੱਗ ਰਹੇ ਇਹ ਉਹਨਾਂ ਦੇ ਨਹੀਂ, ਇਹ ਸਾਰੇ ਤੇ ਵਿਚਾਰ ਕਰਕੇ 13 ਵਾਲੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ। ਅਸੀਂ ਉਮੀਦ ਇਹ ਰੱਖਦੇ ਹਾਂ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਸਰਜੀਤ ਸਿੰਘ ਫੂਲ ਸਾਹਿਬ, ਅਗਲੀ ਤਿਆਰੀ ਨੂੰ ਗਿਲਾ ਹੈ ਕਿਸੇ ਨਾਲ? ਹੈ ਜੀ, ਗਿਲਾ ਹੈ ਕਿਸੇ ਨਾਲ? ਗਿਲਾ ਸ਼ਿਕਵਾ ਹੈ ਪੱਤਰਕਾਰਾਂ ਦੇ ਖਿਲਾਫ? ਕਹਾਂਗੇ ਅਸੀਂ ਤਾਂ ਏਜੰਡਾ ਕਿਹੜਿਆਂ ਨੇ ਸਿਰਜਿਆ, ਕਿਹੜਿਆਂ ਨੇ ਨਹੀਂ ਸਿਰਜਿਆ। ਜਿਹੜੇ ਤੁਹਾਨੂੰ ਕਵਰ ਕਰਨ ਆਇਆ ਉਹਨਾਂ ਦੇ ਸਾਹਮਣੇ ਹੀ ਕਹਿ ਰਹੇ ਹੋ ਏਜੰਡੇ ਸਿਰਜ ਰਹੇ ਹੋ। ਨਹੀਂ ਜੀ, ਦੇਖੋ ਮੈਂ ਤਾਂ ਗੱਲ ਇਹ ਕਹੀ ਨਹੀਂ, ਲੱਖੇ ਨੇ ਕਹੀ ਹੈ ਗੱਲ। ਸ਼ਾਇਦ ਮੈਨੂੰ ਲੱਗਦਾ ਉਹਦਾ ਇੰਡੀਕੇਸ਼ਨ ਕਿਸੇ ਇੱਕ ਅੱਧੇ ਪੱਤਰਕਾਰ ਨਾਲ ਹੋਵੇ, ਸਾਰਿਆਂ ਬਾਰੇ ਤਾਂ ਨਹੀਂ ਸੀਗਾ। ਉਹਨੇ ਇਹੀ ਕਿਹਾ ਵੀ ਯਾਰ ਜਿਹੜਾ ਪੱਤਰਕਾਰ ਏਜੰਡਾ ਸਿਰਜ ਰਿਹਾ ਵੀ ਯਾਰ ਉਹ ਨਾ ਲਵੇ ਇੰਟਰਵਿਊ, ਫਿਰ ਜੇ ਏਜੰਡੇ ਚਲੋ ਉਹਦਾ ਕਿਹਦੇ ਨਾਲ ਹੈਗਾ ਤਾਂ ਵੱਧ ਉਹੀ ਦੱਸ ਸਕਦਾ। ਮੈਂ ਐਵੇਂ ਮੈਂ ਲੱਖੇ ਦਾ ਵਕੀਲ ਬਣੀ ਜਾਵਾਂ ਜਾਂ ਲੱਖੇ ਦੀ ਮੈਂ ਵਿਆਖਿਆ ਕਰੀ ਜਾਵਾਂ? ਸਾਨੂੰ ਕੋਈ ਨਹੀਂ, ਜਿਹੜੇ ਬੰਦੇ ਸਾਨੂੰ, ਅਸੀਂ ਤਾਂ ਪੱਤਰਕਾਰਾਂ ਨੂੰ ਕਿਹਾ ਵੀ ਯਾਰ 3 ਤਰ੍ਹਾਂ ਦੇ ਚੈਨਲ ਵਾਲੇ ਹੈਗੇ ਪੰਜਾਬ 'ਚ। ਇੱਕ ਸਰਕਾਰ ਦੇ ਨਾਲ ਸਲਾਹ ਨਾਲ ਚੱਲਣ ਵਾਲੇ, ਇੱਕ ਬਿਨਾਂ ਸਲਾਹ ਤੋਂ ਚੱਲਣ ਵਾਲੇ ਵੀ ਅਸੀਂ ਯਾਰ ਕੋਈ ਸਰਕਾਰ ਦੀ ਸਲਾਹ ਨਹੀਂ ਲੈਣੀ, ਅਸੀਂ ਆਪਦਾ, ਸਾਡਾ ਹੱਕ ਹੈ, ਸਾਡਾ ਫਰਜ਼ ਹੈ ਲੋਕਾਂ ਦੀ ਆਵਾਜ਼ ਬਣਨਾ, ਮੀਡੀਆ ਨੇ ਅਸੀਂ ਆਪਦਾ ਫਰਜ਼ ਪੂਰਾ ਕਰ ਰਹੇ। ਇੱਕ ਉਹ ਹੈ। ਇੱਕ ਵਿੱਚ ਵਿਚਾਲੇ ਵਾਲੇ ਹੈਗੇ ਆ, ਉਹ ਵੀ ਜੇ ਤਾਂ ਸਰਕਾਰ ਨੇ ਬਾਹਲਾ ਦਬਾਅ ਪਾਤਾ, ਡਰਾਤਾ, ਫਿਰ ਨਾ ਜਾਵਾਂਗੇ, ਜੇ ਨਾ ਦਬਾਅ ਪਾਇਆ ਫਿਰ ਇੱਧਰ ਆ ਜਾਵਾਂਗੇ, ਇੱਧਰ ਕਵਰੇਜ ਕਰਨ। ਸੋ ਜਿਹੜੇ ਕਹਿਣ ਦਾ ਭਾਵ ਉਹ ਵਿੱਚ ਵਿਚਾਲੇ ਵਾਲੇ ਹੈਗੇ ਨੇ। ਕੁਛ ਸਾਨੂੰ ਪਤਾ ਲੱਗਿਆ ਉਹਦੇ 3 ਤਰੀਕ ਵਾਲੇ ਦਿਨ ਇਹਨੇ ਡਰਾਇਆ ਵੀ ਹੈ ਕੁਛ ਚੈਨਲ ਵਾਲਿਆਂ ਨੂੰ ਵੀ ਜੇ ਤੁਸੀਂ ਗਏ ਆ ਤਾਂ ਖਬਰਦਾਰ। ਸੋ ਇਸ ਕਰਕੇ ਜਿਹੜੇ ਅਸੀਂ ਤਾਂ ਕਹਿੰਦੇ ਵੀ ਸਾਡੇ ਨਾਲ ਉਹ ਹੈ ਵੀ ਨਾ ਤਾਂ ਉਹ ਧਮਕੀ ਤੋਂ ਡਰਨ ਜਿਹੜੇ ਚੈਨਲ, ਨਾ ਕੋਈ ਸਰਕਾਰ ਨਾਲ ਸੈਟਲਮੈਂਟ ਕਰਕੇ ਪਿੱਛੇ ਹਟਣ। ਉਹ ਸਾਡੇ ਲੋਕਾਂ ਦੇ, ਨੌਜਵਾਨਾਂ ਦੇ, ਪੰਜਾਬ ਦੇ ਉਹ ਪੱਖੀ ਪੱਤਰਕਾਰ ਹੈ। ਸੋ ਜਿਨ੍ਹਾਂ ਨੇ ਉਦੋਂ, ਸਾਨੂੰ ਪਤਾ ਹੈ ਜਿਨ੍ਹਾਂ ਨੇ ਉਦੋਂ ਰੋਲ ਕੀਤਾ 3 ਤਰੀਕ ਨੂੰ, ਜਿਹੜੇ ਬਾਅਦ 'ਚ ਕਰ ਰਹੇ ਆ
ਉਹ ਸਾਨੂੰ ਕਿਹੜਾ ਲੋਕਾਂ ਨੂੰ ਕੋਈ ਭੁਲੇਖਾ ਕੋਈ। ਸੋ ਇਸ ਕਰਕੇ ਸਾਡੀ ਤਾਂ ਉਮੀਦ ਹੈਗੀ ਸਾਰਿਆਂ ਨੂੰ ਬਈ ਤੁਸੀਂ ਜਿਹੜਾ ਹੈਗਾ ਸੋਥੋਂ ਅਸੀਂ ਮਤਲਬ ਜਦੋਂ ਵੇਖ ਆਪਣਾ ਦਿੱਲੀ ਅੰਦੋਲਨ ਵੀ ਚੱਲਦਾ ਸੀਗਾ, ਗੋਦੀ ਮੀਡੀਆ ਦੇ ਕਿੰਨਾ ਚੱਲਿਆ ਵੀ ਪੰਜਾਬ 'ਚ ਕੋਈ ਤਾਂ ਸਾਰਿਆਂ ਤੋਂ ਉਮੀਦ ਕਰਦੇ ਵੀ ਕੋਈ ਗੋਦੀ ਮੀਡੀਆ ਨਾ ਬਣੇ। ਸਰਕਾਰ ਦੀਆਂ ਜਿਹੜੀਆਂ ਪੱਖ 'ਚ ਜਾਂਦੀਆਂ ਨੇ ਗੱਲਾਂ, ਜਿਵੇਂ ਹੁਣ ਚੱਲ ਜੇ ਆਗੂਆਂ ਬਾਰੇ, ਜਿਹੜੇ ਹੁਣ ਆਗੂ ਲੜ ਰਹੇ ਆ ਦਿੱਲੀ ਜਾ ਰਹੇ ਆ ਜਾਂ ਜਿਨ੍ਹਾਂ ਨੇ ਭਾਨੇ ਦੀ ਰਿਹਾਈ ਦੀ ਖਾਤਰ ਆਪਣਾ ਜ਼ੋਰ ਲਾਇਆ ਉੱਦੇ ਦਾ, ਉਹਨਾਂ ਦੇ ਖਿਲਾਫ ਹੀ ਜੇ ਤੁਸੀਂ ਸ਼ੱਕ ਖੜਾ ਕਰੀ ਜਾਓਗੇ ਮਤਲਬ ਇੱਕ ਹਿਸਾਬ ਨਾਲ ਟੇਢੇ ਢੰਗ ਨਾਲ ਉਹ ਸਰਕਾਰ ਦੀ ਮਦਦ ਹੀ ਹੋ ਜਾਂਦੀ ਹੈ। ਸੋ ਇਸ ਕਰਕੇ ਅਸੀਂ ਇਹੀ ਉਮੀਦ ਕਰਾਂਗੇ ਵੀ ਤੁਸੀਂ ਜਿਹੜਾ ਨਰੇਟਿਵ ਹੈ, ਜਿਹੜਾ ਅੱਜ ਕੱਲ੍ਹ ਵਰਤਾਂਤ ਹੈ ਜਿਹੜਾ ਸਿਰਜਣਾ, ਉਹ ਵਰਤਾਂਤ ਤੁਸੀਂ ਇਹੋ ਜਿਹਾ ਨਾ ਸਿਰਜੋ ਜਿਹੜਾ ਕਿ ਸਰਕਾਰ ਦੇ ਪੱਖ 'ਚ ਜਾਂਦਾ ਹੋਵੇ। ਸਰਕਾਰ ਦੇ ਪੱਖ 'ਚ ਤਾਂ ਫਿਰ 27 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਨੌਜਵਾਨਾਂ ਨੂੰ ਗਦਾਰ ਕਿਹਾ ਗਿਆ ਸੀ। ਸਰਕਾਰ ਦੇ ਪੱਖ 'ਚ ਤਾਂ ਫਿਰ 29 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਰਣਜੀਤ ਸਿੰਘ ਲੜ ਰਿਹਾ ਸੀ, ਆਪਦੀਆਂ ਧੀਆਂ ਭੈਣਾਂ ਨੂੰ ਬਚਾ ਰਿਹਾ ਸੀ ਉੱਥੇ ਖੜ ਕੇ, ਤੇ ਉਹਦੇ ਕੇਸ ਖਿੱਚੇ ਗਏ ਸੀ, ਉਸ ਦੀ ਦਸਤਾਰ ਲੱਥੀ ਸੀਗੀ। ਸਰਕਾਰ ਦੇ ਪੱਖ 'ਚ ਤਾਂ ਫਿਰ ਉਹ ਗੱਲਾਂ ਵੀ ਗਈਆਂ ਹੋਣੀਆਂ ਨੇ, ਸਰਕਾਰ ਦੇ ਪੱਖ 'ਚ ਤਾਂ ਉਹ ਵੀ ਗਈਆਂ ਹੋਣੀਆਂ ਨੇ ਜਦੋਂ ਕਹਿੰਦੇ ਸੀ ਕਿ 7 ਦਿਨ ਖਨੌਰੀ ਬਾਰਡਰ ਤੇ ਬੈਠ ਜਾਓ, 7 ਦਿਨ ਸ਼ੰਭੂ ਬਾਰਡਰ ਤੇ ਬੈਠ ਜਾਓ, 7 ਦਿਨ ਡੱਬ ਵਾਲੀ ਬਾਰਡਰ ਤੇ ਬੈਠ ਜਾਓ। ਨਹੀਂ ਵੇਖ ਆਪਣਾ ਮਿੱਤਰ ਬਈ ਜਿਹੜਾ ਪੜਚੋਲ ਕਰਨੀ ਹੈ, ਅਸੀਂ ਕਹਿੰਦੇ ਜੇ ਸਾਥੋਂ ਕੋਈ ਫਰਕ ਰਿਹਾ ਪੜਚੋਲ ਕਰਨਾ ਨਹੀਂ ਕੋਈ ਇਹ ਸਰਕਾਰ ਦੇ ਪੱਖ 'ਚ ਨਰੇਟਿਵ ਸਿਰਜਣਾ ਹੁੰਦਾ। ਮੰਨ ਲਓ ਜਿਵੇਂ ਉੱਥੇ ਤੁਸੀਂ ਇਹ ਮਿਸਾਲ ਦਿੱਤੀ ਹੈ 27 ਜਨਵਰੀ ਦੀ, ਉਹ ਤੁਸੀਂ ਠੀਕ ਪੜਚੋਲ ਕੀਤੀ ਹੈ ਵੀ ਯਾਰ ਨਹੀਂ ਜਿਹੜੇ ਇੱਥੇ ਆਏ ਆ ਜਿਹੜੇ ਨੌਜਵਾਨ ਉਹਨਾਂ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ। ਜੇ ਕੋਈ ਲੀਡਰ, ਅਸੀਂ ਤਾਂ ਬੋਲੇ ਨਹੀਂ ਵੈਸੇ, ਅਸੀਂ ਤਾਂ ਨਾਲ ਗਏ ਆ ਕਿਲੇ ਤੱਕਰ, ਸਾਨੂੰ ਤਾਂ ਉਹ ਸਾਡੇ ਖਿਲਾਫ ਕਾਰਵਾਈ ਵੀ ਕੀਤੀ ਹੈ ਇਹਨਾਂ ਨੇ, ਅਸੀਂ ਤਾਂ ਨੌਜਵਾਨਾਂ ਦੇ ਨਾਲ ਗਏ ਆ ਉਹ। ਪਰ ਵੀ ਜਿਹੜਿਆਂ ਨੇ ਵੀ ਤੁਸੀਂ ਕਿਹਾ ਵੀ ਜਿਹੜੇ ਵੀ ਲੀਡਰ ਬੋਲਿਆ ਤੁਸੀਂ ਉਹਦੀ ਪੜਚੋਲ ਹੋਈ ਆ, ਉਹਨੂੰ ਅਸੀਂ ਕੋਈ ਗਲਤ ਨਹੀਂ ਕਹਿੰਦੇ ਕੋਈ ਉਹ ਕੋਈ ਕਿਸੇ ਸਾਥੋਂ ਜਰ ਗਲਤੀ ਹੁੰਦੀ ਹੈ ਉਹਦੀ ਪੜਚੋਲ ਕਰੋ ਤੁਸੀਂ। ਸਾਥੋਂ ਕੋਈ ਕਿਸਾਨਾਂ ਦੇ ਉਲਟ ਗੱਲ ਹੁੰਦੀ ਹੈ, ਅਸੀਂ ਕਦੋਂ ਕਹਿੰਦੇ ਵੀ ਸਾਡੀ ਪੜਚੋਲ ਨਾ ਕਰੋ। ਅਸੀਂ ਤਾਂ ਕਹਿੰਦੇ ਵੀ ਬਿਨਾਂ ਤੱਥ ਤੋਂ ਬਿਨਾਂ ਹਜੇ ਕੋਈ ਆਈ ਨਹੀਂ ਚੀਜ਼ ਸਾਹਮਣੇ ਪਹਿਲੇ ਪੜਚੋਲ ਕਰਨ ਲੱਗ ਜਾਓ। ਜਿਵੇਂ ਹੁਣ ਆਹ ਕਰਨ ਲੱਗ ਗਏ ਵੀ ਜੋ ਵੇਖੋ ਹਜੇ ਜੇ ਤਾਂ 10 ਤਰੀਕ ਲੰਘ ਗਈ ਵੀ ਭਾਈ 10 ਤਰੀਕ ਨੂੰ ਤੁਸੀਂ ਕਿਹਾ ਸੀਗਾ ਵੀ ਰਿਹਾਈ ਹੋ ਜੂਗੀ ਤੇ ਤੁਸੀਂ ਸਾਨੂੰ ਉਠਾਇਆ ਸੀਗਾ ਉੱਦੇ 3 ਤਰੀਕ ਨੂੰ, ਉਦੋਂ ਬਾਅਦ ਕਰ ਲਓ ਵੀ ਇਹਨਾਂ ਨੇ ਗਲਤ ਕੀਤਾ, ਅਸੀਂ ਵੀ ਮੰਨ ਲਾਂਗੇ ਵੀ ਭਾਈ ਠੀਕ ਹੈ ਮੁੱਕਰ ਗਏ ਇਹ, ਅਸੀਂ ਹੁਣ ਲੋਕਾਂ ਨਾਲ ਖੜੇ ਆ, ਅਸੀਂ ਤਾਂ ਕੋਈ ਭੱਜੇ ਨਹੀਂ ਇਹ। ਪਰ ਜਦੋਂ ਹਜੇ 10 ਆਈ ਨਹੀਂ ਉਦੋਂ ਪਹਿਲੇ ਹੀ ਸ਼ੁਰੂ ਕਰ ਦਿਓ ਵੀ ਇਹ ਲੀਡਰਾਂ ਨੇ ਇਹ ਤਾਂ ਗਿੱਟਮਿੱਟ ਹੋ ਗਈ ਸਰਕਾਰ ਨਾਲ, ਇਹ ਤਾਂ ਤੁਹਾਡਾ ਅੰਦੋਲਨ ਨੂੰ ਵੇਚਤਾ, ਮਤਲਬ ਉਹਦੀ ਗੱਲ ਕਰਦੇ ਆ ਵੀ ਹਜੇ ਕੋਈ ਚੀਜ਼ ਸਾਹਮਣੇ ਨਹੀਂ ਆਈ, ਪਹਿਲੇ ਹੀ ਉਹਦੀ ਜਿਹੜਾ ਨੈਗੇਟਿਵ ਪ੍ਰੋਪੇਗੈਂਡਾ ਹੋ ਜੇ, ਮਤਲਬ ਉਹ ਅਸੀਂ ਚਾਹੁੰਦੇ ਹਾਂ। ਭਾਨਾ ਸਿੱਧੂ ਨੂੰ ਛੱਡ ਰਹੀ ਆ ਪ੍ਰਸ਼ਾਸਨ ਜਾਂ ਨਹੀਂ ਛੱਡ ਰਿਹਾ, ਕਿੱਥੇ ਇਹ ਗੱਲ ਖੜੀ ਹੈਗੀ? ਜਿਹੜੀ ਮੀਟਿੰਗ ਹੋਈ ਆ ਤੁਹਾਡੇ ਨਾਲ, ਕੇਂਦਰ ਦੀ ਮੀਟਿੰਗ ਵੀ ਹੋ ਗਈ ਆ ਇਸ ਤੋਂ ਪਹਿਲਾਂ, ਕੇਂਦਰ ਇਹ ਵੀ ਸੁਣਨ ਦੇ ਵਿੱਚ ਆਇਆ ਕਿ MSP ਤੱਕ ਜਾਂ ਜਿਹੜੇ ਲਖੀਮਪੁਰ ਖੀਰੀ ਵਾਲੇ ਨੇ ਉਹਨਾਂ ਤੇ ਚਰਚਾ ਕਰ ਰਹੀ ਹੈਗੀ, ਜਿਹੜਾ ਤੁਸੀਂ ਮੁੱਦਾ ਲੈ ਕੇ ਚੱਲੇ ਹੋ। ਭਾਨਾ ਸਿੱਧੂ ਵਾਲਾ ਜਿਹੜਾ ਮਾਮਲਾ ਉਹ ਕਿੱਥੇ ਜੇ ਖੜਾ ਵਾ? ਦੇਖੋ ਜੀ, ਦੋਨੇ ਚੀਜ਼ਾਂ ਨੂੰ ਰਲ ਗੱਡ ਨਹੀਂ ਆਪਾਂ ਕਰਨਾ ਚਾਹੀਦੇ। ਉਹ ਜਿਹੜਾ ਹੈਗਾ ਦਿੱਲੀ ਅੰਦੋਲਨ ਵਾਲਾ, ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਤੇ, ਜਿਹਦੇ ਨਾਲ ਮੰਤਰੀਆਂ ਦੀ, ਦਿੱਲੀ ਦੇ ਮੰਤਰੀਆਂ ਦੇ ਵਾਪਸ ਨਾਲ ਮੀਟਿੰਗ ਹੋਈ ਹੈ। ਭਗਵੰਤ ਦੇ ਦਿਨ ਸੀਗਾ ਭਾਨਾ ਸਿੱਧੂ ਦੀ ਰਾਈ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈਗੀ ਆ, ਕੀ ਕਹਿਣਾ ਚਾਹੁੰਦੇ? ਲੰਮੀ ਚੌੜੀ ਗੱਲਬਾਤ ਹੋਈ ਹੈ, ਸਾਰੇ ਆਗੂ ਸਾਹਿਬਾਨ ਖੜੇ ਆ, ਅਸੀਂ ਆਥਣ ਤੱਕ ਉਡੀਕ ਰਹੇ ਹਾਂ ਕਿਉਂਕਿ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ ਰਿਹਾਈ ਵਾਲਾ, ਬਿਨਾਂ ਸ਼ਰਤ ਰਿਹਾਈ ਵਾਲੀ ਗੱਲ ਆ। ਸੋ ਇਹ ਆਥਣ ਤੱਕ ਕੀ ਕਰਦੇ ਨੇ ਇਹ ਪ੍ਰਸ਼ਾਸਨ ਨੇ ਦੇਖਣਾ, ਆਥਣ ਤੱਕ ਸਾਡਾ ਉਡੀਕਣਾ। ਉਦੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਅਸੀਂ ਮੁਨਾਸਬ ਨਹੀਂ ਸਮਝਦੇ ਕਿਉਂਕਿ 10 ਤਰੀਕ ਹਾਲੇ ਲੰਘੀ ਨਹੀਂ, ਹਾਲੇ 12 ਵਜੇ ਤੱਕ ਦਾ ਸਮਾਂ ਹੈਗਾ, ਉਡੀਕਦੇ ਆ, ਨਹੀਂ ਅਗਲਾ ਪ੍ਰੋਗਰਾਮ ਅਸੀਂ ਦੁਬਾਰਾ ਫਿਰ ਦੱਸ ਦਿਆਂਗੇ। ਹੁਣ ਕੋਈ ਫੈਸਲਾ ਹੋਇਆ ਜੀ ਇੱਥੇ? ਨਹੀਂ ਹਲੇ ਫਿਲਹਾਲ ਇੱਥੇ ਰੱਖਣ ਦਾ ਕੋਈ ਖਾਸ ਵਜ੍ਹਾ ਸੀ ਕਿ ਜਿਵੇਂ ਕਈ ਕਹਿ ਰਹੇ ਵੀ ਉੱਥੇ ਰੱਖਣੀ ਜਾਂ ਬਰਨਾਲੇ ਸਾਈਡ? ਚਲੋ ਇਹ ਤਾਂ ਪ੍ਰਸ਼ਾਸਨ ਦਾ ਹੁੰਦਾ ਹੀ ਆ ਨਾ, ਇੱਥੇ ਆ ਜਾਓ ਜੀ, ਉੱਥੇ ਆ ਜਾਓ ਜੀ, ਮੀਟਿੰਗਾਂ ਕਰਨੀਆਂ ਜੀ, ਕਈ ਮੀਟਿੰਗਾਂ ਹੋ ਗਈਆਂ। ਇਹ ਤਾਂ ਉਹਦੇ ਵਿੱਚ ਸਾਡਾ ਸੀਗਾ ਪ੍ਰੋਗਰਾਮ ਜਿਹੜਾ ਅਸੀਂ ਇੱਥੇ ਫੂਲ ਦਾ ਕੀਤਾ। ਸਾਨੂੰ ਜਿਹੜੇ ਜਿਵੇਂ ਤੁਹਾਨੂੰ ਪਤਾ ਹੈ ਕਿ 13 ਫਰਵਰੀ ਵਾਲੇ 'ਚ ਅਸੀਂ ਸਾਰੇ ਰੁੱਝੇ ਹੋਏ ਹਾਂ। ਸਰਜੀਤ ਫੂਲ ਜੀ ਦਾ ਇਹ ਪਿੰਡ ਸੀਗਾ, ਮੈਂ ਵੀ ਇੱਧਰ, ਅਸੀਂ ਨੇੜੇ ਤੇੜੇ ਸੀਗੇ। ਰੁਲਦੂ ਸਿੰਘ ਨੂੰ ਵੀ ਅਸੀਂ ਬੇਨਤੀ ਕੀਤੀ, ਇੱਧਰੋਂ ਮਾਨਸਾ ਤੋਂ ਇੱਧਰ ਆਏ ਨੇ, ਅਸੀਂ ਕੀਤਾ ਸੈੱਟ ਇੱਥੇ ਕਿ ਬਰਨਾਲੇ ਸਾਨੂੰ ਜਾਣਾ ਜਿਹੜਾ ਸਮਾਂ ਜ਼ਿਆਦਾ ਲੱਗਣਾ, ਇੱਥੇ ਫੂਲ ਅਸੀਂ ਕੀਤਾ। ਕਿਹੜੇ ਅਧਿਕਾਰੀ ਇੱਥੇ ਪਹੁੰਚੇ? ਮੰਗ ਤਾਂ ਕੋਈ ਹੈ ਹੀ ਨਹੀਂ, ਮੰਗ ਉਹੀ ਆ ਰਿਹਾ ਕਰਨ ਦੀ ਇਕੱਲੀ? ਨਹੀਂ ਜੀ, 3 ਮੰਗਾਂ ਜੀ। ਪਹਿਲੀ ਰਿਹਾ ਕਰਨ ਵਾਲੀ, ਦੂਜੀ ਜਿਹੜੀ ਹੈਗੀ ਹੈ ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਦੀ ਗ੍ਰਿਫਤਾਰੀ ਕੀਤੀ ਹੈ ਉਹ ਸਾਰੇ ਦੇ ਸਾਰੇ ਰਿਲੀਜ਼ ਕਰਨ ਵਾਲੀ 3 ਤਰੀਕ ਨੂੰ। ਤੀਜੀ ਜੋ ਉੱਥੇ ਨੁਕਸਾਨ ਕੀਤਾ, ਕੋਈ ਵਹੀਕਲ ਭੰਨਿਆ, ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੀ, ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨ ਦੀ। ਇਹ 3 ਮੰਗਾਂ ਤੇ ਲਿਖਤੀ ਸਮਝੌਤਾ ਹੋਇਆ, ਸਾਈਨ ਹੋਇਆ ਦੋਨੇ ਤਰ੍ਹਾਂ ਦੇ। ਤਿੰਨੇ ਹੀ ਮੰਗਾਂ ਹੁਣ ਹੈਗੀ ਵੀ ਜੇ 3 ਮੰਗਾਂ ਦਾ ਨਿਪਟਾਰਾ ਆਥਣ ਤੱਕ ਹੋ ਜਾਂਦਾ, ਅਸੀਂ ਆਥਣ ਤੱਕ ਵੇਟ ਕਰਾਂਗੇ ਸ਼ਾਮ ਤੱਕ, ਫਿਰ ਓਕੇ ਆ। ਜੇ ਨਿਪਟਾਰਾ 3 ਦਾ ਨਹੀਂ ਹੁੰਦਾ ਕੋਈ, ਫਿਰ ਗਾਹਾਂ ਜਿਹੜਾ ਅਸੀਂ ਦੁਬਾਰੇ ਬੈਠ ਕੇ ਫਿਰ ਗਾਹਾਂ
ਕਰਾਂਗੇ। ਤਿੰਨੇ ਜ਼ਰੂਰੀ ਹੈ ਵੀ ਇੱਕ ਅੱਧੀ ਮੰਗਣ ਲਈ ਤਾਂ ਵੀ ਕੋਈ ਨਹੀਂ ਚੱਲਦਾ। ਨਹੀਂ ਜੀ ਕੋਈ ਤਿੰਨੇ ਜ਼ਰੂਰੀ। ਇਹ ਕਿਹੜੇ ਜੀ ਇੰਨਾ ਟਾਈਮ ਤਿੰਨੇ ਜੀ ਇੰਨਾ ਟਾਈਮ ਕਿਉਂ ਲੈ ਰਿਹਾ ਪ੍ਰਸ਼ਾਸਨ ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ? ਤਿੰਨਾਂ ਦੇ ਪੁੱਛਦੇ ਹੋ ਤੁਸੀਂ? ਤਿੰਨਾਂ ਦਾ ਮੈਂ ਦੱਸਦਾ। ਪਹਿਲਾਂ ਤਾਂ ਹੈਗਾ ਵੀ ਅੱਜ 10 ਤਰੀਕ ਨੂੰ ਉਹਦੀ ਰਿਹਾਈ ਹੋਵੇ। ਦੂਜੀ ਸੈਕੰਡ ਹੈਗੀ ਹੈ ਵੀ ਜਿਹੜੇ ਉਸ ਦਿਨ 3 ਤਰੀਕ ਨੂੰ ਕੋਈ ਜੇ ਨਵਾਂ ਪਰਚਾ ਪਾਇਆ ਕੋਈ ਜਾਂ ਕੋਈ ਬੰਦੇ ਅਰੈਸਟ ਕੀਤੇ ਆ ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ। ਤੇ ਤੀਜਾ ਜਿਹੜਾ ਹੈਗਾ ਜਿਹੜਾ ਨੁਕਸਾਨ ਕਿ ਉਹ ਹੋਇਆ ਕਿਸੇ ਦਾ ਵੀ, ਕਿਸੇ ਵਹੀਕਲ ਦਾ ਨੁਕਸਾਨ ਹੋਇਆ, ਕਿਸੇ ਕੈਮਰੇ ਦਾ ਨੁਕਸਾਨ ਹੋਇਆ, ਉਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ। ਇਹ 3 ਮੰਗਾਂ ਸਰ ਜੀ ਤੁਸੀਂ ਪ੍ਰਸ਼ਨ ਕਰਿਆ ਪ੍ਰਸ਼ਾਸਨ ਨੂੰ ਵੀ ਜਦੋਂ ਲਿਖਤੀ ਹੋ ਗਿਆ ਸੀ ਫਿਰ ਅੱਜ ਵਾਲੀ ਮੀਟਿੰਗ ਦਾ ਕਰਦੇ ਜੀ ਟੋਕਨ ਗੱਲ ਬੰਦਾ ਸੀ? ਮੈਂ ਕਰਦਾ। ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਸਾਡੀ ਚੌਥੀ ਮੀਟਿੰਗ ਹੈ। 2 ਤਾਂ ਉਦੋਂ ਪਹਿਲਾਂ ਹੀ ਹੋ ਗਈ ਸੀ ਬਰਨਾਲੇ, ਇੱਕ ਦਿਨ ਪਹਿਲਾਂ ਹੋ ਗਈ, ਦੂਜੇ ਦਿਨ ਮੀਟਿੰਗ ਹੋਈ। ਫਿਰ ਲੱਖਾ ਜੀ ਨਾਲ ਉੱਥੇ ਦੇਖਿਆ 3 ਤਰੀਕ ਨੂੰ ਉੱਥੇ ਮੀਟਿੰਗ ਵੱਡੀ ਮੀਟਿੰਗ ਹੋਈ ਹੈ ਜੀ ਕਿਸੇ ਲੋਕਾਂ ਦੇ ਇਕੱਠ 'ਚ। ਅੱਜ ਚੌਥੀ ਮੀਟਿੰਗ ਹੈ। ਮੈਂ ਆਸ ਰੱਖਦਾ ਵੀ ਇਹਦੇ ਚੰਗੇ ਨਤੀਜੇ ਨਿਕਲਣਗੇ। ਮੈਂ ਆਪਦੇ ਵੱਲੋਂ ਪ੍ਰਸ਼ਾਸਨ ਨੇ ਅੱਜ ਭਰੋਸਾ ਚੰਗੇ ਮੇਰੀ ਗੱਲ ਮੈਂ ਕੁਛ ਨਹੀਂ ਕਹਿਣਾ, ਚੰਗੇ ਨਤੀਜੇ ਨਿਕਲਣਗੇ, ਚੰਗੇ ਸੋਚਿਆ ਜਾਊਗਾ, ਚੰਗਾ ਵੀ ਹੋਊਗਾ। ਨਹੀਂ ਪ੍ਰਸ਼ਾਸਨ ਨੂੰ ਤੁਸੀਂ ਇਹ ਸਵਾਲ ਤਾਂ ਕੀਤਾ ਹੋਊਗਾ ਜਦੋਂ ਉੱਥੇ ਲਿਖਤੀ ਨਿਬੜ ਗਿਆ ਸੀ ਤਾਂ ਅੱਜ ਵਾਲੀ ਮੀਟਿੰਗ ਦਾ ਕੀ ਤੁਕ ਹੈ? ਦੇਖੋ ਜੋ ਅੰਦਰ ਤਾਂ ਲਾਂਬੋ ਲਾਂਬੀ ਹੁੰਦੇ ਹੀ ਹੁੰਦੇ ਆ, ਸਾਰਾ ਕੁਝ ਹੀ ਹੁੰਦਾ ਹੁੰਦਾ ਹੈਗਾ। ਉਹ ਗਿਲਾ ਵੀ ਰੱਖਦੇ ਹੁੰਦੇ ਆ, ਸਾਰਾ ਕੁਝ ਰੱਖਿਆ ਕਰਦੇ ਆ। ਮੇਰਾ ਕਹਿਣ ਦਾ ਮਤਲਬ ਚੰਗੇ ਨਤੀਜੇ ਨਿਕਲਣਗੇ। ਜੇ ਨਾ ਮੰਨੇ ਜੀ ਫਿਰ ਅਸੀਂ ਕਿਹੜਾ ਮੱਕੀ ਗੁੱਡਣੀ ਹੈ? ਇਸੇ ਕੰਮ ਤੇ ਆ ਅਸੀਂ ਕਿਤੇ ਨਾ ਸਾਰੇ ਖੜੇ ਆ ਇਸੇ ਕੰਮ ਤੇ ਅਸੀਂ ਵੀ ਜੇ ਪ੍ਰਸ਼ਾਸਨ ਨੇ 13 ਨੂੰ ਉਧਰ ਵੀ ਸੰਘਰਸ਼ ਚੱਲਣਾ ਦਿੱਲੀ ਕੋਈ ਗੱਲ ਨਹੀਂ, ਅਸੀਂ 16 ਨੂੰ ਬੰਦ ਵੀ ਕਰ ਰਹੇ ਹਾਂ। ਮੇਰੀ ਗੱਲ ਸੁਣ ਕੇ 18 ਨੂੰ ਸਾਡੀ ਫੇਰ ਮੀਟਿੰਗ ਹੈ ਸਾਡੇ ਮੋਰਚੇ ਦੀ। ਤੇ ਅਸੀਂ ਕਿਹੜਾ ਕਰੇ ਬੈਠੇ ਇਸੇ ਕੰਮ ਤੇ ਕੋਈ ਫਰਕ ਨਾ। ਲੋਕ ਸਾਡੇ ਨਾਲ ਨੇ, ਨੌਜਵਾਨ ਸਾਡੇ ਨਾਲ ਨੇ, ਨੌਜਵਾਨੀ ਹੈਗੀ ਤੁਹਾਨੂੰ ਹੈ। ਬੇਨਤੀ ਆ ਏਜੰਡੇ ਨਾ ਚਲਾਓ। ਸ਼ਾਸ਼ਾਂ ਤਹਿਤ ਇਹ ਪੱਤਰਕਾਰੀ ਨਹੀਂ ਹੁੰਦੀ, ਠੀਕ ਆ ਨਾ। ਬਹੁਤ ਬੰਦਿਆਂ ਨੇ ਏਜੰਡੇ ਚ ਲਾਏ ਮਿੱਥ ਕੇ, ਉਹ ਤਾਂ ਜੀ ਐ ਹੋ ਜਾਊਗਾ ਜੀ, ਸ਼ੱਕੀ ਆ ਜੀ। ਅਸੀਂ ਬੋਲੇ ਕੁਛ 10 ਤਾਂ ਇੱਕੋ ਯਾਰ, ਅਸੀਂ ਭੱਜ ਗਏ, ਅਸੀਂ ਵੀ ਖੜੇ ਆ, ਲੜਾਂਗੇ, ਠੀਕ ਆ ਨਾ। ਬਾਕੀ ਕੱਲਾ ਭਾਨੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ। ਭਾਨੇ ਨੂੰ ਪਰਚੇ ਰੱਦ ਕਰਾਉਣ ਦਾ ਵੀ ਹੈ। ਤਲਵਾਰੋਂ ਵੀ ਲਮਕੀ ਗਈ, ਫਿਰ ਗੱਲ ਤਾਂ ਉੱਥੇ ਖੜੀ ਹੈ ਨਾ। ਗਾਹਾਂ ਪਰਚੇ ਰੱਦ ਕਰਾ ਕੇ ਉਹਦੀ ਕੈਂਸਲੇਸ਼ਨ ਭਰ ਕੇ ਉਹ ਕੋਰਟ 'ਚ ਕਿਵੇਂ ਲਿਜਾਣੇ ਆ, ਉੱਥੋਂ ਰੱਦ ਕਰਾਉਣੇ ਆ। ਗੱਲ ਉੱਥੋਂ ਤੱਕ ਖੜੀ ਆ, ਅਸੀਂ ਉੱਥੋਂ ਤੱਕ ਖੜੇ ਆ। ਕਿਹੜੇ ਅਧਿਕਾਰੀਆਂ ਨਾਲ ਗੱਲ ਹੋਈ? ਕਿਹੜੇ ਅਧਿਕਾਰੀ, ਪੁਲਿਸ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਮੀਟਿੰਗ? ਇੱਥੇ ਤਾਂ ਐਸਐਸਪੀ ਬਠਿੰਡਾ, ਐਸਪੀ ਬਠਿੰਡਾ। ਬਈ ਜੀ ਇੱਕ ਜਿਹੜਾ ਬੜਵਾਰ ਟੋਲ ਪਲਾਜ਼ੇ ਵਾਲੇ ਮਾਮਲੇ ਨੂੰ ਲੈ ਕੇ ਧਨੌਲੇ ਹੀ ਪਰਚਾ ਹੋਇਆ ਸੀਗਾ, ਉਸ ਤੋਂ ਬਾਅਦ ਤੁਹਾਡੀ ਪ੍ਰੈਸ ਕਾਨਫਰੰਸ ਵੀ ਹੁੰਦੀ ਆ, ਉਹਦੇ ਤੇ ਕੋਈ ਗੱਲਬਾਤ ਹੋਈ? ਉਹੀ ਆ ਗੱਲ, ਖਾਰਜ ਹੋਊਗਾ ਉਹ। ਖਾਰਜ ਜਿੰਨਾ ਚਿਰ ਨਹੀਂ ਹੁੰਦਾ ਉਹਨਾਂ ਚਿਰ ਕੋਈ ਨਿਬੇੜਾ ਨਹੀਂ ਹੋਊਗਾ ਜੀ। ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ 3 ਤਰੀਕ ਨੂੰ ਵੀ ਪਰਚਾ ਹੋਇਆ ਉਹ ਵੀ ਵਿੱਚੇ ਹੀ ਆ ਇਹਦੇ, ਉਹ ਐ ਨਹੀਂ ਵੀ ਪਾਸੇ ਆ ਉਹ। ਬਾਕੀ ਜਿਹੜਾ ਜਿਵੇਂ ਏਜੰਡਾ ਚਲਾਉਣ ਵਾਲੀ ਲੱਖੇ ਨੇ ਗੱਲ ਕੀਤੀ ਹੈ ਵੀ ਜਿਹੜਾ ਇਹ ਜਾਂ ਵੀ ਜੀ ਇਹ ਫਲਾਨਾ ਬੰਦਾ ਕਿਵੇਂ ਪਹੁੰਚ ਗਿਆ, ਸਰਜੀਤ ਕਿਵੇਂ ਪਹੁੰਚ ਗਿਆ, ਲੱਖਾ ਕਿਵੇਂ ਪਹੁੰਚ ਗਿਆ, ਬਾਕੀ ਨਹੀਂ ਪਹੁੰਚ ਸਕੇ। ਇਹ ਕੋਈ ਮੈਨੂੰ ਲੱਗਦਾ ਵੀ ਸ਼ੱਕ ਖੜਾ ਕਰਨਾ ਵੀ ਦਾ ਭਾਵ ਫਿਰ ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਗਏ। ਅਸੀਂ ਤਾਂ ਭਾਵ ਮੈਂ ਗਿਆ, ਕਾਕਾ ਕੋਰੜਾ ਗਿਆ, ਲੱਖਾ ਗਿਆ, ਉਧਰ ਆਪਣਾ ਜਸਵਿੰਦਰ ਲੌਂਗੋਵਾਲ ਗਿਆ। ਮਤਲਬ ਜੇ ਕੋਈ ਜਾਵੜੇ ਆਪਣੀ ਹਿੰਮਤ ਨਾਲ ਆਪਣੀ ਚੌਕਸੀ ਨਾਲ ਜਾਵੜਿਆ, ਪਾਸੇ ਆਸੇ ਦੀ ਹੋ ਕੇ ਜਾਵੜਿਆ, ਫਿਰ ਉਹਨੂੰ ਐ ਨਾ ਤਾਂ ਬਣਾਓ ਨਾ ਵੀ ਉਹ ਸਰਕਾਰ ਨਾਲ ਮਿਲਿਆ ਹੋਇਆ ਉਹ। ਸੋ ਇਹੋ ਜਿਹਾ ਮੈਨੂੰ ਲੱਗਦਾ ਵੀ ਜੇ ਮੀਡੀਆ 'ਚ ਚੱਲਦਾ ਹੈ ਉਹਦਾ ਨੁਕਸਾਨ ਹੁੰਦਾ, ਉਹਦਾ ਪਬਲਿਕ ਨੂੰ ਨੁਕਸਾਨ ਹੁੰਦਾ ਉਹਦਾ। ਸਾਡੀ ਬੇਨਤੀ ਹੈ ਕਿੰਨੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਅੱਜ ਸ਼ਾਮ 12 ਵਜੇ ਤੱਕ ਨੂੰ? ਵੇਖੋ ਜੀ 10 ਤਰੀਕ ਜਿਹੜੀ ਖਤਮ ਹੋਊਗੀ ਰਾਤ ਦੇ 12 ਵਜੇ ਖਤਮ ਹੁੰਦੀ ਹੈ। ਜੇ 12 ਵਜੇ ਨੂੰ ਰਿਹਾਈ ਹੋਊਗੀ ਤਾਂ ਸਮਝੌਤਾ ਲਾਗੂ ਹੋ ਗਿਆ। ਜੇ ਰਾਤ ਦੇ 12 ਵਜੇ ਤੱਕ ਰਿਹਾਈ ਨਹੀਂ ਹੁੰਦੀ ਫਿਰ ਸਮਝੌਤੇ ਤੋਂ ਭੱਜ ਗਏ। ਠੀਕ ਹੈ, ਥੈਂਕ ਯੂ। ਪੰਜਾਬ ਦਾ ਅੱਜ ਅਹਿਮ ਮੁੱਦਾ ਬਣਿਆ ਹੋਇਆ ਭਾਨਾ ਸਿੱਧੂ। ਪੰਜਾਬ ਦੇ ਵਿੱਚੋਂ ਭਾਨਾ ਸਿੱਧੂ ਨੂੰ ਚੁੱਕਿਆ ਜਾਂਦਾ ਤੇ ਵੱਡਾ ਇਕੱਠ ਹੁੰਦਾ, ਕਲੈਸ਼ ਹੁੰਦਾ ਤੇ ਉਸ ਤੋਂ ਬਾਅਦ 18 ਬੰਦਿਆਂ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ। ਤੇ ਅੱਜ ਜਾਣੀ ਕਿ 10 ਤਰੀਕ ਨੂੰ ਭਾਨਾ ਸਿੰਘ ਸਿੱਧੂ ਨੂੰ ਛੱਡਣ ਦੀ ਜਿਹੜੀ ਕਿ ਲਿਖਤੀ ਰੂਪ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਨਾਲ ਪ੍ਰਸ਼ਾਸਨ ਨੇ ਗੱਲਬਾਤ ਕੀਤੀ ਸੀ। ਸਾਡੇ ਨਾਲ ਕਾਕਾ ਸਿੰਘ ਕੋਰੜਾ ਸਿੱਧੂਪੁਰ ਤੋਂ ਮੌਜੂਦ ਨੇ, ਉਸ ਦਿਨ ਵੀ ਵਿੱਚ ਸ਼ਾਮਲ ਸੀ ਤੇ ਅੱਜ ਵਾਲੀ ਮੀਟਿੰਗ ਦੇ ਵਿੱਚ ਵੀ ਸ਼ਾਮਲ ਨੇ। ਕੋਰੜਾ ਸਾਹਿਬ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਤੁਹਾਡੇ ਵੀ ਚੈਨਲ ਦਾ ਕਿ ਲਗਾਤਾਰ ਤੁਹਾਨੂੰ ਸਾਰੀ ਗੱਲ ਦਾ ਪਤਾ ਹੈ। ਤੁਸੀਂ ਮੈਨੂੰ ਲੱਗਦਾ ਵੀ ਪਿੰਡ ਕੋਟਦੋਨਾ ਦੇ ਵਿੱਚੋਂ ਹੀ ਜਿੰਨੇ ਆਪਾਂ ਪ੍ਰੋਗਰਾਮ ਦਿੱਤੇ ਆ, 2 ਪ੍ਰੋਗਰਾਮ ਹੋ ਚੁੱਕੇ ਆ ਭਾਨਾ ਸਿੱਧੂ ਦੇ ਹੱਕ ਦੇ ਵਿੱਚ। ਜਿਹੜੇ ਪੰਜਾਬ ਦੇ ਲੋਕ ਗਏ ਨੇ ਉਹ ਸਾਰਾ ਤੁਹਾਨੂੰ ਪਤਾ ਹੈ। ਆਪਣਾ ਕੋਟਦੋਨਾ ਦੇ ਵਿੱਚ ਇੱਕ ਮੀਟਿੰਗ ਹੋ ਗਈ ਸੀ, ਸਾਰੀਆਂ ਫੋਰਮਾਂ ਦੇ ਜਿਹੜੇ ਉੱਥੇ ਪਹੁੰਚੇ ਸੀ, ਪਿੰਡ ਦੀ ਪੰਚਾਇਤ ਦੀ, ਉਹਦੇ ਪਰਿਵਾਰ ਦੀ। ਉੱਥੇ ਇੱਕ ਐਲਾਨ ਕੀਤਾ ਸੀ ਕਿ ਅਸੀਂ 5 ਤਰੀਕ ਨੂੰ ਸੰਗਰੂਰ ਦੇ ਵਿੱਚ ਉਹਦੀ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ। ਪਰ ਉਹਦੇ ਜਿਹੜੇ ਭਾਨਾ ਸਿੱਧੂ ਦੇ ਪਰਚੇ ਸੀ ਉਹ 3 ਸੀਗੇ, ਚੌਥੇ ਬਾਰੇ ਸਾਨੂੰ ਨਹੀਂ ਸੀ ਜਾਣਕਾਰੀ। ਜਦੋਂ ਅੱਜ ਸ਼ਾਮ ਨੂੰ ਸਾਰੇ ਲੀਡਰ ਘਰੇ ਆਏ ਆ, ਵਰਕਰ ਲੋਕ ਗਏ ਨੇ, ਲੋਕਾਂ ਦੇ ਵਿੱਚ ਇਹ ਰੋਸ ਹੋਇਆ ਕਿ ਇਹ ਬੜਾ ਇਕੱਠ ਦਾ ਅਸਰ ਦੂਜੇ ਲੁੱਟ ਹੋਇਆ। ਛੱਡਣਾ ਤਾਂ ਭਾਨਾ ਸਿੱਧੂ ਨੂੰ ਰਿਹਾ ਕਰਨਾ ਚਾਹੀਦਾ ਸੀ, ਉਲਟਾ ਉਹ 'ਤੇ ਪਰਚਾ ਹੋ ਗਿਆ।
ਤਾਂ ਉਹਦੀ ਅਸੀਂ ਦੁਬਾਰਾ ਫਿਰ ਮੀਟਿੰਗ ਕਰਕੇ ਫੈਸਲਾ ਕੀਤਾ ਕਿ ਇਹਨੂੰ ਫੌਰੀ ਇਹਨੂੰ ਜਿਹੜੀ 5 ਵਾਲੀ ਆ ਉਹਨੂੰ 3 ਕੀਤਾ ਜਾਵੇ। ਉਹ ਅਸੀਂ 3 ਦੀ ਡੇਟ ਦਾ ਐਲਾਨ ਕੀਤਾ। 3 ਦੀ ਤੁਹਾਨੂੰ ਸਾਰਾ ਹੀ ਪਤਾ ਵੀ ਜਿਹੜੇ ਸਰਕਾਰ ਨੇ ਪੂਰਾ ਜ਼ੋਰ ਲਾਇਆ ਰੋਕਣ ਦਾ, ਸ਼ਾਮ ਤੱਕ ਵੀ ਕੋਈ ਕਿਸਾਨ ਜਾਂ ਕੋਈ ਵਰਕਰ ਜਾਂ ਕੋਈ ਨੌਜਵਾਨ ਜਿਹੜਾ ਉਹਦੀ ਹਮਾਇਤ ਤੇ ਜਾਂਦਾ ਭਾਨਾ ਸੁਦੀ ਸੰਗਰੂਰ ਨਾ ਪਹੁੰਚ ਸਕੇ। ਪਰ ਲੋਕ ਰੋਕਾਂ ਜਿੰਨੀਆਂ ਵੀ ਇਹਨਾਂ ਨੇ ਲਾਈਆਂ ਤੋੜ ਕੇ ਲੋਕ ਕਣਕਾਂ ਵਿੱਚ ਦੀ, ਸੋਇਆਂ ਕੱਸੀਆਂ ਦੇ ਵਿੱਚ ਦੀ ਹੁੰਦੇ ਹੋਏ ਆਪਦੇ ਵਹੀਕਲ ਭੰਨ ਤੋੜ ਕਰਵਾ ਕੇ ਜਾਣੇ ਸੰਗਰੂਰ ਦੇ ਮੁੱਖ ਮੰਤਰੀ ਦੀ ਕੋਠੇ ਤੇ ਜਿਹੜਾ ਘਰਾਓ ਦੇ ਪ੍ਰੋਗਰਾਮ 'ਚ ਸਫਲ ਹੋਏ, ਪ੍ਰੋਗਰਾਮ ਕਰਨ 'ਚ ਕਾਮਯਾਬ ਰਹੇ। ਉਹਦੇ ਇੱਕ ਸ਼ਾਮ ਨੂੰ ਸਾਡੇ ਕੋਲ ਜਿਹੜਾ ਸਮਝੌਤੇ ਦੀ ਗੱਲ ਕੀਤੀ ਤੁਸੀਂ, ਉਹਦੇ ਇੱਕ ਸਮਝੌਤਾ ਹੋਇਆ ਸੀਗਾ ਕਿ ਜਿੰਨੇ ਉਹਤੇ ਪਰਚੇ ਆ ਜਾਣੇ ਬਿਨਾਂ ਸ਼ਰਤ ਰਿਹਾ ਵਾਲੀ ਗੱਲ, ਅਸੀਂ ਉਹਨੂੰ ਕਿਹਾ ਸੀ ਵੀ ਅਸੀਂ ਕੋਈ ਉਹ ਨਹੀਂ ਕਰਨਾ, ਸਾਨੂੰ ਬੰਦੇ 10 ਤਰੀਕ ਨੂੰ ਆਉਣਾ ਚਾਹੀਦਾ ਬਾਹਰ। ਇਹ ਅੱਜ ਉਹੀ ਜਿਹੜੀ ਸਾਡੀ ਮੁੜ ਕੇ ਅੱਜ ਫੂਲ ਦੇ ਰਾਮਪੁਰਾ ਫੂਲ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ, SSP ਜਿਹੜਾ ਗਿੱਲ ਆਪਣਾ ਬਠਿੰਡੇ ਦਾ, ਉਹਨੇ ਜ਼ਿੰਮੇਵਾਰੀ ਲੈਤੀ ਆ ਕਿ ਹੁਣ ਤੁਹਾਨੂੰ ਤਾਹਾਂ ਕਿਸੇ ਹੋਰ ਉੱਚ ਅਧਿਕਾਰੀ ਨਾਲ ਗੱਲ ਲੋੜ ਨਹੀਂ ਕਰਨੀ, ਮੈਂ ਜ਼ਿੰਮੇਵਾਰੀ ਲੈਣਾ। ਅਸੀਂ ਆਖਿਆ ਵੀ ਜ਼ਿੰਮੇਵਾਰੀ ਤਾਂ ਲੈਣੀ, ਕੋਈ ਲੋੜ ਹੀ ਨਹੀਂ, ਤੁਹਾਡੇ ਸਾਈਨ ਹੋਇਆ ਸਾਡੇ ਸਾਈਨ ਹੋਇਆ। ਮੈਂ ਤਾਂ ਇੱਥੋਂ ਤੱਕ ਸ਼ਬਦ ਕਹੇ ਅੰਦਰ ਕਿ ਸਾਡੇ ਤੁਸੀਂ ਕੋਰੇ ਤੇ ਕਰਵਾ ਲੇ ਯਾਰ, ਉਹਨੂੰ ਅਮਲ ਦੇ ਵਿੱਚ ਲਿਆਓ। ਤਾਂ 10 ਤਰੀਕ ਤੱਕ ਦਾ ਉਹਨਾਂ ਨੇ ਸਾਨੂੰ ਹੁਣ 12 ਵਜੇ ਤੱਕ ਦਾ 11 ਵਜੇ ਤੱਕ ਦਾ ਸਮਾਂ ਦਿੱਤਾ ਕਿ ਕੱਲ੍ਹ ਨੂੰ ਐਤਵਾਰ ਹੈ, ਛੁੱਟੀਆਂ ਹੈ, ਇਹ ਉਹਨਾਂ ਨੇ ਆਪਦਾ ਜਿਹੜਾ ਸਮਾਂ ਲੱਗਿਆ 2-2.5 ਘੰਟੇ ਲੱਗਿਆ। ਇਸ ਕਰਕੇ ਅਸੀਂ ਆਖਿਆ ਵੀ ਦੇਖੋ ਜਦੋਂ ਸਰਕਾਰ ਛੱਡਣ ਤੇ ਆ ਜਾਏ ਉਹ ਐਤਵਾਰ ਨੂੰ ਵੀ ਛੱਡ ਦਿੰਦੀ ਹੁੰਦੀ ਹੈ, ਕੋਈ ਰੌਲਾ ਨਹੀਂਗਾ। ਤੁਸੀਂ ਇਹਨੇ ਸਾਰੇ ਜੱਜਾਂ ਤੋਂ ਜਿਹੜੇ ਸਾਈਨ ਕਰਵਾਉਣੇ ਸਾਰਾ ਕੁਛ ਇਹਨਾਂ ਦੇ ਘਰ ਤੁਹਾਡੇ ਕੋਲੇ ਆ। ਉਹ ਹੁਣ ਗਏ ਨੇ ਸਾਡੇ ਨਾਲ ਗੱਲਬਾਤ ਕਰਕੇ, ਮੈਨੂੰ ਇਹ ਲੱਗਦਾ ਵੀ ਵਧੀਆ ਮਾਹੌਲ ਦੇ ਵਿੱਚ ਜਿਹੜੀ ਉਹ ਗੱਲ ਹੋਈ ਹੈ। ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਸ਼ਾਮ ਤੱਕ ਉਹ ਜਿਹੜਾ ਰਿਜ਼ਲਟ ਹੈ ਆ ਜਾਊਗਾ। ਜਿਹੜੇ 2-3 ਕੇਸਾਂ ਦੇ ਜਿਹੜੇ ਅਸੀਂ ਕਿਹਾ ਵੀ ਜਿਹੜੇ 5 ਕੇਸ ਹੋਤੇ ਉਹ ਕੈਂਸਲ ਕਰੋ, ਕਿਵੇਂ ਕਰੋ, ਸਾਨੂੰ ਨਹੀਂ ਲੋਕਾਂ ਦੇ ਵਿੱਚ ਇਹ ਆ ਜਾਣਾ ਚਾਹੀਦਾ ਕਿ ਆ ਜਿਹੜੇ ਪਰਚੇ ਆ ਕੈਂਸਲ ਹੋ ਗਏ। ਖਾਸ ਕਰਕੇ ਜਿਹੜਾ ਉਹ ਆਪਣਾ 3 ਤਰੀਕ ਨੂੰ ਜਿਹੜਾ ਪਰਚਾ ਦਰਜ ਹੋ ਜਾਂਦਾ, 3 ਤਰੀਕ ਨੂੰ ਇੱਕ ਕਲੈਸ਼ ਹੁੰਦਾ, ਉਸ ਤੋਂ ਬਾਅਦ ਇੱਕ ਇਹ ਸਾਹਮਣੇ ਆਉਂਦਾ ਰਿਪੋਰਟ ਦੇ ਵਿੱਚ FIR ਦੇ ਵਿੱਚ ਕਿ ਇੱਕ ਪੁਲਿਸ ਦੇ ਨੌਜਵਾਨ ਦੇ ਉੱਪਰ ਹਮਲਾ ਕੀਤਾ ਗਿਆ ਤੇਜ਼ਧਾਰ ਹਥਿਆਰ ਦੇ ਨਾਲ। ਹਾਲਾਂਕਿ ਉਹ ਸਾਰਾ ਬਿਆਨ ਆ ਰਿਪੋਰਟ ਸਾਹਮਣੇ ਆ ਜਾਂਦੀ ਹੈ। 18 ਬੰਦਿਆਂ ਤੋਂ ਬਾਅਦ 150 ਤੋਂ 200 ਬੰਦੇ ਦੇ ਉੱਪਰ ਅਣਪਛਾਤੇ ਦੇ ਉੱਪਰ ਜਿਹੜਾ ਪਰਚਾ ਦਰਜ ਕਰ ਦਿੱਤਾ ਜਾਂਦਾ। ਉਸ ਨੂੰ ਲੈ ਕੇ ਵੀ ਕੋਈ ਚਰਚਾ ਹੋਈ? ਹਾਂ, ਉਹ ਤਾਂ ਜ਼ਰੂਰੀ ਸੀ ਉਹ ਚਰਚਾ ਹੋਣੀ ਕਿ ਜਿਹੜਾ 3 ਤਰੀਕ ਨੂੰ ਹੋਇਆ, ਚਾਹੇ ਉਹ ਇੱਧਰੋਂ ਪੁਲਿਸ ਵੱਲੋਂ ਹੋਇਆ, ਚਾਹੇ ਇੱਧਰੋਂ ਸਾਡੇ ਨੌਜਵਾਨਾਂ ਵੱਲੋਂ ਹੋਇਆ, ਕਿਸੇ ਜਾਂ ਸਾਡੇ ਕਿਸਾਨ ਆਗੂ ਜਾਂ ਸਾਡੇ ਵਰਕਰਾਂ ਵੱਲੋਂ, ਉਹ ਜਦੋਂ ਹੱਥੋਂ ਪਾਈ ਜਦੋਂ ਰੋਕਦੇ ਸੀ ਗਾਹਾਂ ਵਧਣ 'ਚ ਹੋਇਆ। ਪਰ ਅਸੀਂ ਇਹ ਕੀਤਾ ਕਿ ਤੁਸੀਂ ਭਾਨਾ ਸਿੱਧੂ ਤੇ ਜਿਹੜੀ ਅਸੀਂ ਕੇਸ ਦੀ ਕਰਦੇ ਹੋ, ਤੁਸੀਂ ਉਹਦੇ ਪਰਿਵਾਰ 'ਤੇ ਵੀ ਪਰਚਾ ਕਰਤਾ, ਉਹਦੀਆਂ ਭੈਣਾਂ 'ਤੇ ਵੀ ਪਰਚਾ ਕਰਤਾ, ਉੱਥੋਂ ਦੇ ਸਰਪੰਚ 'ਤੇ ਵੀ ਕਰਤਾ, ਜਾਂ ਉਸ ਮੋਰਚੇ ਦੀ ਜਿਹੜੀ ਹਮਾਇਤ ਦੇ ਵਿੱਚ ਗਏ ਨੇ ਲੋਕ ਉਹਨਾਂ 'ਤੇ ਵੀ ਕਰਤਾ, ਅਣਪਛਾਤਿਆਂ 'ਤੇ ਵੀ ਕਰਤਾ। ਅੱਜ ਇਸ ਜ਼ਿਆਦਾ ਸਾਡੀ ਇਹ ਸੀਗੀ ਕਿ ਪਹਿਲਾਂ ਉਹ ਵੀ ਰੱਦ ਕਰੋ। ਉਹ ਸਾਨੂੰ ਇਹ ਕੀਤੀ ਹੈ ਕਿ ਆਥਮ ਤੱਕ ਤੁਹਾਨੂੰ ਇਹ ਜਿਹੜੇ ਉਹ ਕੈਸਲਿੰਗ ਭਰ ਕੇ ਆ ਜੂਗੀ ਕਿ ਉਹ ਰੱਦ ਹੋ ਜਾਊਗਾ ਬੜਬੜ ਵਾਲਾ ਜਿਹੜੇ ਮੋਰਚੇ ਦੇ ਵਿੱਚ ਸਾਡੇ ਤੇ ਪਰਚੇ ਹੋਏ ਆ, ਚਾਹੇ ਉਹ ਅਣਪਛਾਤਿਆਂ 'ਤੇ ਹੋਇਆ, ਚਾਹੇ ਬਾਈ ਨੇਮ ਹੋਇਆ। ਉਹ ਖਾਸ ਕਰਕੇ ਅਸੀਂ ਉਹ ਪਰਿਵਾਰ ਵਾਲਾ ਜ਼ਿਕਰ ਪੂਰਾ ਕੀਤਾ SSP ਨਾਲ ਵੀ ਇਹਨੂੰ ਕੈਸਲਿੰਗ ਭਰੋ। ਤੁਸੀਂ 13 ਤਰੀਕ ਨੂੰ ਐਲਾਨ ਕਰੀ ਬੈਠੇ ਹੋ ਕਿ ਦਿੱਲੀ ਜਾਣਾ, ਜੇਕਰ 13 ਤਰੀਕ ਇਸ ਕੇਸ ਦੇ ਵਿੱਚ ਆਉਂਦੀ ਹੈ ਤਾਂ ਫਿਰ ਇੱਧਰਲੀ ਕੀ ਲੜਾਈ ਲੜੋਗੇ ਜਾਂ ਉੱਧਰਲੀ ਲੜਾਈ ਲੜੋਗੇ? ਨਹੀਂ, ਲੜਾਈ ਦੇਖੋ ਸਾਰੀ ਸਾਂਝੀ ਹੈ। ਜੇ ਸਾਡੇ ਨੌਜਵਾਨ ਹੀ ਨਿਰਾਸ਼ ਹੁੰਦੇ ਨੇ, ਨੌਜਵਾਨ ਜੇਲ੍ਹ 'ਚ ਬੈਠੇ ਨੇ, ਤਾਂ ਸਾਡਾ ਉਹ ਥੋੜ੍ਹਾ ਪ੍ਰੋਗਰਾਮ ਫਿੱਕਾ ਪੈ ਸਕਦਾ। ਅਸੀਂ ਜ਼ੋਰ ਇਸੇ ਕਰਕੇ ਦਿੱਤਾ ਕਿ ਉਹ ਜਿਹੜੇ ਨੌਜਵਾਨ 'ਤੇ ਪਰਚੇ ਪਾਏ ਆ, ਜਦੋਂ ਮੰਨ ਹੀ ਗਈ ਸਰਕਾਰ ਕਿ ਬਦਲਾਖੋਰੀ ਸਿਆਸੀ ਤੌਰ 'ਤੇ ਪਾਏ ਨੇ ਤਾਂ ਉਹਨੂੰ ਛੱਡ ਦੇਣਾ ਚਾਹੀਦਾ, ਪਰਚੇ ਵਾਪਸ ਰੱਦ ਲੈਣੇ ਚਾਹੀਦੇ। ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ ਦਿੱਲੀ ਨੂੰ 13 ਤਰੀਕ ਨੂੰ। ਸਾਨੂੰ ਉਮੀਦ ਹੈ ਕਿ ਵੱਡੇ ਪੱਧਰ 'ਤੇ ਨੌਜਵਾਨ 13 ਤਰੀਕ ਨੂੰ ਸਾਡੇ ਨਾਲ ਜਾਣਗੇ, ਹਰ ਹਾਲਤ ਜਾਣਗੇ। ਤੁਸੀਂ ਕਿਹਾ ਕਿ ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ, ਪਹਿਲਾਂ ਦੀ ਤਰ੍ਹਾਂ ਤਾਂ ਨਹੀਂ ਹੋਊਗਾ ਕਿ ਨੌਜਵਾਨ ਤੁਹਾਡੇ ਨਾਲ ਚਲੇ ਜਾਣ? ਤੁਸੀਂ ਕਹਿੰਦੇ ਹੋ ਖਨੌਰੀ ਬਾਰਡਰ ਤੇ ਬਹਿ ਜਾਓ, ਸ਼ੰਭੂ ਬਾਰਡਰ ਤੇ ਬਹਿ ਜਾਓ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਹੈ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਹੈ। ਮੈਨੂੰ ਲੱਗਦਾ ਵੀ ਅੱਜ ਜਿਹੜੇ ਉਹ ਹਾਲਾਤ ਆਪਾਂ ਉਸ ਮੋਰਚੇ ਦੀ ਗੱਲ ਕਰਦੇ ਹਾਂ, 13 ਮਹੀਨੇ ਵਾਲੀ ਗੱਲ ਕਰਦੇ ਹਾਂ, ਮੈਨੂੰ ਲੱਗਦਾ ਵੀ ਜਿਹੜੇ ਬਿਆਨਬਾਜ਼ੀ ਹੋਈ ਹੈ, ਹੋ ਸਕਦਾ ਹੁਣ ਤਾਂ ਉਹ ਮੋਰਚੇ ਦੇ ਵਿੱਚੋਂ ਆਟੋਮੈਟਿਕ ਹੀ ਬਾਹਰ ਹੋ ਗਏ ਜਿਹੜਿਆਂ ਦੀ ਬਿਆਨਬਾਜ਼ੀਆਂ ਕੀਤੀਆਂ। ਇਹ ਸਾਫ਼ ਹੋ ਗਿਆ ਕਿ ਕਿਸਾਨੀ ਮੁੱਦਿਆਂ 'ਤੇ ਉਹ ਸੀਰੀਅਸ ਨਹੀਂ, ਸਿਰਫ ਨੌਜਵਾਨਾਂ ਨੂੰ ਦੇਖਣਾ ਨਹੀਂ ਚਾਹੁੰਦੇ ਜਾਂ ਕਿਉਂ ਬਿਆਨਬਾਜ਼ੀ ਹੋਈ ਹੈ। ਇਹ ਐਤਕੀ ਜਿਹੜੇ ਦੋਨੇ ਫੋਰਮਾਂ ਵੱਲੋਂ ਸਾਡਾ ਪ੍ਰੋਗਰਾਮ ਦਿੱਤਾ ਹੋਇਆ, ਨੌਜਵਾਨਾਂ ਨੂੰ ਅਸੀਂ ਉਹਨਾਂ ਦੀ ਰਾਏ ਦੇ ਨਾਲ ਲੈ ਕੇ ਚੱਲਾਂਗੇ, ਉਹਨਾਂ ਦੇ ਜਿਹੜੀ ਗੱਲਬਾਤ ਡਿਸਕਸ ਕੀਤੀ, ਉਹਨਾਂ ਨੂੰ ਜਿੰਨਾ ਮਾਨ ਸਤਿਕਾਰ ਬਣਦਾ ਹੱਕ ਹੈ ਉਹ ਮਿਲੂਗਾ। ਮੈਨੂੰ ਨਹੀਂ ਲੱਗਦਾ ਕਿ ਪਿਛਲੇ ਮੋਰਚੇ ਵਾਲੇ ਸਵਾਲ ਉੱਠਣਗੇ, ਐਤਕੀ ਨਹੀਂ ਉੱਠਦੇ। ਤਾਂ ਬਹੁਤ ਬਿਆਨਬਾਜ਼ੀ ਹੋ ਰਹੀ ਨੇ, ਐਤਕੀ ਖਾਸ ਹੋ ਰਹੀ ਹੈ ਵੀ ਉਹ ਜਾ ਹੀ ਨਹੀਂ ਰਹੇ। ਇਹ ਤਾਂ ਮੈਂ ਪਹਿਲੀ ਵਾਰ ਵੇਖਿਆ ਪੰਜਾਬ ਸਰਕਾਰ ਰੋਕ ਸਕੇ, ਹਰਿਆਣਾ ਰੋਕੇ, ਕੇਂਦਰ ਰੋਕੇ, ਸਾਨੂੰ ਕੁੱਟੇ, ਸਾਨੂੰ ਮਾਰੇ, ਤੇ ਪਹਿਲੀ ਵਾਰ ਇਹ ਹੋ ਰਿਹਾ ਵੀ ਦੂਜੇ ਖੁਸ਼ ਹੋ ਰਹੇ ਨੇ ਵੀ ਇਹ ਮਰਨਗੇ।
ਇਹ ਕੁੱਟੇ ਜਾਣ। ਕੌਣ ਖੁਸ਼ ਹੋ ਰਿਹਾ? ਇਹ ਜਿਹੜਿਆਂ ਦੇ ਬਿਆਨਬਾਜ਼ੀ ਆ ਰਹੀ ਹੈ ਦੂਜੇ ਮੋਰਚੇ ਵਾਲੇ, ਜਿਹੜੇ ਇਸ ਮੋਰਚੇ ਦੇ ਵਿੱਚ ਸੀ, ਜਿਹੜੇ ਅਸੀਂ ਉਦੋਂ ਇਹ ਕਹਿੰਦੇ ਹੁੰਦੇ ਸੀ ਬੱਤੀਆਂ ਦੇ ਵਿੱਚੋਂ ਭਾਵੇਂ ਅੱਜ 60-70 ਦੇ ਵਿੱਚ ਗਏ ਆ। ਅੱਜ ਮੈਂ ਇਹ ਲੱਗਦਾ ਵੀ ਬਿਆਨ ਆਉਣੇ ਚਾਹੀਦੇ ਆ ਲੋਕਾਂ ਨੂੰ ਪੜ੍ਹਨ ਵਾਸਤੇ, ਮੁੱਖ ਮੰਤਰੀ ਦੇ, ਚਾਹੇ ਉਹ ਪੰਜਾਬ ਦਾ ਹੋਵੇ, ਚਾਹੇ ਉਹ ਹਰਿਆਣੇ ਦਾ ਹੋਵੇ, ਚਾਹੇ ਕੇਂਦਰ ਦਾ ਹੋਵੇ। ਬਿਆਨ ਕਿਹਦੇ ਆ ਰਹੇ ਨੇ? ਸਾਡੇ ਆਗੂਆਂ ਦੇ ਆ ਰਹੇ ਨੇ। ਤਾਂ ਇਹ ਤੇ ਮੈਨੂੰ ਨਹੀਂ ਲੱਗਦਾ ਕਿਉਂ ਨਹੀਂ ਵਿਚਾਰਦੇ, ਕਿਉਂ ਨਹੀਂ ਇਸ ਗੱਲ ਤੇ ਸੋਚਦੇ ਕਿ ਤੁਸੀਂ ਸਰਕਾਰ ਨਾਲ ਲੜਦੇ ਨਹੀਂ। ਅਸੀਂ ਜਦੋਂ ਦੀ ਮੁੱਖ ਮੰਤਰੀ ਬਣਿਆ, ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਸਾਡੀ ਲੜਾਈ, ਸਾਡੇ ਬਿਆਨਬਾਜ਼ੀ ਰਿਕਾਰਡ 'ਚ ਨੇ, ਦੇਖ ਸਕਦੇ ਨੇ। ਪਰ ਜਿਹੜੇ ਇਹਦੇ ਹੁਣ ਤੱਕ ਲੜੇ ਹੀ ਨਹੀਂ, ਕੀ ਉਹਨਾਂ ਦੀ ਸਹਿਮਤੀ ਲੋਕਾਂ ਤੋਂ ਉੱਲੇ ਆ? ਕੀ ਅਣਜਾਣ ਨੇ ਲੋਕਾਂ ਦੇ? ਲੋਕ ਅਖਬਾਰ ਨਹੀਂ ਪੜ੍ਹਦੇ, ਲੋਕ ਪ੍ਰਾਪਤੀ ਨਹੀਂ ਦੇਖਦੇ। ਤਾਂ ਇਹ ਜਿਹੇ ਬਿਆਨ ਦੇਣੇ ਮੈਨੂੰ ਲੱਗਦਾ ਉਹਨਾਂ ਆਗੂਆਂ ਨੂੰ ਸ਼ੋਭਾ ਨਹੀਂ ਦਿੰਦੇ। ਜਿਹੜੇ ਨੌਜਵਾਨ ਜਾ ਰਹੇ ਨੇ, ਜੇ ਉਹਨਾਂ ਦੇ ਵੱਖਰੇ ਆ ਪ੍ਰੋਗਰਾਮ ਕਰਨ, ਬੜੀ ਖੁਸ਼ੀ ਨਾਲ ਕਰਨ, ਪਰ ਇਹ ਠੋਸ ਦੇਣਾ, ਲੋਕਾਂ ਨੂੰ ਇਹ ਕਹਿਣਾ ਕਿ ਇਹ ਕੁੱਟ ਖਾਣਗੇ, ਇਹ ਹੁਣ ਉਸ ਮੋਰਚੇ ਨੂੰ ਬਦਨਾਮ ਕਰਨਗੇ, ਤੇ ਮੈਨੂੰ ਲੱਗਦਾ ਵੀ ਬਦਨਾਮ ਤਾਂ ਉਦੋਂ ਹੀ ਹੋ ਗਿਆ ਸੀ ਜਿੱਦੇ 22 ਇਲੈਕਸ਼ਨਾਂ 'ਚ ਭੱਜ ਗਏ ਸੀ। ਉਦੋਂ ਨਹੀਂ ਵਿਚਾਰ ਕੀਤਾ, ਉਦੋਂ ਉਹਨਾਂ ਨੂੰ ਸੋਚਣਾ ਚਾਹੀਦਾ ਸੀ। ਅੱਜ ਲੋਕ ਲੜਨ ਨੂੰ ਜਾ ਰਹੇ ਨੇ, 3 ਮਹੀਨੇ ਸਰਕਾਰ ਦੇ ਰਹਿ ਗਏ, ਅੱਜ ਸਮਾਂ ਲੋਕਾਂ ਦੇ ਸਾਹਮਣੇ ਆ। ਇਹ ਮੰਗਾਂ ਹਰ ਹਾਲਤ ਲੋਕ ਮਨਾਉਣਗੇ। ਅੱਜ ਇਕੱਲੇ ਪੰਜਾਬ ਨਹੀਂ, ਹਰਿਆਣੇ ਦੇ ਵਿੱਚ ਤੁਸੀਂ ਇਕੱਲੀਆਂ ਬਾਰਡਰਾਂ ਦੀਆਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਗਰਾਊਂਡ ਲੈਵਲ ਤੇ ਲੋਕਾਂ ਦੀ ਤਿਆਰੀ ਦੇਖੋ ਕਿ ਗੁਰੂ ਘਰਾਂ ਦੇ ਵਿੱਚ ਲੰਗਰ ਬਣਨੇ ਸ਼ੁਰੂ ਹੋ ਗਏ, ਲੋਕ ਇਕੱਠੇ ਹੋਣ ਲੱਗ ਗਏ, ਟਰਾਲੀਆਂ ਤਿਆਰ ਕਰਨ ਲੱਗ ਗਏ। ਉਹ ਤਾਂ ਉਡੀਕ ਰਹੇ ਨੇ ਕਿ ਪੰਜਾਬ ਦਾ ਵੱਡਾ ਭਾਈ ਆਊਗਾ ਤੇ ਛੋਟੇ ਅਸੀਂ ਨਾਲ ਜਾਵਾਂਗੇ। ਅੱਗੇ ਨਾਲੋਂ ਗਿਣਤੀ, ਲੱਖਾਂ ਦੀ ਗਿਣਤੀ 'ਚ ਦਿੱਲੀ ਤੁਹਾਨੂੰ ਦੇਖਣ ਨੂੰ ਮਿਲੂ। ਤੁਸੀਂ 13 ਤਰੀਕ ਦਾ ਪ੍ਰੋਗਰਾਮ ਦਿੱਤਾ, 16 ਤਰੀਕ ਦਾ ਦੂਜੀਆਂ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤਾ ਕਿ ਭਾਰਤ ਬੰਦ ਕਰਾਂਗੇ, 18 ਤਰੀਕ ਨੂੰ ਵੱਡਾ ਮੋਰਚਾ ਪਾਣੀਆਂ ਦੇ ਲਾਵਾਂਗੇ, ਅਸੀਂ ਵੀ ਪੰਜਾਬ ਦੀ ਲੜਾਈ ਲੜਾਂਗੇ। ਇਹਦੇ ਵਿੱਚ ਜਿਹੜੀ ਕਿੰਨਾ ਕੁ ਫਰਕ ਲੱਗਦਾ? ਇੱਕ ਮੋਹਾਲੀ ਬੈਠਣ ਨੂੰ ਤਿਆਰ ਆ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਿੱਲੀ ਬੈਠਣ ਨੂੰ ਤਿਆਰ ਆ। ਵੇਖੋ, ਗੈਰ ਰਾਜਨੀਤਿਕ ਮੋਰਚਾ ਤੇ ਉੱਤਰੀ ਭਾਰਤ ਵਾਲੇ ਜਿਹੜੇ 18 ਜਥੇਬੰਦੀਆਂ, ਹੁਣ ਉਹਨਾਂ ਨੇ ਮਜ਼ਦੂਰ ਕਿਸਾਨ ਮੋਰਚਾ ਬਣਾਇਆ। ਅਸੀਂ ਤਾਂ ਉਹ ਰਹਿੰਦੀਆਂ ਮੰਗਾਂ ਮਨਾਉਣ ਚੱਲੇ ਹਾਂ। ਹੁਣ ਜਾਂ ਤਾਂ ਜਿਹੜੇ ਆਗੂਆਂ ਨੇ ਕੋਈ ਪੈਨਲ ਪ੍ਰੋਗਰਾਮ ਦਿੱਤਾ ਹੈ, ਇਹ ਵਿਚਾਰ ਕਰਨ ਕਿ ਉਹ ਮੰਗਾਂ ਉਦੋਂ ਕੁਦਰਤੀ ਲੋਕਾਂ ਦੇ ਛਿੱਤਰਾਂ ਤੋਂ ਡਰਦੀ ਹੀ ਬੈਠੇ ਰਹੇ, ਫਿਰ ਇਹ ਉਹਨਾਂ ਦੀ ਮੰਗਾਂ ਨਹੀਂ ਸੀ, ਛੱਡ ਕੇ ਤਾਂ ਉਹ ਆਏ ਨੇ। ਅੱਜ ਉਹਨਾਂ ਨੂੰ ਇਹ ਬਣਦਾ ਕਿ ਸਾਡੇ ਲੱਖ ਮਤਭੇਦ ਰਹਿਣ, ਦਿੱਲੀ ਨੂੰ ਲੱਖਾਂ ਸੜਕਾਂ ਜਾਂਦੀਆਂ ਨੇ, ਸਾਡੇ ਨਾਲ ਸਟੇਜ ਸਾਂਝੀ ਕਰਨੀਆਂ ਨਾ ਕਰਨ, ਸੜਕਾਂ ਖਾਲੀ ਪਈਆਂ ਨੇ, ਲੋਕਾਂ ਦੀ ਲੜਾਈ, ਇਕੱਠੇ ਹੋ ਕੇ ਸੜਕ ਤੇ ਆਉਣਾ ਚਾਹੀਦਾ। ਇਹ ਨਹੀਂ ਮੈਸੇਜ ਦੇਣਾ ਚਾਹੀਦਾ ਕਿ ਅਸੀਂ ਤਾਂ ਜਾ ਨਹੀਂ ਰਹੇ। ਤੇ ਸਰਕਾਰ ਹੋਰ ਕੀ ਚਾਹੁੰਦੀ ਹੁੰਦੀ ਹੈ? ਸਰਕਾਰ ਇਹੀ ਚਾਹੁੰਦੀ ਹੁੰਦੀ ਹੈ ਕਿ ਫਲਾਣੇ ਨੇ ਇਹ ਕਹਿਤਾ ਜੀ, ਤੇਰੇ ਖਿਲਾਫ ਇਹ ਆ ਗਿਆ ਜੀ, ਨਿਬੇੜ ਤਾਂ ਲੈਂਦੇ। ਇਹ ਜਾਣੇ ਮੈਨੂੰ ਇਹ ਲੱਗਦਾ ਵੀ ਰੋਲ ਜਿਹੜਾ ਟੇਢੇ ਢੰਗ ਦੇ ਨਾਲ ਨਿਭਾ ਰਹੇ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਸੰਗਠਨਾਂ ਨੂੰ ਵੀ, ਉਸ ਆਗੂ ਨੂੰ ਵੀ ਨੁਕਸਾਨਦਾਰ ਦੇ ਹੋਊਗਾ ਕਿ ਜਿਹੜੇ ਬਿਆਨ ਵਿੱਚ ਚੱਲਦੇ ਮੋਰਚੇ ਦੇ ਵਿੱਚ, ਚੱਲਦੀ ਮੂਵਮੈਂਟ ਦੇ ਵਿੱਚ, ਚੱਲਦੇ ਲੋਕਾਂ ਨੂੰ, ਜੋਸ਼ ਨੂੰ ਠੰਡਾ ਕਰਨਾ ਜਿਹੜਾ, ਇਹ ਤੇ ਉਹਨਾਂ ਨੂੰ ਵਿਚਾਰਨਾ ਚਾਹੀਦਾ। ਮੈਂ ਤਾਂ ਅੱਜ ਵੀ ਕਹੂੰਗਾ ਹਜੇ ਸਮਾਂ 2 ਦਿਨ ਬਚਦੇ ਆ, ਅੱਜ 10 'ਚ ਖੜੇ ਆ, 11-12 ਹੈ ਯਾਰ। ਜਿਹੜੇ ਕਿਸਾਨੀ ਨਾਲ ਸੰਬੰਧਿਤ ਬੰਦੇ ਨੇ, ਜਿਹੜੇ ਕਿਸਾਨ ਆਗੂ ਕਹਾਉਂਦੇ ਆ ਕਿ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਉਹਨਾਂ ਦੀ ਨਹੀਂ, ਕੀ MSP ਕਾਨੂੰਨ ਬਣਾਉਣ ਦੀ ਗੱਲ ਉਹਨਾਂ ਦੀ ਨਹੀਂ, ਕੀ ਜਿਹੜੇ ਚਿੱਪ ਵਾਲੇ ਮੀਟਰ ਲੱਗ ਰਹੇ ਇਹ ਉਹਨਾਂ ਦੇ ਨਹੀਂ, ਇਹ ਸਾਰੇ ਤੇ ਵਿਚਾਰ ਕਰਕੇ 13 ਵਾਲੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ। ਅਸੀਂ ਉਮੀਦ ਇਹ ਰੱਖਦੇ ਹਾਂ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਸਰਜੀਤ ਸਿੰਘ ਫੂਲ ਸਾਹਿਬ, ਅਗਲੀ ਤਿਆਰੀ ਨੂੰ ਗਿਲਾ ਹੈ ਕਿਸੇ ਨਾਲ? ਹੈ ਜੀ, ਗਿਲਾ ਹੈ ਕਿਸੇ ਨਾਲ? ਗਿਲਾ ਸ਼ਿਕਵਾ ਹੈ ਪੱਤਰਕਾਰਾਂ ਦੇ ਖਿਲਾਫ? ਕਹਾਂਗੇ ਅਸੀਂ ਤਾਂ ਏਜੰਡਾ ਕਿਹੜਿਆਂ ਨੇ ਸਿਰਜਿਆ, ਕਿਹੜਿਆਂ ਨੇ ਨਹੀਂ ਸਿਰਜਿਆ। ਜਿਹੜੇ ਤੁਹਾਨੂੰ ਕਵਰ ਕਰਨ ਆਇਆ ਉਹਨਾਂ ਦੇ ਸਾਹਮਣੇ ਹੀ ਕਹਿ ਰਹੇ ਹੋ ਏਜੰਡੇ ਸਿਰਜ ਰਹੇ ਹੋ। ਨਹੀਂ ਜੀ, ਦੇਖੋ ਮੈਂ ਤਾਂ ਗੱਲ ਇਹ ਕਹੀ ਨਹੀਂ, ਲੱਖੇ ਨੇ ਕਹੀ ਹੈ ਗੱਲ। ਸ਼ਾਇਦ ਮੈਨੂੰ ਲੱਗਦਾ ਉਹਦਾ ਇੰਡੀਕੇਸ਼ਨ ਕਿਸੇ ਇੱਕ ਅੱਧੇ ਪੱਤਰਕਾਰ ਨਾਲ ਹੋਵੇ, ਸਾਰਿਆਂ ਬਾਰੇ ਤਾਂ ਨਹੀਂ ਸੀਗਾ। ਉਹਨੇ ਇਹੀ ਕਿਹਾ ਵੀ ਯਾਰ ਜਿਹੜਾ ਪੱਤਰਕਾਰ ਏਜੰਡਾ ਸਿਰਜ ਰਿਹਾ ਵੀ ਯਾਰ ਉਹ ਨਾ ਲਵੇ ਇੰਟਰਵਿਊ, ਫਿਰ ਜੇ ਏਜੰਡੇ ਚਲੋ ਉਹਦਾ ਕਿਹਦੇ ਨਾਲ ਹੈਗਾ ਤਾਂ ਵੱਧ ਉਹੀ ਦੱਸ ਸਕਦਾ। ਮੈਂ ਐਵੇਂ ਮੈਂ ਲੱਖੇ ਦਾ ਵਕੀਲ ਬਣੀ ਜਾਵਾਂ ਜਾਂ ਲੱਖੇ ਦੀ ਮੈਂ ਵਿਆਖਿਆ ਕਰੀ ਜਾਵਾਂ? ਸਾਨੂੰ ਕੋਈ ਨਹੀਂ, ਜਿਹੜੇ ਬੰਦੇ ਸਾਨੂੰ, ਅਸੀਂ ਤਾਂ ਪੱਤਰਕਾਰਾਂ ਨੂੰ ਕਿਹਾ ਵੀ ਯਾਰ 3 ਤਰ੍ਹਾਂ ਦੇ ਚੈਨਲ ਵਾਲੇ ਹੈਗੇ ਪੰਜਾਬ 'ਚ। ਇੱਕ ਸਰਕਾਰ ਦੇ ਨਾਲ ਸਲਾਹ ਨਾਲ ਚੱਲਣ ਵਾਲੇ, ਇੱਕ ਬਿਨਾਂ ਸਲਾਹ ਤੋਂ ਚੱਲਣ ਵਾਲੇ ਵੀ। ਅਸੀਂ ਯਾਰ ਕੋਈ ਸਰਕਾਰ ਦੀ ਸਲਾਹ ਨਹੀਂ ਲੈਣੀ, ਅਸੀਂ ਆਪਦਾ, ਸਾਡਾ ਹੱਕ ਹੈ, ਸਾਡਾ ਫਰਜ਼ ਹੈ ਲੋਕਾਂ ਦੀ ਆਵਾਜ਼ ਬਣਨਾ, ਮੀਡੀਆ ਨੇ, ਅਸੀਂ ਆਪਦਾ ਫਰਜ਼ ਪੂਰਾ ਕਰ ਰਹੇ। ਇੱਕ ਉਹ ਹੈ। ਇੱਕ ਵਿੱਚ ਵਿਚਾਲੇ ਵਾਲੇ ਹੈਗੇ ਆ,
ਉਹ ਵੀ ਜੇ ਤਾਂ ਸਰਕਾਰ ਨੇ ਬਾਹਲਾ ਦਬਾਅ ਪਾਤਾ ਡਰਾਤਾ ਫਿਰ ਨਾ ਜਾਵਾਂਗੇ, ਜੇ ਨਾ ਦਬਾਅ ਪਾਇਆ ਫਿਰ ਇੱਧਰ ਆ ਜਾਾਂਗੇ, ਇੱਧਰ ਕਵਰੇਜ ਕਰਨ। ਸੋ ਜਿਹੜੇ ਕਹਿਣ ਦਾ ਭਾਵ ਉਹ ਵਿੱਚ ਵਿਚਾਲੇ ਵਾਲੇ ਹੈਗੇ ਨੇ। ਕੁਛ ਸਾਨੂੰ ਪਤਾ ਲੱਗਿਆ ਉੱਤੇ 3 ਤਰੀਕ ਵਾਲੇ ਦਿਨ ਇਹਨੇ ਡਰਾਇਆ ਵੀ ਹੈ ਕੁਛ ਚੈਨਲ ਵਾਲਿਆਂ ਨੂੰ ਵੀ ਜੇ ਤੁਸੀਂ ਗਏ ਆ ਤਾਂ ਖਬਰਦਾਰ। ਸੋ ਇਸ ਕਰਕੇ ਜਿਹੜੇ ਅਸੀਂ ਤਾਂ ਕਹਿੰਦੇ ਵੀ ਸਾਡੇ ਨਾਲ ਉਹ ਹੈ ਵੀ ਨਾ ਤਾਂ ਉਹ ਧਮਕੀ ਤੋਂ ਡਰਨ ਜਿਹੜੇ ਚੈਨਲ, ਨਾ ਕੋਈ ਸਰਕਾਰ ਨਾਲ ਸੈਟਲਮੈਂਟ ਕਰਕੇ ਪਿੱਛੇ ਹਟਣ। ਉਹ ਸਾਡੇ ਲੋਕਾਂ ਦੇ, ਨੌਜਵਾਨਾਂ ਦੇ, ਪੰਜਾਬ ਦੇ ਉਹ ਪੱਖੀ ਪੱਤਰਕਾਰ ਹੈ। ਸੋ ਜਿਨ੍ਹਾਂ ਨੇ ਉਦੋਂ, ਸਾਨੂੰ ਪਤਾ ਹੈ ਜਿਨ੍ਹਾਂ ਨੇ ਉਦੋਂ ਰੋਲ ਕੀਤਾ 3 ਤਰੀਕ ਨੂੰ, ਜਿਹੜੇ ਬਾਅਦ ਚ ਕਰ ਰਹੇ ਆ ਉਹ ਸਾਨੂੰ ਕਿਹੜਾ ਲੋਕਾਂ ਨੂੰ ਕੋਈ ਭੁਲੇਖਾ ਕੋਈ। ਸੋ ਇਸ ਕਰਕੇ ਸਾਡੀ ਤਾਂ ਉਮੀਦ ਹੈਗੀ ਸਾਰਿਆਂ ਨੂੰ ਬਈ ਤੁਸੀਂ ਜਿਹੜਾ ਹੈਗਾ ਸੋਥੋਂ ਅਸੀਂ ਮਤਲਬ ਜਦੋਂ ਵੇਖ ਆਪਣਾ ਦਿੱਲੀ ਅੰਦੋਲਨ ਵੀ ਚੱਲਦਾ ਸੀਗਾ, ਗੋਦੀ ਮੀਡੀਆ ਦੇ ਕਿੰਨਾ ਚੱਲਿਆ ਵੀ ਪੰਜਾਬ 'ਚ ਕੋਈ, ਇਸ ਤਾਂ ਸਾਰਿਆਂ ਤੋਂ ਉਮੀਦ ਕਰਦੇ ਵੀ ਕੋਈ ਗੋਦੀ ਮੀਡੀਆ ਨਾ ਬਣੇ। ਸਰਕਾਰ ਦੀਆਂ ਜਿਹੜੀਆਂ ਪੱਖ 'ਚ ਜਾਂਦੀਆਂ ਨੇ ਗੱਲਾਂ, ਜਿਵੇਂ ਹੁਣ ਚੱਲ ਜੇ ਆਗੂਆਂ ਬਾਰੇ, ਜਿਹੜੇ ਹੁਣ ਆਗੂ ਲੜ ਰਹੇ ਆ, ਦਿੱਲੀ ਜਾ ਰਹੇ ਆ, ਜਾਂ ਜਿਨ੍ਹਾਂ ਨੇ ਭਾਨੇ ਦੀ ਰਿਹਾਈ ਦੀ ਖਾਤਰ ਆਪਣਾ ਜ਼ੋਰ ਲਾਇਆ ਉੱਦੇ ਦਾ, ਉਹਨਾਂ ਦੇ ਖਿਲਾਫ ਹੀ ਜੇ ਤੁਸੀਂ ਸ਼ੱਕ ਖੜਾ ਕਰੀ ਜਾਓਗੇ, ਮਤਲਬ ਇੱਕ ਹਿਸਾਬ ਨਾਲ ਟੇਢੇ ਢੰਗ ਨਾਲ ਉਹ ਸਰਕਾਰ ਦੀ ਮਦਦ ਹੀ ਹੋ ਜਾਂਦੀ ਹੈ। ਸੋ ਇਸ ਕਰਕੇ ਅਸੀਂ ਇਹੀ ਉਮੀਦ ਕਰਾਂਗੇ ਵੀ ਤੁਸੀਂ ਜਿਹੜਾ ਨਰੇਟਿਵ ਹੈ, ਜਿਹੜਾ ਅੱਜ ਕੱਲ੍ਹ ਵਰਤਾਂਤ ਹੈ ਜਿਹੜਾ ਸਿਰਜਣਾ, ਉਹ ਵਰਤਾਂਤ ਤੁਸੀਂ ਇਹੋ ਜਿਹਾ ਨਾ ਸਿਰਜੋ ਜਿਹੜਾ ਕਿ ਸਰਕਾਰ ਦੇ ਪੱਖ 'ਚ ਜਾਂਦਾ ਹੋਵੇ। ਸਰਕਾਰ ਦੇ ਪੱਖ 'ਚ ਤਾਂ ਫਿਰ 27 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਨੌਜਵਾਨਾਂ ਨੂੰ ਗਦਾਰ ਕਿਹਾ ਗਿਆ ਸੀ। ਸਰਕਾਰ ਦੇ ਪੱਖ 'ਚ ਤਾਂ ਫਿਰ 29 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਰਣਜੀਤ ਸਿੰਘ ਲੜ ਰਿਹਾ ਸੀ, ਆਪਦੀਆਂ ਧੀਆਂ ਭੈਣਾਂ ਨੂੰ ਬਚਾ ਰਿਹਾ ਸੀ ਉੱਥੇ ਖੜ ਕੇ, ਤੇ ਉਹਦੇ ਕੇਸ ਖਿੱਚੇ ਗਏ ਸੀ, ਉਸ ਦੀ ਦਸਤਾਰ ਲੱਥੀ ਸੀਗੀ। ਸਰਕਾਰ ਦੇ ਪੱਖ 'ਚ ਤਾਂ ਫਿਰ ਉਹ ਗੱਲਾਂ ਵੀ ਗਈਆਂ ਹੋਣੀਆਂ ਨੇ, ਸਰਕਾਰ ਦੇ ਪੱਖ 'ਚ ਤਾਂ ਉਹ ਵੀ ਗਈਆਂ ਹੋਣੀਆਂ ਨੇ ਜਦੋਂ ਕਹਿੰਦੇ ਸੀ ਕਿ 7 ਦਿਨ ਖਨੌਰੀ ਬਾਰਡਰ ਤੇ ਬੈਠ ਜਾਓ, 7 ਦਿਨ ਸ਼ੰਭੂ ਬਾਰਡਰ ਤੇ ਬੈਠ ਜਾਓ, 7 ਦਿਨ ਡੱਬ ਵਾਲੀ ਬਾਰਡਰ ਤੇ ਬੈਠ ਜਾਓ। ਨਹੀਂ ਵੇਖ ਆਪਣਾ ਮਿੱਤਰ ਬਈ ਜਿਹੜਾ ਪੜਚੋਲ ਕਰਨੀ ਹੈ, ਅਸੀਂ ਕਹਿੰਦੇ ਜੇ ਸਾਥੋਂ ਕੋਈ ਫਰਕ ਰਿਹਾ, ਪੜਚੋਲ ਕਰਨਾ ਨਹੀਂ ਕੋਈ ਇਹ ਸਰਕਾਰ ਦੇ ਪੱਖ 'ਚ ਨਰੇਟਿਵ ਸਿਰਜਣਾ ਹੁੰਦਾ। ਮੰਨ ਲਓ ਜਿਵੇਂ ਉੱਥੇ ਤੁਸੀਂ ਮਿਸਾਲ ਦਿੱਤੀ ਹੈ 27 ਜਨਵਰੀ ਦੀ, ਉਹ ਤੁਸੀਂ ਠੀਕ ਪੜਚੋਲ ਕੀਤੀ ਹੈ ਵੀ ਯਾਰ ਨਹੀਂ, ਜਿਹੜੇ ਇੱਥੇ ਆਏ ਆ ਜਿਹੜੇ ਨੌਜਵਾਨ, ਉਹਨਾਂ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ। ਜੇ ਕੋਈ ਲੀਡਰ, ਅਸੀਂ ਤਾਂ ਬੋਲੇ ਨਹੀਂ, ਵੈਸੇ ਅਸੀਂ ਤਾਂ ਨਾਲ ਗਏ ਆ ਕਿਲੇ ਤੱਕਰ, ਸਾਨੂੰ ਤਾਂ ਉਹ ਸਾਡੇ ਖਿਲਾਫ ਕਾਰਵਾਈ ਵੀ ਕੀਤੀ ਹੈ ਇਹਨਾਂ ਨੇ, ਅਸੀਂ ਤਾਂ ਨੌਜਵਾਨਾਂ ਦੇ ਨਾਲ ਗਏ ਆ ਉਹ। ਪਰ ਵੀ ਜਿਹੜਿਆਂ ਨੇ ਵੀ ਤੁਸੀਂ ਕਿਹਾ ਵੀ ਜਿਹੜੇ ਵੀ ਲੀਡਰ ਬੋਲਿਆ ਤੁਸੀਂ ਉਹਦੀ ਪੜਚੋਲ ਹੋਈ ਆ, ਉਹਨੂੰ ਅਸੀਂ ਕੋਈ ਗਲਤ ਨਹੀਂ ਕਹਿੰਦੇ ਕੋਈ ਉਹ ਕੋਈ ਕਿਸੇ ਸਾਥੋਂ ਜਰਾ ਗਲਤੀ ਹੁੰਦੀ ਹੈ ਉਹਦੀ ਪੜਚੋਲ ਕਰੋ ਤੁਸੀਂ। ਸਾਥੋਂ ਕੋਈ ਕਿਸਾਨਾਂ ਦੇ ਉਲਟ ਗੱਲ ਹੁੰਦੀ ਹੈ, ਅਸੀਂ ਕਦੋਂ ਕਹਿੰਦੇ ਵੀ ਸਾਡੀ ਪੜਚੋਲ ਨਾ ਕਰੋ। ਅਸੀਂ ਤਾਂ ਕਹਿੰਦੇ ਵੀ ਬਿਨਾਂ ਤੱਥ ਤੋਂ, ਬਿਨਾਂ ਹਜੇ ਕੋਈ ਆਈ ਨਹੀਂ ਚੀਜ਼ ਸਾਹਮਣੇ ਪਹਿਲੇ ਪੜਚੋਲ ਕਰਨ ਲੱਗ ਜਾਓ। ਜਿਵੇਂ ਹੁਣ ਆਹ ਕਰਨ ਲੱਗ ਗਏ ਵੀ ਜੋ ਵੇਖੋ ਹਜੇ ਜੇ ਤਾਂ 10 ਤਰੀਕ ਲੰਘ ਗਈ ਵੀ ਭਾਈ 10 ਤਰੀਕ ਨੂੰ ਤੁਸੀਂ ਕਿਹਾ ਸੀਗਾ ਵੀ ਰਿਹਾਈ ਹੋ ਜੂਗੀ ਤੇ ਤੁਸੀਂ ਸਾਨੂੰ ਉਠਾਇਆ ਸੀਗਾ ਉੱਦੇ 3 ਤਰੀਕ ਨੂੰ, ਉਦੋਂ ਬਾਅਦ ਕਰ ਲਓ ਵੀ ਇਹਨਾਂ ਨੇ ਗਲਤ ਕੀਤਾ, ਅਸੀਂ ਵੀ ਮੰਨ ਲਾਂਗੇ ਵੀ ਭਾਈ ਠੀਕ ਹੈ ਮੁੱਕਰ ਗਏ ਇਹ, ਅਸੀਂ ਹੁਣ ਲੋਕਾਂ ਨਾਲ ਖੜੇ ਆ, ਅਸੀਂ ਤਾਂ ਕੋਈ ਭੱਜੇ ਨਹੀਂ ਇਹ। ਪਰ ਜਦੋਂ ਹਜੇ 10 ਆਈ ਨਹੀਂ ਉਦੋਂ ਪਹਿਲੇ ਹੀ ਸ਼ੁਰੂ ਕਰ ਦਿਓ ਵੀ ਇਹ ਲੀਡਰਾਂ ਨੇ ਇਹ ਤਾਂ ਗਿੱਟਮਿੱਟ ਹੋ ਗਈ ਸਰਕਾਰ ਨਾਲ, ਇਹ ਤਾਂ ਤੁਹਾਡਾ ਅੰਦੋਲਨ ਨੂੰ ਵੇਚਤਾ, ਮਤਲਬ ਉਹਦੀ ਗੱਲ ਕਰਦੇ ਆ ਵੀ ਹਜੇ ਕੋਈ ਚੀਜ਼ ਸਾਹਮਣੇ ਨਹੀਂ ਆਈ, ਪਹਿਲੇ ਹੀ ਉਹਦੀ ਜਿਹੜਾ ਨੈਗੇਟਿਵ ਪ੍ਰੋਪੇਗੈਂਡਾ ਹੋ ਜੇ, ਮਤਲਬ ਉਹ ਅਸੀਂ ਚਾਹੁੰਦੇ ਹਾਂ। ਭਾਨਾ ਸਿੱਧੂ ਨੂੰ ਛੱਡ ਰਹੀ ਆ ਪ੍ਰਸ਼ਾਸਨ ਜਾਂ ਨਹੀਂ ਛੱਡ ਰਿਹਾ, ਕਿੱਥੇ ਇਹ ਗੱਲ ਖੜੀ ਹੈਗੀ? ਜਿਹੜੀ ਮੀਟਿੰਗ ਹੋਈ ਆ ਤੁਹਾਡੇ ਨਾਲ, ਕੇਂਦਰ ਦੀ ਮੀਟਿੰਗ ਵੀ ਹੋ ਗਈ ਆ ਇਸ ਤੋਂ ਪਹਿਲਾਂ, ਕੇਂਦਰ ਇਹ ਵੀ ਸੁਣਨ ਦੇ ਵਿੱਚ ਆਇਆ ਕਿ MSP ਤੱਕ ਜਾਂ ਜਿਹੜੇ ਲਖੀਮਪੁਰ ਖੀਰੀ ਵਾਲੇ ਨੇ ਉਹਨਾਂ ਤੇ ਚਰਚਾ ਕਰ ਰਹੀ ਹੈਗੀ, ਜਿਹੜਾ ਤੁਸੀਂ ਮੁੱਦਾ ਲੈ ਕੇ ਚੱਲੇ ਹੋ। ਭਾਨਾ ਸਿੱਧੂ ਵਾਲਾ ਜਿਹੜਾ ਮਾਮਲਾ ਉਹ ਕਿੱਥੇ ਜੇ ਖੜਾ ਵਾ? ਦੇਖੋ ਜੀ, ਦੋਨੇ ਚੀਜ਼ਾਂ ਨੂੰ ਰਲ ਗੱਡ ਨਹੀਂ ਆਪਾਂ ਕਰਨਾ ਚਾਹੀਦੇ। ਉਹ ਜਿਹੜਾ ਹੈਗਾ ਦਿੱਲੀ ਅੰਦੋਲਨ ਵਾਲਾ, ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਤੇ, ਜਿਹਦੇ ਨਾਲ ਮੰਤਰੀਆਂ ਦੀ, ਦਿੱਲੀ ਦੇ ਮੰਤਰੀਆਂ ਦੇ ਵਾਪਸ ਨਾਲ ਮੀਟਿੰਗ ਹੋਈ ਹੈ। ਭਗਵੰਤ ਦੇ ਦਿਨ ਸੀਗਾ, ਭਾਨਾ ਸਿੱਧੂ ਦੀ ਰਾਈ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈਗੀ ਆ, ਕੀ ਕਹਿਣਾ ਚਾਹੁੰਦੇ? ਲੰਮੀ ਚੌੜੀ ਗੱਲਬਾਤ ਹੋਈ ਹੈ, ਸਾਰੇ ਆਗੂ ਸਾਹਿਬਾਨ ਖੜੇ ਆ, ਅਸੀਂ ਆਥਣ ਤੱਕ ਉਡੀਕ ਰਹੇ ਹਾਂ ਕਿਉਂਕਿ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ ਰਿਹਾਈ ਵਾਲਾ, ਬਿਨਾਂ ਸ਼ਰਤ ਰਿਹਾਈ ਵਾਲੀ ਗੱਲ ਆ। ਸੋ ਇਹ ਆਥਣ ਤੱਕ ਕੀ ਕਰਦੇ ਨੇ ਇਹ ਪ੍ਰਸ਼ਾਸਨ ਨੇ ਦੇਖਣਾ, ਆਥਣ ਤੱਕ ਸਾਡਾ ਉਡੀਕਣਾ। ਉਦੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਅਸੀਂ ਮੁਨਾਸਬ ਨਹੀਂ ਸਮਝਦੇ ਕਿਉਂਕਿ 10 ਤਰੀਕ ਹਾਲੇ ਲੰਘੀ ਨਹੀਂ, ਹਾਲੇ 12 ਵਜੇ ਤੱਕ ਦਾ ਸਮਾਂ ਹੈਗਾ, ਉਡੀਕਦੇ ਆ, ਨਹੀਂ ਅਗਲਾ ਪ੍ਰੋਗਰਾਮ ਅਸੀਂ ਦੁਬਾਰਾ ਫਿਰ ਦੱਸਦੇ ਹਾਂ। ਹੁਣ ਕੋਈ ਫੈਸਲਾ ਹੋਇਆ ਜੀ ਇੱਥੇ? ਨਹੀਂ ਹਲੇ ਫਿਲਹਾਲ ਇੱਥੇ ਰੱਖਣ ਦਾ ਕੋਈ ਖਾਸ ਵਜ੍ਹਾ ਸੀ ਜਿਵੇਂ ਕਈ ਕਹਿ ਰਹੇ ਵੀ ਉੱਥੇ ਰੱਖਣੀ ਜਾਂ ਬਰਨਾਲੇ ਸਾਈਡ? ਚਲੋ ਇਹ ਤਾਂ ਪ੍ਰਸ਼ਾਸਨ ਦਾ ਹੁੰਦਾ ਹੀ ਆ ਨਾ, ਇੱਥੇ ਆ ਜਾਓ ਜੀ, ਉੱਥੇ ਆ ਜਾਓ ਜੀ, ਮੀਟਿੰਗਾਂ ਕਰ ਰਹੀਆਂ ਜੀ, ਕਈ ਮੀਟਿੰਗਾਂ ਹੋ ਗਈਆਂ। ਇਹ ਤਾਂ ਉਹਦੇ ਵਿੱਚ ਸਾਡਾ ਸੀਗਾ ਪ੍ਰੋਗਰਾਮ ਜਿਹੜਾ ਅਸੀਂ ਇੱਥੇ ਫੂਲ ਦਾ ਕੀਤਾ। ਸਾਨੂੰ ਜਿਹੜੇ ਜਿਵੇਂ ਤੁਹਾਨੂੰ ਪਤਾ ਹੈ ਕਿ 13 ਫਰਵਰੀ ਵਾਲੇ 'ਚ ਅਸੀਂ ਸਾਰੇ ਰੁੱਝੇ ਹੋਏ ਹਾਂ। ਸਰਜੀਤ ਫੂਲ ਜੀ ਦਾ ਇਹ ਪਿੰਡ ਸੀਗਾ, ਮੈਂ ਵੀ ਇੱਧਰ, ਅਸੀਂ ਨੇੜੇ ਤੇੜੇ ਸੀਗੇ। ਰੁਲਦੂ ਸਿੰਘ ਨੂੰ ਵੀ ਅਸੀਂ ਬੇਨਤੀ ਕੀਤੀ, ਇੱਧਰੋਂ ਮਾਨਸਾ ਤੋਂ ਇੱਧਰ ਆਏ ਨੇ, ਅਸੀਂ ਕੀਤਾ ਸੈੱਟ ਇੱਥੇ ਕਿ ਬਰਨਾਲੇ ਸਾਨੂੰ ਜਾਣਾ ਜਿਹੜਾ ਸਮਾਂ ਜ਼ਿਆਦਾ ਲੱਗਣਾ, ਇੱਥੇ ਫੂਲ ਅਸੀਂ ਕੀਤਾ। ਕਿਹੜੇ ਅਧਿਕਾਰੀ ਇੱਥੇ ਪਹੁੰਚੇ? ਮੰਗ ਤਾਂ ਕੋਈ ਹੈ ਹੀ ਨਹੀਂ, ਮੰਗ ਉਹੀ ਆ ਰਿਹਾ ਕਰਨ ਦੀ ਇਕੱਲੀ ਨਹੀਂ ਜੀ, 3 ਮੰਗਾਂ ਜੀ। ਪਹਿਲੀ ਰਿਹਾ ਕਰਨ ਵਾਲੀ, ਦੂਜੀ ਜਿਹੜੀ ਹੈਗੀ ਹੈ
ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਦੀ ਗ੍ਰਿਫਤਾਰੀ ਕੀਤੀ ਹੈ ਉਹ ਸਾਰੇ ਦੇ ਸਾਰੇ ਰਿਲੀਜ਼ ਕਰਨ ਵਾਲੀ 3 ਤਰੀਕ ਨੂੰ। ਤੀਜੀ ਜੋ ਉੱਥੇ ਨੁਕਸਾਨ ਕੀਤਾ, ਕੋਈ ਵਹੀਕਲ ਭੰਨਿਆ, ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੀ, ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨ ਦੀ। ਇਹ 3 ਮੰਗਾਂ ਤੇ ਲਿਖਤੀ ਸਮਝੌਤਾ ਹੋਇਆ, ਸਾਈਨ ਹੋਇਆ ਦੋਨੇ ਤਰ੍ਹਾਂ ਦੇ। ਤਿੰਨੇ ਹੀ ਮੰਗਾਂ ਹੁਣ ਹੈਗੀ ਵੀ ਜੇ 3 ਮੰਗਾਂ ਦਾ ਨਿਪਟਾਰਾ ਆਥਣ ਤੱਕ ਹੋ ਜਾਂਦਾ, ਅਸੀਂ ਆਥਣ ਤੱਕ ਵੇਟ ਕਰਾਂਗੇ ਸ਼ਾਮ ਤੱਕ, ਫਿਰ ਓਕੇ ਹੈ। ਜੇ ਨਿਪਟਾਰਾ ਤਿੰਨਾਂ ਦਾ ਨਹੀਂ ਹੁੰਦਾ ਕੋਈ, ਫਿਰ ਗਾਹਾਂ ਜਿਹੜਾ ਅਸੀਂ ਦੁਬਾਰੇ ਬੈਠ ਕੇ ਫਿਰ ਗਾਹਾਂ ਕਰਾਂਗੇ। ਤਿੰਨੇ ਜ਼ਰੂਰੀ ਹੈ ਵੀ ਇੱਕ ਅੱਧੀ ਮੰਗਣ ਲਈ ਤਾਂ ਵੀ ਕੋਈ ਨਹੀਂ ਚੱਲਦਾ। ਨਹੀਂ ਜੀ, ਕੋਈ ਤਿੰਨੇ ਜ਼ਰੂਰੀ ਹੈ। ਕਿਹੜੇ ਜੀ ਇੰਨਾ ਟਾਈਮ ਤਿੰਨੇ ਜੀ ਇੰਨਾ ਟਾਈਮ ਕਿਉਂ ਲੈ ਰਿਹਾ ਪ੍ਰਸ਼ਾਸਨ ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ? ਤਿੰਨਾਂ ਦੇ ਪੁੱਛਦੇ ਹੋ ਤੁਸੀਂ? ਤਿੰਨਾਂ ਦਾ ਮੈਂ ਦੱਸਦਾ। ਪਹਿਲਾਂ ਤਾਂ ਹੈਗਾ ਵੀ ਅੱਜ 10 ਤਰੀਕ ਨੂੰ ਉਹਦੀ ਰਿਹਾਈ ਹੋਵੇ। ਦੂਜੀ ਸੈਕੰਡ ਹੈਗੀ ਹੈ ਵੀ ਜਿਹੜੇ ਉਸ ਦਿਨ 3 ਤਰੀਕ ਨੂੰ ਕੋਈ ਜੇ ਨਵਾਂ ਪਰਚਾ ਪਾਇਆ ਕੋਈ ਜਾਂ ਕੋਈ ਬੰਦੇ ਅਰੈਸਟ ਕੀਤੇ ਆ, ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ। ਤੇ ਤੀਜਾ ਜਿਹੜਾ ਹੈਗਾ ਜਿਹੜਾ ਨੁਕਸਾਨ ਕਿ ਉਹ ਹੋਇਆ ਕਿਸੇ ਦਾ ਵੀ, ਕਿਸੇ ਵਹੀਕਲ ਦਾ ਨੁਕਸਾਨ ਹੋਇਆ, ਕਿਸੇ ਕੈਮਰੇ ਦਾ ਨੁਕਸਾਨ ਹੋਇਆ, ਉਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ। ਇਹ 3 ਮੰਗਾਂ ਸਰ ਜੀ ਤੁਸੀਂ ਪ੍ਰਸ਼ਨ ਕਰਿਆ ਪ੍ਰਸ਼ਾਸਨ ਨੂੰ ਵੀ ਜਦੋਂ ਲਿਖਤੀ ਹੋ ਗਿਆ ਸੀ ਫਿਰ ਅੱਜ ਵਾਲੀ ਮੀਟਿੰਗ ਦਾ ਕਰਦੇ ਜੀ ਟੋਕਨ ਗੱਲ ਬਣਦਾ ਸੀ? ਮੈਂ ਕਰਦਾ। ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਸਾਡੀ ਚੌਥੀ ਮੀਟਿੰਗ ਹੈ। 2 ਤਾਂ ਉਦੋਂ ਪਹਿਲਾਂ ਹੀ ਹੋ ਗਈ ਸੀ, ਬਰਨਾਲੇ ਇੱਕ ਦਿਨ ਪਹਿਲਾਂ ਹੋ ਗਈ, ਦੂਜੇ ਦਿਨ ਮੀਟਿੰਗ ਹੋਈ। ਫਿਰ ਲੱਖਾ ਜੀ ਨਾਲ ਉੱਥੇ ਹੀ ਦੇਖਿਆ 3 ਤਰੀਕ ਨੂੰ ਉੱਥੇ ਮੀਟਿੰਗ ਹੋਈ, ਵੱਡੀ ਮੀਟਿੰਗ ਹੋਈ ਹੈ ਜੇ ਕਿਸੇ ਲੋਕਾਂ ਦੇ ਇਕੱਠ 'ਚ। ਅੱਜ ਚੌਥੀ ਮੀਟਿੰਗ ਹੈ। ਮੈਂ ਆਸ ਰੱਖਦਾ ਵੀ ਇਹਦੇ ਚੰਗੇ ਨਤੀਜੇ ਨਿਕਲਣਗੇ। ਮੈਂ ਆਪਦੇ ਵੱਲੋਂ ਪ੍ਰਸ਼ਾਸਨ ਨੇ ਅੱਜ ਭਰੋਸਾ ਚੰਗੇ ਮੇਰੀ ਗੱਲ, ਮੈਂ ਕੁਝ ਨਹੀਂ ਕਹਿਣਾ, ਚੰਗੇ ਨਤੀਜੇ ਨਿਕਲਣਗੇ, ਚੰਗੇ ਸੋਚਿਆ ਜਾਊਗਾ, ਚੰਗਾ ਹੀ ਹੋਊਗਾ। ਨਹੀਂ ਪ੍ਰਸ਼ਾਸਨ ਨੂੰ ਤੁਸੀਂ ਇਹ ਸਵਾਲ ਤਾਂ ਕੀਤਾ ਹੋਊਗਾ ਜਦੋਂ ਉੱਥੇ ਲਿਖਤੀ ਨਿਬੜ ਗਿਆ ਸੀ ਤਾਂ ਅੱਜ ਵਾਲੀ ਮੀਟਿੰਗ ਦਾ ਕੀ ਤੁੱਕ ਹੈ? ਦੇਖੋ ਜੋ ਅੰਦਰ ਤਾਂ ਲਾਂਬੋ ਲਾਂਬੀ ਹੁੰਦੇ ਹੀ ਹੁੰਦੇ ਆ, ਸਾਰਾ ਕੁਝ ਹੀ ਹੁੰਦਾ ਹੈਗਾ। ਉਹ ਗਿਲਾ ਵੀ ਰੱਖਦੇ ਹੁੰਦੇ ਆ, ਸਾਰਾ ਕੁਝ ਰੱਖਿਆ ਕਰਦੇ ਆ। ਮੇਰਾ ਕਹਿਣ ਦਾ ਮਤਲਬ ਚੰਗੇ ਨਤੀਜੇ ਨਿਕਲਣਗੇ। ਜੇ ਨਾ ਮੰਨੇ ਜੀ ਫਿਰ ਅਸੀਂ ਕਿਹੜਾ ਮੱਕੀ ਗੁੱਡਣੀ ਇਸੇ ਕੰਮ ਤੇ ਆ। ਅਸੀਂ ਕਿਤੇ ਨਾ ਸਾਰੇ ਖੜਿਆ ਇਸੇ ਕੰਮ ਤੇ ਅਸੀਂ ਵੀ ਜੇ ਪ੍ਰਸ਼ਾਸਨ ਨੇ 13 ਨੂੰ ਉਧਰ ਵੀ ਸੰਘਰਸ਼ ਚੱਲਣਾ ਦਿੱਲੀ ਕੋਈ ਗੱਲ ਨਹੀਂ, ਅਸੀਂ 16 ਨੂੰ ਬੰਦ ਵੀ ਕਰ ਰਹੇ ਹਾਂ। ਮੇਰੀ ਗੱਲ ਸੁਣ ਕੇ 18 ਨੂੰ ਸਾਡੀ ਫੇਰ ਮੀਟਿੰਗ ਹੈ ਸਾਡੇ ਮੋਰਚੇ ਦੀ। ਤੇ ਅਸੀਂ ਕਿਹੜਾ ਘਰੇ ਬੈਠੇ ਇਸੇ ਕੰਮ ਤੇ ਕੋਈ ਫਰਕ ਨਾ। ਲੋਕ ਸਾਡੇ ਨਾਲ ਨੇ, ਨੌਜਵਾਨ ਸਾਡੇ ਨਾਲ ਨੇ, ਨੌਜਵਾਨੀ ਹੈਗੀ ਤੁਹਾਨੂੰ ਹੈ। ਬੇਨਤੀ ਆ ਏਜੰਡੇ ਨਾ ਚਲਾਓ। ਸ਼ਾਸ਼ਾਂ ਤਹਿਤ ਇਹ ਪੱਤਰਕਾਰੀ ਨਹੀਂ ਹੁੰਦੀ, ਠੀਕ ਹੈ ਨਾ। ਬਹੁਤ ਬੰਦਿਆਂ ਨੇ ਏਜੰਡੇ ਚ ਲਾਏ ਮਿੱਥ ਕੇ, ਉਹ ਤਾਂ ਜੀ ਐ ਹੋ ਜਾਊਗਾ ਜੀ, ਸ਼ੱਕੀ ਆ ਜੀ। ਅਸੀਂ ਬੋਲੇ ਕੁਛ 10 ਤਾੜੀ ਇੱਕੋ ਯਾਰ, ਅਸੀਂ ਭੱਜ ਗਏ, ਅਸੀਂ ਵੀ ਖੜੇ ਆ, ਲੜਾਂਗੇ, ਠੀਕ ਆ ਨਾ। ਬਾਕੀ ਕੱਲਾ ਭਾਨੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ, ਭਾਨੇ ਨੂੰ ਪਰਚੇ ਰੱਦ ਕਰਾਉਣ ਦਾ ਵੀ ਹੈ। ਤਲਵਾਰੋਂ ਵੀ ਲਮਕੀ ਗਈ, ਫਿਰ ਗੱਲ ਤਾਂ ਉੱਥੇ ਖੜੀ ਹੈ ਨਾ। ਕਹਾਂ ਪਰਚੇ ਰੱਦ ਕਰਾ ਕੇ ਉਹਦੀ ਕੈਂਸਲੇਸ਼ਨ ਭਰ ਕੇ ਉਹ ਕੋਰਟ 'ਚ ਕਿਵੇਂ ਲਿਜਾਣੇ ਆ, ਉੱਥੋਂ ਰੱਦ ਕਰਾਉਣੇ ਆ, ਗੱਲ ਉੱਥੋਂ ਤੱਕ ਖੜੀ ਆ। ਅਸੀਂ ਉੱਥੋਂ ਤੱਕ ਖੜੇ ਆ। ਕਿਹੜੇ ਅਧਿਕਾਰੀਆਂ ਨਾਲ ਗੱਲ ਹੋਈ? ਕਿਹੜੇ ਅਧਿਕਾਰੀ, ਪੁਲਿਸ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਮੀਟਿੰਗ? ਇੱਥੇ ਤਾਂ ਐਸਐਸਪੀ ਬਠਿੰਡਾ, ਐਸਪੀ ਬਠਿੰਡਾ। ਬਈ ਜੀ ਇੱਕ ਜਿਹੜਾ ਬੜਵਾਰ ਟੋਲ ਪਲਾਜ਼ੇ ਵਾਲੇ ਮਾਮਲੇ ਨੂੰ ਲੈ ਕੇ ਧਨੌਲੇ ਹੀ ਪਰਚਾ ਹੋਇਆ ਸੀਗਾ, ਉਸ ਤੋਂ ਬਾਅਦ ਤੁਹਾਡੀ ਪ੍ਰੈਸ ਕਾਨਫਰੰਸ ਵੀ ਹੁੰਦੀ ਆ, ਉਹਦੇ ਤੇ ਕੋਈ ਗੱਲਬਾਤ ਹੋਈ? ਉਹੀ ਆ ਗੱਲ, ਖਾਰਜ ਹੋਊਗਾ ਉਹ। ਖਾਰਜ ਜਿੰਨਾ ਚਿਰ ਨਹੀਂ ਹੁੰਦਾ ਉਹਨਾਂ ਚਿਰ ਕੋਈ ਨਿਬੇੜਾ ਨਹੀਂ ਹੋਊਗਾ ਜੀ। ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ 3 ਤਰੀਕ ਨੂੰ ਕੋਈ ਪਰਚਾ ਹੋਇਆ ਉਹ ਵੀ ਵਿੱਚੇ ਹੀ ਆ ਇਹਦੇ, ਉਹ ਐ ਨਹੀਂ ਵੀ ਪਾਸੇ ਆ ਉਹ। ਬਾਕੀ ਜਿਹੜਾ ਜਿਵੇਂ ਏਜੰਡਾ ਚਲਾਉਣ ਵਾਲੀ ਲੱਖੇ ਨੇ ਗੱਲ ਕੀਤੀ ਹੈ ਵੀ ਜਿਹੜਾ ਇਹ ਜਾਂ ਵੀ ਜੀ ਇਹ ਫਲਾਨਾ ਬੰਦਾ ਕਿਵੇਂ ਪਹੁੰਚ ਗਿਆ, ਸਰਜੀਤ ਕਿਵੇਂ ਪਹੁੰਚ ਗਿਆ, ਲੱਖਾ ਕਿਵੇਂ ਪਹੁੰਚ ਗਿਆ, ਬਾਕੀ ਨਹੀਂ ਪਹੁੰਚ ਸਕੇ, ਇਹ ਕੋਈ ਮੈਨੂੰ ਲੱਗਦਾ ਵੀ ਸ਼ੱਕ ਖੜਾ ਕਰਨਾ ਵੀ ਦਾ ਭਾਵ ਫਿਰ ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਗਏ ਅਸੀਂ ਤਾਂ ਭਾਵ। ਮੈਂ ਗਿਆ, ਕਾਕਾ ਕੋਰੜਾ ਗਿਆ, ਲੱਖਾ ਗਿਆ, ਉੱਧਰ ਆਪਣਾ ਜਸਵਿੰਦਰ ਲੌਂਗੋਵਾਲ ਗਿਆ। ਮਤਲਬ ਜੇ ਕੋਈ ਜਾਵੜੇ ਆਪਣੀ ਹਿੰਮਤ ਨਾਲ, ਆਪਣੀ ਚੌਕਸੀ ਨਾਲ ਜਾਵੜਿਆ, ਪਾਸੇ ਆਸੇ ਦੀ ਹੋ ਕੇ ਜਾਵੜਿਆ, ਫਿਰ ਉਹਨੂੰ ਐ ਨਾ ਤਾਂ ਬਣਾਓ ਨਾ ਵੀ ਉਹ ਸਰਕਾਰ ਨਾਲ ਮਿਲਿਆ ਹੋਇਆ ਉਹ। ਸੋ ਇਹੋ ਜਿਹਾ ਮੈਨੂੰ ਲੱਗਦਾ ਵੀ ਜੇ ਮੀਡੀਆ 'ਚ ਚੱਲਦਾ ਹੈ ਉਹਦਾ ਨੁਕਸਾਨ ਹੁੰਦਾ, ਉਹਦਾ ਪਬਲਿਕ ਨੂੰ ਨੁਕਸਾਨ ਹੁੰਦਾ ਉਹਦਾ। ਸਾਡੀ ਬੇਨਤੀ ਹੈ ਵੀ ਕਿੰਨੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਅੱਜ ਸ਼ਾਮ 12 ਵਜੇ ਤੱਕ ਨੂੰ ਦੇਖੋ ਜੀ। 10 ਤਰੀਕ ਜਿਹੜੀ ਖਤਮ ਹੋਊਗੀ, ਰਾਤ ਦੇ 12 ਵਜੇ ਖਤਮ ਹੁੰਦੀ ਹੈ। ਜੇ 12 ਵਜੇ ਨੂੰ ਰਿਹਾਈ ਹੋਊਗੀ ਤਾਂ ਸਮਝੌਤਾ ਲਾਗੂ ਹੋ ਗਿਆ, ਜੇ ਰਾਤ ਦੇ 12 ਵਜੇ ਤੱਕ ਰਿਹਾਈ ਨਹੀਂ ਹੁੰਦੀ ਫਿਰ ਸਮਝੌਤੇ ਤੋਂ ਭੱਜ ਗਏ। ਠੀਕ ਹੈ ਜੀ, ਥੈਂਕ ਯੂ। ਪੰਜਾਬ ਦਾ ਅੱਜ ਅਹਿਮ ਮੁੱਦਾ ਬਣਿਆ ਹੋਇਆ ਭਾਨਾ ਸਿੱਧੂ। ਪੰਜਾਬ ਦੇ ਵਿੱਚੋਂ ਭਾਨਾ ਸਿੱਧੂ ਨੂੰ ਚੁੱਕਿਆ ਜਾਂਦਾ ਤੇ ਵੱਡਾ ਇਕੱਠ ਹੁੰਦਾ, ਕਲੈਸ਼ ਹੁੰਦਾ ਤੇ ਉਸ ਤੋਂ ਬਾਅਦ 18 ਬੰਦਿਆਂ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ। ਤੇ ਅੱਜ ਜਾਣੀ ਕਿ 10 ਤਰੀਕ ਨੂੰ ਭਾਨਾ ਸਿੰਘ ਸਿੱਧੂ ਨੂੰ ਛੱਡਣ ਦੀ ਜਿਹੜੀ ਕਿ ਲਿਖਤੀ ਰੂਪ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਨਾਲ ਪ੍ਰਸ਼ਾਸਨ ਨੇ ਗੱਲਬਾਤ ਕੀਤੀ ਸੀ। ਸਾਡੇ ਨਾਲ ਕਾਕਾ ਸਿੰਘ ਕੋਰੜਾ ਸਿੱਧੂਪੁਰ ਤੋਂ ਮੌਜੂਦ ਨੇ, ਉਸ ਦਿਨ ਵੀ ਵਿੱਚ ਸ਼ਾਮਲ ਸੀ ਤੇ ਅੱਜ ਵਾਲੀ ਮੀਟਿੰਗ ਦੇ ਵਿੱਚ ਵੀ ਸ਼ਾਮਲ ਨੇ। ਕੋਰੜਾ ਸਾਹਿਬ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਤੁਹਾਡੇ ਵੀ ਚੈਨਲ ਦਾ ਕਿ ਲਗਾਤਾਰ ਤੁਹਾਨੂੰ ਸਾਰੀ ਗੱਲ ਦਾ ਪਤਾ ਹੈ। ਤੁਸੀਂ ਮੈਨੂੰ ਲੱਗਦਾ ਵੀ ਪਿੰਡ ਕੋਟਦੋਨਾ ਦੇ ਵਿੱਚੋਂ ਹੀ ਜਿੰਨੇ ਆਪਾਂ ਪ੍ਰੋਗਰਾਮ ਦਿੱਤੇ ਆ, 2 ਪ੍ਰੋਗਰਾਮ ਹੋ ਚੁੱਕੇ ਆ ਭਾਨਾ ਸਿੱਧੂ ਦੇ ਹੱਕ ਦੇ ਵਿੱਚ। ਜਿਹੜੇ ਪੰਜਾਬ ਦੇ ਲੋਕ ਗਏ ਨੇ ਉਹ ਸਾਰਾ ਤੁਹਾਨੂੰ ਪਤਾ ਹੈ। ਆਪਣਾ
ਕੋਟ ਦੋਨਾਂ ਦੇ ਵਿੱਚ ਇੱਕ ਮੀਟਿੰਗ ਹੋ ਗਈ ਸੀ, ਸਾਰੀਆਂ ਫੋਰਮਾਂ ਦੇ ਜਿਹੜੇ ਉੱਥੇ ਪਹੁੰਚੇ ਸੀ, ਪਿੰਡ ਦੀ ਪੰਚਾਇਤ ਦੀ, ਉਹਦੇ ਪਰਿਵਾਰ ਦੀ। ਉੱਥੇ ਇੱਕ ਐਲਾਨ ਕੀਤਾ ਸੀ ਕਿ ਅਸੀਂ 5 ਤਰੀਕ ਨੂੰ ਸੰਗਰੂਰ ਦੇ ਵਿੱਚ ਉਹਦੀ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ। ਪਰ ਉਹਦੇ ਜਿਹੜੇ ਭਾਨਾ ਸਿੱਧੂ ਦੇ ਪਰਚੇ ਸੀ ਉਹ 3 ਸੀਗੇ, ਚੌਥੇ ਬਾਰੇ ਸਾਨੂੰ ਨਹੀਂ ਸੀ ਜਾਣਕਾਰੀ। ਜਦੋਂ ਅੱਜ ਸ਼ਾਮ ਨੂੰ ਸਾਰੇ ਲੀਡਰ ਘਰੇ ਆਏ ਆ, ਵਰਕਰ ਲੋਕ ਗਏ ਨੇ, ਲੋਕਾਂ ਦੇ ਵਿੱਚ ਇਹ ਰੋਸ ਹੋਇਆ ਕਿ ਇਹ ਬੜਾ ਇਕੱਠ ਦਾ ਅਸਰ ਦੂਜੇ ਲੁੱਟ ਹੋਇਆ, ਛੱਡਣਾ ਤਾਂ ਭਾਨਾ ਸਿੱਧੂ ਨੂੰ ਰਿਹਾ ਕਰਨਾ ਚਾਹੀਦਾ ਸੀ, ਉਲਟਾ ਉਹ 'ਤੇ ਪਰਚਾ ਹੋ ਗਿਆ। ਤਾਂ ਉਹਦੀ ਅਸੀਂ ਦੁਬਾਰਾ ਫਿਰ ਮੀਟਿੰਗ ਕਰਕੇ ਫੈਸਲਾ ਕੀਤਾ ਕਿ ਇਹਨੂੰ ਫੌਰੀ, ਇਹਨੂੰ ਜਿਹੜੀ 5 ਵਾਲੀ ਆ ਉਹਨੂੰ 3 ਕੀਤਾ ਜਾਵੇ। ਉਹ ਅਸੀਂ 3 ਦੀ ਡੇਟ ਦਾ ਐਲਾਨ ਕੀਤਾ। 3 ਦੀ ਤੁਹਾਨੂੰ ਸਾਰਾ ਹੀ ਪਤਾ ਵੀ ਜਿਹੜੇ ਸਰਕਾਰ ਨੇ ਪੂਰਾ ਜ਼ੋਰ ਲਾਇਆ ਰੋਕਣ ਦਾ, ਸ਼ਾਮ ਤੱਕ ਵੀ ਕੋਈ ਕਿਸਾਨ ਜਾਂ ਕੋਈ ਵਰਕਰ ਜਾਂ ਕੋਈ ਨੌਜਵਾਨ ਜਿਹੜਾ ਉਹਦੀ ਹਮਾਇਤ 'ਤੇ ਜਾਂਦਾ ਭਾਨਾ ਸਿੱਧੂ ਸੰਗਰੂਰ ਨਾ ਪਹੁੰਚ ਸਕੇ। ਪਰ ਲੋਕ ਰੋਕਾਂ ਜਿੰਨੀਆਂ ਵੀ ਇਹਨਾਂ ਨੇ ਲਾਈਆਂ ਤੋੜ ਕੇ, ਲੋਕ ਕਣਕਾਂ ਵਿੱਚ ਦੀ, ਸੋਇਆਂ ਕੱਸੀਆਂ ਦੇ ਵਿੱਚ ਦੀ ਹੁੰਦੇ ਹੋਏ ਆਪਦੇ ਵਹੀਕਲ ਭੰਨ ਤੋੜ ਕਰਵਾ ਕੇ ਜਾਣੇ ਸੰਗਰੂਰ ਦੇ ਮੁੱਖ ਮੰਤਰੀ ਦੀ ਕੋਠੇ 'ਤੇ ਜਿਹੜਾ ਘਿਰਾਓ ਦੇ ਪ੍ਰੋਗਰਾਮ 'ਚ ਸਫਲ ਹੋਏ, ਪ੍ਰੋਗਰਾਮ ਕਰਨ 'ਚ ਕਾਮਯਾਬ ਰਹੇ। ਉਹਦੇ ਇੱਕ ਸ਼ਾਮ ਨੂੰ ਸਾਡੇ ਕੋਲ ਜਿਹੜਾ ਸਮਝੌਤੇ ਦੀ ਗੱਲ ਕੀਤੀ ਤੁਸੀਂ, ਉਹਦੇ ਇੱਕ ਸਮਝੌਤਾ ਹੋਇਆ ਸੀਗਾ ਕਿ ਜਿੰਨੇ ਉਹਤੇ ਪਰਚੇ ਆ ਜਾਣੇ ਬਿਨਾਂ ਸ਼ਰਤ ਰਿਹਾ ਵਾਲੀ ਗੱਲ। ਅਸੀਂ ਉਹਨੂੰ ਕਿਹਾ ਸੀ ਵੀ ਅਸੀਂ ਕੋਈ ਉਹ ਨਹੀਂ ਕਰਨਾ, ਸਾਨੂੰ ਬੰਦੇ 10 ਤਰੀਕ ਨੂੰ ਆਉਣਾ ਚਾਹੀਦਾ ਬਾਹਰ। ਇਹ ਅੱਜ ਉਹੀ ਜਿਹੜੀ ਸਾਡੀ ਮੁੜ ਕੇ ਅੱਜ ਫੂਲ ਦੇ ਰਾਮਪੁਰਾ ਫੂਲ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ, SSP ਜਿਹੜਾ ਗਿੱਲ ਆਪਣਾ ਬਠਿੰਡੇ ਦਾ, ਉਹਨੇ ਜ਼ਿੰਮੇਵਾਰੀ ਲੈਤੀ ਆ ਕਿ ਹੁਣ ਤੁਹਾਨੂੰ ਤਾਹਾਂ ਕਿਸੇ ਹੋਰ ਉੱਚ ਅਧਿਕਾਰੀ ਨਾਲ ਗੱਲ ਲੋੜ ਨਹੀਂ ਕਰਨੀ, ਮੈਂ ਜ਼ਿੰਮੇਵਾਰੀ ਲੈਣਾ। ਅਸੀਂ ਆ ਕਿ ਵੀ ਜ਼ਿੰਮੇਵਾਰੀ ਤਾਂ ਲੈਣੀ, ਕੋਈ ਲੋੜ ਹੀ ਨਹੀਂ। ਤੁਹਾਡੇ ਸਾਈਨ ਹੋਇਆ, ਸਾਡੇ ਸਾਈਨ ਹੋਇਆ। ਮੈਂ ਤਾਂ ਇੱਥੋਂ ਤੱਕ ਸ਼ਬਦ ਕਹੇ ਅੰਦਰ ਕਿ ਸਾਡੇ ਤੁਸੀਂ ਕੋਰੇ 'ਤੇ ਕਰਵਾ ਲਏ ਯਾਰ, ਉਹਨੂੰ ਅਮਲ ਦੇ ਵਿੱਚ ਲਿਆਓ। ਤਾਂ 10 ਤਰੀਕ ਤੱਕ ਦਾ ਉਹਨਾਂ ਨੇ ਸਾਨੂੰ ਹੁਣ 12 ਵਜੇ ਤੱਕ ਦਾ 11 ਵਜੇ ਤੱਕ ਦਾ ਸਮਾਂ ਦਿੱਤਾ ਹੈ ਕਿ ਕੱਲ੍ਹ ਨੂੰ ਐਤਵਾਰ ਹੈ, ਛੁੱਟੀਆਂ ਹੈ। ਇਹ ਉਹਨਾਂ ਨੇ ਆਪਦਾ ਜਿਹੜਾ ਸਮਾਂ ਲੱਗਿਆ 2-2.5 ਘੰਟੇ ਲੱਗਿਆ। ਇਸ ਕਰਕੇ ਅਸੀਂ ਆਖਿਆ ਵੀ ਦੇਖੋ, ਜਦੋਂ ਸਰਕਾਰ ਛੱਡਣ 'ਤੇ ਆ ਜਾਏ, ਉਹ ਐਤਵਾਰ ਨੂੰ ਵੀ ਛੱਡ ਦਿੰਦੇ ਹੁੰਦੇ ਆ, ਕੋਈ ਰੌਲਾ ਨਹੀਂ ਗਾ। ਤੁਸੀਂ ਇਹਨੇ ਸਾਰੇ ਜੱਜਾਂ ਤੋਂ ਜਿਹੜੇ ਸਾਈਨ ਕਰਵਾਉਣੇ, ਸਾਰਾ ਕੁਛ ਇਹਨਾਂ ਦੇ ਘਰ ਤੁਹਾਡੇ ਕੋਲ ਆ। ਉਹ ਹੁਣ ਗਏ ਨੇ ਸਾਡੇ ਨਾਲ ਗੱਲਬਾਤ ਕਰਕੇ। ਮੈਨੂੰ ਇਹ ਲੱਗਦਾ ਵੀ ਵਧੀਆ ਮਾਹੌਲ ਦੇ ਵਿੱਚ ਜਿਹੜੀ ਉਹ ਗੱਲ ਹੋਈ ਹੈ। ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਸ਼ਾਮ ਤੱਕ ਉਹ ਜਿਹੜਾ ਰਿਜ਼ਲਟ ਹੈ ਆ ਜਾਊਗਾ। ਜਿਹੜੇ 2-3 ਕੇਸਾਂ ਦੇ ਜਿਹੜੇ ਅਸੀਂ ਕਿਹਾ ਵੀ ਜਿਹੜੇ 5 ਕੇਸ ਉੱਤੇ ਉਹ ਕੈਂਸਲ ਕਰੋ, ਕਿਵੇਂ ਕਰੋ, ਸਾਨੂੰ ਨਹੀਂ, ਲੋਕਾਂ ਦੇ ਵਿੱਚ ਇਹ ਆ ਜਾਣਾ ਚਾਹੀਦਾ ਕਿ ਆ ਜਿਹੜੇ ਪਰਚੇ ਆ ਕੈਂਸਲ ਹੋ ਗਏ। ਖਾਸ ਕਰਕੇ ਜਿਹੜਾ ਉਹ ਆਪਣਾ 3 ਤਰੀਕ ਨੂੰ ਜਿਹੜਾ ਪਰਚਾ ਦਰਜ ਹੋ ਜਾਂਦਾ, 3 ਤਰੀਕ ਨੂੰ ਇੱਕ ਕਲੈਸ਼ ਹੁੰਦਾ। ਉਸ ਤੋਂ ਬਾਅਦ ਇੱਕ ਇਹ ਸਾਹਮਣੇ ਆਉਂਦਾ ਰਿਪੋਰਟ ਦੇ ਵਿੱਚ, FIR ਦੇ ਵਿੱਚ, ਕਿ ਇੱਕ ਪੁਲਿਸ ਦੇ ਨੌਜਵਾਨ ਦੇ ਉੱਪਰ ਹਮਲਾ ਕੀਤਾ ਗਿਆ ਤੇਜ਼ਧਾਰ ਹਥਿਆਰ ਦੇ ਨਾਲ। ਹਾਲਾਂਕਿ ਉਹ ਸਾਰਾ ਬਿਆਨ ਆ ਰਿਪੋਰਟ ਸਾਹਮਣੇ ਆ ਜਾਂਦੀ ਹੈ। 18 ਬੰਦਿਆਂ ਤੋਂ ਬਾਅਦ 150 ਤੋਂ 200 ਬੰਦੇ ਦੇ ਉੱਪਰ ਅਣਪਛਾਤੇ ਦੇ ਉੱਪਰ ਜਿਹੜਾ ਪਰਚਾ ਦਰਜ ਕਰ ਦਿੱਤਾ ਇਹਨਾਂ। ਉਸ ਨੂੰ ਲੈ ਕੇ ਵੀ ਕੋਈ ਚਰਚਾ ਹੋਈ? ਹਾਂ, ਉਹ ਤਾਂ ਜ਼ਰੂਰੀ ਸੀ ਉਹ ਚਰਚਾ ਹੋਣੀ ਕਿ ਜਿਹੜਾ 3 ਤਰੀਕ ਨੂੰ ਹੋਇਆ, ਚਾਹੇ ਉਹ ਇੱਧਰੋਂ ਪੁਲਿਸ ਵੱਲੋਂ ਹੋਇਆ, ਚਾਹੇ ਇੱਧਰੋਂ ਸਾਡੇ ਨੌਜਵਾਨਾਂ ਵੱਲੋਂ ਹੋਇਆ, ਕਿਸੇ ਜਾਂ ਸਾਡੇ ਕਿਸਾਨ ਆਗੂ ਜਾਂ ਸਾਡੇ ਵਰਕਰਾਂ ਵੱਲੋਂ, ਉਹ ਜਦੋਂ ਹੱਥੋਂ ਪਾਈ ਜਦੋਂ ਰੋਕਦੇ ਸੀ ਗਾਹਾਂ ਵਧਣ 'ਚ ਹੋਇਆ। ਪਰ ਅਸੀਂ ਇਹ ਕੀਤਾ ਕਿ ਤੁਸੀਂ ਭਾਨਾ ਸਿੱਧੂ 'ਤੇ ਜਿਹੜੀ ਅਸੀਂ ਕੇਸ ਦੀ ਕਰਦੇ ਹੋ, ਤੁਸੀਂ ਉਹਦੇ ਪਰਿਵਾਰ 'ਤੇ ਵੀ ਪਰਚਾ ਕਰਤਾ, ਉਹਦੀਆਂ ਭੈਣਾਂ 'ਤੇ ਵੀ ਪਰਚਾ ਕਰਤਾ, ਉੱਥੋਂ ਦੇ ਸਰਪੰਚ 'ਤੇ ਵੀ ਕਰਤਾ, ਜਾਂ ਉਸ ਮੋਰਚੇ ਦੀ ਜਿਹੜੀ ਹਮਾਇਤ ਦੇ ਵਿੱਚ ਗਏ ਨੇ ਲੋਕ ਉਹਨਾਂ 'ਤੇ ਵੀ ਕਰਤਾ, ਅਣਪਛਾਤਿਆਂ 'ਤੇ ਵੀ ਕਰਤਾ। ਅੱਜ ਇਸ ਜ਼ਿਆਦਾ ਸਾਡੀ ਇਹ ਸੀਗੀ ਕਿ ਪਹਿਲਾਂ ਉਹ ਵੀ ਰੱਦ ਕਰੋ। ਉਹ ਸਾਨੂੰ ਇਹ ਕੀਤੀ ਹੈ ਕਿ ਆਥਣ ਤੱਕ ਤੁਹਾਨੂੰ ਇਹ ਜਿਹੜੇ ਉਹ ਕੈਸਲਿੰਗ ਭਰ ਕੇ ਆ ਜੂਗੀ ਕਿ ਉਹ ਰੱਦ ਹੋ ਜਾਊਗਾ ਬੜਬੜ ਵਾਲਾ ਜਿਹੜੇ ਮੋਰਚੇ ਦੇ ਵਿੱਚ ਸਾਡੇ 'ਤੇ ਪਰਚੇ ਹੋਏ ਆ, ਚਾਹੇ ਉਹ ਅਣਪਛਾਤਿਆਂ 'ਤੇ ਹੋਇਆ, ਚਾਹੇ ਬਾਈ ਨੇਮ ਹੋਇਆ। ਉਹ ਖਾਸ ਕਰਕੇ ਅਸੀਂ ਉਹ ਪਰਿਵਾਰ ਵਾਲਾ ਜ਼ਿਕਰ ਪੂਰਾ ਕੀਤਾ SSP ਨਾਲ ਵੀ ਇਹਨੂੰ ਕੈਸਲਿੰਗ ਕਰੋ। ਤੁਸੀਂ 13 ਤਰੀਕ ਨੂੰ ਐਲਾਨ ਕਰੀ ਬੈਠੇ ਹੋ ਕਿ ਦਿੱਲੀ ਜਾਣਾ। ਜੇਕਰ 13 ਤਰੀਕ ਇਸ ਕੇਸ ਦੇ ਵਿੱਚ ਆਉਂਦੀ ਹੈ ਤਾਂ ਫਿਰ ਇੱਧਰਲੀ ਕੀ ਲੜਾਈ ਲੜੋਗੇ ਜਾਂ ਉੱਧਰਲੀ ਲੜਾਈ ਲੜੋਗੇ? ਨਹੀਂ, ਲੜਾਈ ਦੇਖੋ ਸਾਰੀ ਸਾਂਝੀ ਹੈ। ਜੇ ਸਾਡੇ ਨੌਜਵਾਨ ਹੀ ਨਿਰਾਸ਼ ਹੁੰਦੇ ਨੇ, ਨੌਜਵਾਨ ਜੇਲ੍ਹ 'ਚ ਬੈਠੇ ਨੇ, ਤਾਂ ਸਾਡਾ ਉਹ ਥੋੜ੍ਹਾ ਪ੍ਰੋਗਰਾਮ ਫਿੱਕਾ ਪੈ ਸਕਦਾ। ਅਸੀਂ ਜ਼ੋਰ ਇਸੇ ਕਰਕੇ ਦਿੱਤਾ ਕਿ ਉਹ ਜਿਹੜੇ ਨੌਜਵਾਨ 'ਤੇ ਪਰਚੇ ਪਾਏ ਆ, ਜਦੋਂ ਮੰਨ ਹੀ ਗਈ ਸਰਕਾਰ ਕਿ ਬਦਲਾਖੋਰੀ ਸਿਆਸੀ ਤੌਰ 'ਤੇ ਪਾਏ ਨੇ, ਤਾਂ ਉਹਨੂੰ ਛੱਡ ਦੇਣਾ ਚਾਹੀਦਾ, ਪਰਚੇ ਵਾਪਸ ਰੱਦ ਲੈਣੇ ਚਾਹੀਦੇ। ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ ਦਿੱਲੀ ਨੂੰ 13 ਤਰੀਕ ਨੂੰ। ਸਾਨੂੰ ਉਮੀਦ ਹੈ ਕਿ ਵੱਡੇ ਪੱਧਰ 'ਤੇ ਨੌਜਵਾਨ 13 ਤਰੀਕ ਨੂੰ ਸਾਡੇ ਨਾਲ ਜਾਣਗੇ, ਹਰ ਹਾਲਤ ਜਾਣਗੇ। ਤੁਸੀਂ ਕਿਹਾ ਕਿ ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ। ਪਹਿਲਾਂ ਦੀ ਤਰ੍ਹਾਂ ਤਾਂ ਨਹੀਂ ਹੋਊਗਾ ਕਿ ਨੌਜਵਾਨ ਤੁਹਾਡੇ ਨਾਲ ਚਲੇ ਜਾਣ। ਤੁਸੀਂ ਕਹਿੰਦੇ ਹੋ ਖਨੌਰੀ ਬਾਰਡਰ 'ਤੇ ਬਹਿ ਜਾਓ, ਸ਼ੰਭੂ ਬਾਰਡਰ 'ਤੇ ਬਹਿ ਜਾਓ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਆ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਆ। ਮੈਨੂੰ ਲੱਗਦਾ ਵੀ ਅੱਜ ਜਿਹੜੇ ਉਹ ਹਾਲਾਤ ਆਪਾਂ ਉਸ ਮੋਰਚੇ ਦੀ ਗੱਲ ਕਰਦੇ ਹਾਂ, 13 ਮਹੀਨੇ ਵਾਲੀ ਗੱਲ ਕਰਦੇ ਹਾਂ, ਮੈਨੂੰ ਲੱਗਦਾ ਵੀ ਜਿਹੜੇ ਬਿਆਨਬਾਜ਼ੀ ਹੋਈ ਹੈ, ਹੋ ਸਕਦਾ ਹੁਣ ਤਾਂ ਉਹ ਮੋਰਚੇ ਦੇ ਵਿੱਚੋਂ ਆਟੋਮੈਟਿਕ ਹੀ ਬਾਹਰ ਹੋ ਗਏ ਜਿਹੜਿਆਂ ਦੀ ਬਿਆਨਬਾਜ਼ੀਆਂ ਕੀਤੀਆਂ। ਇਹ ਸਾਫ਼ ਹੋ ਗਿਆ ਕਿ ਕਿਸਾਨੀ ਮੁੱਦਿਆਂ 'ਤੇ ਉਹ ਸੀਰੀਅਸ ਨਹੀਂ।
ਸਿਰਫ ਨੌਜਵਾਨਾਂ ਨੂੰ ਦੇਖਣਾ ਨਹੀਂ ਚਾਹੁੰਦੇ ਜਾਂ ਕਿਉਂ ਬਿਆਨਬਾਜ਼ੀ ਹੋਈ ਹੈ। ਇਹ ਐਤਕੀ ਜਿਹੜੇ ਦੋਨੇ ਫੋਰਮਾਂ ਵੱਲੋਂ ਸਾਡਾ ਪ੍ਰੋਗਰਾਮ ਦਿੱਤਾ ਹੋਇਆ, ਨੌਜਵਾਨਾਂ ਨੂੰ ਅਸੀਂ ਉਹਨਾਂ ਦੀ ਰਾਏ ਦੇ ਨਾਲ ਲੈ ਕੇ ਚੱਲਾਂਗੇ। ਉਹਨਾਂ ਦੇ ਜਿਹੜੀ ਗੱਲਬਾਤ ਡਿਸਕਸ ਕੀਤੀ, ਉਹਨਾਂ ਨੂੰ ਜਿੰਨਾ ਮਾਨ ਸਤਿਕਾਰ ਬਣਦਾ ਹੱਕ ਹੈ ਉਹ ਮਿਲੂਗਾ। ਮੈਨੂੰ ਨਹੀਂ ਲੱਗਦਾ ਕਿ ਪਿਛਲੇ ਮੋਰਚੇ ਵਾਲੇ ਸਵਾਲ ਉੱਠਣਗੇ, ਐਤਕੀ ਨਹੀਂ ਉੱਠਦੇ। ਤਾਂ ਬਹੁਤ ਬਿਆਨਬਾਜ਼ੀ ਹੋ ਰਹੀ ਨੇ, ਐਤਕੀ ਖਾਸ ਹੋ ਰਹੀ ਹੈ ਵੀ ਉਹ ਜਾ ਹੀ ਨਹੀਂ ਰਹੇ। ਇਹ ਤਾਂ ਮੈਂ ਪਹਿਲੀ ਵਾਰ ਵੇਖਿਆ ਪੰਜਾਬ ਸਰਕਾਰ ਰੋਕ ਸਕੇ, ਹਰਿਆਣਾ ਰੋਕੇ, ਕੇਂਦਰ ਰੋਕੇ, ਸਾਨੂੰ ਕੁੱਟੇ, ਸਾਨੂੰ ਮਾਰੇ। ਤੇ ਪਹਿਲੀ ਵਾਰ ਇਹ ਹੋ ਰਿਹਾ ਵੀ ਦੂਜੇ ਖੁਸ਼ ਹੋ ਰਹੇ ਨੇ ਵੀ ਇਹ ਮਰਨਗੇ, ਇਹ ਕੁੱਟੇ ਜਾਣ। ਕੌਣ ਖੁਸ਼ ਹੋ ਰਿਹਾ? ਇਹ ਜਿਹੜਿਆਂ ਦੇ ਬਿਆਨਬਾਜ਼ੀ ਆ ਰਹੀ ਹੈ ਦੂਜੇ ਮੋਰਚੇ ਵਾਲੇ, ਜਿਹੜੇ ਇਸ ਮੋਰਚੇ ਦੇ ਵਿੱਚ ਸੀ, ਜਿਹੜੇ ਅਸੀਂ ਉਦੋਂ ਇਹ ਕਹਿੰਦੇ ਹੁੰਦੇ ਸੀ ਬੱਤੀਆਂ ਦੇ ਵਿੱਚੋਂ ਭਾਵੇਂ ਅੱਜ 60-70 ਦੇ ਵਿੱਚ ਗਏ ਆ। ਅੱਜ ਮੈਂ ਇਹ ਲੱਗਦਾ ਵੀ ਬਿਆਨ ਆਉਣੇ ਚਾਹੀਦੇ ਆ ਲੋਕਾਂ ਨੂੰ ਪੜ੍ਹਨ ਵਾਸਤੇ, ਮੁੱਖ ਮੰਤਰੀ ਦੇ, ਚਾਹੇ ਉਹ ਪੰਜਾਬ ਦਾ ਹੋਵੇ, ਚਾਹੇ ਉਹ ਹਰਿਆਣੇ ਦਾ ਹੋਵੇ, ਚਾਹੇ ਕੇਂਦਰ ਦਾ ਹੋਵੇ। ਬਿਆਨ ਕਿਹਦੇ ਆ ਰਹੇ ਨੇ? ਸਾਡੇ ਆਗੂਆਂ ਦੇ ਆ ਰਹੇ ਨੇ। ਤਾਂ ਇਹ ਤੇ ਮੈਨੂੰ ਨਹੀਂ ਲੱਗਦਾ ਕਿਉਂ ਨਹੀਂ ਵਿਚਾਰਦੇ, ਕਿਉਂ ਨਹੀਂ ਇਸ ਗੱਲ ਤੇ ਸੋਚਦੇ ਕਿ ਤੁਸੀਂ ਸਰਕਾਰ ਨਾਲ ਲੜਦੇ ਨਹੀਂ। ਅਸੀਂ ਜਦੋਂ ਦੀ ਮੁੱਖ ਮੰਤਰੀ ਬਣਿਆ, ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਸਾਡੀ ਲੜਾਈ, ਸਾਡੇ ਬਿਆਨਬਾਜ਼ੀ ਰਿਕਾਰਡ 'ਚ ਨੇ, ਦੇਖ ਸਕਦੇ ਨੇ। ਪਰ ਜਿਹੜੇ ਇਹਦੇ ਹੁਣ ਤੱਕ ਲੜੇ ਹੀ ਨਹੀਂ, ਕੀ ਉਹਨਾਂ ਦੀ ਸਹਿਮਤੀ ਲੋਕਾਂ ਤੋਂ ਉੱਲੇ ਆ? ਕੀ ਅਣਜਾਣ ਨੇ ਲੋਕਾਂ ਦੇ? ਲੋਕ ਅਖਬਾਰ ਨਹੀਂ ਪੜ੍ਹਦੇ, ਲੋਕ ਪ੍ਰਾਪਤੀ ਨਹੀਂ ਦੇਖਦੇ। ਤਾਂ ਇਹ ਜੇ ਬਿਆਨ ਦੇਣੇ ਮੈਨੂੰ ਲੱਗਦਾ ਉਹਨਾਂ ਆਗੂਆਂ ਨੂੰ ਸ਼ੋਭਾ ਨਹੀਂ ਦਿੰਦੇ। ਜਿਹੜੇ ਨੌਜਵਾਨ ਜਾ ਰਹੇ ਨੇ, ਜੇ ਉਹਨਾਂ ਦੇ ਵੱਖਰੇ ਆ ਪ੍ਰੋਗਰਾਮ ਕਰਨ, ਬੜੀ ਖੁਸ਼ੀ ਨਾਲ ਕਰਨ। ਪਰ ਇਹ ਠੋਸ ਦੇਣਾ, ਲੋਕਾਂ ਨੂੰ ਇਹ ਕਹਿਣਾ ਕਿ ਇਹ ਕੁੱਟ ਖਾਣਗੇ, ਇਹ ਹੁਣ ਉਸ ਮੋਰਚੇ ਨੂੰ ਬਦਨਾਮ ਕਰਨਗੇ, ਤੇ ਮੈਨੂੰ ਲੱਗਦਾ ਵੀ ਬਦਨਾਮ ਤਾਂ ਉਦੋਂ ਹੀ ਹੋ ਗਿਆ ਸੀ ਜਿੱਦੇ 22 ਇਲੈਕਸ਼ਨਾਂ 'ਚ ਭੱਜ ਗਏ ਸੀ। ਉਦੋਂ ਨਹੀਂ ਵਿਚਾਰ ਕੀਤਾ, ਉਦੋਂ ਉਹਨਾਂ ਨੂੰ ਸੋਚਣਾ ਚਾਹੀਦਾ ਸੀ। ਅੱਜ ਲੋਕ ਲੜਨ ਨੂੰ ਜਾ ਰਹੇ ਨੇ, 3 ਮਹੀਨੇ ਸਰਕਾਰ ਦੇ ਰਹਿ ਗਏ। ਅੱਜ ਸਮਾਂ ਲੋਕਾਂ ਦੇ ਸਾਹਮਣੇ ਆ, ਇਹ ਮੰਗਾਂ ਹਰ ਹਾਲਤ ਲੋਕ ਮਨਾਉਣਗੇ। ਅੱਜ ਇਕੱਲੇ ਪੰਜਾਬ ਨਹੀਂ, ਹਰਿਆਣੇ ਦੇ ਵਿੱਚ ਤੁਸੀਂ ਇਕੱਲੀਆਂ ਬਾਰਡਰਾਂ ਦੀਆਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਗਰਾਊਂਡ ਲੈਵਲ ਤੇ ਲੋਕਾਂ ਦੀ ਤਿਆਰੀ ਦੇਖੋ ਕਿ ਗੁਰੂ ਘਰਾਂ ਦੇ ਵਿੱਚ ਲੰਗਰ ਬਣਨੇ ਸ਼ੁਰੂ ਹੋ ਗਏ, ਲੋਕ ਇਕੱਠੇ ਹੋਣ ਲੱਗ ਗਏ, ਟਰਾਲੀਆਂ ਤਿਆਰ ਕਰਨ ਲੱਗ ਗਏ। ਉਹ ਤਾਂ ਉਡੀਕ ਰਹੇ ਨੇ ਕਿ ਪੰਜਾਬ ਦਾ ਵੱਡਾ ਭਾਈ ਆਊਗਾ ਤੇ ਛੋਟੇ ਅਸੀਂ ਨਾਲ ਜਾਵਾਂਗੇ। ਅੱਗੇ ਨਾਲੋਂ ਗਿਣਤੀ, ਲੱਖਾਂ ਦੀ ਗਿਣਤੀ 'ਚ ਦਿੱਲੀ ਤੁਹਾਨੂੰ ਦੇਖਣ ਨੂੰ ਮਿਲੂ। ਤੁਸੀਂ 13 ਤਰੀਕ ਦਾ ਪ੍ਰੋਗਰਾਮ ਦਿੱਤਾ, 16 ਤਰੀਕ ਦਾ ਦੂਜੀਆਂ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤਾ ਕਿ ਭਾਰਤ ਬੰਦ ਕਰਾਂਗੇ, 18 ਤਰੀਕ ਨੂੰ ਵੱਡਾ ਮੋਰਚਾ ਪਾਣੀਆਂ ਦੇ ਲਾਵਾਂਗੇ, ਅਸੀਂ ਵੀ ਪੰਜਾਬ ਦੀ ਲੜਾਈ ਲੜਾਂਗੇ। ਇਹਦੇ ਵਿੱਚ ਜਿਹੜੀ ਕਿੰਨਾ ਕੁ ਫਰਕ ਲੱਗਦਾ? ਇੱਕ ਮੋਹਾਲੀ ਬੈਠਣ ਨੂੰ ਤਿਆਰ ਆ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਿੱਲੀ ਬੈਠਣ ਨੂੰ ਤਿਆਰ ਆ। ਵੇਖੋ, ਗੈਰ ਰਾਜਨੀਤਿਕ ਮੋਰਚਾ ਤੇ ਉੱਤਰੀ ਭਾਰਤ ਵਾਲੇ ਜਿਹੜੇ 18 ਜਥੇਬੰਦੀਆਂ, ਹੁਣ ਉਹਨਾਂ ਨੇ ਮਜ਼ਦੂਰ ਕਿਸਾਨ ਮੋਰਚਾ ਬਣਾਇਆ। ਅਸੀਂ ਤਾਂ ਉਹ ਰਹਿੰਦੀਆਂ ਮੰਗਾਂ ਮਨਾਉਣ ਚੱਲੇ ਹਾਂ। ਹੁਣ ਜਾਂ ਤਾਂ ਜਿਹੜੇ ਆਗੂਆਂ ਨੇ ਕੋਈ ਪੈਨਲ ਪ੍ਰੋਗਰਾਮ ਦਿੱਤਾ ਹੈ, ਇਹ ਵਿਚਾਰ ਕਰਨ ਕਿ ਉਹ ਮੰਗਾਂ ਉਦੋਂ ਕੁਦਰਤੀ ਲੋਕਾਂ ਦੇ ਛਿੱਤਰਾਂ ਤੋਂ ਡਰਦੀ ਹੀ ਬੈਠੇ ਰਹੇ, ਫਿਰ ਇਹ ਉਹਨਾਂ ਦੀ ਮੰਗਾਂ ਨਹੀਂ ਸੀ, ਛੱਡ ਕੇ ਤਾਂ ਉਹ ਆਏ ਨੇ। ਅੱਜ ਉਹਨਾਂ ਨੂੰ ਇਹ ਬਣਦਾ ਕਿ ਸਾਡੇ ਲੱਖ ਮਤਭੇਦ ਰਹਿਣ, ਦਿੱਲੀ ਨੂੰ ਲੱਖਾਂ ਸੜਕਾਂ ਜਾਂਦੀਆਂ ਨੇ, ਸਾਡੇ ਨਾਲ ਸਟੇਜ ਸਾਂਝੀ ਕਰਨੀਆਂ ਨਾ ਕਰਨ, ਸੜਕਾਂ ਖਾਲੀ ਪਈਆਂ ਨੇ। ਲੋਕਾਂ ਦੀ ਲੜਾਈ, ਇਕੱਠੇ ਹੋ ਕੇ ਸੜਕ ਤੇ ਆਉਣਾ ਚਾਹੀਦਾ। ਇਹ ਨਹੀਂ ਮੈਸੇਜ ਦੇਣਾ ਚਾਹੀਦਾ ਕਿ ਅਸੀਂ ਤਾਂ ਜਾ ਨਹੀਂ ਰਹੇ। ਤੇ ਸਰਕਾਰ ਹੋਰ ਕੀ ਚਾਹੁੰਦੀ ਹੁੰਦੀ ਹੈ? ਸਰਕਾਰ ਇਹੀ ਚਾਹੁੰਦੀ ਹੁੰਦੀ ਹੈ ਕਿ ਫਲਾਣੇ ਨੇ ਇਹ ਕਹਿਤਾ ਜੀ, ਤੇਰੇ ਖਿਲਾਫ ਇਹ ਆ ਗਿਆ ਜੀ, ਨਿਬੇੜ ਤਾਂ ਲੈਂਦੇ। ਇਹ ਜਾਣੇ ਮੈਨੂੰ ਇਹ ਲੱਗਦਾ ਵੀ ਰੋਲ ਜਿਹੜਾ ਟੇਢੇ ਢੰਗ ਦੇ ਨਾਲ ਨਿਭਾ ਰਹੇ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਸੰਗਠਨਾਂ ਨੂੰ ਵੀ, ਉਸ ਆਗੂ ਨੂੰ ਵੀ ਨੁਕਸਾਨਦਾਰ ਦੇ ਹੋਊਗਾ ਕਿ ਜਿਹੜੇ ਬਿਆਨ ਵਿੱਚ ਚੱਲਦੇ ਮੋਰਚੇ ਦੇ ਵਿੱਚ, ਚੱਲਦੀ ਮੂਵਮੈਂਟ ਦੇ ਵਿੱਚ, ਚੱਲਦੇ ਲੋਕਾਂ ਨੂੰ, ਜੋਸ਼ ਨੂੰ ਠੰਡਾ ਕਰਨਾ ਜਿਹੜਾ, ਇਹ ਤੇ ਉਹਨਾਂ ਨੂੰ ਵਿਚਾਰਨਾ ਚਾਹੀਦਾ। ਮੈਂ ਤਾਂ ਅੱਜ ਵੀ ਕਹੂੰਗਾ ਹਜੇ ਸਮਾਂ 2 ਦਿਨ ਬਚਦੇ ਆ। ਅੱਜ 10 'ਚ ਖੜੇ ਆ, 11-12 ਹੈ ਯਾਰ। ਜਿਹੜੇ ਕਿਸਾਨੀ ਨਾਲ ਸੰਬੰਧਿਤ ਬੰਦੇ ਨੇ, ਜਿਹੜੇ ਕਿਸਾਨ ਆਗੂ ਕਹਾਉਂਦੇ ਆ ਕਿ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਉਹਨਾਂ ਦੀ ਨਹੀਂ, ਕੀ MSP ਕਾਨੂੰਨ ਬਣਾਉਣ ਦੀ ਗੱਲ ਉਹਨਾਂ ਦੀ ਨਹੀਂ, ਕੀ ਜਿਹੜੇ ਚਿੱਪ ਵਾਲੇ ਮੀਟਰ ਲੱਗ ਰਹੇ ਇਹ ਉਹਨਾਂ ਦੇ ਨਹੀਂ। ਇਹ ਸਾਰੇ ਤੇ ਵਿਚਾਰ ਕਰਕੇ 13 ਵਾਲੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ। ਅਸੀਂ ਉਮੀਦ ਇਹ ਰੱਖਦੇ ਹਾਂ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਸਰਜੀਤ ਸਿੰਘ ਫੂਲ ਸਾਹਿਬ, ਅਗਲੀ ਤਿਆਰੀ ਨੂੰ ਗਿਲਾ ਹੈ ਕਿਸੇ ਨਾਲ? ਹੈ ਜੀ, ਗਿਲਾ ਹੈ ਕਿਸੇ ਨਾਲ? ਗਿਲਾ ਸ਼ਿਕਵਾ ਹੈ ਪੱਤਰਕਾਰਾਂ ਦੇ ਖਿਲਾਫ? ਕਹਾਂਗੇ ਅਸੀਂ ਤਾਂ ਏਜੰਡਾ ਕਿਹੜਿਆਂ ਨੇ ਸਿਰਜਿਆ, ਕਿਹੜਿਆਂ ਨੇ ਨਹੀਂ ਸਿਰਜਿਆ। ਜਿਹੜੇ ਤੁਹਾਨੂੰ ਕਵਰ ਕਰਨ ਆਇਆ ਉਹਨਾਂ ਦੇ ਸਾਹਮਣੇ ਕਹਿ ਰਹੇ ਹੋ ਏਜੰਡੇ ਸਿਰਜ ਰਹੇ ਹੋ? ਨਹੀਂ ਜੀ, ਦੇਖੋ ਮੈਂ ਤਾਂ ਗੱਲ ਇਹ ਕਹੀ ਨਹੀਂ, ਲੱਖੇ ਨੇ ਕਹੀ ਹੈ ਗੱਲ। ਸ਼ਾਇਦ ਮੈਨੂੰ ਲੱਗਦਾ ਉਹਦਾ
ਇੰਡੀਕੇਸ਼ਨ ਕਿਸੇ ਇੱਕ ਅੱਧੇ ਪੱਤਰਕਾਰ ਨਾਲ ਹੋਵੇ, ਸਾਰਿਆਂ ਬਾਰੇ ਤਾਂ ਨਹੀਂ ਸੀਗਾ। ਹਾਂ ਉਹਨੇ ਇਹੀ ਕਿਹਾ ਵੀ ਯਾਰ ਜਿਹੜਾ ਪੱਤਰਕਾਰ ਏਜੰਡਾ ਸਿਰਜ ਰਿਹਾ ਵੀ ਯਾਰ ਉਹ ਨਾ ਲਵੇ ਇੰਟਰਵਿਊ, ਫਿਰ ਜੇ ਏਜੰਡੇ ਚਲੋ ਉਹਦਾ ਕਿਹਦੇ ਨਾਲ ਹੈਗਾ ਉਹ ਤਾਂ ਵੱਧ ਉਹੀ ਦੱਸ ਸਕਦਾ। ਮੈਂ ਐਵੇਂ ਮੈਂ ਲੱਖੇ ਦਾ ਵਕੀਲ ਬਣੀ ਜਾਵਾਂ ਜਾਂ ਲੱਖੇ ਦੀ ਮੈਂ ਵਿਆਖਿਆ ਕਰੀ ਜਾਵਾਂ, ਸਾਨੂੰ ਕੋਈ ਨਹੀਂ। ਜਿਹੜੇ ਬੰਦੇ ਸਾਨੂੰ, ਅਸੀਂ ਤਾਂ ਪੱਤਰਕਾਰਾਂ ਨੂੰ ਕਿਹਾ ਵੀ ਯਾਰ 3 ਤਰ੍ਹਾਂ ਦੇ ਚੈਨਲ ਵਾਲੇ ਹੈਗੇ ਪੰਜਾਬ 'ਚ। ਇੱਕ ਸਰਕਾਰ ਦੇ ਨਾਲ ਸਲਾਹ ਨਾਲ ਚੱਲਣ ਵਾਲੇ, ਇੱਕ ਬਿਨਾਂ ਸਲਾਹ ਤੋਂ ਚੱਲਣ ਵਾਲੇ ਵੀ ਅਸੀਂ ਯਾਰ ਕੋਈ ਸਰਕਾਰ ਦੀ ਸਲਾਹ ਨਹੀਂ ਲੈਣੀ, ਅਸੀਂ ਆਪਦਾ, ਸਾਡਾ ਹੱਕ ਹੈ, ਸਾਡਾ ਫਰਜ਼ ਹੈ ਲੋਕਾਂ ਦੀ ਆਵਾਜ਼ ਬਣਨਾ, ਮੀਡੀਆ ਨੇ ਅਸੀਂ ਆਪਦਾ ਫਰਜ਼ ਪੂਰਾ ਕਰ ਰਹੇ। ਇੱਕ ਉਹ ਹੈ। ਇੱਕ ਵਿੱਚ ਵਿਚਾਲੇ ਵਾਲੇ ਹੈਗੇ ਆ, ਉਹ ਵੀ ਜੇ ਤਾਂ ਸਰਕਾਰ ਨੇ ਬਾਹਲਾ ਦਬਾਅ ਪਾਤਾ, ਡਰਾਤਾ, ਫਿਰ ਨਾ ਜਾਵਾਂਗੇ, ਜੇ ਨਾ ਦਬਾਅ ਪਾਇਆ ਫਿਰ ਇੱਧਰ ਆ ਜਾਾਂਗੇ, ਇੱਧਰ ਕਵਰੇਜ ਕਰਨ। ਸੋ ਜਿਹੜੇ ਕਹਿਣ ਦਾ ਭਾਵ ਉਹ ਵਿੱਚ ਵਿਚਾਲੇ ਵਾਲੇ ਹੈਗੇ ਨੇ। ਕੁਛ ਸਾਨੂੰ ਪਤਾ ਲੱਗਿਆ ਉਹਦੇ 3 ਤਰੀਕ ਵਾਲੇ ਦਿਨ ਇਹਨੇ ਡਰਾਇਆ ਵੀ ਹੈ ਕੁਛ ਚੈਨਲ ਵਾਲਿਆਂ ਨੂੰ ਵੀ ਜੇ ਤੁਸੀਂ ਗਏ ਆ ਤਾਂ ਖਬਰਦਾਰ। ਸੋ ਇਸ ਕਰਕੇ ਜਿਹੜੇ ਅਸੀਂ ਤਾਂ ਕਹਿੰਦੇ ਵੀ ਸਾਡੇ ਨਾਲ ਉਹ ਹੈ ਵੀ ਨਾ ਤਾਂ ਉਹ ਧਮਕੀ ਤੋਂ ਡਰਨ ਜਿਹੜੇ ਚੈਨਲ, ਨਾ ਕੋਈ ਸਰਕਾਰ ਨਾਲ ਸੈਟਲਮੈਂਟ ਕਰਕੇ ਪਿੱਛੇ ਹਟਣ। ਉਹ ਸਾਡੇ ਲੋਕਾਂ ਦੇ, ਨੌਜਵਾਨਾਂ ਦੇ, ਪੰਜਾਬ ਦੇ ਉਹ ਪੱਖੀ ਪੱਤਰਕਾਰ ਹੈ। ਸੋ ਜਿਨ੍ਹਾਂ ਨੇ ਉਦੋਂ, ਸਾਨੂੰ ਪਤਾ ਹੈ ਜਿਨ੍ਹਾਂ ਨੇ ਉਦੋਂ ਰੋਲ ਕੀਤਾ 3 ਤਰੀਕ ਨੂੰ, ਜਿਹੜੇ ਬਾਅਦ 'ਚ ਕਰ ਰਹੇ ਆ ਉਹ ਸਾਨੂੰ ਕਿਹੜਾ ਲੋਕਾਂ ਨੂੰ ਕੋਈ ਭੁਲੇਖਾ ਕੋਈ। ਸੋ ਇਸ ਕਰਕੇ ਸਾਡੀ ਤਾਂ ਉਮੀਦ ਹੈਗੀ ਸਾਰਿਆਂ ਨੂੰ ਬਈ ਤੁਸੀਂ ਜਿਹੜਾ ਹੈਗਾ ਸੋਥੋਂ ਅਸੀਂ ਮਤਲਬ ਜਦੋਂ ਵੇਖ ਆਪਣਾ ਦਿੱਲੀ ਅੰਦੋਲਨ ਵੀ ਚੱਲਦਾ ਸੀਗਾ, ਗੋਦੀ ਮੀਡੀਆ ਦੇ ਕਿੰਨਾ ਚੱਲਿਆ ਵੀ ਪੰਜਾਬ 'ਚ ਕੋਈ, ਇਸ ਤਾਂ ਸਾਰਿਆਂ ਤੋਂ ਉਮੀਦ ਕਰਦੇ ਵੀ ਕੋਈ ਗੋਦੀ ਮੀਡੀਆ ਨਾ ਬਣੇ। ਸਰਕਾਰ ਦੀਆਂ ਜਿਹੜੀਆਂ ਪੱਖ 'ਚ ਜਾਂਦੀਆਂ ਨੇ ਗੱਲਾਂ, ਜਿਵੇਂ ਹੁਣ ਚੱਲ ਜੇ ਆਗੂਆਂ ਬਾਰੇ, ਜਿਹੜੇ ਹੁਣ ਆਗੂ ਲੜ ਰਹੇ ਆ, ਦਿੱਲੀ ਜਾ ਰਹੇ ਆ, ਜਾਂ ਜਿਨ੍ਹਾਂ ਨੇ ਭਾਨੇ ਦੀ ਰਿਹਾਈ ਦੀ ਖਾਤਰ ਆਪਣਾ ਜ਼ੋਰ ਲਾਇਆ ਉੱਦੇ ਦਾ, ਉਹਨਾਂ ਦੇ ਖਿਲਾਫ ਹੀ ਜੇ ਤੁਸੀਂ ਸ਼ੱਕ ਖੜਾ ਕਰੀ ਜਾਓਗੇ, ਮਤਲਬ ਇੱਕ ਹਿਸਾਬ ਨਾਲ ਟੇਢੇ ਢੰਗ ਨਾਲ ਉਹ ਸਰਕਾਰ ਦੀ ਮਦਦ ਹੀ ਹੋ ਜਾਂਦੀ ਹੈ। ਸੋ ਇਸ ਕਰਕੇ ਅਸੀਂ ਇਹੀ ਉਮੀਦ ਕਰਾਂਗੇ ਵੀ ਤੁਸੀਂ ਜਿਹੜਾ ਨਰੇਟਿਵ ਹੈ, ਜਿਹੜਾ ਅੱਜ ਕੱਲ੍ਹ ਵਰਤਾਂਤ ਹੈ ਜਿਹੜਾ ਸਿਰਜਣਾ, ਉਹ ਵਰਤਾਂਤ ਤੁਸੀਂ ਇਹੋ ਜਿਹਾ ਨਾ ਸਿਰਜੋ ਜਿਹੜਾ ਕਿ ਸਰਕਾਰ ਦੇ ਪੱਖ 'ਚ ਜਾਂਦਾ ਹੋਵੇ। ਸਰਕਾਰ ਦੇ ਪੱਖ 'ਚ ਤਾਂ ਫਿਰ 27 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਨੌਜਵਾਨਾਂ ਨੂੰ ਗਦਾਰ ਕਿਹਾ ਗਿਆ ਸੀ। ਸਰਕਾਰ ਦੇ ਪੱਖ 'ਚ ਤਾਂ ਫਿਰ 29 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਰਣਜੀਤ ਸਿੰਘ ਲੜ ਰਿਹਾ ਸੀ, ਆਪਦੀਆਂ ਧੀਆਂ ਭੈਣਾਂ ਨੂੰ ਬਚਾ ਰਿਹਾ ਸੀ ਉੱਥੇ ਖੜ ਕੇ, ਤੇ ਉਹਦੇ ਕੇਸ ਖਿੱਚੇ ਗਏ ਸੀ, ਉਸ ਦੀ ਦਸਤਾਰ ਲੱਥੀ ਸੀਗੀ। ਸਰਕਾਰ ਦੇ ਪੱਖ 'ਚ ਤਾਂ ਫਿਰ ਉਹ ਗੱਲਾਂ ਵੀ ਗਈਆਂ ਹੋਣੀਆਂ ਨੇ, ਸਰਕਾਰ ਦੇ ਪੱਖ 'ਚ ਤਾਂ ਉਹ ਵੀ ਗਈਆਂ ਹੋਣੀਆਂ ਨੇ ਜਦੋਂ ਕਹਿੰਦੇ ਸੀ ਕਿ 7 ਦਿਨ ਖਨੌਰੀ ਬਾਰਡਰ ਤੇ ਬੈਠ ਜਾਓ, 7 ਦਿਨ ਸ਼ੰਭੂ ਬਾਰਡਰ ਤੇ ਬੈਠ ਜਾਓ, 7 ਦਿਨ ਡੱਬ ਵਾਲੀ ਬਾਰਡਰ ਤੇ ਬੈਠ ਜਾਓ। ਨਹੀਂ ਵੇਖ ਆਪਣਾ ਮਿੱਤਰ ਬਈ ਜਿਹੜਾ ਪੜਚੋਲ ਕਰਨੀ ਹੈ, ਅਸੀਂ ਕਹਿੰਦੇ ਜੇ ਸਾਥੋਂ ਕੋਈ ਫਰਕ ਰਿਹਾ, ਪੜਚੋਲ ਕਰਨਾ ਨਹੀਂ ਕੋਈ ਇਹ ਸਰਕਾਰ ਦੇ ਪੱਖ 'ਚ ਨਰੇਟਿਵ ਸਿਰਜਣਾ ਹੁੰਦਾ। ਮੰਨ ਲਓ ਜਿਵੇਂ ਉੱਥੇ ਤੁਸੀਂ ਮਿਸਾਲ ਦਿੱਤੀ ਹੈ 27 ਜਨਵਰੀ ਦੀ, ਉਹ ਤੁਸੀਂ ਠੀਕ ਪੜਚੋਲ ਕੀਤੀ ਹੈ ਵੀ ਯਾਰ ਨਹੀਂ, ਜਿਹੜੇ ਇੱਥੇ ਆਏ ਆ ਜਿਹੜੇ ਨੌਜਵਾਨ, ਉਹਨਾਂ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ। ਜੇ ਕੋਈ ਲੀਡਰ, ਅਸੀਂ ਤਾਂ ਬੋਲੇ ਨਹੀਂ, ਵੈਸੇ ਅਸੀਂ ਤਾਂ ਨਾਲ ਗਏ ਆ ਕਿਲੇ ਤੱਕਰ, ਸਾਨੂੰ ਤਾਂ ਉਹ ਸਾਡੇ ਖਿਲਾਫ ਕਾਰਵਾਈ ਵੀ ਕੀਤੀ ਹੈ ਇਹਨਾਂ ਨੇ, ਅਸੀਂ ਤਾਂ ਨੌਜਵਾਨਾਂ ਦੇ ਨਾਲ ਗਏ ਆ ਉਹ। ਪਰ ਵੀ ਜਿਹੜਿਆਂ ਨੇ ਵੀ ਤੁਸੀਂ ਕਿਹਾ ਵੀ ਜਿਹੜੇ ਵੀ ਲੀਡਰ ਬੋਲਿਆ ਤੁਸੀਂ ਉਹਦੀ ਪੜਚੋਲ ਹੋਈ ਆ, ਉਹਨੂੰ ਅਸੀਂ ਕੋਈ ਗਲਤ ਨਹੀਂ ਕਹਿੰਦੇ ਕੋਈ ਹੈ। ਉਹ ਕੋਈ ਕਿਸੇ ਸਾਥੋਂ ਜਰਾ ਗਲਤੀ ਹੁੰਦੀ ਹੈ ਉਹਦੀ ਪੜਚੋਲ ਕਰੋ ਤੁਸੀਂ। ਸਾਥੋਂ ਕੋਈ ਕਿਸਾਨਾਂ ਦੇ ਉਲਟ ਗੱਲ ਹੁੰਦੀ ਹੈ, ਅਸੀਂ ਕਦੋਂ ਕਹਿੰਦੇ ਵੀ ਸਾਡੀ ਪੜਚੋਲ ਨਾ ਕਰੋ। ਅਸੀਂ ਤਾਂ ਕਹਿੰਦੇ ਵੀ ਬਿਨਾਂ ਤੱਥ ਤੋਂ, ਬਿਨਾਂ ਹਜੇ ਕੋਈ ਆਈ ਨਹੀਂ ਚੀਜ਼ ਸਾਹਮਣੇ, ਪਹਿਲੇ ਪੜਚੋਲ ਕਰਨ ਲੱਗ ਜਾਓ। ਜਿਵੇਂ ਹੁਣ ਆਹ ਕਰਨ ਲੱਗ ਗਏ ਵੀ ਜੋ ਵੇਖੋ ਹਜੇ ਜੇ ਤਾਂ 10 ਤਰੀਕ ਲੰਘ ਗਈ ਵੀ ਭਾਈ 10 ਤਰੀਕ ਨੂੰ ਤੁਸੀਂ ਕਿਹਾ ਸੀਗਾ ਵੀ ਰਿਹਾਈ ਹੋ ਜੂਗੀ, ਤੇ ਤੁਸੀਂ ਸਾਨੂੰ ਉਠਾਇਆ ਸੀਗਾ ਉੱਦੇ 3 ਤਰੀਕ ਨੂੰ, ਉਦੋਂ ਬਾਅਦ ਕਰ ਲਓ ਵੀ ਇਹਨਾਂ ਨੇ ਗਲਤ ਕੀਤਾ, ਅਸੀਂ ਵੀ ਮੰਨ ਲਾਂਗੇ ਵੀ ਭਾਈ ਠੀਕ ਹੈ ਮੁੱਕਰ ਗਏ ਇਹ, ਅਸੀਂ ਹੁਣ ਲੋਕਾਂ ਨਾਲ ਖੜੇ ਆ, ਅਸੀਂ ਤਾਂ ਕੋਈ ਭੱਜੇ ਨਹੀਂ ਇਹ। ਪਰ ਜਦੋਂ ਹਜੇ 10 ਆਈ ਨਹੀਂ ਉਦੋਂ ਪਹਿਲੇ ਹੀ ਸ਼ੁਰੂ ਕਰ ਦਿਓ ਵੀ ਇਹ ਲੀਡਰਾਂ ਨੇ ਇਹ ਤਾਂ ਗਿੱਟਮਿੱਟ ਹੋ ਗਈ ਸਰਕਾਰ ਨਾਲ, ਇਹ ਤਾਂ ਤੁਹਾਡਾ ਅੰਦੋਲਨ ਨੂੰ ਵੇਚਤਾ, ਮਤਲਬ ਉਹਦੀ ਗੱਲ ਕਰਦੇ ਆ ਵੀ ਹਜੇ ਕੋਈ ਚੀਜ਼ ਸਾਹਮਣੇ ਨਹੀਂ ਆਈ, ਪਹਿਲੇ ਹੀ ਉਹਦੀ ਜਿਹੜਾ ਨੈਗੇਟਿਵ ਪ੍ਰੋਪੇਗੈਂਡਾ ਹੋ ਜੇ, ਮਤਲਬ ਉਹ ਅਸੀਂ ਚਾਹੁੰਦੇ ਹਾਂ। ਭਾਨਾ ਸਿੱਧੂ ਨੂੰ ਛੱਡ ਰਹੀ ਆ ਪ੍ਰਸ਼ਾਸਨ ਜਾਂ ਨਹੀਂ ਛੱਡ ਰਿਹਾ, ਕਿੱਥੇ ਇਹ ਗੱਲ ਖੜੀ ਹੈਗੀ? ਜਿਹੜੀ ਮੀਟਿੰਗ ਹੋਈ ਆ ਤੁਹਾਡੇ ਨਾਲ, ਕੇਂਦਰ ਦੀ ਮੀਟਿੰਗ ਵੀ ਹੋ ਗਈ ਆ ਇਸ ਤੋਂ ਪਹਿਲਾਂ, ਕੇਂਦਰ ਇਹ ਵੀ ਸੁਣਨ ਦੇ ਵਿੱਚ ਆਇਆ ਕਿ MSP ਤੱਕ ਜਾਂ ਜਿਹੜੇ ਲਖੀਮਪੁਰ ਖੀਰੀ ਵਾਲੇ ਨੇ ਉਹਨਾਂ ਤੇ ਚਰਚਾ ਕਰ ਰਹੀ ਹੈਗੀ, ਜਿਹੜਾ ਤੁਸੀਂ ਮੁੱਦਾ ਲੈ ਕੇ ਚੱਲੇ ਹੋ। ਭਾਨਾ ਸਿੱਧੂ ਵਾਲਾ ਜਿਹੜਾ ਮਾਮਲਾ ਉਹ ਕਿੱਥੇ ਜੇ ਖੜਾ ਵਾ? ਦੇਖੋ ਜੀ, ਦੋਨੇ ਚੀਜ਼ਾਂ ਨੂੰ ਰਲ ਗੱਡ ਨਹੀਂ ਆਪਾਂ ਕਰਨਾ ਚਾਹੀਦੇ। ਉਹ ਜਿਹੜਾ ਹੈਗਾ ਦਿੱਲੀ ਅੰਦੋਲਨ ਵਾਲਾ, ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਤੇ, ਜਿਹਦੇ ਨਾਲ ਮੰਤਰੀਆਂ ਦੀ, ਦਿੱਲੀ ਦੇ ਮੰਤਰੀਆਂ ਦੇ ਵਾਪਸ ਨਾਲ ਮੀਟਿੰਗ ਹੋਈ ਹੈ ਭਗਵੰਤ ਦੇ ਦਿਨ ਸੀਗਾ, ਭਾਨਾ ਸਿੱਧੂ ਦੀ ਰਾਏ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈਗੀ ਆ, ਕੀ ਕਹਿਣਾ ਚਾਹੁੰਦੇ? ਲੰਮੀ ਚੌੜੀ ਗੱਲਬਾਤ ਹੋਈ ਹੈ, ਸਾਰੇ ਆਗੂ ਸਾਹਿਬਾਨ ਖੜੇ ਆ, ਅਸੀਂ ਆਥਣ ਤੱਕ ਉਡੀਕ ਰਹੇ ਹਾਂ ਕਿਉਂਕਿ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ ਰਿਹਾਈ ਵਾਲਾ, ਬਿਨਾਂ ਸ਼ਰਤ ਰਿਹਾਈ ਵਾਲੀ ਗੱਲ ਆ। ਸੋ ਇਹ ਆਥਣ ਤੱਕ ਕੀ ਕਰਦੇ ਨੇ ਇਹ ਪ੍ਰਸ਼ਾਸਨ ਨੇ ਦੇਖਣਾ, ਆਥਣ ਤੱਕ ਸਾਡਾ ਉਡੀਕਣਾ। ਉਦੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਅਸੀਂ ਮੁਨਾਸਬ ਨਹੀਂ ਸਮਝਦੇ ਕਿਉਂਕਿ 10 ਤਰੀਕ ਹਾਲੇ ਲੰਘੀ ਨਹੀਂ, ਹਾਲੇ 12 ਵਜੇ ਤੱਕ ਦਾ ਸਮਾਂ ਹੈਗਾ, ਉਡੀਕਦੇ ਆ, ਨਹੀਂ ਅਗਲਾ ਪ੍ਰੋਗਰਾਮ ਅਸੀਂ ਦੁਬਾਰਾ ਫਿਰ ਦੱਸਦੇ ਹਾਂ। ਹੁਣ ਕੋਈ ਫੈਸਲਾ ਹੋਇਆ ਜੀ ਇੱਥੇ?
ਨਹੀਂ ਹਲੇ ਫਿਲਹਾਲ ਇੱਥੇ ਰੱਖਣ ਦਾ ਕੋਈ ਖਾਸ ਵਜ੍ਹਾ ਸੀ ਜਿਵੇਂ ਕਈ ਕਹਿ ਰਹੇ ਵੀ ਉੱਥੇ ਰੱਖਣੀ ਜਾਂ ਬਰਨਾਲੇ ਸਾਈਡ? ਚਲੋ ਇਹ ਤਾਂ ਪ੍ਰਸ਼ਾਸਨ ਦਾ ਹੁੰਦਾ ਹੀ ਆ ਨਾ, ਇੱਥੇ ਆ ਜਾਓ ਜੀ ਉੱਥੇ ਆ ਜਾਓ ਜੀ, ਮੀਟਿੰਗਾਂ ਕਰਨੀਆਂ ਜੀ, ਕਈ ਮੀਟਿੰਗਾਂ ਹੋ ਗਈਆਂ। ਇਹ ਤਾਂ ਉਹਦੇ ਵਿੱਚ ਸਾਡਾ ਸੀਗਾ ਪ੍ਰੋਗਰਾਮ ਜਿਹੜਾ ਅਸੀਂ ਇੱਥੇ ਫੂਲ ਦਾ ਕੀਤਾ। ਸਾਨੂੰ ਜਿਹੜੇ ਜਿਵੇਂ ਤੁਹਾਨੂੰ ਪਤਾ ਹੈ ਕਿ 13 ਫਰਵਰੀ ਵਾਲੇ 'ਚ ਅਸੀਂ ਸਾਰੇ ਰੁੱਝੇ ਹੋਏ ਹਾਂ। ਸਰਜੀਤ ਫੂਲ ਜੀ ਦਾ ਇਹ ਪਿੰਡ ਸੀਗਾ, ਮੈਂ ਵੀ ਇੱਧਰ ਅਸੀਂ ਨੇੜੇ ਤੇੜੇ ਸੀਗੇ। ਰੁਲਦੂ ਸਿੰਘ ਨੂੰ ਵੀ ਅਸੀਂ ਬੇਨਤੀ ਕੀਤੀ, ਇੱਧਰੋਂ ਮਾਨਸਾ ਤੋਂ ਇੱਧਰ ਆਏ ਨੇ। ਅਸੀਂ ਕੀਤਾ ਸੈੱਟ ਇੱਥੇ ਕਿ ਬਰਨਾਲੇ ਸਾਨੂੰ ਜਾਣਾ ਜਿਹੜਾ ਸਮਾਂ ਜ਼ਿਆਦਾ ਲੱਗਣਾ, ਇੱਥੇ ਫੂਲ ਅਸੀਂ ਕੀਤਾ। ਮੰਗਾਂ ਕਿਹੜੇ ਅਧਿਕਾਰੀ ਇੱਥੇ ਪਹੁੰਚੇ? ਮੰਗ ਤਾਂ ਕੋਈ ਹੈ ਹੀ ਨਹੀਂ, ਮੰਗ ਉਹੀ ਆ ਵੀ ਰਿਹਾ ਕਰਨ ਦੀ ਇਕੱਲੀ? ਨਹੀਂ ਜੀ, 3 ਮੰਗਾਂ ਜੀ। ਅੱਛਾ। ਪਹਿਲੀ ਰਿਹਾ ਕਰਨ ਵਾਲੀ, ਦੂਜੀ ਜਿਹੜੀ ਹੈਗੀ ਹੈ ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਦੀ ਗ੍ਰਿਫਤਾਰੀ ਕੀਤੀ ਉਹ ਸਾਰੇ ਦੇ ਸਾਰੇ ਰਿਲੀਜ਼ ਕਰਨ ਵਾਲੀ 3 ਤਰੀਕ ਨੂੰ। ਤੀਜੀ ਜੋ ਉੱਥੇ ਨੁਕਸਾਨ ਕੀਤਾ, ਕੋਈ ਵਹੀਕਲ ਭੰਨਿਆ, ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੀ, ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨ ਦੀ। ਇਹ 3 ਮੰਗਾਂ ਤੇ ਲਿਖਤੀ ਸਮਝੌਤਾ ਹੋਇਆ, ਸਾਈਨ ਹੋਇਆ ਦੋਨੇ ਤਰ੍ਹਾਂ ਦੇ। ਤਿੰਨੇ ਹੀ ਮੰਗਾਂ ਹੁਣ ਹੈਗੀ ਵੀ ਜੇ 3 ਮੰਗਾਂ ਦਾ ਨਿਪਟਾਰਾ ਆਥਣ ਤੱਕ ਹੋ ਜਾਂਦਾ, ਅਸੀਂ ਆਥਣ ਤੱਕ ਵੇਟ ਕਰਾਂਗੇ ਸ਼ਾਮ ਤੱਕ, ਫਿਰ ਓਕੇ ਆ। ਜੇ ਨਿਪਟਾਰਾ 3 ਦਾ ਨਹੀਂ ਹੁੰਦਾ ਕੋਈ, ਫਿਰ ਗਾਹਾਂ ਜਿਹੜਾ ਅਸੀਂ ਦੁਬਾਰੇ ਬੈਠ ਕੇ ਫਿਰ ਗਾਹਾਂ ਕਰਾਂਗੇ। ਤਿੰਨੇ ਜ਼ਰੂਰੀ ਹੈ ਵੀ ਇੱਕ ਅੱਧੀ ਮੰਗਣ ਲਈ ਤਾਂ ਵੀ ਕੋਈ ਨਹੀਂ ਚੱਲਦਾ? ਨਹੀਂ ਜੀ, ਕੋਈ ਤਿੰਨੇ ਜ਼ਰੂਰੀ ਹੈ। ਕਿਹੜੇ ਜੀ ਇੰਨਾ ਟਾਈਮ ਤਿੰਨੇ ਜੀ ਇੰਨਾ ਟਾਈਮ ਕਿਉਂ ਲੈ ਰਿਹਾ ਪ੍ਰਸ਼ਾਸਨ ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ? ਤਿੰਨਾਂ 'ਚ ਪੁੱਛਦੇ ਹੋ ਤੁਸੀਂ? ਤਿੰਨਾਂ ਦਾ ਮੈਂ ਦੱਸਦਾ। ਪਹਿਲਾਂ ਤਾਂ ਹੈਗਾ ਵੀ ਅੱਜ 10 ਤਰੀਕ ਨੂੰ ਉਹਦੀ ਰਿਹਾਈ ਹੋਵੇ। ਦੂਜੀ ਸੈਕੰਡ ਹੈਗੀ ਹੈ ਵੀ ਜਿਹੜੇ ਉਸ ਦਿਨ 3 ਤਰੀਕ ਨੂੰ ਕੋਈ ਜੇ ਨਵਾਂ ਪਰਚਾ ਪਾਇਆ ਕੋਈ ਜਾਂ ਕੋਈ ਬੰਦੇ ਅਰੈਸਟ ਕੀਤੇ ਆ, ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ। ਤੇ ਤੀਜਾ ਜਿਹੜਾ ਹੈਗਾ ਜਿਹੜਾ ਨੁਕਸਾਨ ਕਿ ਉਹ ਹੋਇਆ ਕਿਸੇ ਦਾ ਵੀ, ਕਿਸੇ ਵਹੀਕਲ ਦਾ ਨੁਕਸਾਨ ਹੋਇਆ, ਕਿਸੇ ਕੈਮਰੇ ਦਾ ਨੁਕਸਾਨ ਹੋਇਆ, ਉਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ। ਇਹ 3 ਮੰਗਾਂ ਸਰ ਜੀ ਤੁਸੀਂ ਪ੍ਰਸ਼ਨ ਕਰਿਆ ਪ੍ਰਸ਼ਾਸਨ ਨੂੰ ਵੀ ਜਦੋਂ ਲਿਖਤੀ ਹੋ ਗਿਆ ਸੀ ਫਿਰ ਅੱਜ ਵਾਲੀ ਮੀਟਿੰਗ ਦਾ ਕਰਦੇ ਜੀ ਗੱਲ ਬੰਦਾ ਸੀ? ਮੈਂ ਕਰਦਾ। ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਸਾਡੀ ਚੌਥੀ ਮੀਟਿੰਗ ਹੈ। 2 ਤਾਂ ਉਦੋਂ ਪਹਿਲਾਂ ਹੀ ਹੋ ਗਈ ਕਿ ਬਰਨਾਲੇ ਇੱਕ ਦਿਨ ਪਹਿਲਾਂ ਹੋ ਗਈ, ਦੂਜੇ ਦਿਨ ਮੀਟਿੰਗ ਹੋਈ। ਫਿਰ ਲੱਖਾ ਜੀ ਨਾਲ ਉੱਥੇ ਦੇਖਿਆ 3 ਤਰੀਕ ਨੂੰ ਉੱਥੇ ਮੀਟਿੰਗ, ਵੱਡੀ ਮੀਟਿੰਗ ਹੋਈ ਹੈ ਜੇ ਲੋਕਾਂ ਦੇ ਇਕੱਠ 'ਚ। ਅੱਜ ਚੌਥੀ ਮੀਟਿੰਗ ਹੈ। ਮੈਂ ਆਸ ਰੱਖਦਾ ਵੀ ਇਹਦੇ ਚੰਗੇ ਨਤੀਜੇ ਨਿਕਲਣਗੇ। ਮੈਂ ਆਪਦੇ ਵੱਲੋਂ ਪ੍ਰਸ਼ਾਸਨ ਨੇ ਅੱਜ ਭਰੋਸਾ ਚੰਗੇ ਮੇਰੀ ਗੱਲ, ਮੈਂ ਕੁਝ ਨਹੀਂ ਕਹਿਣਾ, ਚੰਗੇ ਨਤੀਜੇ ਨਿਕਲਣਗੇ, ਚੰਗੇ ਸੋਚਿਆ ਜਾਊਗਾ, ਚੰਗਾ ਹੀ ਹੋਊਗਾ। ਨਹੀਂ ਪ੍ਰਸ਼ਾਸਨ ਨੂੰ ਤੁਸੀਂ ਇਹ ਸਵਾਲ ਤਾਂ ਕੀਤਾ ਹੋਊਗਾ ਜਦੋਂ ਉੱਥੇ ਲਿਖਤੀ ਨਿਬੜ ਗਿਆ ਸੀ ਤਾਂ ਅੱਜ ਵਾਲੀ ਮੀਟਿੰਗ ਦਾ ਕੀ ਤੁਕ ਹੈ? ਦੇਖੋ ਜੋ ਅੰਦਰ ਤਾਂ ਲਾਂਬੋ ਲਾਂਬੀ ਹੁੰਦੇ ਹੀ ਹੁੰਦੇ ਆ, ਸਾਰਾ ਕੁਝ ਹੀ ਹੁੰਦਾ ਹੈਗਾ। ਉਹ ਗਿਲਾ ਵੀ ਰੱਖਦੇ ਹੁੰਦੇ ਆ, ਸਾਰਾ ਕੁਝ ਰੱਖਿਆ ਕਰਦੇ ਆ। ਮੇਰਾ ਕਹਿਣ ਦਾ ਮਤਲਬ ਚੰਗੇ ਨਤੀਜੇ ਨਿਕਲਣਗੇ। ਜੇ ਨਾ ਮੰਨੇ ਜੀ ਫਿਰ ਅਸੀਂ ਕਿਹੜਾ ਮੱਕੀ ਗੁੱਡਣੀ ਹੈ? ਇਸੇ ਕੰਮ ਤੇ ਆ ਅਸੀਂ, ਕਿਤੇ ਨਾ ਸਾਰੇ ਖੜਿਆ ਇਸੇ ਕੰਮ ਤੇ ਅਸੀਂ ਵੀ। ਜੇ ਪ੍ਰਸ਼ਾਸਨ ਨੇ 13 ਨੂੰ ਉਧਰ ਵੀ ਸੰਘਰਸ਼ ਚੱਲਣਾ ਦਿੱਲੀ ਕੋਈ ਗੱਲ ਨਹੀਂ, ਅਸੀਂ 16 ਨੂੰ ਬੰਦ ਵੀ ਕਰ ਰਹੇ ਹਾਂ। ਮੇਰੀ ਗੱਲ ਸੁਣ ਕੇ 18 ਨੂੰ ਸਾਡੀ ਫੇਰ ਮੀਟਿੰਗ ਹੈ ਸਾਡੇ ਮੋਰਚੇ ਦੀ। ਤੇ ਅਸੀਂ ਕਿਹੜਾ ਘਰੇ ਬੈਠੇ ਇਸੇ ਕੰਮ ਤੇ ਕੋਈ ਫਰਕ ਨਾ। ਲੋਕ ਸਾਡੇ ਨਾਲ ਨੇ, ਨੌਜਵਾਨ ਸਾਡੇ ਨਾਲ ਨੇ, ਨੌਜਵਾਨੀ ਹੈਗੀ ਤੁਹਾਨੂੰ ਹੈ। ਬੇਨਤੀ ਆ ਏਜੰਡੇ ਨਾ ਚਲਾਓ, ਸ਼ਾਸ਼ਾਂ ਤਹਿਤ ਇਹ ਪੱਤਰਕਾਰੀ ਨਹੀਂ ਹੁੰਦੀ, ਠੀਕ ਆ ਨਾ। ਬਹੁਤ ਬੰਦਿਆਂ ਨੇ ਏਜੰਡੇ ਚ ਲਾਏ ਮਿੱਥ ਕੇ, ਉਹ ਤਾਂ ਜੀ ਐਂ ਹੋ ਜਾਊਗਾ ਜੀ, ਸ਼ੱਕੀ ਆ ਜੀ। ਅਸੀਂ ਬੋਲੇ ਕੁਛ 10 ਤਾੜੀ ਇੱਕੋ ਯਾਰ, ਅਸੀਂ ਭੱਜ ਗਏ, ਅਸੀਂ ਵੀ ਖੜੇ ਆ, ਲੜਾਂਗੇ, ਠੀਕ ਆ ਨਾ। ਬਾਕੀ ਕੱਲਾ ਭਾਨੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ, ਭਾਨੇ ਨੂੰ ਪਰਚੇ ਰੱਦ ਕਰਾਉਣ ਦਾ ਵੀ ਹੈ। ਤਲਵਾਰੋਂ ਵੀ ਲਮਕੀ ਗਈ, ਫਿਰ ਗੱਲ ਤਾਂ ਉੱਥੇ ਖੜੀ ਹੈ ਨਾ। ਕਹਾਂ ਪਰਚੇ ਰੱਦ ਕਰਾ ਕੇ ਉਹਦੀ ਕੈਂਸਲੇਸ਼ਨ ਭਰ ਕੇ ਉਹ ਕੋਰਟ 'ਚ ਕਿਵੇਂ ਲਿਜਾਣੇ ਆ, ਉੱਥੋਂ ਰੱਦ ਕਰਾਉਣੇ ਆ, ਗੱਲ ਉੱਥੋਂ ਤੱਕ ਖੜੀ ਆ। ਅਸੀਂ ਉੱਥੋਂ ਤੱਕ ਖੜੇ ਆ। ਕਿਹੜੇ ਅਧਿਕਾਰੀਆਂ ਨਾਲ ਗੱਲ ਹੋਈ? ਕਿਹੜੇ ਅਧਿਕਾਰੀ, ਪੁਲਿਸ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਮੀਟਿੰਗ? ਇੱਥੇ ਤਾਂ ਐਸਐਸਪੀ ਬਠਿੰਡਾ, ਐਸਪੀ ਬਠਿੰਡਾ। ਬਈ ਜੀ ਇੱਕ ਜਿਹੜਾ ਬੜਵਾਰ ਟੋਲ ਪਲਾਜ਼ੇ ਵਾਲੇ ਮਾਮਲੇ ਨੂੰ ਲੈ ਕੇ ਧਨੌਲੇ ਹੀ ਪਰਚਾ ਹੋਇਆ ਸੀਗਾ, ਉਸ ਤੋਂ ਬਾਅਦ ਤੁਹਾਡੀ ਪ੍ਰੈਸ ਕਾਨਫਰੰਸ ਵੀ ਹੁੰਦੀ ਆ, ਉਹਦੇ ਤੇ ਕੋਈ ਗੱਲਬਾਤ ਹੋਈ? ਉਹੀ ਆ ਗੱਲ, ਖਾਰਜ ਹੋਊਗਾ ਉਹ। ਖਾਰਜ ਜਿੰਨਾ ਚਿਰ ਨਹੀਂ ਹੁੰਦਾ ਉਹਨਾਂ ਚਿਰ ਕੋਈ ਨਿਬੇੜਾ ਨਹੀਂ ਹੋਊਗਾ ਜੀ। ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ 3 ਤਰੀਕ ਨੂੰ ਵੀ ਪਰਚਾ ਹੋਇਆ ਉਹ ਵੀ ਵਿੱਚੇ ਹੀ ਆ ਇਹਦੇ, ਉਹ ਐ ਨਹੀਂ ਵੀ ਪਾਸੇ ਆ ਉਹ। ਬਾਕੀ ਜਿਹੜਾ ਜਿਵੇਂ ਏਜੰਡਾ ਚਲਾਉਣ ਵਾਲੀ ਲੱਖੇ ਨੇ ਗੱਲ ਕੀਤੀ ਹੈ ਵੀ ਜਿਹੜਾ ਇਹ ਜਾਂ ਵੀ ਜੀ ਇਹ ਫਲਾਨਾ ਬੰਦਾ ਕਿਵੇਂ ਪਹੁੰਚ ਗਿਆ, ਸਰਜੀਤ ਕਿਵੇਂ ਪਹੁੰਚ ਗਿਆ, ਲੱਖਾ ਕਿਵੇਂ ਪਹੁੰਚ ਗਿਆ, ਬਾਕੀ ਨਹੀਂ ਪਹੁੰਚ ਸਕੇ, ਇਹ ਕੋਈ ਮੈਨੂੰ ਲੱਗਦਾ ਵੀ ਸ਼ੱਕ ਖੜਾ ਕਰਨਾ ਵੀ ਦਾ ਭਾਵ ਫਿਰ ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਗਏ ਅਸੀਂ ਤਾਂ ਭਾਵ। ਮੈਂ ਗਿਆ, ਕਾਕਾ ਕੋਰੜਾ ਗਿਆ, ਲੱਖਾ ਗਿਆ, ਉੱਧਰ ਆਪਣਾ ਜਸਵਿੰਦਰ ਲੌਂਗੋਵਾਲ ਗਿਆ। ਮਤਲਬ ਜੇ ਕੋਈ ਜਾਵੜੇ ਆਪਣੀ ਹਿੰਮਤ ਨਾਲ, ਆਪਣੀ ਚੌਕਸੀ ਨਾਲ ਜਾਵੜਿਆ, ਪਾਸੇ ਆਸੇ ਦੀ ਹੋ ਕੇ ਜਾਵੜਿਆ, ਫਿਰ ਉਹਨੂੰ ਐ ਨਾ ਤਾਂ ਬਣਾਓ ਨਾ ਵੀ ਉਹ ਸਰਕਾਰ ਨਾਲ ਮਿਲਿਆ ਹੋਇਆ ਉਹ। ਸੋ ਇਹੋ ਜਿਹਾ ਮੈਨੂੰ ਲੱਗਦਾ ਵੀ ਜੇ ਮੀਡੀਆ 'ਚ ਚੱਲਦਾ ਹੈ ਉਹਦਾ ਨੁਕਸਾਨ ਹੁੰਦਾ, ਉਹਦਾ ਪਬਲਿਕ ਨੂੰ ਨੁਕਸਾਨ ਹੁੰਦਾ ਉਹਦਾ। ਸਾਡੀ ਬੇਨਤੀ ਹੈ ਵੀ ਕਿੰਨੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਅੱਜ ਸ਼ਾਮ 12 ਵਜੇ ਤੱਕ ਨੂੰ ਵੇਖੋ ਜੀ। 10 ਤਰੀਕ ਜਿਹੜੀ ਖਤਮ ਹੋਊਗੀ ਰਾਤ ਦੇ 12 ਵਜੇ ਖਤਮ ਹੁੰਦੀ ਹੈ। ਜੇ 12 ਵਜੇ ਇਹਨੂੰ ਰਿਹਾਈ ਹੋਊਗੀ ਤਾਂ ਸਮਝੌਤਾ ਲਾਗੂ ਹੋ ਗਿਆ, ਜੇ ਰਾਤ ਦੇ 12 ਵਜੇ ਤੱਕ ਰਿਹਾਈ ਨਹੀਂ ਹੁੰਦੀ ਫਿਰ ਸਮਝੌਤੇ ਤੋਂ ਭੱਜ ਗਏ। ਠੀਕ ਹੈ, ਥੈਂਕ ਯੂ।
ਪੰਜਾਬ ਦਾ ਅੱਜ ਅਹਿਮ ਮੁੱਦਾ ਬਣਿਆ ਹੋਇਆ ਭਾਨਾ ਸਿੱਧੂ। ਪੰਜਾਬ ਦੇ ਵਿੱਚੋਂ ਭਾਨਾ ਸਿੱਧੂ ਨੂੰ ਚੁੱਕਿਆ ਜਾਂਦਾ ਤੇ ਵੱਡਾ ਇਕੱਠ ਹੁੰਦਾ, ਕਲੈਸ਼ ਹੁੰਦਾ ਤੇ ਉਸ ਤੋਂ ਬਾਅਦ 18 ਬੰਦਿਆਂ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ ਤੇ ਅੱਜ ਜਾਣੀ ਕਿ 10 ਤਰੀਕ ਨੂੰ ਭਾਨਾ ਸਿੰਘ ਸਿੱਧੂ ਨੂੰ ਛੱਡਣ ਦੀ ਜਿਹੜੀ ਕਿ ਲਿਖਤੀ ਰੂਪ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਨਾਲ ਪ੍ਰਸ਼ਾਸਨ ਨੇ ਗੱਲਬਾਤ ਕੀਤੀ ਸੀ। ਸਾਡੇ ਨਾਲ ਕਾਕਾ ਸਿੰਘ ਕੋਰੜਾ ਸਿੱਧੂਪੁਰ ਤੋਂ ਮੌਜੂਦ ਨੇ, ਉਸ ਦਿਨ ਵੀ ਵਿੱਚ ਸ਼ਾਮਲ ਸੀ ਤੇ ਅੱਜ ਵਾਲੀ ਮੀਟਿੰਗ ਦੇ ਵਿੱਚ ਵੀ ਸ਼ਾਮਲ ਨੇ। ਕੋਰੜਾ ਸਾਹਿਬ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਬੇਬੀ ਚੈਨਲ ਦਾ ਕਿ ਲਗਾਤਾਰ ਤੁਹਾਨੂੰ ਸਾਰੀ ਗੱਲ ਦਾ ਪਤਾ ਹੈ। ਤੁਸੀਂ ਮੈਨੂੰ ਲੱਗਦਾ ਵੀ ਪਿੰਡ ਕੋਟਦੋਨਾ ਦੇ ਵਿੱਚੋਂ ਹੀ ਜਿੰਨੇ ਆਪਾਂ ਪ੍ਰੋਗਰਾਮ ਦਿੱਤੇ ਆ, 2 ਪ੍ਰੋਗਰਾਮ ਹੋ ਚੁੱਕੇ ਆ ਭਾਨਾ ਸਿੱਧੂ ਦੇ ਹੱਕ ਦੇ ਵਿੱਚ। ਜਿਹੜੇ ਪੰਜਾਬ ਦੇ ਲੋਕ ਗਏ ਨੇ ਉਹ ਸਾਰਾ ਤੁਹਾਨੂੰ ਪਤਾ ਹੈ। ਆਪਣਾ ਕੋਟਦੋਨਾ ਦੇ ਵਿੱਚ ਇੱਕ ਮੀਟਿੰਗ ਹੋ ਗਈ ਸੀ, ਸਾਰੀਆਂ ਫੋਰਮਾਂ ਦੇ ਜਿਹੜੇ ਉੱਥੇ ਪਹੁੰਚੇ ਸੀ, ਪਿੰਡ ਦੀ ਪੰਚਾਇਤ ਦੀ, ਉਹਦੇ ਪਰਿਵਾਰ ਦੀ। ਉੱਥੇ ਇੱਕ ਐਲਾਨ ਕੀਤਾ ਸੀ ਕਿ ਅਸੀਂ 5 ਤਰੀਕ ਨੂੰ ਸੰਗਰੂਰ ਦੇ ਵਿੱਚ ਉਹਦੀ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ। ਪਰ ਉਹਦੇ ਜਿਹੜੇ ਭਾਨਾ ਸਿੱਧੂ ਦੇ ਪਰਚੇ ਸੀ ਉਹ 3 ਸੀਗੇ, ਚੌਥੇ ਬਾਰੇ ਸਾਨੂੰ ਨਹੀਂ ਸੀ ਜਾਣਕਾਰੀ। ਜਦੋਂ ਅੱਜ ਸ਼ਾਮ ਨੂੰ ਸਾਰੇ ਲੀਡਰ ਘਰੇ ਆਏ ਆ, ਵਰਕਰ ਲੋਕ ਗਏ ਨੇ, ਲੋਕਾਂ ਦੇ ਵਿੱਚ ਇਹ ਰੋਸ ਹੋਇਆ ਕਿ ਇਹ ਬੜਾ ਇਕੱਠ ਦਾ ਅਸਰ ਦੂਜੇ ਲੁੱਟ ਹੋਇਆ। ਛੱਡਣਾ ਤਾਂ ਭਾਨਾ ਸਿੱਧੂ ਨੂੰ ਰਿਹਾ ਕਰਨਾ ਚਾਹੀਦਾ ਸੀ, ਉਲਟਾ ਉਹ 'ਤੇ ਪਰਚਾ ਹੋ ਗਿਆ। ਤਾਂ ਉਹਦੀ ਅਸੀਂ ਦੁਬਾਰਾ ਫਿਰ ਮੀਟਿੰਗ ਕਰਕੇ ਫੈਸਲਾ ਕੀਤਾ ਕਿ ਇਹਨੂੰ ਫੌਰੀ ਇਹਨੂੰ ਜਿਹੜੀ 5 ਵਾਲੀ ਆ ਉਹਨੂੰ 3 ਕੀਤਾ ਜਾਵੇ। ਉਹ ਅਸੀਂ 3 ਦੀ ਡੇਟ ਦਾ ਐਲਾਨ ਕੀਤਾ। 3 ਦੀ ਤੁਹਾਨੂੰ ਸਾਰਾ ਹੀ ਪਤਾ ਵੀ ਜਿਹੜੇ ਸਰਕਾਰ ਨੇ ਪੂਰਾ ਜ਼ੋਰ ਲਾਇਆ ਰੋਕਣ ਦਾ। ਸ਼ਾਮ ਤੱਕ ਵੀ ਕੋਈ ਕਿਸਾਨ ਜਾਂ ਕੋਈ ਵਰਕਰ ਜਾਂ ਕੋਈ ਨੌਜਵਾਨ ਜਿਹੜਾ ਉਹਦੀ ਹਮਾਇਤ 'ਤੇ ਜਾਂਦਾ ਭਾਨਾ ਸਿੱਧੂ ਸੰਗਰੂਰ ਨਾ ਪਹੁੰਚ ਸਕੇ। ਪਰ ਲੋਕ ਰੋਕਾਂ ਜਿੰਨੀਆਂ ਵੀ ਇਹਨਾਂ ਨੇ ਲਾਈਆਂ ਤੋੜ ਕੇ, ਲੋਕ ਕਣਕਾਂ ਵਿੱਚ ਦੀ, ਸੋਇਆਂ ਕੱਸੀਆਂ ਦੇ ਵਿੱਚ ਦੀ ਹੁੰਦੇ ਹੋਏ ਆਪਦੇ ਵਹੀਕਲ ਭੰਨ ਤੋੜ ਕਰਵਾ ਕੇ ਜਾਣੇ ਸੰਗਰੂਰ ਦੇ ਮੁੱਖ ਮੰਤਰੀ ਦੀ ਕੋਠੇ 'ਤੇ ਜਿਹੜਾ ਘਿਰਾਓ ਦੇ ਪ੍ਰੋਗਰਾਮ 'ਚ ਸਫਲ ਹੋਏ, ਪ੍ਰੋਗਰਾਮ ਕਰਨ 'ਚ ਕਾਮਯਾਬ ਰਹੇ। ਉਹਦੇ ਇੱਕ ਸ਼ਾਮ ਨੂੰ ਸਾਡੇ ਕੋਲ ਜਿਹੜਾ ਸਮਝੌਤੇ ਦੀ ਗੱਲ ਕੀਤੀ ਤੁਸੀਂ, ਉਹਦੇ ਇੱਕ ਸਮਝੌਤਾ ਹੋਇਆ ਸੀਗਾ ਕਿ ਜਿੰਨੇ ਉਹਤੇ ਪਰਚੇ ਆ ਜਾਣੇ ਬਿਨਾਂ ਸ਼ਰਤ ਰਿਹਾ ਵਾਲੀ ਗੱਲ। ਅਸੀਂ ਉਹਨੂੰ ਕਿਹਾ ਸੀ ਵੀ ਅਸੀਂ ਕੋਈ ਉਹ ਨਹੀਂ ਕਰਨਾ, ਸਾਨੂੰ ਬੰਦੇ 10 ਤਰੀਕ ਨੂੰ ਆਉਣਾ ਚਾਹੀਦਾ ਬਾਹਰ। ਇਹ ਅੱਜ ਉਹੀ ਜਿਹੜੀ ਸਾਡੀ ਮੁੜ ਕੇ ਅੱਜ ਫੂਲ ਦੇ ਰਾਮਪੁਰਾ ਫੂਲ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ, SSP ਜਿਹੜਾ ਗਿੱਲ ਆਪਣਾ ਬਠਿੰਡੇ ਦਾ, ਉਹਨੇ ਜ਼ਿੰਮੇਵਾਰੀ ਲੈਤੀ ਆ ਕਿ ਹੁਣ ਤੁਹਾਨੂੰ ਤਾਹਾਂ ਕਿਸੇ ਹੋਰ ਉੱਚ ਅਧਿਕਾਰੀ ਨਾਲ ਗੱਲ ਲੋੜ ਨਹੀਂ ਕਰਨੀ, ਮੈਂ ਜ਼ਿੰਮੇਵਾਰੀ ਲੈਣਾ। ਅਸੀਂ ਆਖਿਆ ਵੀ ਜ਼ਿੰਮੇਵਾਰੀ ਤਾਂ ਲੈਣੀ, ਕੋਈ ਲੋੜ ਹੀ ਨਹੀਂ। ਤੁਹਾਡੇ ਸਾਈਨ ਹੋਇਆ, ਸਾਡੇ ਸਾਈਨ ਹੋਇਆ। ਮੈਂ ਤਾਂ ਇੱਥੋਂ ਤੱਕ ਸ਼ਬਦ ਕਹੇ ਅੰਦਰ ਕਿ ਸਾਡੇ ਤੁਸੀਂ ਕੋਰੇ 'ਤੇ ਕਰਵਾ ਲਏ ਯਾਰ, ਉਹਨੂੰ ਅਮਲ ਦੇ ਵਿੱਚ ਲਿਆਓ। ਤਾਂ 10 ਤਰੀਕ ਤੱਕ ਦਾ ਉਹਨਾਂ ਨੇ ਸਾਨੂੰ ਹੁਣ 12 ਵਜੇ ਤੱਕ ਦਾ 11 ਵਜੇ ਤੱਕ ਦਾ ਸਮਾਂ ਦਿੱਤਾ ਹੈ ਕਿ ਕੱਲ੍ਹ ਨੂੰ ਐਤਵਾਰ ਹੈ, ਛੁੱਟੀਆਂ ਹੈ। ਇਹ ਉਹਨਾਂ ਨੇ ਆਪਦਾ ਜਿਹੜਾ ਸਮਾਂ ਲੱਗਿਆ 2-2.5 ਘੰਟੇ ਲੱਗਿਆ। ਇਸ ਕਰਕੇ ਅਸੀਂ ਆਖਿਆ ਵੀ ਦੇਖੋ ਜਦੋਂ ਸਰਕਾਰ ਛੱਡਣ 'ਤੇ ਆ ਜਾਏ, ਉਹ ਐਤਵਾਰ ਨੂੰ ਵੀ ਛੱਡ ਦਿੰਦੇ ਹੁੰਦੇ ਆ, ਕੋਈ ਰੌਲਾ ਨਹੀਂ ਗਾ। ਤੁਸੀਂ ਇਹਨੇ ਸਾਰੇ ਜੱਜਾਂ ਤੋਂ ਜਿਹੜੇ ਸਾਈਨ ਕਰਵਾਉਣੇ, ਸਾਰਾ ਕੁਛ ਇਹਨਾਂ ਦੇ ਘਰ ਤੁਹਾਡੇ ਕੋਲੇ ਆ। ਉਹ ਹੁਣ ਗਏ ਨੇ ਸਾਡੇ ਨਾਲ ਗੱਲਬਾਤ ਕਰਕੇ। ਮੈਨੂੰ ਇਹ ਲੱਗਦਾ ਵੀ ਵਧੀਆ ਮਾਹੌਲ ਦੇ ਵਿੱਚ ਜਿਹੜੀ ਉਹ ਗੱਲ ਹੋਈ ਹੈ। ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਸ਼ਾਮ ਤੱਕ ਉਹ ਜਿਹੜਾ ਰਿਜ਼ਲਟ ਹੈ ਆ ਜਾਊਗਾ। ਜਿਹੜੇ 2-3 ਕੇਸਾਂ ਦੇ ਜਿਹੜੇ ਅਸੀਂ ਕਿਹਾ ਵੀ ਜਿਹੜੇ 5 ਕੇਸ ਹੋਤੇ ਉਹ ਕੈਂਸਲ ਕਰੋ, ਕਿਵੇਂ ਕਰੋ, ਸਾਨੂੰ ਨਹੀਂ ਲੋਕਾਂ ਦੇ ਵਿੱਚ ਇਹ ਆ ਜਾਣਾ ਚਾਹੀਦਾ ਕਿ ਆ ਜਿਹੜੇ ਪਰਚੇ ਆ ਕੈਂਸਲ ਹੋ ਗਏ। ਖਾਸ ਕਰਕੇ ਜਿਹੜਾ ਉਹ ਆਪਣਾ 3 ਤਰੀਕ ਨੂੰ ਜਿਹੜਾ ਪਰਚਾ ਦਰਜ ਹੋ ਜਾਂਦਾ, 3 ਤਰੀਕ ਨੂੰ ਇੱਕ ਕਲੈਸ਼ ਹੁੰਦਾ। ਉਸ ਤੋਂ ਬਾਅਦ ਇੱਕ ਇਹ ਸਾਹਮਣੇ ਆਉਂਦਾ ਰਿਪੋਰਟ ਦੇ ਵਿੱਚ, FIR ਦੇ ਵਿੱਚ, ਕਿ ਇੱਕ ਪੁਲਿਸ ਦੇ ਨੌਜਵਾਨ ਦੇ ਉੱਪਰ ਹਮਲਾ ਕੀਤਾ ਗਿਆ ਤੇਜ਼ਧਾਰ ਹਥਿਆਰ ਦੇ ਨਾਲ। ਹਾਲਾਂਕਿ ਉਹ ਸਾਰਾ ਬਿਆਨ ਆ ਰਿਪੋਰਟ ਸਾਹਮਣੇ ਆ ਜਾਂਦੀ ਹੈ। 18 ਬੰਦਿਆਂ ਤੋਂ ਬਾਅਦ 150 ਤੋਂ 200 ਬੰਦੇ ਦੇ ਉੱਪਰ ਅਣਪਛਾਤੇ ਦੇ ਉੱਪਰ ਜਿਹੜਾ ਪਰਚਾ ਦਰਜ ਕਰ ਦਿੱਤਾ ਜਾਂਦਾ। ਉਸ ਨੂੰ ਲੈ ਕੇ ਵੀ ਕੋਈ ਚਰਚਾ ਹੋਈ? ਹਾਂ, ਉਹ ਤਾਂ ਜ਼ਰੂਰੀ ਸੀ ਉਹ ਚਰਚਾ ਹੋਣੀ ਕਿ ਜਿਹੜਾ 3 ਤਰੀਕ ਨੂੰ ਹੋਇਆ, ਚਾਹੇ ਉਹ ਇੱਧਰੋਂ ਪੁਲਿਸ ਵੱਲੋਂ ਹੋਇਆ, ਚਾਹੇ ਇੱਧਰੋਂ ਸਾਡੇ ਨੌਜਵਾਨਾਂ ਵੱਲੋਂ ਹੋਇਆ, ਕਿਸੇ ਜਾਂ ਸਾਡੇ ਕਿਸਾਨ ਆਗੂ ਜਾਂ ਸਾਡੇ ਵਰਕਰਾਂ ਵੱਲੋਂ, ਉਹ ਜਦੋਂ ਹੱਥੋਂ ਪਾਈ ਜਦੋਂ ਰੋਕਦੇ ਸੀ ਗਾਹਾਂ ਬਦਨ 'ਚ ਹੋਇਆ। ਪਰ ਅਸੀਂ ਇਹ ਕੀਤਾ ਕਿ ਤੁਸੀਂ ਭਾਨਾ ਸਿੱਧੂ 'ਤੇ ਜਿਹੜੀ ਅਸੀਂ ਕੇਸ ਦੀ ਕਰਦੇ ਹੋ, ਤੁਸੀਂ ਉਹਦੇ ਪਰਿਵਾਰ 'ਤੇ ਵੀ ਪਰਚਾ ਕਰਤਾ, ਉਹਦੀਆਂ ਭੈਣਾਂ 'ਤੇ ਵੀ ਪਰਚਾ ਕਰਤਾ, ਉੱਥੋਂ ਦੇ ਸਰਪੰਚ 'ਤੇ ਵੀ ਕਰਤਾ, ਜਾਂ ਉਸ ਮੋਰਚੇ ਦੀ ਜਿਹੜੀ ਹਮਾਇਤ ਦੇ ਵਿੱਚ ਗਏ ਨੇ ਲੋਕ ਉਹਨਾਂ 'ਤੇ ਵੀ ਕਰਤਾ, ਅਣਪਛਾਤਿਆਂ 'ਤੇ ਵੀ ਕਰਤਾ। ਅੱਜ ਇਸ ਜ਼ਿਆਦਾ ਸਾਡੀ ਇਹ ਸੀਗੀ ਕਿ ਪਹਿਲਾਂ ਉਹ ਵੀ ਰੱਦ ਕਰੋ। ਉਹ ਸਾਨੂੰ ਇਹ ਕੀਤੀ ਹੈ ਕਿ ਆਥਣ ਤੱਕ ਤੁਹਾਨੂੰ ਇਹ ਜਿਹੜੇ ਉਹ ਕੈਸਲਿੰਗ ਭਰ ਕੇ ਆ ਜੂਗੀ ਕਿ ਉਹ ਰੱਦ ਹੋ ਜਾਊਗਾ। ਬੜਬੜ ਵਾਲਾ ਜਿਹੜੇ ਮੋਰਚੇ ਦੇ ਵਿੱਚ ਉੱਥੇ ਸਾਡੇ 'ਤੇ ਪਰਚੇ ਹੋਏ ਆ, ਚਾਹੇ ਉਹ ਅਣਪਛਾਤਿਆਂ 'ਤੇ ਹੋਇਆ, ਚਾਹੇ ਬਾਈ ਨੇਮ ਹੋਇਆ, ਉਹ ਖਾਸ ਕਰਕੇ ਅਸੀਂ ਉਹ ਪਰਿਵਾਰ ਵਾਲਾ ਜ਼ਿਕਰ ਪੂਰਾ ਕੀਤਾ SSP ਨਾਲ ਵੀ ਇਹਨੂੰ ਕੈਸਲਿੰਗ ਭਰੋ। ਤੁਸੀਂ 13 ਤਰੀਕ ਨੂੰ ਐਲਾਨ ਕਰੀ ਬੈਠੇ ਹੋ ਕਿ ਦਿੱਲੀ ਜਾਣਾ। ਜੇਕਰ 13 ਤਰੀਕ ਇਸ ਕੇਸ ਦੇ ਵਿੱਚ ਆਉਂਦੀ ਹੈ ਤਾਂ ਫਿਰ ਇੱਧਰਲੀ ਕੀ ਲੜਾਈ ਲੜੋਗੇ ਜਾਂ ਉੱਧਰਲੀ ਲੜਾਈ ਲੜੋਗੇ? ਨਹੀਂ, ਲੜਾਈ ਦੇਖੋ ਸਾਰੀ ਸਾਂਝੀ ਹੈ। ਜੇ ਸਾਡੇ ਨੌਜਵਾਨ ਹੀ ਨਿਰਾਸ਼ ਹੁੰਦੇ ਨੇ, ਨੌਜਵਾਨ ਜੇਲ੍ਹ 'ਚ ਬੈਠੇ ਨੇ, ਤਾਂ ਸਾਡਾ ਉਹ ਥੋੜ੍ਹਾ ਪ੍ਰੋਗਰਾਮ ਫਿੱਕਾ ਪੈ ਸਕਦਾ। ਅਸੀਂ ਜ਼ੋਰ ਇਸੇ ਕਰਕੇ ਦਿੱਤਾ ਕਿ ਉਹ ਜਿਹੜੇ ਨੌਜਵਾਨ 'ਤੇ ਪਰਚੇ ਪਾਏ ਆ, ਜਦੋਂ ਮੰਨ ਹੀ ਗਈ ਸਰਕਾਰ ਕਿ
ਬਦਲਾਖੋਰੀ ਜੋ ਸਿਆਸੀ ਤੌਰ ਤੇ ਪਾਏ ਨੇ ਤਾਂ ਉਹਨੂੰ ਛੱਡ ਦੇਣਾ ਚਾਹੀਦਾ, ਪਰਚੇ ਵਾਪਸ ਰੱਦ ਲੈਣੇ ਚਾਹੀਦੇ ਆ। ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ ਦਿੱਲੀ ਨੂੰ 13 ਤਰੀਕ ਨੂੰ। ਸਾਨੂੰ ਉਮੀਦ ਹੈ ਕਿ ਵੱਡੇ ਪੱਧਰ ਤੇ ਨੌਜਵਾਨ 13 ਤਰੀਕ ਨੂੰ ਸਾਡੇ ਨਾਲ ਜਾਣਗੇ, ਹਰ ਹਾਲਤ ਜਾਣਗੇ। ਤੁਸੀਂ ਕਿਹਾ ਕਿ ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ, ਪਹਿਲਾਂ ਦੀ ਤਰ੍ਹਾਂ ਤਾਂ ਨਹੀਂ ਹੋਊਗਾ ਕਿ ਨੌਜਵਾਨ ਤੁਹਾਡੇ ਨਾਲ ਚਲੇ ਜਾਣ? ਤੁਸੀਂ ਕਹਿੰਦੇ ਹੋ ਖਨੌਰੀ ਬਾਰਡਰ ਤੇ ਬਹਿ ਜਾਓ, ਸ਼ੰਭੂ ਬਾਰਡਰ ਤੇ ਬਹਿ ਜਾਓ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਹੈ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਹੈ। ਮੈਨੂੰ ਲੱਗਦਾ ਵੀ ਅੱਜ ਜਿਹੜੇ ਉਹ ਹਾਲਾਤ ਆਪਾਂ ਉਸ ਮੋਰਚੇ ਦੀ ਗੱਲ ਕਰਦੇ ਹਾਂ, 13 ਮਹੀਨੇ ਵਾਲੀ ਗੱਲ ਕਰਦੇ ਹਾਂ, ਮੈਨੂੰ ਲੱਗਦਾ ਵੀ ਜਿਹੜੇ ਬਿਆਨਬਾਜ਼ੀ ਹੋਈ ਹੈ, ਹੋ ਸਕਦਾ ਹੁਣ ਤਾਂ ਉਹ ਮੋਰਚੇ ਦੇ ਵਿੱਚੋਂ ਆਟੋਮੈਟਿਕ ਹੀ ਬਾਹਰ ਹੋ ਗਏ ਜਿਹੜਿਆਂ ਦੀ ਬਿਆਨਬਾਜ਼ੀਆਂ ਕੀਤੀਆਂ। ਇਹ ਸਾਫ਼ ਹੋ ਗਿਆ ਕਿ ਕਿਸਾਨੀ ਮੁੱਦਿਆਂ ਤੇ ਉਹ ਸੀਰੀਅਸ ਨਹੀਂ, ਸਿਰਫ ਨੌਜਵਾਨਾਂ ਨੂੰ ਦੇਖਣਾ ਨਹੀਂ ਚਾਹੁੰਦੇ ਜਾਂ ਕਿਉਂ ਬਿਆਨਬਾਜ਼ੀ ਹੋਈ ਹੈ। ਇਹ ਐਤਕੀ ਜਿਹੜੇ ਦੋਨੇ ਫੋਰਮਾਂ ਵੱਲੋਂ ਸਾਡਾ ਪ੍ਰੋਗਰਾਮ ਦਿੱਤਾ ਹੋਇਆ, ਨੌਜਵਾਨਾਂ ਨੂੰ ਅਸੀਂ ਉਹਨਾਂ ਦੀ ਰਾਏ ਦੇ ਨਾਲ ਲੈ ਕੇ ਚੱਲਾਂਗੇ, ਉਹਨਾਂ ਦੇ ਜਿਹੜੀ ਗੱਲਬਾਤ ਡਿਸਕਸ ਕੀਤੀ, ਉਹਨਾਂ ਨੂੰ ਜਿੰਨਾ ਮਾਨ ਸਤਿਕਾਰ ਬਣਦਾ ਹੱਕ ਹੈ ਉਹ ਮਿਲੂਗਾ। ਮੈਨੂੰ ਨਹੀਂ ਲੱਗਦਾ ਕਿ ਪਿਛਲੇ ਮੋਰਚੇ ਵਾਲੇ ਸਵਾਲ ਉੱਠਣਗੇ, ਐਤਕੀ ਨਹੀਂ ਉੱਠਦੇ। ਤਾਂ ਬਹੁਤ ਬਿਆਨਬਾਜ਼ੀ ਹੋ ਰਹੀ ਨੇ, ਐਤਕੀ ਖਾਸ ਹੋ ਰਹੀ ਹੈ ਵੀ ਉਹ ਜਾ ਹੀ ਨਹੀਂ ਰਹੇ। ਇਹ ਤਾਂ ਮੈਂ ਪਹਿਲੀ ਵਾਰ ਵੇਖਿਆ ਪੰਜਾਬ ਸਰਕਾਰ ਰੋਕ ਸਕੇ, ਹਰਿਆਣਾ ਰੋਕੇ, ਕੇਂਦਰ ਰੋਕੇ, ਸਾਨੂੰ ਕੁੱਟੇ, ਸਾਨੂੰ ਮਾਰੇ। ਤੇ ਪਹਿਲੀ ਵਾਰ ਇਹ ਹੋ ਰਿਹਾ ਵੀ ਦੂਜੇ ਖੁਸ਼ ਹੋ ਰਹੇ ਨੇ ਵੀ ਇਹ ਮਰਨਗੇ, ਇਹ ਕੁੱਟੇ ਜਾਣ। ਕੌਣ ਖੁਸ਼ ਹੋ ਰਿਹਾ? ਇਹ ਜਿਹੜਿਆਂ ਦੇ ਬਿਆਨਬਾਜ਼ੀ ਆ ਰਹੀ ਹੈ ਦੂਜੇ ਮੋਰਚੇ ਵਾਲੇ, ਜਿਹੜੇ ਇਸ ਮੋਰਚੇ ਦੇ ਵਿੱਚ ਸੀ, ਜਿਹੜੇ ਅਸੀਂ ਉਦੋਂ ਇਹ ਕਹਿੰਦੇ ਹੁੰਦੇ ਸੀ ਬੱਤੀਆਂ ਦੇ ਵਿੱਚੋਂ ਭਾਵੇਂ ਅੱਜ 60-70 ਦੇ ਵਿੱਚ ਗਏ ਆ। ਅੱਜ ਮੈਂ ਇਹ ਲੱਗਦਾ ਵੀ ਬਿਆਨ ਆਉਣੇ ਚਾਹੀਦੇ ਆ ਲੋਕਾਂ ਨੂੰ ਪੜ੍ਹਨ ਵਾਸਤੇ, ਮੁੱਖ ਮੰਤਰੀ ਦੇ, ਚਾਹੇ ਉਹ ਪੰਜਾਬ ਦਾ ਹੋਵੇ, ਚਾਹੇ ਉਹ ਹਰਿਆਣੇ ਦਾ ਹੋਵੇ, ਚਾਹੇ ਕੇਂਦਰ ਦਾ ਹੋਵੇ। ਬਿਆਨ ਕਿਹਦੇ ਆ ਰਹੇ ਨੇ? ਸਾਡੇ ਆਗੂਆਂ ਦੇ ਆ ਰਹੇ ਨੇ। ਤਾਂ ਇਹ ਤੇ ਮੈਨੂੰ ਨਹੀਂ ਲੱਗਦਾ ਕਿਉਂ ਨਹੀਂ ਵਿਚਾਰਦੇ, ਕਿਉਂ ਨਹੀਂ ਇਸ ਗੱਲ ਤੇ ਸੋਚਦੇ ਕਿ ਤੁਸੀਂ ਸਰਕਾਰ ਨਾਲ ਲੜਦੇ ਨਹੀਂ। ਅਸੀਂ ਜਦੋਂ ਦੀ ਮੁੱਖ ਮੰਤਰੀ ਬਣਿਆ, ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਸਾਡੀ ਲੜਾਈ, ਸਾਡੇ ਬਿਆਨਬਾਜ਼ੀ ਰਿਕਾਰਡ 'ਚ ਨੇ, ਦੇਖ ਸਕਦੇ ਨੇ। ਪਰ ਜਿਹੜੇ ਇਹਦੇ ਹੁਣ ਤੱਕ ਲੜੇ ਹੀ ਨਹੀਂ, ਕੀ ਉਹਨਾਂ ਦੀ ਸਹਿਮਤੀ ਲੋਕਾਂ ਤੋਂ ਉੱਲੇ ਆ? ਕੀ ਅਣਜਾਣ ਨੇ ਲੋਕਾਂ ਦੇ? ਲੋਕ ਅਖਬਾਰ ਨਹੀਂ ਪੜ੍ਹਦੇ, ਲੋਕ ਪ੍ਰਾਪਤੀ ਨਹੀਂ ਦੇਖਦੇ। ਤਾਂ ਇਹ ਜੇ ਬਿਆਨ ਦੇਣੇ ਮੈਨੂੰ ਲੱਗਦਾ ਉਹਨਾਂ ਆਗੂਆਂ ਨੂੰ ਸ਼ੋਭਾ ਨਹੀਂ ਦਿੰਦੇ। ਜਿਹੜੇ ਨੌਜਵਾਨ ਜਾ ਰਹੇ ਨੇ, ਜੇ ਉਹਨਾਂ ਦੇ ਵੱਖਰੇ ਆ ਪ੍ਰੋਗਰਾਮ ਕਰਨ, ਬੜੀ ਖੁਸ਼ੀ ਨਾਲ ਕਰਨ, ਪਰ ਇਹ ਠੋਸ ਦੇਣਾ, ਲੋਕਾਂ ਨੂੰ ਇਹ ਕਹਿਣਾ ਕਿ ਇਹ ਕੁੱਟ ਖਾਣਗੇ, ਇਹ ਹੁਣ ਉਸ ਮੋਰਚੇ ਨੂੰ ਬਦਨਾਮ ਕਰਨਗੇ, ਤੇ ਮੈਨੂੰ ਲੱਗਦਾ ਵੀ ਬਦਨਾਮ ਤਾਂ ਉਦੋਂ ਹੀ ਹੋ ਗਿਆ ਸੀ ਜਿੱਦੇ 22 ਇਲੈਕਸ਼ਨਾਂ 'ਚ ਭੱਜ ਗਏ ਸੀ। ਉਦੋਂ ਨਹੀਂ ਵਿਚਾਰ ਕੀਤਾ, ਉਦੋਂ ਉਹਨਾਂ ਨੂੰ ਸੋਚਣਾ ਚਾਹੀਦਾ ਸੀ। ਅੱਜ ਲੋਕ ਲੜਨ ਨੂੰ ਜਾ ਰਹੇ ਨੇ, 3 ਮਹੀਨੇ ਸਰਕਾਰ ਦੇ ਰਹਿ ਗਏ, ਅੱਜ ਸਮਾਂ ਲੋਕਾਂ ਦੇ ਸਾਹਮਣੇ ਆ। ਇਹ ਮੰਗਾਂ ਹਰ ਹਾਲਤ ਲੋਕ ਮਨਾਉਣਗੇ। ਅੱਜ ਇਕੱਲੇ ਪੰਜਾਬ ਨਹੀਂ, ਹਰਿਆਣੇ ਦੇ ਵਿੱਚ ਤੁਸੀਂ ਇਕੱਲੀਆਂ ਬਾਰਡਰਾਂ ਦੀਆਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਗਰਾਊਂਡ ਲੈਵਲ ਤੇ ਲੋਕਾਂ ਦੀ ਤਿਆਰੀ ਦੇਖੋ ਕਿ ਗੁਰੂ ਘਰਾਂ ਦੇ ਵਿੱਚ ਲੰਗਰ ਬਣਨੇ ਸ਼ੁਰੂ ਹੋ ਗਏ, ਲੋਕ ਇਕੱਠੇ ਹੋਣ ਲੱਗ ਗਏ, ਟਰਾਲੀਆਂ ਤਿਆਰ ਕਰਨ ਲੱਗ ਗਏ। ਉਹ ਤਾਂ ਉਡੀਕ ਰਹੇ ਨੇ ਕਿ ਪੰਜਾਬ ਦਾ ਵੱਡਾ ਭਾਈ ਆਊਗਾ ਤੇ ਛੋਟੇ ਅਸੀਂ ਨਾਲ ਜਾਵਾਂਗੇ। ਅੱਗੇ ਨਾਲੋਂ ਗਿਣਤੀ, ਲੱਖਾਂ ਦੀ ਗਿਣਤੀ 'ਚ ਦਿੱਲੀ ਤੁਹਾਨੂੰ ਦੇਖਣ ਨੂੰ ਮਿਲੂ। ਤੁਸੀਂ 13 ਤਰੀਕ ਦਾ ਪ੍ਰੋਗਰਾਮ ਦਿੱਤਾ, 16 ਤਰੀਕ ਦਾ ਦੂਜੀਆਂ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤਾ ਕਿ ਭਾਰਤ ਬੰਦ ਕਰਾਂਗੇ, 18 ਤਰੀਕ ਨੂੰ ਵੱਡਾ ਮੋਰਚਾ ਪਾਣੀਆਂ ਦੇ ਲਾਵਾਂਗੇ, ਅਸੀਂ ਵੀ ਪੰਜਾਬ ਦੀ ਲੜਾਈ ਲੜਾਂਗੇ। ਇਹਦੇ ਵਿੱਚ ਜਿਹੜੀ ਕਿੰਨਾ ਕੁ ਫਰਕ ਲੱਗਦਾ? ਇੱਕ ਮੋਹਾਲੀ ਬੈਠਣ ਨੂੰ ਤਿਆਰ ਆ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਿੱਲੀ ਬੈਠਣ ਨੂੰ ਤਿਆਰ ਆ। ਵੇਖੋ, ਗੈਰ ਰਾਜਨੀਤਿਕ ਮੋਰਚਾ ਤੇ ਉੱਤਰੀ ਭਾਰਤ ਵਾਲੇ ਜਿਹੜੇ 18 ਜਥੇਬੰਦੀਆਂ, ਹੁਣ ਉਹਨਾਂ ਨੇ ਮਜ਼ਦੂਰ ਕਿਸਾਨ ਮੋਰਚਾ ਬਣਾਇਆ। ਅਸੀਂ ਤਾਂ ਉਹ ਰਹਿੰਦੀਆਂ ਮੰਗਾਂ ਮਨਾਉਣ ਚੱਲੇ ਹਾਂ। ਹੁਣ ਜਾਂ ਤਾਂ ਜਿਹੜੇ ਆਗੂਆਂ ਨੇ ਕੋਈ ਪੈਨਲ ਪ੍ਰੋਗਰਾਮ ਦਿੱਤਾ ਹੈ, ਇਹ ਵਿਚਾਰ ਕਰਨ ਕਿ ਉਹ ਮੰਗਾਂ ਉਦੋਂ ਕੁਦਰਤੀ ਲੋਕਾਂ ਦੇ ਛਿੱਤਰਾਂ ਤੋਂ ਡਰਦੀ ਹੀ ਬੈਠੇ ਰਹੇ, ਫਿਰ ਇਹ ਉਹਨਾਂ ਦੀ ਮੰਗਾਂ ਨਹੀਂ ਸੀ, ਛੱਡ ਕੇ ਤਾਂ ਉਹ ਆਏ ਨੇ। ਅੱਜ ਉਹਨਾਂ ਨੂੰ ਇਹ ਬਣਦਾ ਕਿ ਸਾਡੇ ਲੱਖ ਮਤਭੇਦ ਰਹਿਣ, ਦਿੱਲੀ ਨੂੰ ਲੱਖਾਂ ਸੜਕਾਂ ਜਾਂਦੀਆਂ ਨੇ, ਸਾਡੇ ਨਾਲ ਸਟੇਜ ਸਾਂਝੀ ਕਰਨੀਆਂ ਨਾ ਕਰਨ, ਸੜਕਾਂ ਖਾਲੀ ਪਈਆਂ ਨੇ, ਲੋਕਾਂ ਦੀ ਲੜਾਈ, ਇਕੱਠੇ ਹੋ ਕੇ ਸੜਕ ਤੇ ਆਉਣਾ ਚਾਹੀਦਾ। ਇਹ ਨਹੀਂ ਮੈਸੇਜ ਦੇਣਾ ਚਾਹੀਦਾ ਕਿ ਅਸੀਂ ਤਾਂ ਜਾ ਨਹੀਂ ਰਹੇ। ਤੇ ਸਰਕਾਰ ਹੋਰ ਕੀ ਚਾਹੁੰਦੀ ਹੁੰਦੀ ਹੈ? ਸਰਕਾਰ ਇਹੀ ਚਾਹੁੰਦੀ ਹੁੰਦੀ ਹੈ ਕਿ ਫਲਾਣੇ ਨੇ ਇਹ ਕਹਿਤਾ ਜੀ, ਤੇਰੇ ਖਿਲਾਫ ਇਹ ਆ ਗਿਆ ਜੀ, ਨਿਬੇੜ ਤਾਂ ਲੈਂਦੇ। ਇਹ ਜਾਣੇ ਮੈਨੂੰ ਇਹ ਲੱਗਦਾ ਵੀ ਰੋਲ ਜਿਹੜਾ ਟੇਢੇ ਢੰਗ ਦੇ ਨਾਲ ਨਿਭਾ ਰਹੇ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਸੰਗਠਨਾਂ ਨੂੰ ਵੀ, ਉਸ ਆਗੂ ਨੂੰ ਵੀ ਨੁਕਸਾਨਦਾਰ ਦੇ ਹੋਊਗਾ ਕਿ ਜਿਹੜੇ ਬਿਆਨ ਵਿੱਚ ਚੱਲਦੇ ਮੋਰਚੇ ਦੇ ਵਿੱਚ, ਚੱਲਦੀ ਮੂਵਮੈਂਟ ਦੇ ਵਿੱਚ, ਚੱਲਦੇ ਲੋਕਾਂ ਨੂੰ, ਜੋਸ਼ ਨੂੰ ਠੰਡਾ ਕਰਨਾ ਜਿਹੜਾ, ਇਹ ਤੇ ਉਹਨਾਂ ਨੂੰ ਵਿਚਾਰਨਾ ਚਾਹੀਦਾ। ਮੈਂ ਤਾਂ ਅੱਜ ਵੀ ਕਹੂੰਗਾ ਹਜੇ ਸਮਾਂ 2 ਦਿਨ ਬਚਦੇ ਆ, ਅੱਜ 10 'ਚ ਖੜੇ ਆ, 11-12 ਹੈ ਯਾਰ। ਜਿਹੜੇ ਕਿਸਾਨੀ ਨਾਲ ਸੰਬੰਧਿਤ ਬੰਦੇ ਨੇ, ਜਿਹੜੇ ਕਿਸਾਨ ਆਗੂ ਕਹਾਉਂਦੇ ਆ ਕਿ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਉਹਨਾਂ ਦੀ ਨਹੀਂ,
ਕੀ ਐਮਐਸਪੀ ਕਾਨੂੰਨ ਬਣਾਉਣ ਦੀ ਗੱਲ ਉਹਨਾਂ ਦੀ ਨਹੀਂ ਕੀ ਜਿਹੜੇ ਚਿੱਪ ਵਾਲੇ ਮੀਟਰ ਲੱਗ ਰਹੇ ਇਹ ਉਹਨਾਂ ਦੇ ਨਹੀਂ। ਇਹ ਸਾਰੇ ਤੇ ਵਿਚਾਰ ਕਰਕੇ 13 ਵਾਲੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ। ਅਸੀਂ ਉਮੀਦ ਇਹ ਰੱਖਦੇ ਹਾਂ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਸਰਜੀਤ ਸਿੰਘ ਫੂਲ ਸਾਹਿਬ, ਅਗਲੀ ਤਿਆਰੀ ਨੂੰ ਗਿਲਾ ਹੈ ਕਿਸੇ ਨਾਲ? ਹੈ ਜੀ, ਗਿਲਾ ਹੈ ਕਿਸੇ ਨਾਲ? ਗਿਲਾ ਸ਼ਿਕਵਾ ਹੈ ਪੱਤਰਕਾਰਾਂ ਦੇ ਖਿਲਾਫ? ਕਹਾਂਗੇ ਅਸੀਂ ਤਾਂ ਏਜੰਡਾ ਕਿਹੜਿਆਂ ਨੇ ਸਿਰਜਿਆ, ਕਿਹੜਿਆਂ ਨੇ ਨਹੀਂ ਸਿਰਜਿਆ। ਜਿਹੜੇ ਤੁਹਾਨੂੰ ਕਵਰ ਕਰਨ ਆਇਆ ਉਹਨਾਂ ਦੇ ਸਾਹਮਣੇ ਕਹਿ ਰਹੇ ਹੋ ਏਜੰਡੇ ਸਿਰਜ ਰਹੇ ਹੋ। ਨਹੀਂ ਜੀ ਦੇਖੋ, ਮੈਂ ਤਾਂ ਗੱਲ ਇਹ ਕਹੀ ਨਹੀਂ, ਲੱਖੇ ਨੇ ਕਹੀ ਹੈ ਗੱਲ। ਸ਼ਾਇਦ ਮੈਨੂੰ ਲੱਗਦਾ ਉਹਦਾ ਇੰਡੀਕੇਸ਼ਨ ਕਿਸੇ ਇੱਕ ਅੱਧੇ ਪੱਤਰਕਾਰ ਨਾਲ ਹੋਵੇ, ਸਾਰਿਆਂ ਬਾਰੇ ਤਾਂ ਨਹੀਂ ਸੀਗਾ। ਉਹਨੇ ਇਹੀ ਕਿਹਾ ਵੀ ਯਾਰ ਜਿਹੜਾ ਪੱਤਰਕਾਰ ਏਜੰਡਾ ਸਿਰਜ ਰਿਹਾ ਵੀ ਯਾਰ ਉਹ ਨਾ ਲਵੇ ਇੰਟਰਵਿਊ। ਫਿਰ ਜੇ ਏਜੰਡੇ ਚਲੋ ਉਹਦਾ ਕਿਹਦੇ ਨਾਲ ਹੈਗਾ ਉਹ ਤਾਂ ਵੱਧ ਉਹੀ ਦੱਸ ਸਕਦਾ। ਮੈਂ ਐਵੇਂ ਮੈਂ ਲੱਖੇ ਦਾ ਵਕੀਲ ਬਣੀ ਜਾਵਾਂ ਜਾਂ ਲੱਖੇ ਦੀ ਮੈਂ ਵਿਆਖਿਆ ਕਰੀ ਜਾਵਾਂ। ਸਾਨੂੰ ਕੋਈ ਨਹੀਂ, ਜਿਹੜੇ ਬੰਦੇ ਸਾਨੂੰ, ਅਸੀਂ ਤਾਂ ਪੱਤਰਕਾਰਾਂ ਨੂੰ ਕਿਹਾ ਵੀ ਯਾਰ 3 ਤਰ੍ਹਾਂ ਦੇ ਚੈਨਲ ਵਾਲੇ ਹੈਗੇ ਪੰਜਾਬ 'ਚ। ਇੱਕ ਸਰਕਾਰ ਦੇ ਨਾਲ ਸਲਾਹ ਨਾਲ ਚੱਲਣ ਵਾਲੇ, ਇੱਕ ਬਿਨਾਂ ਸਲਾਹ ਤੋਂ ਚੱਲਣ ਵਾਲੇ ਵੀ ਅਸੀਂ ਯਾਰ ਕੋਈ ਸਰਕਾਰ ਦੀ ਸਲਾਹ ਨਹੀਂ ਲੈਣੀ, ਅਸੀਂ ਆਪਦਾ, ਸਾਡਾ ਹੱਕ ਹੈ, ਸਾਡਾ ਫਰਜ਼ ਹੈ ਲੋਕਾਂ ਦੀ ਆਵਾਜ਼ ਬਣਨਾ। ਮੀਡੀਆ ਨੇ ਅਸੀਂ ਆਪਦਾ ਫਰਜ਼ ਪੂਰਾ ਕਰ ਰਹੇ। ਇੱਕ ਉਹ ਹੈ। ਇੱਕ ਵਿੱਚ ਵਿਚਾਲੇ ਵਾਲੇ ਹੈਗੇ ਆ ਉਹ ਵੀ ਜੇ ਤਾਂ ਸਰਕਾਰ ਨੇ ਬਾਹਲਾ ਦਬਾਅ ਪਾਤਾ, ਡਰਾਤਾ, ਫਿਰ ਨਾ ਜਾਵਾਂਗੇ। ਜੇ ਨਾ ਦਬਾਅ ਪਾਇਆ ਫਿਰ ਇੱਧਰ ਆ ਜਾਾਂਗੇ, ਇੱਧਰ ਕਵਰੇਜ ਕਰਨ। ਸੋ ਜਿਹੜੇ ਕਹਿਣ ਦਾ ਭਾਵ ਉਹ ਵਿੱਚ ਵਿਚਾਲੇ ਵਾਲੇ ਹੈਗੇ ਨੇ। ਕੁਛ ਸਾਨੂੰ ਪਤਾ ਲੱਗਿਆ ਉਹਦੇ 3 ਤਰੀਕ ਵਾਲੇ ਦਿਨ ਇਹਨੇ ਡਰਾਇਆ ਵੀ ਹੈ ਕੁਛ ਚੈਨਲ ਵਾਲਿਆਂ ਨੂੰ ਵੀ ਜੇ ਤੁਸੀਂ ਗਏ ਆ ਤਾਂ ਖਬਰਦਾਰ। ਸੋ ਇਸ ਕਿਸ ਦਾ ਕਹਿੰਦੇ ਵੀ ਸਾਡੇ ਨਾਲ ਉਹ ਹੈ ਵੀ ਨਾ ਤਾਂ ਉਹ ਧਮਕੀ ਤੋਂ ਡਰਨ ਜਿਹੜੇ ਚੈਨਲ, ਨਾ ਕੋਈ ਸਰਕਾਰ ਨਾਲ ਸੈਟਲਮੈਂਟਲ ਕਰਕੇ ਪਿੱਛੇ ਹਟਣ। ਉਹ ਸਾਡੇ ਲੋਕਾਂ ਦੇ, ਨੌਜਵਾਨਾਂ ਦੇ, ਪੰਜਾਬ ਦੇ ਉਹ ਪੱਖੀ ਪੱਤਰਕਾਰ ਹੈ। ਸੋ ਜਿਨ੍ਹਾਂ ਨੇ ਉਦੋਂ, ਸਾਨੂੰ ਪਤਾ ਹੈ ਜਿਨ੍ਹਾਂ ਨੇ ਉਦੋਂ ਰੋਲ ਕੀਤਾ 3 ਤਰੀਕ ਨੂੰ, ਜਿਹੜੇ ਬਾਅਦ 'ਚ ਕਰ ਰਹੇ ਆ ਉਹ ਸਾਨੂੰ ਕਿਹੜਾ ਲੋਕਾਂ ਨੂੰ ਕੋਈ ਭੁਲੇਖਾ ਕੋਈ। ਸੋ ਇਸ ਕਰਕੇ ਸਾਡੀ ਤਾਂ ਉਮੀਦ ਹੈਗੀ ਸਾਰਿਆਂ ਨੂੰ ਬਈ ਤੁਸੀਂ ਜਿਹੜਾ ਹੈਗਾ ਸੋਥੋਂ ਅਸੀਂ ਮਤਲਬ ਜਦੋਂ ਵੇਖ ਆਪਣਾ ਦਿੱਲੀ ਅੰਦੋਲਨ ਵੀ ਚੱਲਦਾ ਸੀਗਾ, ਗੋਦੀ ਮੀਡੀਆ ਦੇ ਕਿੰਨਾ ਚੱਲਿਆ ਵੀ ਪੰਜਾਬ 'ਚ ਕੋਈ, ਇਸ ਤਾਂ ਸਾਰਿਆਂ ਤੋਂ ਉਮੀਦ ਕਰਦੇ ਵੀ ਕੋਈ ਗੋਦੀ ਮੀਡੀਆ ਨਾ ਬਣੇ। ਸਰਕਾਰ ਦੀਆਂ ਜਿਹੜੀਆਂ ਪੱਖ 'ਚ ਜਾਂਦੀਆਂ ਨੇ ਗੱਲਾਂ, ਜਿਵੇਂ ਹੁਣ ਚੱਲ ਜੇ ਆਗੂਆਂ ਬਾਰੇ, ਜਿਹੜੇ ਹੁਣ ਆਗੂ ਲੜ ਰਹੇ ਆ, ਦਿੱਲੀ ਜਾ ਰਹੇ ਆ, ਜਾਂ ਜਿਨ੍ਹਾਂ ਨੇ ਭਾਨੇ ਦੀ ਰਿਹਾਈ ਦੀ ਖਾਤਰ ਆਪਣਾ ਜ਼ੋਰ ਲਾਇਆ ਉੱਦਾਂ ਦਾ, ਉਹਨਾਂ ਦੇ ਖਿਲਾਫ ਹੀ ਜੇ ਤੁਸੀਂ ਸ਼ੱਕ ਖੜਾ ਕਰੀ ਜਾਓਗੇ, ਮਤਲਬ ਇੱਕ ਹਿਸਾਬ ਨਾਲ ਟੇਢੇ ਢੰਗ ਨਾਲ ਉਹ ਸਰਕਾਰ ਦੀ ਮਦਦ ਹੀ ਹੋ ਜਾਂਦੀ ਹੈ। ਸੋ ਇਸ ਕਰਕੇ ਅਸੀਂ ਇਹੀ ਉਮੀਦ ਕਰਾਂਗੇ ਵੀ ਤੁਸੀਂ ਜਿਹੜਾ ਨਰੇਟਿਵ ਹੈ, ਜਿਹੜਾ ਅੱਜ ਕੱਲ੍ਹ ਵਰਤਾਂਤ ਹੈ ਜਿਹੜਾ ਸਿਰਜਣਾ, ਉਹ ਵਰਤਾਂਤ ਤੁਸੀਂ ਇਹੋ ਜਿਹਾ ਨਾ ਸਿਰਜੋ ਜਿਹੜਾ ਕਿ ਸਰਕਾਰ ਦੇ ਪੱਖ 'ਚ ਜਾਂਦਾ ਹੋਵੇ। ਸਰਕਾਰ ਦੇ ਪੱਖ 'ਚ ਤਾਂ ਫਿਰ 27 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਨੌਜਵਾਨਾਂ ਨੂੰ ਗਦਾਰ ਕਿਹਾ ਗਿਆ ਸੀ। ਸਰਕਾਰ ਦੇ ਪੱਖ 'ਚ ਤਾਂ ਫਿਰ 29 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਰਣਜੀਤ ਸਿੰਘ ਲੜ ਰਿਹਾ ਸੀ, ਆਪਦੀਆਂ ਧੀਆਂ ਭੈਣਾਂ ਨੂੰ ਬਚਾ ਰਿਹਾ ਸੀ ਉੱਥੇ ਖੜ ਕੇ, ਤੇ ਉਹਦੇ ਕੇਸ ਖਿੱਚੇ ਗਏ ਸੀ, ਉਸ ਦੀ ਦਸਤਾਰ ਲੱਥੀ ਸੀਗੀ। ਸਰਕਾਰ ਦੇ ਪੱਖ 'ਚ ਤਾਂ ਫਿਰ ਉਹ ਗੱਲਾਂ ਵੀ ਗਈਆਂ ਹੋਣੀਆਂ ਨੇ, ਸਰਕਾਰ ਦੇ ਪੱਖ 'ਚ ਤਾਂ ਉਹ ਵੀ ਗਈਆਂ ਹੋਣੀਆਂ ਨੇ ਜਦੋਂ ਕਹਿੰਦੇ ਸੀ ਕਿ 7 ਦਿਨ ਖਨੌਰੀ ਬਾਰਡਰ ਤੇ ਬੈਠ ਜਾਓ, 7 ਦਿਨ ਸ਼ੰਭੂ ਬਾਰਡਰ ਤੇ ਬੈਠ ਜਾਓ, 7 ਦਿਨ ਡੱਬ ਵਾਲੀ ਬਾਰਡਰ ਤੇ ਬੈਠ ਜਾਓ। ਨਹੀਂ ਵੇਖ ਆਪਣਾ ਮਿੱਤਰ ਬਈ, ਜਿਹੜਾ ਪੜਚੋਲ ਕਰਨੀ ਹੈ, ਅਸੀਂ ਕਹਿੰਦੇ ਜੇ ਸਾਥੋਂ ਕੋਈ ਫਰਕ ਰਿਹਾ, ਪੜਚੋਲ ਕਰਨਾ ਨਹੀਂ ਕੋਈ ਇਹ ਸਰਕਾਰ ਦੇ ਪੱਖ 'ਚ ਨਰੇਟਿਵ ਸਿਰਜਣਾ ਹੁੰਦਾ। ਮੰਨ ਲਓ ਜਿਵੇਂ ਉੱਥੇ ਤੁਸੀਂ ਮਿਸਾਲ ਦਿੱਤੀ ਹੈ 27 ਜਨਵਰੀ ਦੀ, ਉਹ ਤੁਸੀਂ ਠੀਕ ਪੜਚੋਲ ਕੀਤੀ ਹੈ ਵੀ ਯਾਰ ਨਹੀਂ, ਜਿਹੜੇ ਇੱਥੇ ਆਏ ਆ ਜਿਹੜੇ ਨੌਜਵਾਨ, ਉਹਨਾਂ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ। ਜੇ ਕੋਈ ਲੀਡਰ, ਅਸੀਂ ਤਾਂ ਬੋਲੇ ਨਹੀਂ, ਵੈਸੇ ਅਸੀਂ ਤਾਂ ਨਾਲ ਗਏ ਆ ਕਿਲੇ ਤੱਕਰ, ਸਾਨੂੰ ਤਾਂ ਉਹ ਸਾਡੇ ਖਿਲਾਫ ਕਾਰਵਾਈ ਵੀ ਕੀਤੀ ਹੈ ਇਹਨਾਂ ਨੇ, ਅਸੀਂ ਤਾਂ ਨੌਜਵਾਨਾਂ ਦੇ ਨਾਲ ਗਏ ਆ ਉਹ। ਪਰ ਵੀ ਜਿਹੜਿਆਂ ਨੇ ਵੀ ਤੁਸੀਂ ਕਿਹਾ ਵੀ ਜਿਹੜੇ ਵੀ ਲੀਡਰ ਬੋਲਿਆ ਤੁਸੀਂ ਉਹਦੀ ਪੜਚੋਲ ਹੋਈ ਆ, ਉਹਨੂੰ ਅਸੀਂ ਕੋਈ ਗਲਤ ਨਹੀਂ ਕਹਿੰਦੇ ਕੋਈ ਹੈ। ਉਹ ਕੋਈ ਕਿਸੇ ਸਾਥੋਂ ਜਰ ਗਲਤੀ ਹੁੰਦੀ ਹੈ ਉਹਦੀ ਪੜਚੋਲ ਕਰੋ ਤੁਸੀਂ। ਸਾਥੋਂ ਕੋਈ ਕਿਸਾਨਾਂ ਦੇ ਉਲਟ ਗੱਲ ਹੁੰਦੀ ਹੈ, ਅਸੀਂ ਕਦੋਂ ਕਹਿੰਦੇ ਵੀ ਸਾਡੀ ਪੜਚੋਲ ਨਾ ਕਰੋ। ਅਸੀਂ ਤਾਂ ਕਹਿੰਦੇ ਵੀ ਬਿਨਾਂ ਤੱਥ ਤੋਂ, ਬਿਨਾਂ ਹਜੇ ਕੋਈ ਆਈ ਨਹੀਂ ਚੀਜ਼ ਸਾਹਮਣੇ, ਪਹਿਲੇ ਪੜਚੋਲ ਕਰਨ ਲੱਗ ਜਾਓ। ਜਿਵੇਂ ਹੁਣ ਆਹ ਕਰਨ ਲੱਗ ਗਏ ਵੀ ਜੋ ਵੇਖੋ, ਹਜੇ ਜੇ ਤਾਂ 10 ਤਰੀਕ ਲੰਘ ਗਈ ਵੀ ਭਾਈ 10 ਤਰੀਕ ਨੂੰ ਤੁਸੀਂ ਕਿਹਾ ਸੀਗਾ ਵੀ ਰਿਹਾਈ ਹੋ ਜੂਗੀ, ਤੇ ਤੁਸੀਂ ਸਾਨੂੰ ਉਠਾਇਆ ਸੀਗਾ ਉੱਦੇ 3 ਤਰੀਕ ਨੂੰ, ਉਦੋਂ ਬਾਅਦ ਕਰ ਲਓ ਵੀ ਇਹਨਾਂ ਨੇ ਗਲਤ ਕੀਤਾ, ਅਸੀਂ ਵੀ ਮੰਨ ਲਾਂਗੇ ਵੀ ਭਾਈ ਠੀਕ ਹੈ ਮੁੱਕਰ ਗਏ ਇਹ, ਅਸੀਂ ਹੁਣ ਲੋਕਾਂ ਨਾਲ ਖੜੇ ਆ, ਅਸੀਂ ਤਾਂ ਕੋਈ ਭੱਜੇ ਨਹੀਂ ਇਹ। ਪਰ ਜਦੋਂ ਹਜੇ 10 ਆਈ ਨਹੀਂ, ਉਦੋਂ ਪਹਿਲੇ ਹੀ ਸ਼ੁਰੂ ਕਰ ਦਿਓ ਵੀ ਇਹ ਲੀਡਰਾਂ ਨੇ, ਇਹ ਤਾਂ ਗਿੱਟਮਿੱਟ ਹੋ ਗਈ ਸਰਕਾਰ ਨਾਲ, ਇਹ ਤਾਂ ਤੁਹਾਡਾ ਅੰਦੋਲਨ ਨੂੰ ਵੇਚਤਾ, ਮਤਲਬ ਉਹਦੀ ਗੱਲ ਕਰਦੇ ਆ ਵੀ ਹਜੇ ਕੋਈ ਚੀਜ਼ ਸਾਹਮਣੇ ਨਹੀਂ ਆਈ, ਪਹਿਲੇ ਹੀ ਉਹਦੀ ਜਿਹੜਾ ਨੈਗੇਟਿਵ ਪ੍ਰਾਪੇਗੰਡਾ ਹੋ ਜੇ, ਮਤਲਬ ਉਹ ਅਸੀਂ ਚਾਹੁੰਦੇ ਹਾਂ। ਭਾਨਾ ਸਿੱਧੂ ਨੂੰ ਛੱਡ ਰਹੀ ਆ ਪ੍ਰਸ਼ਾਸਨ ਜਾਂ ਨਹੀਂ ਛੱਡ ਰਿਹਾ, ਕਿੱਥੇ ਇਹ ਗੱਲ ਖੜੀ ਹੈਗੀ? ਜਿਹੜੀ ਮੀਟਿੰਗ ਹੋਈ ਆ ਤੁਹਾਡੇ ਨਾਲ, ਕੇਂਦਰ ਦੀ ਮੀਟਿੰਗ ਵੀ ਹੋ ਗਈ ਆ ਇਸ ਤੋਂ ਪਹਿਲਾਂ, ਕੇਂਦਰ ਇਹ ਵੀ ਸੁਣਨ ਦੇ ਵਿੱਚ ਆਇਆ ਕਿ MSP ਤੱਕ ਜਾਂ ਜਿਹੜੇ ਲਖੀਮਪੁਰ ਖੀਰੀ ਵਾਲੇ ਨੇ ਉਹਨਾਂ ਤੇ ਚਰਚਾ ਕਰ ਰਹੀ ਹੈਗੀ, ਜਿਹੜਾ ਤੁਸੀਂ ਮੁੱਦਾ ਲੈ ਕੇ ਚੱਲੇ ਹੋ। ਭਾਨਾ ਸਿੱਧੂ ਵਾਲਾ ਜਿਹੜਾ ਮਾਮਲਾ ਉਹ ਕਿੱਥੇ ਜੇ ਖੜਾ ਵਾ? ਦੇਖੋ ਜੀ, ਦੋਨੇ ਚੀਜ਼ਾਂ ਨੂੰ ਰਲ ਗੱਡ ਨਹੀਂ ਆਪਾਂ ਕਰਨਾ ਚਾਹੀਦੇ। ਉਹ ਜਿਹੜਾ ਹੈਗਾ ਦਿੱਲੀ ਅੰਦੋਲਨ ਵਾਲਾ, ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਤੇ
ਜਿਹਦੇ ਨਾਲ ਮੰਤਰੀਆਂ ਦੀ ਦਿੱਲੀ ਦੇ ਮੰਤਰੀਆਂ ਦੇ ਵਾਪਸ ਨਾਲ ਮੀਟਿੰਗ ਹੋਈ ਹੈ ਭਗਵੰਤ ਵੀਰ ਦੇ ਦਿਨ ਸੀਗਾ ਭਾਨਾ ਸਿੱਧੂ ਦੀ ਰਾਈ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈਗੀ ਆ ਕੀ ਕਹਿਣਾ ਚਾਹੁੰਦੇ ਲੰਮੀ ਚੌੜੀ ਗੱਲਬਾਤ ਹੋਈ ਹੈ, ਸਾਰੇ ਆਗੂ ਸਾਹਿਬਾਨ ਖੜੇ ਆ। ਅਸੀਂ ਆਥਣ ਤੱਕ ਉਡੀਕ ਰਹੇ ਹਾਂ ਕਿਉਂਕਿ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ ਰਿਹਾਈ ਵਾਲਾ, ਬਿਨਾਂ ਸ਼ਰਤ ਰਿਹਾਈ ਵਾਲੀ ਗੱਲ ਆ। ਸੋ ਇਹ ਆਥਣ ਤੱਕ ਕੀ ਕਰਦੇ ਨੇ ਇਹ ਪ੍ਰਸ਼ਾਸਨ ਨੇ ਦੇਖਣਾ, ਤੇ ਆਥਣ ਤੱਕ ਸਾਡਾ ਉਡੀਕਣਾ। ਉਦੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਅਸੀਂ ਮੁਨਾਸਬ ਨਹੀਂ ਸਮਝਦੇ ਕਿਉਂਕਿ 10 ਤਰੀਕ ਹਾਲੇ ਲੰਘੀ ਨਹੀਂ, ਹਾਲੇ 12 ਵਜੇ ਤੱਕ ਦਾ ਸਮਾਂ ਹੈਗਾ। ਉਡੀਕਦੇ ਆ, ਨਹੀਂ ਅਗਲਾ ਪ੍ਰੋਗਰਾਮ ਅਸੀਂ ਦੁਬਾਰਾ ਫਿਰ ਦੱਸਦੇ ਹੁਣ ਕੋਈ ਫੈਸਲਾ ਹੋਇਆ ਜੀ ਇੱਥੇ ਨਹੀਂ ਹਲੇ ਫਿਲਹਾਲ ਕੋਈ। ਇੱਥੇ ਰੱਖਣ ਦਾ ਕੋਈ ਖਾਸ ਵਜ੍ਹਾ ਸੀ ਜਿਵੇਂ ਕਈ ਕਹਿ ਰਹੇ ਵੀ ਉੱਥੇ ਰੱਖਣੀ ਜਾਂ ਬਰਨਾਲੇ ਸਾਈਡ? ਚਲੋ ਇਹ ਤਾਂ ਪ੍ਰਸ਼ਾਸਨ ਦਾ ਹੁੰਦਾ ਹੀ ਆ ਨਾ, ਇੱਥੇ ਆ ਜਾਓ ਜੀ ਉੱਥੇ ਆ ਜਾਓ ਜੀ, ਮੀਟਿੰਗਾਂ ਕਰਨੀਆਂ ਜੀ, ਕਈ ਮੀਟਿੰਗਾਂ ਹੋ ਗਈਆਂ। ਇਹ ਤਾਂ ਉਹਦੇ ਵਿੱਚ ਸਾਡਾ ਸੀਗਾ ਪ੍ਰੋਗਰਾਮ ਜਿਹੜਾ ਅਸੀਂ ਇੱਥੇ ਫੂਲ ਦਾ ਕੀਤਾ। ਸਾਨੂੰ ਜਿਹੜੇ ਜਿਵੇਂ ਤੁਹਾਨੂੰ ਪਤਾ ਹੈ ਕਿ 13 ਫਰਵਰੀ ਵਾਲੇ 'ਚ ਅਸੀਂ ਸਾਰੇ ਰੁੱਝੇ ਹੋਏ ਹਾਂ। ਸਰਜੀਤ ਫੂਲ ਜੀ ਦਾ ਇਹ ਪਿੰਡ ਸੀਗਾ, ਮੈਂ ਵੀ ਇੱਧਰ ਅਸੀਂ ਨੇੜੇ ਤੇੜੇ ਸੀਗੇ। ਰੁਲਦੂ ਸਿੰਘ ਨੂੰ ਵੀ ਅਸੀਂ ਬੇਨਤੀ ਕੀਤੀ, ਇੱਧਰੋਂ ਮਾਨਸਾ ਤੋਂ ਇੱਧਰ ਆਏ ਨੇ। ਅਸੀਂ ਕੀਤਾ ਸੈੱਟ ਇੱਥੇ ਕਿ ਬਰਨਾਲੇ ਸਾਨੂੰ ਜਾਣਾ ਜਿਹੜਾ ਸਮਾਂ ਜ਼ਿਆਦਾ ਲੱਗਣਾ, ਇੱਥੇ ਫੂਲ ਅਸੀਂ ਕੀਤਾ। ਕਿਹੜੇ ਅਧਿਕਾਰੀ ਇੱਥੇ ਪਹੁੰਚੇ? ਮੰਗ ਤਾਂ ਕੋਈ ਹੈ ਹੀ ਨਹੀਂ, ਮੰਗ ਉਹੀ ਆ ਵੀ ਰਿਹਾ ਕਰਨ ਦੀ ਇਕੱਲੀ। ਨਹੀਂ ਜੀ 3 ਮੰਗਾਂ ਜੀ। ਪਹਿਲੀ ਰਿਹਾ ਕਰਨ ਵਾਲੀ, ਦੂਜੀ ਜਿਹੜੀ ਹੈਗੀ ਹੈ ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਦੀ ਗ੍ਰਿਫਤਾਰੀ ਕੀਤੀ ਹੈ ਉਹ ਸਾਰੇ ਦੇ ਸਾਰੇ ਰਿਲੀਜ਼ ਕਰਨ ਵਾਲੀ 3 ਤਰੀਕ ਨੂੰ। ਤੀਜੀ ਜੋ ਉੱਥੇ ਨੁਕਸਾਨ ਕੀਤਾ, ਕੋਈ ਵਹੀਕਲ ਭੰਨਿਆ, ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੀ, ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨ ਦੀ। ਇਹ 3 ਮੰਗਾਂ ਤੇ ਲਿਖਤੀ ਸਮਝੌਤਾ ਹੋਇਆ, ਸਾਈਨ ਹੋਇਆ ਦੋਨੇ ਤਰ੍ਹਾਂ ਦੇ। ਤਿੰਨੇ ਹੀ ਮੰਗਾਂ ਹੁਣ ਹੈਗੀ ਵੀ ਜੇ 3 ਮੰਗਾਂ ਦਾ ਨਿਪਟਾਰਾ ਆਥਣ ਤੱਕ ਹੋ ਜਾਂਦਾ, ਅਸੀਂ ਆਥਣ ਤੱਕ ਵੇਟ ਕਰਾਂਗੇ ਸ਼ਾਮ ਤੱਕ, ਫਿਰ ਓਕੇ ਹੈ। ਜੇ ਨਿਪਟਾਰਾ 3 ਦਾ ਨਹੀਂ ਹੁੰਦਾ ਕੋਈ, ਫਿਰ ਗਾਹਾਂ ਜਿਹੜਾ ਅਸੀਂ ਦੁਬਾਰੇ ਬੈਠ ਕੇ ਫਿਰ ਗਾਹਾਂ ਕਰਾਂਗੇ। ਤਿੰਨੇ ਜ਼ਰੂਰੀ ਹੈ ਵੀ ਇੱਕ ਅੱਧੀ ਮੰਗਣ ਲਈ ਤਾਂ ਵੀ ਕੋਈ ਨਹੀਂ ਚੱਲਦਾ? ਨਹੀਂ ਜੀ ਕੋਈ ਤਿੰਨੇ ਜ਼ਰੂਰੀ ਹੈ। ਕਿਹੜੇ ਜੀ ਇੰਨਾ ਟਾਈਮ ਤਿੰਨੇ ਜੀ ਇੰਨਾ ਟਾਈਮ ਕਿਉਂ ਲੈ ਰਿਹਾ ਪ੍ਰਸ਼ਾਸਨ ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ? ਤਿੰਨਾਂ 'ਚ ਪੁੱਛਦੇ ਹੋ ਤੁਸੀਂ? ਤਿੰਨਾਂ ਦਾ ਮੈਂ ਦੱਸਦਾ। ਪਹਿਲਾਂ ਤਾਂ ਹੈਗਾ ਵੀ ਅੱਜ 10 ਤਰੀਕ ਨੂੰ ਉਹਦੀ ਰਿਹਾਈ ਹੋਵੇ। ਦੂਜੀ ਸੈਕੰਡ ਹੈਗੀ ਹੈ ਵੀ ਜਿਹੜੇ ਉਸ ਦਿਨ 3 ਤਰੀਕ ਨੂੰ ਕੋਈ ਜੇ ਨਵਾਂ ਪਰਚਾ ਪਾਇਆ ਕੋਈ ਜਾਂ ਕੋਈ ਬੰਦੇ ਅਰੈਸਟ ਕੀਤੇ ਆ, ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ। ਤੇ ਤੀਜਾ ਜਿਹੜਾ ਹੈਗਾ ਜਿਹੜਾ ਨੁਕਸਾਨ ਕਿ ਉਹ ਹੋਇਆ ਕਿਸੇ ਦਾ ਵੀ, ਕਿਸੇ ਵਹੀਕਲ ਦਾ ਨੁਕਸਾਨ ਹੋਇਆ, ਕਿਸੇ ਕੈਮਰੇ ਦਾ ਨੁਕਸਾਨ ਹੋਇਆ, ਉਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ। ਇਹ 3 ਮੰਗਾਂ ਸਰ ਜੀ ਤੁਸੀਂ ਪ੍ਰਸ਼ਨ ਕਰਿਆ ਪ੍ਰਸ਼ਾਸਨ ਨੂੰ ਵੀ ਜਦੋਂ ਲਿਖਤੀ ਹੋ ਗਿਆ ਸੀ ਫਿਰ ਅੱਜ ਵਾਲੀ ਮੀਟਿੰਗ ਦਾ ਕਰਦੇ ਜੀ ਤਾਂ ਗੱਲ ਬੰਦਾ ਸੀ? ਮੈਂ ਕਰਦਾ। ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਸਾਡੀ ਚੌਥੀ ਮੀਟਿੰਗ ਹੈ। 2 ਤਾਂ ਉਦੋਂ ਪਹਿਲਾਂ ਹੀ ਹੋ ਗਈ ਸੀ, ਬਰਨਾਲੇ ਇੱਕ ਦਿਨ ਪਹਿਲਾਂ ਹੋ ਗਈ, ਦੂਜੇ ਦਿਨ ਮੀਟਿੰਗ ਹੋਈ। ਫਿਰ ਲੱਖਾ ਜੀ ਨਾਲ ਉੱਥੇ ਦੇਖਿਆ 3 ਤਰੀਕ ਨੂੰ ਉੱਥੇ ਮੀਟਿੰਗ, ਵੱਡੀ ਮੀਟਿੰਗ ਹੋਈ ਹੈ ਜੇ ਕਿਸੇ ਲੋਕਾਂ ਦੇ ਇਕੱਠ 'ਚ। ਅੱਜ ਚੌਥੀ ਮੀਟਿੰਗ ਹੈ। ਮੈਂ ਆਸ ਰੱਖਦਾ ਵੀ ਇਹਦੇ ਚੰਗੇ ਨਤੀਜੇ ਨਿਕਲਣਗੇ। ਮੈਂ ਆਪਦੇ ਵੱਲੋਂ ਪ੍ਰਸ਼ਾਸਨ ਨੇ ਅੱਜ ਭਰੋਸਾ ਚੰਗੇ ਮੇਰੀ ਗੱਲ, ਮੈਂ ਕੁਝ ਨਹੀਂ ਕਹਿਣਾ, ਚੰਗੇ ਨਤੀਜੇ ਨਿਕਲਣਗੇ, ਚੰਗੇ ਸੋਚਿਆ ਜਾਊਗਾ, ਚੰਗਾ ਵੀ ਹੋਊਗਾ। ਨਹੀਂ ਪ੍ਰਸ਼ਾਸਨ ਨੂੰ ਤੁਸੀਂ ਇਹ ਸਵਾਲ ਤਾਂ ਕੀਤਾ ਹੋਊਗਾ ਜਦੋਂ ਉੱਥੇ ਲਿਖਤੀ ਨਿਬੜ ਗਿਆ ਸੀ ਤਾਂ ਅੱਜ ਵਾਲੀ ਮੀਟਿੰਗ ਦਾ ਕੀ ਤੁਕ ਹੈ? ਦੇਖੋ ਜੋ ਅੰਦਰ ਦਾ ਲਾਂਬੋ ਲਾਂਬੀ ਹੁੰਦੇ ਹੀ ਹੁੰਦੇ ਆ, ਸਾਰਾ ਕੁਝ ਹੀ ਹੁੰਦਾ ਹੁੰਦਾ ਉਹ ਗਿਲਾ ਵੀ ਰੱਖਦੇ ਹੁੰਦੇ ਆ, ਸਾਰਾ ਕੁਝ ਰੱਖਿਆ ਕਰਦੇ ਆ। ਮੇਰਾ ਕਹਿਣ ਦਾ ਮਤਲਬ ਚੰਗੇ ਨਤੀਜੇ ਨਿਕਲਣਗੇ। ਜੇ ਨਾ ਮੰਨੇ ਜੀ ਫਿਰ ਅਸੀਂ ਕਿਹੜਾ ਮੱਕੀ ਗੁੱਡਣੀ ਹੈ? ਇਸੇ ਕੰਮ ਤੇ ਆ ਅਸੀਂ ਕਿਤੇ ਨਾ ਸਾਰੇ ਖੜਿਆ ਇਸੇ ਕੰਮ ਤੇ ਅਸੀਂ ਵੀ। ਜੇ ਪ੍ਰਸ਼ਾਸਨ ਨੇ 13 ਨੂੰ ਉਧਰ ਵੀ ਸੰਘਰਸ਼ ਚੱਲਣਾ ਦਿੱਲੀ ਕੋਈ ਗੱਲ ਨਹੀਂ, ਅਸੀਂ 16 ਨੂੰ ਬੰਦ ਵੀ ਕਰ ਰਹੇ ਹਾਂ। ਮੇਰੀ ਗੱਲ ਸੁਣ ਕੇ 18 ਨੂੰ ਸਾਡੀ ਫੇਰ ਮੀਟਿੰਗ ਸਾਡੇ ਮੋਰਚੇ ਦੀ, ਤੇ ਅਸੀਂ ਕਿਹੜਾ ਕਰੇ ਬੈਠੇ ਇਸੇ ਕੰਮ ਤੇ ਕੋਈ ਫਰਕ ਨਾ। ਲੋਕ ਸਾਡੇ ਨਾਲ ਨੇ, ਨੌਜਵਾਨ ਸਾਡੇ ਨਾਲ ਨੇ, ਨੌਜਵਾਨੀ ਹੈਗੀ ਤੁਹਾਨੂੰ ਹੈ। ਬੇਨਤੀ ਆ ਏਜੰਡੇ ਨਾ ਚਲਾਓ, ਸ਼ਾਸ਼ਾਂ ਤਹਿਤ ਇਹ ਪੱਤਰਕਾਰੀ ਨਹੀਂ ਹੁੰਦੀ, ਠੀਕ ਆ ਨਾ। ਬਹੁਤ ਬੰਦਿਆਂ ਨੇ ਏਜੰਡੇ ਚ ਲਾਏ ਮਿੱਥ ਕੇ, ਉਹ ਤਾਂ ਜੀ ਐਂ ਹੋ ਜਾਊਗਾ ਜੀ, ਸ਼ੱਕੀ ਆ ਜੀ। ਅਸੀਂ ਬੋਲੇ ਕੁਛ 10 ਤਾੜੀ ਇੱਕੋ ਯਾਰ, ਅਸੀਂ ਭੱਜ ਗਏ, ਅਸੀਂ ਵੀ ਖੜੇ ਆ, ਲੜਾਂਗੇ, ਠੀਕ ਆ ਨਾ। ਬਾਕੀ ਕੱਲਾ ਭਾਨੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ, ਭਾਨੇ ਨੂੰ ਪਰਚੇ ਰੱਦ ਕਰਾਉਣ ਦਾ ਵੀ ਹੈ। ਤਲਵਾਰੋਂ ਵੀ ਲਮਕੀ ਗਈ, ਫਿਰ ਗੱਲ ਤਾਂ ਉੱਥੇ ਖੜੀ ਆ ਨਾ। ਗਾਹਾਂ ਪਰਚੇ ਰੱਦ ਕਰਾ ਕੇ ਉਹਦੀ ਕੈਂਸਲੇਸ਼ਨ ਭਰ ਕੇ ਉਹ ਕੋਰਟ 'ਚ ਕਿਵੇਂ ਲਿਜਾਣੇ ਆ, ਉੱਥੋਂ ਰੱਦ ਕਰਾਉਣੇ ਆ, ਗੱਲ ਉੱਥੋਂ ਤੱਕ ਖੜੀ ਆ। ਅਸੀਂ ਉੱਥੋਂ ਤੱਕ ਖੜੇ ਆ। ਕਿਹੜੇ ਅਧਿਕਾਰੀਆਂ ਨਾਲ ਗੱਲ ਹੋਈ? ਕਿਹੜੇ ਅਧਿਕਾਰੀ ਪੁਲਿਸ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਮੀਟਿੰਗ? ਇੱਥੇ ਤਾਂ ਐਸਐਸਪੀ ਬਠਿੰਡਾ, ਐਸਪੀ ਬਠਿੰਡਾ। ਬਈ ਜੀ ਇੱਕ ਜਿਹੜਾ ਬੜਵਾਰ ਟੋਲ ਪਲਾਜ਼ੇ ਵਾਲੇ ਮਾਮਲੇ ਨੂੰ ਲੈ ਕੇ ਧਨੌਲੇ ਹੀ ਪਰਚਾ ਹੋਇਆ ਸੀਗਾ, ਉਸ ਤੋਂ ਬਾਅਦ ਤੁਹਾਡੀ ਪ੍ਰੈਸ ਕਾਨਫਰੰਸ ਵੀ ਹੁੰਦੀ ਆ, ਉਹਦੇ ਤੇ ਕੋਈ ਗੱਲਬਾਤ ਹੋਈ? ਉਹੀ ਆ ਗੱਲ, ਖਾਰਜ ਹੋਊਗਾ ਉਹ। ਖਾਰਜ ਜਿੰਨਾ ਚਿਰ ਨਹੀਂ ਹੁੰਦਾ ਉਹਨਾਂ ਚਿਰ ਕੋਈ ਨਿਬੇੜਾ ਨਹੀਂ ਹੋਊਗਾ ਜੀ। ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ 3 ਤਰੀਕ ਨੂੰ ਵੀ ਪਰਚਾ ਹੋਇਆ ਉਹ ਵੀ ਵਿੱਚੇ ਹੀ ਹੈ ਇਹਦੇ, ਉਹ ਐ ਨਹੀਂ ਵੀ ਪਾਸੇ ਆ ਉਹ। ਬਾਕੀ ਜਿਹੜਾ ਜਿਵੇਂ ਏਜੰਡਾ ਚਲਾਉਣ ਵਾਲੀ ਲੱਖੇ ਨੇ ਗੱਲ ਕੀਤੀ ਹੈ ਵੀ ਜਿਹੜਾ ਇਹ ਜਾਂ ਵੀ ਜੀ ਇਹ ਫਲਾਨਾ ਬੰਦਾ ਕਿਵੇਂ ਪਹੁੰਚ ਗਿਆ, ਸਰਜੀਤ ਕਿਵੇਂ ਪਹੁੰਚ ਗਿਆ, ਲੱਖਾ ਕਿਵੇਂ ਪਹੁੰਚ ਗਿਆ, ਬਾਕੀ ਨਹੀਂ ਪਹੁੰਚ ਸਕੇ, ਇਹ ਕੋਈ ਮੈਨੂੰ ਲੱਗਦਾ ਵੀ ਸ਼ੱਕ ਖੜਾ ਕਰਨਾ ਵੀ ਦਾ ਭਾਵ ਫਿਰ ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਗਏ ਅਸੀਂ ਤਾਂ ਭਾਵ ਮੈਂ ਗਿਆ, ਕਾਕਾ ਕੋਰੜਾ ਗਿਆ, ਲੱਖਾ ਗਿਆ,
ਉਧਰ ਆਪਣਾ ਜਸਵਿੰਦਰ ਲੌਂਗੋਵਾਲ ਗਿਆ। ਮਤਲਬ ਜੇ ਕੋਈ ਜਾਵੜਿਆ ਆਪਣੀ ਹਿੰਮਤ ਨਾਲ ਆਪਣੀ ਚੌਕਸੀ ਨਾਲ ਜਾਵੜਿਆ, ਪਾਸੇ ਆਸੇ ਦੀ ਹੋ ਕੇ ਜਾਵੜਿਆ, ਫਿਰ ਉਹਨੂੰ ਐ ਨਾ ਤਾਂ ਬਣਾਓ ਨਾ ਵੀ ਉਹ ਸਰਕਾਰ ਨਾਲ ਮਿਲਿਆ ਹੋਇਆ ਉਹ। ਸੋ ਇਹੋ ਜਿਹਾ ਮੈਨੂੰ ਲੱਗਦਾ ਵੀ ਜੇ ਮੀਡੀਆ 'ਚ ਚੱਲਦਾ ਹੈ ਉਹਦਾ ਨੁਕਸਾਨ ਹੁੰਦਾ, ਉਹਦਾ ਪਬਲਿਕ ਨੂੰ ਨੁਕਸਾਨ ਹੁੰਦਾ ਉਹਦਾ। ਸਾਡੀ ਬੇਨਤੀ ਹੈ ਵੀ ਪ੍ਰਧਾਨ ਜੀ ਕਿੰਨੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਅੱਜ ਸ਼ਾਮ 12 ਵਜੇ ਤੱਕ ਨੂੰ ਵੇਖੋ ਜੀ 10 ਤਰੀਕ ਜਿਹੜੀ ਖਤਮ ਹੋਊਗੀ ਰਾਤ ਦੇ 12 ਵਜੇ ਖਤਮ ਹੁੰਦੀ ਹੈ। ਜੇ 12 ਵਜੇ ਇਹਨੂੰ ਰਿਹਾਈ ਹੋਊਗੀ ਤਾਂ ਸਮਝੌਤਾ ਲਾਗੂ ਹੋ ਗਿਆ, ਜੇ ਰਾਤ ਦੇ 12 ਵਜੇ ਤੱਕ ਰਿਹਾਈ ਨਹੀਂ ਹੁੰਦੀ ਫਿਰ ਸਮਝੌਤੇ ਤੋਂ ਭੱਜ ਗਈ। ਠੀਕ ਹੈ, ਥੈਂਕ ਯੂ। ਪੰਜਾਬ ਦਾ ਅੱਜ ਅਹਿਮ ਮੁੱਦਾ ਬਣਿਆ ਹੋਇਆ ਭਾਨਾ ਸਿੱਧੂ। ਪੰਜਾਬ ਦੇ ਵਿੱਚੋਂ ਭਾਨਾ ਸਿੱਧੂ ਨੂੰ ਚੁੱਕਿਆ ਜਾਂਦਾ ਤੇ ਵੱਡਾ ਇਕੱਠ ਹੁੰਦਾ, ਕਲੈਸ਼ ਹੁੰਦਾ ਤੇ ਉਸ ਤੋਂ ਬਾਅਦ 18 ਬੰਦਿਆਂ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ ਤੇ ਅੱਜ ਜਾਣੀ ਕਿ 10 ਤਰੀਕ ਨੂੰ ਭਾਨਾ ਸਿੰਘ ਸਿੱਧੂ ਨੂੰ ਛੱਡਣ ਦੀ ਜਿਹੜੀ ਕਿ ਲਿਖਤੀ ਰੂਪ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਨਾਲ ਪ੍ਰਸ਼ਾਸਨ ਨੇ ਗੱਲਬਾਤ ਕੀਤੀ ਸੀ। ਸਾਡੇ ਨਾਲ ਕਾਕਾ ਸਿੰਘ ਕੋਰੜਾ ਸਿੱਧੂਪੁਰ ਤੋਂ ਮੌਜੂਦ ਨੇ, ਉਸ ਦਿਨ ਵੀ ਵਿੱਚ ਸ਼ਾਮਲ ਸੀ ਤੇ ਅੱਜ ਵਾਲੀ ਮੀਟਿੰਗ ਦੇ ਵਿੱਚ ਵੀ ਸ਼ਾਮਲ ਨੇ। ਕੋਰੜਾ ਸਾਹਿਬ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਤੁਹਾਡੇ ਵੀ ਚੈਨਲ ਦਾ ਕਿ ਲਗਾਤਾਰ ਤੁਹਾਨੂੰ ਸਾਰੀ ਗੱਲ ਦਾ ਪਤਾ ਹੈ। ਤੁਸੀਂ ਮੈਨੂੰ ਲੱਗਦਾ ਵੀ ਪਿੰਡ ਕੋਟਦੋਨਾ ਦੇ ਵਿੱਚੋਂ ਹੀ ਜਿੰਨੇ ਆਪਾਂ ਪ੍ਰੋਗਰਾਮ ਦਿੱਤੇ ਆ, 2 ਪ੍ਰੋਗਰਾਮ ਹੋ ਚੁੱਕੇ ਆ ਭਾਨਾ ਸਿੱਧੂ ਦੇ ਹੱਕ ਦੇ ਵਿੱਚ। ਜਿਹੜੇ ਪੰਜਾਬ ਦੇ ਲੋਕ ਗਏ ਨੇ ਉਹ ਸਾਰਾ ਤੁਹਾਨੂੰ ਪਤਾ ਹੈ। ਆਪਣਾ ਕੋਟਦੋਨਾ ਦੇ ਵਿੱਚ ਇੱਕ ਮੀਟਿੰਗ ਹੋ ਗਈ ਸੀ, ਸਾਰੀਆਂ ਫੋਰਮਾਂ ਦੇ ਜਿਹੜੇ ਉੱਥੇ ਪਹੁੰਚੇ ਸੀ, ਪਿੰਡ ਦੀ ਪੰਚਾਇਤ ਦੀ, ਉਹਦੇ ਪਰਿਵਾਰ ਦੀ। ਉੱਥੇ ਇੱਕ ਐਲਾਨ ਕੀਤਾ ਸੀ ਕਿ ਅਸੀਂ 5 ਤਰੀਕ ਨੂੰ ਸੰਗਰੂਰ ਦੇ ਵਿੱਚ ਉਹਦੀ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ। ਪਰ ਉਹਦੇ ਜਿਹੜੇ ਭਾਨਾ ਸਿੱਧੂ ਦੇ ਪਰਚੇ ਸੀ ਉਹ 3 ਸੀਗੇ, ਚੌਥੇ ਬਾਰੇ ਸਾਨੂੰ ਨਹੀਂ ਸੀ ਜਾਣਕਾਰੀ। ਜਦੋਂ ਅੱਜ ਸ਼ਾਮ ਨੂੰ ਸਾਰੇ ਹੀ ਲੀਡਰ ਘਰੇ ਆਏ ਆ, ਵਰਕਰ ਲੋਕ ਗਏ ਨੇ, ਲੋਕਾਂ ਦੇ ਵਿੱਚ ਇਹ ਰੋਸ ਹੋਇਆ ਕਿ ਇਹ ਬੜਾ ਇਕੱਠ ਦਾ ਅਸਰ ਦੂਜੇ ਲੁੱਟ ਹੋਇਆ। ਛੱਡਣਾ ਤਾਂ ਭਾਨਾ ਸਿੱਧੂ ਨੂੰ ਰਿਹਾ ਕਰਨਾ ਚਾਹੀਦਾ ਸੀ, ਉਲਟਾ ਉਹਤੇ ਪਰਚਾ ਹੋ ਗਿਆ। ਤਾਂ ਉਹਦੀ ਅਸੀਂ ਦੁਬਾਰਾ ਫਿਰ ਮੀਟਿੰਗ ਕਰਕੇ ਫੈਸਲਾ ਕੀਤਾ ਕਿ ਇਹਨੂੰ ਫੌਰੀ ਇਹਨੂੰ ਜਿਹੜੀ 5 ਵਾਲੀ ਆ ਉਹਨੂੰ 3 ਕੀਤਾ ਜਾਵੇ। ਉਹ ਅਸੀਂ 3 ਦੀ ਡੇਟ ਦਾ ਐਲਾਨ ਕੀਤਾ। 3 ਦੀ ਤੁਹਾਨੂੰ ਸਾਰਾ ਹੀ ਪਤਾ ਵੀ ਜਿਹੜੇ ਸਰਕਾਰ ਨੇ ਪੂਰਾ ਜ਼ੋਰ ਲਾਇਆ ਰੋਕਣ ਦਾ। ਸ਼ਾਮ ਤੱਕ ਵੀ ਕੋਈ ਕਿਸਾਨ ਜਾਂ ਕੋਈ ਵਰਕਰ ਜਾਂ ਕੋਈ ਨੌਜਵਾਨ ਜਿਹੜਾ ਉਹਦੀ ਹਮਾਇਤ 'ਤੇ ਜਾਂਦਾ ਭਾਨਾ ਸਿੱਧੂ ਸੰਗਰੂਰ ਨਾ ਪਹੁੰਚ ਸਕੇ। ਪਰ ਲੋਕ ਰੋਕਾਂ ਜਿੰਨੀਆਂ ਵੀ ਇਹਨਾਂ ਨੇ ਲਾਈਆਂ ਤੋੜ ਕੇ, ਲੋਕ ਕਣਕਾਂ ਵਿੱਚ ਦੀ, ਸੋਇਆਂ ਕੱਸੀਆਂ ਦੇ ਵਿੱਚ ਦੀ ਹੁੰਦੇ ਹੋਏ ਆਪਦੇ ਵਹੀਕਲ ਭੰਨ ਤੋੜ ਕਰਵਾ ਕੇ ਜਾਣੇ ਸੰਗਰੂਰ ਦੇ ਮੁੱਖ ਮੰਤਰੀ ਦੀ ਕੋਠੇ 'ਤੇ ਜਿਹੜਾ ਘਿਰਾਓ ਦੇ ਪ੍ਰੋਗਰਾਮ 'ਚ ਸਫਲ ਹੋਏ, ਪ੍ਰੋਗਰਾਮ ਕਰਨ 'ਚ ਕਾਮਯਾਬ ਰਹੇ। ਉਹਦੇ ਇੱਕ ਸ਼ਾਮ ਨੂੰ ਸਾਡੇ ਕੋਲ ਜਿਹੜਾ ਸਮਝੌਤੇ ਦੀ ਗੱਲ ਕੀਤੀ ਤੁਸੀਂ, ਉਹਦੇ ਇੱਕ ਸਮਝੌਤਾ ਹੋਇਆ ਸੀਗਾ ਕਿ ਜਿੰਨੇ ਉਹਤੇ ਪਰਚੇ ਆ ਜਾਣੇ ਬਿਨਾਂ ਸ਼ਰਤ ਰਿਹਾ ਵਾਲੀ ਗੱਲ। ਅਸੀਂ ਉਹਨੂੰ ਕਿਹਾ ਸੀ ਵੀ ਅਸੀਂ ਕੋਈ ਉਹ ਨਹੀਂ ਕਰਨਾ, ਸਾਨੂੰ ਬੰਦੇ 10 ਤਰੀਕ ਨੂੰ ਆਉਣਾ ਚਾਹੀਦਾ ਬਾਹਰ। ਇਹ ਅੱਜ ਉਹੀ ਜਿਹੜੀ ਸਾਡੀ ਮੁੜ ਕੇ ਅੱਜ ਫੂਲ ਦੇ ਰਾਮਪੁਰਾ ਫੂਲ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ, SSP ਜਿਹੜਾ ਗਿੱਲ ਆਪਣਾ ਬਠਿੰਡੇ ਦਾ, ਉਹਨੇ ਜ਼ਿੰਮੇਵਾਰੀ ਲੈਤੀ ਆ ਕਿ ਹੁਣ ਤੁਹਾਨੂੰ ਤਾਂ ਕਿਸੇ ਹੋਰ ਉੱਚ ਅਧਿਕਾਰੀ ਨਾਲ ਗੱਲ ਲੋੜ ਨਹੀਂ ਕਰਨੀ, ਮੈਂ ਜ਼ਿੰਮੇਵਾਰੀ ਲੈਣਾ। ਅਸੀਂ ਆਖਿਆ ਵੀ ਜ਼ਿੰਮੇਵਾਰੀ ਤਾਂ ਲੈਣੀ, ਕੋਈ ਲੋੜ ਹੀ ਨਹੀਂ, ਤੁਹਾਡੇ ਸਾਈਨ ਹੋਇਆ ਸਾਡੇ ਸਾਈਨ ਹੋਇਆ। ਮੈਂ ਤਾਂ ਇੱਥੋਂ ਤੱਕ ਸ਼ਬਦ ਕਹੇ ਅੰਦਰ ਕਿ ਸਾਡੇ ਤੁਸੀਂ ਕੋਰੇ ਤੇ ਕਰਵਾ ਲਏ ਯਾਰ, ਉਹਨੂੰ ਅਮਲ ਦੇ ਵਿੱਚ ਲਿਆਓ। ਤਾਂ 10 ਤਰੀਕ ਤੱਕ ਦਾ ਉਹਨਾਂ ਨੇ ਸਾਨੂੰ ਹੁਣ 12 ਵਜੇ ਤੱਕ ਦਾ 11 ਵਜੇ ਤੱਕ ਦਾ ਸਮਾਂ ਦਿੱਤਾ ਕਿ ਕੱਲ੍ਹ ਨੂੰ ਐਤਵਾਰ ਹੈ, ਛੁੱਟੀਆਂ ਹੈ। ਇਹ ਉਹਨਾਂ ਨੇ ਆਪਦਾ ਜਿਹੜਾ ਸਮਾਂ ਲੱਗਿਆ 2-2.5 ਘੰਟੇ ਲੱਗਿਆ। ਇਸ ਕਰਕੇ ਅਸੀਂ ਆਖਿਆ ਵੀ ਦੇਖੋ ਜਦੋਂ ਸਰਕਾਰ ਛੱਡਣ 'ਤੇ ਆ ਜਾਏ ਉਹ ਐਤਵਾਰ ਨੂੰ ਵੀ ਛੱਡ ਦਿੰਦੇ ਹੁੰਦੇ ਆ, ਕੋਈ ਰੌਲਾ ਨਹੀਂ ਗਾ। ਤੁਸੀਂ ਇਹਨੇ ਸਾਰੇ ਜੱਜਾਂ ਤੋਂ ਜਿਹੜੇ ਸਾਈਨ ਕਰਵਾਉਣੇ ਸਾਰਾ ਕੁਛ ਇਹਨਾਂ ਦੇ ਘਰ ਤੁਹਾਡੇ ਕੋਲੇ ਆ। ਉਹ ਹੁਣ ਗਏ ਨੇ ਸਾਡੇ ਨਾਲ ਗੱਲਬਾਤ ਕਰਕੇ। ਮੈਨੂੰ ਇਹ ਲੱਗਦਾ ਵੀ ਵਧੀਆ ਮਾਹੌਲ ਦੇ ਵਿੱਚ ਜਿਹੜੀ ਉਹ ਗੱਲ ਹੋਈ ਹੈ। ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਸ਼ਾਮ ਤੱਕ ਉਹ ਜਿਹੜਾ ਰਿਜ਼ਲਟ ਹੈ ਆ ਜਾਊਗਾ। ਜਿਹੜੇ 2-3 ਕੇਸਾਂ ਦੇ ਜਿਹੜੇ ਅਸੀਂ ਕਿਹਾ ਵੀ ਜਿਹੜੇ 5 ਕੇਸ ਹੋਤੇ ਉਹ ਕੈਂਸਲ ਕਰੋ, ਕਿਵੇਂ ਕਰੋ, ਸਾਨੂੰ ਨਹੀਂ ਲੋਕਾਂ ਦੇ ਵਿੱਚ ਇਹ ਆ ਜਾਣਾ ਚਾਹੀਦਾ ਕਿ ਆ ਜਿਹੜੇ ਪਰਚੇ ਆ ਕੈਂਸਲ ਹੋ ਗਏ। ਖਾਸ ਕਰਕੇ ਜਿਹੜਾ ਉਹ ਆਪਣਾ 3 ਤਰੀਕ ਨੂੰ ਜਿਹੜਾ ਪਰਚਾ ਦਰਜ ਹੋ ਜਾਂਦਾ, 3 ਤਰੀਕ ਨੂੰ ਇੱਕ ਕਲੈਸ਼ ਹੁੰਦਾ, ਉਸ ਤੋਂ ਬਾਅਦ ਇੱਕ ਇਹ ਸਾਹਮਣੇ ਆਉਂਦਾ ਰਿਪੋਰਟ ਦੇ ਵਿੱਚ FIR ਦੇ ਵਿੱਚ ਕਿ ਇੱਕ ਪੁਲਿਸ ਦੇ ਨੌਜਵਾਨ ਦੇ ਉੱਪਰ ਹਮਲਾ ਕੀਤਾ ਗਿਆ ਤੇਜ਼ਧਾਰ ਹਥਿਆਰ ਦੇ ਨਾਲ। ਹਾਲਾਂਕਿ ਉਹ ਸਾਰਾ ਬਿਆਨ ਆ ਰਿਪੋਰਟ ਸਾਹਮਣੇ ਆ ਜਾਂਦੀ ਹੈ। 18 ਬੰਦਿਆਂ ਤੋਂ ਬਾਅਦ 150 ਤੋਂ 200 ਬੰਦੇ ਦੇ ਉੱਪਰ ਅਣਪਛਾਤੇ ਦੇ ਉੱਪਰ ਜਿਹੜਾ ਪਰਚਾ ਦਰਜ ਕਰ ਦਿੱਤਾ ਜਾਂਦਾ, ਉਸ ਨੂੰ ਲੈ ਕੇ ਵੀ ਕੋਈ ਚਰਚਾ ਹੋਈ? ਹਾਂ, ਉਹ ਤਾਂ ਜ਼ਰੂਰੀ ਸੀ ਉਹ ਚਰਚਾ ਹੋਣੀ ਕਿ ਜਿਹੜਾ 3 ਤਰੀਕ ਨੂੰ ਹੋਇਆ, ਚਾਹੇ ਉਹ ਇੱਧਰੋਂ ਪੁਲਿਸ ਵੱਲੋਂ ਹੋਇਆ, ਚਾਹੇ ਇੱਧਰੋਂ ਸਾਡੇ ਨੌਜਵਾਨਾਂ ਵੱਲੋਂ ਹੋਇਆ, ਕਿਸੇ ਜਾਂ ਸਾਡੇ ਕਿਸਾਨ ਆਗੂ ਜਾਂ ਸਾਡੇ ਵਰਕਰਾਂ ਵੱਲੋਂ, ਉਹ ਜਦੋਂ ਹੱਥੋਂ ਪਾਈ ਜਦੋਂ ਰੋਕਦੇ ਸੀ ਗਾਹਾਂ ਵਧਣ 'ਚ ਹੋਇਆ। ਪਰ ਅਸੀਂ ਇਹ ਕੀਤਾ ਕਿ ਤੁਸੀਂ ਭਾਨਾ ਸਿੱਧੂ 'ਤੇ ਜਿਹੜੀ ਅਸੀਂ ਕੇਸ ਦੀ ਕਰਦੇ ਹੋ, ਤੁਸੀਂ ਉਹਦੇ ਪਰਿਵਾਰ 'ਤੇ ਵੀ ਪਰਚਾ ਕਰਤਾ, ਉਹਦੀਆਂ ਭੈਣਾਂ 'ਤੇ ਵੀ ਪਰਚਾ ਕਰਤਾ, ਉੱਥੋਂ ਦੇ ਸਰਪੰਚ 'ਤੇ ਵੀ ਕਰਤਾ, ਜਾਂ ਉਸ ਮੋਰਚੇ ਦੀ ਜਿਹੜੀ ਹਮਾਇਤ ਦੇ ਵਿੱਚ ਗਏ ਨੇ ਲੋਕ ਉਹਨਾਂ 'ਤੇ ਵੀ ਕਰਤਾ, ਅਣਪਛਾਤਿਆਂ 'ਤੇ ਵੀ ਕਰਤਾ। ਅੱਜ ਇਸ ਜ਼ਿਆਦਾ ਸਾਡੀ ਇਹ ਸੀਗੀ ਕਿ ਪਹਿਲਾਂ ਉਹ ਵੀ ਰੱਦ ਕਰੋ।
ਉਹ ਸਾਨੂੰ ਇਹ ਕੀਤੀ ਹੈ ਕਿ ਆਥਣ ਤੱਕ ਤੁਹਾਨੂੰ ਇਹ ਜਿਹੜੇ ਉਹ ਕੈਸਲਿੰਗ ਭਰ ਕੇ ਆ ਜਾਊਗੀ ਕਿ ਉਹ ਰੱਦ ਹੋ ਜਾਊਗਾ ਬੜਬੜ ਵਾਲਾ ਜਿਹੜੇ ਮੋਰਚੇ ਦੇ ਵਿੱਚ ਸਾਡੇ ਤੇ ਪਰਚੇ ਹੋਏ ਆ, ਚਾਹੇ ਉਹ ਅਣਪਛਾਤਿਆਂ ਤੇ ਹੋਇਆ, ਚਾਹੇ ਬਾਈ ਨੇਮ ਹੋਇਆ। ਉਹ ਖਾਸ ਕਰਕੇ ਅਸੀਂ ਉਹ ਪਰਿਵਾਰ ਵਾਲਾ ਜ਼ਿਕਰ ਪੂਰਾ ਕੀਤਾ ਐਸਐਸਪੀ ਨਾਲ ਵੀ ਇਹਨੂੰ ਕੈਸਲਿੰਗ ਭਰੋ। ਤੁਸੀਂ 13 ਤਰੀਕ ਨੂੰ ਐਲਾਨ ਕਰੀ ਬੈਠੇ ਹੋ ਕਿ ਦਿੱਲੀ ਜਾਣਾ, ਜੇਕਰ 13 ਤਰੀਕ ਇਸ ਕੇਸ ਦੇ ਵਿੱਚ ਆਉਂਦੀ ਹੈ ਤਾਂ ਫਿਰ ਇੱਧਰਲੀ ਕੀ ਲੜਾਈ ਲੜੋਗੇ ਜਾਂ ਉੱਧਰਲੀ ਲੜਾਈ ਲੜੋਗੇ? ਨਹੀਂ, ਲੜਾਈ ਦੇਖੋ ਸਾਰੀ ਸਾਂਝੀ ਹੈ। ਜੇ ਸਾਡੇ ਨੌਜਵਾਨ ਹੀ ਨਿਰਾਸ਼ ਹੁੰਦੇ ਨੇ, ਨੌਜਵਾਨ ਜੇਲ੍ਹ 'ਚ ਬੈਠੇ ਨੇ, ਤਾਂ ਸਾਡਾ ਉਹ ਥੋੜਾ ਪ੍ਰੋਗਰਾਮ ਫਿੱਕਾ ਪੈ ਸਕਦਾ। ਅਸੀਂ ਜ਼ੋਰ ਇਸੇ ਕਰਕੇ ਦਿੱਤਾ ਕਿ ਉਹ ਜਿਹੜੇ ਨੌਜਵਾਨ ਤੇ ਪਰਚੇ ਪਾਏ ਆ, ਜਦੋਂ ਮੰਨ ਹੀ ਗਈ ਸਰਕਾਰ ਕਿ ਬਦਲਾਖੋਰੀ ਜੋ ਸਿਆਸੀ ਤੌਰ ਤੇ ਪਾਏ ਨੇ ਤਾਂ ਉਹਨੂੰ ਛੱਡ ਦੇਣਾ ਚਾਹੀਦਾ, ਪਰਚੇ ਵਾਪਸ ਰੱਦ ਲੈਣੇ ਚਾਹੀਦੇ। ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ ਦਿੱਲੀ ਨੂੰ 13 ਤਰੀਕ ਨੂੰ। ਸਾਨੂੰ ਉਮੀਦ ਹੈ ਕਿ ਵੱਡੇ ਪੱਧਰ ਤੇ ਨੌਜਵਾਨ 13 ਤਰੀਕ ਨੂੰ ਸਾਡੇ ਨਾਲ ਜਾਣਗੇ, ਹਰ ਹਾਲਤ ਜਾਣਗੇ। ਤੁਸੀਂ ਕਿਹਾ ਕਿ ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ, ਪਹਿਲਾਂ ਦੀ ਤਰ੍ਹਾਂ ਤਾਂ ਨਹੀਂ ਹੋਊਗਾ ਕਿ ਨੌਜਵਾਨ ਤੁਹਾਡੇ ਨਾਲ ਚਲੇ ਜਾਣ? ਤੁਸੀਂ ਕਹਿੰਦੇ ਹੋ ਖਨੌਰੀ ਬਾਰਡਰ ਤੇ ਬਹਿ ਜਾਓ, ਸ਼ੰਭੂ ਬਾਰਡਰ ਤੇ ਬਹਿ ਜਾਓ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਹੈ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਹੈ। ਮੈਨੂੰ ਲੱਗਦਾ ਵੀ ਅੱਜ ਜਿਹੜੇ ਉਹ ਹਾਲਾਤ ਆਪਾਂ ਉਸ ਮੋਰਚੇ ਦੀ ਗੱਲ ਕਰਦੇ ਹਾਂ, 13 ਮਹੀਨੇ ਵਾਲੀ ਗੱਲ ਕਰਦੇ ਹਾਂ, ਮੈਨੂੰ ਲੱਗਦਾ ਵੀ ਜਿਹੜੇ ਬਿਆਨਬਾਜ਼ੀ ਹੋਈ ਹੈ, ਹੋ ਸਕਦਾ ਹੁਣ ਤਾਂ ਉਹ ਮੋਰਚੇ ਦੇ ਵਿੱਚੋਂ ਆਟੋਮੈਟਿਕ ਹੀ ਬਾਹਰ ਹੋ ਗਏ ਜਿਹੜਿਆਂ ਦੀ ਬਿਆਨਬਾਜ਼ੀਆਂ ਕੀਤੀਆਂ। ਇਹ ਸਾਫ਼ ਹੋ ਗਿਆ ਕਿ ਕਿਸਾਨੀ ਮੁੱਦਿਆਂ ਤੇ ਉਹ ਸੀਰੀਅਸ ਨਹੀਂ, ਸਿਰਫ ਨੌਜਵਾਨਾਂ ਨੂੰ ਦੇਖਣਾ ਨਹੀਂ ਚਾਹੁੰਦੇ ਜਾਂ ਕਿਉਂ ਬਿਆਨਬਾਜ਼ੀ ਹੋਈ ਹੈ। ਇਹ ਐਤਕੀ ਜਿਹੜੇ ਦੋਨੇ ਫੋਰਮਾਂ ਵੱਲੋਂ ਸਾਡਾ ਪ੍ਰੋਗਰਾਮ ਦਿੱਤਾ ਹੋਇਆ, ਨੌਜਵਾਨਾਂ ਨੂੰ ਅਸੀਂ ਉਹਨਾਂ ਦੀ ਰਾਏ ਦੇ ਨਾਲ ਲੈ ਕੇ ਚੱਲਾਂਗੇ, ਉਹਨਾਂ ਦੇ ਜਿਹੜੀ ਗੱਲਬਾਤ ਡਿਸਕਸ ਕੀਤੀ, ਉਹਨਾਂ ਨੂੰ ਜਿੰਨਾ ਮਾਨ ਸਤਿਕਾਰ ਬਣਦਾ ਹੱਕ ਹੈ ਉਹ ਮਿਲੂਗਾ। ਮੈਨੂੰ ਨਹੀਂ ਲੱਗਦਾ ਕਿ ਪਿਛਲੇ ਮੋਰਚੇ ਵਾਲੇ ਸਵਾਲ ਉੱਠਣਗੇ, ਐਤਕੀ ਨਹੀਂ ਉੱਠਦੇ। ਤਾਂ ਬਹੁਤ ਬਿਆਨਬਾਜ਼ੀ ਹੋ ਰਹੀ ਨੇ, ਐਤਕੀ ਖਾਸ ਹੋ ਰਹੀ ਹੈ ਵੀ ਉਹ ਜਾ ਹੀ ਨਹੀਂ ਰਹੇ। ਇਹ ਤਾਂ ਮੈਂ ਪਹਿਲੀ ਵਾਰ ਵੇਖਿਆ ਪੰਜਾਬ ਸਰਕਾਰ ਰੋਕ ਸਕੇ, ਹਰਿਆਣਾ ਰੋਕੇ, ਕੇਂਦਰ ਰੋਕੇ, ਸਾਨੂੰ ਕੁੱਟੇ, ਸਾਨੂੰ ਮਾਰੇ। ਤੇ ਪਹਿਲੀ ਵਾਰ ਇਹ ਹੋ ਰਿਹਾ ਵੀ ਦੂਜੇ ਖੁਸ਼ ਹੋ ਰਹੇ ਨੇ ਵੀ ਇਹ ਮਰਨਗੇ, ਇਹ ਕੁੱਟੇ ਜਾਣ। ਕੌਣ ਖੁਸ਼ ਹੋ ਰਿਹਾ? ਇਹ ਜਿਹੜਿਆਂ ਦੇ ਬਿਆਨਬਾਜ਼ੀ ਆ ਰਹੀ ਹੈ ਦੂਜੇ ਮੋਰਚੇ ਵਾਲੇ, ਜਿਹੜੇ ਇਸ ਮੋਰਚੇ ਦੇ ਵਿੱਚ ਸੀ, ਜਿਹੜੇ ਅਸੀਂ ਉਦੋਂ ਇਹ ਕਹਿੰਦੇ ਹੁੰਦੇ ਸੀ ਬੱਤੀਆਂ ਦੇ ਵਿੱਚੋਂ ਭਾਵੇਂ ਅੱਜ 60-70 ਦੇ ਵਿੱਚ ਗਏ ਆ। ਅੱਜ ਮੈਂ ਇਹ ਲੱਗਦਾ ਵੀ ਬਿਆਨ ਆਉਣੇ ਚਾਹੀਦੇ ਆ ਲੋਕਾਂ ਨੂੰ ਪੜ੍ਹਨ ਵਾਸਤੇ, ਮੁੱਖ ਮੰਤਰੀ ਦੇ, ਚਾਹੇ ਉਹ ਪੰਜਾਬ ਦਾ ਹੋਵੇ, ਚਾਹੇ ਉਹ ਹਰਿਆਣੇ ਦਾ ਹੋਵੇ, ਚਾਹੇ ਕੇਂਦਰ ਦਾ ਹੋਵੇ। ਬਿਆਨ ਕਿਹਦੇ ਆ ਰਹੇ ਨੇ? ਸਾਡੇ ਆਗੂਆਂ ਦੇ ਆ ਰਹੇ ਨੇ। ਤਾਂ ਇਹ ਤੇ ਮੈਨੂੰ ਨਹੀਂ ਲੱਗਦਾ ਕਿਉਂ ਨਹੀਂ ਵਿਚਾਰਦੇ, ਕਿਉਂ ਨਹੀਂ ਇਸ ਗੱਲ ਤੇ ਸੋਚਦੇ ਕਿ ਤੁਸੀਂ ਸਰਕਾਰ ਨਾਲ ਲੜਦੇ ਨਹੀਂ। ਅਸੀਂ ਜਦੋਂ ਦੀ ਮੁੱਖ ਮੰਤਰੀ ਬਣਿਆ, ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਸਾਡੀ ਲੜਾਈ, ਸਾਡੇ ਬਿਆਨਬਾਜ਼ੀ ਰਿਕਾਰਡ 'ਚ ਨੇ, ਦੇਖ ਸਕਦੇ ਨੇ। ਪਰ ਜਿਹੜੇ ਇਹਦੇ ਹੁਣ ਤੱਕ ਲੜੇ ਹੀ ਨਹੀਂ, ਕੀ ਉਹਨਾਂ ਦੀ ਸਹਿਮਤੀ ਲੋਕਾਂ ਤੋਂ ਉੱਲੇ ਆ? ਕੀ ਅਣਜਾਣ ਨੇ ਲੋਕਾਂ ਦੇ? ਲੋਕ ਅਖਬਾਰ ਨਹੀਂ ਪੜ੍ਹਦੇ, ਲੋਕ ਪ੍ਰਾਪਤੀ ਨਹੀਂ ਦੇਖਦੇ। ਤਾਂ ਇਹ ਜੇ ਬਿਆਨ ਦੇਣੇ ਮੈਨੂੰ ਲੱਗਦਾ ਉਹਨਾਂ ਆਗੂਆਂ ਨੂੰ ਸ਼ੋਭਾ ਨਹੀਂ ਦਿੰਦੇ। ਜਿਹੜੇ ਨੌਜਵਾਨ ਜਾ ਰਹੇ ਨੇ, ਜੇ ਉਹਨਾਂ ਦੇ ਵੱਖਰੇ ਆ ਪ੍ਰੋਗਰਾਮ ਕਰਨ, ਬੜੀ ਖੁਸ਼ੀ ਨਾਲ ਕਰਨ, ਪਰ ਇਹ ਠੋਸ ਦੇਣਾ, ਲੋਕਾਂ ਨੂੰ ਇਹ ਕਹਿਣਾ ਕਿ ਇਹ ਕੁੱਟ ਖਾਣਗੇ, ਇਹ ਹੁਣ ਉਸ ਮੋਰਚੇ ਨੂੰ ਬਦਨਾਮ ਕਰਨਗੇ, ਤੇ ਮੈਨੂੰ ਲੱਗਦਾ ਵੀ ਬਦਨਾਮ ਤਾਂ ਉਦੋਂ ਹੀ ਹੋ ਗਿਆ ਸੀ ਜਿੱਦੇ 22 ਇਲੈਕਸ਼ਨਾਂ 'ਚ ਭੱਜ ਗਏ ਸੀ। ਉਦੋਂ ਨਹੀਂ ਵਿਚਾਰ ਕੀਤਾ, ਉਦੋਂ ਉਹਨਾਂ ਨੂੰ ਸੋਚਣਾ ਚਾਹੀਦਾ ਸੀ। ਅੱਜ ਲੋਕ ਲੜਨ ਨੂੰ ਜਾ ਰਹੇ ਨੇ, 3 ਮਹੀਨੇ ਸਰਕਾਰ ਦੇ ਰਹਿ ਗਏ, ਅੱਜ ਸਮਾਂ ਲੋਕਾਂ ਦੇ ਸਾਹਮਣੇ ਆ। ਇਹ ਮੰਗਾਂ ਹਰ ਹਾਲਤ ਲੋਕ ਮਨਾਉਣਗੇ। ਅੱਜ ਇਕੱਲੇ ਪੰਜਾਬ ਨਹੀਂ, ਹਰਿਆਣੇ ਦੇ ਵਿੱਚ ਤੁਸੀਂ ਇਕੱਲੀਆਂ ਬਾਰਡਰਾਂ ਦੀਆਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਗਰਾਊਂਡ ਲੈਵਲ ਤੇ ਲੋਕਾਂ ਦੀ ਤਿਆਰੀ ਦੇਖੋ ਕਿ ਗੁਰੂ ਘਰਾਂ ਦੇ ਵਿੱਚ ਲੰਗਰ ਬਣਨੇ ਸ਼ੁਰੂ ਹੋ ਗਏ, ਲੋਕ ਇਕੱਠੇ ਹੋਣ ਲੱਗ ਗਏ, ਟਰਾਲੀਆਂ ਤਿਆਰ ਕਰਨ ਲੱਗ ਗਏ। ਉਹ ਤਾਂ ਡੀਕ ਰਹੇ ਨੇ ਕਿ ਪੰਜਾਬ ਦਾ ਵੱਡਾ ਭਾਈ ਆਊਗਾ ਤੇ ਛੋਟੇ ਅਸੀਂ ਨਾਲ ਜਾਵਾਂਗੇ। ਅੱਗੇ ਨਾਲੋਂ ਗਿਣਤੀ, ਲੱਖਾਂ ਦੀ ਗਿਣਤੀ 'ਚ ਦਿੱਲੀ ਤੁਹਾਨੂੰ ਦੇਖਣ ਨੂੰ ਮਿਲੂ। ਤੁਸੀਂ 13 ਤਰੀਕ ਦਾ ਪ੍ਰੋਗਰਾਮ ਦਿੱਤਾ, 16 ਤਰੀਕ ਦਾ ਦੂਜੀਆਂ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤਾ ਕਿ ਭਾਰਤ ਬੰਦ ਕਰਾਂਗੇ, 18 ਤਰੀਕ ਨੂੰ ਵੱਡਾ ਮੋਰਚਾ ਪਾਣੀਆਂ ਦੇ ਲਾਵਾਂਗੇ, ਅਸੀਂ ਵੀ ਪੰਜਾਬ ਦੀ ਲੜਾਈ ਲੜਾਂਗੇ। ਇਹਦੇ ਵਿੱਚ ਜਿਹੜੀ ਕਿੰਨਾ ਕੁ ਫਰਕ ਲੱਗਦਾ? ਇੱਕ ਮੋਹਾਲੀ ਬੈਠਣ ਨੂੰ ਤਿਆਰ ਆ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਿੱਲੀ ਬੈਠਣ ਨੂੰ ਤਿਆਰ ਆ। ਵੇਖੋ, ਗੈਰ ਰਾਜਨੀਤਿਕ ਮੋਰਚਾ ਤੇ ਉੱਤਰੀ ਭਾਰਤ ਵਾਲੇ ਜਿਹੜੇ 18 ਜਥੇਬੰਦੀਆਂ, ਹੁਣ ਉਹਨਾਂ ਨੇ ਮਜ਼ਦੂਰ ਕਿਸਾਨ ਮੋਰਚਾ ਬਣਾਇਆ। ਅਸੀਂ ਤਾਂ ਉਹ ਰਹਿੰਦੀਆਂ ਮੰਗਾਂ ਮਨਾਉਣ ਚੱਲੇ ਹਾਂ। ਹੁਣ ਜਾਂ ਤਾਂ ਜਿਹੜੇ ਆਗੂਆਂ ਨੇ ਕੋਈ ਪੈਨਲ ਪ੍ਰੋਗਰਾਮ ਦਿੱਤਾ ਹੈ, ਇਹ ਵਿਚਾਰ ਕਰਨ ਕਿ ਉਹ ਮੰਗਾਂ ਉਦੋਂ ਕੁਦਰਤੀ ਲੋਕਾਂ ਦੇ ਛਿੱਤਰਾਂ ਤੋਂ ਡਰਦੀ ਹੀ ਬੈਠੇ ਰਹੇ, ਫਿਰ ਇਹ ਉਹਨਾਂ ਦੀ ਮੰਗਾਂ ਨਹੀਂ ਸੀ। ਛੱਡ ਕੇ ਤਾਂ ਉਹ ਆਏ ਨੇ। ਅੱਜ ਉਹਨਾਂ ਨੂੰ ਇਹ ਬਣਦਾ ਕਿ ਸਾਡੇ ਲੱਖ ਮਤਭੇਦ ਰਹਿਣ, ਦਿੱਲੀ ਨੂੰ ਲੱਖਾਂ ਸੜਕਾਂ ਜਾਂਦੀਆਂ ਨੇ, ਸਾਡੇ ਨਾਲ ਸਟੇਜ ਸਾਂਝੀ ਕਰਨੀਆਂ ਨਾ ਕਰਨ, ਸੜਕਾਂ ਖਾਲੀ ਪਈਆਂ ਨੇ। ਲੋਕਾਂ ਦੀ ਲੜਾਈ, ਇਕੱਠੇ ਹੋ ਕੇ ਸੜਕ ਤੇ ਆਉਣਾ ਚਾਹੀਦਾ। ਇਹ ਨਹੀਂ ਮੈਸੇਜ ਦੇਣਾ ਚਾਹੀਦਾ ਕਿ ਅਸੀਂ ਤਾਂ ਜਾ ਨਹੀਂ ਰਹੇ।
ਤੇ ਸਰਕਾਰ ਹੋਰ ਕੀ ਚਾਹੁੰਦੀ ਹੁੰਦੀ ਹੈ? ਸਰਕਾਰ ਇਹੀ ਚਾਹੁੰਦੀ ਹੁੰਦੀ ਹੈ ਕਿ ਫਲਾਣੇ ਨੇ ਇਹ ਕਹਿਤਾ ਜੀ, ਤੇਰੇ ਖਿਲਾਫ ਇਹ ਆ ਗਿਆ ਜੀ, ਨਿਬੇੜ ਤਾਂ ਲੈਂਦੇ। ਇਹ ਜਾਣੇ ਮੈਨੂੰ ਇਹ ਲੱਗਦਾ ਵੀ ਰੋਲ ਜਿਹੜਾ ਟੇਢੇ ਢੰਗ ਦੇ ਨਾਲ ਨਿਭਾ ਰਹੇ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਸੰਗਠਨਾਂ ਨੂੰ ਵੀ, ਉਸ ਆਗੂ ਨੂੰ ਵੀ ਨੁਕਸਾਨਦਾਰ ਦੇ ਹੋਊਗਾ ਕਿ ਜਿਹੜੇ ਬਿਆਨ ਵਿੱਚ ਚੱਲਦੇ ਮੋਰਚੇ ਦੇ ਵਿੱਚ, ਚੱਲਦੀ ਮੂਵਮੈਂਟ ਦੇ ਵਿੱਚ, ਚੱਲਦੇ ਲੋਕਾਂ ਨੂੰ ਜੋਸ਼ ਨੂੰ ਠੰਡਾ ਕਰਨਾ ਜਿਹੜਾ, ਇਹ ਤੇ ਉਹਨਾਂ ਨੂੰ ਵਿਚਾਰਨਾ ਚਾਹੀਦਾ ਹੈ। ਮੈਂ ਤਾਂ ਅੱਜ ਵੀ ਕਹੂੰਗਾ ਹਜੇ ਸਮਾਂ 2 ਦਿਨ ਬਚਦੇ ਆ, ਅੱਜ 10 'ਚ ਖੜੇ ਆ, 11-12 ਹੈ ਯਾਰ। ਜਿਹੜੇ ਕਿਸਾਨੀ ਨਾਲ ਸੰਬੰਧਿਤ ਬੰਦੇ ਨੇ, ਜਿਹੜੇ ਕਿਸਾਨ ਆਗੂ ਕਹਾਉਂਦੇ ਆ ਕਿ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਉਹਨਾਂ ਦੀ ਨਹੀਂ, ਕੀ MSP ਕਾਨੂੰਨ ਬਣਾਉਣ ਦੀ ਗੱਲ ਉਹਨਾਂ ਦੀ ਨਹੀਂ, ਕੀ ਜਿਹੜੇ ਚਿੱਪ ਵਾਲੇ ਮੀਟਰ ਲੱਗ ਰਹੇ ਇਹ ਉਹਨਾਂ ਦੇ ਨਹੀਂ, ਇਹ ਸਾਰੇ ਤੇ ਵਿਚਾਰ ਕਰਕੇ 13 ਵਾਲੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ। ਅਸੀਂ ਉਮੀਦ ਇਹ ਰੱਖਦੇ ਹਾਂ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਸਰਜੀਤ ਸਿੰਘ ਫੂਲ ਸਾਹਿਬ, ਅਗਲੀ ਤਿਆਰੀ ਨੂੰ ਗਿਲਾ ਹੈ ਕਿਸੇ ਨਾਲ? ਹੈ ਜੀ, ਗਿਲਾ ਹੈ ਕਿਸੇ ਨਾਲ? ਗਿਲਾ ਸ਼ਿਕਵਾ ਹੈ ਪੱਤਰਕਾਰਾਂ ਦੇ ਖਿਲਾਫ? ਕਹਾਂਗੇ ਅਸੀਂ ਤਾਂ ਏਜੰਡਾ ਕਿਹੜਿਆਂ ਨੇ ਸਿਰਜਿਆ, ਕਿਹੜਿਆਂ ਨੇ ਨਹੀਂ ਸਿਰਜਿਆ? ਜਿਹੜੇ ਤੁਹਾਨੂੰ ਕਵਰ ਕਰਨ ਆਇਆ ਉਹਨਾਂ ਦੇ ਸਾਹਮਣੇ ਕਹਿ ਰਹੇ ਹੋ ਏਜੰਡੇ ਸਿਰਜ ਰਹੇ ਹੋ? ਨਹੀਂ ਜੀ, ਦੇਖੋ ਮੈਂ ਤਾਂ ਗੱਲ ਇਹ ਕਹੀ ਨਹੀਂ, ਲੱਖੇ ਨੇ ਕਹੀ ਹੈ ਗੱਲ। ਸ਼ਾਇਦ ਮੈਨੂੰ ਲੱਗਦਾ ਉਹਦਾ ਇੰਡੀਕੇਸ਼ਨ ਕਿਸੇ ਇੱਕ ਤੇ ਪੱਤਰਕਾਰ ਨਾਲ ਹੋਵੇ, ਸਾਰਿਆਂ ਬਾਰੇ ਤਾਂ ਨਹੀਂ ਸੀਗਾ। ਉਹਨੇ ਇਹੀ ਕਿਹਾ ਵੀ ਯਾਰ ਜਿਹੜਾ ਪੱਤਰਕਾਰ ਏਜੰਡਾ ਸਿਰਜ ਰਿਹਾ ਵੀ ਯਾਰ ਉਹ ਨਾ ਲਵੇ ਇੰਟਰਵਿਊ, ਫਿਰ ਜੇ ਏਜੰਡੇ ਚਲੋ ਉਹਦਾ ਕਿਹਦੇ ਨਾਲ ਹੈਗਾ ਉਹ ਤਾਂ ਵੱਧ ਉਹੀ ਦੱਸ ਸਕਦਾ। ਮੈਂ ਐਵੇਂ ਮੈਂ ਲੱਖੇ ਦਾ ਵਕੀਲ ਬਣੀ ਜਾਵਾਂ ਜਾਂ ਲੱਖੇ ਦੀ ਮੈਂ ਵਿਆਖਿਆ ਕਰੀ ਜਾਵਾਂ? ਸਾਨੂੰ ਕੋਈ ਨਹੀਂ, ਜਿਹੜੇ ਬੰਦੇ ਸਾਨੂੰ, ਅਸੀਂ ਤਾਂ ਪੱਤਰਕਾਰਾਂ ਨੂੰ ਕਿਹਾ ਵੀ ਯਾਰ 3 ਤਰ੍ਹਾਂ ਦੇ ਚੈਨਲ ਵਾਲੇ ਹੈਗੇ ਪੰਜਾਬ 'ਚ। ਇੱਕ ਸਰਕਾਰ ਦੇ ਨਾਲ ਸਲਾਹ ਨਾਲ ਚੱਲਣ ਵਾਲੇ, ਇੱਕ ਬਿਨਾਂ ਸਲਾਹ ਤੋਂ ਚੱਲਣ ਵਾਲੇ ਵੀ ਅਸੀਂ ਯਾਰ ਕੋਈ ਸਰਕਾਰ ਦੀ ਸਲਾਹ ਨਹੀਂ ਲੈਣੀ, ਅਸੀਂ ਆਪਦਾ, ਸਾਡਾ ਹੱਕ ਹੈ, ਸਾਡਾ ਫਰਜ਼ ਹੈ ਲੋਕਾਂ ਦੀ ਆਵਾਜ਼ ਬਣਨਾ, ਮੀਡੀਆ ਨੇ ਅਸੀਂ ਆਪਦਾ ਫਰਜ਼ ਪੂਰਾ ਕਰ ਰਹੇ। ਇੱਕ ਉਹ ਹੈ। ਇੱਕ ਵਿੱਚ ਵਿਚਾਲੇ ਵਾਲੇ ਹੈਗੇ ਆ, ਉਹ ਵੀ ਜੇ ਤਾਂ ਸਰਕਾਰ ਨੇ ਬਾਹਲਾ ਦਬਾਅ ਪਾਤਾ, ਡਰਾਤਾ, ਫਿਰ ਨਾ ਜਾਵਾਂਗੇ, ਜੇ ਨਾ ਦਬਾਅ ਪਾਇਆ ਫਿਰ ਇੱਧਰ ਆ ਜਾਾਂਗੇ, ਇੱਧਰ ਕਵਰੇਜ ਕਰਨ। ਸੋ ਜਿਹੜੇ ਕਹਿਣ ਦਾ ਭਾਵ ਉਹ ਵਿੱਚ ਵਿਚਾਲੇ ਵਾਲੇ ਹੈਗੇ ਨੇ। ਕੁਛ ਸਾਨੂੰ ਪਤਾ ਲੱਗਿਆ ਉਹਦੇ 3 ਤਰੀਕ ਵਾਲੇ ਦਿਨ ਇਹਨੇ ਡਰਾਇਆ ਵੀ ਹੈ ਕੁਛ ਚੈਨਲ ਵਾਲਿਆਂ ਨੂੰ ਵੀ ਜੇ ਤੁਸੀਂ ਗਏ ਆ ਤਾਂ ਖਬਰਦਾਰ। ਸੋ ਇਸ ਕਰਕੇ ਜਿਹੜੇ ਅਸੀਂ ਤਾਂ ਕਹਿੰਦੇ ਵੀ ਸਾਡੇ ਨਾਲ ਉਹ ਹੈ ਵੀ ਨਾ ਤਾਂ ਉਹ ਧਮਕੀ ਤੋਂ ਡਰਨ ਜਿਹੜੇ ਚੈਨਲ, ਨਾ ਕੋਈ ਸਰਕਾਰ ਨਾਲ ਸੈਟਲਮੈਂਟਲ ਕਰਕੇ ਪਿੱਛੇ ਹਟਣ। ਉਹ ਸਾਡੇ ਲੋਕਾਂ ਦੇ, ਨੌਜਵਾਨਾਂ ਦੇ, ਪੰਜਾਬ ਦੇ ਉਹ ਪੱਖੀ ਪੱਤਰਕਾਰ ਹੈ। ਸੋ ਜਿਨ੍ਹਾਂ ਨੇ ਉਦੋਂ, ਸਾਨੂੰ ਪਤਾ ਹੈ ਜਿਨ੍ਹਾਂ ਨੇ ਉਦੋਂ ਰੋਲ ਕੀਤਾ 3 ਤਰੀਕ ਨੂੰ, ਜਿਹੜੇ ਬਾਅਦ 'ਚ ਕਰ ਰਹੇ ਆ ਉਹ ਸਾਨੂੰ ਕਿਹੜਾ ਲੋਕਾਂ ਨੂੰ ਕੋਈ ਭੁਲੇਖਾ ਕੋਈ। ਸੋ ਇਸ ਕਰਕੇ ਸਾਡੀ ਤਾਂ ਉਮੀਦ ਹੈਗੀ ਸਾਰਿਆਂ ਨੂੰ ਬਈ ਤੁਸੀਂ ਜਿਹੜਾ ਹੈਗਾ ਸੋਥੋਂ ਅਸੀਂ ਮਤਲਬ ਜਦੋਂ ਵੇਖ ਆਪਣਾ ਦਿੱਲੀ ਅੰਦੋਲਨ ਵੀ ਚੱਲਦਾ ਸੀਗਾ, ਗੋਦੀ ਮੀਡੀਆ ਦੇ ਕਿੰਨਾ ਚੱਲਿਆ ਵੀ ਪੰਜਾਬ 'ਚ ਕੋਈ, ਇਸ ਤਾਂ ਸਾਰਿਆਂ ਤੋਂ ਉਮੀਦ ਕਰਦੇ ਵੀ ਕੋਈ ਗੋਦੀ ਮੀਡੀਆ ਨਾ ਬਣੇ। ਸਰਕਾਰ ਦੀਆਂ ਜਿਹੜੀਆਂ ਪੱਖ 'ਚ ਜਾਂਦੀਆਂ ਨੇ ਗੱਲਾਂ, ਜਿਵੇਂ ਹੁਣ ਚੱਲ ਜੇ ਆਗੂਆਂ ਬਾਰੇ, ਜਿਹੜੇ ਹੁਣ ਆਗੂ ਲੜ ਰਹੇ ਆ, ਦਿੱਲੀ ਜਾ ਰਹੇ ਆ, ਜਾਂ ਜਿਨ੍ਹਾਂ ਨੇ ਭਾਨੇ ਦੀ ਰਿਹਾਈ ਦੀ ਖਾਤਰ ਆਪਣਾ ਜ਼ੋਰ ਲਾਇਆ ਉੱਦੇ ਦਾ, ਉਹਨਾਂ ਦੇ ਖਿਲਾਫ ਹੀ ਜੇ ਤੁਸੀਂ ਸ਼ੱਕ ਖੜਾ ਕਰੀ ਜਾਓਗੇ, ਮਤਲਬ ਇੱਕ ਹਿਸਾਬ ਨਾਲ ਟੇਢੇ ਢੰਗ ਨਾਲ ਉਹ ਸਰਕਾਰ ਦੀ ਮਦਦ ਹੀ ਹੋ ਜਾਂਦੀ ਹੈ। ਸੋ ਇਸ ਕਰਕੇ ਅਸੀਂ ਇਹੀ ਉਮੀਦ ਕਰਾਂਗੇ ਵੀ ਤੁਸੀਂ ਜਿਹੜਾ ਨਰੇਟਿਵ ਹੈ, ਜਿਹੜਾ ਅੱਜ ਕੱਲ੍ਹ ਵਰਤਾਂਤ ਹੈ ਜਿਹੜਾ ਸਿਰਜਣਾ, ਉਹ ਵਰਤਾਂਤ ਤੁਸੀਂ ਇਹੋ ਜਿਹਾ ਨਾ ਸਿਰਜੋ ਜਿਹੜਾ ਕਿ ਸਰਕਾਰ ਦੇ ਪੱਖ 'ਚ ਜਾਂਦਾ ਹੋਵੇ। ਸਰਕਾਰ ਦੇ ਪੱਖ 'ਚ ਤਾਂ ਫਿਰ 27 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਨੌਜਵਾਨਾਂ ਨੂੰ ਗਦਾਰ ਕਿਹਾ ਗਿਆ ਸੀ। ਸਰਕਾਰ ਦੇ ਪੱਖ 'ਚ ਤਾਂ ਫਿਰ 29 ਤਰੀਕ ਵਾਲਾ ਵੀ ਗਿਆ ਹੋਊਗਾ ਜਦੋਂ ਰਣਜੀਤ ਸਿੰਘ ਲੜ ਰਿਹਾ ਸੀ, ਆਪਦੀਆਂ ਧੀਆਂ ਭੈਣਾਂ ਨੂੰ ਬਚਾ ਰਿਹਾ ਸੀ ਉੱਥੇ ਖੜ ਕੇ, ਤੇ ਉਹਦੇ ਕੇਸ ਖਿੱਚੇ ਗਏ ਸੀ, ਉਸ ਦੀ ਦਸਤਾਰ ਲੱਥੀ ਸੀਗੀ। ਸਰਕਾਰ ਦੇ ਪੱਖ 'ਚ ਤਾਂ ਫਿਰ ਉਹ ਗੱਲਾਂ ਵੀ ਗਈਆਂ ਹੋਣੀਆਂ ਨੇ, ਸਰਕਾਰ ਦੇ ਪੱਖ 'ਚ ਤਾਂ ਉਹ ਵੀ ਗਈਆਂ ਹੋਣੀਆਂ ਨੇ ਜਦੋਂ ਕਹਿੰਦੇ ਸੀ ਕਿ 7 ਦਿਨ ਖਨੌਰੀ ਬਾਰਡਰ ਤੇ ਬੈਠ ਜਾਓ, 7 ਦਿਨ ਸ਼ੰਭੂ ਬਾਰਡਰ ਤੇ ਬੈਠ ਜਾਓ, 7 ਦਿਨ ਡੱਬ ਵਾਲੀ ਬਾਰਡਰ ਤੇ ਬੈਠ ਜਾਓ। ਨਹੀਂ ਵੇਖ ਆਪਣਾ ਮਿੱਤਰ ਬਈ ਜਿਹੜਾ ਪੜਚੋਲ ਕਰਨੀ ਹੈ, ਅਸੀਂ ਕਹਿੰਦੇ ਜੇ ਸਾਥੋਂ ਕੋਈ ਫਰਕ ਰਿਹਾ, ਪੜਚੋਲ ਕਰਨਾ ਨਹੀਂ ਕੋਈ ਇਹ ਸਰਕਾਰ ਦੇ ਪੱਖ 'ਚ ਨਰੇਟਿਵ ਸਿਰਜਣਾ ਹੁੰਦਾ। ਮੰਨ ਲਓ ਜਿਵੇਂ ਉੱਥੇ ਤੁਸੀਂ ਇਹ ਮਿਸਾਲ ਦਿੱਤੀ ਹੈ 27 ਜਨਵਰੀ ਦੀ, ਉਹ ਤੁਸੀਂ ਠੀਕ ਪੜਚੋਲ ਕੀਤੀ ਹੈ ਵੀ ਯਾਰ ਨਹੀਂ, ਜਿਹੜੇ ਇੱਥੇ ਆਏ ਆ ਜਿਹੜੇ ਨੌਜਵਾਨ, ਉਹਨਾਂ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ। ਜੇ ਕੋਈ ਲੀਡਰ, ਅਸੀਂ ਤਾਂ ਬੋਲੇ ਨਹੀਂ, ਵੈਸੇ ਅਸੀਂ ਤਾਂ ਨਾਲ ਗਏ ਆ ਕਿਲੇ ਤੱਕ, ਸਾਨੂੰ ਤਾਂ ਉਹ ਸਾਡੇ ਖਿਲਾਫ ਕਾਰਵਾਈ ਵੀ ਕੀਤੀ ਹੈ ਇਹਨਾਂ ਨੇ, ਅਸੀਂ ਤਾਂ ਨੌਜਵਾਨਾਂ ਦੇ ਨਾਲ ਗਏ ਆ ਉਹ। ਪਰ ਵੀ ਜਿਹੜਿਆਂ ਨੇ ਵੀ ਤੁਸੀਂ ਕਿਹਾ ਵੀ ਜਿਹੜੇ ਵੀ ਲੀਡਰ ਬੋਲਿਆ ਤੁਸੀਂ ਉਹਦੀ ਪੜਚੋਲ ਹੋਈ ਆ, ਉਹਨੂੰ ਅਸੀਂ ਕੋਈ ਗਲਤ ਨਹੀਂ ਕਹਿੰਦੇ ਕੋਈ ਉਹ ਕੋਈ ਕਿਸੇ ਸਾਥੋਂ ਜਰ ਗਲਤੀ ਹੁੰਦੀ ਹੈ ਉਹਦੀ ਪੜਚੋਲ ਕਰੋ ਤੁਸੀਂ। ਸਾਥੋਂ ਕੋਈ ਕਿਸਾਨਾਂ ਦੇ ਉਲਟ ਗੱਲ ਹੁੰਦੀ ਹੈ, ਅਸੀਂ ਕਦੋਂ ਕਹਿੰਦੇ ਵੀ ਸਾਡੀ ਪੜਚੋਲ ਨਾ ਕਰੋ। ਅਸੀਂ ਤਾਂ ਕਹਿੰਦੇ ਵੀ ਬਿਨਾਂ ਤੱਥ ਤੋਂ, ਬਿਨਾਂ ਹਜੇ ਕੋਈ ਆਈ ਨਹੀਂ ਚੀਜ਼ ਸਾਹਮਣੇ ਪਹਿਲੇ ਪੜਚੋਲ ਕਰਨ ਲੱਗ ਜਾਓ। ਜਿਵੇਂ ਹੁਣ ਆਹ ਕਰਨ ਲੱਗ ਗਏ ਵੀ ਜੋ ਵੇਖੋ ਹਜੇ ਜੇ ਤਾਂ 10 ਤਰੀਕ ਲੰਘ ਗਈ ਵੀ ਭਾਈ 10 ਤਰੀਕ ਨੂੰ ਤੁਸੀਂ ਕਿਹਾ ਸੀਗਾ ਵੀ ਰਿਹਾਈ ਹੋ ਜੂਗੀ, ਤੇ ਤੁਸੀਂ ਸਾਨੂੰ ਉਠਾਇਆ ਸੀਗਾ ਉੱਦੇ 3 ਤਰੀਕ ਨੂੰ,
ਉਦੋਂ ਬਾਅਦ ਕਰ ਲਓ ਵੀ ਇਹਨਾਂ ਨੇ ਗਲਤ ਕੀਤਾ, ਅਸੀਂ ਵੀ ਮੰਨ ਲਾਂਗੇ ਵੀ ਭਾਈ ਠੀਕ ਹੈ ਮੁੱਕਰ ਗਏ ਇਹ, ਅਸੀਂ ਹੁਣ ਲੋਕਾਂ ਨਾਲ ਖੜੇ ਆ, ਅਸੀਂ ਤਾਂ ਕੋਈ ਭੱਜੇ ਨਹੀਂ ਇਹ। ਪਰ ਜਦੋਂ ਹਜੇ 10 ਆਈ ਨਹੀਂ ਉਦੋਂ ਪਹਿਲੇ ਹੀ ਸ਼ੁਰੂ ਕਰ ਦਿਓ ਵੀ ਇਹ ਲੀਡਰਾਂ ਨੇ ਇਹ ਤਾਂ ਗਿੱਟਮਿੱਟ ਹੋ ਗਈ ਸਰਕਾਰ ਨਾਲ, ਇਹ ਤਾਂ ਤੁਹਾਡਾ ਅੰਦੋਲਨ ਨੂੰ ਵੇਚਤਾ, ਮਤਲਬ ਉਹਦੀ ਗੱਲ ਕਰਦੇ ਆ ਵੀ ਹਜੇ ਕੋਈ ਚੀਜ਼ ਸਾਹਮਣੇ ਨਹੀਂ ਆਈ, ਪਹਿਲੇ ਹੀ ਉਹਦੀ ਜਿਹੜਾ ਨੈਗੇਟਿਵ ਪ੍ਰੋਪੇਗੈਂਡਾ ਹੋ ਜੇ, ਮਤਲਬ ਉਹ ਅਸੀਂ ਚਾਹੁੰਦੇ ਹਾਂ। ਭਾਨਾ ਸਿੱਧੂ ਨੂੰ ਛੱਡ ਰਹੀ ਆ ਪ੍ਰਸ਼ਾਸਨ ਜਾਂ ਨਹੀਂ ਛੱਡ ਰਿਹਾ, ਕਿੱਥੇ ਇਹ ਗੱਲ ਖੜੀ ਹੈਗੀ? ਜਿਹੜੀ ਮੀਟਿੰਗ ਹੋਈ ਆ ਤੁਹਾਡੇ ਨਾਲ, ਕੇਂਦਰ ਦੀ ਮੀਟਿੰਗ ਵੀ ਹੋ ਗਈ ਆ ਇਸ ਤੋਂ ਪਹਿਲਾਂ, ਕੇਂਦਰ ਇਹ ਵੀ ਸੁਣਨ ਦੇ ਵਿੱਚ ਆਇਆ ਕਿ MSP ਤੱਕ ਜਾਂ ਜਿਹੜੇ ਲਖੀਮਪੁਰ ਖੀਰੀ ਵਾਲੇ ਨੇ ਉਹਨਾਂ ਤੇ ਚਰਚਾ ਕਰ ਰਹੀ ਹੈਗੀ, ਜਿਹੜਾ ਤੁਸੀਂ ਮੁੱਦਾ ਲੈ ਕੇ ਚੱਲੇ ਹੋ। ਭਾਨਾ ਸਿੱਧੂ ਵਾਲਾ ਜਿਹੜਾ ਮਾਮਲਾ ਉਹ ਕਿੱਥੇ ਜੇ ਖੜਾ ਵਾ? ਦੇਖੋ ਜੀ, ਦੋਨੇ ਚੀਜ਼ਾਂ ਨੂੰ ਰਲ ਕੱਢ ਨਹੀਂ ਆਪਾਂ ਕਰਨਾ ਚਾਹੀਦੇ। ਉਹ ਜਿਹੜਾ ਹੈਗਾ ਦਿੱਲੀ ਅੰਦੋਲਨ ਵਾਲਾ, ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਤੇ, ਜਿਹਦੇ ਨਾਲ ਮੰਤਰੀਆਂ ਦੀ, ਦਿੱਲੀ ਦੇ ਮੰਤਰੀਆਂ ਦੇ ਵਾਪਸ ਨਾਲ ਮੀਟਿੰਗ ਹੋਈ ਹੈ। ਭਗਵੰਤ ਵੀਰ ਦੇ ਦਿਨ ਸੀਗਾ, ਭਾਨਾ ਸਿੱਧੂ ਦੀ ਰਾਈ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈਗੀ ਆ, ਕੀ ਕਹਿਣਾ ਚਾਹੁੰਦੇ? ਲੰਮੀ ਚੌੜੀ ਗੱਲਬਾਤ ਹੋਈ ਹੈ, ਸਾਰੇ ਆਗੂ ਸਾਹਿਬਾਨ ਖੜੇ ਆ, ਅਸੀਂ ਆਥਣ ਤੱਕ ਉਡੀਕ ਰਹੇ ਹਾਂ ਕਿਉਂਕਿ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ ਰਿਹਾਈ ਵਾਲਾ, ਬਿਨਾਂ ਸ਼ਰਤ ਰਿਹਾਈ ਵਾਲੀ ਗੱਲ ਆ। ਸੋ ਇਹ ਆਥਣ ਤੱਕ ਕੀ ਕਰਦੇ ਨੇ ਇਹ ਪ੍ਰਸ਼ਾਸਨ ਨੇ ਦੇਖਣਾ, ਆਥਣ ਤੱਕ ਸਾਡਾ ਉਡੀਕਣਾ। ਉਦੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਅਸੀਂ ਮੁਨਾਸਬ ਨਹੀਂ ਸਮਝਦੇ ਕਿਉਂਕਿ 10 ਤਰੀਕ ਹਾਲੇ ਲੰਘੀ ਨਹੀਂ, ਹਾਲੇ 12 ਵਜੇ ਤੱਕ ਦਾ ਸਮਾਂ ਹੈਗਾ, ਉਡੀਕਦੇ ਆ, ਨਹੀਂ ਅਗਲਾ ਪ੍ਰੋਗਰਾਮ ਅਸੀਂ ਦੁਬਾਰਾ ਫਿਰ ਦੱਸਦੇ ਹਾਂ। ਕੋਈ ਫੈਸਲਾ ਹੋਇਆ ਜੀ ਇੱਥੇ? ਨਹੀਂ ਹਲੇ ਫਿਲਹਾਲ ਇੱਥੇ ਰੱਖਣ ਦਾ ਕੋਈ ਖਾਸ ਵਜ੍ਹਾ ਸੀ ਜਿਵੇਂ ਕਈ ਕਹਿ ਰਹੇ ਵੀ ਉੱਥੇ ਰੱਖਣੀ ਜਾਂ ਬਰਨਾਲੇ ਸਾਈਡ? ਚਲੋ ਇਹ ਤਾਂ ਪ੍ਰਸ਼ਾਸਨ ਦਾ ਹੁੰਦਾ ਹੀ ਆ ਨਾ, ਇੱਥੇ ਆ ਜਾਓ ਜੀ, ਉੱਥੇ ਆ ਜਾਓ ਜੀ, ਮੀਟਿੰਗਾਂ ਕਰਨੀਆਂ ਜੀ, ਕਈ ਮੀਟਿੰਗਾਂ ਹੋ ਗਈਆਂ। ਇਹ ਤਾਂ ਉਹਦੇ ਵਿੱਚ ਸਾਡਾ ਸੀਗਾ ਪ੍ਰੋਗਰਾਮ ਜਿਹੜਾ ਅਸੀਂ ਇੱਥੇ ਫੂਲ ਦਾ ਕੀਤਾ। ਸਾਨੂੰ ਜਿਹੜੇ ਜਿਵੇਂ ਤੁਹਾਨੂੰ ਪਤਾ ਹੈ ਕਿ 13 ਫਰਵਰੀ ਵਾਲੇ 'ਚ ਅਸੀਂ ਸਾਰੇ ਰੁੱਝੇ ਹੋਏ ਹਾਂ। ਸਰਜੀਤ ਫੂਲ ਜੀ ਦਾ ਇਹ ਪਿੰਡ ਸੀਗਾ, ਮੈਂ ਵੀ ਇੱਧਰ, ਅਸੀਂ ਨੇੜੇ ਤੇੜੇ ਸੀਗੇ। ਰੁਲਦੂ ਸਿੰਘ ਨੂੰ ਵੀ ਅਸੀਂ ਬੇਨਤੀ ਕੀਤੀ, ਇੱਧਰੋਂ ਮਾਨਸਾ ਤੋਂ ਇੱਧਰ ਆਏ ਨੇ, ਅਸੀਂ ਕੀਤਾ ਸੈੱਟ ਇੱਥੇ ਕਿ ਬਰਨਾਲੇ ਸਾਨੂੰ ਜਾਣਾ ਜਿਹੜਾ ਸਮਾਂ ਜ਼ਿਆਦਾ ਲੱਗਣਾ, ਇੱਥੇ ਫੂਲ ਅਸੀਂ ਕੀਤਾ। ਮੰਗਾਂ ਕਿਹੜੇ ਅਧਿਕਾਰੀ ਇੱਥੇ ਪਹੁੰਚੇ? ਮੰਗ ਤਾਂ ਕੋਈ ਹੈ ਹੀ ਨਹੀਂ, ਮੰਗ ਉਹੀ ਆ ਵੀ ਰਿਹਾ ਕਰਨ ਦੀ ਇਕੱਲੀ? ਨਹੀਂ ਜੀ, 3 ਮੰਗਾਂ ਜੀ। ਪਹਿਲੀ ਰਿਹਾ ਕਰਨ ਵਾਲੀ, ਦੂਜੀ ਜਿਹੜੀ ਹੈਗੀ ਹੈ ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਦੀ ਗ੍ਰਿਫਤਾਰੀ ਕੀਤੀ ਹੈ ਉਹ ਸਾਰੇ ਦੇ ਸਾਰੇ ਰਿਲੀਜ਼ ਕਰਨ ਵਾਲੀ 3 ਤਰੀਕ ਨੂੰ। ਤੀਜੀ ਜੋ ਉੱਥੇ ਨੁਕਸਾਨ ਕੀਤਾ, ਕੋਈ ਵਹੀਕਲ ਭੰਨਿਆ, ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੀ, ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨ ਦੀ। ਇਹ 3 ਮੰਗਾਂ ਤੇ ਲਿਖਤੀ ਸਮਝੌਤਾ ਹੋਇਆ, ਸਾਈਨ ਹੋਇਆ ਦੋਨੇ ਤਰ੍ਹਾਂ ਦੇ। ਤਿੰਨੇ ਹੀ ਮੰਗਾਂ ਹੁਣ ਹੈਗੀ ਵੀ ਜੇ 3 ਮੰਗਾਂ ਦਾ ਨਿਪਟਾਰਾ ਆਥਣ ਤੱਕ ਹੋ ਜਾਂਦਾ, ਅਸੀਂ ਆਥਣ ਤੱਕ ਵੇਟ ਕਰਾਂਗੇ ਸ਼ਾਮ ਤੱਕ, ਫਿਰ ਓਕੇ ਆ। ਜੇ ਨਿਪਟਾਰਾ ਤਿੰਨਾਂ ਦਾ ਨਹੀਂ ਹੁੰਦਾ ਕੋਈ, ਫਿਰ ਗਾਹਾਂ ਜਿਹੜਾ ਅਸੀਂ ਦੁਬਾਰੇ ਬੈਠ ਕੇ ਫਿਰ ਗਾਹਾਂ ਕਰਾਂਗੇ। ਤਿੰਨੇ ਜ਼ਰੂਰੀ ਹੈ ਵੀ ਇੱਕ ਅੱਧੀ ਮੰਗਣ ਲਈ ਤਾਂ ਵੀ ਕੋਈ ਨਹੀਂ ਚੱਲਦਾ? ਨਹੀਂ ਜੀ, ਕੋਈ ਤਿੰਨੇ ਜ਼ਰੂਰੀ। ਕਿਹੜੇ ਜੀ ਇੰਨਾ ਟਾਈਮ ਤਿੰਨੇ ਜੀ ਇੰਨਾ ਟਾਈਮ ਕਿਉਂ ਲੈ ਰਿਹਾ ਪ੍ਰਸ਼ਾਸਨ ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ? ਤਿੰਨਾਂ ਦੇ ਪੁੱਛਦੇ ਤੁਸੀਂ? ਤਿੰਨਾਂ ਦਾ ਮੈਂ ਦੱਸਦਾ, ਪਹਿਲਾਂ ਤਾਂ ਹੈਗਾ ਵੀ ਅੱਜ 10 ਤਰੀਕ ਨੂੰ ਉਹਦੀ ਰਿਹਾਈ ਹੋਵੇ। ਦੂਜੀ ਸੈਕੰਡ ਹੈਗੀ ਹੈ ਵੀ ਜਿਹੜੇ ਉਸ ਦਿਨ 3 ਤਰੀਕ ਨੂੰ ਕੋਈ ਜੇ ਨਵਾਂ ਪਰਚਾ ਪਾਇਆ ਕੋਈ ਜਾਂ ਕੋਈ ਬੰਦੇ ਅਰੈਸਟ ਕੀਤੇ ਆ, ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ। ਤੇ ਤੀਜਾ ਜਿਹੜਾ ਹੈਗਾ, ਜਿਹੜਾ ਨੁਕਸਾਨ ਕਿ ਉਹ ਹੋਇਆ ਕਿਸੇ ਦਾ ਵੀ, ਕਿਸੇ ਵਹੀਕਲ ਦਾ ਨੁਕਸਾਨ ਹੋਇਆ, ਕਿਸੇ ਕੈਮਰੇ ਦਾ ਨੁਕਸਾਨ ਹੋਇਆ, ਉਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ। ਇਹ 3 ਮੰਗਾਂ ਸਰ ਜੀ, ਤੁਸੀਂ ਪ੍ਰਸ਼ਨ ਕਰਿਆ ਪ੍ਰਸ਼ਾਸਨ ਨੂੰ ਵੀ ਜਦੋਂ ਲਿਖਤੀ ਹੋ ਗਿਆ ਸੀ ਫਿਰ ਅੱਜ ਵਾਲੀ ਮੀਟਿੰਗ ਦਾ ਕਰਦੇ ਜੀ ਟੋਕਨ ਗੱਲ ਬੰਦਾ ਸੀ? ਮੈਂ ਕਰਦਾ। ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਸਾਡੀ ਚੌਥੀ ਮੀਟਿੰਗ ਹੈ। 2 ਤਾਂ ਉਦੋਂ ਪਹਿਲਾਂ ਹੀ ਹੋ ਗਈ ਸੀ, ਬਰਨਾਲੇ ਇੱਕ ਦਿਨ ਪਹਿਲਾਂ ਹੋ ਗਈ, ਦੂਜੇ ਦਿਨ ਮੀਟਿੰਗ ਹੋਈ, ਫਿਰ ਲੱਖਾ ਜੀ ਨਾਲ ਉੱਥੇ ਦੇਖਿਆ 3 ਤਰੀਕ ਨੂੰ ਉੱਥੇ ਮੀਟਿੰਗ, ਵੱਡੀ ਮੀਟਿੰਗ ਹੋਈ ਹੈ ਜੀ ਕਿਸੇ ਲੋਕਾਂ ਦੇ ਇਕੱਠ 'ਚ। ਅੱਜ ਚੌਥੀ ਮੀਟਿੰਗ ਹੈ। ਮੈਂ ਆਸ ਰੱਖਦਾ ਵੀ ਇਹਦੇ ਚੰਗੇ ਨਤੀਜੇ ਨਿਕਲਣਗੇ। ਮੈਂ ਆਪਦੇ ਵੱਲੋਂ ਪ੍ਰਸ਼ਾਸਨ ਨੇ ਅੱਜ ਭਰੋਸਾ ਚੰਗੇ ਮੇਰੀ ਗੱਲ, ਮੈਂ ਕੁਛ ਨਹੀਂ ਕਹਿਣਾ, ਚੰਗੇ ਨਤੀਜੇ ਨਿਕਲਣਗੇ, ਚੰਗੇ ਸੋਚਿਆ ਜਾਊਗਾ, ਚੰਗਾ ਵੀ ਹੋਊਗਾ। ਨਹੀਂ, ਪ੍ਰਸ਼ਾਸਨ ਨੂੰ ਤੁਸੀਂ ਇਹ ਸਵਾਲ ਤਾਂ ਕੀਤਾ ਹੋਊਗਾ ਜਦੋਂ ਉੱਥੇ ਲਿਖਤੀ ਨਿਬੜ ਗਿਆ ਸੀ, ਤਾਂ ਅੱਜ ਵਾਲੀ ਮੀਟਿੰਗ ਦਾ ਕੀ ਤੁੱਕ ਹੈ? ਦੇਖੋ, ਜੋ ਅੰਦਰ ਤਾਂ ਲਾਂਬੋ ਲਾਂਬੀ ਹੁੰਦੇ ਹੀ ਹੁੰਦੇ ਆ, ਸਾਰਾ ਕੁਝ ਹੀ ਹੁੰਦਾ ਹੁੰਦਾ ਹੈਗਾ, ਉਹ ਗਿਲਾ ਵੀ ਰੱਖਦੇ ਹੁੰਦੇ ਆ, ਸਾਰਾ ਕੁਝ ਰੱਖਿਆ ਕਰਦੇ ਆ। ਮੇਰਾ ਕਹਿਣ ਦਾ ਮਤਲਬ ਚੰਗੇ ਨਤੀਜੇ ਨਿਕਲਣਗੇ। ਜੇ ਨਾ ਮੰਨੇ ਜੀ ਫਿਰ ਅਸੀਂ ਕਿਹੜਾ ਮੱਕੀ ਗੁੱਡਣੀ ਹੈ, ਇਸੇ ਕੰਮ ਤੇ ਆ ਅਸੀਂ। ਕਿਤੇ ਨਾ ਸਾਰੇ ਖੜਿਆ ਇਸੇ ਕੰਮ ਤੇ ਅਸੀਂ ਵੀ। ਜੇ ਪ੍ਰਸ਼ਾਸਨ ਨੇ 13 ਨੂੰ ਉਧਰ ਵੀ ਸੰਘਰਸ਼ ਚੱਲਣਾ ਦਿੱਲੀ, ਕੋਈ ਗੱਲ ਨਹੀਂ, ਅਸੀਂ 16 ਨੂੰ ਬੰਦ ਵੀ ਕਰ ਰਹੇ ਹਾਂ। ਮੇਰੀ ਗੱਲ ਸੁਣ ਕੇ 18 ਨੂੰ ਸਾਡੀ ਫੇਰ ਮੀਟਿੰਗ ਹੈ ਸਾਡੇ ਮੋਰਚੇ ਦੀ। ਅਸੀਂ ਕਿਹੜਾ ਕਰੇ ਬੈਠੇ ਇਸੇ ਕੰਮ ਤੇ, ਕੋਈ ਫਰਕ ਨਾ। ਲੋਕ ਸਾਡੇ ਨਾਲ ਨੇ, ਨੌਜਵਾਨ ਸਾਡੇ ਨਾਲ ਨੇ, ਨੌਜਵਾਨੀ ਹੈਗੀ ਤੁਹਾਨੂੰ ਹੈ। ਬੇਨਤੀ ਆ, ਏਜੰਡੇ ਨਾ ਚਲਾਓ, ਸ਼ਾਸ਼ਾਂ ਤਹਿਤ ਇਹ ਪੱਤਰਕਾਰੀ ਨਹੀਂ ਹੁੰਦੀ, ਠੀਕ ਆ ਨਾ। ਬਹੁਤ ਬੰਦਿਆਂ ਨੇ ਏਜੰਡੇ ਚਲਾਏ ਮਿੱਥ ਕੇ, ਉਹ ਤਾਂ ਜੀ ਐਂ ਹੋ ਜਾਊਗਾ ਜੀ, ਸ਼ੱਕੀ ਆ ਜੀ, ਅਸੀਂ ਬੋਲੇ ਕੁਛ 10 ਤਾੜੀ ਇੱਕੋ ਯਾਰ, ਅਸੀਂ ਭੱਜ ਗਏ, ਅਸੀਂ ਵੀ ਖੜੇ ਆ, ਲੜਾਂਗੇ, ਠੀਕ ਆ ਨਾ। ਬਾਕੀ ਕੱਲਾ ਭਾਨੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ, ਭਾਨੇ ਨੂੰ ਪਰਚੇ ਰੱਦ ਕਰਾਉਣ ਦਾ ਵੀ ਹੈ। ਤਲਵਾਰੋਂ ਵੀ ਲਮਕੀ ਗਈ, ਫਿਰ ਗੱਲ ਤਾਂ ਉੱਥੇ ਖੜੀ ਆ ਨਾ। ਗਾਹਾਂ ਪਰਚੇ ਰੱਦ ਕਰਾ ਕੇ ਉਹਦੀ ਕੈਂਸਲੇਸ਼ਨ ਭਰ ਕੇ ਉਹ ਕੋਰਟ 'ਚ ਕਿਵੇਂ ਲਿਜਾਣੇ ਆ, ਉੱਥੋਂ ਰੱਦ ਕਰਾਉਣੇ, ਗੱਲ ਉੱਥੋਂ ਤੱਕ ਖੜੀ ਆ।
ਅਸੀਂ ਉੱਥੋਂ ਤੱਕ ਖੜੇ ਆ। ਕਿਹੜੇ ਅਧਿਕਾਰੀਆਂ ਨਾਲ ਗੱਲ ਹੋਈ? ਕਿਹੜੇ ਅਧਿਕਾਰੀ ਪੁਲਿਸ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਮੀਟਿੰਗ? ਇੱਥੇ ਤਾਂ ਐਸਐਸਪੀ ਬਠਿੰਡਾ, ਐਸਪੀ ਬਠਿੰਡਾ। ਬਾਈ ਜੀ, ਇੱਕ ਜਿਹੜਾ ਬੜਵਾਰ ਟੋਲ ਪਲਾਜ਼ੇ ਵਾਲੇ ਮਾਮਲੇ ਨੂੰ ਲੈ ਕੇ ਧਨੌਲੇ ਹੀ ਪਰਚਾ ਹੋਇਆ ਸੀਗਾ, ਉਸ ਤੋਂ ਬਾਅਦ ਤੁਹਾਡੀ ਪ੍ਰੈਸ ਕਾਨਫਰੰਸ ਵੀ ਹੁੰਦੀ ਆ, ਉਹਦੇ ਤੇ ਕੋਈ ਗੱਲਬਾਤ ਹੋਈ? ਉਹੀ ਆ ਗੱਲ, ਖਾਰਜ ਹੋਊਗਾ ਉਹ। ਖਾਰਜ ਜਿੰਨਾ ਚਿਰ ਨਹੀਂ ਹੁੰਦਾ ਉਹਨਾਂ ਚਿਰ ਕੋਈ ਨਿਬੇੜਾ ਨਹੀਂ ਹੋਊਗਾ ਜੀ। ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ 3 ਤਰੀਕ ਨੂੰ ਵੀ ਪਰਚਾ ਹੋਇਆ ਉਹ ਵੀ ਵਿੱਚੇ ਹੀ ਹੈ ਇਹਦੇ, ਉਹ ਐ ਨਹੀਂ ਵੀ ਪਾਸੇ ਆ ਉਹ। ਬਾਕੀ ਜਿਹੜਾ ਜਿਵੇਂ ਏਜੰਡਾ ਚਲਾਉਣ ਵਾਲੀ ਲੱਖੇ ਨੇ ਗੱਲ ਕੀਤੀ ਹੈ ਵੀ ਜਿਹੜਾ ਇਹ ਜਾਂ ਵੀ ਜੀ ਇਹ ਫਲਾਨਾ ਬੰਦਾ ਕਿਵੇਂ ਪਹੁੰਚ ਗਿਆ, ਸਰਜੀਤ ਕਿਵੇਂ ਪਹੁੰਚ ਗਿਆ, ਲੱਖਾ ਕਿਵੇਂ ਪਹੁੰਚ ਗਿਆ, ਬਾਕੀ ਨਹੀਂ ਪਹੁੰਚ ਸਕੇ, ਇਹ ਕੋਈ ਮੈਨੂੰ ਲੱਗਦਾ ਵੀ ਸ਼ੱਕ ਖੜਾ ਕਰਨਾ ਵੀ ਦਾ ਭਾਵ ਫਿਰ ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਗਏ ਅਸੀਂ ਤਾਂ ਭਾਵ ਮੈਂ ਗਿਆ, ਕਾਕਾ ਕੋਰੜਾ ਗਿਆ, ਲੱਖਾ ਗਿਆ, ਉਧਰ ਆਪਣਾ ਜਸਵਿੰਦਰ ਲੌਂਗੋਵਾਲ ਗਿਆ। ਮਤਲਬ ਜੇ ਕੋਈ ਜਾਵੜਿਆ ਆਪਣੀ ਹਿੰਮਤ ਨਾਲ ਆਪਣੀ ਚੌਕਸੀ ਨਾਲ ਜਾਵੜਿਆ, ਪਾਸੇ ਆਸੇ ਦੀ ਹੋ ਕੇ ਜਾਵੜਿਆ, ਫਿਰ ਉਹਨੂੰ ਐ ਨਾ ਤਾਂ ਬਣਾਓ ਨਾ ਵੀ ਉਹ ਸਰਕਾਰ ਨਾਲ ਮਿਲਿਆ ਹੋਇਆ ਉਹ। ਸੋ ਇਹੋ ਜਿਹਾ ਮੈਨੂੰ ਲੱਗਦਾ ਵੀ ਜੇ ਮੀਡੀਆ 'ਚ ਚੱਲਦਾ ਹੈ ਉਹਦਾ ਨੁਕਸਾਨ ਹੁੰਦਾ, ਉਹਦਾ ਪਬਲਿਕ ਨੂੰ ਨੁਕਸਾਨ ਹੁੰਦਾ ਉਹਦਾ। ਸਾਡੀ ਬੇਨਤੀ ਹੈ ਵੀ ਕਿੰਨੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਅੱਜ ਸ਼ਾਮ 12 ਵਜੇ ਤੱਕ ਨੂੰ? ਵੇਖੋ ਜੀ 10 ਤਰੀਕ ਜਿਹੜੀ ਖਤਮ ਹੋਊਗੀ ਰਾਤ ਦੇ 12 ਵਜੇ ਖਤਮ ਹੁੰਦੀ ਹੈ। ਜੇ 12 ਵਜੇ ਨੂੰ ਰਿਹਾਈ ਹੋਊਗੀ ਤਾਂ ਸਮਝੌਤਾ ਲਾਗੂ ਹੋ ਗਿਆ, ਜੇ ਰਾਤ ਦੇ 12 ਵਜੇ ਤੱਕ ਰਿਹਾਈ ਨਹੀਂ ਹੁੰਦੀ ਫਿਰ ਸਮਝੌਤੇ ਤੋਂ ਭੱਜ ਗਈ। ਠੀਕ ਹੈ ਜੀ, ਥੈਂਕ ਯੂ। ਪੰਜਾਬ ਦਾ ਅੱਜ ਅਹਿਮ ਮੁੱਦਾ ਬਣਿਆ ਹੋਇਆ ਭਾਨਾ ਸਿੱਧੂ। ਪੰਜਾਬ ਦੇ ਵਿੱਚੋਂ ਭਾਨਾ ਸਿੱਧੂ ਨੂੰ ਚੁੱਕਿਆ ਜਾਂਦਾ ਤੇ ਵੱਡਾ ਇਕੱਠ ਹੁੰਦਾ, ਕਲੈਸ਼ ਹੁੰਦਾ ਤੇ ਉਸ ਤੋਂ ਬਾਅਦ 18 ਬੰਦਿਆਂ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ ਤੇ ਅੱਜ ਜਾਣੀ ਕਿ 10 ਤਰੀਕ ਨੂੰ ਭਾਨਾ ਸਿੰਘ ਸਿੱਧੂ ਨੂੰ ਛੱਡਣ ਦੀ ਜਿਹੜੀ ਕਿ ਲਿਖਤੀ ਰੂਪ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਨਾਲ ਪ੍ਰਸ਼ਾਸਨ ਨੇ ਗੱਲਬਾਤ ਕੀਤੀ ਸੀ। ਸਾਡੇ ਨਾਲ ਕਾਕਾ ਸਿੰਘ ਕੋਰੜਾ ਸਿੱਧੂਪੁਰ ਤੋਂ ਮੌਜੂਦ ਨੇ, ਉਸ ਦਿਨ ਵੀ ਵਿੱਚ ਸ਼ਾਮਲ ਸੀ ਤੇ ਅੱਜ ਵਾਲੀ ਮੀਟਿੰਗ ਦੇ ਵਿੱਚ ਵੀ ਸ਼ਾਮਲ ਨੇ। ਕੋਰੜਾ ਸਾਹਿਬ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਤੁਹਾਡੇ ਵੀ ਚੈਨਲ ਦਾ ਕਿ ਲਗਾਤਾਰ ਤੁਹਾਨੂੰ ਸਾਰੀ ਗੱਲ ਦਾ ਪਤਾ ਹੈ। ਤੁਸੀਂ ਮੈਨੂੰ ਲੱਗਦਾ ਵੀ ਪਿੰਡ ਕੋਟਦੋਨਾ ਦੇ ਵਿੱਚੋਂ ਹੀ ਜਿੰਨੇ ਆਪਾਂ ਪ੍ਰੋਗਰਾਮ ਦਿੱਤੇ ਆ, 2 ਪ੍ਰੋਗਰਾਮ ਹੋ ਚੁੱਕੇ ਆ ਭਾਨਾ ਸਿੱਧੂ ਦੇ ਹੱਕ ਦੇ ਵਿੱਚ, ਜਿਹੜੇ ਪੰਜਾਬ ਦੇ ਲੋਕ ਗਏ ਨੇ ਉਹ ਸਾਰਾ ਤੁਹਾਨੂੰ ਪਤਾ ਹੈ। ਆਪਣਾ ਕੋਟਦੋਨਾ ਦੇ ਵਿੱਚ ਇੱਕ ਮੀਟਿੰਗ ਹੋ ਗਈ ਸੀ, ਸਾਰੀਆਂ ਫੋਰਮਾਂ ਦੇ ਜਿਹੜੇ ਉੱਥੇ ਪਹੁੰਚੇ ਸੀ, ਪਿੰਡ ਦੀ ਪੰਚਾਇਤ ਦੀ, ਉਹਦੇ ਪਰਿਵਾਰ ਦੀ। ਉੱਥੇ ਇੱਕ ਐਲਾਨ ਕੀਤਾ ਸੀ ਕਿ ਅਸੀਂ 5 ਤਰੀਕ ਨੂੰ ਸੰਗਰੂਰ ਦੇ ਵਿੱਚ ਉਹਦੀ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਾਂਗੇ, ਪਰ ਉਹਦੇ ਜਿਹੜੇ ਭਾਨਾ ਸਿੱਧੂ ਦੇ ਪਰਚੇ ਸੀ ਉਹ 3 ਸੀਗੇ, ਚੌਥੇ ਬਾਰੇ ਸਾਨੂੰ ਨਹੀਂ ਸੀ ਜਾਣਕਾਰੀ। ਜਦੋਂ ਅੱਜ ਸ਼ਾਮ ਨੂੰ ਸਾਰੇ ਹੀ ਲੀਡਰ ਘਰੇ ਆਏ ਆ, ਵਰਕਰ ਲੋਕ ਗਏ ਨੇ, ਲੋਕਾਂ ਦੇ ਵਿੱਚ ਇਹ ਰੋਸ ਹੋਇਆ ਕਿ ਇਹ ਬੜਾ ਇਕੱਠ ਦਾ ਅਸਰ ਦੂਜੇ ਲੁੱਟ ਹੋਇਆ, ਛੱਡਣਾ ਤਾਂ ਭਾਨਾ ਸਿੱਧੂ ਨੂੰ ਰਿਹਾ ਕਰਨਾ ਚਾਹੀਦਾ ਸੀ, ਉਲਟਾ ਉਹ 'ਤੇ ਪਰਚਾ ਹੋ ਗਿਆ। ਤਾਂ ਉਹਦੀ ਅਸੀਂ ਦੁਬਾਰਾ ਫਿਰ ਮੀਟਿੰਗ ਕਰਕੇ ਫੈਸਲਾ ਕੀਤਾ ਕਿ ਇਹਨੂੰ ਫੌਰੀ ਇਹਨੂੰ ਜਿਹੜੀ 5 ਵਾਲੀ ਆ ਉਹਨੂੰ 3 ਕੀਤਾ ਜਾਵੇ। ਉਹ ਅਸੀਂ 3 ਦੀ ਡੇਟ ਦਾ ਐਲਾਨ ਕੀਤਾ। 3 ਦੀ ਤੁਹਾਨੂੰ ਸਾਰਾ ਹੀ ਪਤਾ ਵੀ ਜਿਹੜੇ ਸਰਕਾਰ ਨੇ ਪੂਰਾ ਜ਼ੋਰ ਲਾਇਆ ਰੋਕਣ ਦਾ, ਸ਼ਾਮ ਤੱਕ ਵੀ ਕੋਈ ਕਿਸਾਨ ਜਾਂ ਕੋਈ ਵਰਕਰ ਜਾਂ ਕੋਈ ਨੌਜਵਾਨ ਜਿਹੜਾ ਉਹਦੀ ਹਮਾਇਤ 'ਤੇ ਜਾਂਦਾ ਭਾਨਾ ਸਿੱਧੂ ਸੰਗਰੂਰ ਨਾ ਪਹੁੰਚ ਸਕੇ। ਪਰ ਲੋਕ ਰੋਕਾਂ ਜਿੰਨੀਆਂ ਵੀ ਇਹਨਾਂ ਨੇ ਲਾਈਆਂ ਤੋੜ ਕੇ, ਲੋਕ ਕਣਕਾਂ ਵਿੱਚ ਦੀ, ਸੋਇਆਂ ਕੱਸੀਆਂ ਦੇ ਵਿੱਚ ਦੀ ਹੁੰਦੇ ਹੋਏ ਆਪਦੇ ਵਹੀਕਲ ਭੰਨ ਤੋੜ ਕਰਵਾ ਕੇ ਜਾਣੇ ਸੰਗਰੂਰ ਦੇ ਮੁੱਖ ਮੰਤਰੀ ਦੀ ਕੋਠੇ 'ਤੇ ਜਿਹੜਾ ਘਿਰਾਓ ਦੇ ਪ੍ਰੋਗਰਾਮ 'ਚ ਸਫਲ ਹੋਏ, ਪ੍ਰੋਗਰਾਮ ਕਰਨ 'ਚ ਕਾਮਯਾਬ ਰਹੇ। ਉਹਦੇ ਇੱਕ ਸ਼ਾਮ ਨੂੰ ਸਾਡੇ ਕੋਲ ਜਿਹੜਾ ਸਮਝੌਤੇ ਦੀ ਗੱਲ ਕੀਤੀ ਤੁਸੀਂ, ਉਹਦੇ ਇੱਕ ਸਮਝੌਤਾ ਹੋਇਆ ਸੀਗਾ ਕਿ ਜਿੰਨੇ ਉਹਤੇ ਪਰਚੇ ਆ ਜਾਣੇ ਬਿਨਾਂ ਸ਼ਰਤ ਰਿਹਾ ਵਾਲੀ ਗੱਲ। ਅਸੀਂ ਉਹਨੂੰ ਕਿਹਾ ਸੀ ਵੀ ਅਸੀਂ ਕੋਈ ਉਹ ਨਹੀਂ ਕਰਨਾ, ਸਾਨੂੰ ਬੰਦੇ 10 ਤਰੀਕ ਨੂੰ ਆਉਣਾ ਚਾਹੀਦਾ ਬਾਹਰ। ਇਹ ਅੱਜ ਉਹੀ ਜਿਹੜੀ ਸਾਡੀ ਮੁੜ ਕੇ ਅੱਜ ਫੂਲ ਦੇ ਰਾਮਪੁਰਾ ਫੂਲ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ, ਐਸਐਸਪੀ ਜਿਹੜਾ ਗਿੱਲ ਆਪਣਾ ਬਠਿੰਡੇ ਦਾ, ਉਹਨੇ ਜ਼ਿੰਮੇਵਾਰੀ ਲੈਤੀ ਆ ਕਿ ਹੁਣ ਤੁਹਾਨੂੰ ਤਾਂ ਕਿਸੇ ਹੋਰ ਉੱਚ ਅਧਿਕਾਰੀ ਨਾਲ ਗੱਲ ਲੋੜ ਨਹੀਂ ਕਰਨੀ, ਮੈਂ ਜ਼ਿੰਮੇਵਾਰੀ ਲੈਣਾ। ਅਸੀਂ ਆ ਕੇ ਵੀ ਜ਼ਿੰਮੇਵਾਰੀ ਤਾਂ ਲੈਣੀ, ਕੋਈ ਲੋੜ ਹੀ ਨਹੀਂ, ਤੁਹਾਡੇ ਸਾਈਨ ਹੋਇਆ, ਸਾਡੇ ਸਾਈਨ ਹੋਇਆ। ਮੈਂ ਤਾਂ ਇੱਥੋਂ ਤੱਕ ਸ਼ਬਦ ਕਹੇ ਅੰਦਰ ਕਿ ਸਾਡੇ ਤੁਸੀਂ ਕੋਰੇ 'ਤੇ ਕਰਵਾ ਲਏ ਯਾਰ, ਉਹਨੂੰ ਅਮਲ ਦੇ ਵਿੱਚ ਲਿਆਓ। ਤਾਂ 10 ਤਰੀਕ ਤੱਕ ਦਾ ਉਹਨਾਂ ਨੇ ਸਾਨੂੰ ਹੁਣ 12 ਵਜੇ ਤੱਕ ਦਾ 11 ਵਜੇ ਤੱਕ ਦਾ ਸਮਾਂ ਦਿੱਤਾ ਕਿ ਕੱਲ੍ਹ ਨੂੰ ਐਤਵਾਰ ਹੈ, ਛੁੱਟੀਆਂ ਹੈ, ਇਹ ਉਹਨਾਂ ਨੇ ਆਪਦਾ ਜਿਹੜਾ ਸਮਾਂ ਲੱਗਿਆ 2-2.5 ਘੰਟੇ ਲੱਗਿਆ। ਇਸ ਕਰਕੇ ਅਸੀਂ ਆਖਿਆ ਵੀ ਦੇਖੋ ਜਦੋਂ ਸਰਕਾਰ ਛੱਡਣ 'ਤੇ ਆ ਜਾਏ ਉਹ ਐਤਵਾਰ ਨੂੰ ਵੀ ਛੱਡ ਦਿੰਦੇ ਹੁੰਦੇ ਆ, ਕੋਈ ਰੌਲਾ ਨਹੀਂ ਗਾ। ਤੁਸੀਂ ਇਹਨੇ ਸਾਰੇ ਜੱਜਾਂ ਤੋਂ ਜਿਹੜੇ ਸਾਈਨ ਕਰਵਾਉਣੇ ਸਾਰਾ ਕੁਛ ਇਹਨਾਂ ਦੇ ਘਰ ਤੁਹਾਡੇ ਕੋਲੇ ਆ। ਉਹ ਹੁਣ ਗਏ ਨੇ ਸਾਡੇ ਨਾਲ ਗੱਲਬਾਤ ਕਰਕੇ, ਮੈਨੂੰ ਇਹ ਲੱਗਦਾ ਵੀ ਵਧੀਆ ਮਾਹੌਲ ਦੇ ਵਿੱਚ ਜਿਹੜੀ ਉਹ ਗੱਲ ਹੋਈ ਹੈ। ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਸ਼ਾਮ ਤੱਕ ਉਹ ਜਿਹੜਾ ਰਿਜ਼ਲਟ ਹੈ ਆ ਜਾਊਗਾ। ਜਿਹੜੇ 2-3 ਕੇਸਾਂ ਦੇ ਜਿਹੜੇ ਅਸੀਂ ਕਿਹਾ ਵੀ ਜਿਹੜੇ 5 ਕੇਸ ਹੋਤੇ ਉਹ ਕੈਂਸਲ ਕਰੋ, ਕਿਵੇਂ ਕਰੋ, ਸਾਨੂੰ ਨਹੀਂ, ਲੋਕਾਂ ਦੇ ਵਿੱਚ ਇਹ ਆ ਜਾਣਾ ਚਾਹੀਦਾ ਕਿ ਆ ਜਿਹੜੇ ਪਰਚੇ ਆ ਕੈਂਸਲ ਹੋ ਗਏ। ਖਾਸ ਕਰਕੇ ਜਿਹੜਾ ਉਹ ਆਪਣਾ 3 ਤਰੀਕ ਨੂੰ ਜਿਹੜਾ ਪਰਚਾ ਦਰਜ ਹੋ ਜਾਂਦਾ, 3 ਤਰੀਕ ਨੂੰ ਇੱਕ ਕਲੈਸ਼ ਹੁੰਦਾ, ਉਸ ਤੋਂ ਬਾਅਦ ਇੱਕ ਇਹ ਸਾਹਮਣੇ ਆਉਂਦਾ ਰਿਪੋਰਟ ਦੇ ਵਿੱਚ FIR ਦੇ ਵਿੱਚ ਕਿ ਇੱਕ ਪੁਲਿਸ ਦੇ ਨੌਜਵਾਨ ਦੇ ਉੱਪਰ ਹਮਲਾ ਕੀਤਾ ਗਿਆ ਤੇਜ਼ਧਾਰ ਹਥਿਆਰ ਦੇ ਨਾਲ।
ਹਾਲਾਂਕਿ ਉਹ ਸਾਰਾ ਬਿਆਨ ਆ ਰਿਪੋਰਟ ਸਾਹਮਣੇ ਆ ਜਾਂਦੀ ਆ 18 ਬੰਦਿਆਂ ਤੋਂ ਬਾਅਦ 150 ਤੋਂ 200 ਬੰਦੇ ਦੇ ਉੱਪਰ ਅਣਪਛਾਤੇ ਦੇ ਉੱਪਰ ਜਿਹੜਾ ਪਰਚਾ ਦਰਜ ਕਰ ਦਿੱਤਾ ਜਾਂਦਾ, ਉਸ ਨੂੰ ਲੈ ਕੇ ਵੀ ਕੋਈ ਚਰਚਾ ਹੋਈ? ਹਾਂ, ਉਹ ਤਾਂ ਜ਼ਰੂਰੀ ਸੀ ਉਹ ਚਰਚਾ ਹੋਣੀ ਕਿ ਜਿਹੜਾ 3 ਤਰੀਕ ਨੂੰ ਹੋਇਆ, ਚਾਹੇ ਉਹ ਇਧਰੋਂ ਪੁਲਿਸ ਵੱਲੋਂ ਹੋਇਆ, ਚਾਹੇ ਇਧਰੋਂ ਸਾਡੇ ਨੌਜਵਾਨਾਂ ਵੱਲੋਂ ਹੋਇਆ, ਕਿਸੇ ਜਾਂ ਸਾਡੇ ਕਿਸਾਨ ਆਗੂ ਜਾਂ ਸਾਡੇ ਵਰਕਰਾਂ ਵੱਲੋਂ, ਉਹ ਜਦੋਂ ਹੱਥੋਂ ਪਾਈ ਜਦੋਂ ਰੋਕਦੇ ਸੀ ਗਾਹਾਂ ਵਧਣ ਬੁਧਣ 'ਚ ਹੋਇਆ। ਪਰ ਅਸੀਂ ਇਹ ਕੀਤਾ ਕਿ ਤੁਸੀਂ ਭਾਨਾ ਸਿੱਧੂ ਤੇ ਜਿਹੜੀ ਅਸੀਂ ਕੇਸ ਦੀ ਕਰਦੇ ਹੋ, ਤੁਸੀਂ ਉਹਦੇ ਪਰਿਵਾਰ ਤੇ ਵੀ ਪਰਚਾ ਕਰਤਾ, ਉਹਦੀਆਂ ਭੈਣਾਂ ਤੇ ਵੀ ਪਰਚਾ ਕਰਤਾ, ਉੱਥੋਂ ਦੇ ਸਰਪੰਚ ਤੇ ਵੀ ਕਰਤਾ, ਜਾਂ ਉਸ ਮੋਰਚੇ ਦੀ ਜਿਹੜੀ ਹਮਾਇਤ ਦੇ ਵਿੱਚ ਗਏ ਨੇ ਲੋਕ ਉਹਨਾਂ ਤੇ ਵੀ ਕਰਤਾ, ਅਣਪਛਾਤਿਆਂ ਤੇ ਵੀ ਕਰਤਾ। ਅੱਜ ਇਸ ਜ਼ਿਆਦਾ ਸਾਡੀ ਇਹ ਸੀਗੀ ਕਿ ਪਹਿਲਾਂ ਉਹ ਵੀ ਰੱਦ ਕਰੋ। ਉਹ ਸਾਨੂੰ ਇਹ ਕੀਤੀ ਹੈ ਕਿ ਆਥਮ ਤੱਕ ਤੁਹਾਨੂੰ ਇਹ ਜਿਹੜੇ ਉਹ ਕੈਸਲਿੰਗ ਭਰ ਕੇ ਆ ਜੂਗੀ ਕਿ ਉਹ ਰੱਦ ਹੋ ਜਾਊਗਾ ਬੜਬੜ ਵਾਲਾ ਜਿਹੜੇ ਮੋਰਚੇ ਦੇ ਵਿੱਚ ਸਾਡੇ ਤੇ ਪਰਚੇ ਹੋਏ ਆ, ਚਾਹੇ ਉਹ ਅਣਪਛਾਤਿਆਂ ਤੇ ਹੋਇਆ, ਚਾਹੇ ਬਾਈ ਨੇਮ ਹੋਇਆ। ਉਹ ਖਾਸ ਕਰਕੇ ਅਸੀਂ ਉਹ ਪਰਿਵਾਰ ਵਾਲਾ ਜ਼ਿਕਰ ਪੂਰਾ ਕੀਤਾ ਐਸਐਸਪੀ ਨਾਲ ਵੀ ਇਹਨੂੰ ਕੈਸਲਿੰਗ ਭਰੋ। ਤੁਸੀਂ 13 ਤਰੀਕ ਨੂੰ ਐਲਾਨ ਕਰੀ ਬੈਠੇ ਹੋ ਕਿ ਦਿੱਲੀ ਜਾਣਾ, ਜੇਕਰ 13 ਤਰੀਕ ਇਸ ਕੇਸ ਦੇ ਵਿੱਚ ਆਉਂਦੀ ਹੈ ਤਾਂ ਫਿਰ ਇੱਧਰਲੀ ਕੀ ਲੜਾਈ ਲੜੋਗੇ ਜਾਂ ਉੱਧਰਲੀ ਲੜਾਈ ਲੜੋਗੇ? ਨਹੀਂ, ਲੜਾਈ ਦੇਖੋ ਸਾਰੀ ਸਾਂਝੀ ਹੈ। ਜੇ ਸਾਡੇ ਨੌਜਵਾਨ ਹੀ ਨਿਰਾਸ਼ ਹੁੰਦੇ ਨੇ, ਨੌਜਵਾਨ ਜੇਲ੍ਹ 'ਚ ਬੈਠੇ ਨੇ, ਤਾਂ ਸਾਡਾ ਉਹ ਥੋੜ੍ਹਾ ਪ੍ਰੋਗਰਾਮ ਫਿੱਕਾ ਪੈ ਸਕਦਾ। ਅਸੀਂ ਜ਼ੋਰ ਇਸੇ ਕਰਕੇ ਦਿੱਤਾ ਕਿ ਉਹ ਜਿਹੜੇ ਨੌਜਵਾਨ ਤੇ ਪਰਚੇ ਪਾਏ ਆ, ਜਦੋਂ ਮੰਨ ਹੀ ਗਈ ਸਰਕਾਰ ਕਿ ਬਦਲਾਖੋਰੀ ਜੋ ਸਿਆਸੀ ਤੌਰ ਤੇ ਪਾਏ ਨੇ ਤਾਂ ਉਹਨੂੰ ਛੱਡ ਦੇਣਾ ਚਾਹੀਦਾ, ਪਰਚੇ ਵਾਪਸ ਰੱਦ ਲੈਣੇ ਚਾਹੀਦੇ। ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ ਦਿੱਲੀ ਨੂੰ 13 ਤਰੀਕ ਨੂੰ। ਸਾਨੂੰ ਉਮੀਦ ਹੈ ਕਿ ਵੱਡੇ ਪੱਧਰ ਤੇ ਨੌਜਵਾਨ 13 ਤਰੀਕ ਨੂੰ ਸਾਡੇ ਨਾਲ ਜਾਣਗੇ, ਹਰ ਹਾਲਤ ਜਾਣਗੇ। ਤੁਸੀਂ ਕਿਹਾ ਕਿ ਅਸੀਂ ਨੌਜਵਾਨਾਂ ਨੂੰ ਨਾਲ ਲੈ ਕੇ ਜਾਵਾਂਗੇ, ਪਹਿਲਾਂ ਦੀ ਤਰ੍ਹਾਂ ਤਾਂ ਨਹੀਂ ਹੋਊਗਾ ਕਿ ਨੌਜਵਾਨ ਤੁਹਾਡੇ ਨਾਲ ਚਲੇ ਜਾਣ? ਤੁਸੀਂ ਕਹਿੰਦੇ ਹੋ ਖਨੌਰੀ ਬਾਰਡਰ ਤੇ ਬਹਿ ਜਾਓ, ਸ਼ੰਭੂ ਬਾਰਡਰ ਤੇ ਬਹਿ ਜਾਓ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਆ, ਇੱਥੇ 7 ਦਿਨਾਂ ਦੀ ਸਟੇਜ ਲਾਉਣੀ ਆ। ਮੈਨੂੰ ਲੱਗਦਾ ਵੀ ਅੱਜ ਜਿਹੜੇ ਉਹ ਹਾਲਾਤ ਆਪਾਂ ਉਸ ਮੋਰਚੇ ਦੀ ਗੱਲ ਕਰਦੇ ਹਾਂ, 13 ਮਹੀਨੇ ਵਾਲੀ ਗੱਲ ਕਰਦੇ ਹਾਂ, ਮੈਨੂੰ ਲੱਗਦਾ ਵੀ ਜਿਹੜੇ ਬਿਆਨਬਾਜ਼ੀ ਹੋਈ ਹੈ, ਹੋ ਸਕਦਾ ਹੁਣ ਤਾਂ ਉਹ ਮੋਰਚੇ ਦੇ ਵਿੱਚੋਂ ਆਟੋਮੈਟਿਕ ਹੀ ਬਾਹਰ ਹੋ ਗਏ ਜਿਹੜਿਆਂ ਦੀ ਬਿਆਨਬਾਜ਼ੀਆਂ ਕੀਤੀਆਂ। ਇਹ ਸਾਫ਼ ਹੋ ਗਿਆ ਕਿ ਕਿਸਾਨੀ ਮੁੱਦਿਆਂ ਤੇ ਉਹ ਸੀਰੀਅਸ ਨਹੀਂ, ਸਿਰਫ ਨੌਜਵਾਨਾਂ ਨੂੰ ਦੇਖਣਾ ਨਹੀਂ ਚਾਹੁੰਦੇ ਜਾਂ ਕਿਉਂ ਬਿਆਨਬਾਜ਼ੀ ਹੋਈ ਹੈ। ਇਹ ਐਤਕੀ ਜਿਹੜੇ ਦੋਨੇ ਫੋਰਮਾਂ ਵੱਲੋਂ ਸਾਡਾ ਪ੍ਰੋਗਰਾਮ ਦਿੱਤਾ ਹੋਇਆ, ਨੌਜਵਾਨਾਂ ਨੂੰ ਅਸੀਂ ਉਹਨਾਂ ਦੀ ਰਾਏ ਦੇ ਨਾਲ ਲੈ ਕੇ ਚੱਲਾਂਗੇ, ਉਹਨਾਂ ਦੇ ਜਿਹੜੀ ਗੱਲਬਾਤ ਡਿਸਕਸ ਕੀਤੀ, ਉਹਨਾਂ ਨੂੰ ਜਿੰਨਾ ਮਾਨ ਸਤਿਕਾਰ ਬਣਦਾ ਹੱਕ ਹੈ ਉਹ ਮਿਲੂਗਾ। ਮੈਨੂੰ ਨਹੀਂ ਲੱਗਦਾ ਕਿ ਪਿਛਲੇ ਮੋਰਚੇ ਵਾਲੇ ਸਵਾਲ ਉੱਠਣਗੇ, ਐਤਕੀ ਨਹੀਂ ਉੱਠਦੇ। ਤਾਂ ਬਹੁਤ ਬਿਆਨਬਾਜ਼ੀ ਹੋ ਰਹੀ ਨੇ, ਐਤਕੀ ਖਾਸ ਹੋ ਰਹੀ ਹੈ ਵੀ ਉਹ ਜਾ ਹੀ ਨਹੀਂ ਰਹੇ। ਇਹ ਤਾਂ ਮੈਂ ਪਹਿਲੀ ਵਾਰ ਵੇਖਿਆ ਪੰਜਾਬ ਸਰਕਾਰ ਰੋਕ ਸਕੇ, ਹਰਿਆਣਾ ਰੋਕੇ, ਕੇਂਦਰ ਰੋਕੇ, ਸਾਨੂੰ ਕੁੱਟੇ, ਸਾਨੂੰ ਮਾਰੇ। ਤੇ ਪਹਿਲੀ ਵਾਰ ਇਹ ਹੋ ਰਿਹਾ ਵੀ ਦੂਜੇ ਖੁਸ਼ ਹੋ ਰਹੇ ਨੇ ਵੀ ਇਹ ਮਰਨਗੇ, ਇਹ ਕੁੱਟੇ ਜਾਣ। ਕੌਣ ਖੁਸ਼ ਹੋ ਰਿਹਾ? ਇਹ ਜਿਹੜਿਆਂ ਦੇ ਬਿਆਨਬਾਜ਼ੀ ਆ ਰਹੇ ਦੂਜੇ ਮੋਰਚੇ ਵਾਲੇ, ਜਿਹੜੇ ਇਸ ਮੋਰਚੇ ਦੇ ਵਿੱਚ ਸੀ, ਜਿਹੜੇ ਅਸੀਂ ਉਦੋਂ ਇਹ ਕਹਿੰਦੇ ਹੁੰਦੇ ਸੀ ਬੱਤੀਆਂ ਦੇ ਵਿੱਚੋਂ ਭਾਵੇਂ ਅੱਜ 60-70 ਦੇ ਵਿੱਚ ਗਏ ਆ। ਅੱਜ ਮੈਂ ਇਹ ਲੱਗਦਾ ਵੀ ਬਿਆਨ ਆਉਣੇ ਚਾਹੀਦੇ ਆ ਲੋਕਾਂ ਨੂੰ ਪੜ੍ਹਨ ਵਾਸਤੇ, ਮੁੱਖ ਮੰਤਰੀ ਦੇ, ਚਾਹੇ ਉਹ ਪੰਜਾਬ ਦਾ ਹੋਵੇ, ਚਾਹੇ ਉਹ ਹਰਿਆਣੇ ਦਾ ਹੋਵੇ, ਚਾਹੇ ਕੇਂਦਰ ਦਾ ਹੋਵੇ। ਬਿਆਨ ਕਿਹਦੇ ਆ ਰਹੇ ਨੇ? ਸਾਡੇ ਆਗੂਆਂ ਦੇ ਆ ਰਹੇ ਨੇ। ਤਾਂ ਇਹ ਤੇ ਮੈਨੂੰ ਨਹੀਂ ਲੱਗਦਾ ਕਿਉਂ ਨਹੀਂ ਵਿਚਾਰਦੇ, ਕਿਉਂ ਨਹੀਂ ਇਸ ਗੱਲ ਤੇ ਸੋਚਦੇ ਕਿ ਤੁਸੀਂ ਸਰਕਾਰ ਨਾਲ ਲੜਦੇ ਨਹੀਂ। ਅਸੀਂ ਜਦੋਂ ਦੀ ਮੁੱਖ ਮੰਤਰੀ ਬਣਿਆ, ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਸਾਡੀ ਲੜਾਈ, ਸਾਡੇ ਬਿਆਨਬਾਜ਼ੀ ਰਿਕਾਰਡ 'ਚ ਨੇ, ਦੇਖ ਸਕਦੇ ਨੇ। ਪਰ ਜਿਹੜੇ ਇਹਦੇ ਹੁਣ ਤੱਕ ਲੜੇ ਹੀ ਨਹੀਂ, ਕੀ ਉਹਨਾਂ ਦੀ ਸਹਿਮਤੀ ਲੋਕਾਂ ਤੋਂ ਉੱਲੇ ਆ? ਕੀ ਅਣਜਾਣ ਨੇ ਲੋਕਾਂ ਦੇ? ਲੋਕ ਅਖਬਾਰ ਨਹੀਂ ਪੜ੍ਹਦੇ, ਲੋਕ ਪ੍ਰਾਪਤੀ ਨਹੀਂ ਦੇਖਦੇ। ਤਾਂ ਇਹ ਜੇ ਬਿਆਨ ਦੇਣੇ ਮੈਨੂੰ ਲੱਗਦਾ ਉਹਨਾਂ ਆਗੂਆਂ ਨੂੰ ਸ਼ੋਭਾ ਨਹੀਂ ਦਿੰਦੇ। ਜਿਹੜੇ ਨੌਜਵਾਨ ਜਾ ਰਹੇ ਨੇ, ਜੇ ਉਹਨਾਂ ਦੇ ਵੱਖਰੇ ਆ ਪ੍ਰੋਗਰਾਮ ਕਰਨ, ਬੜੀ ਖੁਸ਼ੀ ਨਾਲ ਕਰਨ, ਪਰ ਇਹ ਠੋਸ ਦੇਣਾ, ਲੋਕਾਂ ਨੂੰ ਇਹ ਕਹਿਣਾ ਕਿ ਇਹ ਕੁੱਟ ਖਾਣਗੇ, ਇਹ ਹੁਣ ਉਸ ਮੋਰਚੇ ਨੂੰ ਬਦਨਾਮ ਕਰਨਗੇ, ਤੇ ਮੈਨੂੰ ਲੱਗਦਾ ਵੀ ਬਦਨਾਮ ਤਾਂ ਉਦੋਂ ਹੀ ਹੋ ਗਿਆ ਸੀ ਜਿੱਦੇ 22 ਇਲੈਕਸ਼ਨਾਂ 'ਚ ਭੱਜ ਗਏ ਸੀ। ਉਦੋਂ ਨਹੀਂ ਵਿਚਾਰ ਕੀਤਾ, ਉਦੋਂ ਉਹਨਾਂ ਨੂੰ ਸੋਚਣਾ ਚਾਹੀਦਾ ਸੀ। ਅੱਜ ਲੋਕ ਲੜਨ ਨੂੰ ਜਾ ਰਹੇ ਨੇ, 3 ਮਹੀਨੇ ਸਰਕਾਰ ਦੇ ਰਹਿ ਗਏ, ਅੱਜ ਸਮਾਂ ਲੋਕਾਂ ਦੇ ਸਾਹਮਣੇ ਆ। ਇਹ ਮੰਗਾਂ ਹਰ ਹਾਲਤ ਲੋਕ ਮਨਾਉਣਗੇ। ਅੱਜ ਇਕੱਲੇ ਪੰਜਾਬ ਨਹੀਂ, ਹਰਿਆਣੇ ਦੇ ਵਿੱਚ ਤੁਸੀਂ ਇਕੱਲੀਆਂ ਬਾਰਡਰਾਂ ਦੀਆਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਗਰਾਊਂਡ ਲੈਵਲ ਤੇ ਲੋਕਾਂ ਦੀ ਤਿਆਰੀ ਦੇਖੋ ਕਿ ਗੁਰੂ ਘਰਾਂ ਦੇ ਵਿੱਚ ਲੰਗਰ ਬਣਨੇ ਸ਼ੁਰੂ ਹੋ ਗਏ, ਲੋਕ ਇਕੱਠੇ ਹੋਣ ਲੱਗ ਗਏ, ਟਰਾਲੀਆਂ ਤਿਆਰ ਕਰਨ ਲੱਗ ਗਏ। ਉਹ ਤਾਂ ਡੀਕ ਰਹੇ ਨੇ ਕਿ ਪੰਜਾਬ ਦਾ ਵੱਡਾ ਭਾਈ ਆਊਗਾ ਤੇ ਛੋਟੇ ਅਸੀਂ ਨਾਲ ਜਾਵਾਂਗੇ। ਅੱਗੇ ਨਾਲੋਂ ਗਿਣਤੀ ਲੱਖਾਂ ਦੀ ਗਿਣਤੀ 'ਚ ਦਿੱਲੀ ਤੁਹਾਨੂੰ ਦੇਖਣ ਨੂੰ ਮਿਲੂ। ਤੁਸੀਂ 13 ਤਰੀਕ ਦਾ ਪ੍ਰੋਗਰਾਮ ਦਿੱਤਾ, 16 ਤਰੀਕ ਦਾ ਦੂਜੀਆਂ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤਾ ਕਿ ਭਾਰਤ ਬੰਦ ਕਰਾਂਗੇ, 18 ਤਰੀਕ ਨੂੰ ਵੱਡਾ ਮੋਰਚਾ ਪਾਣੀਆਂ ਦੇ ਲਾਵਾਂਗੇ, ਅਸੀਂ ਵੀ ਪੰਜਾਬ ਦੀ ਲੜਾਈ ਲੜਾਂਗੇ। ਇਹਦੇ ਵਿੱਚ ਜਿਹੜੀ ਕਿੰਨਾ ਕੁ ਫਰਕ ਲੱਗਦਾ? ਇੱਕ ਮੋਹਾਲੀ ਬੈਠਣ ਨੂੰ ਤਿਆਰ ਆ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਿੱਲੀ ਬੈਠਣ ਨੂੰ ਤਿਆਰ ਆ।
ਵੇਖੋ ਗੈਰ ਰਾਜਨੀਤਿਕ ਮੋਰਚਾ ਤੇ ਉੱਤਰੀ ਭਾਰਤ ਵਾਲੇ ਜਿਹੜੇ 18 ਜਥੇਬੰਦੀਆਂ ਹੁਣ ਉਹਨਾਂ ਨੇ ਮਜ਼ਦੂਰ ਕਿਸਾਨ ਮੋਰਚਾ ਬਣਾਇਆ। ਅਸੀਂ ਤਾਂ ਉਹ ਰਹਿੰਦੀਆਂ ਮੰਗਾਂ ਮਨਾਉਣ ਚੱਲੇ ਹਾਂ। ਹੁਣ ਜਾਂ ਤਾਂ ਜਿਹੜੇ ਆਗੂਆਂ ਨੇ ਕੋਈ ਪੈਨਲ ਪ੍ਰੋਗਰਾਮ ਦਿੱਤਾ ਹੈ ਇਹ ਵਿਚਾਰ ਕਰਨ ਕਿ ਉਹ ਮੰਗਾਂ ਉਦੋਂ ਕੁਦਰਤੀ ਲੋਕਾਂ ਦੇ ਛਿੱਤਰਾਂ ਤੋਂ ਡਰਦੇ ਹੀ ਬੈਠੇ ਰਹੇ, ਫਿਰ ਇਹ ਉਹਨਾਂ ਦੀ ਮੰਗਾਂ ਨਹੀਂ ਸੀ, ਛੱਡ ਕੇ ਤਾਂ ਉਹ ਆਏ ਨੇ। ਅੱਜ ਉਹਨਾਂ ਨੂੰ ਇਹ ਬਣਦਾ ਕਿ ਸਾਡੇ ਲੱਖ ਮਤਭੇਦ ਰਹਿਣ, ਦਿੱਲੀ ਨੂੰ ਲੱਖਾਂ